बाकी तो टाइम थोड़ा है, वो चंगा वो करो। चलो एक दुल्ला सुना देंगे, फिर आरफाना कलाम सुना देंगे। ठीक ठीक है जी। ठीक है, लेकिन वो एक पहाड़ी मौजूदा वक्त का हाल सुना देंगे। लंबा काम नहीं है। 3 मिनट में पेश कर देंगे। आरफाना कलाम शुरू कर लो ठीक है, आरफाना ते नाल दुल्हा, ठीक है, तीसरी बात जो फैसला होगा। ठीक हो गया, ओके हो गया। बस करिए, बस करो। मैं पंजाबी, पंजाब दे रहन वाला, सदा खैर पंजाबी दी मंगदा हाँ। मोती किसे सुहागण दी नथदा हाँ, टुकड़ा किसे पंजाबण दी वंगदा हाँ। ते मेरे देश ते मालका कोई उतरे ना अजाब, तेरा वसे काबा सोहणिया मेरा वसदा रहे पंजाब। तीजी इंटरनेशनल पंजाबी कॉन्फ्रेंस विच सब मित्र प्यारिਆਂ ਨੂੰ ਅਸੀਂ ਦਿਲੋਂ ਬਜਾਨੋਂ ਜੀ ਆਇਆਂ ਨੂੰ ਕਹਿੰਦੇ ਆ। ਤੇ ਅੱਜ ਦਾ ਦੂਜਾ ਦਿਨ ਹੈ। ਰੱਬ ਸੋਹਣੇ ਦੇ ਨਾਂ ਤੋਂ ਅਸੀਂ, ਕਮਲੀ ਵਾਲੇ ਦੇ ਨਾਂ ਤੋਂ ਅਸੀਂ, ਪੰਜਾਬ ਦੇ ਨਾਂ ਤੋਂ ਅਸੀਂ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ। ਤੇ साडा पहली संगत बहुत रंगा रंग ने, अज बड़े वड्डे वड्डे प्रोग्राम हो रहे ने। जिन्हें जी आए ने, खास तौर पर जेडे विदेशों चों साडे खास उचेचे परौणे आए ने, उन्हां सबना दा स्वागत है। ते नासिर ढिल्लों दा उस तो ज्यादा। लवी मेरा मित्र प्यारा है अली अब्बास, ਉਹਦੇ ਆਉਣ ਦੀ ਖਬਰ ਮੈਨੂੰ ਮਿਲ ਗਈ, ਬਲਕਿ ਮੈਂ ਵੇਖ ਲਿਆ ਦੂਰੋਂ ਦੂਰੋਂ ਅੱਖੀਆਂ ਮਾਰੇ। ਤੇ ਅਲੀ ਅब्बास ਸਾਡਾ ਸਾਰੇ ਗਾਮਾਂ ਤੋਂ ਲੈ ਕੇ ਤੇ ਸਾਰੇ ਜਗਤ 'ਚ ਜਿੱਥੇ ਤੱਕ ਸੁਰੀਲਾ ਪੰਜਾਬੀ ਰੰਗ ਹੈ ਗਾਵਣ ਦਾ, ਉੱਥੇ ਉੱਥੇ ਤੱਕ ਇਹਦਾ ਨਾਮ ਵੱਜਦਾ ਹੈ ਤੇ ਸਭ ਜਾਣਦੇ ਨੇ। ਇਹ ਵੀ ਮੇਰਾ ਗਰਾਈ ਹੈ ਤੇ ਆ ਜਿਹੜੇ ਰਾਗੀ ਆਏ ਨੇ ਇਹ ਵੀ ਮੇਰੇ ਗਰਾਈ ਨੇ ਲੈਲਪੁਰ ਦੇ। ਇਹਨਾਂ ਸਭ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਮੇਰਾ ਖਿਆਲ ਅਸੀਂ ਸ਼ੁਰੂ ਕਰਦੇ ਹਾਂ ਅੱਜ ਦਾ ਰੰਗ। ਤੇ ਅੱਜ ਦਾ ਰੰਗ ਜਿਹੜਾ ਹੈ ਉਹ ਅਬਦੁਲ ਗਫਾਰ, ਸੂਫੀ ਅਬਦੁਲ ਗਫਾਰ ਰਾਗੀ ਪਾਰਟੀ। ਇਹ ਰਾਗ ਦੀ ਰੀਤ। ਅੱਛਾ ਲੈ ਵੀ ਫਰੇਮ ਖਰਾਬ ਹੋਣ ਲੱਗਾ ਸੀ। ਲੈ ਵੀ ਬੜੀ ਮੁਸ਼ਕਲ ਬਚਾਇਆ ਬੰਦੇ ਨੇ, ਪੁੱਜ ਕੇ ਆਇਆ ਮੇਰੇ ਤੱਕ ਫਰੇਮ ਦੀ ਖਾਤਰ। ਉਹ ਸਾਡਾ ਇੱਕ ਬਾਬਾ ਹੁੰਦਾ ਸੀ ਜਿਹੜਾ ਫੌਤ ਹੋ ਗਿਆ, ਉਹ ਕਹਿੰਦਾ ਇਹ ਵੱਡਾ ਫਰੇਮ ਹੈ। ਅੱਛਾ, ਰਾਗੀਆਂ ਦਾ ਇੱਕ ਲੰਮਾ ਰਾਗ ਗਾਵਣ, ਖਾਸ ਤੌਰ ਤੇ ਦਾਸਤਾਨਾ ਗਾਵਣ ਪੰਜਾਬ ਦੀਆਂ, ਉਹ ਬੜੀ ਵੱਡੀ ਰੀਤ ਸੀ। ਪਿੰਡਾਂ ਥਾਵਾਂ 'ਚ, ਮੇਲਿਆਂ ਠੇਲਿਆਂ 'ਚ ਉਹ ਰਾਗੀ ਆਉਂਦੇ ਸਨ। ਸਦੀਕ ਰਾਗੀ ਅਸੀਂ, ਮੈਂ ਆਪਣੀ ਅੱਖੀਂ ਨਿੱਕੇ ਹੁੰਦਿਆਂ ਵਾਹ ਵਾਹ ਲੰਬੀ ਲੰਬੀ ਪੂਰੀ ਪੂਰੀ ਰਾਤ ਅਸੀਂ ਉਹਨਾਂ ਨੂੰ ਸੁਣਿਆ। ਉਹ ਰੰਗ, ਉਹ ਰੀਤ ਗਵਾਚਦੀ ਜਾ ਰਹੀ ਹੈ। ਵਿਰਲੇ ਵਿਰਲੇ ਚੜ੍ਹਦੇ ਪੰਜਾਬ 'ਚ ਤੇ ਵਿਰਲੇ ਵਿਰਲੇ ਲਹਿੰਦੇ ਪੰਜਾਬ ਦੇ ਵਿੱਚ ਇਹ ਜਿਹੜੀ ਰਾਗੀ ਪਾਰਟੀਆਂ, ਜਿਹੜੇ ਸਾਨੂੰ ਕੀਮਾ ਮਲਕੀ ਤੇ ਯੂਸਫ ਜ਼ਲੈਖਾ ਤੇ ਸੋਹਣੀ ਮਹੀਵਾਲ ਤੇ ਹੀਰ ਰਾਂਝਾ ਦਾ ਕਿੱਸਾ ਹੈ, ਜਾਂ ਮਹਾਰਾਜ ਨਾਮੇ ਹੈ, ਜਿਹੜਾ ਮਜ਼ਹਬੀ ਧਾਰਮਿਕ ਹੈ ਵੇ, ਉਹ ਕਥਾਵਾਂ ਜਿਹੜੀਆਂ ਨੇ ਉਹ ਸਾਨੂੰ ਸੁਣਾਉਂਦੇ ਰਹੇ। ਔਰ ਸਾਨੂੰ ਪੂਰੀ ਪਿਛਲੀ ਸਾਰੀ ਜਿਉਣੇ ਮੋੜ ਦੀ ਕਥਾ ਵੀ, ਦੁੱਲੇ ਭੱਟੀ ਦੀ ਕਥਾ ਵੀ, ਕਹਾਣੀ ਉਹ ਸਾਨੂੰ ਰਾਗਾਂ 'ਚ ਗਾਇਕੀ ਰਾਹੀਂ ਜੋ ਕਵਿਤਾ ਲਿਖੀ ਗਈ ਉਸ ਰਾਹੀਂ ਸਾਡੇ ਤੱਕ ਪੁੱਜੀ ਹੈ।
ਇਹਨਾਂ ਦਾ, ਇਹਨਾਂ ਢਾਡੀਆਂ ਦਾ, ਇਹਨਾਂ ਰਾਗੀਆਂ ਦਾ ਬਹੁਤ ਵੱਡਾ ਯੋਗਦਾਨ ਹੈ, ਕੰਟਰੀਬਿਊਸ਼ਨ ਹੈ ਸਾਡੀ ਤਵਾਰੀਖ ਨੂੰ ਸਾਡੇ ਤੱਕ ਪਹੁੰਚਾਉਣਾ, ਸਾਡੇ ਸੁਰਾਂ ਨੂੰ, ਸਾਡੇ ਸੁਖਨ ਨੂੰ। ਗੱਲ ਲੰਮੀ ਹੁੰਦੀ ਹੈ। ਇਹ ਜਿਹੜੀ ਪਾਰਟੀ ਹੈ, ਇਹ ਦੋ ਜੀ ਖਾਸ ਸੂਫੀ ਅਬਦੁਲ ਜਬਾਰ, ਸੂਫੀ ਅਬਦੁਲ ਗਫਾਰ ਜਿਹੜੇ ਨੇ, ਉਹ ਗੁਲਾਮਾਬਾਦ ਲੈਲਪੁਰੋਂ ਆਏ ਨੇ, ਨਾਲ ਉਹਨਾਂ ਦੇ ਹੋਰ ਜਿਹੜੀ ਸੰਗਤੀ ਨੇ ਉਹ ਉਸਾਮਾ ਨੇ। ਗੱਲ ਹੁੰਦਿਆਂ ਦੇ ਵਿੱਚ ਨਹੀਂ ਆਈਦਾ, ਮਰੇ ਬਹੁਤ ਮੁਸ਼ਕਿਲ ਮੂੰਹ ਦੇ ਨਾਲ ਤੁਰਿਆ ਫਿਰਦਾ। ਅੱਛਾ ਮੈਂ ਕੀ ਕਰਾਂ? ਉਹ ਗੱਲ ਹੋ ਰਹੀ ਹੈ ਨਾ ਤੇ ਮੇਰੇ ਕੋਲੋਂ ਕੋ ਆਣਾ? ਬਹੁਤ ਅੱਛੇ, ਇੱਕ ਕੰਮ ਕਰ, ਤੂੰ ਹੀ ਸ਼ਰਮ ਹੀ ਕਰ, ਰਹਿਣ ਦੇ। ਸੋ ਇਹ ਰੰਗ ਸੁਣਨੇ ਆ, ਜਿੱਥੇ ਜਿੱਥੇ ਕੋਈ ਹੈ ਬਹਿ ਵੀ ਸਕਦਾ ਹੈ, ਖੜੇ ਹੋ ਕੇ ਵੀ ਸੁਣ ਲਓ। ਇਹ ਓਪਨ ਹੈ ਇੱਕ ਤਰ੍ਹਾਂ ਕਹਿ ਲਓ, ਅਸੀਂ ਪੂਰੇ ਪੰਡਾਲ ਦੇ ਸਾਹਮਣੇ। ਸੋ ਆਓ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਵਿੱਚ ਇਹ ਸਾਰੇ ਸੰਗਤੀਆਂ ਦਾ ਨਾਂ ਤੇ ਬਾਅਦ ਜਾਂਦੇ ਜਾਂਦੇ ਲੈ ਲਾਂਗੇ। ਇਹ ਸਾਨੂੰ ਪਹਿਲੇ ਆਰਫਾਨਾ ਕਲਾਮ ਸੁਣਾਉਣਗੇ ਔਰ ਉਸ ਤੋਂ ਬਾਅਦ ਦੁੱਲੇ ਭੱਟੀ ਵਾਲੀ ਕਥਾ ਸੁਣਾਉਣਗੇ ਤੇ ਤੁਹਾਡੀਆਂ ਸਾਰੀਆਂ ਸਾਰਿਆਂ ਦੀਆਂ ਤਾੜੀਆਂ 'ਚ ਅਬਦੁਲ ਜਬਾਰ, ਸੂਫੀ ਅਬਦੁਲ ਜਬਾਰ ਰਾਗੀ ਪਾਰਟੀ ਆਪਣਾ ਰੰਗ ਸਾਨੂੰ ਸੁਣਾਉਣਗੇ। ਤਾੜੀਆਂ ਖੁੱਲ ਕੇ ਮਾਰੋ, ਐਡੀ ਦੂਰੋਂ ਬੰਦੇ ਆਏ ਨੇ, ਤੁਸੀਂ ਇੱਥੋਂ ਆ ਕੇ ਉੱਥੇ ਫਿੱਟਦੇ ਹੋ। ਮਸਜਿਦ ਮਹਿਮਾਨਾਂ ਨੂੰ ਰਾਗੀ ਪਾਰਟੀ ਅਬਦੁਲ ਗਫਾਰ ਰਾਗੀ, ਸਾਮਾ ਰਾਗੀ ਦੀ ਤਰਫੋਂ ਸਲਾਮ ਪੇਸ਼ ਕਰਦੇ ਆ। ਇਹ ਤੂੰਬੇ ਜੋੜੀ ਦੇ ਰਾਗੀ ਤੇ ਨਾਂ ਤੋਂ ਮਸ਼ਹੂਰ ਹੁੰਦੇ ਆ ਅਸੀਂ, ਰਾਗੀ ਤੂੰਬੇ ਜੋੜੀ ਵਾਲੇ। ਇਹ ਤੂੰਬਾ ਵੱਜਦਾ ਵੀ ਨਜ਼ਰ ਆਉਂਦਾ ਤੇ ਤੂੰਬੇ ਦੀ ਆਵਾਜ਼ ਅਸੀਂ ਆਪਣੀ ਆਵਾਜ਼ ਦੇ ਨਾਲ ਸੁਣਾਉਣੇ ਆ ਵੀ ਤੂੰਬਾ ਕਿਸ ਤਰ੍ਹਾਂ ਵਜਾਇਆ ਜਾਂਦਾ, ਇਹ ਕਿਸ ਤਰ੍ਹਾਂ ਵੱਜਦਾ ਵਾ ਤੇ ਕਿਹਨਾਂ ਪਾਕਾਂ ਹਸਤੀਆਂ ਦਾ ਨਾਂ ਲੈ ਤੋਂ ਵੱਜਦਾ ਵਾ। ਜਨਾਬ ਦੀ ਖਿਦਮਤ ਦੇ ਵਿੱਚ ਪੰਜਾਬ ਰੰਗ ਪੇਸ਼ ਕਰਨ ਲੱਗਿਆ। ਤਵੱਜੋ ਦੇ ਨਾਲ ਮਹਿਮਾਨਾਂ ਨੂੰ ਬੜੀ ਅਸੀਂ ਦਾਤ ਦੇਵਾਂਗੇ ਜਿਹੜੇ ਨੇ ਸਾਨੂੰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ। ਜਨਾਬ ਦੀ ਬੜੀ ਮਿਹਰਬਾਨੀ। ਚੱਲ ਬਈ ਸੌ ਰੱਬ ਦੀ ਤੂੰਬਾ, ਸੌ ਰੱਬ ਦੀ ਅੜੀਏ ਨੀ ਮੈਂ ਮਰ ਗਈ ਤੂੰਬਾ, ਇਹ ਵੱਜਦਾ ਨਹੀਂ, ਵੱਜਦਾ ਵੱਜਦਾ ਨਹੀਂ ਇਹ ਤਾਰ ਬਿਨਾਂ ਦੀ ਖਾਸ, ਖਾਸ ਖੁਦਾ ਦੇ ਯਾਰ ਬਿਨਾਂ, ਉਮਤ ਦੇ ਗਮਖਾਰ ਬਿਨਾਂ, ਇਹ ਪੰਜਤਨ ਦੀ ਸਰਕਾਰ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ, ਇਹ ਵੱਜਦਾ ਨਹੀਂ, ਵੱਜਦਾ ਵੱਜਦਾ ਨਹੀਂ ਬਜਾਇਆ ਬਿਨਾਂ ਜੀ ਦਰ ਮੁਰਸ਼ਿਦ ਤੇ, ਦਰ ਮੁਰਸ਼ਿਦ ਤੇ ਜਾਇਆ ਬਿਨਾਂ, ਹਾਥੀ ਤੋਂ ਸੀਸ ਕਟਾਇਆ ਬਿਨਾਂ, ਫਿਰ ਰਮਜ ਹਕੀਕੀ ਅੜੀਏ ਨੀ ਮੈਂ ਮਰ ਗਈ ਸੌ ਰੱਬ ਦੀ, ਇਹ ਵੱਜਦਾ ਨਹੀਂ, ਵੱਜਦਾ ਵੱਜਦਾ ਨਹੀਂ ਇਹ ਢੰਗ ਬਿਨਾਂ ਜੀ
मुरसालीन बिना वे रहमत अली अड़िए नी मैं मर गई सौ रब दी अड़िए नी ये बजदा नहीं बजदा बजदा नहीं ये ढंग बिना जी मुर्शिद वाले रंग बिना बने मस्त मलंग बिना बीबी फातिमा दे अड़िए नी मैं मर गई सौ रब दी ये बजदा नहीं बजदा बजदा नहीं फकीर बिना जी पीर बिना दे पीर बिना हैदर दी शमशीर बिना ज़ैनब दे अड़िए नी मैं मर गई सौ रब दी तुम बजदा ही ना जनाब अली किस वेले दी गल है अगली आइटम मैनू पेश की गई है दुल्ले नवाब दी दुल्ला नवाब चनोड़ शहर नानके ले चले गया पिछों मिर्जे निजामुद्दीन नू सिपा सलार फौज दा बना के पिंड दी विच भेजिया दुल्ले नवाब दा टब्बर बन के बांधा बन के रस्ते लाहौर ते पै गया दुल्ले नवाब दा भाई सीगा मेरू पोस्ट थी जिस वेले ओनू पता लग्या जाके दुल्ले नवाब नू जद देखिया चनोड़ शहर नानकिਆਂ दे कुर्सी मेज लगी हुई है तां दारू प्याला खड़कदा है दुल्ले नू ਲੈਣਾ ਹੀ ਲੈਣਾ याद है देना चेते ही नहीं जिस वेले मेरू पोस्ती ने देखिया वो कहना मेरू खां तू आया कहना लख लण तो तेरे कणा शराबां पीण ते कहना की होया कहना तेरा सारा टब्बर बन के कहना मिर्जा निजामुद्दीन लाहौर दे राह पै गया लो जी अगे मेरू बोलिया दुल्ले नू कहे सुना कहना अगे मेरू बोलिया दुल्ले नू कहे सुना कहना लख लण तो तेरे दुल्लिया तेनू आउंदा नहीं है कहना मुगलों के पुत सूर में तेरे बड़े पिंडी विच आ तेरियां लैके बांधा बन के गए पिंडी लुटा तेरी माता लत्ती बन लई दित्ती हादियां दे हौदे चढ़ा कहना बन्निया न्याणा नूर खां वो झल्लिया ना जांदा रोंदा ना झल्लिया जा कहना चिट्टी चादर चौ पिया जेड़ा काला सिया लख साबण लख सजियां ओए दाग नहीं धोते जा लख साबण लख सजियां ये दाग ना धोते जा कहना दुल्लिया जे तू पुत फरीद दा जाके बरसा नहीं छड़ा एक दुल्ला नवाब भला कैसे चढ़ाई करता है किहड़े बयान करके दसदा है शाबाश सुन के गालन बाग ताज गिरदी
ਸੋਹਣੀ ਦੀ ਆਈਟਮ ਪੇਸ਼ ਕਰਦੀ ਹੈ, ਆਸ਼ਕਾਂ ਦੀ ਵੀ ਗੱਲ ਸੁਣੀ ਜਾਂਦੀ ਹੈ, ਸੂਰਮਿਆਂ ਦੀ ਤਾਂ ਕਰ ਲਈ। ਸੋਹਣੀ ਹੱਟ ਇਸ਼ਕ ਦੀ ਖੋਲੀ ਬਣੀ ਦਲਾਲਣ ਹੋਣੀ, ਸੋਹਣੀ ਹੱਟ ਇਸ਼ਕ ਦੀ ਖੋਲੀ ਬਣੀ ਦਲਾਲਣ ਹੋਣੀ, ਸੌਦੇ ਬਹੁਤ ਕਵੱਲੇ ਹੋ ਗਏ ਇਸ਼ਕ ਕਰਾਈ ਬੋਹਣੀ। ਮਿਲਿਆ ਨਫਾ ਚਨਾ ਦੀਆਂ ਛੱਲਾਂ ਇੱਕ ਘੜੇ ਦੀ ਪੌਣੀ, ਲੈ ਗਈ ਛੱਲ ਚਨਾ ਦੀ ਆ ਕੇ ਜੋ ਖਟਿਆ ਸੀ ਸੋਹਣੀ। ਅੱਧੀ ਰਾਤ ਦਾ ਵੇਲਾ ਸੋਹਣੀ ਯਾਰ ਦੀ ਹਾਜ਼ਰੀ ਵਾਸਤੇ ਚੱਲੀ, ਜਦ ਦਰਿਆ ਤੇ ਕਿਨਾਰੇ ਤੇ ਜਾ ਕੇ ਦੇਖਿਆ ਤਾਂ ਪੱਕੇ ਘੜੇ ਦੀ ਥਾਂ ਕੱਚਾ ਘੜਾ ਪਿਆ। ਉਹਦੀ ਨਣਦ ਨੇ ਧੋਖਾ ਕਰਕੇ ਰਾਤ ਨੂੰ ਜਾ ਕੇ ਪੱਕਾ ਲਕੋਤਾ ਕੱਚਾ ਰੱਖਤਾ। ਇੱਕ ਸੋਹਣੀ ਕੱਚੇ ਘੜੇ ਤੇ ਸਵਾਰ ਹੋ ਕੇ ਆਪਣੇ ਯਾਰ ਨੂੰ ਮਹੀਵਾਲ ਨੂੰ ਮਿਲਣ ਵਾਸਤੇ ਜਾਂਦੀ ਹੈ। ਭਲਾ ਦਰਿਆ ਦੀਆਂ ਲੱਫਾਂ ਦੇ ਵਿੱਚ ਘੇਰੀ ਜਾਂਦੀ ਹੈ ਕਿ ਸ਼ਹਿਰ ਵੰਡ ਕਰਦਾ ਭਲਾ कैसे बयान करके दसदा है।
ਵਿਛੜੇ ਕਿਆਮਤ ਨੂੰ ਮਿਲ ਜਾਣਗੇ। ਉੜ ਗਈਆਂ ਮੁਹੱਬਤਾਂ ਮੁੱਕ ਗਿਆ ਤੇ ਆਟੇ 'ਚ ਕੱਟਾ ਤੇ ਖੰਡ 'ਚ ਖੇ। ਮੈਂ ਆ ਗਿਆ ਹੁਣਾ ਵਕਤ ਦੇ ਤਕਾਜ਼ੇ ਵੱਲ। ਉੜ ਗਈਆਂ ਮੁਹੱਬਤਾਂ ਮੁੱਕ ਗਿਆ ਤੇ ਆਟੇ 'ਚ ਕੱਟਾ ਖੰਡ 'ਚ ਖੇ। ਨਾ ਖਰਾ ਦੁੱਧ ਤੇ ਨਾ ਖਰਾ ਘੇ, ਨਾ ਖਰਾ ਪੁੱਤ, ਨਾ ਖਰਾ ਪੁੱਤ ਤੇ ਨਾ ਖਰਾ ਪੁੱਤ ਤੇ ਨਾ ਖਰਾ ਪੇ। ਰਲ ਮਿਲ ਕੇ ਕਰਦੇ ਗਰੀਬਾਂ ਦਾ ਥੇ। ਇੱਕ ਹੁਣ ਸਿਆਸੀ ਗੱਲ ਆ ਜਾਂਦੀ, ਉਹ ਨਹੀਂ ਕਹਿਣੀ ਹੈਗੀ। ਅੱਜ ਦਾ ਵਕਤ, ਅੱਜ ਦਾ ਮੁਆਸ਼ਰਾ, ਜੋ ਕੁਛ ਇਸ ਦੌਰ ਦੇ ਵਿੱਚ ਹੋ ਰਿਹਾ, ਹਰ ਸ਼ੈ ਜਿਹੜੀ ਬੰਦੇ ਦੀ ਅਕਲ, ਸੋਚ, ਖਿਆਲ ਇਹ ਬਦਲ ਗਿਆ। ਜੋ ਹੈ ਸੀ ਉਹ ਰਿਹਾ ਨਹੀਂ। ਰਲ ਮਿਲ ਕੇ ਇਕੱਠੇ ਹੋ ਕੇ ਬੰਦੇ ਬਹਿਣਾ ਭੁੱਲ ਗਏ, ਇੱਕ ਦੂਜੇ ਨਾਲ ਪਿਆਰ ਮੁਹੱਬਤ ਭੁੱਲ ਗਏ। ਅੱਜ ਦੇ ਦੌਰ ਦੀ, ਅੱਜ ਦੇ ਵਕਤ ਦੇ ਤਕਾਜ਼ੇ ਦੀ ਜਨਾਬ ਦੀ ਖਿਦਮਤ ਦੇ ਵਿੱਚ ਮੈਂ ਕੈਟਮ ਪੇਸ਼ ਕਰਦਾ। ਜਰਾ ਤਵੱਜੋ ਦੇ ਨਾਲ ਭਲਾ कैसे बयान करके दसते हैं। फैशन साडा जांदा जांदा कह के पर्दा नचो औरत बाजार जमाना बदल गया वे बदल गई बदल गया वे तौबा इस्तगफार जमाना बदल गया। पीर बन गए पीर बन गए आलम हो गए आलम हो गए उम्मत रुड़ गई भाग दवैरी बन गए माली आवे किवें बहार जमाना बदल गया वे बदल गई जमाना बदल गया वे तौबा इस्तगफार जमाना बदल गया। हर कोई दिल दा हर कोई दिल दा चौधरी बन गए हर कोई दिल दा चौधरी बन गए हक दे कितों कैसा लगा जे तुहाडे अंदर भी कोई बदलाव आया है सुन के ते जिन्ने हथ ने ताड़ियां मारो बड़ी प्राहुणे खास
ਇਹਨਾਂ ਨੇ ਖਾਸ ਰੰਗ ਪੇਸ਼ ਕੀਤਾ ਜੋ ਅਸੀਂ ਭੁੱਲਦੇ ਜਾ ਰਹੇ ਹਾਂ, ਜੋ ਅਸੀਂ ਛੱਡਦੇ ਜਾ ਰਹੇ ਹਾਂ। ਇਹਨਾਂ ਰੰਗਾਂ, ਇਹਨਾਂ ਸੁਰਾਂ ਦੇ ਵਿੱਚ ਹੀ ਨਵੀਂ ਗੱਲ, ਅੱਜ ਦੀ ਗੱਲ ਵੀ ਹੋ ਸਕਦੀ ਹੈ। ਔਰ ਇਹਨਾਂ ਨੇ ਥੋੜੀ ਕੋਸ਼ਿਸ਼ ਕੀਤੀ ਹੈ। ਇਹ ਅੱਗੋਂ ਹੋਰ ਉਹ ਬਹੁਤ ਔਖੇ ਹੋ, ਅੱਲਾ ਤੁਹਾਨੂੰ ਫੌਰਨ ਸੌਖਾ ਕਰੇ ਔਰ ਤਾਂ 2-3 ਬੰਦਿਆਂ ਨੂੰ ਭੇਜੇ। ਅੱਛਾ, ਗੱਲ ਖਰਾਬ ਕਰ ਦੇਣੀ ਅਗਲੇ ਦੀ, ਠੀਕ ਹੈ ਨਾ। ਕੈਸੇ ਜ਼ਿੰਮੇਦਾਰ ਲੋਕ ਨੇ, ਤੈਅ ਕਰਕੇ ਆਏ ਨੇ। ਲਵ ਯੂ ਸਰ। ਓਹੋ, ਲਓ ਜੀ ਦੋਸਤੋ, ਕੈਸਾ ਰਿਹਾ ਇੱਕ ਵਾਰੀ ਫਿਰ ਤਾੜੀਆਂ ਮਾਰ ਕੇ ਦੱਸੋ, ਤਾਂ ਜੇ ਜਾਣ ਔਰ ਤੁਹਾਡੀ ਖੁਸ਼ੀ, ਤੁਹਾਡੇ ਕੋਲੋਂ ਖੁਸ਼ੀ ਔਰ ਦਾਦ ਲੈ ਕੇ ਜਾਣ। ਅੱਛਾ, ਹੁਣ ਇਹ ਵੇ ਕਿ ਅੱਗੋਂ ਸਾਡੇ ਪੂਰੇ ਦਿਨ ਦੀ ਜਿਹੜਾ ਸ਼ੈਡਿਊਲ ਹੈ, ਜੋ ਰੰਗ ਨੇ ਉਹਦੇ ਵਿੱਚ ਗਾਵਣ ਵੀ ਹੈ, ਉਹਦੇ ਵਿੱਚ ਇਨੀਸ਼ੀਅਲ ਗੱਲਬਾਤ ਵੀ ਹੈ ਅੱਜ ਦੇ ਦਿਨ ਦੀ, ਔਰ ਉਸ ਤੋਂ ਬਾਅਦ ਸੰਗੀਤ ਹੈ ਜੋ ਬਹੁਤ ਵਧੀਆ, ਸਾਡੇ ਸਭ ਜਾਣਦੇ ਨੇ, ਅਲੀ ਅਬਾਸ ਨੂੰ ਸਭ ਜਾਣਦੇ ਨੇ, ਉਹ ਸਾਡੇ ਅੱਜ ਦੇ ਉਚੇਚੇ ਗਾਇਕ ਨੇ। ਉਹਨਾਂ ਦੇ ਕੋਲੋਂ ਗਾਵਣ ਸੁਣਨਾ ਹੈ, ਤਾਂ ਉਸ ਤੋਂ ਬਾਅਦ ਸਾਡੇ ਪੁਰਾਣੇ ਦੀਆਂ ਗੱਲਾਂ ਜਿਹੜੇ ਵੱਖੋ ਵੱਖ ਦੇਸ਼ਾਂ 'ਚੋਂ ਆਏ ਨੇ ਉਹ ਵੀ ਸੁਣਨਾ। ਤੇ ਜਿੰਨੇ ਲੋਕ ਸਾਰੇ ਬਾਹਰ ਕੁਰਸੀਆਂ ਦੇ ਇੱਥੇ ਬਾਹਰ ਇਹਦੇ ਤੇ ਉਹ ਢੇਰੀ ਜਾਂ ਢੇਰੀਆਂ ਬਣਾ ਕੇ ਨਾ ਬੈਠੋ। ਹਾਂ, ਅੱਛਾ, ਜਿਹੜੇ ਸਾਡੇ ਪ੍ਰਾਹੁਣੇ ਆਏ ਨੇ, ਜਿਹੜੇ ਇੱਥੇ ਦੇ ਜੀ ਨੇ ਨਾ, ਉਹ ਪਹਿਲੀਆਂ ਦੋ ਜਿਹੜੀਆਂ ਰੋਜ਼ ਨੇ ਨਾ, ਜਿਹੜੀਆਂ ਲਾਈਨਾਂ ਹਾਂ ਪਹਿਲੀਆਂ, ਅਜੇ ਤੇ ਮੈਂ ਕਹਿ ਦਿੰਦਾ, ਉਹ ਅਵਾਇਡ ਕਰਨ ਜੀ। ਪਹਿਲੀਆਂ 2 ਲਾਈਨਾਂ ਦੇ ਸਾਡੇ ਬਾਹਰ ਦੇ ਪ੍ਰਾਹੁਣੇ ਬਹਿਣਗੇ, ਠੀਕ ਹੈ ਨਾ। ਉਹ ਇਸ ਕਰਕੇ ਪਹਿਲੀਆਂ ਤੁਸੀਂ ਸਭ ਨੇ ਜਿਹੜਾ ਵੀ ਹਾਲ 'ਚ ਜਾਣਾ, ਉਹ ਇਸ ਸੋਚਣਾ ਜਾਏ ਕਿ ਪਹਿਲੀਆਂ 2 ਜਾਂ 3 ਲਾਈਨਾਂ ਦੇ ਵਿੱਚੋਂ ਤੁਸੀਂ ਜ਼ਰਾ ਤੋਂ ਅਵਾਇਡ ਹੀ ਕਰਨਾ, ਉੱਤੇ ਚੜ੍ਹਾਈ ਕਰਨੀ ਜ਼ਰਾ, ਲੇਕਿਨ ਬਹੁਤੀ ਉੱਤੇ ਵੀ ਨਹੀਂ ਕਰਨੀ, ਕਿਉਂਕਿ ਸਾਡੇ ਇੰਡੀਅਨ ਪੰਜਾਬ 'ਚ ਚੜ੍ਹਾਈ ਕਰਨ ਦਾ ਮਤਲਬ ਹੋਰ ਹੀ ਹੈ। ਉਹ ਕਹਿੰਦੇ ਨੇ ਉਹ ਫਲਾਣਾ ਬਾਬੇ ਦਾ ਕੀ ਹਾਲ ਹੈ, ਕਹਿੰਦਾ ਉਹ ਚੜ੍ਹਾਈ ਕਰ ਗਿਆ। ਔਰ ਜਿੰਨੇ ਵੀ ਦੋਸਤ ਨੇ ਜਿਹੜੇ ਇੱਥੇ ਆਏ ਨੇ, ਜੇ ਤਾਂ ਸਿਰਫ ਰੰਗ ਰੁੰਗ ਵੇਖਣੇ ਤੇ ਉਹਨਾਂ ਨੇ ਵੇਖ ਲਏ ਹੋਣੇ ਨੇ, ਤੇ ਜੇ ਕੋਈ ਗੱਲ ਸੁਣਨੀ ਹੈ ਔਰ ਇਸ ਇਕੱਠ ਦਾ, ਇਸ ਕਾਨਫਰੰਸ ਦੀਆਂ ਗੱਲਾਂ ਬਾਤਾਂ ਦਾ, ਇਸ ਪੂਰੇ ਪ੍ਰੋਗਰਾਮ ਦਾ ਹਿੱਸਾ ਬਣਨਾ, ਤੇ ਫਿਰ ਜਿਹੜੇ ਆਏ ਨੇ ਉਹ ਸਾਰੇ ਦੇ ਸਾਰੇ ਅੰਦਰ ਹਾਲ 'ਚ ਪਹੁੰਚ ਜਾਓ। ਬਾਹਰ ਬੁਰੇ ਹਾਲ 'ਚ ਬਹਿਣ ਦਾ ਕੋਈ ਫਾਇਦਾ ਨਹੀਂ, ਅੰਦਰ ਆਓ। ਬੰਦਾ ਹੀ ਕੋਈ ਨਹੀਂ ਕਰਨ ਵਾਲਾ ਤੇ ਕਿੱਥੇ ਜਾਏ।
ਦਿੱਤਾ ਜੇ ਤੁਸੀਂ ਇਸਲਾਮ ਦੇ ਮੰਨਣ ਵਾਲੇ ਹੋ ਤੇ ਉਹ ਦੀ ਪਹਾੜੀ ਨਹੀਂ ਛੱਡੀ ਦੀ। ਚਲੋ ਤੇ ਮੁਸ਼ਬਰਾ ਰਬਾਬ ਦੋਨੋਂ ਉੱਥੇ ਪਹੁੰਚੋ ਜੀ ਆਇਆਂ ਤੇ। ਇਹ ਦੇਖੋ ਨਾ, ਇਹ ਤੇ ਬਾਬਾ ਨਜਮੀ ਹੈ ਸਿਰਫ। ਰਹਿਮਤ ਦਾ ਮੀਂਹ ਪਾ ਖੁਦਾਇਆ, ਬਾਗ ਸੁੱਕਾ ਕਰ ਹਰਿਆ, ਬੂਟਾ ਆਸ ਉਮੀਦ ਮੇਰੀ ਦਾ ਕਰਦੇ ਮੇਵੇ ਭਰਿਆ, ਤੇ ਬਾਲ ਚਿਰਾਗ ਇਸ਼ਕ ਦਾ ਮੇਰਾ ਰੋਸ਼ਨ ਕਰਦੇ ਸੀਨਾ, ਤੇ ਦਿਲ ਦੇ ਦੀਵੇ ਦੀ ਰੁਸ਼ਨਾਈ ਜਾਵੇ ਵਿੱਚ ਜ਼ਮੀਨਾਂ। ਸੋ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਜੋ ਪਿਲਾਕ ਲਾਹੌਰ ਵਿੱਚ ਹੋ ਰਹੀ ਹੈ, ਅੱਜ ਉਹਦਾ ਦੂਜਾ ਦਿਨ ਹੈ। ਸਭ ਜੀਆਂ ਨੂੰ, ਸਭ ਮਿੱਤਰ ਪਿਆਰਿਆਂ ਨੂੰ, ਬਾਹਰੋਂ ਆਏ ਪ੍ਰਾਹੁਣਿਆਂ ਨੂੰ ਅਸੀਂ ਦਿਲੋਂ ਬਜਾਨੋਂ ਸਾਰੀ ਮੁਹੱਬਤ ਨਾਲ ਜੀਆਂ ਨੂੰ ਕਹਿੰਦੇ ਹਾਂ। ਤੇ ਜਿਹੜੇ ਇਹ ਬੋਲਣੋਂ ਨਹੀਂ ਬੰਦ ਹੁੰਦੇ, ਇਹਨਾਂ ਨੂੰ ਵੀ ਇਹੀ ਕਹਿੰਦੇ ਆ ਕਿ ਪਲੀਜ਼ ਲੱਗੇ ਰਹੋ। ਇਹੀ ਹੈ, ਕਿਉਂਕਿ ਤੁਸੀਂ ਬਹੁਤ ਮਿਹਨਤੀ ਲੋਕ ਹੋ, ਤੁਹਾਨੂੰ ਕਦੀ ਕਦੀ ਬੋਲਣ ਦਾ ਮੌਕਾ ਮਿਲਦਾ ਹੈ, ਤੇ ਇਸ ਲਈ ਬੜੀ ਮਿਹਰਬਾਨੀ। ਉਹ ਭਾਈਆ, ਉਹ ਤੇਰੀਆਂ ਮਸ਼ਕਾਂ, ਇੱਥੇ ਬੋਲੀ ਪੰਜਾਬੀ ਹੀ ਬੋਲੀ ਜਾਏਗੀ, ਤੇ ਉਰਦੂ ਵਿੱਚ ਕਿਤਾਬਾਂ ਦੇ ਠਣਦੀ ਰਹੇਗੀ। ਇਹਦਾ ਪੁੱਤ ਹਾਂ, ਇਹਦੇ ਤੋਂ ਦੁੱਧ ਮੰਗਦਾ, ਮੇਰੀ ਭੁੱਖ ਇਹਦੀ ਛਾਤੀ ਤਣਦੀ ਰਹੇਗੀ।
ਇਹਦੇ ਲੱਖ ਹਰੀਫ ਪੈ ਹੋਣ ਪੈਦਾ, ਦਿਨ ਬ ਦਿਨ ਇਹਦੀ ਸ਼ਕਲ ਬਣਦੀ ਰਹੇਗੀ। ਉਦੋਂ ਤੀਕ ਪੰਜਾਬੀ ਤੇ ਨਹੀਂ ਮਰਦੀ ਜਦੋਂ ਤੀਕ ਪੰਜਾਬਣ ਕੋਈ ਜਾਣਦੀ ਰਹੇਗੀ। ਉਸਤਾਦ ਦਾਮਨ ਹੋਰਾਂ ਨੇ ਆਖਿਆ ਤੇ ਅਸੀਂ ਪੰਜਾਬੀ ਪੰਜਾਬੀਅਤ ਦੀ ਗੱਲ, ਪੰਜਾਬੀ ਖਲਕਤ ਦੀ ਗੱਲ, ਲੁਕਾਈ ਦੀ ਗੱਲ, ਵਸੋਂ ਦੀ ਗੱਲ, ਤਵਾਰੀਖ ਦੀ ਗੱਲ, ਵਿਰਸੇ ਦੀ ਗੱਲ, ਹਰ ਉਹ ਗੱਲ ਜਿਹਦੇ ਨਾਲ ਅਸੀਂ ਸਮਝਦੇ ਹਾਂ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਆਪਣੇ ਹੱਕ ਲੈਣ, ਆਪਣੇ ਅੰਦਰ ਜਾਗਰਤੀ ਪੈਦਾ ਕਰਨ, ਆਪਣੇ ਆਪ ਨੂੰ ਸਿਆਣਨ, ਆਪਣੀ ਮਿੱਟੀ ਔਰ ਧਰਤੀ ਨਾਲ ਆਪਣੀ ਸਦੀਆਂ ਪੁਰਾਣੀ ਪਛਾਣ ਤੋਂ ਲੈ ਕੇ ਤੇ ਨਵੀਂ ਸੁਰਤਸਾਰ ਔਰ ਵਿਚਾਰ ਦੇ ਨਾਲ ਵੀ ਉਹ ਜੁੜਨ। ਅਸੀਂ ਦੁਨੀਆ ਦੇ ਹਾਣ ਦੇ ਹੋਈਏ, ਅਸੀਂ ਫੈਲੇ ਹੋਏ ਹਾਂ ਪੂਰੀ ਦੁਨੀਆ 'ਚ, ਅਸੀਂ ਦੁਨੀਆ ਦੀ 7ਵੀਂ 8ਵੀਂ ਵੱਡੀ ਜ਼ੁਬਾਨ ਆ। ਇਹ ਅੱਧੇ ਤੋਂ ਯੂਰਪ ਤੋਂ ਵੱਧ ਪੰਜਾਬੀ ਨੇ ਪੂਰੀ ਦੁਨੀਆ 'ਚ। ਅਸੀਂ ਥੋੜ੍ਹੇ ਨਹੀਂ ਹਾਂ, ਲੇਕਿਨ ਅਸੀਂ ਖਿਲਰੇ ਹੋਏ ਹਾਂ, ਨਿਖੜੇ ਹੋਏ ਹਾਂ, ਵੰਡੇ ਹੋਏ ਹਾਂ, ਔਰ ਕਈ ਥਾਵਾਂ 'ਤੇ ਸਾਨੂੰ ਕੋਈ ਭੰਡੇ ਵੀ ਹੋਏ ਹਾਂ ਅਤੇ ਕਈ ਮਾਮਲਿਆਂ 'ਚ ਅਸੀਂ ਠੰਡੇ ਵੀ ਹੋਏ ਹਾਂ। ਅਤੇ ਕਈ ਮਾਮਲਿਆਂ ਦੇ ਵਿੱਚ ਇਹ ਵੇ ਕਿ ਸਾਨੂੰ ਆਪਣੇ ਅਸਲ ਤੋਂ ਦੂਰ ਰੱਖਿਆ ਗਿਆ ਇੱਕ ਪੂਰੀ ਪਲੈਨਿੰਗ ਦੇ ਨਾਲ, ਬੋਲੀ ਤੋਂ ਵੀ। ਸਾਨੂੰ ਵੈਸਲੇ, ਸਾਨੂੰ ਅਨਭੋਲੇ ਮਾਰਿਆ ਗਿਆ, ਪਰ ਹੁਣ ਚੀਜ਼ਾਂ ਆਪਣੀ ਅਸਲ ਵੱਲ ਹੀ ਆਉਂਦੀਆਂ ਨੇ। ਅਤੇ ਹੌਲੀ ਹੌਲੀ ਇਹ ਗੱਲ ਟੁਰ ਪਈ ਹੈ ਸੋਸ਼ਲ ਮੀਡੀਆ ਰਾਹੀਂ, ਨਵੀਂ ਪੀੜ੍ਹੀ ਰਾਹੀਂ, ਜਿਸ ਲਈ ਹਰ ਬੰਦਾ ਆਪਣਾ ਕੋਈ ਨਾ ਕੋਈ ਐਕਸਪ੍ਰੈਸ਼ਨ ਲੈ ਕੇ ਆਪਣੀ ਡਿਵਾਈਸ ਰਾਹੀਂ ਉਹ ਕੋਈ ਨਾ ਕੋਈ ਸੀਰ ਪਾ ਰਿਹਾ ਅਤੇ ਹਰ ਕੋਈ ਹੁਣ ਸੋਚ ਰਿਹਾ ਆਪਣੀ ਧਰਤੀ ਨਾਲ, ਮਿੱਟੀ ਨਾਲ, ਆਪਣੀ ਸ਼ਨਾਖਤ ਬਾਰੇ। ਬਾਹਰ ਗਏ ਪੰਜਾਬੀ ਇੱਥੋਂ ਲਾਹੌਰ ਤੇ ਇਸ ਪੰਜਾਬ ਦੇ ਪੰਜਾਬੀਆਂ ਨੂੰ ਸਮਝ ਨਹੀਂ ਆਉਂਦੀ ਆਪਣੇ ਪੰਜਾਬੀ ਹੋਣ ਦੀ। ਬਾਹਰੋਂ ਕੋਈ ਹੋਰ ਕੌਮ ਉਹਨਾਂ ਨੂੰ ਦੱਸਦੀ ਹੈ, ਹੋਰ ਕਲਚਰ ਉਹਨਾਂ ਨੂੰ ਦੱਸਦਾ ਹੈ ਕਿ ਤੁਸੀਂ ਪੰਜਾਬੀ ਹੋ। ਨਹੀਂ ਤਾਂ ਸਾਡੀ ਇੱਥੇ ਪਛਾਣ ਦਾ ਹੀ ਖੋਭਾ ਐਡਾ ਵੱਡਾ, ਸਾਨੂੰ ਸਮਝ ਨਹੀਂ ਆਉਂਦੀ ਸੀ ਹੈ ਕੀ ਹੈ ਪਹਿਲੇ। ਇਹ ਸਾਰੇ ਸਵਾਲ ਔਰ ਮਾਮਲੇ ਇਸ ਕਾਨਫਰੰਸ 'ਚ ਪਹਿਲੇ ਦਿਨ ਕੱਲ੍ਹ ਵੀ ਹੋਏ, ਅੱਜ ਵੀ ਹੋਣੇ ਨੇ ਅਤੇ ਅਗਲੇ ਦਿਨ ਵੀ ਹੋਣੇ ਨੇ। ਮੈਂ ਲੰਬੀ ਗੱਲ ਨਹੀਂ ਕਰਦਾ, ਵਿੱਚ ਮੇਰਾ ਉਂਝ ਹੀ ਟੋਚ ਲੱਗਦਾ ਰਹਿਣਾ, ਕੋਈ ਗੱਲ ਨਹੀਂ। ਅਤੇ ਜਿੰਨੇ ਪ੍ਰਾਹੁਣੇ ਆਏ, ਜਿੰਨੇ ਜੀ ਆਏ, ਸਾਰਿਆਂ ਨੂੰ ਸਵਾਗਤ ਕਹਿਣ ਲਈ, ਉਹਨਾਂ ਨੂੰ ਵੈਲਕਮ ਕਰਨ ਲਈ, ਸ਼ੁਕਰਾਨੇ ਦੇ ਲਫ਼ਜ਼ ਬੋਲਣ ਲਈ ਸਾਡੇ ਜਗਤ ਤੁਮੇ, ਸਾਡੇ ਬਾਬੇ, ਅਜੋਕੇ ਬਾਬੇ ਬਾਬਾ ਨਜ਼ਮੀ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਅਤੇ ਸਭ ਦਾ ਸਵਾਗਤ ਕਰਨ ਔਰ ਆਪਣੇ 4 ਸ਼ਬਦ ਜਿਹੜੇ ਨੇ ਉਹ ਸਾਡੇ ਨਾਲ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਮੱਧਮ ਤਾੜੀਆਂ, ਜ਼ਿਆਦਾ ਨਹੀਂ ਮਾਰਨਾ ਇਹਦੇ ਨਾਲ ਸੁਣਿਆ। ਹਾਲਾਂਕਿ ਇਹ ਬੜੀ ਵੱਡੀ ਥੈਰੇਪੀ ਹੈ, ਇਹ ਕਰ ਲਿਆ ਕਰੋ, ਕੋਈ ਗੱਲ ਨਹੀਂ, ਸੀਰੀਅਸ। ਮੈਨੂੰ ਇੱਥੇ ਬੋਲਣਾ ਨਹੀਂ ਆਉਂਦਾ। ਬਹੁਤ ਸੋਹਣੀ ਗੱਲ ਹੈ, ਖੁਸ਼ੀ ਹੁੰਦੀ ਹੈ। ਸਭ ਤੋਂ ਪਹਿਲਾਂ ਜਿੰਨੇ ਜੀ ਇੱਥੇ ਬੈਠੇ ਨੇ, ਬਾਹਰ ਦੇ ਆਏ ਲੋਕਾਂ ਨੂੰ ਸਤਿ ਸ਼੍ਰੀ ਅਕਾਲ ਅਤੇ ਇੱਥੋਂ ਦੇ ਲੋਕਾਂ ਨੂੰ ਅਸਲਾਮ ਅਲੈਕੁਮ। ਮੇਰਾ ਨਾਮ ਬਾਬਾ ਨਜ਼ਮੀ ਜੀ, ਸਭ ਤੁਸੀਂ ਜਾਣਦੇ ਹੀ ਹੋ। ਅੱਜ ਇਹ ਤੀਸਰੀ ਅਸੀਂ ਕਾਨਫਰੰਸ ਮਨਾ ਰਹੇ ਹਾਂ ਅਤੇ ਔਰ ਇਹ ਬੜੀ ਵੱਡੀ ਗੱਲ ਹੈ ਕਿ ਇਸ ਧਰਤੀ ਦੇ ਉੱਤੇ ਇਸ ਕਿਸਮ ਦੀ ਤੀਜੀ ਕਾਨਫਰੰਸ ਜਿਹੜੀ ਬੜੇ ਜ਼ੋਰ ਸ਼ੋਰ ਨਾਲ ਔਰ ਮਿਹਨਤ ਔਰ ਇਹਦੇ ਵਿੱਚ ਹਿੰਮਤ ਕਿੰਨੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਦੋਸਤਾਂ ਨੇ, ਵੱਟੂ ਸਾਹਿਬ ਨੇ, ਨਾਸਰ ਢਿੱਲੋਂ ਸਾਹਿਬ ਨੇ ਔਰ ਦੂਸਰੇ ਸੱਜਣਾਂ ਨੇ। ਇਹਦੇ ਵਾਸਤੇ ਮੈਂ ਉਹਨਾਂ ਨੂੰ ਅਤੇ ਆਉਣ ਵਾਲਿਆਂ ਨੂੰ ਸਭ ਤੋਂ ਪਹਿਲਾਂ ਸਲਾਮ ਕਰਨਾ ਅਤੇ ਮੁਬਾਰਕਬਾਦ ਦੇਣਾ ਜੀ। ਸਭ ਨੂੰ ਮੁਬਾਰਕ ਹੋਵੇ ਅੱਜ ਦੀ ਇਸ ਕਾਨਫਰੰਸ ਦਾ। ਅਤੇ ਜਿੰਨੇ ਸਾਡੇ ਸੱਜਣ ਬਾਹਰੋਂ ਆਏ ਨੇ ਉਹਨਾਂ ਨੂੰ ਮੇਰੇ ਵੱਲੋਂ ਫਿਰ ਢੇਰ ਸਲਾਮਾਂ, ਔਰ ਰੱਬ ਕਰੇ ਕਿ ਤੁਸੀਂ ਇਸ ਧਰਤੀ 'ਤੇ ਆਉਂਦੇ ਰਹੋ। ਕਿਉਂਕਿ ਇਹ ਧਰਤੀ ਮਿਲਾਪੜ ਧਰਤੀ ਹੈ, ਇਹ ਸਾਰਿਆਂ ਨੂੰ ਜੀ ਆਇਆਂ ਨੂੰ ਆਉਂਦੀ ਹੈ। ਇਸ ਪੰਜਾਬ ਦਾ ਇੱਕ ਜੀ ਆਇਆਂ ਮੁਹੱਬਤਾਂ ਦੀ, ਇਹ ਆਸ਼ਕਾਂ ਦੀ ਧਰਤੀ ਹੈ ਅਤੇ ਇੱਥੇ ਮੁਹੱਬਤ ਵੰਡੀ ਜਾਂਦੀ ਰਹੇਗੀ। ਲਿਹਾਜ਼ਾ ਮੇਰੇ ਵੱਲੋਂ ਫਿਰ ਇੱਕ ਵਾਰੀ ਜਿੰਨੇ ਲੋਕ ਆਏ ਨੇ ਉਹਨਾਂ ਨੂੰ ਢੇਰ ਸਲਾਮ ਅਤੇ ਮੁਹੱਬਤਾਂ। ਅਤੇ 2 ਸ਼ੇਰ ਸੁਣ ਲਓ, ਇਜਾਜ਼ਤ ਚਾਹੂੰਗਾ ਉਸ ਤੋਂ ਬਾਅਦ ਕਿ ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਵਿੱਚ ਦਿਲਾਂ ਦੇ ਤੁਖਦਾ ਰਹੇਗਾ ਬਾਬਾ ਦੁੱਖ ਪੰਜਾਬੀ ਦਾ। ਵੇੜੇ ਵੇੜੇ ਲੱਗ ਨਹੀਂ ਜਾਂਦਾ ਜਦ ਤੱਕ ਰੁੱਖ ਪੰਜਾਬੀ ਦਾ, ਤੇ ਵਿੱਚ ਦਿਲਾਂ ਦੇ ਤੁਖਦਾ ਰਹੇਗਾ ਬਾਬਾ ਰੁੱਖ ਪੰਜਾਬੀ ਦਾ। ਤੇ ਹੁਮ ਹਮਾ ਕੇ ਇਸ ਧਰਤੀ ਦੇ ਲੋਕੀ ਵੇਖਣ ਆਵਣਗੇ, ਹੁਮ ਹਮਾ ਕੇ ਇਸ ਧਰਤੀ ਦੇ ਲੋਕੀ ਵੇਖਣ ਆਵਣਗੇ ਜਦ ਮੈਂ ਘੜ ਕੇ ਆਪਣੇ ਸਿਰ ਤੇ ਧਰਿਆ ਮੁੱਖ ਪੰਜਾਬੀ ਦਾ।
ਜਦ ਮੈਂ ਘੜ ਕੇ ਆਪਣੇ ਸਿਰ ਤੇ ਧਰਿਆ ਮੁੱਖ ਪੰਜਾਬੀ ਦਾ। ਤੇ ਹੁਣ ਇਜਾਜ਼ਤ ਦੋਸ਼ੇ ਉਸ ਨੂੰ ਕਿ ਉੱਚਾ ਕਰਕੇ, ਜੇ ਪੁਰਾਣੇ ਨੇ, ਉੱਚਾ ਕਰਕੇ ਮੈਂ ਜਾਵਾਂਗਾ ਜਗ ਤੇ ਬੋਲ ਪੰਜਾਬੀ ਦਾ। ਬਾਬਿਆਂ ਦੇ ਸਾਡੇ ਉਸਤਾਦ ਅਮਨ ਦੇ ਸ਼ੇਰ ਪੜ੍ਹੇ ਗਏ ਮਾਸ਼ਾਅੱਲਾ, ਉਹ ਤੇ ਵੱਡੇ ਲੋਕ ਨੇ। ਉੱਚਾ ਕਰਕੇ ਮੈਂ ਜਾਵਾਂਗਾ ਜਗ ਤੇ ਬੋਲ ਪੰਜਾਬੀ ਦਾ, ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ। ਘਰ ਘਰ ਵੱਜਦਾ ਲੋਕ ਸੁਣਨਗੇ ਇੱਕ ਦਿਨ ਢੋਲ ਪੰਜਾਬੀ ਦਾ। ਤੇ ਮੇਰੇ ਦਿਲ ਦੀ ਇੱਕੋ ਸੱਦਰ ਜਿੱਧਰੋਂ ਜਿੱਧਰੋਂ ਲੰਘਾਂ ਮੈਂ। ਮੇਰੇ ਦਿਲ ਦੀ ਇੱਕੋ, ਇਹ ਸਰ ਮੁਸਲਮਾਨ ਜਿਹੜੇ ਸਾਡੇ ਨੇ ਉਹ ਇਸ ਸ਼ੇਰ ਨੂੰ ਸਮਝ ਸਕਦੇ ਨੇ। ਇੱਕ ਲਫ਼ਜ਼ੇ 'ਚ ਬਹਿਲੋਲ, ਮੇਰੇ ਦਿਲ ਦੀ ਇੱਕੋ ਸੱਦਰ ਜਿੱਧਰੋਂ ਜਿੱਧਰੋਂ ਲੰਘਾਂ ਮੈਂ। ਜਿਹੜਾ ਵੇਖੇ ਉਹੀਓ ਆਖੇ ਇਹ ਬਹਿਲੋਲ ਪੰਜਾਬੀ ਦਾ। ਜਿਹੜਾ ਵੇਖੇ ਉਹੀਓ ਆਖੇ ਇਹ ਬਹਿਲੋਲ ਪੰਜਾਬੀ ਦਾ। ਰੱਬ ਰਾਖਾ ਤੇ ਜਿਉਂਦੇ ਰਹੋ। ਥੈਂਕ ਯੂ ਜੀ। ਵਾਹ ਜੀ ਵਾਹ। ਐ ਮੈਂ ਬਾਬਾ ਪਹਿਲੀ ਵਾਰੀ ਸ਼ੇਰ ਸੁਣਿਆ ਅੱਜ, ਆ ਬਹਿਲੋਲ ਵਾਲਾ। ਵਾਹ ਵਾਹ। ਬਹਿਲੋਲ ਸ਼ਾਹ ਬਹਿਲੋਲ ਦਰਿਆਈ, ਉਹਨਾਂ ਦਾ ਪਤਾ ਹੈ ਕਿ ਇਹ ਦਰਿਆ ਚਨਾਹ ਦੀ ਮਣ ਦੇ ਉੱਤੇ, ਕੰਢੇ ਦੇ ਉੱਤੇ, ਸਾਡੇ ਅਲਮਾਨ ਆਖਦੇ ਨੇ ਕਿਨਾਰੇ ਨੂੰ, ਉੱਥੇ ਉਹਨਾਂ ਦਾ ਮਜ਼ਾਰ ਹੈ, ਚਨਿਓਟ ਪਿੰਡੀ ਪੱਟੀਆਂ ਦੇ ਵਿਚਾਲੇ ਕਰਕੇ। ਤੇ ਔਰ ਇਹ ਮਾਧੋ ਲਾਲ ਹੁਸੈਨ ਹੋਰਾਂ ਦੇ ਕਹਿੰਦੇ ਨੇ ਮੁਰਸ਼ਦ, ਤੇ ਬੜੇ ਸਾਡੇ ਫਕੀਰ ਦਰਵੇਸ਼ ਹੋਏ। ਅੱਛਾ, ਹੁਣ ਮੈਂ ਜਿਵੇਂ ਸਾਡੇ ਵੱਲੋਂ ਲੈਂਦੇ ਪੰਜਾਬ 'ਚ, ਹੁਣ ਅਸੀਂ ਤੇ ਧਰਮਾਂ ਦੀ ਵੰਡ 'ਚ ਨਾ ਹੀ ਪਈਏ। ਵੈਸੇ ਤਾਂ ਅਸੀਂ, ਸਾਡੇ ਬਾਬਿਆਂ ਨੇ ਅੱਜ ਤੋਂ 500-700 ਸਾਲ ਪਹਿਲੇ ਇਹ ਕੰਮ ਸ਼ੁਰੂ ਕਰ ਦਿੱਤਾ ਸੀ ਕਿ ਇਹ ਜਿਹੜੀ ਵੰਡ ਸੀ, ਜਿਹੜੀ ਬੜੀ ਲੰਮੀ ਚੌੜੀ ਪਈ ਹੋਈ ਸੀ, ਇਹ ਮੁਕਾ ਛੜੀ। ਸਭ ਤੋਂ ਵੱਡਾ ਜਿਹੜਾ ਕੰਟਰੀਬਿਊਸ਼ਨ ਬਾਬਾ ਨਾਨਕ ਜੀ ਹੋਰਾਂ ਦਾ ਹੈ, ਜਾਂ ਕਬੀਰ ਜੀ ਹੋਰਾਂ ਦਾ ਹੈ, ਜਾਂ ਫਰੀਦ ਜੀ ਹੋਰਾਂ ਦਾ ਹੈ, ਉਹ ਇਹੀ ਵੰਡ ਤੇ ਮੁਕਾਣੀ ਸੀ। ਔਰ ਉਹਨਾਂ ਨੇ ਮੁਕਾਈ। ਉਸ ਤੋਂ ਬਾਅਦ ਬਹੁਤ ਫਰਕ ਪਿਆ, ਔਰ ਖ਼ਾਸ ਤੌਰ 'ਤੇ ਇਸ ਪੰਜਾਬ ਦੀ ਵਸੋਂ 'ਚ। ਇਹ ਲੰਬੀਆਂ ਗੱਲਾਂ ਨੇ, ਪਰ ਮੈਂ ਹੁਣ ਜਿਵੇਂ ਮੈਂ ਤਾਂ ਐਵੇਂ ਵਿੱਚ ਉਂਗਲ ਨੂੰ ਲਹੂ ਲਾ ਕੇ ਤੇ ਸ਼ਹੀਦਾਂ ਦੀ ਸਫ਼ 'ਚ ਬਹਿ ਜਾਣਾ ਤੇ ਦਾਨਸ਼ਵਰੀ ਵਿੱਚ ਕਰ ਦਿੰਦਾ। ਉਹ ਇਸ ਲਈ ਕਰ ਰਿਹਾ ਨਾ ਕਿ ਚਲੋ ਲੋਕਾਂ ਨੂੰ ਜੋੜੀ ਰੱਖੀਏ। ਤੇ ਪਰ ਇਹ ਵੇ ਕਿ ਮੈਨੂੰ ਹੁਣ ਖੁਸ਼ੀ ਹੋ ਰਹੀ ਹੈ, ਔਰ ਸਟੂਡੈਂਟਸ ਵੀ ਨੇ, ਲੋਕ ਬੱਚੇ ਵੀ ਨੇ, ਕਿ ਹੁਣ ਧਿਆਨ ਨਾਲ ਸੁਣ ਰਹੇ ਨੇ। ਤੇ ਅਗਲੇ ਜਿਹੜੇ ਜੀ ਸਾਡੇ ਖਾਸ ਪ੍ਰਾਹੁਣੇ ਨੇ, ਖਾਸ ਜੀ ਨੇ, ਸਾਡੇ ਵਡਕੇ ਨੇ। ਬਾਬਾ ਜੀ, ਤੁਸੀਂ ਕਿਹੜੀ ਕੁਸ਼ਤੀ ਜਿੱਤ ਕੇ ਇੱਥੇ ਅੰਦਰ ਆ ਜਾਂਦੇ ਹੋ? ਯਾਰ ਇਹਨਾਂ ਨੂੰ ਸਮਝਾਇਆ ਕਰੋ, ਇੰਝ ਆਉਂਦੇ ਨੇ ਕਿ ਜਿਵੇਂ ਬਸ। ਅੱਛਾ ਅੱਛਾ, ਇਹ ਆਖਰੀ ਇਨਸਾਨ ਹੋਏ ਨੇ ਸਾਡੇ ਚੋਂ। ਅੱਛਾ ਯਾਰ, ਸਾਰਾ ਰਿਦਮ ਖਰਾਬ ਕਰ ਦਿੰਦੇ। ਹਾਂ, ਬ੍ਰਾਈਟ ਸਕੂਲ ਦੇ, ਬ੍ਰਾਈਟ ਫਿਊਚਰ ਸਕੂਲ ਦੇ ਬੱਚਿਆਂ ਨੂੰ ਅਸੀਂ ਕਿੱਥੋਂ, ਪੀਰ ਮਹਲ ਤੋਂ ਆਏ, ਬੜੀ ਦੂਰੋਂ ਆਏ ਨੇ। ਇਹਨਾਂ ਨੂੰ ਅਸੀਂ ਸਭ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਇਹ ਨਾਲ ਹੀ ਪੌੜੀਆਂ ਦੇ ਨਾਲ ਹੀ ਅਸੀਂ ਚਾਹਾਂਗੇ ਉੱਤੇ ਚੜ੍ਹ ਜਾਣ ਤੇ ਬਹਿ ਜਾਣ। ਹਾਂ, ਅੱਛਾ, ਇਹ ਬੱਚੋ ਤੁਰੇ ਜਾਓ ਤਾਂ ਉੱਤੇ ਜਾ ਕੇ ਜਿੱਥੇ ਜਗ੍ਹਾ ਹੈ ਬੈਠ ਜਾਓ, ਰੁਕਣਾ ਕਿਸੇ ਨੇ ਨਹੀਂ ਪੌੜੀਆਂ 'ਚ, ਪਲੀਜ਼। ਹੁਣ ਅਸੀਂ ਸਾਡੇ ਅੱਜ ਅਜੋਕੇ ਸਮੇਂ ਦੇ ਕਹਿ ਲਓ ਕਿ ਬਾਬਾ ਬੋੜ, ਸਾਡੇ ਸੂਝਵਾਨ, ਸਾਡੇ ਪਾਰਖ, ਸਾਡੇ ਉਸਤਾਦ, ਸਾਡੇ ਖਾਸ ਪ੍ਰਾਹੁਣੇ ਜਿਹੜੇ ਆਸਟ੍ਰੇਲੀਆ ਤੋਂ ਆਏ ਨੇ, ਔਰ ਉਹਨਾਂ ਦੀ ਭਾਗ ਭਰੀ ਵੀ ਨਾਲ ਹੈ, ਜਿਨ੍ਹਾਂ ਦਾ ਨਾਮ ਪਰਸ਼ੋਤਮ ਕੌਰ ਨੇ। ਤੇ ਪਰ ਇਹ ਜਿਹੜੀ ਹਸਤੀ ਹੈ, ਇਹ ਜਸਵੰਤ ਸਿੰਘ ਗਿੱਲ ਜੀ ਨੇ, ਜੋ ਲੁਧਿਆਣਾ ਕਾਲਜ ਦੇ ਪ੍ਰਿੰਸੀਪਲ ਰਿਟਾਇਰ ਹੋਏ। ਔਰ ਜਿਹੜਾ ਸਾਂਝ, ਭਲੇ ਔਰ ਅਮਨ ਔਰ ਮੁਹੱਬਤ ਦੀ ਕੱਥ ਹੈ, ਪੰਜਾਬ ਦੀ ਕੱਥ ਹੈ, ਸੂਝ ਸਿਆਣਪ ਦੀ ਕੱਥ ਹੈ, ਸਾਰੀ ਤਵਾਰੀਖ ਦੀ ਕੱਥ ਹੈ, ਇਹਦੇ ਉੱਤੇ ਇਹਨਾਂ ਦੀ ਖਾਸ ਇੱਕ ਵੱਡੀ ਝਾਤ ਵੀ ਹੈ, ਵੱਡੀ ਨਜ਼ਰ ਵੀ ਹੈ। ਸੋ ਸਾਡੇ ਉਚੇਚੇ ਪ੍ਰਾਹੁਣੇ ਨੇ, ਸਾਡੇ ਜਿਹੜੇ ਡੈਲੀਗੇਟਸ ਆਏ ਨੇ, ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ ਅਸੀਂ ਉਚੇਚੇ ਤੌਰ 'ਤੇ, ਅੱਛਾ, ਇਹ ਗੁਰਬਚਨ ਗਿੱਲ ਜੀ ਮੇਰੇ ਬੜੇ ਖਾਸ ਨੇ ਜੀ। ਉਹ ਮੇਰਾ ਸਮਝ ਲਓ ਕਿ ਮੇਰੇ ਬਜ਼ੁਰਗ ਮਿੱਤਰ ਨੇ, ਸੱਜਣ ਨੇ, ਅਤੇ ਉਹ ਮੇਰੇ ਨਾਲ ਬਹੁਤ ਹੀ ਪਿਆਰ ਹੈ। ਪਰ ਇਹ ਹਸਤੀ ਜਿਹੜੀ ਹੈ, ਇਹ ਇਹਨਾਂ ਦਾ ਵੀ ਉਸੇ ਤਰ੍ਹਾਂ ਦਾ ਇੱਕ ਕੰਮ ਹੈ, ਇੱਕ ਵੱਡਾ ਕੰਟਰੀਬਿਊਸ਼ਨ ਹੈ ਇਲਮ ਅਦਬ ਦੇ ਖੇਤਰ ਦੇ ਵਿੱਚ। ਸੋ ਪੰਜਾਬ ਔਰ ਪੰਜਾਬੀ ਦੀ ਗੱਲ ਹੋਵੇ, ਜਾਂ ਪੰਜਾਬੀ ਸੂਝ ਸਿਆਣਪ ਦੀ ਗੱਲ ਹੋਵੇ, ਕਲਾਸਿਕ ਦੀ ਗੱਲ ਹੋਵੇ,
ਇਹ ਇੱਕ ਪਾਰਕ ਦੇ ਤੌਰ ਤੇ ਜਾਣੇ ਜਾਂਦੇ ਨੇ। ਸੋ ਮੈਂ ਸਾਰੀ ਮੁਹੱਬਤ ਨਾਲ ਇੱਕ ਜੀ ਦੀਆਂ ਤਾੜੀਆਂ ਦੇ ਵਿੱਚ ਮੈਂ ਜਸਵੰਤ ਸਿੰਘ ਗਿੱਲ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਆ ਕੇ ਆਪਣੇ ਮਿੱਤਰਾਂ ਵੱਲੋਂ, ਆਪਣੇ ਸਾਥੀਆਂ ਵੱਲੋਂ ਸ਼ੁਕਰਾਨੇ ਦੇ, ਮੁਹੱਬਤ ਦੇ 4 ਲਫ਼ਜ਼ ਸਾਡੇ ਨਾਲ ਸਾਂਝੇ ਕਰਨ। ਤੁਹਾਡੇ ਸਾਰਿਆਂ ਦੀਆਂ ਇੱਕ ਵਾਰੀ ਫਿਰ ਤਾੜੀਆਂ, ਕਿਉਂਕਿ ਬਾਬਾ ਜੀ ਆ ਗਏ ਨੇ ਔਰ ਉਮਰ ਵੀ ਮੈਨੂੰ ਲੱਗਦਾ ਜੇ ਗੁਰਭਜਨ ਗਿੱਲ ਜੀ ਹੋਰਾਂ ਤੋਂ ਵੱਡੇ ਨੇ ਤੇ ਹੁਣ ਵਾਹਵਾ ਉਮਰ ਹੋਣੀ ਹੈ। ਵਾਹ ਜੀ, ਬਿਸਮਿਲ੍ਲਾ ਬਾਬਾ ਜੀ। ਇਹ ਮੁੰਡਾ ਆਪਣਾ 16 ਸਾਲ ਉਹ ਸਾਰੇ ਇਹਦੇ ਲਈ ਆਏ ਅਸੀਂ। ਫੁੱਲਾਂ ਵਰਗੇ ਬੱਚਿਓ, ਮੈਨੂੰ ਆਪਣੇ ਸਕੂਲ ਕਾਲਜ ਉਸ ਪੰਜਾਬ ਦੇ ਦਿਨ ਯਾਦ ਆ ਗਏ ਜਦੋਂ ਅਸੀਂ ਹਰ ਮੌਕੇ ਤੇ ਇਹਨਾਂ ਬੱਚਿਆਂ ਨੂੰ ਬੁਲਾਉਂਦੇ ਆ। ਉਹਨਾਂ ਦੀਆਂ ਟੀਚਰਸ ਨੂੰ ਤਿਆਰ ਕਰਕੇ ਲੈ ਕੇ ਆਉਂਦੀਆਂ ਨੇ। ਪੇਰੈਂਟਸ ਨੂੰ ਚਾਅ ਹੁੰਦਾ ਹੈ ਕਿ ਸਾਡੇ ਬੱਚਿਆਂ ਨੇ ਫਲਾਣੇ ਸਕੂਲ ਵਿੱਚ ਜਾ ਕੇ ਪ੍ਰੋਗਰਾਮ ਦੇਣੀ ਹੈ। ਇੰਨੀਆਂ ਕੁ, ਕਿਉਂਕਿ ਇਹਨਾਂ ਦਾ ਕੰਮ ਹੈ, ਸਟੇਜ ਹੈ, ਸ਼ਾਇਰ ਨੇ, ਸਿਫਤਾਂ ਕੀਤੀਆਂ ਨੇ। ਮੈਂ ਇਹ ਤਾਂ ਨਹੀਂ ਕਹਾਂਗਾ ਮੈਂ ਡਿਜ਼ਰਵ ਨਹੀਂ ਕਰਦਾ, ਕਿਉਂਕਿ ਇਹ ਵੀ ਰਿਵਾਜ ਹੀ ਹੈ। ਮੈਂ ਸਿੱਧਾ ਆਪਣੇ ਗੱਲ 'ਤੇ ਆਉਣਾ। ਸਵਾਗਤ ਜਦੋਂ ਬਾਬਾ ਨਜ਼ਮੀ ਨੇ ਕਰ ਦਿੱਤਾ ਤੇ ਉਹ ਰਸਮੀ ਸਵਾਗਤ ਤੁਹਾਡੇ ਸਾਰਿਆਂ ਦਾ ਹੋ ਚੁੱਕਾ ਹੈ। ਮੈਂ ਜਿਹੜੇ ਮੈਨੂੰ 5-7 ਮਿੰਟ ਮੈਂ ਲਵਾਂਗਾ, ਉਹਦੇ ਵਿੱਚ ਜਿਸ ਪੰਜਾਬ ਨਾਲ, ਜਿਸ ਇਤਿਹਾਸ ਨਾਲ ਅਸੀਂ ਜੁੜੇ ਹੋਏ ਹਾਂ, ਉਹਦੇ ਬਾਰੇ 5-7 ਮਿੰਟ ਮੈਂ ਲਵਾਂਗਾ। ਬਾਅਦ ਛੱਟ ਕਰ ਲਿਆ ਯਾਰ। ਹਾਂਜੀ, ਅਸੀਂ ਪੰਜਾਬ ਦੀ ਉਸ ਧਰਤੀ ਤੇ ਬੈਠੇ ਹਾਂ, ਲਾਹੌਰ, ਜਿਹਦੇ ਬਾਰੇ ਕਹਿੰਦੇ ਨੇ ਕਿ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ। ਪਿਛਲੇ 3 ਸਾਲ ਪਹਿਲਾਂ ਮੇਰੀ ਘਰ ਵਾਲੀ ਇੱਥੇ ਜੰਮਣ ਆਈ ਸੀ, ਮੈਂ ਜੰਮ ਕੇ ਗਿਆ, ਮੇਰਾ ਮੁੰਡਾ ਜੰਮ ਕੇ ਗਿਆ, ਤੇ ਹੁਣ 3 ਸਾਲ ਬਾਅਦ ਮੈਂ ਛੋਟਾ ਮੁੰਡਾ ਵੀ ਲੈ ਕੇ ਆਇਆ ਵੀ ਇਹ ਕਿਤੇ ਅਣਜੰਮਿਆ ਨਾ ਰਹਿ ਜੇ। ਸੋ ਇਸ ਲਾਹੌਰ ਦੀ ਜਿਹੜੀ ਸ਼ਨਾਖਤ ਹੈ, ਪੰਜਾਬ ਤੇ ਲਾਹੌਰ, ਦਿੱਲੀ ਦੋਵਾਂ ਨੂੰ 2 ਧਿਰਾਂ ਮੰਨਿਆ ਗਿਆ। ਉਹ ਭਾਵੇਂ ਮੁਗਲ ਦੌਰ ਹੈ, ਭਾਵੇਂ ਮੁਗਲਾਂ ਤੋਂ ਪਹਿਲਾਂ ਦਾ ਦੌਰ ਹੈ, ਭਾਵੇਂ ਬ੍ਰਿਟਿਸ਼ ਦੌਰ ਹੈ, ਯਾਨੀ ਪੰਜਾਬ ਦੀ ਨਿਸ਼ਾਨੀ ਲਾਹੌਰ ਹੈ। ਇੱਥੇ ਕਿਸੇ ਨੂੰ ਆਉਣ ਦਾ ਵੀਜ਼ਾ ਮਿਲੇ ਨਾ ਮਿਲੇ ਉਹ ਪੋਲੀਟੀਕਲ ਗੱਲਾਂ ਨੇ। ਇਸ ਲਾਹੌਰ ਵਿੱਚ 1931 ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦੀ ਸ਼ਹਾਦਤ ਹੋਈ, ਜਿਨ੍ਹਾਂ ਨੇ ਮੁਲਕ, ਉਸ ਵੇਲੇ ਦਾ ਮੁਲਕ ਦਾ ਮਤਲਬ ਹਿੰਦੁਸਤਾਨ ਪਾਕਿਸਤਾਨ ਨਹੀਂ, ਜਿਹੜਾ ਉਸ ਵੇਲੇ ਬ੍ਰਿਟਿਸ਼ ਦੀ ਗੁਲਾਮੀ ਥੱਲੇ ਹੈ। ਅਸੀਂ ਕੱਲ੍ਹ ਪਰਸੋਂ ਉਸ ਜਗ੍ਹਾ 'ਤੇ ਗਏ, ਉਸ ਚੌਕ ਦੇ ਵਿੱਚ ਗਏ, ਸ਼ਾਦਮਾਨ ਚੌਕ, ਜਿਹਦੇ ਵਿੱਚ ਲਾਹੌਰੀਏ ਦੱਸਦੇ ਨੇ ਕਿ ਇਹ ਉਹ ਜਗ੍ਹਾ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਨੂੰ ਫਾਹੇ ਟੰਗਿਆ ਗਿਆ ਸੀ। ਤੇ ਅਸੀਂ ਉਸ ਚੌਂਕ ਵਿੱਚ ਸਿਜਦਾ ਕਰਕੇ ਆਏ। ਸਾਨੂੰ ਲੱਗਦਾ ਕਿ ਸਾਡੇ ਲੋਕਾਂ ਲਈ, ਜਿੱਥੇ ਸਾਡੇ ਮਜ਼ਹਬੀ ਥਾਂ ਨੇ, ਉੱਥੇ ਉਹਨਾਂ ਲੋਕਾਂ ਦੀਆਂ ਕੁਰਬਾਨੀਆਂ ਜਿਨ੍ਹਾਂ ਨੇ ਸੀਸ ਅੰਗਰੇਜ਼ਾਂ ਨੂੰ ਬਾਹਰ ਕੱਢਣ ਲਈ ਦਿੱਤੇ, ਉਹਨਾਂ ਦੇ ਸੁਪਨੇ ਪੂਰੇ ਹੋਏ ਨਾ ਹੋਏ, ਘੱਟ ਹੋਏ, ਉਹ ਫਿਰ ਡਿਬੇਟ ਦਾ ਮਸਲਾ ਹੈ। ਤੇ ਜਦੋਂ ਉਸ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦੇ ਤਿੰਨਾਂ ਨੂੰ ਲਾਸ਼ਾਂ ਨੂੰ 24 ਮਾਰਚ ਨੂੰ ਸਵੇਰੇ ਫਾਹੇ ਦੌਣਾ ਸੀ, ਤੇ ਲੋਕਾਂ 'ਚ ਕਹਿੰਦੇ ਨੇ ਜੋਸ਼ ਇੰਨਾ ਸੀ, ਅੰਗਰੇਜ਼ ਨੂੰ ਡਰ ਲੱਗਦਾ ਸੀ ਕਿ ਲਾਹੌਰੀਆਂ ਨੇ ਸਾਡੇ ਕੋਲੋਂ ਇਹ ਬੰਦੇ ਖੋਹ ਲੈਣੇ ਨੇ ਜੇਲ੍ਹ ਤੋੜ ਕੇ। 23 ਨੂੰ ਫਾਂਸੀ ਲੱਗਣਾ, 24 ਨੂੰ ਉਹਨਾਂ ਨੇ 23 ਤਰੀਕ ਰਾਤ ਨੂੰ ਤਿੰਨਾਂ ਨੂੰ ਫਾਹੇ ਟੰਗਤਾ। ਜਦੋਂ ਤਿੰਨਾਂ ਨੇ ਜੋਸ਼ ਵਿੱਚ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਮਾਰੇ, ਸਾਰੀ ਜੇਲ੍ਹ ਜਾਗ ਉੱਠੀ। ਬਾਹਰ ਲੋਕਾਂ ਨੂੰ ਪਤਾ ਲੱਗ ਗਿਆ ਭਾਈ ਇਹ ਕਾਣਾ ਵਾਪਰ ਗਿਆ, ਇਹਨਾਂ ਤਿੰਨਾਂ ਨੂੰ ਫਾਹੇ ਲਾਤਾ ਗਿਆ। ਲਾਹੌਰੀਏ ਵਗ ਪਏ ਸਾਈਕਲਾਂ 'ਤੇ ਦੌੜਦੇ, ਜਦੋਂ ਇਹ ਪਤਾ ਲੱਗਾ ਕਿ ਉਹ ਲਾਸ਼ਾਂ ਨੂੰ ਲੈ ਕੇ ਕਿੱਥੇ ਜਾ ਰਹੇ ਨੇ, ਕਸੂਰ ਵੱਲ ਜਾ ਰਹੇ ਨੇ। ਕਸੂਰ ਤੋਂ ਅੱਗੇ ਰਾਵੀ ਦਰਿਆ ਦੇ ਕੰਢੇ 'ਤੇ ਫਿਰੋਜ਼ਪੁਰ ਤੋਂ 8 ਮੀਲ ਉਰਲੇ ਪਾਸੇ ਉਹਨਾਂ ਦੇ ਟੁਕੜੇ ਕੀਤੇ ਬਾਡੀਜ਼ ਦੇ, ਉਹਨਾਂ ਨੂੰ ਬਰਨ ਕੀਤਾ ਗਿਆ, ਔਰ ਉਹਨਾਂ ਵਿੱਚ ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਭੈਣ ਬੀਬੀ ਅਮਰ ਕੌਰ ਵੀ ਸ਼ਾਮਲ ਸੀ, ਜਿਹੜੇ ਲਾਹੌਰੀਏ ਭੱਜੇ ਉੱਧਰ ਨੂੰ, ਸੈਂਕੜਿਆਂ ਦੀ ਗਿਣਤੀ, ਹਜ਼ਾਰਾਂ ਦੀ ਗਿਣਤੀ 'ਚ। ਉੱਥੇ ਜਾ ਕੇ ਬਾਡੀਜ਼ ਹਾਫ ਬਰਨ ਸਨ। ਉਸ ਭਗਤ ਸਿੰਘ ਦੀ ਭੈਣ ਨੇ ਉੱਥੋਂ ਇੱਕ ਹੱਡੀ ਚੁੱਕੀ
ਤੇ ਆਪਣੇ ਕੋਲ ਬਤੌਰ ਨਿਸ਼ਾਨੀ ਰੱਖ ਲਈ, ਜਿਹੜੀ ਅਜੇ ਵੀ ਉਹਨਾਂ ਦੇ ਪਿੰਡ ਵਿੱਚ ਅਜਾਇਬ ਘਰ 'ਚ ਰੱਖੀ ਹੋਈ ਹੈ। ਉਹਨੂੰ ਹੁਣ ਇਹ ਨਹੀਂ ਪਤਾ ਕਿ ਉਹ ਹੱਡੀ ਭਗਤ ਸਿੰਘ ਦੀ ਏ, ਰਾਜਗੁਰੂ ਦੀ ਏ, ਸੁਖਦੇਵ ਦੀ ਏ, ਪਰ ਉਹ ਹੱਡੀ ਉਹਨਾਂ ਸ਼ਹੀਦਾਂ ਦੀ ਹੈ। ਉਹ ਜਿਹੜੀ ਹੱਡੀ ਹੈ ਇੱਕ ਅੱਧ ਸੜੀ, ਉਹ ਇੱਕ ਸਿੰਬਲ ਹੈ, ਉਹ ਇੱਕ ਚਿੰਨ੍ਹ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਦਾ। ਹੁਣ ਜਦੋਂ ਅਸੀਂ ਇਹ ਜਿਹੜੇ ਬੱਚੇ ਅੱਗੇ ਵਲੰਟੀਅਰ ਨੇ ਇਸ ਉਮਰ 'ਤੇ ਸੀ, ਤਾਂ ਉਹ ਸਮੇਂ ਸਾਡਾ ਬੀਬੀ ਅਮਰ ਕੌਰ ਦੇ ਨਾਲ ਉਸ ਪਾਸੇ ਬਾਬਾ ਸੋਹਣ ਸਿੰਘ ਭਕਨਾ ਦੀ ਫੋਟੋ ਲੱਗੀ ਹੋਈ ਹੈ ਝੁਕੇ ਹੋਏ, ਉਹਨਾਂ ਨਾਲ ਸਾਡੀਆਂ ਮੁਲਾਕਾਤਾਂ ਅਕਸਰ ਹੁੰਦੀਆਂ ਸਨ। ਇਸੇ ਲਾਹੌਰ ਦੇ ਸ਼ਹਿਰ ਦੇ ਵਿੱਚ ਇੱਕ ਕਾਲਜ ਸੀ, ਨੈਸ਼ਨਲ ਕਾਲਜ ਲਾਹੌਰ, ਉਹਦਾ ਪ੍ਰਿੰਸੀਪਲ ਸੀ ਸ਼ਬੀਲ ਦਾਸ। ਉਸ ਨੈਸ਼ਨਲ ਕਾਲਜ ਵਿੱਚ ਹੀ ਇਹ ਨੌਜਵਾਨ ਪੜ੍ਹਦੇ ਹੁੰਦੇ ਸੀ। ਇੱਕੋ ਹੀ ਤਾਂ ਫੋਟੋ ਵੇਖੀ ਹੋਏਗੀ, ਭਗਤ ਸਿੰਘ ਦੀ ਪੱਗ ਵਾਲੀ ਲੜ ਨਿਕਲਿਆ ਹੋਇਆ, ਉਹ ਉਸਦੇ ਡਰਾਮਾ ਕਲੱਬ ਸੀ ਜਿਹੜਾ ਉਸ ਕਾਲਜ ਦਾ ਸੀ। ਉਹ ਪ੍ਰਿੰਸੀਪਲ ਸ਼ਬੀਲ ਦਾਸ ਬਾਅਦ ਵਿੱਚ ਲੁਧਿਆਣੇ ਜਲੰਧਰ ਪਹੁੰਚੇ, ਉਹਨਾਂ ਦੀ ਮਿਸਿਸ ਉੱਥੇ ਪ੍ਰਿੰਸੀਪਲ ਬਣੇ। ਤੋ ਅਕਸਰ ਕਹਿੰਦੇ ਹੁੰਦੇ ਸੀ ਕਿ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਦੇਸ਼ ਵਿੱਚ ਅਜਾਈ ਨਾ ਜਾਣ, ਖਾਲੀ ਨਾ ਜਾਣ, ਕਿਉਂਕਿ ਉਹਨਾਂ ਨੇ ਜਿਹੜੇ ਸਮਾਜ ਦੀ, ਜਿਹੜੇ ਮੁਲਕ ਦੀ, ਜਿਹੜੀ ਆਜ਼ਾਦੀ ਦੀ ਕਲਪਨਾ ਕੀਤੀ ਸੀ, ਤੇ ਉਹਦੇ ਵਾਸਤੇ ਉਸ ਸਮੇਂ ਸਾਡਾ ਇੱਕ ਦੋਸਤ ਸੀ, ਉਹਨੇ ਇੰਡੋਨੇਸ਼ੀਆ ਦੇ ਲੋਕਾਂ ਦੀ ਆਜ਼ਾਦੀ ਵਿੱਚ ਜਿੱਥੇ ਉੱਥੋਂ ਦੇ ਸ਼ਹੀਦ ਕਬਰਾਂ 'ਚ ਦਬਾਏ ਗਏ ਸੀ, ਉਹਨਾਂ ਸਾਰੇ ਸ਼ਹੀਦਾਂ ਦੀ ਯਾਦ ਵਿੱਚ ਇੱਕ ਅੰਗਰੇਜ਼ੀ ਦੇ ਵਿੱਚ ਪਲੇਟ ਲੱਗੀ ਹੋਈ ਸੀ। ਉਹ ਪਲੇਟ ਦਾ ਪੰਜਾਬੀ ਉਲਥਾ, ਪੰਜਾਬੀ ਰੂਪ ਸਾਡੇ ਇੱਕ ਦੋਸਤ ਸ਼ਾਇਰ ਨੇ ਕੀਤਾ। ਉਹ ਤੁਹਾਨੂੰ 5 ਸਾਲ ਲੈਣਾ ਸੁਣਾਉਣ ਤੋਂ ਬਾਅਦ ਮੈਂ ਸ਼ਾਬਾਸ਼ ਵੀ ਦਿਆਂਗਾ ਇੱਦਾਂ ਸਾਰਿਆਂ ਨੂੰ। ਔਰ ਇਹ ਹੈਰਾਨ ਵੀ ਮੈਂ ਹੋ ਰਿਹਾ ਕਿ ਦੁਨੀਆ ਦੀ ਵਾਹਦ ਕੌਮ ਅਸੀਂ ਹਾਂ, ਪੰਜਾਬੀ ਹਾਂ, ਜਿਹਨਾਂ ਨੂੰ ਦੱਸਣਾ ਪੈ ਰਿਹਾ ਕਿ ਤੁਸੀਂ ਪੰਜਾਬੀ ਹੋ ਔਰ ਪੰਜਾਬੀ ਤੁਹਾਡੀ ਬੋਲੀ ਹੈ। ਦੁਨੀਆ 'ਚ ਗੂਗਲ ਸਰਚ ਕਰ ਲਿਆ ਜੇ, ਛੋਟੇ ਤੋਂ ਛੋਟਾ ਵੀ ਕਬੀਲਾ ਹੋਏਗਾ, 10,000 15, ਉਹਨਾਂ ਦੀ ਵੀ ਪਤਾ ਹੋਏਗਾ ਸਾਡੀ ਬੋਲੀ, ਔਰ ਬੋਲੀ ਬੋਲਦੇ ਹੋਣਗੇ। ਅਸੀਂ ਦੁਨੀਆ ਦੀ 7ਵੀਂ ਆਬਾਦੀ, ਪਾਕਿਸਤਾਨ ਵਿੱਚ 60% ਲੋਕ ਪੰਜਾਬੀ। ਇੱਥੇ ਸਾਨੂੰ ਬਾਹਰੋਂ ਆਇਆ ਕਿ ਤੁਸੀਂ ਕਹੋ ਤੁਹਾਡੀ ਬੋਲੀ ਪੰਜਾਬੀ ਹੈ, ਤੇ ਮੈਂ ਕਿਉਂ ਆਖਾਂ? ਜਿਹੀ ਗੱਲ ਦਾ ਤੁਹਾਨੂੰ ਨਹੀਂ ਪਤਾ ਤੇ ਮੈਨੂੰ ਕੀ ਕੁੱਤੇ ਵੱਢਿਆ ਮੈਂ ਆ ਕੇ ਤੁਹਾਨੂੰ ਦੱਸਾਂ? ਤੁਹਾਨੂੰ ਪਤਾ ਹੈ। ਸੋ ਇਸ ਲਈ ਜਿਹੜੀ ਇਹ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਹੀ ਦੱਸਿਆ ਜਾ ਰਿਹਾ ਕਿ ਤੁਸੀਂ ਪੰਜਾਬੀ ਹੋ ਤੇ ਪੰਜਾਬੀ ਤੁਹਾਡੀ ਬੋਲੀ ਹੈ, ਜਦ ਕਿ ਤੁਹਾਨੂੰ ਸਾਰਾ ਕੁਝ ਪਤਾ ਹੈ। ਇਹਦਾ ਮਤਲਬ ਕਿਤੇ ਨਾ ਕਿਤੇ ਸਾਡੇ ਅੰਦਰ ਵੀ ਬੇਈਮਾਨੀ ਹੈ, ਜਾਂ ਸਮਝ ਲਓ ਕੋਈ ਹੋਰ ਚੱਕਰ ਨੇ ਜਿਹਨੂੰ ਇਹ ਲੋਕ ਕਹਿ ਸਕਦੇ ਨੇ। ਕਈ ਲੋਕੀ ਅਸੀਂ ਬਾਹਰੋਂ ਆਏ ਪਰਾਉਣੇ ਕਹਿ ਵੀ ਨਹੀਂ ਸਕਦੇ। ਹੋਰ ਚੱਕਰ ਮੈਂ ਤਾਂ ਹੀ ਕਹਿਣਾ ਉਹ ਚੱਕਰ ਮੈਂ ਕਹਿਣੇ ਨਹੀਂ ਨਾ। ਓਕੇ, ਸੋ ਉਹ ਸ਼ਹੀਦ, ਉਹ ਹੱਡੀ ਇੰਡੋਨੇਸ਼ੀਆ ਵਾਲਿਆਂ ਦੀ ਜਾਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ, ਉਹ ਹੱਡੀਆਂ ਕਹਿ ਰਹੀਆਂ ਨੇ ਮੰਨਿਆ ਕੁਝ ਵੀ ਨਹੀਂ ਬਾਕੀ ਰਿਹਾ ਸਾਡੀਆਂ ਨਿਰਜਿੰਦ ਹੱਡੀਆਂ ਤੋਂ ਸਿਵਾ। ਫਿਰ ਵੀ ਸਾਡੀ ਤੇ ਤੁਹਾਡੀ ਸਾਂਝ ਹੈ, ਹੱਡੀਆਂ ਕਹਿ ਰਹੀਆਂ ਨੇ, ਫਿਰ ਵੀ ਸਾਡੀ ਤੇ ਤੁਹਾਡੀ ਸਾਂਝ ਹੈ। ਮੌਤ ਪਿੱਛੋਂ ਵੀ ਤੁਹਾਡੇ ਹਾਂ ਸੀ, ਮੌਤ ਪਿੱਛੋਂ ਵੀ ਤੁਹਾਡੇ ਹਾਂ ਸੀ। ਤੁਸੀਂ ਸਾਡੀ ਮੌਤ ਦਾ ਮੁੱਲ ਪਾਵਣਾ ਹੈ ਤੇ ਤੁਸਾਂ ਕਰਨਾ ਹੁਣ ਇਹ ਫੈਸਲਾ, ਕਿਸ ਲਈ ਅਸੀਂ ਜਾਨਾਂ ਸਨ ਵਾਰੀਆਂ, ਕਿਉਂ ਅਸੀਂ ਜੀਵਨ ਨੂੰ ਆਖੀ ਅਲਵਿਦਾ। ਸਮੇਂ ਦੇ ਹੋਠਾਂ ਦੀ ਫਰਕਣ ਹੋ ਤੁਸੀਂ, ਸਮੇਂ ਦੇ ਹੋਠਾਂ ਦੀ ਫਰਕਣ ਹੋ ਤੁਸੀਂ, ਤੁਸੀਂ ਹੋ ਜਿੱਤ ਲਈ। ਸੌਰੀ, ਅਸਾਂ ਤਾਂ ਨਿਰਸ਼ਬਦ ਬੇਆਵਾਜ਼ ਆ। ਹੱਡੀਆਂ ਕਹਿ ਰਹੀਆਂ ਅਸੀਂ ਤਾਂ ਨਿਰਸ਼ਬਦ ਬੇਆਵਾਜ਼ ਆ, ਸਾਡੀ ਕੋਈ ਆਵਾਜ਼ ਨਹੀਂ। ਫਿਰ ਵੀ ਕਾਲੀ ਤੇ ਬੋਲੀ ਰਾਤ ਨੂੰ ਵਕਤ ਹੁੰਦਾ ਜਦੋਂ ਗੁੰਮਸੁੰਮ ਜਿਹਾ, ਫਿਰ ਵੀ ਕਾਲੀ ਤੇ ਬੋਲੀ ਰਾਤ ਨੂੰ ਵਕਤ ਹੁੰਦਾ ਜਦੋਂ ਗੁੰਮਸੁੰਮ ਜਿਹਾ। ਕੜੀ ਦੀ ਟਿਕ ਟਿਕ ਜਦੋਂ ਹੈ ਗੂੰਜਦੀ, ਅਸੀਂ ਇਹ ਪੈਗਾਮ ਦਿੰਦੇ ਹਾਂ ਸਦਾ, ਯਾਦ ਸਾਡੀ ਨੂੰ ਤੁਸਾਂ ਸਾਂਭਣਾ ਤੇ ਸਾਡੀ ਰੂਹ ਨੂੰ ਜਿਉਂਦੇ ਰੱਖਣਾ। ਇਹ ਇੰਡੋਨੇਸ਼ੀਆ ਦੇ ਸ਼ਹੀਦਾਂ ਦੀ ਯਾਦਗਾਰ ਹੈ। ਉਸੇ ਯਾਦਗਾਰ ਦੇ ਅੰਗਰੇਜ਼ੀ ਨੂੰ ਪੰਜਾਬੀ 'ਚ ਉਲਥਾ ਕੀਤਾ ਖੁੱਲ੍ਹਾ, ਤੇ ਉਸ ਹੱਡੀ ਨਾਲ ਜੋੜਿਆ ਜਿਹੜੇ ਲੋਕਾਂ ਨੇ ਸਾਦਮਾਨ ਚੌਂਕ ਦੇ ਵਿੱਚ, ਲਾਹੌਰ ਦੇ ਵਿੱਚ ਉਹਨਾਂ ਨੂੰ ਫਾਇ ਟੰਗਿਆ ਗਿਆ। ਸੋ ਬਹੁਤ ਬਹੁਤ ਸ਼ਾਬਾਸ਼ ਬਾਬਾ ਜੀ। ਇਹ ਬਾਬੇ ਕਹੇ ਜਾਂਦੇ ਸਨ ਉਸ ਉਮਰ 'ਤੇ, ਬਾਬਾ ਸੋਹਣ, ਜਦੋਂ ਇਹ 20-22 ਸਾਲ ਦੇ ਸਨ। ਸਾਡੇ ਉਸ ਪੰਜਾਬ 'ਚ ਬਾਬਾ ਦੋ ਲੋਕਾਂ ਨੂੰ ਕਹਿੰਦੇ ਨੇ, ਜਿਹੜੇ ਛੋਟੀ ਉਮਰ 'ਚ ਬੜੇ ਸਿਆਣੇ ਹੋ ਜਾਣ ਨਾ,
ਉਹਨੂੰ ਕਹਿੰਦੇ ਬਾਬਾ ਹੈ। ਤੁਸੀਂ ਸਾਡੇ ਉਹ ਬਾਬੇ ਹੋ, ਉਮਰ ਵਾਲੇ ਨਹੀਂ। ਥੈਂਕ ਯੂ, ਧੰਨਵਾਦ। ਹਾਂਜੀ, ਬਾਕੀ ਛੋਟੀ ਉਮਰ ਤੋਂ ਵੀ ਪਹਿਲਾਂ। ਨਹੀਂ ਬਾਬਾ ਜੀ ਕੋਲੋਂ ਪੁੱਛੀਏ ਨਾ, ਉਹ ਦੱਸ ਦਿੰਦੇ ਕਿ ਉਹ ਇੰਡਸਟਰੀ 'ਚ ਹੀ ਕੰਮ ਕਰਦੇ ਸੀ, ਜੇ ਯੰਗ ਸਨ, ਬਿਲਕੁਲ ਯੰਗ ਸਨ, ਜਵਾਨੀ 'ਚ ਹੀ, ਤੇ ਉਦੋਂ ਦਾ ਨਾਂ ਪੈ ਗਿਆ ਬਾਬਾ। ਤੇ ਇਸ ਲਈ ਅਸੀਂ ਰੱਬੀ ਕੰਮ ਨੇ, ਔਰ ਤੁਸੀਂ ਮਨਵਾਇਆ ਫਿਰ। ਲਓ ਜੀ, ਹੁਣ ਅਸੀਂ ਕਿਸੇ ਰੌਣਕ ਵੱਲ ਚਾਹੀਏ, ਸੁਰੰਗਲੀ ਜੀ ਰੌਣਕ ਲਾਈਏ। ਤੇ ਆ ਜਿਹੜੇ ਟਿਕਟੋਕੀਏ ਨੇ ਨਾ, ਇਹ ਮੀਡੀਆ, ਬਲਕਿ ਮੀਡੀਆਕਰ ਜਿਹੜੇ, ਉਹ ਤੁਹਾਡੀ ਬੜੀ ਮਿਹਰਬਾਨੀ ਹੈ। ਇੱਕ ਤੇ ਕੜਮਾਸ ਨਹੀਂ ਪਾਣਾ, ਔਰ ਟਿਕਟੋਕ ਇਸ ਹਾਲ 'ਚ ਮਤਲਬ ਸਾਈਡ 'ਤੇ ਹੋ ਕੇ ਆਪਣੀ ਨਿਸ਼ਚਿਤ 'ਤੇ ਬੈ, ਕਿਸੇ ਤਰ੍ਹਾਂ ਦਾ ਵੀ ਇੰਟਰਪਸ਼ਨ ਨਾ ਹੋਵੇ, ਤੇ ਪਰਫਾਰਮੈਂਸ ਦੇ ਅੱਗੇ ਆ ਕੇ ਇੱਧਰ ਉੱਧਰ ਸਟੇਜ 'ਤੇ ਚੜ੍ਹਨ ਦੀ ਵੀ ਕੋਸ਼ਿਸ਼ ਨਹੀਂ ਕਰਨੀ। ਪਰ ਇੰਨੀ ਤੁਹਾਡੀ ਮਿਹਰਬਾਨੀ ਹੈ। ਅਸੀਂ ਚਾਹੁੰਦੇ ਹਾਂ ਕਿ ਕਿਸੇ ਸੁਰ ਨਾਲ ਸਾਡੇ ਪ੍ਰਾਹੁਣੇ ਕੋਈ ਚੰਗਾ ਇੰਪ੍ਰੈਸ਼ਨ ਲੈ ਕੇ ਜਾਣ। ਕੱਲ੍ਹ ਉਹਨਾਂ ਦਾ ਬੜਾ ਦਿਲ ਦੁਖਿਆ ਸੀ ਕਿ ਸਾਡੇ ਇੱਥੇ ਜਿਹੜੇ ਅੱਲਾ ਵੱਲੋਂ, ਆਪਣੇ ਵੱਲੋਂ ਹੀ ਮੀਡੀਆ ਪਰਸਨ ਬਣ ਕੇ ਫਿਰਦੇ ਨੇ, ਉਹਨਾਂ ਦੀ ਬੜੀ ਮਿਹਰਬਾਨੀ ਹੈ ਕਿ ਜ਼ਰਾ ਅਜਿਹਾ ਇੰਪ੍ਰੈਸ਼ਨ ਨਾ ਜਾਣ ਦੇਣਾ। ਤੇ ਬੁਲਾ ਜਾਓ, ਥੋੜ੍ਹਾ ਜਿਹਾ ਘੱਟ ਜਾਓ, ਬਾਹਰ ਕਰੋ ਜਿੰਨੀ ਮਰਜ਼ੀ ਰੌਣਕ, ਕਿਤੇ ਜੀ ਚਾਹੀਦਾ ਤੇ ਅੰਦਰੋਂ ਲੈ ਜਾਓ। ਲੇਕਿਨ ਇਹ ਕਿ ਇੱਥੇ ਨਾ, ਇੱਥੇ ਇੱਕ ਜਿਹੜਾ ਨਾ ਇੱਕ ਸਲੀਕਾ ਬਹਰਹਾਲ ਬਣਿਆ ਰਹਿਣਾ ਚਾਹੀਦਾ। ਤੇ ਅਸੀਂ ਵੇਖ ਵੀ ਰਹੇ ਹਾਂ, ਅਗਰ ਕੋਈ ਜੀ ਆਵਾਜ਼ ਨਾ ਆਇਆ ਤੇ ਫਿਰ ਉਹ ਨਾ ਆਵੇ। ਆਓ ਜੀ, ਰੌਣਕ ਵੇਖਦੇ ਹਾਂ। ਸਾਡੇ ਇਸ ਪੰਜਾਬ 'ਚ ਇੱਕ ਚਲੋ ਕਿ ਮੈਲੋਡੀਅਸ ਸਿੰਗਰ ਜਿਹੜੇ ਨੇ, ਜਿਨ੍ਹਾਂ ਜਿਹੜੇ ਸੁਰ ਦੇ ਚੰਗੇ ਸਿਆਣੇ ਨੇ, ਜਾਣਕਾਰ, ਬਹੁਤ ਵਿਰਲੇ ਲੋਕ ਸੁਰੀਲੇ ਹੁੰਦੇ ਨੇ। ਗਾਇਕ ਤੇ ਸਭ ਦੇ ਹੀ ਸ਼ੌਕ ਹੁੰਦੇ ਨੇ, ਔਰ ਗਾਣ ਮਸ਼ਹੂਰ ਵੀ ਹੋ ਜਾਂਦੇ ਨੇ, ਪਰ ਸੁਰੀਲੇ ਵਿਰਲੇ ਹੁੰਦੇ ਨੇ। ਸੋ ਸਾਡੇ ਦੇਸ਼ ਦੇ ਵਿੱਚ PTV ਤੋਂ ਲੈ ਕੇ, ਫਿਲਮ ਤੋਂ ਲੈ ਕੇ, ਤੇ ਆਪਣੀ ਵੀਡੀਓਜ਼ ਰਾਹੀਂ ਪੂਰੀ ਦੁਨੀਆ 'ਚ ਇੱਕ ਨਾਂ ਵੱਜਦਾ ਹੈ ਸੁਰੀਲੇ ਗਾਇਕਾਂ ਦਾ, ਸੁਰੰਗਲੇ ਗਾਇਕਾਂ ਦਾ, ਲੈਲਪੁਰੀਏ ਗਾਇਕਾਂ ਦਾ। ਉਹਨਾਂ 'ਚੋਂ ਇੱਕ ਨਾਂ, ਵੱਡਾ ਉਚੇਚਾ ਨਾਂ, ਜਿਹੜੇ ਸਾਡੀ ਇਸ ਇੰਟਰਨੈਸ਼ਨਲ ਕਾਨਫਰੰਸ ਦੇ, ਇੱਥੇ ਆ ਜਾਓ। ਉਹ ਯਾਰ ਹਲਕਾ ਕਰ ਲਿਆ ਕਰੋ ਗੱਲ। ਉਚੇਚੇ ਸਾਡੇ ਗਾਇਕ ਇਸ ਕਾਨਫਰੰਸ 'ਤੇ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਪਿਆਰੇ ਜਨਾਬ ਅਲੀ ਅਬਾਸ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਆ ਕੇ ਸਾਨੂੰ ਮਿੱਠੜੇ ਗੀਤ ਸੁਣਾਉਣ। ਤੇ ਸੁਰ ਕਰੋ ਵੀ ਆਪਣੇ ਹੁਣ ਕਰੋ। ਅੱਛਾ, ਮੈਨੂੰ ਖਿੱਚ ਚੜ੍ਹ ਜਾਂਦੀ ਹੈ, ਕੋਈ ਇੱਧਰ ਉੱਧਰ ਹੋਵੇ ਨਾ, ਕਿ ਗੱਲ ਹੋ ਰਹੀ ਹੈ ਤੇ ਉਹ ਫਿਰ ਦੂਸਰਾ ਬੰਦਾ ਵਿੱਚ ਇੰਝ ਜਿਵੇਂ ਉਹ ਬੀਂਡੇ ਵਾਲਾ ਰਾਗ ਸ਼ੁਰੂ ਹੋ ਜਾਂਦਾ। ਉਹ ਨਹੀਂ ਅੱਛਾ, ਕਿੰਨੀ ਦੇਰ ਦਾ ਹੈ ਭਈਆ ਤੁਹਾਡਾ? ਮੈਂ 2 ਮਿੰਟ ਤੁਹਾਡੇ ਕਢਾਉਣਾ ਜੀ, ਗੱਲੀ ਬਾਤੀ। ਉਹੀ 8 ਵਜਾਉਣ ਵਾਲੀ ਗੱਲ ਹੋ ਗਈ। ਗੱਲ ਇੰਨੀ ਹੈ, ਮੈਂ ਇੱਧਰ ਨੂੰ ਧਿਆਨ ਦੇਣਾ, ਮੇਰੇ ਵੱਲ ਦੇ ਲਓ ਜਾਂ ਆਪਣੇ ਵੱਲ ਦਿਓ। ਲੋ ਜੀ, ਸਾਡੇ ਪ੍ਰਾਹੁਣੇ ਨੇ, ਉਚੇਚੇ ਨੇ, ਜਨਾਬ ਚੌਧਰੀ ਅਹਿਸਾਨੁਲ ਹਕ ਨੋਲਾਟੀਆ ਜੀ, ਜਿਹੜੇ ਕਿ MPA ਨੇ ਕੋਟ ਅੱਧੂ ਚੌਕ ਸਰਵਰ ਸ਼ਹੀਦ ਤੋਂ, ਔਰ ਉਹ ਉੱਥੇ ਪੰਜਾਬੀ ਦਾ ਦੀਵਾ ਬਾਲੀ ਬੈਠੇ ਨੇ, ਪੰਜਾਬੀ ਸੇਵਾ ਕਰ ਰਹੇ ਨੇ, ਔਰ ਪੰਜਾਬੀ ਦੀ ਗੱਲ ਕਰ ਰਹੇ ਨੇ। ਉਹ ਇਹ ਵਿਰਲਿਆਂ ਨੂੰ ਹੁੰਦਾ ਹੈ, ਜਿਵੇਂ ਹੁਣੇ ਜਸਵੰਤ ਸਿੰਘ ਜੀ ਹੋਰਾਂ ਨੇ ਗੱਲ ਕੀਤੀ ਕਿ ਬਈ ਇੱਕ ਹੋਰ ਵੀ ਕਾਰਨ ਹੋ ਸਕਦੇ ਨੇ ਕਿ ਪੰਜਾਬੀਆਂ ਨੂੰ ਦੱਸਣਾ ਪੈਂਦਾ ਹੈ, ਠੀਕ ਹੈ ਨਾ। ਇਹਨਾਂ ਨੂੰ ਆਪਣਾ ਪੰਜਾਬੀ ਹੋਣਾ, ਸਾਡੇ ਵੱਲ ਪੰਜਾਬੀ ਹੋਣਾ ਕਿਵੇਂ ਭੁੱਲਿਆ? ਵੈਸੇ ਤਾਂ ਬੜੀ ਪੁਰਾਣੀ ਰੀਤ ਹੈ ਪੰਜਾਬੀ ਭੁੱਲਣ ਦੀ। ਸਾਡੇ ਇੱਥੇ ਰਜਿੰਦਰ ਸਿੰਘ ਬੇਦੀ, ਬਲਵੰਤ ਸਿੰਘ ਵੀ, ਤੇ ਮੰਟੋ ਵੀ, ਤੇ ਇਕਬਾਲ ਵੀ, ਤੇ ਉਹ ਸਾਰੇ ਹੀ ਇਹ ਪੰਜਾਬੀ ਹੋ ਕੇ ਆਪਣੇ ਪੰਜਾਬੀ ਹੋਣ ਦੀ ਭੁੱਲਣ ਦੀ ਸ਼ੁਰੂਆਤ ਵਾਲੇ ਲੋਕ ਨੇ। ਇਹ ਅੰਗਰੇਜ਼ ਦੇ ਏਜੰਡੇ ਦੇ ਉੱਤੇ ਜਿਹੜੇ ਨੈਰੇਟਿਵ ਇੱਥੇ ਮੜ੍ਹੇ ਗਏ ਸਾਡੇ 'ਤੇ, ਉਹਦੇ ਨਤੀਜੇ ਦੇ ਵਿੱਚ ਆਪਣੀ ਪੰਜਾਬੀ ਹੋਣ ਦੀ ਪਛਾਣ। ਔਰ ਉਸ ਤੋਂ ਬਾਅਦ ਬੰਗਾਲੀਆਂ ਨੂੰ ਤਾਂ 1953 'ਚ ਸਮਝ ਆ ਗਈ ਸੀ, ਸਾਨੂੰ ਸਾਈਆਂ ਹੋਣ ਤੱਕ ਨਹੀਂ ਆਣ ਦਿੱਤੀ। ਸਾਨੂੰ ਪਹਿਲੇ ਪੰਜਾਬੀ ਹੋਣ ਦੀ ਗੱਲ ਕਰਨੀ ਨਹੀਂ ਦਿੱਤੀ। ਇੱਥੇ ਜਿਹਨੇ ਪੰਜਾਬੀ ਦੀ ਗੱਲ ਕੀਤੀ ਹੈ ਉਹਨੂੰ ਗੱਦਾਰ ਆਖਿਆ ਗਿਆ।
ਉਹਦੇ ਉੱਤੇ 100 ਤੁਹਮਤਾਂ ਪਤਾ ਨਹੀਂ ਕਿਹੜੀ ਉਹਦੇ ਉੱਤੇ ਗੱਲ ਸੁੱਟੀ ਗਈ। ਇਹ ਇੱਥੇ ਬੜੇ ਲੋਕਾਂ ਨੇ ਜਿਹੜੇ ਸ਼ੁਰੂ 'ਚ ਜਿਨ੍ਹਾਂ ਨੇ ਪੰਜਾਬ ਦੀ ਔਰ ਪੰਜਾਬੀ ਦੀ ਗੱਲ ਕੀਤੀ ਹੈ, ਉਹਨਾਂ ਨੇ ਭੁਗਤੇ ਹੋਏ ਨੇ ਉਹ ਸਾਰੇ ਹਾਲਾਤ ਕਿ ਇਹ ਲੋਕ ਤੇ ਮੁਲਕ ਦੇ ਦੁਸ਼ਮਣ ਨੇ ਜਿਹੜੇ ਪੰਜਾਬੀ ਦੀ ਗੱਲ ਕਰਦੇ ਨੇ, ਕਿਉਂਕਿ ਇੱਥੇ ਤੇ ਹੋਰ ਤਰ੍ਹਾਂ ਦੀਆਂ ਜ਼ੇਨ ਸਾਜ਼ੀਆਂ ਹੋ ਰਹੀਆਂ ਸਨ ਤੇ ਉਹ ਅਜੇ ਤੱਕ ਜਾਰੀ ਨੇ। ਲੇਕਿਨ ਹੁਣ ਸ਼ਾਇਦ ਸਰਕਾਰਾਂ ਦੀ ਵੀ ਲੋੜ ਹੈ ਤੇ ਪੂਰੇ ਉਹਨਾਂ ਵਿਹਾਰਾਂ ਦੀ ਵੀ ਲੋੜ ਹੈ। ਉਤੋਂ ਪ੍ਰਚਾਰ ਹੋ ਗਏ ਨੇ ਤੇ ਲੋਕ ਆਪਣੀ ਬੋਲੀ ਵੱਲ ਆ ਗਏ ਨੇ। ਉਹ ਤੁਰਿਆਂ ਹੌਲੀ ਕਰਕੇ ਹੋਇਆ, ਬਹੁਤ ਲੰਬਾ ਸਫ਼ਰ ਸੀ ਇਹ। ਉਹ 1900 ਮਤਲਬ ਲੇਟ 50s 'ਚ ਸ਼ੁਰੂ ਹੋਇਆ, 60s ਦੇ ਵਿੱਚ ਵੀ ਹੋਇਆ, ਫਿਰ ਬੰਗਾਲ ਜ਼ਿਲ੍ਹੇ ਵੱਖਰਾ ਹੋਇਆ, ਉਸ ਵੇਲੇ ਵੀ ਪੰਜਾਬੀ ਦੀ ਗੱਲ ਹੋਣ ਲੱਗ ਪਈ 70 'ਚ। ਨਹੀਂ ਤੇ ਇੱਥੇ ਤੇ ਜਿਹੜੇ ਸਿਰਾਂ ਤੇ ਮੁਸੱਲਤ ਹੋਏ ਸਨ, ਉਹ ਖਾਸ ਤੌਰ ਤੇ ਫਿਕਰੀ ਮਹਾਜ਼ ਤੇ, ਉਹ ਅਸੀਂ ਬੜਾ ਕੁਝ ਭੁਗਤਿਆ। ਉਹ ਅੱਜ ਵੀ ਪਹਿਲੇ ਪੰਜਾਬੀ ਦੀ ਗੱਲ, ਪੰਜਾਬੀ ਹੋਣ ਦੀ ਗੱਲ, ਸਾਡੀਆਂ ਇੱਥੇ ਸਾਰੇ ਯੂਨਿਟ ਜਿੰਨੇ ਸੂਬੇ ਨੇ, ਸਾਡੀਆਂ ਸ਼ਨਾਖਤਾਂ ਹੀ ਤੇ ਮਿਟਾਈਆਂ ਗਈਆਂ। ਸਾਨੂੰ ਸਿੰਧੀਆਂ ਨੂੰ, ਬਲੋਚੀਆਂ ਨੂੰ, ਪਠਾਣਾਂ ਨੂੰ, ਪਖਤੂਨਾਂ ਨੂੰ, ਬਲਤੀਆਂ ਨੂੰ, ਕਸ਼ਮੀਰੀਆਂ ਨੂੰ ਇੱਕ ਦੂਜੇ ਦੇ ਨੇੜੇ ਆਉਣ ਦੀ ਬਜਾਏ ਕੋਈ ਹੋਰ ਹੀ ਛੱਤਰ ਬਣਾ ਕੇ ਦੇ ਛੜੇ। ਅਸੀਂ ਇੱਕ ਦੂਜੇ ਦੀ ਬੋਲੀ ਨਹੀਂ ਪੜ੍ਹੀ। ਸਾਨੂੰ ਸਿੰਧੀ ਬੋਲੀ ਦੇ ਅੱਧੇ ਲਫ਼ਜ਼ ਆਉਂਦੇ ਨੇ, ਸਾਨੂੰ ਪੜ੍ਹਾਉਂਦੇ ਨਹੀਂ। ਸਾਨੂੰ ਪੰਜਾਬੀ ਨਹੀਂ ਪੜ੍ਹਾਉਂਦੇ ਨੇ, ਸਾਨੂੰ ਦੂਸਰੀਆਂ ਬੋਲੀਆਂ ਅਰਬੀਆਂ ਫਾਰਸੀਆਂ ਪੜ੍ਹਾਤੀਆਂ ਸਾਨੂੰ। ਉਹਦੇ ਟੀਚਰ ਵੀ ਲਾ ਦਿੱਤੇ। ਪੰਜਾਬੀ ਦਾ ਅਜੇ ਤੱਕ ਇਹਨਾਂ ਨੇ ਕਾਇਦਾ ਵੀ ਨਹੀਂ ਲਾਇਆ। ਤੇ ਇਹ ਕਿੱਡੀ ਹੁਣ ਖੇਡ ਹੈ। ਇਹ ਪੰਜਾਬੀ ਆਪਣੇ ਪੰਜਾਬੀ ਹੋਣ ਨੂੰ ਕਿਉਂ ਨਾ ਭੁੱਲਣ। 7ਵੀਂ 8ਵੀਂ ਪੀੜ੍ਹੀ ਹੈ ਭੁਲਾਉਣ ਤੇ। ਪੂਰਾ ਸਿਸਟਮ ਹੈ, ਉਹਦਾ ਪੂਰਾ ਇਨਫਰਾਸਟ੍ਰਕਚਰ ਹੈ ਜਿਹੜਾ ਕਰ ਰਿਹਾ। ਸੋ ਗੱਲਾਂ ਲੰਮੀਆਂ ਨੇ, ਉਹ ਇਸ ਲਈ ਹੋ ਗਈਆਂ ਨੇ ਕਿ ਮਿਹਰਬਾਨੀ ਹੈ ਤੇ ਸਾਊਂਡ ਵਾਲਿਆਂ ਦੀ, ਇਹਨਾਂ ਨੇ ਕਰਵਾਤੀਆਂ। ਇਹ ਗੱਲਾਂ ਹੈ ਨੇ। ਔਰ ਹਾਂ, ਔਰ ਬੜੀ ਬਦਕਿਸਮਤੀ ਵਾਲੀ ਔਰ ਬੜੀ ਹੈਰਾਨੀ ਵਾਲੀ ਗੱਲ ਹੈ, ਕਿਸੇ ਫਰੈਂਚ ਨੂੰ ਆਖਣਾ ਕਿ ਤੂੰ ਫਰੈਂਚ ਹੈ, ਤੈਨੂੰ ਫਰੈਂਚ ਬੋਲਣੀ ਚਾਹੀਦੀ ਹੈ। ਕਿਸੇ ਪਖਤੂਨ ਨੂੰ ਆਖਣਾ ਕਿ ਤੂੰ ਪਖਤੂਨ ਹੈ ਤੇ ਤੈਨੂੰ ਪਸ਼ਤੋ ਬੋਲਣੀ ਚਾਹੀਦੀ ਹੈ। ਇਹਦਾ ਮਤਲਬ ਉਹ ਕਿਹੜੇ ਹਾਲ 'ਚ ਰਿਹਾ ਹੈ। ਉਹਨੂੰ ਕਿਸੇ ਦੱਸਿਆ ਹੀ ਨਹੀਂ, ਕਿ ਉਹਦੀ ਮਾਂ ਵੀ ਨਹੀਂ ਦੱਸਿਆ, ਉਹਦੇ ਬਾਪ ਨੇ ਵੀ ਨਹੀਂ ਦੱਸਿਆ, ਉਹਦੇ ਪੂਰੇ ਮਾਹੌਲ 'ਚ ਵੀ ਉਹਨੂੰ ਪਤਾ ਨਹੀਂ ਲੱਗਾ ਆਪਣੇ ਪੰਜਾਬੀ ਹੋਣ ਦਾ। ਇਹ ਸਾਡੇ ਨਾਲ ਹੋਇਆ। ਸਾਨੂੰ ਸਾਡਾ ਧਰਮ ਸਾਡੀ ਬੋਲੀ 'ਚ ਨਹੀਂ ਪੜ੍ਹਾਇਆ। ਸਾਨੂੰ ਸਿੱਧੀ ਸਮਝ ਆ ਜਾਂਦੀ। ਸਾਨੂੰ ਸਾਡੇ ਬਾਬੇ ਨਹੀਂ ਪੜ੍ਹਨ ਦਿੱਤੇ, ਜਿਹੜੇ ਅਮਨ ਦੀ ਸਾਂਝ ਦੀ ਗੱਲ ਕਰਦੇ ਨੇ, ਸੁਲ੍ਹਾ ਕੁਲ ਦੀ ਗੱਲ ਕਰਦੇ ਨੇ, ਮੁਹੱਬਤ ਦੀ ਗੱਲ ਕਰਦੇ ਨੇ, ਬੰਦਿਆਈ ਦੀ ਗੱਲ ਕਰਦੇ ਨੇ। ਉਹਨਾਂ ਤੋਂ ਦੂਰ ਰੱਖਿਆ। ਇਹ ਬਾਬੇ ਪੜ੍ਹਾ ਦਿੰਦੇ ਸਾਨੂੰ ਤੇ ਸਾਡੇ ਅੰਦਰ ਜਿਹੜੀ ਥੋੜ੍ਹੀ ਬਹੁਤੀ ਦਹਿਸ਼ਤ ਆਈ ਹੋਈ, ਇਹ ਵੀ ਨਹੀਂ ਸੀ ਆਣੀ। ਅਸੀਂ ਤੇ ਹੁਣ ਵੀ ਕੋਈ ਇੰਨੀ ਵੰਡ ਵਿਤਕਰਾ ਇਹਨਾਂ ਪੰਜਾਬੀਆਂ ਦੇ ਵਿੱਚ ਨਹੀਂ ਹੈ ਜਿੰਨਾ ਦੂਸਰੀਆਂ ਕੌਮਾਂ 'ਚ ਹੈ। ਸਾਡੇ ਵੱਲ 25 ਬਲਕਿ 40-50 ਫਕੀਰ ਦਰਵੇਸ਼ ਹੋਏ ਨੇ ਵੱਡੇ, ਜਿਨ੍ਹਾਂ ਦੀ ਵੱਡੀ ਲੱਖਾਂ ਦੀ ਮਾਨਤਾ ਹੈ, ਜਿਨ੍ਹਾਂ ਦੇ ਮੇਲਿਆਂ ਤੇ 5-5, 10-10 ਲੱਖ ਬੰਦਾ ਆਉਂਦਾ ਹੈ। ਉਹ ਕਿਉਂ ਮਸ਼ਹੂਰ ਹੋਏ? ਇਸ ਲਈ ਕਿ ਹੁਣ ਅਗਰ ਫਰੀਦਾ ਖਲਕ ਮਾ ਖਲਕ ਵਸੇ ਰੱਬ ਮਾਂ ਮੰਦਾ, ਕਿਸ ਨੂੰ ਆਖੀਏ ਜਬ ਤਿਸ ਬਿਨ ਕੋਈ ਨਾ। ਤੇ ਉਹ ਬੰਦੇ ਦੀ ਗੱਲ ਕਰ ਰਹੇ ਨੇ, ਖਾਲਕ ਨੂੰ ਖਲਕ ਦੇ ਵਿੱਚ ਵੇਖ ਰਹੇ ਨੇ। ਤੇ ਉੱਥੇ ਤੇ ਮਤਲਬ ਜਿਵੇਂ ਖਲਕਤ ਢੁਕਦੀ ਹੈ। ਇਹ ਮਾਧੋ ਲਾਲ ਦਾ ਮੇਲਾ ਸੀ। ਕੁੰਭ ਤੋਂ ਬਾਅਦ ਦੂਸਰਾ ਵੱਡਾ ਮੇਲਾ ਚਿਰਾਗਾਂ ਦਾ ਮੇਲਾ ਸੀ। ਲਾਹੌਰ ਤੋਂ ਅੰਮ੍ਰਿਤਸਰ ਇੱਕ ਹੋ ਜਾਂਦਾ ਸੀ, ਇੰਨਾ ਵੱਡਾ ਮੇਲਾ ਸੀ। ਇੱਕ ਫਕੀਰ ਦਾ ਮੇਲਾ ਹੈ। ਤੇ ਇਹਨਾਂ ਨੇ ਗੱਲਾਂ ਕੀ ਕੀਤੀਆਂ ਨੇ? ਇਹਨਾਂ ਨੇ ਅਮਨ ਦੀ ਗੱਲ ਕੀਤੀ ਹੈ, ਬੰਦਿਆਈ ਦੀ ਗੱਲ ਕੀਤੀ ਹੈ, ਖੁਦ ਆਗਾਹੀ ਦੀ ਗੱਲ ਕੀਤੀ ਹੈ, ਆਪਣੇ ਆਪ ਨੂੰ ਪਛਾਣਨ ਦੀ, ਜਾਣਨ ਦੀ, ਕੁੱਲ ਕੁਦਰਤ ਨਾਲ ਜੁੜਨ ਦੀ ਗੱਲ ਕੀਤੀ ਹੈ ਤੇ ਸਾਂਝਤਾ ਦੀ ਗੱਲ ਕੀਤੀ। ਤੇ ਇਹਨਾਂ ਨੇ ਵੱਖਰੀ ਗੱਲ ਕੀਤੀ ਹੈ। ਅੱਛਾ, ਇਹ ਵੀ ਮਾਮਲੇ ਦੇ ਨਾਲ ਮੈਂ ਕਹਿੰਦਾ ਵੀ ਬਹੁਤਾ ਨਾ ਹੋਵੇ। ਐਵੇਂ ਨਾਲ ਸ਼ੱਕਰ ਰੱਖੀ ਹੈ। ਮੇਰਾ ਇੱਕ ਗਾਣਾ ਵੀ ਹੈ ਨਾ ਲਿਖਿਆ ਮੈਂ, ਮਸ਼ਹੂਰ ਹੈ, ਸ਼ੱਕਰ ਵੰਡਾ ਰੇ ਮੇਰਾ ਪੀਆ ਮੋਸੇ ਮਿਲਣ ਆਇਓ ਸ਼ੱਕਰ ਵੰਡਾ। ਉਹ ਕੋਕ ਦੇ ਵਿੱਚ ਵੀ ਤੇ ਹੋਰ ਲੋਕ 'ਚ ਵੀ। ਤੋ ਮੈਂ ਜੇ ਕਿਸੇ ਨੂੰ ਚਾਹੀਦੀ ਹੈ ਤਾਂ ਮੈਨੂੰ ਦੱਸ ਦੇਣਾ। ਅੱਛਾ ਜੀ, ਕਿੰਨੀ ਦੇਰ ਹੈ ਵੀ ਸੁਣਿਓ? ਤੁਹਾਡੇ ਚੋਂ ਲੱਗਦਾ ਇੱਕ ਅੱਧਾ ਬੰਦਾ ਨਾ ਖਿਲਾਫ ਹੈ।
ਅੱਛਾ ਜੀ, ਸਭ ਪ੍ਰਾਹੁਣਿਆਂ ਨੂੰ ਸਵਾਗਤ ਹੈ। ਤੇ ਮੈਂ ਇਹ ਕਹਾਂਗਾ ਕਿ ਜਿਹੜੇ ਖਵਾਤੀਨ ਨੇ ਉਹਨਾਂ ਨੂੰ ਕੋਈ ਵੀ ਜਿਹੜੇ ਬੰਦੇ ਨੇ ਸਵਾਣੀਆਂ ਨੂੰ ਬੀਬੀਆਂ ਨੂੰ ਇਹਤਰਾਮ ਨਾਲ ਮੁਹੱਬਤ ਨਾਲ ਜਗ੍ਹਾ ਜ਼ਰੂਰ ਦੇਣ। ਆਪ ਉਹ ਅਗਰ ਖੜੇ ਹੋ ਜਾਣ ਉੱਤੇ ਚਲੇ ਜਾਣ ਕੋਈ ਹੋਰ ਜਗ੍ਹਾ, ਲੇਕਿਨ ਬੀਬੀਆਂ ਨੂੰ ਬਾਬਾ ਜੀ ਮਸੂਦ ਖਾਲਦ ਸਾਹਿਬ ਮੁਹੱਬਤਾਂ, ਤੁਹਾਡਾ ਸਵਾਗਤ ਹੈ ਜੀ। ਆਇਆਂ ਨੂੰ ਦੀਪ ਜੀ ਬੈਠੇ ਨੇ, ਸਭ ਦਾ ਰਿਹਾ। ਔਰੰਗਜ਼ੇਬ ਲਗਾਰੀ ਸਾਹਿਬ ਆਏ ਨੇ, ਸਾਡੇ ਉਚੇਚੇ ਮਾਣਯੋਗ ਜੀ ਨੇ, ਸਭ ਵੱਡਾ ਨਾਂ ਸਾਡੇ ਲੈਜੈਂਡਰੀ ਐਕਟਰ ਨੇ ਜੀ। ਤੇ ਦੀਪ ਜੀ ਨੇ, ਓਕੇ ਓਕੇ। ਕਲਿਆਣ ਸਿੰਘ ਕਲਿਆਣ, ਬੜੀ ਮਿਹਰਬਾਨੀ ਮੇਰੀ ਜਾਨ। ਚਲੋ ਮਾਰੋ ਤਾੜੀਆਂ ਸਾਰੇ ਖੁੱਲ ਕੇ ਜ਼ਰਾ। ਆ ਬਹਿ ਕੇ ਖੁੱਲ ਕੇ ਦਾ ਮਤਲਬ ਇਹ ਨਹੀਂ ਕਿ ਰਸੇ ਤੜਾ ਕੇ। ਬਹੁਤ ਅੱਛੇ। ਹੈਲੋ, ਲਓ ਜੀ, ਹੋ ਗਈਆਂ ਚੀਜ਼ਾਂ ਸੁਰ, ਔਰ ਤੁਸੀਂ ਵੀ ਸੁਰ 'ਚ ਹੋ ਜਾਓ, ਬਸੂਰੀਆਂ ਨਾ ਮਾਰਨਾ, ਬੜੀ ਮਿਹਰਬਾਨੀ। ਲਓ ਜੀ, ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਇਹ ਤਾਰਫ ਤੇ ਮੈਂ ਤੁਹਾਨੂੰ ਪਹਿਲੇ ਕਰਾ ਦਿੱਤਾ ਹੈ। ਸਾਡੇ ਬੜੇ ਹੀ ਮੈਲੋਡੀਅਸ, ਬੜੇ ਹੀ ਸੁਰੰਗਲੇ, ਬੜੇ ਹੀ ਬੀਬੇ, ਬੜੇ ਹੀ ਸੋਹਣੇ ਸਾਡੇ ਗਾਇਕ, ਸਾਡੇ ਉਚੇਚੇ ਗਾਇਕ ਅਲੀ ਅब्बास ਤੁਹਾਡੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੇ। ਅਲੀ अब्बास, ਵਾਹ ਜੀ ਵਾਹ, ਵਾਹ ਜੀ ਵਾਹ। Bismillahirrahmanirrahim. First of all, it's really honored to be here. बहुत ही चंगा लग रहा है। अपने ते है ही नहीं मेरे, साढ़े बिल्कुल अपने जड़े आए ने हमसाया मुल्क तो, और जितों भी, और स्पेशली पंजाबी नू जड़ा प्रमोट कर रहे ने, ते मैं सारिਆਂ ਦਾ ਧੰਨਵਾਦ कह लो या जी आਇਆਂ ਨੂੰ करना वा। सो वी आर स्टार्टिंग, हम एक कलाम तो आगाज़ करते हैं, और मेरे बड़े बड़े ਵੱਡੇ ਚਿਹਰੇ ਮੇਰੇ ਸਾਹਮਣੇ ਨੇ, ਮੈਨੂੰ ਡਰ ਵੀ ਲੱਗ ਰਿਹਾ ਹੈ, ਤੇ ਉਹਨਾਂ ਦੀ ਸਾਰਿਆਂ ਦੀ ਇਜਾਜ਼ਤ ਨਾਲ अच्छा, मैं चाहवांगा कि ताड़ियां ना इजाजत दे दो मैनू। थैंक यू। हेलो,
बोल अवलड़ा ना बोल बैठी, हुंदे खसम नाराज बड़ बोलियां दे। बोली कांते कोयल दी दस दिए, बड़े फर्क ने सजना बोलियां दे। बोलियां दे उतड़ गईयां नू भैण सरदार तके, डोलियां दे। थैंक यू और रजवी साहब। माइया मैं साडे मेहमानां ले मैं पढ़ रहा हाँ जी। कतनिया रो माया एक सोना तू लगना है, वो दूजा फिर भी तू माया। अगर कुछ पसंद आ जाए तो ताड़ियां मार देना। ससी खान नू कहती है चल हो खाना परा जान भी दे, तेरा वसदा रवे मिकरान खाना। तेरी हो के जेंज रही रुलदी, की कहण के जग दे खान खाना। मसला रब नावे मैनू दस जावे, मेरा मुक जाए रोण कुरलान खाना। सरदार जे चंगियां गल लोना, वो दस मंदियां किधर नू जान खाना। थैंक यू। वे माया तेरे, वे माया तेरे वेखण नू, वे माया तेरे वेखण नू चुक चरखा गली दे विच डावा। माया तेरे वेखण नू चुक चरखा गली दे विच डावा। माया तेरे वेखण नू। भाई भाई बड़ा सुन रहा है मैनू। वे माया तेरे वेखण नू चुक चरखा गली दे विच डावा। माया तेरे वेखण नू चुक चरखा गली दे विच डावा। लोकां पाने मैं कत दी तंद तेरियां यादां दे पावा। माया तेरे वेखण नू। चरखे दी कुकर दे ओले याद तेरी ना तू बोले। चरखे दी कुकर दे ओले याद तेरी ना तू बोले। बिन
निम्मा गीत छेड़ के वे निम्मा निम्मा गीत छेड़ के तंद कत दे हुलारे खावा माया तेरे देखण नू चुक चरखा गली दे विच डावा। बादल साहब रवि साहब कह रहे खिलो के गाओ। बसण नहीं दे बसण नहीं दे सोने पेके मैनू देर भैन भुलेखे वे हुण सानू दस माया वे हुण सानू दस माया तेरे बाजों किधर नू जावा माया तेरे देखण नू चुक चरखा गली दे विच डावा। नाज़िर भाई आहा क्या बात। एक जिंदगी का फेज ऐसा आता है एक लम्हा और पेश कर रहे हैं केड़ा है बाबुल दी सो जी नहीं लगदा बाबुल दी सो मेरा जी नहीं लगदा बाबुल दी सो जी नहीं लगदा बाबुल दी सो। भाई बाबुल दी सो जी नहीं लगता। वे अज मेरा दिल करदा वे अज मेरा दिल करदा घर छड़ के मलंग बन जा माया तेरे देखण नू चुक चरखा गली दे विच डावा माया तेरे देखण नू चुक चरखा गली दे विच डावा माया तेरे देखण नू चुक चरखा गली दे विच डावा माया तेरे देखण नू। थैंक यू जी थैंक यू। ले जी जरा पिछे वाले भी डांस लिए तैयार हो जाओ। कहते ऐसे जब बाहों हिलाई जाना। एक गाना जी सफाइयां ते है बंदा सफाइयां दिंदा है। पानी पुण पुण पीता कर ओ मैं असल तो तेरिया वे मैं ते शक ना कीता कर। भाई और आ रहे चिट्टे सिर दे ओ हुण ते आ माही ओ तेनू डिठे साल हो गए। नहीं देनिया सफाइयां तेनू हो नहीं देनिया सफाइयां तेनू हो ते अगे मेरा ला जानदा ते अगे मेरा ला जानदा। चंगा लगदा नहीं कोई मैनू हो चंगा लगदा नहीं कोई मैनू हो ते अगे मेरा ला जानदा ते अगे मेरा ला जानदा।
तेरे नाल जीना सा तेरे नाल मरना तेरे होके किसे नाल प्यार नहीं करना तेरे नाल जीना सा तेरे नाल मरना तेरे होके किसे प्यार नहीं करना दिल हर वेल खिंचे तेरी ओर दिल हर वेल खिंचे तेरी ओर तेरे के मेरा राजा तेरे के मेरा राजा हर वेले ते रात तेरा तक दे तेरे बिना सी हूँ रह नहीं सकते हर वेले ते रात तेरा तक दे तेरे बिना सी हूँ रह नहीं सकते साडी जिंदगी दी तेरे हथ डोर साडी जिंदगी दी तेरे हथ डोर तेरे के मेरा राजा तेरे के मेरा राजा थैंक यू बहुत शुक्रिया ਅਜੇ ਇੱਕ ਚੀਜ਼ ਨਾਲ ਸ਼ਾਇਦ ਤੁਸੀਂ ਮੇਰੇ ਨਾਲ ਐਗਰੀ ਹੋਵੋ ਇੱਥੇ ਜਿਹਦਾ ਦਾ ਲੱਗਦਾ ਉਹ ਲਾਂਦਾ ਹੈ ਠੀਕ ਹੈ ਜੀ ਉਸੇ ਮੌਜੂ ਤੇ ਗਾਣਾ ਹੈ ਯਾਰ ਜਦੋਂ ਜਿਹਦਾ ਦਾ ਲੱਗੇ ਲੜੋ ਨਹੀਂ ਉਹ ਹਟਦਾ ਧੋਖੇਬਾਜ਼ੀ ਕਰਨੋਂ ਜ਼ਮਾਨਾ ਨਹੀਂ ਉਹ ਚੱਕਦਾ ਸਾਹਿਲ ਭਾਈ ਰਾਂਝੇ ਨੇ ਫਰੇਬੀ ਇਥੇ ਹੀਰਾ ਦਗਾਬਾਜ਼ ਨੇ ਝੂਠੀਆਂ ਮੁਹੱਬਤਾਂ ਦੇ ਝੂਠੇ ਅੰਦਾਜ਼ ਨੇ ਅਸੀਂ ਵੇਖਿਆ ਗਰੀਬ ਤੇ ਨਵਾਬ ਅਸੀਂ ਕੱਲੇ ਨਹੀਂ ਕਰਾ ਉੱਥੇ ਸਾਰੇ ਨੇ ਜਨਾਬ ਅਸੀਂ ਕੱਲੇ ਨਹੀਂ ਕਰਾ ਇੱਥੇ ਸਾਰੇ ਨੇ ਜਨਾਬ ਜਦੋਂ ਜਿਹਦਾ ਤਾਲ ਲਾਣੋ ਨਹੀਂ ਉਹ ਹਟਦਾ ਧੋਖੇਬਾਜ਼ੀ ਕਰਨੋਂ ਜ਼ਮਾਨਾ ਨਹੀਂ ਉਹ ਚੱਕਦਾ ਰਾਂਝੇ ਨੇ ਫਰੇਬੀ ਇੱਥੇ ਹੀਰਾ ਦਗਾਬਾਜ਼ ਨੇ ਝੂਠੀਆਂ ਮੁਹੱਬਤਾਂ ਦੇ ਝੂਠੇ ਅੰਦਾਜ਼ ਨੇ ਅਸੀਂ ਵੇਖਿਆ ਗਰੀਬ ਤੇ ਨਵਾਜ਼ ਅਸੀਂ ਕੱਲੇ ਨੇ ਕਰਾ ਇੱਥੇ ਸਾਰੇ ਨੇ ਜਨਾਬ ਅਸੀਂ ਕੱਲੇ ਨੇ ਕਰਾ ਇੱਥੇ ਸਾਰੇ ਨੇ ਜਨਾਬ ਵਾਲੀ ਬੇੜੀ ਨੂੰ ਤੂਫਾਨਾਂ ਵਿੱਚ ਰੋੜ ਕੇ ਵੇਖਦੇ ਤਮਾਸ਼ਾ ਇੱਥੇ ਲੋਕੀ ਦਿਲ ਤੋੜ ਕੇ ਪਿਆਰ ਵਾਲੀ ਬੇੜੀ ਨੂੰ ਤੂਫਾਨਾਂ ਵਿੱਚ ਰੋੜ ਕੇ ਵੇਖਦੇ ਤਮਾਸ਼ਾ ਇੱਥੇ ਲੋਕੀ ਦਿਲ ਤੋੜ ਕੇ ਕਿਦਾਂ ਕਰੀਏ ਵਸਾ ਸਾਰੇ ਲੋਦੇ ਇੱਥੇ ਨਾ ਕਿਦਾਂ ਕਰੀਏ ਵਸਾ ਸਾਰੇ ਲੋਦੇ ਇੱਥੇ ਨਾ ਧੋਖੇਬਾਜ਼ੀ ਇੱਥੇ ਕਰਨਾ ਸਵਾਰ
ਅਸੀਂ ਕੱਲੇ ਨਹੀਂ ਕਰਾ ਇੱਥੇ ਸਾਰੇ ਨੇ ਜਨਾ ਅਸੀਂ ਕੱਲੇ ਨਹੀਂ ਕਰਾ ਇੱਥੇ ਸਾਰੇ ਨੇ ਜਨਾ ले लिया जी बिचों कुछ होर लोकी बारों कुछ होर ने पहरेदारों नाल थे मिले हुए चोर ने बिचों कुछ होर लोकी बारों कुछ होर ने पहरेदारों नाल थे मिले हुए चोर ने सारा देखे हमें जग ਇੱਥੇ ਹਰ ਕੋਈ ਠੱਗ ਸਾਰਾ ਵੇਖਿਆ ਮੈਂ ਜਗ ਇੱਥੇ ਹਰ ਕੋਈ ਠੱਗ ਪਾਇਆ ਝੂਠੇ ਨੇ ਸੱਚ ਦਾ ਲਗਾ ਅਸੀਂ ਕੱਲੇ ਨਹੀਂ ਕਰਾ ਇੱਥੇ ਸਾਰੇ ਨੇ ਜਨਾ थैंक यू। अच्छा जी एक चीज है मेरे अच्छा एक है साहिर साहब मैं कुछ मेरे ਅਬ ਖੋਲੀ ਆ ਜਿਹੜੇ ਸਾਡੇ ਪ੍ਰਾਹੁਣੇ ਨਹੀਂ ਆਏ ਤੇ ਪ੍ਰਾਹੁਣੀਆਂ ਕਮਲੀਆਂ ਸਿਆਣੀਆਂ ਬੀਬੀਆਂ ਰਾਣੀਆਂ ਤੇ ਰਾਣੇ ਮਹਾਰਾਣੇ ਉਹਨਾਂ ਨੂੰ ਇਹ ਕਿ ਉਹ ਵੀ ਆਣ ਜ਼ਰਾ ਸਾਡਾ ਇਸ ਗੀਤ ਦੇ ਵਿੱਚ ਸਾਡੀ ਰੌਣਕ ਦਾ ਹਿੱਸਾ ਬਣਨ ਮੈਂ ਕਹਿੰਦਾ ਇਹਨਾਂ ਨੂੰ ਪਰ ਜਿਹੜੇ ਪ੍ਰਾਹੁਣੇ ਸਟੇਜ ਤੇ ਆਉਣਗੇ ਨਾ ਤੇ ਇਹ ਸਾਡੇ ਵਾਲੇ ਇਹ ਪ੍ਰਾਹੁਣੇ ਨਹੀਂ ਹੈਗੇ ਇਹ ਘਰ ਦੇ ਜੀ ਨੇ ਕਿਹੜਾ ਗਾਣਾ ਅੱਛਾ ਫਿਰ ਰਸਤਾ ਵੀ ਦੇ ਦੇਣਾ ਜਿਨ੍ਹਾਂ ਨੇ लगारी साहब तीन चीजें लड़ रही ने आपस च और चौथी चीज फैसला कर दी है मैं दसना चाहांगा जो मैं उथे अपना इंडिया गाया सी अपना उस शो च कंपटीशन च ते काफी पसंद किया गया सी मैं इसलिए मैं क्या चलो आए हो ਤੁਹਾਨੂੰ पेश करने हैं ਅੱਛਾ ਇਹ ਗੀਤ ਜਿਹੜਾ ਜ਼ਰਾ ਟਿਕ ਕੇ ਸੁਣਨ ਵਾਲਾ ਹੈ ਤੇ ਅਗਲੇ ਗਾਣਾ ਤੇ ਆਖਰੀ ਹੋਏਗਾ ਇਹ ਸੈਕੰਡ ਲਾਸਟ ਹੈ ਉਸ ਤੋਂ ਬਾਅਦ ਉਸ ਜ਼ਿੰਦਗੀ ਦਾ ਆਖਰੀ ਨਾ ਕਰਨਾ ਮੈਂ ਕਿ ਜ਼ਿੰਦਗੀ ਦਾ ਆਖਰੀ ਨਹੀਂ ਨਿਕਲ ਆਇਆ ਨਾ ਫੈਸਲਾ ਵਧੀਆ ਅਕਲ ਕਹਿੰਦੀ ਮੈਂ ਸਭ ਤੋਂ ਵੱਡੀ ਤੇ ਮੈਂ ਵਿੱਚ ਕਚਹਿਰੀ ਲੜਦੀ ਦੌਲਤ ਕਹਿੰਦੀ ਮੈਂ ਸਭ ਤੋਂ ਵੱਡੀ ਤੇ ਮੇਰਾ ਖਲਕਤ ਪਾਣੀ ਭਰਦੀ ਹੁਸਨ ਕਹਿੰਦਾ ਮੈਂ ਸਭ ਤੋਂ ਵੱਡਾ ਤੇ ਮੇਰੀ ਦੁਨੀਆ ਜ਼ਿਆਰਤ ਕਰਦੀ ਤਕਦੀਰ ਗਿਆ ਤੁਸਾਂ ਤੇ ਨਹੀਂ ਝੂਠੇ ਮੈਂ ਜੋ ਚਾਹਾਂ ਸੋ ਕਰਦੀ ਤਾਲੀਆਂ ਇੱਟਾਂ ਸਾਰੀਆਂ ਪੱਠੇ ਦੇ ਵਿੱਚ ਬਣੀਆਂ ਕੋਈ ਅਵਲ ਕੋਈ ਦੋਮ ਕੋਈ ਖਰਾਬ ਬਣ ਗਈ ਇੱਕ ਜਾਲ ਵਿੱਚ ਨਾੜੀਆਂ ਦੇ
एक मस्जिद जाके मराब बन गए एक जा लगी कुली फकीर दी एक महल्ला दा जाके शबाब बन गए तायम लिखया तकदीर दा कौन रोके कोई सवाल बन गई कोई जवाब बन गई क्या बात है, क्या बात। तेनू लगे ते लगी ता लगे पता साडी लगी नू तू की जाने हुंदा आशिक ते साडी कदर करदा तू मशूक है तेरी बला जाने। मैं सबक सुना रहा हूँ, बड़े बड़े उस्ताद हैं मेरे यहाँ तशरीफ फरमा है। इश्क की डेफिनेशन की है शायर ने की दी है ऐ निश्क दे हरफ ने तिन यारो तीनों हरफ रखे समझावने खुला ऐन दा मुए सब वांगो जिंद जान आशक दी खावने बंदे समझ के सीन दे मिसाल आरा नुक्ते बोझ है सर उठावने वड्डा काम गेड़ च जो फस जावे वो लबे राह ना जान बचावने मार दो चलो साजन प्रीत लगा के थैंक यू तू वाह वाह वाह। देश मत जा बस हमारी नगरी मोह सुंदर मुख दिखला मोह सुंदर मुख दिखला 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 कदिया मिल सांबल यार में ओ कदिया मिल सांबल यार में ओ कदिया मिल सांबल यार में मेरे दोनों चीख पुकार में मेरे दोनों चीख पुकार में कदिया मिल सांबल यार में ओ कदिया मिल सांबल यार में मेरी जिंदड़ी होई उदास वे मेरा सांवल आस न पास वे मेरी जिंदड़ी होई उदास वे मेरा सांवल आस न पास वे मुझे मिले ना साथ कहार में मुझे मिले ना साथ कहार में नदिया दिल सांवर यार में तुझ हर जाएगी बाहों में और प्यार बढ़
प्रीत की राहों में। तुझ हर जाएगी बाहों में और प्यार प्रीत की राहों में। मैं तो बैठी सब कुछ हार गई, मैं तो बैठी सब कुछ हार गए। नदिया तुम सावन प्यार में। थैंक यू, थैंक यू। बहुत शुक्रिया जी। और अगेन ਤੁਹਾਡਾ ਵਾਰਮਲੀ ਵੈਲਕਮ ਹੈ ਔਰ ਤੁਸੀਂ ਆਂਦੇ ਰਹੋ ਔਰ ਸਾਨੂੰ ਕੀ ਕਹਿੰਦੇ ਆਸ਼ੀਰਵਾਦ ਦਿੰਦੇ ਰਹੋ, ਪਿਆਰ ਦਿੰਦੇ ਰਹੋ। ਤੇ ਮੈਂ ਬਲਕਿ ਜ਼ਰੂਰ ਜਿੰਨੀ ਟੀਮ ਨੇ, ਨਾਸਿਰ ਭਾਈ, ਸਾਰੇ ਜਿੰਨੇ ਨੇ, ਉਹਨਾਂ ਨੂੰ ਮੈਂ ਬੜੀ ਬੜੀ ਮੁਬਾਰਕਬਾਦ ਵੀ ਦਿੰਦਾ ਜੀ। ਬੜਾ ਅੱਛਾ ਇਨੀਸ਼ੀਏਟਿਵ ਹੈ ਤੁਹਾਡਾ। ਇਹ ਗਾਣਾ ਲਾਸਟ ਤੇ ਜੀ और ਇਹਦੇ ਚ ਮੇਰੇ ਖਿਆਲ ਆ ਸਕਦੇ ਨੇ। ਬਿਸਮਿਲ੍ਲਾ, ਆ ਜਾਓ ਜੀ ਪ੍ਰਾਹੁਣੇ ਸਾਡੇ। इश्क जया ठगबाज न कोई, ठग लेंदा जोर ठिकाने। अमीर गरीब वेंदा नाही, ना वेंदा मिसकीन निमाणे। इश्क दे कुठड़े इंज टुरदे जिवें टुरदे मरीज पुराने। यार फरीदा दिल ओथे दईए, ओ जिथे अगला कदर भी जाने। वाह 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 वाह। अच्छा जी, इश्क जो अखीर करता है वो की होता है? इश्क जदों अपनी अखीर कर देता है, इश्क जदों अपनी अखीर कर देता है। इश्क जदों अपनी अखीर कर देता है। रांझे नहीं वेखदा, रांझे नहीं वेखदा, फकीर कर देता है। इश्क जदों अपनी अखीर कर देता है। आवाज लगाए सारे इस इश्क नमाज दे विच सजना, इस इश्क नमाज दे विच सजना, हथ मंगने छड़ने। जद सामने बैठा यार होवे, जद सामने बैठा यार हो, फिर मथड़े बनने नहीं पैदा। बाबा इश्का, बाबा इश्का, बाबा इश्का, बाबा इश्का, बाबा इश्का, बाबा इश्का, बाबा इश्का। छड़दा कख नहीं, उम्मीदा छड़दा कख नहीं, करदा किसे दा पख नहीं, करदा किसे दा पख नहीं। मर्जी मनोदा अपनी मर्जी मनोदा, अपनी गल भी सुनोदा, अपनी गल भी सुनोदा। अपनी मुँह आए कुछ नहीं बोलदा, मुँह आए कुछ
ਉਜੜੇ ਬੋਲਦਾ ਗਲੀਆਂ ਵਿੱਚ ਫਿਰਦਾ ਰੋਲਦਾ ਗਲੀਆਂ ਵਿੱਚ ਫਿਰਦਾ ਦਰ ਦਰ ਫਿਰਾਇਆ ਇਸ਼ਕ ਨੇ ਦਰ ਦਰ ਫਿਰਾਇਆ ਇਸ਼ਕ ਨੇ ਭੁੱਲਾ ਵਜਾਇਆ ਇਸ਼ਕ ਨੇ ਵਾਹ ਵਾਹ ਇਸ਼ਕਾ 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 इश्क च बैठे सी थैया थैया नचदे इश्क च बैठे सी थैया थैया नचदे बुले जे शानू हकीम कर देता है ओ रांझे नहीं वेखदा वेखदा गुल्लीदा छड़दा अख नहीं गुल्लीदा छड़दा गुल्लीदा छड़दा गुल्लीदा छड़दा अख नहीं करता किसी दा पख नहीं मर्जी बनांदा अपनी मर्जी बनांदा अपनी गल भी सुनांदा अपनी गल भी सुनांदा अपनी मुंह उसने बोलना मुंह उसने बोलना गलियां से फिरदा बोलना घर घर फिराया इश्क ने घर घर फिराया इश्क ने बुला बजाया इश्क ने वाह वाह इश्क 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 ਬਹੁਤ ਅੱਛਾ ਬਹੁਤ ਵੱਟੂ ਸਾਹਿਬ ਨਾਲ ਰਲ ਜਾਓ ਤੁਸੀਂ ਵੀ ਵਾਲੀ ਅਬਾਸ ਸਾਹਿਬ ਮਿੰਟਾਂ ਹੀ ਸੁਣਨ ਵਾਲੇ ਨਹੀਂ ਹਨ ਇੱਕ ਘੰਟੇ ਵਾਲੇ ਸਿੰਗਰ ਹਨ ਤੇ ਸਾਨੂੰ ਹੋਰ ਸੁਣਨ ਨੂੰ ਦਿਲ ਕਰਦਾ ਸੀ ਲੇਕਿਨ ਪ੍ਰੋਗਰਾਮ ਦੀ ਨੋਈਅਤ ਇੰਜ ਦੀ ਹੈ ਕਿ ਲੇਕਿਨ ਤੁਹਾਨੂੰ ਮਾਣਿਆ ਅੱਜ ਬਹੁਤ ਦਿਲ ਤੋਂ ਮਾਣਿਆ ਵਾਹ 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 ਉਹ ਮੈਨੂੰ ਨਹੀਂ ਨਹੀਂ ਉਹਨੂੰ ਦੱਸ ਸਾਰੇ ਮਿੱਤਰ ਪਿਆਰੇ ਆਪਣੀਆਂ ਆਪਣੀਆਂ ਨਿਸ਼ਚਿਤਤਾ ਦੇ ਮਤਲਬ ਸੀਟਾਂ ਤੇ ਤਸ਼ਰੀਫ ਰੱਖਣ ਅੱਛਾ ਉਹ ਅੱਛਾ ਹੁਣ ਜੀ ਅਸੀਂ ਯਾਰ ਇਹ ਜਿਹੜੇ ਸਟੇਜ ਦੇ ਅੱਗੇ ਨੇ ਨਾ ਮੇਰੀ ਸਟੇਜ ਤੇ ਜਰਾ ਪ੍ਰਾਹੁਣਿਆਂ ਦੇ ਅੱਗੇ ਇੰਨਾ ਰਸ਼ ਨਾ ਕੀਤਾ ਜਾਏ ਪਲੀਜ਼ ਜਿਹੜੇ ਵੀ ਦੋਸਤ ਨੇ ਉਹ ਸਾਈਡ ਤੋਂ ਹੋ ਕੇ ਬਾਹਰ ਨੂੰ ਜਾਣ ਤੇ ਜਾਂ ਸਾਈਡ ਤੋਂ ਹੋ ਕੇ ਹੀ ਉੱਤੇ ਪੌੜੀਆਂ ਤੇ ਆ ਜਾਣ ਅੱਜ ਦੇ ਪ੍ਰੋਗਰਾਮ 'ਚ ਬਹੁਤ ਸਾਰੀਆਂ ਪੈਨਲ ਡਿਸਕਸ਼ਨਸ ਨੇ ਉਹਦੇ ਨਾਲ ਫਿਰ ਪੰਜਾਬੀ ਦੀ ਨਵੀਂ ਪੀੜ੍ਹੀ ਬਾਰੇ ਗੱਲਾਂ ਹੋਣਗੀਆਂ ਪੰਜਾਬੀ ਸ਼ਾਇਰੀ ਵਿੱਚ ਬਿਮਾਰ ਰੂਪਾਂ ਦੀ ਝਲਕ ਦੇ ਉੱਤੇ ਗੱਲ ਹੋਏਗੀ ਪੰਜਾਬ ਦਾ ਰੀਤੀ ਫਲਸਫਾ ਜੋਗੀ ਸੂਫੀ ਗੁਰੂ ਸਿਆਸੀ ਬਿਆਨੀਆਂ ਤੇ ਜਗਤ ਪੰਜਾਬੀ ਸਾਂਝਾਂ ਦੀ ਗੱਲ ਹੈ ਤੇ ਅੱਜ ਮੁਸ਼ਾਇਰਾ ਵੀ ਹੋਏਗਾ ਬਾਅਦ ਦੇ ਵਿੱਚ ਤੇ ਫਿਰ ਏਕਮ ਸੁਧਾਰ ਔਰ ਮਲਕੀਤ ਸਿੰਘ ਹੋਰਾਂ ਦੇ ਰੰਗ ਗਾਇਕੀ ਦੇ ਰੰਗ ਵੀ ਅਸੀਂ ਮਾਣਾਂਗੇ ਤੇ ਇਹ ਜਿਹੜੇ ਜੀ ਸਟੇਜ ਤੇ ਲਓ ਜੀ
फटाफट असी 5 ਤੋਂ 7 ਮਿੰਟ ਦੀ ਅਗਲੀ ਪਰਫਾਰਮੈਂਸ ਹੈ, ਉਹ ਬੜੀ ਰੌਣਕ ਵਾਲੀ ਚੀਜ਼ ਹੈ। ਔਰ ਬੱਚੇ ਬੜੀ ਦੂਰੋਂ ਆਏ ਨੇ, ਪੀਰ ਮਹਲ ਤੋਂ, ਆਪਣੇ ਡਾਇਰੈਕਟਰ ਉਸਮਾਨ ਅਖਤਰ ਜੀ ਹੋਰਾਂ ਦੇ ਨਾਲ। ਬ੍ਰਾਈਟ ਫਿਊਚਰ ਸਕੂਲ ਇਸ ਕਲਚਰਲ ਪਰਫਾਰਮੈਂਸ ਦੇਣਗੇ। ਸੋ ਅਸੀਂ ਸਾਰੀਆਂ ਤਾੜੀਆਂ ਨਾਲ ਤੁਹਾਡੇ ਵੱਲੋਂ ਇੱਕ ਤਰ੍ਹਾਂ ਕਹਿ ਲਓ ਹਾਲਾਸ਼ੇਰੀ ਦੇ ਨਾਲ, ਮੁਹੱਬਤ ਦੇ ਨਾਲ ਅਸੀਂ ਭਰਪੂਰ ਤਾੜੀਆਂ 'ਚ ਬ੍ਰਾਈਟ ਫਿਊਚਰ ਸਕੂਲ ਦੀ ਟੀਮ ਨੂੰ ਬੁਲਾ ਰਹੇ ਹਾਂ ਸਟੇਜ ਤੇ ਕਿ ਉਹ ਆਉਣ ਔਰ ਆਪਣੀ ਜਿਹੜੀ ਕਲਚਰਲ ਪਰਫਾਰਮੈਂਸ ਜਿਹੜੀ ਉਹ ਦੇਣ। ਲਾ ਵੀ ਮੁੰਡਿਆ ਜੋੜੀ ਵਾਲਿਆ, ਆਇਆ ਤਾੜੀਆਂ ਉਹ ਬੱਚਿਆਂ ਵਾਸਤੇ। ਇਹ ਨਵੀਂ ਪੁੰਗਾਰ ਹੈ ਜੀ ਸਾਡੀ। ਵਾਹ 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 ਵਾਹ, ਬੜੇ ਮੱਧਮ ਆ ਰਹੇ, ਲੱਗਦਾ ਕੁੱਟ ਖਾ ਕੇ ਆਏ ਕਿਤੇ। ਬਿਸਮਿਲ੍ਲਾ। ਅੱਛਾ ਹੈ, ਸਿਰ ਵੀ ਬੰਨੇ ਆ। ਆਹ ਪੀਲੇ ਪਟਕੇ ਬੱਚਿਆਂ ਵਾਸਤੇ। ਇੱਕ ਵਾਰੀ ਫੇਰ ਜੀ ਤਾੜੀਆਂ। ਬਿਸਮਿਲ੍ਲਾ। ਅੱਛਾ ਠੀਕ ਹੈ। ਅੱਛਾ ਵੀ ਸਾਰੇ ਚੁੱਪ ਕਰ ਜਾਓ, ਚੁੱਪ ਕਰਕੇ। ਤੁਸੀਂ ਵੀ ਪੜ੍ਹੋ ਕੁਛ। ਲੱਗੇ ਗਮ ਵੀ ਦਿੱਤੇ ਹਰਾ
ਰੋਸੀ, ਧੁਖਦੀ ਰਹੀ ਤਾਂ ਮੱਚ ਵੀ ਪੋਸੀ। ਇਹ ਬੱਚੇ ਹੁਣ ਨਵੀਂ ਪੁੰਗਾਰ ਹੈ, ਹੌਲੀ ਹੌਲੀ ਪੰਜਾਬੀ, ਕਿਉਂਕਿ ਸਾਡੇ ਸਕੂਲਾਂ ਦੇ ਵਿੱਚ ਭੰਗੜੇ ਦੀ ਟੀਮ ਨਹੀਂ ਹੁੰਦੀ ਤੇ ਗਿੱਧੇ ਦੀ ਟੀਮ ਵੀ ਨਹੀਂ ਹੁੰਦੀ, ਕਾਲਜਾਂ ਦੇ ਵਿੱਚ ਵੀ ਯੂਨੀਵਰਸਿਟੀਆਂ ਦੇ ਵਿੱਚ ਵੀ ਈਵਨ ਨਹੀਂ ਹੈ। ਅਸੀਂ ਇਸ ਫੋਰਮ ਰਾਹੀਂ ਇਹ ਮੰਗ ਵੀ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ ਕਿ ਜਿਹੜਾ ਪੰਜਾਬੀ ਜ਼ੁਬਾਨ ਦੇ ਫਰੋਗ ਦੇ ਹਵਾਲੇ ਨਾਲ ਹਰ ਬੱਚੇ ਕੋ ਪੰਜਾਬੀ ਬੋਲ ਕੇ ਵੀਡੀਓ ਮੰਗਵਾਉਣ ਵਾਲੀ ਗੱਲ ਹੋ ਰਹੀ ਹੈ, ਤੇ ਜਿੰਨੇ ਕੰਪੀਟੀਸ਼ਨ ਨੇ, ਜਿੰਨੀ ਤਕਰੀਰੀ ਮੁਕਾਬਲੇ ਨੇ ਮੁਲਕ ਲੈਵਲ ਤੇ, ਔਰ ਹਰ ਕਾਲਜ ਔਰ ਯੂਨੀਵਰਸਿਟੀ ਸਕੂਲ ਦੇ ਵਿੱਚ ਭੰਗੜੇ ਔਰ ਗਿੱਧੇ ਦੀ ਟੀਮ ਵੀ ਜ਼ਰੂਰ ਬਣਾਈ ਜਾਵੇ। ਇਹ ਮੰਗ ਹੈ ਸਾਡੀ। ਹਾਂ ਹਾਂ, ਲਿਓ ਲਿਓ ਲਿਓ। ਲਓ ਜੀ, ਸਾਡੇ ਪ੍ਰਾਹੁਣੇ ਆਪਣੇ ਨਾਲ ਕਾਇਦੇ ਵੀ ਲੈ ਕੇ ਆਏ ਨੇ, ਜਿੱਥੇ ਅਸੀਂ ਇਹ ਸਰਟੀਫਿਕੇਟਸ ਬੱਚਿਆਂ ਨੂੰ ਦੇ ਰਹੇ ਹਾਂ, ਉਹਦੇ ਨਾਲ ਨਾਲ ਉਹ ਪੰਜਾਬੀ ਦੇ ਕਾਇਦੇ ਵੀ ਉਹਨਾਂ ਨੂੰ ਉਚੇਚੇ ਤੌਰ ਤੇ। ਤੁਹਾਡਾ ਪੂਰਾ ਨਾਮ? ਹਾਂ, ਸ਼ਰਨਜੀਤ ਕੌਰ ਢੇਸੀ ਜੀ। ਇਹ ਪੰਜਾਬੀ ਉਸਤਾਦ ਪੰਜਾਬੀ ਦੇ ਨਾਂ ਤੋਂ ਕਾਇਦੇ, ਔਰ ਸਾਰੇ ਬੱਚਿਆਂ ਨੂੰ ਇੱਕ ਇੱਕ ਕਾਇਦਾ ਵੀ ਜਿਹੜਾ, ਹੋਰ ਵੀ ਬੱਚੇ ਅਗਰ ਬ੍ਰਾਈਟ ਫਿਊਚਰ ਸਕੂਲ ਦੇ ਹੈ ਨੇ ਤੇ ਉਹ ਵੀ ਆ ਜਾਓ, ਉਹ ਅਗਰ ਹੈ ਨੇ ਤੇ ਉਹਨਾਂ ਸਾਰਿਆਂ ਨੂੰ ਦੇ। ਮੈਨੂੰ ਵੀ ਦੇਈ, ਮੇਰੇ ਭਰਾ ਦਾ ਵੀ ਦੇਈ। ਹਾਂ, ਨਹੀਂ ਉੱਤੇ ਕਰ ਲਈਦਾ ਹੁੰਦਾ। ਤੁਸੀਂ ਨਾਲ ਨਾਲ ਬੇਟਾ ਥੋੜੀ ਜਿਹੀ ਤਸਵੀਰ ਉੱਤੇ ਵੀ ਤਾੜੀ ਵੱਜ ਸਕਦੀ। ਦੇਖੋ ਕਿੰਨੇ ਸੋਹਣੇ ਸੋਹਣੇ ਬੱਚੇ ਪਏ। ਹਾਂ, ਇੱਥੇ ਸੈਂਟਰ 'ਚ। ਥੈਂਕ ਯੂ ਜੀ, ਸਭ ਦਾ ਸ਼ੁਕਰੀਆ, ਖਾਸ ਤੌਰ ਤੇ ਡਾਇਰੈਕਟਰ ਉਸਮਾਨ ਅਖਤਰ ਦਾ ਟੀਮ ਦਾ, ਔਰ ਬ੍ਰਾਈਟ ਫਿਊਚਰ ਸਕੂਲ ਪੀਰ ਮਹੱਲ ਵਾਲਿਆਂ ਦਾ ਵੀ ਸ਼ੁਕਰਾਨਾ। ਪਹੁੰਚੋ ਸਟੇਜ ਤੋਂ। ਸਾਡੇ ਵੱਲੋਂ ਥੈਂਕ ਯੂ ਸਰ, ਥੈਂਕ ਯੂ। ਬੱਚਿਓ ਚਲੋ ਜੋ ਚਲੇ, ਚਲੋ ਹੁਣ ਮੁਕਾਈਏ, ਅੱਗੇ ਟੋਰੀਏ। ਥੈਂਕ ਯੂ, ਬੜੀ ਮੁਹੱਬਤ ਤੁਹਾਡੀ। ਹੈ ਮੁੰਡਾ ਆਪਣਾ ਨਾ ਕੁੜੀਆਂ ਵਾਲਾ ਦੁਪੱਟਾ ਲੈਣ ਆਇਆ, ਲੈ ਲਾ ਕਹਿੰਦਾ। ਆ ਕਿੰਨੇ ਕਿੰਨੇ ਨਿੱਕੇ ਨਿੱਕੇ ਗੁੰਗਲੂ ਜੇ ਨਾ, ਬਹੁਤ ਅੱਛੀ। ਹੈਲੋ ਹੈਲੋ ਹੈਲੋ। ਮੇਰੇ ਨਾਲ ਅੱਛਾ, ਵੀਡੀਓ ਲੈ ਕੇ ਆ ਗਿਆ। ਹਾਂ ਹਾਂ, ਇੱਕ ਮਿੰਟ ਖਲੋ ਨਾ। ਡਾਕਟਰ ਕਮਲ ਖਾਲਦ, ਅੱਜ ਦਾ ਦਿਨ ਰਾਜਾ ਰਣਜੀਤ ਸਿੰਘ ਦੇ ਨਾਮ ਹੈ, ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਉਸ ਹਵਾਲੇ ਦੇ ਨਾਲ ਆ ਕੇ ਗੱਲ ਕਰਾਂਗੇ। ਸਭ ਦੋਸਤਾਂ ਨੂੰ ਇਹ ਜਿਹੜੀ ਹੁਣ ਚੇਅਰ ਲੱਗ ਗਈ ਹੈ, ਕਿਉਂਕਿ ਹੁਣ ਬੱਚੇ ਉੱਤੇ ਪਹੁੰਚ ਰਹੇ ਨੇ, ਅੱਗੇ ਉਹਨਾਂ ਨੇ ਸੀਟ ਸੈਟਿੰਗ ਬਣਾਉਂਦਿਆਂ ਥੋੜੀ ਦੇਰ ਲਾਉਣੀ ਹੈ ਤੇ ਆਵਾਜ਼ਾਂ ਸਾਡੇ ਤੱਕ ਆਉਣੀਆਂ ਨੇ। ਤੇ ਜਿਹੜੀ ਹੁਣ ਅਸੀਂ ਅੱਗੋਂ ਰੰਗਤ ਤੁਹਾਡੇ ਰੂਬਰੂ ਕਰ ਰਹੇ ਹਾਂ, ਪਰ ਸੰਗਤ ਤੁਹਾਡੇ ਰੂਬਰੂ ਕਰ ਰਹੇ ਹਾਂ, ਔਰ ਬੜੀ ਪੱਕੀ ਪੀढ़ी ਔਰ ਬੜੀ ਤਵਾਰੀਖੀ ਗੱਲ ਤੁਹਾਡੇ ਨਾਲ ਸਾਂਝੀ ਹੋ ਰਹੀ ਹੈ, ਹੋਣ ਵਾਲੀ ਹੈ। ਉਹ ਮੈਂ ਚਾਹੁੰਦਾ ਕਿ ਵੀ ਮੈਂ ਆਪਣੇ ਮੁੱਖ ਮਹਿਮਾਨ ਜਿਹੜੇ ਅੱਜ ਦੇ ਨੇ, ਦੋ ਸਾਡੇ ਵਿਚਾਰਵਾਨ ਨੇ ਜਿਨ੍ਹਾਂ ਨੇ ਗੱਲ ਕਰਨੀ ਹੈ, ਤੇ ਮੈਂ ਚਾਹੁੰਦਾ ਕਿ ਇਹ ਜਿਹੜਾ ਕੜਮਾਸ ਜਿਹਾ ਨਾ, ਇਹ ਫਟਾਫਟ ਤੇਜ਼ੀ ਨਾਲ ਲੋਕੀ ਚੜ੍ਹਾਈ ਕਰਦੇ ਨੇ ਦੁਨੀਆ ਤੋਂ, ਇਹ ਲੁਹਾਈ ਕੀਤੀ ਇਹਨਾਂ ਨੇ। ਆ ਜਾਓ ਅਜੇ ਜਲਦੀ ਬੱਚਿਓ, ਜਲਦੀ ਜਲਦੀ। ਅੱਛਾ ਜੀ, ਹੁਣ ਮੇਰੀ ਇੱਕ ਅਰਜ਼ੀ ਹੈ ਖਾਮੋਸ਼ ਹੋਣ ਦੀ, ਤਾਂ ਜੇ ਤੁਸੀਂ ਥੋੜ੍ਹੀ ਜਿਹੀ ਧਿਆਨ ਨਾਲ ਗੱਲ ਸੁਣ ਲਵੋ। ਗੱਲ ਇੰਨੀ ਹੈ ਕਿ ਅੱਜ ਦਾ ਜਿਹੜੀ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਜੋ ਲਾਹੌਰ 'ਚ ਹੋ ਰਹੀ ਹੈ, ਅੱਜ ਉਹਦਾ ਦੂਜਾ ਦਿਨ ਹੈ। ਅੱਜ ਦਾ ਦਿਨ
ਅਸੀਂ ਉਚੇਚੇ ਤੌਰ ਤੇ ਪੰਜਾਬ ਦੇ ਮਹਾਰਾਜੇ ਜਿਸ ਨੂੰ ਜਗਤ ਜਾਣਦੀ, ਜੋ ਸਾਡੇ ਵਿੱਚੋਂ ਸਾਡਾ ਇੱਕ ਜਿਹੜਾ ਅੰਗਰੇਜ਼ ਦੇ ਨਾਲ 10-15 ਸਾਲ ਤੇ ਸਿੱਧਾ ਮੈਦਾਨੇ ਜੰਗ 'ਚ ਰਹੇ, ਜਿਨ੍ਹਾਂ ਨੇ ਇਸ ਧਰਤੀ ਦੇ ਭਾਵੇਂ ਕੋਈ ਕਿਸੇ ਧਰਮ ਦਾ ਮੁਸਲਮਾਨ ਤੇ ਕੋਈ 60% ਸਨ, ਹਿੰਦੂ ਵੀ ਸਿੱਖ ਵੀ, ਸਾਰੀਆਂ ਕੌਮਾਂ ਈਵਨ ਬਾਹਰ ਦੀਆਂ ਕੌਮਾਂ ਦੇ ਵੀ ਰਲ ਕੇ ਅਸੀਂ ਮੁਕਾਬਲਾ ਕੀਤਾ ਉਸ ਰਾਜੇ ਨੇ, ਜੋ ਸਾਡਾ ਇੱਕ ਕਹ ਲਓ ਕਿ ਸਭ ਦਾ ਸਾਂਝਾ ਰਾਜਾ ਸੀ, ਮਹਾਰਾਜਾ। ਅੱਜ ਦਾ ਦਿਨ ਉਹਨਾਂ ਦੇ ਨਾਵੇਂ ਹੈ। ਅੱਜ ਦੀ ਕਾਨਫਰੰਸ ਦੀ ਜਿੰਨੀ ਵਿਚਾਰ ਸਾਂਝ ਹੋਏਗੀ, ਇੱਕ ਉਹਨਾਂ ਨੂੰ ਇੱਕ ਤਰ੍ਹਾਂ ਉਹਨਾਂ ਦੀ ਯਾਦ ਲਈ, ਉਹਨਾਂ ਨੂੰ ਯਾਦ ਰੱਖਣ ਲਈ ਉਹਨਾਂ ਨੂੰ ਡੈਡੀਕੇਟ ਕੀਤਾ ਜਾਂਦਾ ਅੱਜ ਦਾ ਕਾਨਫਰੰਸ ਦਾ ਦਿਨ ਮਹਾਰਾਜਾ ਰਣਜੀਤ ਸਿੰਘ ਨੂੰ। ਹੁਣ ਮਹਾਰਾਜਾ ਰਣਜੀਤ ਸਿੰਘ ਬਾਰੇ ਹੀ, ਉਹਨਾਂ ਦੀ ਲਾਈਫ ਆਫ ਮਹਾਰਾਜਾ ਰਣਜੀਤ ਸਿੰਘ, ਇਹਦੇ ਉੱਤੇ ਗੱਲਬਾਤ ਵਾਸਤੇ, ਵਿਚਾਰ ਵਾਸਤੇ ਸਾਡੇ ਬੜੇ ਉੱਗੀ ਸੂਝਵਾਨ ਨੇ। ਉਂਝ ਤਾਂ ਉਹ ਗ੍ਰਾਫਿਕ ਡਿਜ਼ਾਈਨਿੰਗ 'ਚ ਕੰਮ ਹੈ, ਉਹਨਾਂ ਦੀ PhD ਉਹਨਾਂ ਦੀ ਸਾਊਥ ਏਸ਼ੀਅਨ ਹਿਸਟਰੀ ਆਫ ਆਰਟ ਦੇ ਉੱਤੇ ਹੈ, ਔਰ ਆਰਟ ਆਫ ਮੁਗਲ ਔਰ ਸਿੱਖ ਇਰਾਜ਼ ਜਿਹੜੇ ਨੇ ਉਹਨਾਂ ਦੇ ਉੱਤੇ ਇਹਨਾਂ ਦੀ ਖਾਸ ਮਤਲਬ ਰਿਸਰਚ ਵਰਕ ਹੈ। ਤੇ ਬਹੁਤ ਸਾਰੀ ਦੁਨੀਆ ਦੀ ਇੰਟਰਨੈਸ਼ਨਲੀ ਇਹਨਾਂ ਦੇ ਲੈਕਚਰਸ ਹੋ ਚੁੱਕੇ ਨੇ। ਯੂਨੈਸਕੋ ਦੀ ਇੰਟੈਂਜੀਬਲ ਕਲਚਰਲ ਹੈਰੀਟੇਜ, ਉਹ ਜਿਹੜਾ ਸਰਟੀਫਾਈਡ ਟ੍ਰੇਨਿੰਗ ਜਿਹੜੀ ਇਹਨਾਂ ਦੀ ਹੋਈ ਹੈ ਜਾਂ ਇਹਨਾਂ ਨੇ ਕੀਤੀ ਹੈ। ਪੰਜਾਬ ਗੌਰਮੈਂਟ 'ਚ ਵੱਡੇ ਅਹੁਦਿਆਂ 'ਤੇ ਕੰਮ ਕੀਤਾ ਹੈ। ਸੋ ਬਹੁਤ ਸਮਝੋ ਤਵਾਰੀਖ ਦੇ ਹਵਾਲੇ ਨਾਲ, ਆਰਟ ਦੇ ਹਵਾਲੇ ਨਾਲ, ਕਲਚਰ ਦੇ ਹਵਾਲੇ ਨਾਲ ਇਹਨਾਂ ਦਾ ਬਹੁਤ ਵੱਡਾ ਇੱਕ ਕੰਟਰੀਬਿਊਸ਼ਨ ਹੈ, ਵੱਡਾ ਕੰਮ ਹੈ। ਸੋ ਅਸੀਂ ਪੂਰੇ ਮਾਣ ਔਰ ਮੁਹੱਬਤ ਦੇ ਨਾਲ ਪ੍ਰੋਫੈਸਰ ਡਾਕਟਰ ਕੰਵਲ ਖਾਲਦ ਜੀ ਹੋਰਾਂ ਨੂੰ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਬੁਲਾ ਰਹੇ ਹਾਂ। ਉਹ ਸਾਡੇ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਬਾਰੇ ਮਤਲਬ 10 ਮਿੰਟ ਦੇ ਵਿਚਾਰ ਸਾਂਝੇ ਕਰਨਗੇ। ਉਹ ਆਪਣੀ ਨਸ਼ਿਸਤ ਤੇ ਤਸ਼ਰੀਫ ਰੱਖਣ ਤੇ ਤੁਹਾਡੀਆਂ ਤਾੜੀਆਂ ਦੇ ਨਾਲ ਪਲੀਜ਼। ਔਰ ਸਭ ਦੇ ਲਈ ਇਹ ਅਰਜ਼ੀ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਇੰਟਰਪਸ਼ਨ ਨਾ ਹੋਵੇ ਔਰ ਸਭ ਧਿਆਨ ਦੇ ਨਾਲ ਇਹਨਾਂ ਦੇ ਵਿਚਾਰ ਸੁਣਨ, ਕਿਉਂਕਿ ਸਾਡਾ ਅੱਜ ਦਾ ਦਿਨ ਉਸ ਹਸਤੀ ਦੇ ਨਾਂ ਡੈਡੀਕੇਟ ਹੈ ਜਿਨ੍ਹਾਂ ਦੇ ਬਾਰੇ ਡਾਕਟਰ ਕੰਵਲ ਖਾਲਦ ਜੀ ਹੋਰੀ ਆਪਣੇ ਵਿਚਾਰ ਸਾਂਝੇ ਕਰਨਗੇ। ਉਹ ਓਵਰ ਟੂ ਡਾਕਟਰ ਸਾਹਿਬ। Hello, it's working now. Thank you. जी बिस्मिल्लाहिर्रहमानिर्रहीम, अस्सलाम वालेकुम ते सत श्री अकाल। उन्हां तमाम दोस्तां नूं जी आयां नूं ਜਿਹੜੇ ਕਿ ਦੂਰੋਂ ਇੱਥੇ ਆਏ ਨੇ। ਬੜਾ ਔਖਾ ਜਿਹਾ ਵੇਲਾ ਹੈ, ਕਿਉਂਕਿ ਜਦੋਂ ਐਡੀ ਸੋਹਣੇ ਜਿਹੇ ਢੋਲ ਧਮੱਕੇ ਹੋਣ ਤੇ ਉਸ ਤੋਂ ਬਾਅਦ ਬਹਿ ਕੇ ਗੱਲ ਕਰਨਾ ਜਿਹੜਾ ਉਹ ਕੁਛ ਐਡਾ ਸੌਖਾ ਨਹੀਂ ਰਹਿੰਦਾ। ਲੇਕਿਨ ਮੈਂ ਹੀ ਬੈਠੀ ਸੋਚ ਰਹੀ ਸਾਂ ਕਿ ਐਡੇ ਗਾਣ ਵਜਾਉਣ ਤੋਂ ਬਾਅਦ ਕੀ ਗੱਲ ਹੋਏਗੀ। ਪਰ ਫਿਰ ਮੈਂ ਸੋਚਿਆ ਕਿ ਅਸੀਂ ਜਿਹੜੇ ਪੰਜਾਬੀ ਹਾਂ ਤੇ ਅਸੀਂ ਹਰ ਕੰਮ ਲਈ ਮਸ਼ਹੂਰ ਹਾਂ। ਅਸੀਂ ਢੋਲ ਧਮੱਕਿਆਂ ਲਈ ਵੀ ਮਸ਼ਹੂਰ ਹੈ, ਗਿੱਧਿਆਂ ਲਈ ਵੀ ਮਸ਼ਹੂਰ ਹੈ। ਸਾਡੇ ਬੜੇ ਸੂਰਮੇ ਵੀ ਆਏ ਨੇ ਤੇ ਨਾਲ ਅਸੀਂ ਇਹ ਵੀ ਦੇਖਿਆ ਕਿ ਅਸੀਂ ਦੁਨੀਆ 'ਚ ਬਿਹਤਰੀਨ ਸੂਫੀ ਬਜ਼ੁਰਗ ਤੇ ਸਕਾਲਰਸ ਉਹ ਵੀ ਪੈਦਾ ਕੀਤੇ ਨੇ। ਸੋ ਪੰਜਾਬੀ ਕੌਮ ਜਿਹੜੀ ਹੈ ਇਟਸ ਅ ਕੰਬੀਨੇਸ਼ਨ ਆਫ ਆਲ, ਤੇ ਉਸ ਤਰ੍ਹਾਂ ਮੈਂ ਫਾਇਦਾ ਚੁੱਕਦੇ ਗੱਲ ਕਰਨੀ ਹੈ। ਅਫਜ਼ਲ ਸਾਹਿਬ ਨੇ ਗੱਲ ਕੀਤੀ, ਥੈਂਕ ਯੂ ਸੋ ਮਚ। ਸਭ ਤੋਂ ਪਹਿਲੀ ਗੱਲ ਤੇ ਕਿ ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦੀ ਹਾਂ ਪੂਰੀ ਟੀਮ ਨੂੰ ਕਿ ਇੰਨਾ ਸਕਸੈਸਫੁਲ ਸ਼ੋਅ ਜਿਹੜਾ ਹੈ ਉਹ ਘੱਟ ਹੀ ਹੁੰਦਾ ਪੰਜਾਬੀ ਦੇ ਹਵਾਲੇ ਦੇ ਨਾਲ। ਔਰ ਲਾਹੌਰ ਜਿਹੜਾ ਉਹਨੇ ਫਿਰ ਇੱਕ ਦਫਾ ਛਿੱਕਾ ਮਾਰ ਦਿੱਤਾ ਹੈ, ਲੇਕਿਨ ਉਸ ਛਿੱਕਾ ਮਾਰਨ ਦੇ ਵਿੱਚ ਬੁਨਿਆਦੀ ਜਿਹੜਾ ਮੈਂ ਕਹਿੰਦੀ ਹਾਂ ਨਾ ਕਿ ਹੱਥ ਹੈ ਉਹ ਸਾਡੇ ਸੋਹਣੇ ਅਤੇ ਪ੍ਰਾਹੁਣਿਆਂ ਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਦੇ ਨਾਲ ਮੇਰੀ ਜਿਹੜੀ ਬੇਸਿਕਲੀ ਥੋੜ੍ਹਾ ਜਿਹਾ ਮੈਂ ਦੱਸ ਦਿੰਦੀ ਹਾਂ, ਕਿਉਂਕਿ ਮੈਨੂੰ ਪਹਿਲੇ ਹੀ 10 ਮਿੰਟ ਵਾਲੀ ਤੜੀ ਲਾਤੀ ਗਈ ਹੈ। ਅਤੇ ਉਹਦੇ ਵਿੱਚ ਇਹ ਵੇ ਕਿ ਜਿਸਲੇ 2002-03 ਦੇ ਵਿੱਚ ਮੈਂ ਆਪਣੀ MPhil ਔਰ PhD ਸ਼ੁਰੂ ਕੀਤੀ ਅਤੇ ਸਨ ਜਦੋਂ ਕਿ ਮਹਾਰਾਜਾ ਦੇ ਹਵਾਲੇ ਨਾਲ ਇੰਨੀ ਗੱਲ ਨਹੀਂ ਸੀ ਹੁੰਦੀ। ਔਰ ਦੈਨ ਤੁਸੀਂ ਵੀ ਐਗਰੀ ਕਰੋਗੇ ਕਿ ਪੂਰਾ ਜਿਹੜਾ ਇੱਕ ਐਰਾ ਸੀ ਉਹਨੂੰ ਸਾਡੀ ਤਾਰੀਖ ਦੇ ਵਿੱਚ ਐਡੀ ਕੋਈ ਅਹਿਮੀਅਤ ਨਹੀਂ ਸੀ ਦਿੱਤੀ ਜਾਂਦੀ। ਅੱਜ 25 ਸਾਲ ਬਾਅਦ ਬਹੁਤ ਸਾਰੀ ਜਗ੍ਹਾ 'ਤੇ ਇਹ ਗੱਲਾਂ ਹੋ ਰਹੀਆਂ ਨੇ, ਲੇਕਿਨ 2005-06 ਦੇ ਵਿੱਚ ਯਕੀਨ ਕਰੋ ਕਿਤੇ ਵੀ ਗੱਲ ਖਾਸ ਨਹੀਂ ਸੀ ਹੁੰਦੀ, ਅਤੇ ਜਿੱਥੇ ਵੀ ਹੁੰਦੀ ਸੀ ਉਹ ਬੜੀ ਸਮਝੋ ਕਿ ਕੋਈ ਐਡੇ ਅੱਛੇ ਅਲਫਾਜ਼ ਨਾਲ ਨਹੀਂ ਸੀ ਹੁੰਦੀ। ਦੈਟ ਇਜ਼ ਹਾਊ ਕਿ ਮੈਂ ਜਿਹੜਾ ਆਪਣਾ PhD ਦਾ ਟੌਪਿਕ ਲਿੱਤਾ
ਉਹ ਮੈਂ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਲਿੱਤਾ ਔਰ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਮੈਂ ਇੱਕ ਐਸਾ ਐਂਗਲ ਐਕਸਪਲੋਰ ਕੀਤਾ ਕਿ ਉਹਨਾਂ ਦੇ ਦੌਰ ਦੇ ਵਿੱਚ ਫਾਈਨ ਆਰਟਸ 'ਤੇ ਕਿੰਨਾ ਕੰਮ ਹੋਇਆ ਸੀ, ਜਿਹਦਾ ਕਿ ਤੁਹਾਨੂੰ ਬਹੁਤ ਘੱਟ ਕਿਤਾਬਾਂ 'ਚ ਰੈਫਰੈਂਸ ਮਿਲੇਗਾ। ਅਮੂਮਨ ਜਿਹੜਾ ਸਾਡੇ ਤੱਕ ਜਿਹੜੀਆਂ ਕਿਤਾਬਾਂ ਪਹੁੰਚਦੀਆਂ ਨੇ ਉਹ ਗੋਰੇ ਦੀਆਂ ਲਿਖੀਆਂ ਕਿਤਾਬਾਂ ਨੇ ਔਰ ਗੋਰੇ ਨੇ ਤਾਂ ਵੈਸੇ ਹੀ ਕਸਮ ਖਾਧੀ ਹੈ ਕਿ ਜਿੰਨੀ ਕਿ ਸਾਨੂੰ ਡੀਗ੍ਰੇਡ ਕਰ ਸਕਦਾ ਔਰ ਜਿੰਨਾ ਕੁ ਸਾਨੂੰ ਭੈੜਾ ਕਹਿ ਸਕਦਾ ਉਹ ਜਿਹੜਾ ਉਹ ਕਹਿੰਦਾ ਪਿਆ। ਸੋ ਮੈਂ ਇੱਕ ਕਾਊਂਟਰ ਨੈਰੇਟਿਵ ਦਿੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਨਾ ਸਿਰਫ ਹੈ ਕਿ ਮਹਾਰਾਜਾ ਪੋਲੀਟੀਕਲੀ ਬਹੁਤ ਇੱਕ ਸਟਰੋਂਗ ਕੰਪੋਨੈਂਟ ਸੀ, ਬਲਕਿ ਉਹਦੇ ਜ਼ਮਾਨੇ ਦੇ ਵਿੱਚ ਆਰਟ ਦੇ ਹਵਾਲੇ ਦੇ ਨਾਲ ਵੀ ਬੇਤਹਾਸ਼ਾ ਕੰਮ ਹੋਇਆ ਔਰ ਉਹਨੂੰ ਫਿਰ ਮੈਂ ਆਪਣੀ ਰਿਸਰਚ ਦੇ ਥਰੂ ਪ੍ਰੂਵ ਕੀਤਾ। ਔਰ ਉਸ ਤੋਂ ਬਾਅਦ ਮੈਂ ਸਮਝਦੀ ਹਾਂ 2006-07 ਤੋਂ ਲੈ ਕੇ ਕੋਈ ਐਸਾ ਸਾਲ ਨਹੀਂ ਜਾਂਦਾ ਜਦੋਂ ਕਿ ਮੈਂ ਕੋਈ ਨੈਸ਼ਨਲ ਜਾਂ ਇੰਟਰਨੈਸ਼ਨਲ ਕਾਨਫਰੰਸਿਸ ਤੇ ਟਾਕਸ ਨਾ ਕਰਦੀ ਹੋਵਾਂ ਜਿਹਦੇ 'ਚ ਮੇਰਾ ਸਿਰਫ ਇੱਕ ਮਕਸਦ ਹੁੰਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੇ ਵਿੱਚ ਜੋ ਵੀ ਕੋਈ ਅਚੀਵਮੈਂਟਸ ਹੋਈਆਂ ਨੇ ਉਹਨਾਂ ਨੂੰ ਡਿਸਕਸ ਕੀਤਾ ਜਾਵੇ। ਮਹਾਰਾਜਾ ਜੀ ਦੇ ਬਾਰੇ 'ਚ ਕਹਿਣ ਲਈ ਮੇਰੇ ਕੋਲ ਮੇਰੇ ਖਿਆਲ ਹੈ ਇੰਨਾ ਕਹਿ ਕਿ ਮੈਂ ਇਹਦੇ ਬਾਰੇ ਕੋਈ ਕਹਿੰਦੇ ਨਾ ਕਿ ਕੋਈ ਮੈਨੂੰ ਤੁਸੀਂ ਘੰਟੇ ਵੀ ਦਿਓ ਤਾਂ ਉਹਦੇ ਬਾਰੇ 'ਚ ਗੱਲ ਹੋ ਸਕਦੀ ਹੈ। ਮੈਂ ਅੱਜ ਕੁਛ ਚਾਹੁੰਦੀਆਂ ਗੱਲਾਂ ਸਿਰਫ ਇਹ ਦੱਸਾਂਗੀ ਕਿ ਜਦੋਂ ਮਹਾਰਾਜਾ ਜੀ ਦੀ ਪੈਦਾਇਸ਼ ਹੁੰਦੀ ਹੈ ਅਤੇ 1780 ਦੇ ਵਿੱਚ ਅਤੇ ਉਹਨਾਂ ਦੇ ਮਾਪਿਆਂ ਨੇ ਉਹਦਾ ਨਾਮ ਬੁੱਧ ਸਿੰਘ ਰੱਖਿਆ ਸੀ, ਲੇਕਿਨ ਉਹਨਾਂ ਦੇ ਵਾਲਦ ਸਾਹਿਬ ਮਹਾ ਸਿੰਘ ਨੇ ਉਹਨਾਂ ਦਿਨਾਂ ਜਦੋਂ ਰਸੂਲ ਨਗਰ ਫਤਿਹ ਕੀਤਾ ਅਤੇ ਉਹਨਾਂ ਦਾ ਨਾਮ ਫਿਰ ਰਣਜੀਤ ਸਿੰਘ ਰੱਖਿਆ ਗਿਆ। ਔਰ ਮੈਂ ਕਹਿੰਦੀ ਹਾਂ ਕਿ ਅੱਜ ਤੱਕ ਘੱਟ ਹੀ ਕੋਈ ਬਾਲ ਐਸਾ ਹੋਏਗਾ ਕਿ ਜਿਹਦਾ ਨਾਂ ਉਹਦੇ 'ਤੇ ਐਡਾ ਪੂਰਾ ਹੋਇਆ ਹੋਵੇ, ਕਿਉਂਕਿ ਰਣਜੀਤ ਜੰਗ ਜਿੱਤਣ ਵਾਲਾ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਇਦ ਕੋਈ ਵੀ ਜ਼ਿੰਦਗੀ 'ਚ ਐਸੀ ਜੰਗ ਨਹੀਂ ਸੀ ਜਿਹੜੀ ਕਿ ਉਹਨਾਂ ਨੇ ਹਾਰੀ ਹੋਵੇ। ਸੋ ਵਾਟ ਅ ਮੈਨ ਹੀ ਵਾਜ਼। ਐਂਡ ਜਿਸ ਲਈ ਮੈਂ ਮਹਾਰਾਜਾ ਰਣਜੀਤ ਸਿੰਘ ਅਤੇ ਲਾਹੌਰ ਦੀ ਗੱਲ ਕਰਨੀ ਹੈ ਅਤੇ ਇਹ ਦੋਵੇਂ ਲਾਜ਼ਮੋ ਮਲਜ਼ੂਮ ਨੇ, ਇਹ ਤੁਹਾਨੂੰ ਹਰ ਜਗ੍ਹਾ 'ਤੇ ਇਕੱਠੇ ਹੀ ਨਜ਼ਰ ਆਉਂਦੇ ਨੇ। ਔਰ ਮਹਾਰਾਜਾ ਰਣਜੀਤ ਸਿੰਘ ਦੇ ਲਾਹੌਰ ਜਿਸ ਲਈ ਆਉਣ ਦਾ ਵਾਕਿਆ ਹੈ, ਲੋਕਾਂ ਨੇ ਬੜੇ ਵੱਡੇ ਸ਼ਹਿਰ ਫਤਿਹ ਕੀਤੇ ਪਰ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰੀਆਂ ਦੇ ਦਿਲ ਫਤਿਹ ਕੀਤੇ। ਉਹ ਇੰਝ ਕਿ ਜਿਸ ਲਈ ਉਹ ਲਾਹੌਰ ਵੱਲ ਵੱਧਦਾ ਹੈ ਅਤੇ ਲਾਹੌਰੀਆਂ ਨੇ ਆਪੇ ਹੀ ਉਹਦੇ ਲਈ ਸਾਰੇ ਦਿਲ ਦੇ ਵੀ ਬੂਹੇ ਖੋਲ੍ਹੇ ਅਤੇ ਸ਼ਹਿਰ ਦੇ ਵੀ ਬੂਹੇ ਖੋਲ੍ਹੇ। ਬਹੁਤ ਸਾਰੇ ਕਿੱਸੇ ਬਹੁਤ ਸਾਰੇ ਵਾਕਿਏ ਉਸ ਦੌਰ ਦੇ ਜਿਹੜੇ ਨੇ ਉਹ ਐਸੋਸੀਏਟ ਕੀਤੇ ਜਾਂਦੇ ਨੇ। ਮੈਂ ਫਿਰ ਉਸ ਤਫਸੀਲ 'ਚ ਨਹੀਂ ਜਾਵਾਂਗੀ, ਕਦੀ ਮੌਕਾ ਮਿਲੇ ਤਾਂ ਮੈਂ ਤੁਹਾਨੂੰ ਜ਼ਰੂਰ ਕਹਾਣੀਆਂ ਸੁਣਾਵਾਂ ਕਿ ਜਦੋਂ ਮਹਾਰਾਜਾ ਜੀ ਲਾਹੌਰ ਆਉਂਦੇ ਨੇ ਅਤੇ ਫਿਰ ਉਹਨਾਂ ਨੇ ਲਾਹੌਰ ਆ ਕੇ ਕੀ ਕੁਝ ਕੀਤਾ। ਔਰ ਉਸ ਤੋਂ ਬਾਅਦ ਜਿਹੜਾ ਲਾਹੌਰ ਸ਼ਹਿਰ ਜਿਹੜਾ ਹੈ ਉਹ ਕੋਈ 100-150 ਸਾਲ ਦੀ ਇੱਕ ਬੜਾ ਹੀ ਭੈੜਾ ਟਾਈਮ ਗੁਜ਼ਾਰਿਆ ਸੀ ਔਰ ਉਹਦੇ ਵਿੱਚ ਬਹੁਤ ਐਡਮਿਨਿਸਟ੍ਰੇਸ਼ਨ ਦੇ ਪੁਆਇੰਟ ਆਫ ਵਿਊ ਨਾਲ ਸੋਸ਼ਲੀ ਬੜੀ ਪ੍ਰੋਬਲਮਸ ਸਨ ਔਰ ਮਹਾਰਾਜਾ ਨੇ ਉਹਨੂੰ ਆ ਕੇ ਇੱਕ ਐਸੀ ਸਟੇਬਿਲਿਟੀ ਦਿੱਤੀ। ਔਰ ਸਭ ਤੋਂ ਵੱਡਾ ਖਤਰਾ ਔਰ ਉਹ ਸਨ ਅੰਗਰੇਜ਼, ਜਿਹਨੂੰ ਕਿ ਮੈਂ ਸਾਫ਼ ਕਰਨੀ ਹੈ ਕਿ ਉਹ ਦੰਦ ਕੱਢ ਕੇ ਬੈਠੇ ਸਨ ਕਿ ਕਦੋਂ ਪੰਜਾਬ ਨੂੰ ਹੜੱਪ ਕਰਨ। ਮਹਾਰਾਜਾ ਰਣਜੀਤ ਸਿੰਘ ਨੇ ਤਕਰੀਬਨ ਸਮਝੋ ਕਿ 40 ਸਾਲ ਤੱਕ 40 ਸਾਲ ਅਸੀਂ ਜਿਸਲੇ ਮੂੰਹੋਂ ਬੋਲਦੇ ਹਾਂ ਤਾਂ ਲੱਗਦਾ ਕਿ 2-4 ਦਿਨ ਦੀ ਗੱਲ ਹੈ, ਬਟ ਇਟ ਵਾਜ਼ ਅ ਲੌਂਗ ਜਰਨੀ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਕਾਮਯਾਬੀ ਦੇ ਨਾਲ ਤੈਅ ਕੀਤਾ। ਔਰ ਉਸ ਦੇ ਵਿੱਚ ਜਿੱਥੇ ਉਹਨਾਂ ਨੇ ਬਹੁਤ ਸਾਰੀਆਂ ਜੰਗਾਂ ਜਿੱਤੀਆਂ, ਬਹੁਤ ਸਾਰੇ ਬੜੇ ਡਿਪਲੋਮੈਟਿਕ ਮਿਸ਼ਨਸ ਜਿਹੜੇ ਸਨ ਉਹਨਾਂ ਨੂੰ ਸਕਸੈਸਫੁਲੀ ਹੈਂਡਲ ਕੀਤਾ। ਆਪਣੀ ਫੋਰਨ ਪੋਲਿਸੀ ਜਿਹੜੀ ਆ ਉਹਨਾਂ ਦੀ ਬੜੀ ਸਟਰੋਂਗ ਸੀ, ਇਕਨੋਮਿਕਲ ਪੋਲਿਸੀ ਬੜੀ ਸਟਰੋਂਗ ਸੀ, ਐਜੂਕੇਸ਼ਨਲ ਪੋਲਿਸੀ। ਮੈਨੂੰ ਇਹਨਾਂ ਗੱਲਾਂ ਦਾ ਉਦੋਂ ਜ਼ਿਆਦਾ ਕਨਵਿਕਸ਼ਨ ਮਿਲੀ ਜਦੋਂ ਮੈਂ ਡਾਇਰੈਕਟਰ ਪੰਜਾਬ ਆਰਕਾਈਵਸ ਦੇ ਤੌਰ 'ਤੇ ਕੰਮ ਕਰਨੀ ਵੀ ਸੀ ਅਤੇ ਮੈਂ ਅੰਗਰੇਜ਼ਾਂ ਦੀਆਂ ਡਾਕੂਮੈਂਟਸ ਪੜ੍ਹੀਆਂ ਜਿਹਦਾ 'ਚ ਕਿ ਉਹਨਾਂ ਨੂੰ ਜਿਹੜੀਆਂ ਕੌਨਫੀਡੈਂਸ਼ੀਅਲ ਤੱਕ ਪਬਲਿਕ ਤੱਕ ਉਹ ਗੱਲਾਂ ਨਹੀਂ ਪਹੁੰਚੀਆਂ, ਲੇਕਿਨ ਮੈਂ ਉਹ ਡਾਕੂਮੈਂਟਸ ਨੂੰ ਫਸਟ ਹੈਂਡ ਸਟੱਡੀ ਕੀਤਾ ਜਿਹਦੇ 'ਚ ਉਹਨਾਂ ਨੇ ਕਿਹਾ ਕਿ ਮਹਾਰਾਜਾ ਦੇ ਵਿੱਚ ਸੁਸਾਇਟੀ ਜਿਹੜੀ ਸੀ ਉਹ ਨਾ ਸਿਰਫ ਹੈ ਕਿ ਜੰਗਾਂ ਜਿੱਤਦੇ ਪਏ ਸੀ ਬਲਕਿ ਇਕਨੋਮਿਕਲੀ ਵੀ ਇਟ ਵਾਜ਼ ਅ ਵੈਰੀ ਸਟਰੋਂਗ ਸੁਸਾਇਟੀ। ਅਗੇਨ ਉਹਦੇ ਸਾਨੂੰ ਬਹੁਤ ਸਾਰੇ ਐਵੀਡੈਂਸਿਸ ਮਿਲਦੇ ਨੇ ਜਿਨ੍ਹਾਂ ਨੂੰ ਕਿ ਮੈਂ ਆਪਣੇ ਫਿਰ ਥੀਸਿਸ ਦੇ ਵਿੱਚ ਸ਼ਾਮਿਲ ਕਰਕੇ ਔਰ ਉਹਦਾ ਹਿੱਸਾ ਬਣਾਇਆ। ਇਸ ਤੋਂ ਇਲਾਵਾ ਲਾਹੌਰ ਦੇ ਵਿੱਚ ਅਮੂਮਨ ਇਲਮੋ ਅਦਬ ਦੇ ਨਾਲ ਤਾਲੁਕ ਨਹੀਂ ਜੋੜਿਆ ਜਾਂਦਾ ਮਹਾਰਾਜਾ ਰਣਜੀਤ ਸਿੰਘ ਨੂੰ, ਲੇਕਿਨ ਇੱਥੇ 200 ਤੋਂ ਜ਼ਿਆਦਾ ਪਬਲੀਕੇਸ਼ਨ ਹਾਊਸਿਸ ਮੌਜੂਦ ਸਨ ਜਿੱਥੇ ਕਿ ਕਿਤਾਬਾਂ ਛਪਦੀਆਂ ਸੀ। ਔਰ ਉਸ ਦਾ ਤੁਹਾਨੂੰ ਇਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਜਿਸਲੇ ਅੰਗਰੇਜ਼ ਆਉਂਦਾ ਹੈ ਅਤੇ ਪੰਜਾਬ ਦਾ ਜਿਹੜਾ ਲਿਟਰੇਸੀ ਰੇਟ ਸੀ ਉਹ 87% ਸੀ ਅਤੇ ਲਾਹੌਰ ਦਾ ਲਿਟਰੇਸੀ ਰੇਟ 93% ਸੀ। ਬਦਕਿਸਮਤੀ ਦੇ ਨਾਲ ਸਾਡੀ ਮੇਨ ਸਟਰੀਮ ਜਿਹੜਾ ਮੀਡੀਆ ਹੈ ਉਹਦੇ ਉੱਤੇ ਇਹਨਾਂ ਗੱਲਾਂ ਦੇ ਉੱਤੇ ਕੋਈ ਬਹੁਤੀ
ਧਿਆਨ ਨਹੀਂ ਦਿੱਤਾ ਜਾਂਦਾ। ਉਮੂਮਨ ਸਾਨੂੰ ਬੜੀ ਨੈਗੇਟਿਵ ਗੱਲਾਂ ਜਿਹੜੀਆਂ ਨੇ ਉਸ ਤੌਰ ਦੇ ਹਵਾਲੇ ਨਾਲ ਦੱਸੀਆਂ ਜਾਂਦੀਆਂ ਨੇ ਔਰ ਉਸ ਨੈਗੇਟਿਵਿਟੀ ਦੇ ਵਿੱਚ ਇੱਕ ਸਬੂਤ ਦਿੱਤਾ ਜਾਂਦਾ ਹੈ ਕਿ ਜੀ ਪੰਜਾਬੀਆਂ ਤੋਂ ਵੱਧ ਕੇ ਜਾਹਿਲ ਤੇ ਅੱਖੜ ਤੇ ਬੇਵਕੂਫ ਕੌਮ ਕੋਈ ਨਹੀਂ ਸੀ। ਹਾਲਾਂਕਿ ਜਿਸਲੇ ਤੁਸੀਂ ਤਾਰੀਖ ਦਾ ਮੁਤਾਲਿਆ ਕਰਦੇ ਹੋ ਤੇ ਤੁਹਾਨੂੰ ਬਾਰ-ਬਾਰ ਐਵੀਡੈਂਸਿਸ ਮਿਲਦੇ ਨੇ ਜਿਸ 'ਚ ਕਿ ਪਤਾ ਚੱਲਦਾ ਹੈ ਕਿ ਇਸ ਕੌਮ ਨੇ ਮੁਖਤਲਿਫ ਮੌਕਿਆਂ ਦੇ ਉੱਤੇ ਕਿਤਨੀ ਜ਼ਿਆਦਾ ਕੁਰਬਾਨੀਆਂ ਵੀ ਦਿੱਤੀਆਂ ਔਰ ਕਿਤਨਾ ਜ਼ਿਆਦਾ ਸਟਰੋਂਗਲੀ ਕੰਮ ਕੀਤਾ ਔਰ ਇੰਟੈਲੀਜੈਂਸ ਦੇ ਹਵਾਲੇ ਦੇ ਨਾਲ ਔਰ ਸਕਾਲਰਲੀ ਇਨਪੁਟ ਦੇ ਲਿਹਾਜ਼ ਦੇ ਨਾਲ ਦੁਨੀਆ ਦੀਆਂ ਚੰਦ ਬਿਹਤਰੀਨ ਕੌਮਾਂ 'ਚੋਂ ਸਨ। ਸਕਾਲਰ ਜਿਹੜਾ ਉਹ ਕਦੀ ਸੁਣੀ ਸੁਣਾਈ ਕਈ ਕਵਾਈ ਗੱਲ ਦੇ ਉੱਤੇ ਨਹੀਂ ਚੱਲਦਾ। ਸਕਾਲਰ ਜਿਹੜਾ ਉਹਨੂੰ ਐਵੀਡੈਂਸ ਚਾਹੀਦਾ ਹੁੰਦਾ ਹੈ। ਉਹਦੇ ਨਾਲ ਤਮਾਮ ਗੱਲਾਂ ਦਾ ਐਵੀਡੈਂਸ ਜਿਹੜਾ ਫਿਰ ਮੈਂ ਆਪਣੀ ਥੀਸਿਸ 'ਚ ਸ਼ਾਮਿਲ ਕੀਤਾ ਜਿਹਨੂੰ ਕਿ ਮੈਂ ਹੁਣ ਇੱਕ ਕਿਤਾਬ ਦੀ ਸੂਰਤ 'ਚ ਲੈ ਕੇ ਆ ਰਹੀ ਹਾਂ ਔਰ ਮੇਰਾ ਖਿਆਲ ਹੈ ਬੜੀ ਜਲਦੀ ਕੋਈ ਅੱਲਾ ਦਾ ਨੇਕ ਬੰਦਾ ਕੋਈ ਪਬਲਿਸ਼ਰ ਲੱਭ ਜਾਏਗਾ ਜਿਹੜਾ ਕਿ ਉਹਨੂੰ ਛਾਪ ਵੀ ਦੇਵੇਗਾ। ਇਨ ਦਾ ਮੀਨ ਵਾਈਲ ਕਿਉਂਕਿ ਅੱਜ ਬੜਾ ਹੀ ਮੁਖਤਸਰ ਵਕਤ ਹੈ ਮੇਰੇ ਕੋਲ ਔਰ ਮੈਂ ਕਦੀ ਵੀ ਆਪਣੇ ਟਾਈਮ ਤੇ ਐਕਸੀਡ ਨਹੀਂ ਕਰਦੀ। ਮੇਰੀ ਇੱਕ ਸਾਰੇ ਆਪਣੇ ਬੈਠੇ ਹਨ ਇਸ ਲਈ ਨੈਸ਼ਨਲ ਇੰਟਰਨੈਸ਼ਨਲ ਸਭ ਲੋਕ ਮੌਜੂਦ ਨੇ। ਉਹਨਾਂ ਨੇ ਇੱਕ ਬੜੀ ਹੰਬਲ ਰਿਕੁਐਸਟ ਹੈ ਕਿ ਆਪਣੇ ਆਉਣ ਵਾਲੇ ਬੱਚਿਆਂ ਨੂੰ ਜਿਹੜੇ ਯੰਗਸਟਰਸ ਨੇ they are very disillusioned about their roots, about their originality and about their ancestors. ਉਹਨਾਂ ਨੇ ਇੰਨੀਆਂ ਕੁ ਭੈੜੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਜਦੋਂ ਮੇਰੇ ਵਰਗਾ ਜਾ ਕੇ ਗੱਲ ਕਰਦਾ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਾਰਾ ਕੁਝ ਝੂਠ ਹੀ ਹੈ। ਜ਼ਰੂਰਤ ਹੈ ਕਿ ਉਹਨਾਂ ਨੂੰ ਡਾਕੂਮੈਂਟਸ ਦੇ ਨਾਲ ਕਨਵਿਕਸ਼ਨ ਦੇ ਨਾਲ ਉਹਨਾਂ ਨੂੰ ਦੱਸਿਆ ਜਾਏ ਕਿ ਸਾਡਾ ਮਾਜ਼ੀ ਕੀ ਸੀ ਕਿਉਂਕਿ ਸਿੱਧੀ ਜੀ ਗੱਲ ਹੈ ਕਿ ਜਿਹੜੀਆਂ ਕੌਮਾਂ ਆਪਣੀ ਮਾਜ਼ੀ ਭੁੱਲਦੀਆਂ ਨੇ ਉਹਨਾਂ ਨੂੰ ਉਹਨਾਂ ਦਾ ਮੁਸਤਕਬਲ ਵੀ ਜਿਹੜਾ ਉਹ ਭੁੱਲ ਜਾਂਦਾ ਹੈ। ਸੋ my humble request to all the people who are sitting here and ਭਾਵੇਂ ਉਹ ਕਿਤੇ ਤੇ ਵੀ ਨੇ ਆਪਣੇ ਯੰਗਸਟਰਸ ਨੂੰ ਇਹ ਗੱਲਾਂ ਜ਼ਰੂਰ ਦੱਸੋ। ਉਸ ਤੋਂ ਇਲਾਵਾ ਸਾਡੇ ਸਭ ਦੀ ਛੋਟੀ ਛੋਟੀ ਕਾਵਿਸ਼ ਜ਼ਰੂਰ ਹੁੰਦੀ ਹੈ ਜਿਸ ਤਰ੍ਹਾਂ ਸਾਡੀ ਤੀਜੀ ਕਾਨਫਰੰਸ ਚੱਲ ਰਹੀ ਹੈ ਇੱਕ ਬਹੁਤ ਵੱਡੀ ਐਫਰਟ ਹੈ ਉਹਨਾਂ 'ਚ ਬੱਚਿਆਂ ਨੂੰ ਇੰਗੇਜ ਕਰਨ ਦੀ ਯੰਗਸਟਰਸ ਨੂੰ ਇੰਗੇਜ ਕਰਨ ਦੀ। ਦੂਜਾ ਮੈਂ ਇੱਕ ਕੰਮ ਛੋਟਾ ਜਿਹਾ ਜਿਹੜਾ ਨਾ ਉਹ ਮੈਂ ਟਿਲ ਡੇਟ ਮੈਂ ਅੰਗਰੇਜ਼ੀ 'ਚ ਕਰਨੀ ਪਈ ਸਾਂ। ਮੈਂ ਆਪਣਾ ਇੱਕ YouTube ਚੈਨਲ ਬਣਾਇਆ ਸੀ ਲੇਕਿਨ ਹੁਣ ਮੈਂ ਬੜੀ ਸੀਰੀਅਸਲੀ ਸੋਚ ਰਹੀ ਹਾਂ ਕਿ ਮੈਂ ਉਹਦੇ 'ਚ ਪੰਜਾਬੀ ਦੇ ਵਿੱਚ ਔਰ ਉਰਦੂ ਦੇ ਵਿੱਚ ਵੀ ਗੱਲ ਕਰਾਂਗੀ ਖੁਸੂਸਨ ਪੰਜਾਬੀ 'ਚ ਜਿਹਦੇ 'ਚ ਕਿ ਸਾਡਾ ਯੰਗਸਟਰ ਜਿਹੜਾ ਉਹ ਗੱਲਾਂ ਨੂੰ ਸੁਣੇ ਸਮਝੇ ਔਰ ਉਹਨੂੰ ਪਤਾ ਚੱਲੇ ਕਿ ਸਾਡੇ ਨਾਲ ਸਾਡਾ ਮਾਜ਼ੀ ਕੀ ਰਿਹਾ। ਔਰ ਇਹਨਾਂ ਸਾਰਿਆਂ ਸਿਲਸਿਲਿਆਂ ਦੇ ਵਿੱਚ ਮੈਂ ਤਿਆਰੀ ਮੈਂ ਥੋੜ੍ਹੀ ਜਿਹੀ ਹੋਰ ਕੀਤੀ ਸੀ लेकिन क्योंकि वक्त भी इतना नहीं है कुछ मूड भी ऐसा नहीं है लेकिन मैं कोशिश करांगी कि अपने डिफरेंट फोरम्स के जरिए ये गल्लां नूं जारी रखा जाए। वी हैव अ लॉट टू शेयर। साडे कोल दुनिया नूं देण लई बहुत कुछ हैगा। ये वक्त आ गया है कि दुनिया नूं ये दस्सिया जाए कि पंजाबी जिहड़ा है वो गिद्धे ते पगड़े ही नहीं सोने पांदा बल्कि वो बहुत वड्डा स्कॉलर भी है। थैंक यू सो मच। ਤਾੜੀਆਂ ਮਾਰਨ 'ਚ ਨਾ ਕੋਈ ਹਰਜ ਨਹੀਂ ਹੁੰਦਾ। ਹੁਣ ਮੈਂ ਕਿਹਾ ਨਹੀਂ ਸੀ ਤੇ ਉਹ ਬਾਅਦ ਵਾਰੀ ਐਵੇਂ ਵੀ ਕਦੀ ਕਦੀ ਹੋਣਾ ਚਾਹੀਦਾ। ਓਕੇ ਉਹ ਸਰਦਾਰ ਹੋਰਾਂ ਦੀ ਗੱਲ ਦੱਸਾਂ। ਬਹਿ ਜਾਓ ਜੀ ਬਹਿ ਜਾਓ। ਅਗਲੀ ਇਹ ਜਿੰਨੀ ਗੱਲ ਤੁਸੀਂ ਹੁਣੇ ਸੁਣੀ ਹੈ ਡਾਕਟਰ ਕਮਰ ਖਾਲਦ ਜੀ ਹੋਰਾਂ ਕੋਲੋਂ ਇੰਨੇ ਹੀ ਟਾਈਮ ਦੀ ਗੱਲ ਸਾਡੀ ਅਗਲੀ ਸੂਝਵਾਨ ਵਿਚਾਰਵਾਨ ਮਾਣਯੋਗ ਪ੍ਰੋਫੈਸਰ ਡਾਕਟਰ ਨਬੀਲਾ ਰਹਿਮਾਨ ਜੀ ਜੋ ਪ੍ਰਿੰਸੀਪਲ ਨੇ ਓਰੀਐਂਟਲ ਕਾਲਜ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਦੇ ਔਰ ਸਾਬਕਾ ਵਾਈਸ ਚਾਂਸਲਰ ਚੰਗ ਯੂਨੀਵਰਸਿਟੀ ਦੇ ਔਰ ਬੜੇ ਉੱਘੇ ਸੂਝਵਾਨ ਨੇ ਕ੍ਰਿਟਿਕ ਨੇ ਪਾਰਖ ਨੇ ਬਹੁਤ ਸਾਰੀਆਂ ਕਿਤਾਬਾਂ ਬਹੁਤ ਸਾਰਾ ਕੰਮ ਸਾਡੀ ਪੰਜਾਬੀਆਂ ਦੀ ਇੱਧਰ ਦੇ ਪੰਜਾਬ ਦੀ ਸੂਝ ਸਿਆਣਪ ਦੀ ਇੱਕ ਨੁਮਾਇੰਦਾ ਆਵਾਜ਼ ਮੁਹਤਰਮਾ ਪ੍ਰੋਫੈਸਰ ਡਾਕਟਰ ਨਬੀਲਾ ਰਹਿਮਾਨ ਜੀ। ਇਹਨਾਂ ਦਾ ਵਿਚਾਰ ਹੈ ਪੰਜਾਬੀ ਵਸੋਂ ਤੇ ਪੰਜਾਬੀ
ਸਿਵਲਾਈਜੇਸ਼ਨ ਦੇ ਉੱਤੇ ਆਪਣੇ ਵਿਚਾਰ 10 ਮਿੰਟ ਦੇ ਵਿਚਾਰ ਸਾਂਝੇ ਕਰਨਗੇ। ਤੁਹਾਡੇ ਸਾਰੀਆਂ ਤਾੜੀਆਂ ਦੇ ਨਾਲ ਸਵਾਗਤ ਇੱਕ ਵਾਰੀ ਫਿਰ। अस्सलाम वालेकुम, सत श्री अकाल सारे जियां नू। रब सोने सच्चे दे नां नाल हुण आ रही आवाज़? सब तो पहले ते बहुत मुबारकबाद तीजी पंजाबी इंटरनेशनल कॉन्फ्रेंस दे आर्या नू, अहमद रज़ा नू, नासिर टिल्लू नू, शहजाद जोहिया नू, अफजल साहर नू और ਇਹ ਸਾਰੇ डॉक्टर ज़हीर वट्टू और जितनी पूरी टीम है उन्होंने सब नू बहुत मुबारकबाद। बहुत ढेर सारियां गल्लां ने जिहड़ी इन्हां ने मौजू मेरा दस्सिया वो पंजाबी वसों और पंजाबी सिविलाइजेशन की जिहड़ी गल कीती है वो 1000 साल तो वध दी इलमी अदबी तारीख रखण वाली जिहड़ी एक तारीख है उन्होंने 10 मिनटां दे विच नहीं समोया जा सकता। मैं कोशिश करनी हाँ कि मैं चंद जिवें डॉक्टर कमल खालद जी बोल के गए कुछ गल्लां जिहड़ियां ने वो तुहाडे नाल साझियां करां। इत्थे एक ते पंजाब गौरमेंट दी भी पिलाक दी और पंजाब दी जिहड़ी इस वेले हुकूमत है जिन्हां ने पंजाबी दी गलबात कीती देर नाल ही सही लेकिन कीती, सो वो भी बड़ी मुबारकबाद दी मुस्तहिक है। ते देर बाद एहसास होया चलो होया, लेकिन ये कि उहदे विच भी अगली एक गल बड़ी सूझ सियाणफ दी है कि सियाणफ दी करन वाली है कि ये बोली जिहड़ी है ये बोलड़ियां दे विच ना वंडी जाए, इनू कौमीयत दी एक शनाख्त जिहड़ी वो दित्ती जाए वो जरूरी है। गल पंजाबी सिविलाइजेशन दी ते पंजाबी सिविलाइजेशन जिहड़ी है ओह ते अपने आसार तो इंडस सिविलाइजेशन हड़प्पा तो वो वाजे है। और तुसी अगर इनू शुरू कर दे हो तो 2 साल पहले मैं शिगर बल्तिस्तान गई तो अपना गिलगित बल्तिस्तान तो उत्थे दा मुतालिया करन तो बाद उत्थे देखन तो बाद पता लगा कि साड़ी तहजीब जिहड़ी है जिवें वो दरिया उपरों तो नीचे आके तो वह समुंदर वाल नूं जांदे ने, इंजी तहजीबां भी इंजी ही सफ़र करदियां ने। और उथों उन्हां दा जिहड़ा रस्मुल खाता है उन्हों इगे जिहड़ा स्क्रिप्ट किया जाता है उन्होंने उन्हां दा जिहड़ा बल्ती स्क्रिप्ट है वो जदों मैं देखा उहदे विच 90% ओह गुरमुखी स्क्रिप्ट नाल मिलदा है। सो तुसी जद तक तहजीबां दी जदों हुण पंजाब और पंजाबी की गल संजीदगी दे नाल करन दी गल हो रही है तो फिर सानू इलमी सतह के उत्ते वो सारे जिहड़े डॉट्स ने उन्होंने जोड़न की लोड़ है। हुण संजीदा काम करन दी लोड़ है, इहदे च कोई शक नहीं कि इन्ने सालां दा जिहड़ा एक हुस्सड़ है वो हुस्सड़ भी उन्होंने भी जिवें विच अफजल साहर विच लगा रहा सी गल्लां वो जरूरी है क्योंकि अंदर इन्ना भरिया होया है और वो सारा जिहड़ी एक कोई नैगेटिविटी है या नफरत है या जो कुछ है उसका इजहार भी बड़ा जरूरी है क्योंकि मेले तो मुक गए, इसलिए हुण साडियां कॉन्फ्रेंसां दे विच मेलियां वर्गा माहौल भी हुंदा और उहदी संजीदा गलबात भी हुंदी है। और रही गल पंजाबी वसों और यदि असी गल करिए तो पंजाब तो शुरू तो इतना अमीर उते असी सब जानने कि एक अमीर रवायत दा और अमीर जड़ा ये खिते दे हिसाब दे नाल उस अपने जरखेजी के हिसाब दे नाल वो मिट्टी की जरखेजी है चाहे जहन की जरखेजी है, ये कोई शक नहीं कि पंजाबी एक वड्डी और अजीम कौम है। ये कौम जड़ा इहदा नैरेटिव है वो मतलब वो 3 जिहड़ियां तुसीं उहनूं कर सकते हो। सादगी, सादा लोग ने अपने मौसम माहौल दे वसेब दे मौसम और माहौल के मुताबिक अपना खाना पीना रहना वो करते सन। और उस तो बाद अगली गल सी कि सादगी दे नाल सादगी सूझ सियाणफ सादगी और सांझ ये 3 चीज़ां ऐसियां ने जिहड़ियां पंजाबियां दे मिजाज दे अंदर गुज्जियां होईयां ने। उस तो बाद मेहनत मुशक्कत और एहसास शऊर बड़ी गल नूं थोड़े लफ्ज़ां दे विच बयान कर देना, ये है मत जिहड़ी पंजाबियां दे मिजाज दे अंदर है। बड़े मानियां नूं बहुत डूंगी गल नूं बहुत सारे मानी नूं
ਉਹਨਾਂ ਨੂੰ ਬਿਆਨ ਕਰ ਦੇਣਾ। ਤੁਹਾਨੂੰ ਪਤਾ ਹੈ ਕਿ ਜਿਵੇਂ ਹੁਣ ਡਾਕਟਰ ਕਮਲ ਖਾਨ ਨੇ ਕਿਹਾ ਕਿ ਅੰਗਰੇਜ਼ਾਂ ਨੇ ਸਾਡੀ ਹਿਸਟਰੀ ਦੇ ਨਾਲ ਕੀ ਕੀਤਾ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸਾਡੇ ਕੋਲੋਂ ਮਾਨੀ ਦਾ ਇਲਮ ਖੋਹ ਲਿਆ। ਯਾਨੀ ਐਸਾ ਇਲਮ ਜਿਹੜਾ ਸਿਰਫ ਬਸ ਉਚਾਰਿਆ ਜਾਏ, ਬਸ ਉਤਲਾ ਉਹਦੇ ਵਿੱਚ ਜਿਹੜੀ ਸਾਡੀ ਡੂੰਘਾਈ ਹੈ, ਉਹ ਜਿਹੜੀ ਸਾਡੇ ਮਨਾਂ ਦੇ ਅੰਦਰ ਹੈ, ਜਿਹੜੀ ਸਾਡੇ ਸ਼ਊਰ ਦੇ ਅੰਦਰ ਹੈ, ਜਿਹੜੀ ਸਾਡੇ ਅਹਿਸਾਸ, ਜਿਹੜੇ ਸਾਡੇ ਵਜੂਦ ਦੇ ਅੰਦਰ ਹੈ, ਉਹ ਜਿਹੜੀ ਸਾਡੀ ਅਜ਼ਲਾਂ ਦੀ ਤਾਰੀਖ ਹੈ, ਉਹਨੂੰ ਇਹਦੇ ਤੋਂ ਵਾਂਝਾ ਕਰ ਦਿੱਤਾ ਜਾਏ। ਮਸਲਨ ਕਿ ਜਨਾਬ ਇਹ ਕਿੱਡਾ ਤੁਸੀਂ ਆਮ ਜਿਹਾ ਕਿੱਡੇ ਪੋਲੇ ਜਿਹੇ ਮੂੰਹ ਦੇ ਨਾਲ ਬੋਲ ਦਿੰਦੇ ਹੋ ਕਿ ਬਈ ਪੰਜਾਬੀ ਉਜੜ ਨੇ, ਪੰਜਾਬੀ ਜਾਹਿਲ ਨੇ। ਕਮਾਲ ਨਹੀਂ ਕਰਦੇ ਕਿ ਤੁਸੀਂ ਕਿਸੇ ਨੂੰ ਕਿਸ ਤਰ੍ਹਾਂ ਤੁਸੀਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਵੈ ਉਹ ਕੌਮ ਪੰਜਾਬੀ ਉਹ ਕੌਮ ਹੈ ਜਿਹੜਾ ਪੰਜਾਬ ਨੇ ਪਾਕਿਸਤਾਨ ਬਣਾਇਆ। ਪੰਜਾਬੀ ਹੈ ਨੇ ਤੇ ਪਾਕਿਸਤਾਨ ਹੈ ਨੇ। ਪੰਜਾਬ ਇਕਾਈ ਔਰ ਪੰਜਾਬ ਦੇ ਅੰਦਰ ਇੰਨਾ ਜ਼ਰਫ ਹੈ ਕਿ ਪੰਜਾਬ ਦਾ ਦਿਲ ਇੰਨਾ ਵੱਡਾ ਪੰਜਾਬ ਜੋੜ ਸਕਦਾ ਹੈ। ਬਹੁਤ ਸਾਰੀਆਂ ਗੱਲਾਂ ਨੇ, ਮੈਂ ਉਹਨੂੰ ਮਤਲਬ ਇਹ ਕਿ ਇਹਨੂੰ ਅਗਰ ਉਸ ਤਰ੍ਹਾਂ ਕੀਤਾ ਜਾਏ ਤੇ ਗੱਲ ਮੇਰੀ ਹੋ ਜਾਏਗੀ। ਮੈਂ ਇਹਨੂੰ ਸਿਰਫ ਗੱਲ ਨੂੰ ਜਿਹੜਾ ਸਮੇਟਣਾ ਚਾਹ ਰਹੀ ਹਾਂ ਕਿ ਜਨਾਬ ਦੇਖੋ, ਤੁਸੀਂ ਬੜੇ ਅਰਸੇ ਬਾਅਦ, ਬੜੇ ਚਿਰਾਂ ਤੋਂ ਬਾਅਦ ਤੁਸੀਂ ਇਹ ਸੋਚ ਲਿਆ ਕਿ ਪੰਜਾਬੀ ਨੂੰ ਹੁਣ ਲਾਗੂ ਕੀਤਾ ਜਾਏ, ਪੰਜਾਬੀ ਨੂੰ ਹੁਣ ਜਿਹੜਾ ਵੈ ਇਹ ਸਕੂਲਾਂ ਤੱਕ ਲੈ ਕੇ ਜਾਇਆ ਜਾਏ, ਨਵੀਂ ਨਸਲ ਤੱਕ ਲੈ ਜਾਏ। ਜਨਾਬ ਇਹ ਮਾਰਕੀਟ ਦੀ ਲੋੜ ਬਣ ਗਈ ਨਾ, ਹੁਣ ਮਾਰਕੀਟ ਦੀ ਲੋੜ ਬਣ ਗਈ ਹੈ ਤੇ ਮਾਰਕੀਟ ਦੀ ਲੋੜ ਬਣਾਉਣ ਵਾਸਤੇ ਹੁਣ ਅਸਲ ਗੱਲ ਜਿਹੜਾ ਮੈਂ ਆਖਿਆ ਕਿ ਮਾਨੀ ਵਾਲੀ ਪਿੱਛੇ ਨੀਅਤ ਠੀਕ ਹੋਣੀ ਚਾਹੀਦੀ ਹੈ। ਨੀਅਤ ਕਿਸ ਤਰ੍ਹਾਂ ਠੀਕ ਹੈ ਕਿ ਹਰ ਕਿਸੇ ਨੂੰ ਜਿਹੜਾ ਵੈ ਉਹ ਇਕਨੋਲੇਜ ਕਰੋ। ਹੁਣ ਜਿਹੜੀ ਗੱਲ ਇੱਕ ਹੋਰ ਕਿ ਜਨਾਬ ਡਾਇਲੈਕਟਸ ਜਿਹੜੇ ਨੇ, ਉਹ ਡਾਇਲੈਕਟਸ ਨੂੰ ਤੁਸੀਂ ਹਰ ਇੱਕ ਬੰਦੇ ਨੂੰ ਅਹਿਮੀਅਤ ਦੇਣੀ ਹੈ। ਤੁਸੀਂ ਇਹਨੂੰ ਡਿਵਾਈਡ ਐਂਡ ਰੂਲ ਵਾਲਾ ਅਸੂਲ ਅਪਣਾਉਣਾ ਹੈ ਜਾਂ ਤੁਸੀਂ ਇਸ ਪੂਰੇ ਜਿਹੜੀ ਸਾਡੀਆਂ ਇਕਾਈਆਂ ਨੇ ਉਹਨਾਂ ਸਾਰਿਆਂ ਨੂੰ ਇੱਕ ਇਕਾਈ ਦੇ ਵਿੱਚ ਪਰੋਣਾ ਹੈ। ਸਭ ਨੂੰ ਮੰਨਦਿਆਂ ਹੋਇਆਂ ਇੱਕ ਇਕਾਈ ਦੇ ਪਰੋਣ ਦੇ ਵਿੱਚ ਪਾਕਿਸਤਾਨੀਅਤ, ਇਹਦੇ ਵਿੱਚ ਕੌਮੀਅਤ ਹੈ। ਔਰ ਉਹਦੇ ਵਿੱਚ ਕੀ ਹੈ ਕਿ ਤੁਸੀਂ ਜਨਾਬ ਕਿਹੜੀ ਬੋਲੀ ਪੜ੍ਹਾਈ ਜਾਏ, ਜਨਾਬ ਬੋਲੀ ਕਿਹੜੀ? ਤੁਸੀਂ ਬੜੀਆਂ ਕੌਮਾਂ ਤੋਂ, ਚਾਈਨਾ ਤੋਂ ਤੁਸੀਂ ਬਹੁਤ ਸਾਰੇ ਮਾਡਲਸ ਲਿੱਤੇ ਨੇ। ਚਾਈਨਾ ਦੇ ਵਿੱਚ ਬਹੁਤ ਸਾਰੇ ਡਾਇਲੈਕਟਸ ਬੋਲੇ ਜਾਂਦੇ ਨੇ ਚਾਈਨੀ ਬੋਲੀ ਦੇ ਵਿੱਚ, ਪਰ ਉਹਨਾਂ ਨੇ ਤੈਅ ਕੀਤਾ ਹੈ ਕਿ ਉਹ ਕਿਸੇ ਵੀ ਲਹਿਜੇ ਦੇ ਵਿੱਚ ਉਚਾਰਿਆ ਜਾਏ, ਉਹ ਲਿਖਿਆ ਇੰਝ ਜਾਏਗਾ। ਤੁਹਾਡੇ ਕੋਲ ਵਾਰਿਸ ਸ਼ਾਹ ਦੀ ਬੋਲੀ ਇੱਕ ਮਿਸਾਲ ਹੈ। ਵਾਰਿਸ ਸ਼ਾਹ ਦੀ ਬੋਲੀ ਨੂੰ ਤੁਸੀਂ ਜਿਹੜਾ ਵੈ ਉਹ ਅਪਣਾ ਕੇ ਇਸ ਪੂਰੇ ਸੂਬੇ ਦੇ ਵਿੱਚ ਲਗਾ ਸਕਦੇ ਹੋ ਔਰ ਇਹਦੇ ਨਾਲ ਬਹੁਤ ਸਾਰੇ ਜਿਹੜੇ ਪਾਰਟ ਨੇ ਉਹ ਪੈਣ ਤੋਂ ਬਚ ਜਾਏਗਾ ਪੰਜਾਬ। ਸੋ ਇਸ ਪੰਜਾਬ ਨੂੰ ਬਚਾਉਣ ਲਈ, ਪਾਕਿਸਤਾਨ ਨੂੰ ਬਚਾਉਣ ਲਈ, ਔਰ ਪੰਜਾਬੀਆਂ ਦਾ ਦਿਲ ਤੇ ਇੰਨਾ ਬੜਾ ਹੈ ਕਿ ਪੰਜਾਬੀ ਦੁਨੀਆ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਤੀਜਾ ਪੰਜਾਬ ਵਸਾਇਆ। ਇੱਥੇ ਸਾਰੇ ਵੱਡੇ ਸੂਝਵਾਨ ਔਰ ਸਾਡੇ ਜਿਹੜੇ ਇੰਟੈਲੀਜੈਂਸ ਹੈ, ਜਿਹੜੇ ਬਾਹਰੋਂ ਆਏ ਨੇ, ਤੁਸੀਂ ਦੇਖੋ ਇਹਨਾਂ ਨੇ ਅੰਦਰ ਕਿੰਨਾ ਇੱਕ ਟੈਲੈਂਟ ਮੌਜੂਦ ਸੀ ਕਿ ਇਹਨਾਂ ਨੇ ਉੱਥੇ ਜਾ ਕੇ ਆਪਣੀ ਸ਼ਨਾਖਤ ਬਣਾਈ ਹੈ ਔਰ ਇਹ ਇੱਥੇ ਮੌਜੂਦ ਨੇ। ਪੰਜਾਬੀਆਂ ਨੇ ਸਾਬਤ ਕੀਤਾ ਹੈ ਕਿ ਜਿਹੜਾ ਉਹਨਾਂ ਨੇ ਇੱਕ ਪ੍ਰਵਾਸੀ ਪੰਜਾਬ ਜਾਂ ਇੱਕ 6ਵਾਂ ਦਰਿਆ ਵਗਾਇਆ ਹੈ, ਉਹ 5 ਦਰਿਆਵਾਂ ਨਾਲੋਂ ਬਹੁਤਾ ਜ਼ਰਖੇਜ਼ ਹੋ ਗਿਆ। ਸੋ ਇਹਨਾਂ ਦੇ ਅੰਦਰ ਬਹੁਤ ਜ਼ਿਆਦਾ ਗੁਣ ਹੈ ਔਰ ਇਹਨਾਂ ਦੇ ਅੰਦਰੋਂ ਜਿਹੜਾ ਇੱਕ ਹੇਟ ਮਟੀਰੀਅਲ ਸਾਡੇ ਖਿਲਾਫ ਇਸਤੇਮਾਲ ਹੋਇਆ ਹੈ, ਇੱਕ ਤਾਂ ਫੌਰੀ ਤੌਰ ਦੇ ਉੱਤੇ ਉਹਨੂੰ ਬੰਦ ਕੀਤਾ ਜਾਏ। ਪੰਜਾਬ ਬਹੁਤ ਆਲਾ ਜ਼ਰਫ ਹੈ, ਸਾਦਾ ਹੈ, ਆਲਾ ਜ਼ਰਫ ਹੈ, ਸੁਣ ਲੈਂਦਾ ਹੈ। ਪੰਜਾਬੀਆਂ ਦੇ ਖਾਣ 'ਤੇ, ਪੀਣ 'ਤੇ, ਪਹਿਨਣ 'ਤੇ ਬਹੁਤ ਹਾਸਾ ਠੱਠਾ ਮਜ਼ਾਕ। ਪੰਜਾਬ ਦਾ ਇਹਦੇ ਵਿੱਚ ਤੁਸੀਂ ਜੁਗਰਾਫੀਆਈ ਜਿਹੜੇ ਹਾਲਾਤ ਹੁੰਦੇ ਨੇ, ਮੌਸਮ ਹੁੰਦਾ ਉਹਦੇ ਵਿੱਚ, ਉਹਦੀ ਵਜ੍ਹਾ ਨਾਲ ਤੁਸੀਂ ਉਸ ਤਰ੍ਹਾਂ ਦੇ ਖੁੱਲ੍ਹਾ ਲਿਬਾਸ ਪਾਉਂਦੇ ਹੋ। ਪੰਜਾਬ ਨੰਗੇਜ ਨਹੀਂ ਹੈ, ਪੰਜਾਬ ਦੇ ਕਲਚਰ ਵਿੱਚ ਨੰਗੇਜ ਨਹੀਂ ਹੈ। ਚੁੰਨੀ, ਚਾਦਰ, ਪਗੜੀ ਇਹ ਸਾਡਾ ਹੁਸਨ ਹੈ। ਇਹ ਔਰ ਸਾਂਝ ਦੇ ਨਾਲ ਸਾਂਝਾ ਖਾਣਾ, ਇਹ ਵੀ ਸਾਡਾ ਜਿਹੜਾ ਨਾ ਉਹ ਸਾਡਾ ਹੁਸਨ ਹੈ। ਅਸੀਂ ਤੇ ਦੇਣ ਵਾਲਿਆਂ ਦੇ ਵਿੱਚੋਂ, ਅਸੀਂ ਵੰਡਣ ਵਾਲਿਆਂ ਦੇ ਵਿੱਚੋਂ, ਮਿਹਨਤ ਮੁਸ਼ੱਕਤ ਕਰਨ ਵਾਲੇ ਲੋਕ ਆ ਔਰ ਸਭ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਆ। ਅਸੀਂ ਸੁਣਨੇ ਵੀ ਆ, ਕਰਨੇ ਵੀ ਆ। ਸੋ ਇੱਕ ਤੇ ਮੇਰਾ ਖਿਆਲ ਹੈ ਮੇਰਾ ਵੇਲਾ ਜਿਹੜਾ ਬਸ ਮੈਂ ਆਪਣੀ ਗੱਲ ਨੂੰ ਮੁਕਾਉਂਦੇ ਹੋਇਆ, ਇੱਕ ਤੇ ਮੈਂ ਆਪਣੀ ਕਲਾਸ ਦੇ ਵਿੱਚ ਮੁਮਨ ਕਹਿੰਦੀ ਹੁੰਦੀ ਸੀ ਕਿ ਇਹ ਇੱਕ ਹਿਊਮਨ ਨੇਚਰ ਹੈ ਕਿ ਪੁੱਤਰਾਂ ਨੂੰ ਮਾਵਾਂ ਬੜੀਆਂ ਪਿਆਰੀਆਂ ਹੁੰਦੀਆਂ ਨੇ ਤੇ ਜ਼ੁਬਾਨ ਬਚਾਈ ਤੇ ਪੁੱਤਰਾਂ ਨੇ ਬਚਾਣੀ ਹੈ, ਧੀਆਂ ਮਰ ਜਾਣੀਆਂ ਤੇ ਵਸਾਰ ਗਈਆਂ। ਤੇ ਉਹ
ਇਹ ਇਹਨਾਂ ਪੁੱਤਰਾਂ ਨੂੰ ਸਲਾਮ ਹੈ ਜਿਨ੍ਹਾਂ ਇਹ ਜ਼ੁਬਾਨ ਸਾਂਭੀ ਤੇ ਇਸ ਥੋੜਾ ਜਿਹਾ ਗਾਇਨਾਂ ਦੀ ਗੱਲ ਦੀ ਜਿਹੜੀ ਹੈ ਸਾਰ ਉਹ ਪੰਜਾਬ ਦੀ ਧੀ ਨੇ ਵੀ ਰੱਖ ਲਈ, ਉਹਨਾਂ ਦਾ ਵੀ ਸ਼ੁਕਰੀਆ। ਤੇ ਚਲੋ ਦੇਰ ਬਾਅਦ ਸਮਝ ਆਈ, ਲੇਕਿਨ ਇਹ ਕਿ ਤੁਹਾਨੂੰ ਬਹੁਤ ਇਸ ਗੱਲ ਦੇ ਉੱਤੇ। ਔਰ ਦੂਜਾ, ਤੁਸੀਂ ਜਿਹੜੀ ਇੱਕ ਸਾਂਝ ਦੀ ਇੱਕ ਹੋਰ ਮਿਸਾਲ ਕਾਇਮ ਕੀਤੀ ਕਿ ਤੁਸੀਂ ਸਰ ਗੰਗਾ ਰਾਮ ਔਰ ਮਹਾਰਾਜਾ ਰਣਜੀਤ ਸਿੰਘ ਔਰ ਅਹਿਮਦ ਖਾਨ ਖਰਲ ਨੂੰ ਇਹਨਾਂ ਦੇ ਨਾਵੇਂ ਲਾਈ, ਉਹਨਾਂ ਨੂੰ ਇਹ ਸਮਰਪਿਤ ਕੀਤੀ। ਇਹ ਕਾਨਫਰੰਸ ਇਹ ਵੀ ਬਹੁਤ ਸਰਾਹਣਯੋਗ ਹੈ। ਤੁਸੀਂ ਦੇਖੋ ਦੁਨੀਆ ਦੇ ਬਾਹਰ ਦੇ ਮੁਲਕਾਂ ਦੇ ਵਿੱਚ ਤੁਸੀਂ ਜਿਹੜਾ ਉਹ ਕਲਚਰ ਹੈ ਕਿ ਉੱਥੇ ਇੱਕ ਬਕਾਏ ਬਾਹਮੀ ਦਾ, ਇੱਕ ਇੰਟਰਫੇਥ ਹਾਰਮਨੀ ਦਾ ਇੱਕ ਜਿਹੜਾ ਕਲਚਰ ਬਾਹਰ ਜਾ ਕੇ ਤੁਸੀਂ ਮੰਨਦੇ ਹੋ, ਤੁਸੀਂ ਸ਼ਾਇਦ ਉਹਨੂੰ ਜਿਹੜਾ ਪੰਜਾਬ ਦੇ ਵਿੱਚ ਸਦੀਆਂ ਤੋਂ ਰਾਈਜ ਸੀ ਉਹਨੂੰ ਰਿਵਾਈਵ ਕਰਨ ਦੀ ਵੱਲ ਤੁਸੀਂ ਪੈਰ ਵਧਾਇਆ। ਰੱਬ ਤੁਹਾਡੀ ਇਹਦੇ 'ਚ ਬਰਕਤ ਪਾਏ, ਕਿਉਂਕਿ ਬੜੇ ਦਿਲ ਕਰਨ ਦੇ ਨਾਲ ਹੀ ਬੜੀ ਸੋਚ ਨੂੰ ਤੁਸੀਂ ਅੱਗੇ ਉਹਦਾ ਪ੍ਰਚਾਰ ਕਰ ਸਕਦੇ ਹੋ। ਉਹਨੂੰ ਤੁਸੀਂ ਇਹ ਉਲੇਲ ਤੁਹਾਡੇ ਮਨਾਂ ਦੇ ਅੰਦਰ ਜਗੇਗੀ ਤੇ ਇਸ ਦੇਸ਼ ਦੀ, ਇਸ ਮੁਲਕ ਦੀ ਸਲਾਮਤੀ ਜਿਹੜੀ ਹੈ ਉਹ ਰਹੇਗੀ। ਇੱਕ ਦੁਆ ਦੇ ਨਾਲ ਇਜਾਜ਼ਤ ਚਾਹਾਂਗੀ। ਤੋਫੈਲ ਖਲਜ ਦਾ ਸ਼ੇਰ ਇੱਕ ਸਿਰਫ ਲਫ਼ਜ਼ ਦੀ ਤਾਰੀਫ ਦੇ ਨਾਲ ਕਿ ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਤੇਰਾ ਵਸੇ ਕਾਬਾ ਸੋਹਣਿਆ, ਸਾਡਾ ਵਸਦਾ ਰਹੇ ਪੰਜਾਬ। ਮੈਂ ਦੀਪ ਜੀ ਹੋਰਾਂ ਨੂੰ, ਸਈਦਾ ਦੀਪ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਉਣ ਔਰ ਤੋਹਫਾ ਜਿਹੜਾ ਉਹ ਪੇਸ਼ ਕਰਨ। ਡਾਕਟਰ ਹਾਂ ਬਹੁਤ ਆਲਾ ਵੀ, ਬਲਕਿ ਤੂੰ ਵੀ ਆ ਜਾ ਉੱਤੇ ਵੀ। ਸ਼ਹਿਜ਼ਾਦ ਜੋਈਆ ਜਿਹੜਾ ਤੁਹਾਨੂੰ ਪਤਾ ਹੈ ਇਹ ਬੜਾ ਹੀ ਖੁਸ਼ ਰੰਗ ਬੰਦਾ ਹੈ, ਰੌਣਕੀ ਔਰ ਮੁਹੱਬਤੀ ਔਰ ਉਸਤਾਦ ਹੈ ਪੰਜਾਬੀ ਦੇ, ਔਰ ਡਾਕਟਰ ਸਾਹਿਬਾਂ ਦਾ ਸ਼ਾਗਿਰਦ ਨੇ। ਤੇ ਇਹ ਹੁਣ ਇੱਕ ਸਾਂਝੀ ਫੋਟੋ ਜਿਹੜੀ ਨਾ ਜੋਗਿੰਦਰ ਸ਼ਮਸ਼ੇਰ ਜੀ ਦੀ ਕਿਤਾਬ ਹੈ 1919 ਦਾ ਪੰਜਾਬ। ਉਹ ਰੋਲਟ ਐਕਟ ਦੇ ਬਾਰੇ ਜਿਹੜੀ ਪੰਜਾਬੀਆਂ ਦੀ ਮਜ਼ਾਹਮਤ ਹੈ ਔਰ ਜੋ ਕੁਝ ਉਸ ਵੇਲੇ ਵਾਪਰਿਆ ਬੀਤਿਆ ਉਹਦੇ ਬਾਰੇ ਅਸਲ ਹਕੀਕਤ ਜਿਹੜੀ ਹੈ ਨਾ, ਜਦੋਂ ਉਹਨਾਂ ਨੇ ਡਾਕੂਮੈਂਟਸ ਤੋਂ ਦੇਖ ਕੇ ਉਹ ਕੀਤੀ, ਉਹਦੇ ਉੱਪਰ ਆਧਾਰਿਤ ਹੈ ਉਹ ਕਿਤਾਬ। ਮੈਂ ਜਿਹੜੇ ਸਾਨੂੰ ਮਿਹਣੇ ਦਿੰਦੇ ਸਨ ਉਹ ਇਸ ਵਜ੍ਹਾ ਕਰਕੇ ਉਹਨਾਂ ਮਿਹਣਿਆਂ ਨੂੰ ਉਰਦੂ ਦੇ ਵਿੱਚ ਜਿਹੜਾ ਕਰਕੇ ਤਾਂ ਕਿ ਉਹ ਵੀ ਪੜ੍ਹ ਲੈਣ ਔਰ ਸਮਝ ਲੈਣ, ਉਹ ਕਿਤਾਬ ਉਰਦੂ ਵਿੱਚ ਤਰਜਮਾ ਕੀਤੀ। ਔਰ ਉਹ ਕਿਤਾਬ ਦਾ ਇੰਤਸਾਬ ਜਿਹੜਾ ਹੈ ਉਹ ਦੀਪ ਆਪਾ ਦੇ ਸਿਰ ਹੈ, ਉਹ ਇਹਨਾਂ ਦੇ ਨਾਮ ਹੈ। ਵਿੱਚ ਮੇਰਾ ਵੀ ਜ਼ਿਕਰ ਕਰ ਦਿਓ। ਉਹ 1919 ਦਾ ਪੰਜਾਬ ਜਿਹੜੀ ਉਹ ਮੈਨੂੰ ਕਿਤਾਬ, ਸੌਰੀ ਮਾਜ਼ਰਤ, ਉਹ ਮੈਨੂੰ ਕਿਤਾਬ ਅਫਜ਼ਲ ਸਾਹਰ ਨੇ ਆਖਿਆ ਕਿ ਇਹਨੂੰ ਦੇ ਦਿਓ, ਇਹਨੂੰ ਉਰਦੂ ਦੇ ਵਿੱਚ ਟਰਾਂਸਲੇਟ ਕਰ, ਇਹਦੀ ਲੋੜ ਹੈ। ਔਰ ਉਹਦਾ ਟਾਈਟਲ ਲਹੂ ਲਹੂ ਪੰਜਾਬ ਇਹਨੇ ਸੁਜੈਸਟ ਕੀਤਾ ਸੀ। ਅੱਜ ਔਰ ਕਿਤਾਬ ਮੈਂ ਲੈ ਕੇ ਆਇਆ ਸੀ ਇੰਡੀਆ ਤੋਂ। ਚਲੋ ਡਾਕਟਰ ਸਾਹਿਬ ਔਰ ਸਈਦਾ ਦੀਪ ਜੀ, ਸ਼ਹਿਜ਼ਾਦ ਜੋਈਆ ਔਰ ਮੇਰੇ ਵਾਸਤੇ ਤਾੜੀਆਂ ਮਾਰੋ। ਹਾਏ ਨੀ ਮਜਾਜ ਨੇ ਜਿਉਂਦੀ ਰਹਿ, ਬਖਤਾਂ ਆਲੀ ਹੈ ਤੇਰੇ ਤੇ ਮਾਣ ਹੈ ਸਾਨੂੰ। ਲਾਓ ਜੀ ਹੁਣ ਸੈੱਟ ਅਗਲਾ ਫਟਾਫਟ। ਅੱਛਾ 1 ਮਿੰਟ ਰੁਕਣਾ। ਅੱਛਾ ਜੀ, ਉਹ ਕੋਈ ਪਤਾ ਵੀ ਨਹੀਂ ਲੱਗਦਾ ਜਹਾਨ ਕਿਹੜੇ ਰੰਗ ਦਾ। ਕੁੜੀ ਵੀ ਨਹੀਂ ਸੰਗਦੇ ਤੇ ਮੁੰਡਾ ਵੀ ਨਹੀਂ ਸੰਗਦਾ, ਪਤਾ ਨਹੀਂ ਉਹ ਲੱਗਦਾ ਜਹਾਨ ਕਿਹੜੇ ਰੰਗ ਦਾ। ਮੈਂ ਫਾਰਵਰਡ ਵਾਲੇ ਬਟਨ ਉੱਤੇ ਹੱਥ ਰੱਖ ਬੈਠਾ। ਆ ਇਹਨਾਂ ਨੇ ਫਾਰਵਰਡ ਵਾਲੇ ਕੁੜੀ ਵੀ ਨਹੀਂ ਸਕਦੇ ਸੀ। ਉਹ ਜਦੋਂ ਹੌਲੀ ਜਿਹੇ ਨੂੰ ਤੇਰਾ ਨਾਮ ਥਾਂ ਮਰ ਜਾ ਹੁੰਦਾ ਨਾ ਵਿੱਚ, ਉਹ ਕਦੀ ਕਦੀ ਪੁਰਾਣੀਆਂ ਕਿਸ਼ਤਾਂ ਤਿਕ ਤਿਕ ਕਰਕੇ ਚੱਲ ਜਾਂਦੀਆਂ ਸਨ। ਅੱਛਾ ਕਹਿੰਦੇ ਨੇ ਕਿ ਪਿੱਪਲ ਦੇ ਪਾਪਿਆ ਕਹੀ ਖੜ ਖੜ ਲਾਈ ਹੈ, ਗਏ ਨਹੀਂ ਪੁਰਾਣੇ ਰੁੱਤ ਨਵੇਂ ਆਂਦੀ ਆਈ ਹੈ। ਆ ਨਿੱਕੇ ਨਿੱਕੇ ਸਾਡੇ ਸਕੂਲਾਂ ਕਾਲਜਾਂ 'ਚ ਜਿਹੜੇ ਬੱਚੇ ਨੇ
ਉਹ ਕਿਸ ਤਰ੍ਹਾਂ ਕੰਟਰੀਬਿਊਟ ਕਰ ਰਹੇ ਨੇ, ਕਿਸ ਤਰ੍ਹਾਂ ਆਪਣੀ ਬੋਲੀ ਨਾਲ ਜੁੜ ਰਹੇ ਨੇ ਔਰ ਤਕਰੀਰਾਂ ਕਰ ਰਹੇ ਨੇ, ਔਰ ਇੱਕ ਹੁਣ ਕਲਚਰ ਡਿਵੈਲਪ ਹੋ ਗਿਆ। ਇਸ ਹਵਾਲੇ ਦੇ ਨਾਲ ਇੱਕ ਕੰਪੀਟੀਸ਼ਨ ਰੱਖਿਆ ਗਿਆ ਇਹ ਪੰਜਾਬੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਮੌਕੇ 'ਤੇ ਪੂਰੇ ਪੰਜਾਬ ਦੇ ਵਿੱਚ। ਅਤੇ ਇਹ ਬੱਚਿਆਂ ਦਾ ਜਿਹੜਾ ਮੁਕਾਬਲਾ ਹੈ, ਇਹਦੇ ਵਿੱਚ ਕੌਣ ਕਿਵੇਂ ਜਿੱਤਿਆ ਹੈ, ਉਹ ਸਾਰੇ ਮਾਮਲੇ ਨੂੰ ਮੋਡਰੇਟ ਕਰਨ ਲਈ, ਕੰਡਕਟ ਕਰਨ ਲਈ ਮੈਂ ਸਾਡੇ ਸੂਝਵਾਨ ਕਹਾਣੀਕਾਰ ਮਿੱਤਰ ਅਲੀ ਉਸਮਾਨ ਬਾਜਵਾ ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਆਪਣੀ ਉਹ ਸਾਰਾ ਕੁਝ ਸਾਡੇ ਰੂਬਰੂ ਕਰਾਉਣ। ਅੱਛਾ, ਇੱਕ ਹੋਰ ਹੈ ਜੀ ਰੋਹੇਲ ਅਹਿਮਦ ਸ਼ੇਖ ਮੁਹੰਮਦ ਰਹੀਮ, ਉਹਨਾਂ ਦਾ ਨੈਸ਼ਨਲ ID ਕਾਰਡ ਹੈ। ਉਹ ਜਿਹਦਾ ਵੀ ਹੋਵੇ, ਬਾਹਰ ਵੀ ਆਵਾਜ਼ ਜਾ ਰਹੀ ਹੈ ਅਤੇ ਜਿਹਦਾ ਵੀ ਹੋ ਗਿਆ ਉਹ ਲੈ ਲਵੇ, ਸ਼ਨਾਖਤੀ ਕਾਰਡ ਓਰੀਜਨਲ ਹੈ। ਜਿਨ੍ਹਾਂ ਪ੍ਰਾਹੁਣਿਆਂ ਦੀਆਂ ਕਾਰਾਂ ਬਾਹਰ ਸਾਹਮਣੇ ਖੜੀਆਂ ਨੇ ਅਤੇ ਕੁਝ ਵਾਰਡਨ ਆਏ ਨੇ ਅਤੇ ਉਹ ਫਿਰ ਉਠਾ ਕੇ ਲਿਜਾਣ ਲੱਗੇ ਨੇ ਅਤੇ ਫਿਰ ਪੈਸੇ ਵੀ ਦੇਣੇ ਪਏ ਸਨ। ਅਤੇ ਇਹ ਤਾਂ ਤੁਹਾਨੂੰ ਪਤਾ ਹੈ ਵੀ ਫਿਰ ਕਿਹਨੂੰ ਕਿੰਨੇ ਦੇਣੇ ਪੈਣੇ ਨੇ। ਅਤੇ ਜੇ ਆਪਣੀਆਂ ਕਾਰਾਂ ਸੰਭਾਲ ਲਓ ਤਾਂ ਮਿਹਰਬਾਨੀ। ਜੀ ਦੋਸਤੋ, ਅਸਲਾਮ ਅਲੈਕੁਮ। ਪੰਜਾਬੀ ਟਾਕਰੇ ਦਾ ਵੇਲਾ ਹੋ ਗਿਆ। ਇਹਦਾ ਅਸੀਂ ਪਹਿਲਾ ਰਾਊਂਡ ਕਰਾਇਆ, ਉਹਦੇ 'ਚ ਵੱਖ-ਵੱਖ ਯੂਨੀਵਰਸਿਟੀਆਂ ਕਾਲਜਾਂ ਦੇ ਬੱਚੇ ਸ਼ਾਮਿਲ ਹੋਏ, ਉਹਨਾਂ ਦੀ ਸਿਲੈਕਸ਼ਨ ਹੋਈ ਹੈ ਹੁਣ ਅੱਜ ਇਸ ਰਾਊਂਡ ਵਾਸਤੇ। ਜੇਹਲਮ ਤੋਂ ਲੈ ਕੇ ਤੇ ਸਮੁੰਦਰੀ ਤੱਕ ਦੇ ਬੱਚੇ ਜਿਹੜੇ ਨੇ ਇਸ ਕੰਪੀਟੀਸ਼ਨ ਦੇ ਵਿੱਚ ਸ਼ਾਮਿਲ ਹੋਏ ਨੇ ਔਰ ਅੱਜ ਵੇਖਾਂਗੇ ਕਿ ਉਹ ਨਵਾਂ ਰੰਗ ਕਿਵੇਂ ਦਾ ਬਣਾਉਂਦੇ ਨੇ। PNM ਦਾ ਅਗਰ ਕੋਈ ਸਾਥੀ ਇੱਥੇ ਮੌਜੂਦ ਹੈ ਤੇ ਜੇਹਲਮ ਵਾਲੇ ਬੱਚੇ ਨੂੰ ਕਹਿਣਾ ਕਿ ਹਾਲ ਦੇ ਅੰਦਰ ਆ ਜਾਏ। PNM ਵਾਲੇ ਸਾਥੀ ਇੱਥੇ ਅੰਦਰ ਵੀ ਮੌਜੂਦ ਨੇ, ਬਾਹਰ ਵੀ ਅਗਰ ਕਿਸੇ ਤੱਕ ਆਵਾਜ਼ ਜਾ ਰਹੀ ਹੈ, ਬਾਹਰ ਵੀ ਅਗਰ ਉਹ ਖੜਾ ਹੋਇਆ ਜੰਜੂ ਆ ਲੜਕਾ ਤੇ ਉਹ ਹਾਲ ਦੇ ਅੰਦਰ ਆ ਜਾਏ ਜਨਾਬ। ਸੋ ਜਨਾਬ, ਇਹ ਜਿਹੜਾ ਟਾਕਰਾ ਹੈ ਇਹਦਾ ਸਰਨਾਮਾ ਹੈ ਪੰਜ ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਰੈਲੇਵੈਂਟ ਟੌਪਿਕ ਹੈ ਔਰ ਹਮੇਸ਼ਾ ਅਸੀਂ ਇਹ ਸਮਝਦੇ ਹਾਂ ਕਿ ਜਦੋਂ ਪੰਜਾਬੀ ਟਾਕਰੇ ਜਾਂ ਪੰਜਾਬੀ ਤਕਰੀਰ ਦੀ ਗੱਲ ਹੋਵੇ ਤਾਂ ਹਮੇਸ਼ਾ ਕਾਮੇਡੀ ਰੱਖ ਲਈ ਜਾਂਦੀ ਹੈ, ਹਾਸਾ ਖੇਡਾ ਰੱਖਿਆ ਜਾਂਦਾ। ਸੋਚਿਆ ਕਿ ਬਣਦਾ ਫੱਬਦਾ ਜਿਹੜਾ ਟੌਪਿਕ ਹੈ ਉਹਨੂੰ ਰੱਖਿਆ ਜਾਵੇ ਔਰ ਬੱਚਿਆਂ ਦੀ ਆਵਾਜ਼ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਇਸ ਮੁੱਦੇ ਉੱਤੇ ਕੀ ਗੱਲਬਾਤ ਹੋ ਸਕਦੀ ਹੈ। ਜੀ 3 ਮਿੰਟ ਮੈਕਸਿਮਮ ਨੇ। ਚੌਥੇ ਵੱਲ ਅਗਰ ਤੁਹਾਡਾ ਮਿੰਟ ਪਹੁੰਚਿਆ ਤੇ ਜ਼ਾਹਿਰ ਹੈ ਨੈਗੇਟਿਵ ਮਾਰਕਿੰਗ ਵੀ ਹੋ ਸਕਦੀ ਹੈ। ਕੋਈ ਨਹੀਂ ਰਹਿ ਗਿਆ ਇੱਥੇ, ਤੁਸੀਂ ਆਪ ਹੀ ਕਰ ਲਓ। ਤੁਸੀਂ ਟੀਚਰ ਨਜ਼ਰ ਆ ਰਹੇ ਤੇ ਉਹ ਫੈਸਲ, ਹਾਂ ਫੈਸਲ ਇੱਥੇ ਉਹਨੂੰ ਕਿਹਾ ਸੀ ਕਾਗਜ਼ ਲੈ ਆਈ। ਅੱਛਾ ਜੀ, ਇੱਥੇ ਮੁੰਡਾ ਹੈ ਫੈਸਲ ਨਾਂ ਦਾ ਸਾਡਾ ਜੀ, ਉਹ ਕਿਤੇ ਸੱਜੇ ਖੱਬੇ ਵੇ ਤੇ ਦਿਸ ਪਵੇ। ਫੈਸਲ ਜਾਬਰ, 3 ਅਦਦ ਪੈਨਸਲਾਂ ਔਰ 3 ਅਦਦ ਕਾਗਜ਼ ਤਿਆਰ ਕਰੋ ਔਰ ਸਾਡੇ ਮੁਅੱਜ਼ਜ਼ ਜੱਜਸ ਨੂੰ ਫੜਾ ਦਿਓ। ਸਾਡਾ ਬੋਲੇ ਨਾ ਵਕੀਲ ਉੱਕਾ ਚੰਦਰਾ ਨਹੀਂ, ਤੇਰੇ ਵੱਲੋਂ ਜੱਜ ਬੋਲਦਾ। ਸੋ ਇਹ ਉਹ ਜੱਜਸ ਨਹੀਂ ਗਏ, ਇਹ ਅਸਲ ਜੱਜਸ ਨੇ, ਸਹੀ ਤਰ੍ਹਾਂ ਫੈਸਲਾ ਕਰਨਗੇ। ਬਿਲਕੁਲ ਸਾਹਮਣੇ ਮਸੂਦ ਖਾਲਿਦ ਸਾਹਿਬ ਬੈਠੇ ਨੇ, ਉਹ ਆਪਣਾ ਕੋਈ ਮੈਸੇਜ ਵੇਖ ਰਹੇ ਨੇ, ਅਸੀਂ ਉਹਨਾਂ ਨੂੰ ਥੋੜ੍ਹੀ ਤਕਲੀਫ ਦੇਣੀ ਹੈ। ਵਨ ਆਫ ਦ ਜੱਜਸ ਸਾਡੇ ਮਸੂਦ ਖਾਲਿਦ ਸਾਹਿਬ ਹੋਣਗੇ। 3-4 ਤਕਰੀਰਾਂ ਸੁਣ ਕੇ ਉਹ ਫੈਸਲਾ ਕਰਨਗੇ ਕਿ ਕਿਹੜਾ ਬੱਚਾ ਜਾਂ ਬੱਚੀ ਅੱਜ ਬਾਜ਼ੀ ਮਾਰ ਗਿਆ। ਸ਼ਬਨਮ ਇਸਹਾਕ ਸਾਹਿਬਾ
ਅਗਰ ਕਿਤੇ ਮੌਜੂਦ ਨੇ ਜਾਂ ਮੇਰੀ ਆਵਾਜ਼ ਉਹਨਾਂ ਤੱਕ ਜਾ ਰਹੀ ਹੈ ਤੇ ਕਾਈਂਡਲੀ ਹਾਲ ਦੇ ਅੰਦਰ ਆ ਜਾਣ। ਉਹ ਸਾਡੀਆਂ ਦੂਸਰੀ ਜੱਜ ਹੋਣਗੀਆਂ। ਤੇ ਤੀਸਰੇ ਸਾਡੇ ਜੱਜ ਜਿਹੜੇ ਨੇ ਉਹ ਜ਼ਹੀਰ ਵੱਟੂ ਸਾਹਿਬ ਨੇ ਗਵਰਨਮੈਂਟ ਕਾਲਜ ਯੂਨੀਵਰਸਿਟੀ ਤੋਂ। ਇਹ ਤਿੰਨੇ ਜੱਜ ਅੱਜ ਦਾ ਟਾਕਰਾ ਜਿਹੜਾ ਹੈ ਉਹਨੂੰ ਵੇਖਣਗੇ। ਮਸੂਦ ਖਾਲਦ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਉਹ ਸਟੇਜ ਉੱਤੇ ਆ ਜਾਣ ਔਰ ਇੱਕ ਨਸ਼ਿਸ਼ ਸੰਭਾਲ ਲੈਣ। ਸ਼ਬਨਮ ਇਸਹਾਕ ਸਾਹਿਬਾ ਤੱਕ ਅਗਰ ਕੋਈ ਦੋਸਤ ਆਵਾਜ਼ ਪਹੁੰਚਾ ਦੇ। ਅਗਰ ਮੇਰੀ ਆਵਾਜ਼ ਹਾਲ ਤੋਂ ਬਾਹਰ ਵੀ ਜਾ ਰਹੀ ਹੈ ਵੱਡੀ ਸਕਰੀਨ ਥਾਣੀ ਤੇ ਤੁਹਾਡੇ ਤੱਕ ਆਵਾਜ਼ ਆ ਰਹੀ ਹੈ, ਮੈਡਮ ਕਾਈਂਡਲੀ ਥੋੜੀ ਦੇਰ ਲਈ ਹਾਲ 'ਚ ਆਉਣਾ। ਔਰ ਜ਼ਹੀਰ ਵੱਟੂ ਸਾਹਿਬ ਤੁਹਾਡੇ ਅੱਗੇ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਨਸ਼ਿਸ਼ ਸੰਭਾਲ ਲਓ ਤਾਂ ਕਿ ਅਸੀਂ ਅੱਗੇ ਵਧੀਏ। ਜੀ ਦੋਸਤੋ, ਮੈਡਮ ਸ਼ਬਨਮ ਵਾਸਤੇ ਅਗਰ ਕੋਈ ਦੋਸਤ ਕਾਲ ਕਰ ਸਕੇ ਜਾਂ ਉਹਨਾਂ ਨੂੰ ਸੁਨੇਹਾ ਪਹੁੰਚਾ ਸਕੇ। ਲਓ ਜੀ, ਧੀਆਂ ਤੇ ਆਣੀਆਂ ਤੋਂ ਸ਼ੁਰੂ ਕਰਨਾ ਚਾਹੀਦਾ। ਅੰਗਰੇਜ਼ੀ ਵਾਲੇ ਕਹਿੰਦੇ ਨੇ ਲੇਡੀਜ਼ ਫਰਸਟ, ਲੇਕਿਨ ਪੰਜਾਬ ਵਾਲੇ ਕੀ ਕਰਦੇ ਨੇ ਕਿ ਉਹ ਕੋਈ ਸ਼ੈ ਲੈ ਕੇ ਜਾਣ ਘਰ ਤੇ ਪਹਿਲਾਂ ਧੀ ਦੇ ਹੱਥ ਫੜਾਉਂਦੇ ਨੇ ਕਿ ਇਹ ਤੂੰ ਵੰਡਣਾ ਜਾਂ ਤੇਰੀ ਮਾਲਕੀ ਹੈ। ਸੈਂਸ ਆਫ ਕਹਿ ਲਓ ਕਿ ਅਥਾਰਟੀ ਵੀ ਬਣਦੀ ਹੈ ਕਿਤੇ ਨਾ ਕਿਤੇ। ਸੋ ਅਸੀਂ ਸਮੁੰਦਰੀ ਤੋਂ ਟੁਰੀ ਇੱਕ ਪਾਰਟਿਸਿਪੈਂਟ ਤੋਂ ਸ਼ੁਰੂ ਕਰਾਂਗੇ। ਮੰਨਿਆ ਜਾਂਦਾ ਕਿ ਇਹਨੂੰ ਸਹਿ ਮੰਦਰੀ ਕਿਹਾ ਜਾਂਦਾ ਸੀ, ਯਾਨੀ 3 ਮੰਦਰਾਂ ਦੀ ਥਾਂ ਜਿਹੜੀ ਮੁੜ ਕੇ ਸਮੁੰਦਰੀ ਬਣ ਗਈ। ਇਹ ਵਨ ਆਫ ਦਾ ਕਹਿ ਲਓ ਕਿ ਨੈਰੇਟਿਵ ਹੈ ਹਿਸਟਰੀ ਦਾ। ਤੇ ਤੀਸਰੀ ਜੱਜ ਅੰਜੀ ਪਹੁੰਚਦੀਆਂ ਨੇ ਤੇ ਅਸੀਂ ਬੁਲਾਵਾਂਗੇ ਜ਼ਿਲ੍ਹੇ ਫਾਤਮਾ ਨੂੰ। ਹੜ੍ਹ ਦੇ ਬਾਰੇ ਗੱਲ ਥੋੜੀ ਜਿਹੀ ਕਰ ਲਈ ਜਾਏ ਕਿ ਪਿਛਲੀ ਦਫਾ ਤੇ ਕਿਹਾ ਗਿਆ ਕਿ ਪਤਾ ਨਾ ਲੱਗਾ ਤੇ ਪਾਣੀ ਅਚਾਨਕ ਇੰਡੀਆ ਨੇ ਛੱਡਤਾ ਤੇ ਪਤਾ ਨਹੀਂ ਕੀ ਹੋ ਗਿਆ। ਇਸ ਵਾਰੀ ਤੇ ਪਹਿਲੇ ਹੀ ਸੰਕੇਤ ਆ ਰਹੇ ਨੇ ਤੇ ਗਵਰਨਮੈਂਟ ਵੱਲੋਂ ਹਾਲੇ ਤੱਕ ਕੋਈ ਪਲਾਨ ਸਾਹਮਣੇ ਨਹੀਂ ਹੈ ਕਿ ਕੀ ਕਰਨਾ, ਕਿਸ ਤਰ੍ਹਾਂ ਬਚਣਾ ਹੈ, ਜਾਂ ਕੋਈ ਵੀ ਫਿਊਚਰ ਵਾਸਤੇ ਪਲਾਨ ਹਾਲੇ ਤੱਕ ਤੇ ਨਹੀਂ ਹੈ। ਕਿੰਨੇ ਕਰੋੜ ਲੋਕ ਗੁਰਬਤ ਦੀ ਲਕੀਰ ਤੋਂ ਥੱਲੇ ਗਏ ਨੇ ਇਸ ਹੜ੍ਹ ਤੋਂ ਬਾਅਦ ਪੰਜਾਬ ਦੇ ਵਿੱਚ, ਉਹ ਇੱਕ ਵੱਖਰਾ ਆਲਮੀਆ ਹੈ। ਕਿੰਨਾ ਲਾਈਫ ਸਟਾਕ ਤਬਾਹ ਹੋਇਆ, ਕਿੰਨੀ ਫਸਲ ਤਬਾਹ ਹੋਈ, ਕਿੰਨੀਆਂ ਪੈਲੀਆਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਹੈ ਅੱਜ ਵੀ ਖੋਬਾ ਐਵੇਂ ਦਾ ਬਣਿਆ ਕਿ ਫਸਲ ਹੋ ਨਹੀਂ ਸਕਦੀ। ਕੁਝ ਲੋਕਾਂ ਦੇ ਟਰੈਕਟਰ ਜਿਹੜੇ ਨੇ ਉਹ ਦਰਿਆਵਾਂ ਦੇ ਵਿੱਚ ਹੀ ਨੱਪੇ ਗਏ। ਉਹ ਮੈਟਲ ਡਿਟੈਕਟਰ ਲੈ ਕੇ ਲੱਭਦੇ ਰਹੇ। ਉਹਨਾਂ ਦੇ ਡੇਰੇ, ਟਰੈਕਟਰ, ਹੱਲਾਂ, ਹਰ ਸ਼ੈ ਨੱਪੀ ਗਈ। ਪਰ ਪੰਜਾਬ ਵਾਸੀ ਜਿਹੜੇ ਨੇ, ਖਾਸ ਕਰ ਅਰਬਨ ਏਰੀਆ 'ਚ ਰਹਿਣ ਵਾਲੇ, ਉਹਨਾਂ ਨੂੰ 14 ਰੁਪਏ ਦੀ ਰੋਟੀ ਚਾਹੀਦੀ ਹੈ ਜਿਵੇਂ ਵੀ ਪਹੁੰਚੇ। ਇੰਨਾ ਵਿਤਕਰਾ ਜਦੋਂ ਪਿੰਡ ਔਰ ਸ਼ਹਿਰ 'ਚ ਹੋਵੇਗਾ ਤੇ ਕਿਸਾਨ ਇੱਕ ਦਿਨ ਕਣਕ ਬੀਜਣੀ ਛੱਡ ਦੇਗਾ। ਫਿਰ ਤੁਸੀਂ ਬਾਹਰੋਂ ਕਣਕ ਮੰਗਾਓਗੇ, 50 ਰੁਪਏ ਦੀ ਰੋਟੀ ਖਾਓਗੇ ਔਰ ਬਦਦੁਆਵਾਂ ਦੋਗੇ ਕਿਸਾਨਾਂ ਨੂੰ ਹੀ ਕਿ ਉਹ ਆਲਸੀ ਨੇ, ਉਹ ਕੁਝ ਨਹੀਂ ਕਰਦੇ। ਚੜ੍ਹਦੇ ਵੱਲ ਕਿਸਾਨ ਖੁਦਕੁਸ਼ੀਆਂ ਕਰਦੇ ਨਜ਼ਰ ਆਉਂਦੇ ਨੇ ਔਰ ਲਹਿੰਦੇ ਵੱਲ ਜਿਹੜਾ ਹੈ ਇੰਨੇ ਹੀ ਪੈਸੇ ਬੋਝੇ 'ਚ ਨਹੀਂ ਰਹਿ ਗਏ ਕਿ ਅਗਲੀ ਖਾਦ ਪਾ ਲੈਣ, ਅਗਲੀ ਸਪਰੇਅ ਕਰ ਲੈਣ। ਹਰ ਵਾਰੀ ਵਾਅਦਾ ਕੀਤਾ ਜਾਂਦਾ ਤੁਹਾਡਾ ਰੇਟ ਚੰਗਾ ਲੱਗੇਗਾ, ਤੁਸੀਂ ਕਣਕ ਬੀਜੋ, ਝੋਨਾ ਬੀਜੋ, ਪਰ ਅਖੀਰ ਉਹੀ ਹੁੰਦੀ ਹੈ। ਤਗੜੇ ਦਾ 27/100 ਤੇ ਮਾੜਾ ਕਿਸ ਪਾਸੇ ਜਾਵੇ। ਮਾੜੇ ਦੀ ਆਵਾਜ਼ ਬਣਨ ਵਾਸਤੇ ਅਸੀਂ ਇਹ ਟਾਕਰਾ ਰੱਖਿਆ। 5 ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਇਸ ਥਾਣੀ ਹੋ ਸਕਦਾ ਸਰਕਾਰਾਂ ਤੱਕ ਗੱਲ ਪਹੁੰਚ ਜਾਏ, ਆਮ ਲੋਕਾਈ ਤੱਕ ਗੱਲ ਪਹੁੰਚ ਜਾਏ। ਜਿਹੜੇ ਸੋਸ਼ਲ ਮੀਡੀਆ ਤੇ ਬਾਲ ਦਿਨ ਰਾਤ ਬੈਠੇ ਰਹਿੰਦੇ ਨੇ, ਉਹ ਕੋਈ ਕਿਸਾਨ ਦੇ ਵੀ ਵਿੱਚੋਂ ਗੱਲ ਕਰ ਲਏ, ਕੋਈ ਹੈਸ਼ਟੈਗ ਕਿਸਾਨ ਦਾ ਵੀ ਚੱਲ ਜਾਏ ਟਵਿੱਟਰ ਉੱਤੇ, ਐਕਸ ਉੱਤੇ। ਜਨਰੇਸ਼ਨ ਜੀ ਜਜ਼ਬਾਤੀ ਹੋ ਕੇ ਨੇਪਾਲ ਔਰ ਬੰਗਲਾਦੇਸ਼ ਦੀਆਂ ਕਹਾਣੀਆਂ ਵੇਖਦੀ ਏ। ਚੜ੍ਹਦੇ ਲੈਂਦੇ ਵੱਲ ਵੀ ਕੋਈ ਜਨਰੇਸ਼ਨ ਜੀ ਵੱਸਦੀ ਏ, ਉਹ ਇਸ ਮਸਲੇ ਨੂੰ ਸਮਝ ਲਏ ਸ਼ਾਇਦ। ਸੋ ਇਹ ਸਾਡੇ ਮਨ ਵਿੱਚ ਸੀ, ਇਹ ਸਾਡੇ ਫਿਊਚਰ ਪਲਾਨ ਸਨ। ਆਸ ਕਰਦੇ ਹਾਂ ਕਿ ਇਹ ਮਾਮਲਾ ਹੋ ਜਾਏ। ਡਾਕਟਰ ਸ਼ਬਨਮ ਅਗਰ ਆ ਗਈਆਂ ਨੇ, ਕਾਈਂਡਲੀ ਸਟੇਜ ਉੱਤੇ ਆ ਜਾਣਾ ਔਰ ਆਪਣੀ ਨਸ਼ਿਸ਼ ਸੰਭਾਲ ਲਓ ਤਾਂ ਕਿ ਅਸੀਂ ਆਪਣੀ ਪਹਿਲੀ ਪਾਰਟਿਸਿਪੈਂਟ ਨੂੰ ਬੁਲਾਈਏ।
ਬਸ ਠੀਕ। ਲਓ ਜੀ, ਸਿੱਕਾ ਰਾਜੁਲ ਵਕਤ ਦੇ ਮੁਤਾਬਕ 5000 ਜੁਰਮਾਨਾ ਦੱਸਿਆ ਜਾਂਦਾ ਪਾਕਿਸਤਾਨੀ ਰੁਪਈਆਂ 'ਚ। ਜਿਹੜੇ ਲੋਕ ਬਾਹਰੋਂ ਆਏ ਨੇ ਉਹਨਾਂ ਦੀ ਤਾਂ ਗੱਡੀ, ਮੇਰਾ ਨਹੀਂ ਖਿਆਲ ਹੋਵੇਗੀ ਕਿ ਉਹ ਇੱਥੇ ਗੱਡੀ ਅਮਰੀਕਾ ਕੈਨੇਡਾ ਤੋਂ ਤਾਂ ਨਹੀਂ ਲੈ ਕੇ ਆਏ ਹੋਣੇ। ਲੋਕਲ ਜਿਹੜੇ ਲੋਕ ਨੇ ਸਾਡੇ ਪਾਕਿਸਤਾਨੀ ਪੰਜਾਬੀ, ਉਹਨਾਂ ਦੀਆਂ ਖਲੋਤੀਆਂ ਹੋਣੀਆਂ ਨੇ। ਤੇ ਜਨਾਬ ਜੇ 5000 ਬਚਾਉਣਾ ਜੇ ਤੇ ਗੱਡੀਆਂ ਆਪਣੀਆਂ ਚੈੱਕ ਕਰ ਲਓ ਔਰ ਕਿਸੇ ਖੂੰਜੇ ਲਾ ਲਓ। ਲਓ ਜੀ, ਸ਼ੁਰੂ ਕਰਨੇ ਆ। ਪਹਿਲੀ ਪਾਰਟਿਸਿਪੈਂਟ ਨੂੰ ਬੁਲਾਉਂਦੇ ਆ। ਸਮੁੰਦਰੀ ਤੋਂ ਇਹਨਾਂ ਦਾ ਤਾਲੁਕ ਹੈ, ਨਾਂ ਇਹਨਾਂ ਦਾ ਜ਼ਿਲ੍ਹੇ ਫਾਤਮਾ। ਤੁਸੀਂ ਜੇ ਢੇਰ ਸਾਰੀਆਂ ਤਾੜੀਆਂ ਮਾਰੋਗੇ ਤੇ ਕੁੜੀ ਦਾ ਦਿਲ ਵੱਡਾ ਹੋਵੇਗਾ, ਜੋਸ਼ੋ ਜਜ਼ਬਾ ਵਧੇਗਾ ਉਹਦਾ, ਤੇ ਉਹ ਸਟੇਜ ਉੱਤੇ ਆ ਕੇ ਆਪਣੀ ਤਕਰੀਰ ਕਰੇਗੀ ਜੀ। 3 ਤੋਂ 4 ਮਿੰਟ ਦੇ ਵਿੱਚ ਇਹਨੂੰ ਤੁਸੀਂ ਖ਼ਤਮ ਕਰਨਾ। ਜੇ ਤੁਸੀਂ ਇੱਥੋਂ ਐਗਜ਼ਿਟ ਕੀਤਾ ਤੇ ਫਿਰ ਜ਼ਾਹਿਰ ਹੈ ਉਹ ਬੈਠੇ ਨੇ ਜੱਜ। ਆਓ ਜੀ। ਉੱਚੀ ਪੀੜ੍ਹੀ ਤੇ ਬੈਠੇ ਪ੍ਰਧਾਨ ਜੀ ਤੇ ਵੱਖ-ਵੱਖ ਦੇਸ਼ਾਂ ਤੋਂ ਆਏ ਪ੍ਰਾਹੁਣਿਆਂ ਨੂੰ ਅਸਲਾਮ ਅਲੈਕੁਮ ਤੇ ਸਤਿ ਸ੍ਰੀ ਅਕਾਲ। ਅਸੀਂ ਕਾਤਲ ਬਣ ਗਏ ਫਿਤਰਤ ਦੇ, ਸਾਡੇ ਹੱਥ ਲਹੂ ਨਾਲ ਰੰਗੇ ਨੇ। ਅਸੀਂ ਕਾਤਲ ਬਣ ਗਏ ਫਿਤਰਤ ਦੇ, ਸਾਡੇ ਹੱਥ ਲਹੂ ਨਾਲ ਰੰਗੇ ਨੇ। ਹਾਂ, ਇਸੇ ਲਈ ਰੱਬ ਸੱਚੇ ਨੇ, ਸਾਡੇ ਸਾਹ ਸੂਲੀ ਤੇ ਟੰਗੇ ਨੇ। ਹਾਂ, ਇਸੇ ਲਈ ਰੱਬ ਸੱਚੇ ਨੇ, ਸਾਡੇ ਸਾਹ ਸੂਲੀ ਤੇ ਟੰਗੇ ਨੇ। ਪ੍ਰਧਾਨ ਜੀ, ਅੱਜ ਦੇ ਇਸ ਇਕੱਠ ਵਿੱਚ ਮੈਂ ਜਿਸ ਮੌਜੂ ਬਾਰੇ ਵਿਚਾਰ ਸਾਂਝੇ ਕਰਨ ਲੱਗੀ ਹਾਂ ਉਹ ਸਾਡੇ ਪੰਜਾਬ ਦਾ ਦਰਦ ਵੀ, ਸਾਡੇ ਲੇਖ ਵੀ ਤੇ ਸਾਡੀ ਅਜ਼ਮਾਇਸ਼ ਵੀ। 5 ਪਾਣੀਆਂ ਦੀ ਧਰਤੀ, ਕਦੇ ਹੜ੍ਹ ਤੇ ਕਦੇ ਸੋਕਾ। ਪ੍ਰਧਾਨ ਜੀ, ਕੁਦਰਤ ਦਾ ਨਿਜ਼ਾਮ ਹਮੇਸ਼ਾ ਬਰਾਬਰੀ ਉੱਤੇ ਕਾਇਮ ਰਹੇ, ਪਰ ਦੁੱਖ ਦੀ ਗੱਲ ਇਹ ਕਿ ਇਨਸਾਨ ਦੀਆਂ ਲਾਪਰਵਾਹੀਆਂ, ਰੁੱਖਾਂ ਦੀਆਂ ਕਟਾਈਆਂ ਤੇ ਮਾਹੌਲ ਦੀ ਗੰਦਗੀ ਨੇ ਕੁਦਰਤ ਦੇ ਇਸ ਬਰਾਬਰੀ ਦੇ ਨਿਜ਼ਾਮ ਨੂੰ ਚੋਖਾ ਨੁਕਸਾਨ ਬਣਾਇਆ। ਅਸੀਂ ਕੁਝ ਇਹੋ ਜਿਹੀਆਂ ਗੈਸਾਂ ਬਣਾ ਲਈਆਂ ਜਿਹਦੇ ਨਾਲ ਓਜ਼ੋਨ ਦੀ ਲਹਿਰ ਇੰਨੀ ਖਤਰਨਾਕ ਹੋ ਗਈ ਹੈ, ਉਹ ਸਿੱਧੀਆਂ ਲਹਿਰਾਂ ਸਾਡੇ ਵੱਲ ਨੂੰ ਆ ਰਹੀਆਂ ਨੇ, ਜਿਹਦੇ ਖਤਰਨਾਕ ਨਤੀਜੇ ਸਾਹਮਣੇ ਆ ਰਹੇ ਨੇ। ਪ੍ਰਧਾਨ ਜੀ, ਪੰਜਾਬ ਉਹ ਧਰਤੀ ਹੈ ਜਿਸ ਨੂੰ ਰੱਬ ਸੋਹਣੇ ਨੇ 5 ਦਰਿਆਵਾਂ ਵਰਗੀ ਵੱਡੀ ਨਿਮਤ ਦਿੱਤੀ। ਹਰ ਪਾਸੇ ਹਰਿਆਵਲ ਮਿਹਨਤੀ ਲੋਕ ਝੁੰਮਰ ਪਾਉਂਦੇ ਹੋਏ ਖੇਤ। ਪਰ ਦੁੱਖ ਦੀ ਗੱਲ ਇਹ ਕਿ ਪੰਜਾਬ ਮੌਸਮਿਆਤੀ ਤਬਦੀਲੀ ਦੇ ਘੇਰੇ ਵਿੱਚ ਇੰਨਾ ਫਸਦਾ ਜਾ ਰਿਹਾ ਹੈ। ਕਦੇ ਪਾਣੀ ਇੰਨਾ ਚੋਖਾ ਕਿ ਬਸਤੀਆਂ ਦੀਆਂ ਬਸਤੀਆਂ ਡੁੱਬ ਜਾਣ, ਤੇ ਕਦੇ ਇੰਨਾ ਸੋਕਾ ਕਿ ਜ਼ਮੀਨ ਪਾਣੀ ਨੂੰ ਤਰਸ ਜਾਵੇ। ਸ਼ਾਨਾ ਵਾਲਿਓ, ਜਿੱਥੋਂ ਤੀਕਰ ਹੜ੍ਹ ਦਾ ਤਾਲੁਕ ਹੈ, ਪਿਛਲੇ ਕਈ ਵਰ੍ਹਿਆਂ ਤੋਂ ਹਰ ਸਾਲ ਪੰਜਾਬ ਵਿੱਚ ਅਜ਼ਾਬ ਦੀ ਸੂਰਤ ਨਾਜ਼ਲ ਹੋ ਰਹੀ ਹੈ। ਇਸ ਸਾਲ ਆਉਣ ਵਾਲੇ ਹੜ੍ਹ ਦੇ ਨਤੀਜੇ ਵਿੱਚ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦੀ ਰਿਪੋਰਟ ਦੇ ਮੁਤਾਬਿਕ ਪੰਜਾਬ ਵਿੱਚ 745 ਬੰਦੇ ਫੌਤ ਹੋਏ, 50,000 ਤੋਂ ਵੱਧ ਜਾਨਵਰ ਹੜ੍ਹ ਵਿੱਚ ਰੁੜ ਗਏ, 45 ਲੱਖ ਲੋਕ ਬੇਰੁਜ਼ਗਾਰ ਹੋਏ ਤੇ ਪੰਜਾਬ ਦੇ 4,000 ਤੋਂ ਵੱਧ ਪਿੰਡ ਮੁਤਾਸਰ ਹੋਏ। ਪ੍ਰਧਾਨ ਜੀ, ਇਸ ਗੱਲ ਦੀ ਗਵਾਹੀ ਪੰਜਾਬੀ ਪ੍ਰਚਾਰ ਤੇ ਪੰਜਾਬੀ ਲਹਿਰਾਂ ਵਾਲੇ ਵੀ ਦੇਖ ਸਕਦੇ ਨੇ, ਜਿਨ੍ਹਾਂ ਨੇ ਆਪਣੀ ਅੱਖੀਂ ਇਹ ਸਭ ਦੇਖਿਆ। ਪ੍ਰਧਾਨ ਜੀ, ਆਖਰ ਇਹ ਸਭ ਕਿਦੋਂ ਤੀਕਰ ਸਾਡੇ ਨਾਲ ਹੁੰਦਾ ਰਹੇਗਾ? ਕਿਦੋਂ ਤੀਕਰ ਅਸੀਂ ਪੰਜਾਬੀਆਂ ਦੀਆਂ ਲਾਸ਼ਾਂ ਚੁੱਕਦੇ ਰਵਾਂਗੇ? ਕਿਦੋਂ ਤੀਕਰ ਆਪਣਾ ਮਾਲ ਡੰਗਰ ਪਾਣੀ ਦੇ ਹਵਾਲੇ ਕਰਦੇ ਰਵਾਂਗੇ? ਸਾਡੀ ਕਿਸਮਤ ਕਿਦੋਂ ਬਦਲੇਗੀ? ਅਸੀਂ ਸੌਂਗੇ ਅੱਖਾਂ ਮੀਟ ਕੇ, ਨਹੀਂ ਕੀਤੀ ਸੋਚ ਵਿਚਾਰ। ਅਸੀਂ ਸੌਂਗੇ ਅੱਖਾਂ ਮੀਟ ਕੇ, ਨਹੀਂ ਕੀਤੀ ਸੋਚ ਵਿਚਾਰ। ਅਸੀਂ ਕੀ ਕਹੀਏ ਅੱਜ ਸਿੰਧੂਆ, ਸਾਨੂੰ ਕਿੱਥੋਂ ਆਈ ਹਾਰ। ਕਦੀ ਪਾਣੀ ਸਾਨੂੰ ਵੰਡਦੇ, ਕਦੀ ਵੰਡਦੀ ਏ ਸਰਕਾਰ। ਅਸੀਂ ਕਿੰਨੀ ਵਾਰ ਹਾਂ ਉਜੜੇ, ਨਹੀਂ ਕੀਤਾ ਬੈਠ ਹਿਸਾਬ। ਕੋਈ ਦੱਸੇ ਵਾਰਸ ਸ਼ਾਹ ਨੂੰ, ਤੇਰਾ ਡੁੱਬ ਚੱਲਿਆ ਪੰਜਾਬ, ਤੇਰਾ ਡੁੱਬ ਚੱਲਿਆ ਪੰਜਾਬ। ਪ੍ਰਧਾਨ ਜੀ, ਦੂਜੇ ਪਾਸੇ ਸੋਕਾ ਵੀ ਸਾਡੇ ਜਾਨ ਲਈ ਜਾਂਦਾ। ਮੌਸਮਿਆਤੀ ਤਬਦੀਲੀ ਨਾ ਸਿਰਫ ਸੋਕੇ ਵਿੱਚ ਵਾਧਾ ਕਰ ਰਹੀ ਹੈ, ਬਲਕਿ ਦਰਿਆਵਾਂ ਵਿੱਚ ਪਾਣੀ ਦੀ ਪੱਧਰ ਵਿੱਚ 40% ਕਮੀ ਦਾ ਕਾਰਨ ਹੈ। ਵਰਲਡ ਬੈਂਕ ਦੀ ਤਾਜ਼ਾ ਰਿਪੋਰਟ ਦੇ ਮੁਤਾਬਿਕ ਪਾਕਿਸਤਾਨ 96% ਆਪਣਾ ਪਾਣੀ ਜ਼ਾਇਆ ਕਰਕੇ ਦੁਨੀਆ ਦਾ ਵੱਡਾ ਪਾਣੀ ਜ਼ਾਇਆ ਕਰਨ ਵਾਲਾ ਮੁਲਕ ਬਣ ਗਿਆ ਹੈ, ਜੋ ਕਿ ਸਮੇਂ ਵਿੱਚ ਵੱਡੀ ਲਾਭ ਵੀ ਹੋ ਸਕਦੀ ਹੈ। ਕਿਸੇ ਸ਼ਾਇਰ ਨੇ ਕੀ ਕਮਾਲ ਲਿਖਿਆ ਹੈ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਲੱਗਦੇ ਨੇ ਮਾਵਾਂ। ਕੁਝ ਰੁੱਖ ਨੂਹਾਂ ਦੀਆਂ ਵਰਗੇ, ਕੁਝ ਰੁੱਖ ਵਾਂਗ ਭਰਾਵਾਂ। ਕੁਝ ਰੁੱਖ ਮੇਰੇ ਬਾਬੇ ਵਾਣਕਣ ਪੱਤਰ ਟਾਵਾਂ ਟਾਵਾਂ। ਕੁਝ ਰੁੱਖ ਮੇਰੀ ਦਾਦੀ ਵਰਗੇ ਚੂਰੀ ਪਾਵਣ ਕਾਵਾਂ।
ਪ੍ਰਧਾਨ ਜੀ, ਦੁਨੀਆ ਭਰ ਵਿੱਚ ਪਾਣੀ ਇੰਨੀ ਛੇਤੀ ਨਾਲ ਮੁੱਕਦਾ ਜਾ ਰਿਹਾ ਹੈ। ਪੰਜਾਬ ਦੇ ਪਾਣੀ ਦਾ ਬੈੱਡ ਇੰਨਾ ਛੇਤੀ ਥੱਲੇ ਨੂੰ ਜਾ ਰਿਹਾ ਹੈ। ਇਹ ਬੈੱਡ ਜਿਹੜਾ 70 ਤੋਂ 80 ਫੁੱਟ ਨੀਵਾਂ ਸੀ, ਵੱਡਿਆਂ ਸ਼ਹਿਰਾਂ ਵਿੱਚ ਸੈਂਕੜਾਂ ਦੇ ਹਿਸਾਬ ਨਾਲ ਥੱਲੇ ਨੂੰ ਜਾ ਰਿਹਾ ਹੈ। ਇਹਦੇ ਕਰਕੇ ਸਾਡੀ ਜ਼ਮੀਨ ਸੋਕੇ ਦਾ ਸ਼ਿਕਾਰ ਹੋ ਰਹੀ ਹੈ। ਸ਼ਾਨਾ ਵਾਲਿਓ, ਆਖਰ ਇਹ ਸਭ ਕਿਦੋਂ ਤੱਕ ਸਾਡੇ ਨਾਲ ਹੁੰਦਾ ਰਹੇਗਾ? ਇਹਦਾ ਕਰਕੇ ਵਾਈਬੀਜੀ ਘਟ ਜਾਵੇਗੀ, ਲੋਕ ਬੇਰੁਜ਼ਗਾਰ ਹੋ ਜਾਣਗੇ, ਲੋਕਾਂ ਨੂੰ ਖਾਣ ਪੀਣ ਨੂੰ ਕੁਝ ਨਹੀਂ ਲੱਭੇਗਾ। ਇਹਦੇ ਨਤੀਜੇ ਵਿੱਚ ਲੋਕ ਹਾਊਸਿੰਗ ਸੁਸਾਇਟੀਆਂ ਬਣਾਉਣਗੇ, ਹਰਿਆਵਲ ਘਟ ਜਾਵੇਗੀ ਤੇ ਲੋਕਾਂ ਦੀ ਜ਼ਿੰਦਗੀ ਅਜ਼ਾਬ ਬਣ ਜਾਵੇਗੀ। ਮੈਂ ਦਰਿਆਵਾਂ ਦਾ ਹਾਣੀ ਸਾਂ, ਮੈਂ ਦਰਿਆਵਾਂ ਦਾ ਹਾਣੀ ਸਾਂ, ਤਰਨੇ ਪੈ ਗਏ ਖਾਲ ਨਹੀਂ ਮਾਏ। ਪ੍ਰਧਾਨ ਜੀ, ਹੜ੍ਹ ਤੇ ਸੋਕੇ ਨੂੰ ਉਦੋਂ ਹੀ ਰੋਕਿਆ ਜਾ ਸਕਦਾ ਹੈ ਜਦੋਂ ਅਸੀਂ ਹੋਰ ਜੰਗਲ ਲਾਵਾਂਗੇ, ਦਰਿਆਵਾਂ ਦੀ ਸਫਾਈ ਕਰਾਂਗੇ, ਦਰਿਆਵਾਂ ਦੇ ਕੰਢੇ ਪੱਕੇ ਕਰਾਂਗੇ, ਦਰਿਆਵਾਂ ਨੂੰ ਉਹਨਾਂ ਦੀ ਜ਼ਮੀਨ ਵਾਪਸ ਕਰਾਂਗੇ, ਵਾਈਬੀਜੀ ਦਾ ਨਵਾਂ ਨਿਜ਼ਾਮ ਲਿਆਵਾਂਗੇ ਤਾਂ ਕਿ ਲੋਕ ਬੇਰੁਜ਼ਗਾਰੀ ਤੋਂ ਬਚ ਸਕਣ। ਆਖਰ ਤੇ ਇਹੀ ਦੁਆ ਕਰਾਂਗੀ, ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਮੇਰੇ ਦੇਸ਼ ਦੇ ਮਾਲਕਾ ਕੋਈ ਉਤਰੇ ਨਾ ਅਜ਼ਾਬ, ਤੇਰਾ ਵਸੇ ਕਾਬਾ ਸੋਹਣਿਆ ਮੇਰਾ ਵਸਦਾ ਰਹੇ ਪੰਜਾਬ, ਤੇਰਾ ਵਸੇ ਕਾਬਾ ਸੋਹਣਿਆ ਮੇਰਾ ਵਸਦਾ ਰਹੇ ਪੰਜਾਬ। ਲਓ ਜੀ, ਇਹ ਸਨ ਜ਼ਿਲ੍ਹੇ ਫਾਤਮਾ ਔਰ ਕੁੜੀ ਦੀ ਆਵਾਜ਼ ਵਿੱਚ ਕਾਟ ਸੀ, ਗੱਲ ਦੇ ਵਿੱਚ ਤਾਕਤ ਸੀ, ਆਥੈਂਟਿਸਿਟੀ ਜਿਹਨੂੰ ਤੁਸੀਂ ਅੰਗਰੇਜ਼ੀ ਵਾਲੇ ਕਹਿੰਦੇ ਹੋ। ਵੇਖਦੇ ਹਾਂ ਕਿ ਹੁਣ ਅਗਲਾ ਪਾਰਟਿਸਿਪੈਂਟ ਕੀ ਕਰਦਾ। ਪੰਜਾਬ ਯੂਨੀਵਰਸਿਟੀ ਜੇਲਮ ਕੈਂਪਸ ਤੋਂ ਮਿੱਤਰ ਆ ਰਹੇ ਨੇ ਸੁਫਿਆਨ ਅਸ਼ਰਫ ਕੰਬੋ, ਪੰਜਾਬ ਸਟੂਡੈਂਟ ਕਾਉਂਸਲ ਨੂੰ ਵੀ ਲੀਡ ਕਰ ਰਹੇ ਨੇ। ਢੇਰ ਸਾਰੀਆਂ ਤਾਲੀਆਂ ਇਸ ਬਾਲ ਵਾਸਤੇ। ਸ਼ਾਨਾ ਲਿਓ, ਅਸਲਾਮ ਵਾਲੇਕਮ। ਅੱਜ ਮੈਂ ਤੁਹਾਡੇ ਕੋਲ 21 ਫਰਵਰੀ ਆਲਮੀ ਮਾਂ ਬੋਲੀ ਦਿਹਾੜੇ ਲਈ ਲਿਖੀ ਪੰਜਾਬੀ ਸ਼ੇਰ ਸੁਣਾਉਣ ਨਹੀਂ ਆਇਆ। ਨਾ ਮੈਂ ਇੱਥੇ ਪੰਜਾਬੀ ਸਕਾਫਤੀ ਦਿਹਾੜੇ ਦੇ ਰੰਗ ਸਜਾਵਣ ਆਇਆ ਵਾਂ ਤੇ ਨਾ ਹੀ ਇੱਥੇ ਸੂਰਮਿਆਂ ਦੀ ਸ਼ਾਨ ਬਿਆਨ ਕਰਕੇ ਭਾਸ਼ਣ ਦੇਣ ਆਇਆ ਵਾਂ, ਬਲਕਿ ਜਿਹੜੇ ਪੰਜਾਬੀਆਂ ਦੀ ਆਵਾਜ਼ ਬਣ ਕੇ ਮੈਂ ਇੱਥੇ ਖੜਾ ਵਾਂ, ਉਹਨਾਂ ਦੇ ਅਹਿਸਾਸਾਤ ਨੂੰ ਜਜ਼ਬਾਨ ਮਿਲੇ ਤੇ ਉਹ ਇਹੀ ਕਹਿਣ, ਚੁੱਲ੍ਹੇ ਵਿੱਚ ਪੈਣ ਇਹ ਤਕਰੀਰਾਂ ਤੇ ਅੱਗ ਲੱਗੇ ਇਹਨਾਂ ਸ਼ੇਰਾਂ ਨੂੰ। ਤੇ ਮੇਰੇ ਆਵਣ ਦਾ ਮਕਸਦ ਇਹ ਵੀ ਨਹੀਂ ਕਿ ਮੈਂ ਤੁਹਾਨੂੰ 47 ਦੀ ਵੰਡ ਉੱਤੇ ਲਿਖੇ ਅੰਮ੍ਰਿਤਾ ਪ੍ਰੀਤਮ ਦੇ ਜ਼ਖਮੀ ਬੋਲ ਸੁਣਾ ਕੇ ਜਜ਼ਬਾਤੀ ਕਰਾਂ। ਕਿਉਂਕਿ ਚਾਨਣ ਹਜੇ ਵੀ ਫੁੱਟਿਆ ਨਹੀਂ, ਰਾਤ ਹਜੇ ਵੀ ਕਾਲੀ ਏ, ਅੱਜ ਵੀ ਕਿਹੜਾ ਸੁੱਖ ਏ ਸਾਨੂੰ, ਅੱਜ ਵੀ ਸਨ 47 ਏ, ਅੱਜ ਵੀ ਕਿਹੜਾ ਸੁੱਖ ਏ ਸਾਨੂੰ, ਅੱਜ ਵੀ ਸਨ 47 ਏ। ਸ਼ਾਨਾ ਲਿਓ, ਅੱਜ ਇੱਥੇ ਆਵਣ ਤੇ ਗੱਲਬਾਤ ਕਰਨ ਦਾ ਮੁੱਦਾ ਹੈ ਹੜ੍ਹ ਤੇ ਸੋਕਾ। ਸ਼ਾਨਾ ਲਿਓ, ਪੰਜਾਬ ਜਿਸ ਦਾ ਨਾਂ ਹੀ ਦੱਸਦਾ ਹੈ ਕਿ 5 ਦਰਿਆਵਾਂ ਦੀ ਧਰਤੀ ਏ, ਇਹ ਧਰਤੀ ਸਾਡੀ ਮਾਂ ਏ, ਇਹ ਦਰਿਆ ਪੰਜਾਬ ਦੀਆਂ ਰਗਾਂ ਨੇ ਤੇ ਇਹਨਾਂ ਰਗਾਂ ਵਿੱਚ ਦੌੜਦਾ ਪਾਣੀ ਸਾਡਾ ਰਿਜ਼ਕ, ਸਾਡੀ ਪਹਿਚਾਨ ਤੇ ਸਾਡੀ ਜ਼ਿੰਦਗੀ ਏ। ਪਰ ਅੱਜ ਹਾਲ ਹੈ ਵੇ ਕਿ ਜਿੰਨੇ ਦੁੱਖ ਨੇ ਮੇਰੇ ਸੀਨੇ ਵਿੱਚ, ਉਹਨੇ ਤੇਰੇ ਵਾਲ ਨਹੀਂ ਮਾਏ। ਪਾਣੀ ਜਿਹੜਾ ਕੱਲ ਤੱਕ ਜ਼ਿੰਦਗੀ ਸੀ, ਅੱਜ ਉਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਬਣ ਚੁੱਕਿਆ ਹੈ, ਅੱਜ ਉਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਬਣ ਚੁੱਕਿਆ ਹੈ। ਸ਼ਾਨਾ ਲਿਓ, 200 ਸਾਲਾਂ ਤੋਂ ਸਾਡੀ ਧਰਤੀ ਤੇ ਪੰਜਾਬੀ ਕੌਮ ਡਿਵਾਈਡ ਐਂਡ ਰੂਲ ਦੀ ਮਕਰੂਹ ਪਾਲਿਸੀ ਦਾ ਸ਼ਿਕਾਰ ਬਣੀ ਰਹੀ। ਪੰਜਾਬੀਆਂ ਨੂੰ ਮਜ਼ਹਬ, ਮਸਲਕ, ਜ਼ਾਤਾਂ, ਬਰਾਦਰੀਆਂ ਵਿੱਚ ਵੰਡਿਆ ਗਿਆ, ਸਾਨੂੰ ਕਮਜ਼ੋਰ ਤੋਂ ਕਮਜ਼ੋਰ ਕੀਤਾ ਗਿਆ ਤੇ ਆਖਰ ਉਧਰ ਤੁਮ ਇਧਰ ਹਮ ਦੀ ਸੋਚ ਰੱਖਣ ਵਾਲਿਆਂ ਨੇ 37 ਮੁਆਦੇ ਉੱਤੇ ਵੀ ਇਹੀ ਸੋਚ ਵਿਖਾਈ ਤੇ ਪੰਜਾਬ ਦੇ 5 ਦਰਿਆ ਵੰਡ ਦਿੱਤੇ। ਪੰਜਾਬ ਜਿਹੜਾ ਕੁਦਰਤੀ ਜ਼ਰਾਈ ਮੁਲਕ ਸੀ, ਉਸ ਦੇ ਦਰਿਆਵਾਂ ਦੀ ਵੰਡ ਦਾ ਨੁਕਸਾਨ ਸਭ ਤੋਂ ਜ਼ਿਆਦਾ ਪੰਜਾਬੀ ਕਿਸਾਨਾਂ ਨੂੰ ਹੋਇਆ ਤੇ ਬਾਰਡਰ ਦੇ ਦੋਹਾਂ ਪਾਸੇ ਹੋਇਆ। ਚੜ੍ਹਦੇ ਪੰਜਾਬ ਵਿੱਚ ਕਦੇ ਸਤਲੁਜ ਯਮਨਾ ਲਿੰਕ ਨਹਿਰ ਬਣਾ ਕੇ ਤੇ ਕਦੇ ਪੰਜਾਬੀਆਂ ਦੀ ਕਾਤਲ ਇੰਦਰਾ ਗਾਂਧੀ ਦੇ ਨਾਂ ਤੇ ਨਹਿਰ ਬਣਾ ਕੇ ਪੰਜਾਬ ਦਾ ਪਾਣੀ ਦੂਜੀਆਂ ਰਿਆਸਤਾਂ ਵੱਲ ਵਹਾ ਦਿੱਤਾ ਜਾਂਦਾ ਹੈ। ਸ਼ਾਨਾ ਲਿਓ, ਪਾਕਿਸਤਾਨੀ ਪੰਜਾਬ ਦਾ ਕਾਬਲੇ ਕਾਸ਼ ਰਕਬਾ 10.81 ਮਿਲੀਅਨ ਹੈਕਟਰ ਹੈ, ਜਦੋਂ ਕਿ ਸਿੰਧ ਦਾ ਕਾਬਲੇ ਕਾਸ਼ ਰਕਬਾ ਸਿਰਫ 4.9 ਮਿਲੀਅਨ ਏਕੜ ਹੈ। ਤੇ ਇਹ ਵਾਜ਼ਿਹ ਫਰਕ ਹੋਣ ਤੋਂ ਬਾਵਜੂਦ ਪੰਜਾਬ ਨੂੰ ਇਸ ਹਿੱਸੇ ਦਾ ਪਾਣੀ ਨਹੀਂ ਮਿਲਦਾ। ਇਹ ਅਸੂਲ ਹੈ, ਜਿੱਥੇ ਫਸਲ ਵੱਧ ਹੋਵੇ ਉੱਥੇ ਪਾਣੀ ਦੀ ਲੋੜ ਵੀ ਵੱਧਦੀ ਹੈ। ਇਨਸਾਫ ਦੀ ਗੱਲ ਹੈ, ਸਿਆਸਤ ਚਮਕਾਵਨ ਦੀ ਨਹੀਂ। ਇਨਸਾਫ ਦੀ ਗੱਲ ਹੈ, ਸਿਆਸਤ ਚਮਕਾਵਨ ਦੀ ਨਹੀਂ। ਸ਼ਾਨਾ ਲਿਓ, ਮੁਲਕ ਤੇ ਸਾਨੂੰ ਇੱਕ ਨੂੰ ਦੋ ਕਰਕੇ ਲੱਭ ਗਏ, ਪਰ ਦੁੱਖ ਹੀ ਰਿਹਾ ਕਿ ਛੋਟੂ ਜਿਹਾ ਨਾ ਉੱਚਾ ਲੱਭਾ, ਬੰਦਾ ਨਾਲ ਦਾ ਨਾ ਦੂਜਾ ਲੱਭਾ, ਲੱਭੇ ਲੀਡਰ ਇੱਥੇ ਕਿਸਾਨਾਂ ਨੂੰ, ਕੋਈ ਭਲਾ ਤੇ ਕੋਈ ਲੁੱਚਾ ਲੱਭਾ। ਸ਼ਾਨਾ ਲਿਓ, ਕਾਲਾ ਬਾਗ ਡੈਮ ਇਹ ਪ੍ਰੋਜੈਕਟ ਹੜ੍ਹ ਦਾ ਇਲਾਜ ਨਹੀਂ ਤੇ ਨਾ ਹੀ ਹੜ੍ਹ ਦਾ ਸਬੱਬ ਹੈ, ਪਰ ਪਾਣੀ ਬਚਾਉਣ ਲਈ, ਬਿਜਲੀ ਸਸਤੀ ਕਰਨ ਲਈ ਤੇ ਪੰਜਾਬ ਨੂੰ ਸੋਕੇ ਤੋਂ ਬਚਾਉਣ ਲਈ ਇਹ ਪੰਜਾਬ ਦੇ ਹੱਕ ਦਾ ਡੈਮ ਹੈ ਤੇ ਪੰਜਾਬੀਆਂ ਦੀ ਆਵਾਮ ਦੀ ਜ਼ਰੂਰਤ ਦਾ ਡੈਮ ਹੈ।
ਪਰ ਹਰ ਆਉਣ ਵਾਲੀ ਹਕੂਮਤ ਕਾਲਾ ਬਾਗ ਡੈਮ ਤੇ ਆਪਣੀ ਸਿਆਸਤ ਚਮਕਾਉਂਦੀ ਰਹੀ। ਕੋਈ ਕਹਿੰਦਾ ਤੁਹਾਡਾ ਪਿਓ ਵੀ ਨਹੀਂ ਬਣਾ ਸਕਦਾ ਤੇ ਕੋਈ ਕਹਿੰਦਾ ਤੁਹਾਡਾ ਪਿਓ ਵੀ ਬਣਾ ਕੇ ਵਿਖਾਏਗਾ। ਉਹ ਸਿਆਸਤ ਕਰਦੇ ਰਹੇ ਤੇ ਸਾਡਾ ਪੰਜਾਬ ਅੰਧੇਰੇ ਪਿਆਸ ਦੇ ਸੋਕੇ ਵਿੱਚ ਸੜਦਾ ਰਿਹਾ। ਸ਼ਾਨਾ ਲਿਓ, ਯਾਦ ਰੱਖੋ ਜਿੱਥੇ ਹੱਕ ਦਬਾਇਆ ਜਾਵੇ ਉੱਥੇ ਫਿਰ ਮੁਜ਼ਾਹਮਤ ਹੀ ਜਨਮ ਲੈਂਦੀ ਏ। ਜੇ ਪੰਜਾਬ ਦੇ ਪਾਣੀ ਨਾਲ ਨਾਇਨਸਾਫੀ ਖਤਮ ਨਾ ਹੋਈ ਤੇ ਫਿਰ ਕਈ ਬਲਵਿੰਦਰ ਜਿਤਾਨਾ ਵਰਗੇ ਨੌਜਵਾਨ ਇਲਮ, ਦਲੀਲ, ਕਾਨੂੰਨ ਤੇ ਹੱਕ ਦੀ ਆਵਾਜ਼ ਬਣ ਕੇ ਮੈਦਾਨ ਵਿੱਚ ਉਤਰਨਗੇ ਤੇ ਦੁਨੀਆ ਨੂੰ ਦੱਸ ਦੇਣਗੇ ਪੰਜਾਬੀ ਕਦੇ ਗਾਂ ਪੈਦਾ ਨਹੀਂ ਹੁੰਦਾ। ਇਹ ਕਿਉਂਕਿ ਪੰਜਾਬ ਧਰਤੀ ਹਮੇਸ਼ਾ ਤੋਂ ਆਪਣੇ ਹੱਕ ਲਈ ਖੋਲ ਕੇ ਬੋਲਣ ਵਾਲੇ ਜੰਮਦੀ ਰਹੀ ਏ। ਸ਼ਾਨਾ ਲਿਓ, ਹੜ੍ਹ ਤੇ ਸੋਕੇ ਦਾ ਬਹਿਰਾਨ ਜਜ਼ਬਾਤ ਨਾਲ ਨਹੀਂ ਬਲਕਿ ਪਲੈਨਿੰਗ, ਇਨਸਾਫ, ਸਾਇੰਸ ਤੇ ਇਤਿਹਾਦ ਨਾਲ ਹੱਲ ਹੋ ਸਕਦਾ ਹੈ। ਸਾਨੂੰ ਲੋੜ ਏ ਛੋਟੂ ਰਾਮ ਵਰਗੀ ਉੱਚੀ ਤੇ ਵਿਜ਼ਨਰੀ ਸੋਚ ਦੀ, ਜਿਨ੍ਹਾਂ ਦਾ ਪਹਿਲਾ ਧਰਮ ਕਿਸਾਨੀ ਸੀ। ਹਾਊਸਿੰਗ ਸੁਸਾਇਟੀਆਂ ਨੂੰ ਦਰਿਆਵਾਂ ਦੇ ਅੰਦਰ ਬਣਾਉਣ ਦੀ ਬਜਾਏ ਡੈਮ ਜ਼ਮੀਨਾਂ ਤੇ ਬੰਜਰ ਜ਼ਮੀਨਾਂ ਤੇ ਬਣਾਉਣ ਦੀ, ਮਜ਼ਬੂਤ ਡੈਮਾਂ ਦੀ ਤੇ ਵਾਟਰ ਸਟੋਰੇਜ ਦੀ, ਜਦੀਦ ਆਬਪਾਸ਼ੀ ਦੇ ਨਿਜ਼ਾਮ ਦੀ, ਗੈਰ ਜ਼ਰੂਰੀ ਫਸਲਾਂ ਦੀ ਕਮੀ ਦੀ, ਕਿਸਾਨਾਂ ਨੂੰ ਤਰਬੀਅਤ ਦੇਣ ਦੀ ਤੇ ਦਰਿਆਵਾਂ ਨੂੰ ਆਲੂਦਗੀ ਤੋਂ ਪਾਕ ਰੱਖਣ ਦੀ। ਜੇ ਅਸੀਂ ਅੱਜ ਫੈਸਲਾ ਨਾ ਕੀਤਾ ਤੇ ਕੱਲ ਸਾਡੀਆਂ ਨਸਲਾਂ ਪਾਣੀ ਲਈ ਤਰਸਣਗੀਆਂ। ਸ਼ਾਨਾ ਲਿਓ, ਦਰਿਆ ਨੀਲ ਨੂੰ ਤੇ ਮਿਸਰੀ ਹਰ ਸਾਲ ਸਿਰਫ ਇੱਕ ਦੁਲਹਨ ਦੀ ਬਲੀ ਦਿੰਦੇ ਸਨ, ਪਰ ਸਾਡੇ ਦਰਿਆ ਪੰਜਾਬ ਦੀ 322 ਦੁਲਹਨਾਂ ਦੇ ਸੁਹਾਗ ਤੇ ਇਹਨਾਂ ਨਾਲ 822 ਅਰਬ ਰੁਪਏ ਦਾ ਲਾਗ ਵੀ ਰੋੜ ਕੇ ਲੈ ਗਏ। ਅੱਜ ਹਜ਼ਰਤ ਉਮਰ ਜਿਹਾ ਇਮਾਨ ਹਾਸਿਲ ਕਰਨਾ ਤੇ ਅਸਾਂ ਗੁਨਾਹਗਾਰਾਂ ਲਈ ਮੁਮਕਿਨ ਨਹੀਂ ਕਿ ਅਸੀਂ ਇਹਨਾਂ ਦਰਿਆਵਾਂ ਦੇ ਨਾਮ ਖਤ ਲੈ ਕੇ ਇਹਨਾਂ ਨੂੰ ਹੜ੍ਹ ਤੇ ਸੋਕੇ ਤੋਂ ਡੱਕ ਸਕੀਏ, ਪਰ ਇਹ ਤੇ ਮੁਮਕਿਨ ਹੈ ਕਿ ਹਜ਼ਰਤ ਉਮਰ ਜਿਹੀ ਇੰਤਜ਼ਾਮੀ ਸੋਚ ਦੀ ਰੋਸ਼ਨੀ ਵਿੱਚ ਅਸੀਂ ਮੁਸਤਕਬਲ ਦੀ ਪੇਸ਼ਬੰਦੀ ਕਰੀਏ ਕਿ ਅਗਲੇ ਸਾਲ ਜਦ ਮੌਨਸੂਨ ਦਾ ਸੀਜ਼ਨ ਆਵੇ ਉਹ ਸਾਡੇ ਲਈ ਰਹਿਮਤ ਬਣੇ, ਜ਼ਹਿਮਤ ਨਾ ਬਣੇ। ਆਓ ਅੱਜ ਅਹਿਦ ਕਰੀਏ ਕਿ ਅਸੀਂ ਜ਼ਿੰਮੇਦਾਰ ਸ਼ਹਿਰੀ, ਜ਼ਿੰਮੇਦਾਰ ਕਿਸਾਨ ਤੇ ਜ਼ਿੰਮੇਦਾਰ ਹੁਕੂਮਤ ਬਣ ਕੇ ਸੋਚਾਂਗੇ ਤੇ ਕਦਮ ਵੀ ਚੁੱਕਾਂਗੇ, ਕਿਉਂਕਿ ਪੰਜਾਬ ਦਾ ਮੁਸਤਕਬਲ ਸਿਰਫ ਪਾਣੀ ਨਾਲ ਨਹੀਂ, ਸਾਡੀ ਗੈਰਤ, ਸਾਡੀ ਇਤਿਹਾਦ ਤੇ ਫੈਸਲਾ ਕਰਨ ਦੀ ਹਿੰਮਤ ਨਾਲ ਜੁੜਿਆ ਹੈ। ਆਖਰ ਤੇ ਮੈਂ ਸ਼ੇਰ ਕਹਾਂਗਾ, ਪਾਣੀ ਦੇ ਹਰ ਕਤਰੇ ਦੀ ਮੰਗ, ਜਾਗ ਪੰਜਾਬੀ ਜਾਗ, ਜਾਗ ਪੰਜਾਬੀ ਜਾਗ, ਨਾਰਾ ਹੈ ਨਾਰਾ ਹੈ ਨਾਰਾ ਪੰਜਾਬੀ, ਜੀਏ ਜੀਏ। ਤੁਹਾਡੀ ਤਵੱਜੋ ਦਾ ਬਹੁਤ ਸ਼ੁਕਰੀਆ, ਰੱਬ ਰੱਖਾ। ਥੋੜਾ ਜਿਹਾ ਮੇਰਾ ਕੰਮ ਕਰਨ ਦਾ ਵੀ ਸ਼ੁਕਰੀਆ। ਵਧੀਆ ਹੋ ਗਿਆ ਜਨਾਬ। ਇਹ ਜੋਸ਼ੋ ਜਜ਼ਬਾ ਚਾਹੀਦਾ ਕਿ ਕੋਈ ਬੁਲਾਰਾ ਇੱਥੇ ਆ ਕੇ ਤੁਹਾਡੇ ਮੂੰਹੋਂ ਨਾਰਾ ਕਢਾ ਦੇ, ਇਹਨੂੰ ਹੀ ਤਕਰੀਰ ਕਹਿੰਦੇ ਨੇ। ਸੁਫਿਆਨ ਕੰਬੋਜ ਹਨ ਜਨਾਬ, ਯੂਨੀਵਰਸਿਟੀ ਆਫ ਪੰਜਾਬ ਜੇਲਮ ਕੈਂਪਸ ਤੋਂ। ਹੁਣ ਯੂਨੀਵਰਸਿਟੀ ਆਫ ਪੰਜਾਬ ਲਾਹੌਰ ਕੈਂਪਸ ਤੋਂ ਅਸੀਂ ਇੱਕ ਤਾਲਬ ਇਲਮ ਨੂੰ ਬੁਲਾਉਣਾ ਹੈ, ਕੁੜੀ ਚਿੜੀ ਨੂੰ ਬੁਲਾਉਣਾ ਹੈ। ਇਹਦਾ ਨਾਂ ਹੈ ਜਨਾਬ ਨਮਰਾ। ਜੱਜ ਸਾਹਿਬਾਨ ਲਿਖ ਲੈਣ। ਔਰ ਨਮਰਾ ਹਾਲ ਦੇ ਵਿੱਚ ਮੌਜੂਦ ਨੇ ਤੇ ਕਾਈਂਡਲੀ ਸਟੇਜ ਉੱਤੇ ਆਓ ਔਰ ਦੱਸੋ ਕਿ ਇੱਕ ਤਾਕਤਵਰ ਪੰਜਾਬਣ ਦੀ ਆਵਾਜ਼ ਕੀ ਹੁੰਦੀ ਹੈ। ਢੇਰ ਸਾਰੀਆਂ ਤਾਲੀਆਂ। ਇਸ ਨੂੰ ਪੜ੍ਹ ਤੂੰ, ਇਸ ਨੂੰ ਲਿਖ ਤੂੰ, ਇਸ ਵਿੱਚ ਕਰ ਤਕਰੀਰਾਂ, ਮਾਂ ਬੋਲੀ ਦਾ ਪੱਲਾ ਫੜ ਲੈ, ਬਣ ਜਾਸਣ ਤਕਦੀਰਾਂ। ਇਸ ਪ੍ਰੋਗਰਾਮ ਵਿੱਚ ਆਏ ਸਾਰੇ ਪ੍ਰਾਹੁਣਿਆਂ ਨੂੰ ਮੇਰਾ ਅਦਬ ਭਰਿਆ ਸਲਾਮ ਤੇ ਜੀ ਆਇਆਂ ਨੂੰ। ਪ੍ਰਧਾਨ ਜੀ, ਮੈਂ ਜਦ ਹੋਸ਼ ਸੰਭਾਲਿਆ ਤੇ ਆਪਣਾ ਪੈਰ ਜਿਹੜੀ ਧਰਤੀ ਤੇ ਧਰਿਆ ਉਹ ਇਹ ਪੰਜਾਂ ਪਾਣੀਆਂ ਦੀ ਧਰਤੀ ਸੀ। ਮੈਂ ਜਿਹੜੀ ਕਣਕ ਦਾ ਦਾਣਾ ਖਾ ਕੇ ਆਪਣੇ ਢਿੱਡ ਦੀ ਅੱਗ ਬੁਝਾਈ ਸੀ, ਇਸ ਪੰਜਾਂ ਪਾਣੀਆਂ ਦੀ ਧਰਤੀ ਤੇ ਉੱਗਣ ਵਾਲੀ ਕਣਕ ਦਾ ਦਾਣਾ ਸੀ। ਮੈਂ ਜਿਹੜਾ ਪਾਣੀ ਦਾ ਕਤਰਾ ਪਹਿਲੀ ਵਾਰ ਆਪਣੇ ਸੰਗੋਂ ਟਪਾਇਆ ਸੀ ਉਹ ਇਸ ਪੰਜਾਂ ਪਾਣੀਆਂ ਦੀ ਧਰਤੀ ਦਾ ਪਾਣੀ ਸੀ। ਤੇ ਪਹਿਲੀ ਵਾਰ ਮੈਂ ਜਿਹੜੇ ਬਾਣੇ ਨਾਲ ਆਪਣਾ ਪਿੰਡਾ ਖਜਿਆ ਸੀ ਇਸ ਪੰਜਾਂ ਪਾਣੀਆਂ ਦੀ ਧਰਤੀ ਤੇ ਕਪਾਹ ਦਾ ਬਣਿਆ ਸੀ। ਫਿਰ ਇਸ ਧਰਤੀ ਨਾਲ ਕੀ ਵਾਪਰੀ? ਦਰ ਖੁੱਲਾ ਹਸ਼ਰ ਅਜ਼ਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ, ਬੁਰਾ ਹਾਲ ਹੋਇਆ ਪੰਜਾਬ ਦਾ। ਪ੍ਰਧਾਨ ਜੀ, 2025 ਦਾ ਹੜ੍ਹ ਜਿਹਨੇ 42 ਲੱਖ ਤੋਂ ਵੱਧ ਲੋਕਾਂ ਨੂੰ ਮੁਤਾਸਰ ਕੀਤਾ, 28 ਲੱਖ ਤੋਂ ਵੱਧ ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ ਤੇ 13 ਲੱਖ ਕਿੱਲਿਆਂ ਤੋਂ ਵੱਧ ਭੋਏ ਆਪਣੇ ਨਾਲ ਰੋੜ ਕੇ ਲੈ ਗਿਆ। ਇਸ ਹੜ੍ਹ ਨੇ ਰੋੜੇ ਕਣਕ ਦੇ ਸਿੱਟੇ, ਮੱਕੀ ਦੀਆਂ ਛਲੀਆਂ, ਕਪਾਹ ਦੀ ਰੂਹ, ਕਮਾਨ ਦੇ ਗੰਨੇ ਤੇ ਟੁੱਕਣ ਨੂੰ ਤਰਸਦੇ ਗਰੀਬਾਂ ਦੇ ਘਰ, ਅਮੀਰਾਂ ਦੇ ਮੱਲ। ਪ੍ਰਧਾਨ ਜੀ, ਇਹ ਸੋਨੇ ਦੀ ਚਿੜੀ ਕਵਾਉਣ ਵਾਲਾ ਪੰਜਾਬ ਹਾਵਾਂ ਤੇ ਹੋਕਿਆਂ ਦੀ ਗੂੰਜ ਬਣ ਕੇ ਰਹਿ ਗਿਆ। ਵੇ ਦਰਦਮੰਦਾਂ ਦੇ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਬਰੀ ਚਨਾਬ। ਕਿਸੇ ਨੇ ਪੰਜਾਂ ਪਾਣੀਆਂ ਵਿੱਚ ਦਿੱਤੀ ਜ਼ਹਿਰ ਰਲਾ ਤੇ ਇਹਨਾਂ ਪਾਣੀਆਂ ਧਰਤ ਨੂੰ ਦਿੱਤਾ ਪਾਣੀ ਲਾ, ਦਿੱਤਾ ਪਾਣੀ ਲਾ। ਪ੍ਰਧਾਨ ਜੀ,
ਇਹ ਪੰਜਾਂ ਪਾਣੀਆਂ ਦੀ ਧਰਤੀ ਸਿਰਫ ਹੜ੍ਹਾਂ ਦਾ ਨਹੀਂ ਸੋਕਿਆਂ ਦਾ ਸ਼ਿਕਾਰ ਹੋਈ। 2024 ਦਾ ਦਸੰਬਰ ਤੇ 2025 ਦਾ ਜਨਵਰੀ ਮੀਂਹ ਵਸੇ ਬਗੈਰ ਲੰਘ ਗਿਆ। ਉਸ ਵਰੇ ਮਾਮੂਲ ਤੋਂ 42% ਘੱਟ ਮੀਂਹ ਵਸਿਆ। ਲੋਕਾਂ ਨੇ ਬੱਦਲਾਂ ਨੂੰ ਵੇਖ ਵੇਖ ਆਪਣੀਆਂ ਅੱਖਾਂ ਥਕਾ ਲਈਆਂ। ਲੋਕਾਂ ਨੇ ਬੱਦਲਾਂ ਨੂੰ ਵੇਖ ਵੇਖ ਆਪਣੀਆਂ ਅੱਖਾਂ ਥਕਾ ਲਈਆਂ ਤੇ ਇਸ ਪੰਜਾਂ ਪਾਣੀਆਂ ਦੀ ਧਰਤੀ ਨੇ ਪਾਣੀ ਨੂੰ ਉਡੀਕ ਉਡੀਕ ਫਸਲਾਂ ਸਾੜ ਦਿੱਤੀਆਂ। ਫਸਲਾਂ ਸਾੜ ਦਿੱਤੀਆਂ। ਵੇੜੇ ਸਾਡੀ ਧਰਤ ਦੇ ਤਾਰੀਖ ਟੋਣਾ ਕਰ ਗਈ। ਸੇਹੇ ਦਾ ਤਕਲਾ ਗੱਡ ਕੇ ਸਾਹਾਂ ਦੇ ਪੱਤਰ ਵੱਢ ਕੇ ਹੱਡੀਆਂ ਦੇ ਚੌਲ ਡੋਲ ਕੇ ਲਹੂਆਂ ਦੀ ਦਾਦਰ ਗਾਗਰ ਧਰ ਗਈ। ਉਹ ਸਾਥੀਓ ਉਹ ਬੇਲੀਓ ਤਹਿਜ਼ੀਬ ਜਿਉਂਦੀ ਮਰ ਗਈ। ਇਖਲਾਕ ਦੀ ਅੱਡੀ ਤੇ ਮੁੜ ਵਹਿਸ਼ਤ ਦਾ ਬਸ਼ੀਰ ਲੜ ਗਿਆ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ ਗਿਆ। ਸਦਿਓ ਵੇ ਕੋਈ ਮਾਂਦਰੀ ਸਮਿਆਂ ਨੂੰ ਦੰਦਲ ਪੈ ਗਈ। ਸਦਿਓ ਵੇ ਕੋਈ ਜੋਗੀਆ ਧਰਤੀ ਨੂੰ ਗਸ਼ ਹੈ ਪੈ ਗਈ। ਧਰਤੀ ਨੂੰ ਗਸ਼ ਹੈ ਪੈ ਗਈ। ਪ੍ਰਧਾਨ ਜੀ ਇਹ ਪੰਜਾਂ ਪਾਣੀਆਂ ਦੀ ਧਰਤੀ ਤੇ ਜਦੋਂ ਮੂਨਸੂਨ ਦੇ ਮੀਂਹ ਵਸੇ ਤੇ ਅਸਾਂ ਲੀਟਰਾਂ ਕਈ ਅਰਬਾਂ ਲੀਟਰਾਂ ਨਾਲ ਪਾਣੀ ਬਿਨਾਂ ਇਸਤੇਮਾਲ ਕੀਤੇ ਦਰਿਆਵਾਂ ਵਿੱਚ ਛੱਡ ਦਿੱਤਾ। ਉਹਨੂੰ ਜ਼ਖੀਰਾ ਕਰਨ ਲਈ ਸਾਡੇ ਕੋਲ ਡੈਮ ਕੋਈ ਨਹੀਂ ਤੇ ਡੈਮ ਬਣਾਉਣ ਲਈ ਸਾਡੇ ਕੋਲ ਅਸਾਸਾ ਕੋਈ ਨਹੀਂ। ਅਸੀਂ ਉਹ ਸਾਸਾ ਕਿੱਥੇ ਲਾ ਰਹੇ ਹਾਂ? ਅਸੀਂ ਇਹ ਸਾਸਾ ਇਸ ਵਿੱਚ ਲਾ ਰਹੇ ਹਾਂ ਕਿ ਡੋਨਲਡ ਟਰੰਪ ਵਰਗੇ ਲੀਡਰਾਂ ਦੇ ਮੂੰਹੋਂ ਸੁਣ ਸਕੀਏ ਕਿ ਪਾਕਿਸਤਾਨ ਨੇ ਭਾਰਤ ਦੇ 6 ਹਥਿਆਰੇ ਡੇਗ ਦਿੱਤੇ। ਪ੍ਰਧਾਨ ਜੀ ਮੈਂ ਸਿਰਫ ਇੰਨਾ ਕਹਿਣਾ ਚਾਹਾਂਗੀ, ਅਲਤਾਫ ਹੈ ਧਰਤੀ ਮਾਂ ਵਰਗੀ ਕਈ ਮਾਂ ਵੀ ਵੇਚ ਕੇ ਖਾ ਗਏ। ਅਲਤਾਫ ਹੈ ਧਰਤੀ ਮਾਂ ਵਰਗੀ ਕਈ ਮਾਂ ਵੀ ਵੇਚ ਕੇ ਖਾ ਗਏ। ਜਿਹੜੀ ਜਾਤ ਹੈ ਸਾਥਾਈ ਬਾਬੇ ਦੀ ਉਹ ਥਾਂ ਵੀ ਵੇਚ ਕੇ ਖਾ ਗਏ। ਇੱਕ ਰੁੱਖ ਹੈ ਜ਼ੀਨਤ ਵਿਹੜੇ ਦੀ ਉਹਦੀ ਛਾਂ ਵੀ ਵੇਚ ਕੇ ਖਾ ਗਏ। ਰੱਜੇ ਮੁੜ ਵੀ ਨਹੀਂ ਪਿਓ ਦਾਦੇ ਦਾ ਭਾਵੇਂ ਨਾਂ ਵੀ ਵੇਚ ਕੇ ਖਾ ਗਏ। ਲਓ ਜੀ, ਇਹ ਸੀ ਇੱਕ ਪੰਜਾਬਣ ਦੀ ਆਵਾਜ਼। ਹੜ੍ਹ ਦਾ ਮਸਲਾ ਮੇਰੇ ਹਿਸਾਬ ਨਾਲ ਇੰਡੀਆ ਪਾਕਿਸਤਾਨ ਦਾ ਨਹੀਂ, ਪੰਜਾਬ ਦਾ। ਜੇ ਲਹਿੰਦਾ ਰੁੜਦਾ ਤੇ ਚੜ੍ਹਦਾ ਵੀ ਨਹੀਂ ਬਚਦਾ। ਤੁਸੀਂ ਵੇਖੋ ਤੇ ਉਧਰ ਵੀ ਸੋਕਾ ਇੱਧਰ ਵੀ ਸੋਕਾ। ਹੜ੍ਹ ਆਵੇ ਤੇ ਦੋ ਵੀ ਰੁੜਦੇ ਜਾਂਦੇ ਨੇ। ਇਹਦਾ ਮਤਲਬ ਹੈ ਕਿ ਇੱਕ ਖਾਸ ਏਰੀਆ ਕਿ ਜਿੱਥੇ 5 ਦਰਿਆ ਵਗਦੇ ਨੇ ਉਹਦਾ ਹੀ ਇਹ ਮਸਲਾ ਹੈ। ਤੇ ਇਹ ਲੁਕਾਈ ਅਗਰ ਰਲ ਗਈ, ਹੋ ਸਕਦਾ ਸਰਕਾਰਾਂ ਨੂੰ ਨੱਥ ਪੈ ਜਾਏ। ਹੋ ਸਕਦਾ ਅਸੀਂ ਉਹਨਾਂ ਨੂੰ ਢਾਹ ਲਈਏ, ਕਹਿ ਦਈਏ ਕਿ ਸਾਡੀ ਬੇੜੀ ਰੁੜਦੀ ਹੈ ਪਈ, ਸਾਡੇ ਮਕਾਨ ਰੁੜਦੇ ਨੇ ਪਏ। ਲਓ ਜੀ, ਪੰਜਾਬੀ ਦੇ ਜਿੰਨੇ ਵੀ ਲਹਿਜੇ ਹੈ ਨੇ, WhatsApp ਮੈਂ ਅਗਲਾ ਪਾਰਟਿਸਪੈਂਟ ਆਖਰੀ ਬੁਲਾ ਰਿਹਾ ਮੈਂ, ਤੇ ਜਿੰਨੇ ਵੀ ਲਹਿਜੇ ਨੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ। ਮਾਝੀ, ਮਾਲਵੀ, ਦੁਆਬੀ ਤੋਂ ਇਲਾਵਾ ਪੋਠੋਹਾਰੀ ਚ ਕੋਈ ਗਭੇਕੀ, ਛਾਛੀ, ਕੈਂਬਲਪੁਰੀ, ਜਟਕੀ, ਇੰਜ ਦਾ ਇੱਕ ਸੋਹਣਾ ਜਿਹਾ ਲਹਿਜਾ ਗਵਰਨਮੈਂਟ ਕਾਲਜ ਯੂਨੀਵਰਸਿਟੀ ਲਾਹੌਰ ਤੋਂ ਲੈ ਕੇ ਆਉਣਗੇ ਅਕਬਰ ਸ਼ਾਹ। ਢੇਰ ਸਾਰੀਆਂ ਤਾਲੀਆਂ ਤੁਹਾਡੀ। ਰੈਤਲਾਂ ਦੇ ਕਿੱਸੇ ਵਿੱਚ ਦਰਿਆ ਨੀਰੇ ਪਾਣੀ ਦੇ ਥੱਬੇ ਨਹੀਂ ਹੁੰਦੇ ਸ਼ਾਨਾ ਲਿਓ, ਹਯਾਤੀ ਦੇ ਦੇਵਤੇ ਹੁੰਦੇ ਨੇ। ਕਿਉਂ ਜੋ ਇਹ ਵਸੇਬ ਦਾ ਸੁਣਿਆਪਾ ਹੀ ਨਹੀਂ, ਹੱਥੋਂ ਅੱਖੀਂ ਤੇ ਭੋਏ ਦਾ ਵੱਤਰ ਵੀ ਹੁੰਦੇ ਨੇ। ਮੇਰੀ ਇਹ ਧਰਤੀ ਜਿਹੜੀ ਵਾਰਿਸ ਸ਼ਾਹ ਦਾ ਘਰ ਹੈ, ਸ਼ਾਨਾ ਲਿਓ ਇਹ ਧਰਤੀ ਜਿਹੜੀ ਵਾਰਿਸ ਸ਼ਾਹ ਦਾ ਘਰ ਹੈ, ਇਹ ਧਰਤੀ ਹੜ੍ਹ ਤੇ ਸੁੱਕੇ ਨਾਲ ਸੱਜੀ ਪਈ ਹੈ। ਸ਼ਾਨਾ ਲਿਓ ਰੈਤਲਾਂ ਦੇ ਕਿੱਸੇ ਵਿੱਚ
ਦਰਿਆ ਨਿਰੇ ਪਾਣੀਆਂ ਦੇ ਥੱਬੇ ਨਹੀਂ ਹੁੰਦੇ ਸ਼ਾਨਾ ਵਾਲਿਓ, ਹਯਾਤੀ ਦੇ ਦਿਵਤੇ ਹੁੰਦੇ ਨੇ। ਕਿਉਂ ਜੋ ਇਹ ਵਸੇਬ ਦਾ ਸੁਣਿਆਪਾ ਹੀ ਨਹੀਂ, ਹੱਥੋਂ ਅੱਖੀਂ ਤੇ ਭੋਏ ਦਾ ਵੱਤਰ ਵੀ ਹੁੰਦੇ ਨੇ। ਵੱਤਰ ਜਿੰਦੇ ਪਾਰੂ ਹਯਾਤੀ ਫੁੱਟਦੀ ਏ। ਮੁੜ ਜੇ ਗੱਲ ਉਸ ਦੇਸ਼ ਦੀ ਹੋਵੇ ਜਿੰਦਾ ਨਾਂ ਹੀ ਪੰਜਾਂ ਦਰਿਆਵਾਂ ਨੂੰ ਆਦਰ ਦਿੰਦਾ ਹੋਵੇ ਤੇ ਗੱਲ ਹੋਰ ਪੀਢੀ ਹੋ ਜਾਂਦੀ ਏ। ਪਰ ਕੀ ਕਰੀਏ ਸ਼ਾਨਾ ਵਾਲਿਓ, ਤਮਾ ਤੇ ਈਮਾਨ ਨੂੰ ਵੀ ਵੇਚ ਕੇ ਦਿੰਦਾ ਹੈ। ਇਹ ਪੰਜ ਦਰਿਆ ਵੀ ਪੰਜਾਬੀਆਂ ਦੇ ਈਮਾਨ ਦੇ ਪੰਜ ਥੰਮ ਹਨ, ਜਿਨ੍ਹਾਂ ਨੂੰ 19ਵੀਂ ਸਦੀ ਦੇ ਵਪਾਰੀਆਂ ਹਾਈਡ੍ਰੋਲਿਕ ਮਿਸ਼ਨ ਦੀ ਆੜਤ ਤੇ ਵੇਚ ਖਤਿਆ, ਜਿਹੜਾ 1960 ਵਿੱਚ ਦੋਵਾਂ ਮੁਲਕਾਂ ਵੰਡ ਲਿਆ। ਇਸ ਖੂਹਾਂ ਮੋਈਏ ਦੋਵੇਂ ਸਰਕਾਰਾਂ ਤੇ ਰੱਜ ਗਈਆਂ, ਪਰ ਮੇਰੇ ਦੇਸ਼ ਦੇ ਵਾਸੀਆਂ ਦੀ ਅੱਖੀ ਤੇ ਭੋਏ ਦਾ ਵੱਤਰ ਵੈਰ ਦੇ ਸੂਰਜ ਹੇਠ ਹਵਾੜ ਬਣ ਗਿਆ। ਹਵਾੜ ਜਿਹੜੀ 10,80,000 ਕਰਨਾਠੇ ਕਿਲਿਆਂ ਚ ਉੱਠਦੀ ਏ ਤੇ ਵਾਸੀਆਂ ਦੇ ਭੋਏ ਦਾ ਹਿੱਸਾ ਲੱਗ ਕੇ ਅਰਸ਼ਾਂ ਦੇ ਬੂਹੇ ਖੜਕਾਈਂਦੀ ਏ। ਤਮੇ ਦੇ ਬੰਦੇ ਵੀ ਕੀ ਬੰਦੇ ਹੁੰਦੇ ਨੇ ਸ਼ਾਨਾ ਵਾਲਿਓ, ਜਿਹੜੇ ਲੋੜ ਦਾ ਫੁੱਟਾ ਰੱਖ ਕੇ ਡੈਮਾਂ ਦੇ ਬੂਹੇ ਉੱਚੇ ਤੇ ਨੀਵੇਂ ਕਰੰਦੇ ਨੇ। ਨਤੀਜਾ ਕਦੀ ਸਾਡੇ ਦਰਿਆਵਾਂ ਦੀ ਪਾਣੀ ਵੀ ਰੇਤ ਦੀ ਭਾਲ ਵਿੱਚ ਉੱਡਣ ਲੱਗ ਪੈਂਦਾ ਹੈ ਤੇ ਕਦੀ ਹੜ ਸਾਡੇ ਪਖੂਆਂ, ਭਾਂਡਿਆਂ ਤੇ ਭੜੋਲਿਆਂ ਸਮੇਤ ਸਾਨੂੰ ਆਪਣੇ ਮੂੰਹ ਵਿੱਚ ਖਤ ਲੈਂਦਾ ਹੈ। 2025 ਵਿੱਚ 1000 ਲਾਸ਼ਾਂ, ਬੇਹਿਸਾਬ ਮੋਏ ਡੰਗਰਾਂ, ਡੱਠੇ ਕੋਠਿਆਂ ਤੇ ਡੱਠੀ ਵਾਹੀਆਂ ਦੀ ਤਸਵੀਰਾਂ ਛੇਕ ਕੇ ਸਾਡੀ ਸਰਕਾਰ 4 ਦੇ ਠੋੜੀ ਤੇ ਗਤ ਲਈ ਤੇ 2026 ਦੇ ਹੁਨਾਰ ਦੀ ਉਡੀਕ ਵਿੱਚ ਸੁਥਰੀ ਵਲੇਟ ਕੇ ਘਰ ਵਗ ਗਈ। ਇੰਜ ਹਾਲੂ ਬੇਹਾਲ ਨਿਮਾਏ, बोल गई अपनी चाल निमाए। मेरे जिस्से ते जड़े फट ने इंज हालू बेहाल निमाए, बोल गई अपनी चाल निमाए। जिन्ने फट मेरे जुस्से ते ओने तेरे वाल निमाए। जन्नू मिलिए फा लेंदा है हर एक बंदा जाल निमाए। मैं दरियावां दा हाड़ी सां, तरने पै गए खाल निमाए। तरने पै गए खाल निमाए। जुर्मवार निरी सरकार ही नहीं शाना लियो। असी भी हाँ, असी भी अज आखां वारिस शाह नूं किथे कबरां विच बोलदा वैण पा के अपने अपने हिस्सिਆਂ ਦੇ ਸੱਦ ਮਾਰ ਕੇ ਮੁੜ ਜਾ ਪੱਕੇ ਕੋਠੀਆਂ ਸਹਿ ਪੰਨੇ ਆਏ। ਕਿਉਂ ਜੋ ਜਾਣਦੇ ਆ ਕੋਈ ਜਵਾਬ ਨਹੀਂ ਆਵਣਾ। ਪਰ ਸੋਚੋ ਜੇ ਕਦੀ ਵਾਰਿਸ ਸ਼ਾਹ ਦੀ ਕਬਰ ਬੋਲ ਪਵੇ ਤੇ ਸਾਡੀ ਚਮਕਦੀ ਕਲੀ ਦਾ ਕੀ ਬਣੇ। ਜੇ ਵਾਰਿਸ ਸ਼ਾਹ ਆਪਣੇ ਦਰਿਆਵਾਂ ਦੇ ਹਾਂ ਤੇ ਬੜੀਆਂ ਕਲੋਨੀਆਂ ਦਾ ਹਿਸਾਬ ਲੈ ਲਵੇ ਤੇ ਸਾਡੇ ਪੱਲੇ ਕੀ ਰਹਿ ਜਾਣਾ ਹੈ। ਜੇ ਵਾਰਿਸ ਸ਼ਾਹ ਮਹਿਕਮਾ ਆਪਾਸ਼ੀ ਦੇ 2500 ਅਫਸਰਾਂ ਚੋਂ ਦੇਸ਼ ਦੀ ਧੀਆਂ ਦੀ ਗਿਣਤੀ ਪੁੱਛ ਲਵੇ ਤੇ ਨਰਸ਼ਾਹੀ ਦੇ ਆਗੂਆਂ ਦੇ ਮੂੰਹ ਉਹਨਾਂ ਦੇ ਗਲਮਾਂਦਿਆਂ ਤੋਂ ਬਾਹਰ ਨਹੀਂ ਨਿਕਲਣੇ। ਜੇ ਵਾਰਿਸ ਸ਼ਾਹ ਪੁੱਛ ਲਵੇ ਬਈ ਮੇਰੇ ਪਾਣੀਆਂ 'ਚ ਰਾਤ ਕਿਉਂ ਰਲਾਈ, ਕਿਨਾਂ ਦੀਆਂ ਫੈਕਟਰੀਆਂ ਮੇਰੇ ਦਰਿਆਵਾਂ ਦਾ ਗੁੱਟ 'ਚ ਭਰਿਆ ਤੇ ਕਿਨਾਂ ਦੀਆਂ ਹਵੇਲੀਆਂ ਮੇਰੀ ਤਹਿਜ਼ੀਬ ਦੇ ਰੁੱਖਾਂ ਨੂੰ ਖਾ ਗਿਆ, ਤੇ ਮੁੜ ਸਾਡੇ ਮੂੰਹ ਤੇ ਵੀ ਉਹ ਚੁੱਪ ਦਾ ਤਾਲੋ ਸੀ ਜਿਹੜਾ ਅੱਜ ਵਾਰਿਸ ਸ਼ਾਹ ਦੇ ਮਿਜ਼ਾਨ ਨੂੰ ਲੱਗਾ ਹੋਇਆ ਹੈ। ਇਹ ਜੋ ਹੁੰਦਾ ਨਹੀਂ ਆਪੇ ਹੀ ਕੋੜ ਕਰਕੇ 12 ਦੂਏ ਦੇ ਸਿਰ ਤੇ ਧਰੀ ਜਾਈਏ। ਮੂੰਹ ਦਈਏ ਦੁਹਾਈਆ ਵੀ ਜ਼ੁਲਮ ਪਰੂ, ਉਸੇ ਜ਼ੁਲਮ ਥੀ ਹਾਸੇ ਵੀ ਭਰੀ ਜਾਈਏ। ਵਾਰਿਸ ਸ਼ਾਹ ਤੇ ਇਹ ਵੀ ਇਹ ਜ਼ੁਲਮ ਸਾਡਾ ਸਦ ਮਾਰੀ ਜਾਈਏ, ਕੋੜ ਕਰੀ ਜਾਈਏ। ਸਦ ਮਾਰੀ ਜਾਈਏ, ਕੋੜ
ਕਰੀ ਜਾਈਏ। ਵਾਰਿਸ ਸ਼ਾਹ ਤੇ ਇਹ ਵੀ ਇਹ ਜ਼ੁਲਮ ਸਾਡਾ, ਸਦ ਮਾਰੀ ਜਾਈਏ ਘੋੜ ਕਰੀ ਜਾਈਏ। ਰੱਬ ਰਾਖਾ। ਇਹ ਬਾਰ ਦੀ ਬੋਲੀ, ਜਟਕੀ ਦੀ ਕਾਟ ਤੇ ਗੱਭਰੂ ਜਵਾਨ ਦੀ ਆਵਾਜ਼ ਤੁਸੀਂ ਸੁਣੀ। ਉਸ ਦੱਸਿਆ ਕਿ ਕਿਵੇਂ ਪੰਜਾਂ ਪਾਣੀਆਂ 'ਚ ਜ਼ਹਿਰ ਰਲਾਉਣ ਤੋਂ ਬਾਅਦ ਵਾਰਿਸ ਸ਼ਾਹ ਨੂੰ ਸੱਦ ਮਾਰਦੇ ਹਾਂ ਤੇ ਵਾਰਿਸ ਸ਼ਾਹ ਜੀ ਉੱਠ ਪਿਆ ਤੇ ਮੁੜ ਕੇ ਅਸੀਂ ਕਿਸੇ ਪਾਸੇ ਜੋਗੇ ਨਹੀਂ ਰਹਿਣ ਲੱਗੇ। ਜੱਜਸ ਆਪਣਾ ਟਾਈਮ ਲੈ ਰਹੇ ਨੇ ਔਰ ਥੋੜੀ ਦੇਰ ਨੂੰ ਹੀ ਅਨਾਉਂਸਮੈਂਟ ਹੋ ਜਾਏਗੀ ਕਿ ਇਹਨਾਂ 'ਚੋਂ ਫਸਟ, ਸੈਕੰਡ ਔਰ ਥਰਡ ਜੀ ਅਨਾਉਂਸਮੈਂਟ ਬਾਅਦ 'ਚ ਹੋ ਜਾਏਗੀ। ਜੱਜਸ ਆਪਣਾ ਟਾਈਮ ਲੈਣਗੇ। ਅਸੀਂ ਅਗਲੇ ਸੈਗਮੈਂਟ ਵੱਲ ਵਧਦੇ ਹਾਂ। ਅਫਜ਼ਲ ਸਾਇਰ ਸਾਹਿਬ ਅਗਰ ਕਿਤੇ ਮੌਜੂਦ ਨੇ ਤੇ ਉਹ ਵਾਪਸ ਆ ਜਾਣ ਔਰ ਅਗਲੇ ਸੈਗਮੈਂਟ ਦੀ ਅਨਾਉਂਸਮੈਂਟ ਕਰ ਦੇਣ। ਲਓ ਜੀ, ਜਿਗਰਮ ਔਰ ਪ੍ਰੀਤਮ ਪਹੁੰਚ ਗਏ ਨੇ ਤੇ ਉਹ ਆਪਣੀ ਡਿਊਟੀ ਤੇ ਆ ਰਹੇ ਨੇ ਔਰ ਅਗਲੇ ਸੈਸ਼ਨ ਦੀ ਅਨਾਉਂਸਮੈਂਟ ਕਰਨਗੇ। ਢੇਰ ਸਾਰੇ ਤਾਲੀਆਂ ਇਹਨਾਂ ਬਾਲਾਂ ਵਾਸਤੇ ਜਿਹੜੇ ਇਸ ਪਾਰਟਿਸਪੈਂਟ ਦੇ ਤੌਰ ਤੇ ਆਏ ਔਰ ਉਹਨਾਂ ਨੇ ਗੱਜ ਵੱਜ ਕੇ ਤਕਰੀਰ ਕੀਤੀ। ਅੱਛਾ, ਉਹ ਬੱਚਾ ਕਿੱਥੇ ਹੀ? ਉਹ ਕੁੜੀ ਉਹਨੂੰ ਕੋਈ ਪੈਨਲਿਸਟ ਉਹਨਾਂ ਦੇ ਪੂਰੇ ਨੇ? ਦੋਸਤੋ, ਇੰਜ ਬਹਿ ਜਾਓ ਜਿਵੇਂ ਕੋਈ ਆਪਣੇ ਜੋੜਾਂ 'ਚ ਬਹਿੰਦਾ ਹੈ। ਬੈਠੋ ਪਲੀਜ਼, ਟਿਕ ਕੇ ਬਹਿ ਜਾਓ। ਜਿਹੜਾ ਮੁਸ਼ਕਲ ਹੈ ਤੁਹਾਡੇ ਵਾਸਤੇ, ਤੇ ਜਿਹਨੇ ਜਾਣਾ ਉਹ ਛੇਤੀ ਚਲੇ ਜਾਵੇ। ਰਾਹ ਦਿਓ ਜਾਣ ਵਾਲਿਆਂ ਨੂੰ, ਹੋ ਸਕਦਾ ਹੈ ਪੱਕੇ ਚਲੇ ਜਾਣ। ਉਹ ਮੈਂ ਕਹਿੰਦਾ ਚਲੋ ਜਰਾ ਖੁਸ਼ ਰੰਗੀ ਵੀ ਰਹੇ, ਤੁਹਾਡੇ ਚਿਹਰਿਆਂ ਤੇ ਮੁਸਕਾਨ ਵੀ ਰਹੇ। ਲਓ ਜੀ, ਸਾਡੇ ਜੱਜਸ ਨੇ ਜਿਹੜਾ ਪੰਜਾਬੀ ਟਾਕਰਾ ਹੋਇਆ ਉਹਦਾ ਜੋ ਮੁਕਾਬਲੇ ਦਾ ਫੈਸਲਾ ਉਹ ਆ ਗਿਆ ਸਾਹਮਣੇ ਤੇ ਫੈਸਲਾ ਅਨਾਉਂਸ ਹੋਣ ਲੱਗਾ ਹੈ। ਜਨਾਬ ਖਾਲਿਦ ਮਸੂਦ ਜੀ, ਉਹ ਮਸੂਦ ਖਾਲਿਦ ਸਾਹਿਬ, ਉਹ ਫੈਸਲਾ ਜਿਹੜੇ ਚੀਫ ਜੱਜ ਨੇ, ਚੀਫ ਜਸਟਿਸ ਨੇ ਸਾਡੇ, ਉਹ ਫੈਸਲਾ ਸੁਣਾਉਣਗੇ ਜੀ। ਬਿਸਮਿਲ੍ਲਾ। ਅੱਛਾ, ਜਿਹੜਾ ਟਾਕਰਾ ਹੈ ਨਾ ਜੀ, ਉਹਦੇ 'ਚ ਅਸੀਂ ਮਿਆਰ ਇਹ ਰੱਖਿਆ ਹੈ, ਉਹਦੀ ਜਿਹੜਾ ਕ੍ਰਾਈਟੇਰੀਆ ਹੈ ਕਿ 10 ਨੰਬਰ ਅਸੀਂ ਰੱਖੇ ਨੇ ਕੰਟੈਂਟ ਦੇ, ਕਿ ਇਸ ਸੋਕੇ ਦੇ ਉੱਤੇ ਤੇ ਹੜ੍ਹ ਦੇ ਉੱਤੇ ਜਿਹੜਾ ਕੰਟੈਂਟ ਕਿੰਦਾ ਸਭ ਨਾਲੋਂ ਜ਼ਿਆਦਾ ਮਜ਼ਬੂਤ ਹੈ, ਤੇ 10 ਨੰਬਰ ਰੱਖੇ ਨੇ ਪੇਸ਼ਕਾਰੀ ਦੇ। ਇਸ ਹਿਸਾਬ ਦੇ ਨਾਲ ਅਸੀਂ ਇਹ ਰਿਜ਼ਲਟ ਬਣਾਇਆ ਹੈ। ਉਹਦੇ ਵਿੱਚ ਸਭ ਨੂੰ ਪਹਿਲੇ ਇੱਕ ਜਿਹੜਾ ਹੜ੍ਹ ਤੇ ਸੋਕੇ ਦਾ ਜਿਹੜਾ ਕਾਰਨ ਹੈ, ਜਿਹੜਾ ਕਿਉਂਕਿ ਕਿਸੇ ਵੀ ਸ਼ੈ ਦੇ ਕਾਰਨ ਨੂੰ ਜਾਣਨ ਦਾ ਨਾਂ ਹੀ ਵਿਗਿਆਨ ਹੈ, ਉਹਦਾ ਨਾਂ ਹੀ ਸਾਇੰਸ ਹੈ। ਤੇ ਜਿਹੜਾ ਜਿੰਨੇ ਸਭ ਨਾਲੋਂ ਜ਼ਿਆਦਾ, ਜਿਹਦਾ ਕੰਟੈਂਟ ਸਭ ਨਾਲੋਂ ਜ਼ਿਆਦਾ ਮਜ਼ਬੂਤ ਹੈ, ਜਿਹਨੇ ਸਾਇੰਟੀਫਿਕ ਕੰਟੈਂਟ ਦਿੱਤਾ ਹੈ ਔਰ ਨਾਲ ਉਹਦੇ ਸਟੈਟਿਸਟਿਕਸ ਦਿੱਤੇ ਨੇ ਬੜੇ ਭਰਵੇਂ, ਉਹ ਹੈ ਜ਼ਿਲ੍ਹੇ ਫਾਤਮਾ। ਉਹ ਪਹਿਲੇ ਨੰਬਰ ਦੇ ਉੱਤੇ। ਤੇ ਦੂਜੇ ਨੰਬਰ ਤੇ ਹੈ ਅਕਬਰ ਸ਼ਾਹ, ਤੇ ਤੀਜੇ ਨੰਬਰ ਤੇ ਸਾਡਾ ਇਹ ਫੈਸਲਾ ਹੈ ਵੀ ਦੋਨੋਂ ਜਿਹੜੇ ਨੇ ਉਹਨਾਂ ਦੇ ਦਰਮਿਆਨ ਬਰਾਬਰ ਨੰਬਰ ਨੇ ਉਹਨਾਂ ਦੇ। ਸ਼ੁਕਰੀਆ। ਵਾਹ ਜੀ ਵਾਹ। ਲਓ ਜੀ, ਫੈਸਲਾ ਇਹ ਹੋਇਆ ਕਿ ਪਹਿਲੇ ਨੰਬਰ ਤੇ ਜ਼ਿਲ੍ਹੇ ਫਾਤਮਾ, ਦੂਜੇ ਨੰਬਰ ਤੇ ਅਕਬਰ ਸ਼ਾਹ ਔਰ ਜ਼ਿਲ੍ਹੇ ਫਾਤਮਾ। ਓਕੇ, ਜੱਜ ਸਾਹਿਬ ਨੇ ਜੋ ਫੈਸਲਾ ਕਰ ਦਿੱਤਾ ਤੁਸੀਂ ਸੁਣ ਲਿਆ, ਤੇ ਇਹ ਰਿਪੀਟ ਨਹੀਂ ਹੋ ਰਿਹਾ ਕਿਉਂਕਿ ਸਮਝ ਨਹੀਂ ਆ ਰਹੀ ਪੜ੍ਹਾਈ।
ਲਓ ਜੀ, ਸਾਡਾ ਅਸੀਂ ਫਟਾਫਟ ਅੱਗੋਂ ਸੈਸ਼ਨ ਸ਼ੁਰੂ ਕਰੀਏ। ਸਾਡੇ ਅਸਲੀਮ ਅਲਬੇਲਾ ਜੀ, ਸਾਡੇ ਬੜੇ ਜਗਤੁੰਮੇ ਕਮੇਡੀਅਨ ਸਾਡੇ ਮਿੱਤਰ ਉਹ ਆਏ ਨੇ, ਇਹਨਾਂ ਦਾ ਸਵਾਗਤ ਹੈ। ਉਹ ਅੱਜ ਮੈਨੂੰ ਲੱਗਦਾ ਕਿ ਭਾਰੀਆਂ ਭਾਰੀਆਂ ਗੱਲਾਂ ਵੀ ਸੁਣਨਗੇ। ਪੈਨਲ ਡਿਸਕਸ਼ਨ ਜੀ ਅੱਜ ਦੀ ਪਹਿਲੀ, ਜਿਸ ਦੇ ਟਾਈਟਲ ਹੈ ਨਵੀਂ ਪੰਜਾਬੀ ਪੀੜ੍ਹੀ ਕੀ ਕਰੇ, ਕ੍ਰਾਸਰੋਡਸ ਆਫ ਜਨਰੇਸ਼ਨ ਪਾਥਵੇ ਫॉर द ਯੂਥ ਆਫ ਪੰਜਾਬ। ਇਹ ਟਾਈਟਲ ਹੈ ਜੀ। ਇਸ ਦੀ ਮੋਡਰੇਟਰ ਨੇ ਫਰਿਆਲ ਅੰਬਰ ਸ਼ਾਹ, ਜਿਹੜੀ ਕਿ ਚਾਰਟਰਡ ਅਕਾਊਂਟੈਂਟ ਨੇ ਪੇਸ਼ੇ ਵਜੋਂ, ਔਰ ਪੋਠਵਾਰਨ ਹੈ, ਇਸਲਾਮਾਬਾਦ ਤੋਂ ਨੇ, ਔਰ ਸੋਸ਼ਲ ਐਕਟਿਵਿਸਟ ਨੇ, ਮੀਡੀਆ ਐਕਟਿਵਿਸਟ ਨੇ। ਉਹਨਾਂ ਦਾ ਮਤਲਬ ਇੱਕ ਯੂਥ ਹੈ ਔਰ ਇਸ ਹਵਾਲੇ ਦੇ ਨਾਲ ਕਾਫੀ ਉਹਦਾ ਕੰਮ ਹੈ। ਸੋ ਉਹਨਾਂ ਦਾ ਤਾਰਫ ਹੋ ਗਿਆ। ਹੁਣ ਆਪਣੇ ਜਿਹੜੇ ਪੈਨਲਿਸਟ ਨੇ ਉਹਨਾਂ ਦਾ ਤਾਰਫ ਉਹ ਖੁਦ ਕਰਾਉਣਗੇ। ਉਹਨਾਂ ਦੇ ਪੈਨਲਿਸਟ ਨੇ ਗੁਰਵੀਰ ਸਿੰਘ, ਕਿਰਨ ਕੋਲਰ, ਸੈਫ ਚੀਮਾ ਤੇ ਮਾਸਟਰ ਫਹੀਮ। ਇਹ ਤਿਆਰ ਰਹਿਣ। ਫਰਿਆਲ ਅੰਬਰ ਸ਼ਾਹ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਇਸ ਸੈਸ਼ਨ ਨੂੰ ਮੋਡਰੇਟ ਕਰਨ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ। बिस्मिल्लाहिर्रहमानिर्रहीम। बिस्मिल्लाहिर्रहमानिर्रहीम। अंबर दा मैं बूहा खोल के वेखांगा, अंबर दा मैं बूहा खोल के वेखांगा, रब दे नाल पंजाबी बोल के वेखांगा। अस्सलामु अलैकुम ते सत श्री अकाल सारियां नू। थर्ड आर्मी पंजाबी कॉन्फ्रेंस दे विच तुसां सारियां की बिस्मिल्ला। मैं पठवारण आ, पठवारी विच गल करने की कोशिश करसां। तुसां जी आया नू आखने हो, असां जी बिस्मिल्ला आखने आ। पंजाबी एक बहुत सोहनी जुबान ही, इसने विच बहुत सारे मिठे मिठे लहजे वे ते पठवारी मैनू ज़्यादा पसंद अच्छनी। थैंक्स टू मजाजन, शी टॉट मी अ लॉट ऑफ माझी, ते माझी भी अगर मिक्स हो जाए तो माजरत। शाउट आउट टू मजाजन। मैं एक एक करके अपने पैनलिस्ट नू सद्दा देंगी। सारियां तो पहले आस्ट्रेलिया तो इन्हां दा ताल्लुक है। रजिस्टर्ड हैल्थ प्रोफैशनल हैगे ने। हैल्थ एजुकेशन पॉलिसी ते रिसर्च विच 18 साल का तजुर्बा है। मैलबर्न दियां मशहूर यूनिवर्सिटीज़ दे विच हैल्थ क्वालिफिकेशन पढ़ा चुके हैं। हैल्थ स्पीकर भी हैगे ने ते पंजाबी अदब, पंजाबी जुबान, पंजाबी लिटरेचर दे नाल बहुत गहरी लगन रखने। मैं किरणजीत कौर दा दिलों स्वागत करती हाँ, पाकिस्तान भी ते कॉन्फ्रेंस से भी। असाने अगले मोहतरम पैनलिस्ट ने इकनॉमिक्स दे विच एमफिल किया होया है, नाले लॉ भी किया होया है ते इस वेले पंजाब हायर एजुकेशन डिपार्टमेंट विच असिस्टेंट प्रोफैसर काम कर रहे हैं। पंजाबी बोली ते किसानी दे बारे च गल करते हैं। यूट्यूब ते फेसबुक पर पेज भी है इन्हां दा पंजाबी विचार दे नां दे नाल, ओहदे उत्ते काफ़ी माशाअल्लाह काम कर रहे हैं। ते पंजाबी सोच ते पंजाबी विरसे की अग्गे किस तरह किनीते जाई सकने आ उसने पर भी गल करने। बहुत फखर ते इज्जत दे नाल सैफ चीमा साहब दा स्टेज ते स्वागत करते हैं। इन्हां दे नाल एक होर बड़ा नाम कैलिफोर्निया स्टेट यूनिवर्सिटी फ्रेजनो विच एसोसीएट प्रोफैसर ने, जिथे वो रॉजर बी जेनसन इंडाउड प्रोफैसर ने पिस्टाशियो फिजियोलॉजी ते पोमोलॉजी विच। एग्रीकल्चर साइंस ते पंजाबी जुबान नाल बहुत प्यार करते हैं। इस मारिया साइंस की पंजाबी विच समझाउण विच दिलचस्पी लेंदे ने। रिसर्चर ने, एंकर ने, रेडियो पर अपना शो भी करने ने, बच्चियां की शाहमुखी भी सिखाते हैं। मैं बहुत दिलों स्वागत करती हाँ डॉक्टर गुरीर बराड़ साहब का। ते असाने आखिरी पैनलिस्ट हैगे ने एक एंटरप्रेन्योर, बिजनेस कंसल्टेंट ते टेक्नो एक्स दे फाउंडर एंड CEO। ਉਹੀ ब्रांड जिस एक माली साल विच 2400% ग्रोथ हासिल की। अवार्ड विनर हैगे ने ते एंटरप्रेन्योरशिप, बिजनेस डिवेलपमेंट ते फाइनैंशियल लिटरेसी विच हज़ारां नौजवानों की तरबियत भी दे चुके हैं।
ਨਾਲ ਹੀ ਹਾਈ ਇੰਪੈਕਟ ਐਜੂਕੇਸ਼ਨਲ ਕੰਟੈਂਟ ਵੀ ਬਣਾਉਂਦੇ ਨੇ। ਸਵਾਗਤ ਕਰਦੇ ਹਾਂ ਮਾਸਟਰ ਫਹੀਮ ਸਾਹਿਬ ਦਾ। ਬਹੁਤ ਬਹੁਤ ਸ਼ੁਕਰੀਆ। ਮੈਂ ਆਪਣੇ ਸਾਰੇ ਪੈਨਲਿਸਟ की खुशामदीद आखनी हाँ। पहला सवाल मैं किरण जी तो करांगी कि अज की जिहड़ी नवीं पीढ़ी है वो मैंटल बर्नआउट, एनजाइटी, सैल्फ डाउट ते आइडेंटिटी क्राइसिस ना शिकार ही। तुसां ने एक्सपीरियंस विच नवीं पीढ़ी अपनी मैंटल हैल्थ ते इमोशनल हैल्थ की किस तरह संभाली सकनी, ते अगर वो पंजाबी जुबान नाल जुड़ी जानी ते वो कोई मजबूत पहचान बनाई सकनी या नहीं? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਐਂਬਰ। ਹਾਂਜੀ ਚਲੋ ਜੀ, ਮਸਲਾ ਹੱਲ ਹੋ ਗਿਆ। ਸਾਰਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਐਂਬਰ। ਮੇਰਾ ਨਾਮ ਹੈ ਕਿਰਨਜੀਤ ਕੁਲਾਰ। ਪਹਿਲਾਂ ਤਾਂ ਜਿਹੜੀ ਇਹ ਮਤਲਬ ਸਟੇਟਮੈਂਟ ਹੈ ਕਿ ਜਿਹੜੇ ਸਟ੍ਰੈਸ, ਐਂਜ਼ਾਈਟੀ ਹੈ ਜਾਂ ਜਿਹੜਾ ਮਾਨਸਿਕ ਤਣਾਅ ਹੈ ਜਿਹੜੇ ਅਜੋਕੀ ਪੰਜਾਬੀ ਪੀੜ੍ਹੀ ਦੇ ਵਿੱਚ ਵੱਧ ਰਿਹਾ, ਹੁਣ ਇਹਦੇ ਦੋ ਪਹਿਲੂ ਨੇ। ਪਹਿਲਾ ਪਹਿਲੂ ਤਾਂ ਇਹ ਆ ਕਿ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਇਹ ਪਹਿਲਾਂ ਵੀ ਓਨਾ ਹੀ ਸੀ ਕਿ ਹੁਣ ਵਾਧਾ ਹੋਇਆ। ਜੇ ਪਹਿਲਾਂ ਆਪਾਂ ਨੂੰ ਨਹੀਂ ਪਤਾ ਸੀ ਵੀ ਮਾਨਸਿਕ ਤਣਾਅ ਕੀ ਹੁੰਦਾ ਹੈ ਜਾਂ ਸਟ੍ਰੈਸ ਜਾਂ ਮੈਂਟਲ ਇਸ਼ੂਜ਼ ਕੀ ਹੁੰਦੇ ਨੇ, ਤਾਂ ਉਹਦੇ ਪੱਖੋਂ ਮੈਨੂੰ ਲੱਗਦਾ ਹੈ ਕਿ ਜਿਹੜਾ ਇਹਦੇ ਵਿੱਚ ਡਾਇਗਨੋਸਿਸ ਨਹੀਂ ਹੋਇਆ, ਜਿਹੜੀ ਡਾਇਗਨੋਸਿਸ ਦੀ ਕਮੀ ਰਹੀ ਹੋਏਗੀ ਕਿ ਇਹ ਕਦੇ ਡਾਇਗਨੋਸ ਹੀ ਨਹੀਂ ਹੋਇਆ। ਸ਼ਾਇਦ ਮੈਨੂੰ ਲੱਗਦਾ ਹੈ ਆਪਣੇ ਮੁਲਕ ਦੇ ਵਿੱਚ ਮੈਂਟਲ ਹੈਲਥ ਇਸ਼ੂਜ਼ ਜਾਂ ਮਾਨਸਿਕ ਤਣਾਅ, ਸਟ੍ਰੈਸ, ਐਂਜ਼ਾਈਟੀ ਨੂੰ ਕਦੇ ਡਾਇਗਨੋਸ ਨਹੀਂ ਕੀਤਾ ਗਿਆ। ਤੇ ਇੱਕ ਪਹਿਲੂ ਇਹ ਆ ਕਿ ਜੇ ਚਲੋ ਹੁਣ ਡਾਇਗਨੋਸ ਹੋਣ ਲੱਗ ਗਿਆ, ਇਹਦੇ ਨਾਲ ਅਵੇਅਰਨੈਸ ਆਈ ਹੈ ਤੇ ਡਾਇਗਨੋਸ ਹੋਣ ਲੱਗ ਗਿਆ, ਤਾਂ ਫਿਰ ਇਹ ਕਿਉਂ ਵੱਧ ਰਿਹਾ, ਇਹਦੇ ਕੀ ਕਾਰਨ ਨੇ ਤੇ ਆਪਾਂ ਇਹਦੀ ਰੋਕਥਾਮ ਲਈ ਕੀ ਕਰ ਸਕਦੇ ਆ। ਇਹਦੇ ਨਾਲ ਮਿਲਦੀ ਜੁਲਦੀ ਇੱਕ ਉਦਾਹਰਨ ਹੈ, ਜਿਵੇਂ ਮੈਂ ਕਹਿ ਰਹੀ ਹਾਂ ਕਿ ਆਪਣੇ ਮੁਲਕਾਂ ਦੇ ਵਿੱਚ ਇਹ ਜਿਹੜੀਆਂ ਕੰਡੀਸ਼ਨਸ ਡਾਇਗਨੋਸ ਹੀ ਨਹੀਂ ਹੁੰਦੀਆਂ, ਉਹੀ ਜਿਹੜਾ ਹੈਗਾ ਔਟਿਜ਼ਮ ਦੇ ਵਿੱਚ ਹੈ, ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਹੈ, ਡਿਮੈਂਸ਼ੀਆ ਦੇ ਵਿੱਚ ਹੈ। ਸੋ ਸਿਹਤ ਪੱਖੋਂ ਮੈਂ ਇਹ ਕਹਿਣਾ ਚਾਹੂੰਗੀ, ਉਦਾਹਰਨ ਦੇ ਤੌਰ 'ਤੇ ਜਿਵੇਂ ਮੇਰੇ ਨਾਲ ਇੱਕ ਗੋਰਾ ਕੁਲੀਗ ਹੈ, ਉਹ ਮੈਨੂੰ ਪੁੱਛਣ ਲੱਗ ਗਿਆ ਕਿ ਤੁਹਾਡੇ ਮੁਲਕ ਦੇ ਵਿੱਚ ਜਿਹੜਾ ਡਿਮੈਂਸ਼ੀਆ ਹੈ, ਡਿਮੈਂਸ਼ੀਆ ਜਿਹੜੀ ਇੱਕ ਕੰਡੀਸ਼ਨ ਹੈ ਬ੍ਰੇਨ ਦੀ, ਐਲਡਰਲੀ ਜਿਹੜੀ ਮਤਲਬ ਉਮਰ ਦੇ ਵਿੱਚ ਹੁੰਦਾ ਹੈ, ਤਾਂ ਉਹ ਮੈਨੂੰ ਕਹਿੰਦਾ ਕਿ ਜਿਹੜਾ ਤੁਹਾਡਾ ਮੁਲਕ ਹੈ ਉੱਥੇ ਜਿਹੜਾ ਡਿਮੈਂਸ਼ੀਆ ਹੈਗਾ ਉਹਦੀ ਮਤਲਬ ਉਹਦੀ ਮੈਨੇਜਮੈਂਟ ਕੀ ਹੁੰਦੀ ਹੈ, ਤੁਹਾਡੇ ਮੁਲਕ 'ਚ ਤੁਸੀਂ ਉਹਨੂੰ ਕਿਵੇਂ ਮੈਨੇਜ ਕਰਦੇ ਹੋ। ਤਾਂ ਮੇਰਾ ਜਿਹੜਾ ਉੱਤਰ ਸੀਗਾ ਉਹਨੂੰ ਇਹੀ ਸੀਗਾ ਕਿ ਸਾਡੇ ਮੁਲਕ ਦੇ ਵਿੱਚ ਇਹਦੀ ਡਾਇਗਨੋਸਿਸ ਤੇ ਅਵੇਅਰਨੈਸ ਬਹੁਤ ਜ਼ਿਆਦਾ ਘੱਟ ਹੈ। ਸਾਡੇ ਅੰਕੜੇ ਬਹੁਤ ਘੱਟ ਨੇ ਕਿਉਂਕਿ ਸਾਡੇ ਇਹ ਡਾਇਗਨੋਸਿਸ ਜਿਹੜੀਆਂ ਕੰਡੀਸ਼ਨਸ ਨੇ ਨਹੀਂ ਹੁੰਦੀਆਂ ਸਮੇਂ ਸਿਰ, ਤਾਂ ਇਹਨਾਂ ਦੇ ਅੰਕੜੇ ਆਪਾਂ ਨੂੰ ਬਹੁਤ ਘੱਟ ਮਿਲਣਗੇ। ਤੇ ਦੂਜਾ ਹੁਣ ਮਸਲਾ ਮਤਲਬ ਹੈਗਾ ਕਿ ਜਦੋਂ ਇਹ ਹੋ ਗਿਆ ਤਾਂ ਇਹ ਕਿਉਂ ਹੋ ਰਿਹਾ, ਇਹਦੇ ਕੀ ਕਾਰਨ ਨੇ। ਸਟ੍ਰੈਸ, ਐਂਜ਼ਾਈਟੀ ਜਾਂ ਮੈਂਟਲ ਹੈਲਥ ਇਸ਼ੂਜ਼, ਐਕੈਡੈਮਿਕ ਪ੍ਰੈਸ਼ਰ ਤੇ ਕਰੀਅਰ ਜਿਹੜਾ ਹੈਗਾ, ਹੁਣ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਦੇ ਉੱਤੇ ਐਕੈਡੈਮਿਕ ਪ੍ਰੈਸ਼ਰ ਬਹੁਤ ਜ਼ਿਆਦਾ ਹੈ। ਜੇ ਆਪਾਂ ਦੂਜੇ ਮੁਲਕਾਂ ਦੀ ਗੱਲ ਕਰੀਏ ਤਾਂ ਐਕੈਡੈਮਿਕ ਪ੍ਰੈਸ਼ਰ ਜਿਹੜਾ ਹੈਗਾ ਨੌਜਵਾਨ ਵਰਗ ਤੇ ਬਹੁਤ ਜ਼ਿਆਦਾ ਹੈ। ਐਕੈਡੈਮਿਕ ਪ੍ਰੈਸ਼ਰ ਦੇ ਵਿੱਚ ਕੀ ਆਉਂਦਾ, ਉਹਨਾਂ ਦੇ ਸਕੂਲਿੰਗ ਹੈ, ਉਹਨਾਂ ਦੀ ਯੂਨੀਵਰਸਿਟੀਜ਼ ਹੈ, ਉਹਨਾਂ ਦੀ ਪਰਵਰਿਸ਼ ਹੀ ਸ਼ੁਰੂ ਤੋਂ ਇਸ ਤਰੀਕੇ ਨਾਲ ਕੀਤੀ ਜਾਂਦੀ ਹੈ ਕਿ ਜਿਹੜਾ ਤੁਸੀਂ ਹੈਗਾ ਇੰਨੇ ਗ੍ਰੇਡ ਲੈ ਕੇ ਆਉਣੇ ਆ ਘਰ ਦੇ ਵਿੱਚ, ਤੁਸੀਂ ਆਹ ਸਬਜੈਕਟ ਦੇ ਵਿੱਚ ਐਕਸੈਲ ਕਰਨਾ ਹੈ, ਤੁਸੀਂ ਇਹ ਬਣਨਾ ਹੈ, ਇਹ ਫਲਾਨੀ ਯੂਨੀਵਰਸਿਟੀ ਹੈ ਤੁਸੀਂ ਉਹਦੇ 'ਚ ਐਡਮਿਸ਼ਨ ਲੈਣੀ ਹੈ, ਗੁਆਂਢੀਆਂ ਦੇ ਬੱਚੇ ਦੀ ਇੱਥੇ ਐਡਮਿਸ਼ਨ ਹੋਈ ਹੈ ਤਾਂ ਤੇਰੀ ਵੀ ਇੱਥੇ ਹੋਣੀ ਚਾਹੀਦੀ ਹੈ। ਤਾਂ ਜਿਹੜਾ ਐਕੈਡੈਮਿਕ ਪ੍ਰੈਸ਼ਰ ਹੈ ਤੇ ਕਰੀਅਰ ਜਿਹੜਾ ਹੈਗਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਹੈ ਆਪਣੇ ਮੁਲਕਾਂ ਦੇ ਵਿੱਚ, ਜਿਹੜਾ ਕਿ ਮਤਲਬ ਜੇ ਆਪਾਂ ਉਹਨੂੰ ਕੰਪੇਅਰ ਕਰਦੇ ਹਾਂ ਦੂਜੇ ਮੁਲਕਾਂ ਦੇ ਨਾਲ, ਇਹ ਇੱਕ ਕਾਰਨ ਹੈ, ਬਹੁਤ ਵੱਡਾ ਕਾਰਨ ਹੈ। ਜਿਹੜੇ ਆਪਣੇ ਪਰਿਵਾਰ ਦੇ ਜਾਂ ਸਮਾਜ ਦੀਆਂ ਜਿਹੜੀਆਂ ਐਕਸਪੈਕਟੇਸ਼ਨਸ ਨੇ ਉਹ ਬਹੁਤ ਜ਼ਿਆਦਾ ਨੇ। ਉਹੀ ਜਿਵੇਂ ਮੈਂ ਕਹਿ ਰਹੀ ਸੀ ਕਿ ਜਿਹੜੀਆਂ ਐਕਸਪੈਕਟੇਸ਼ਨਸ ਚਾਹੇ ਪੜ੍ਹਾਈ ਨੂੰ ਲੈ ਕੇ ਲੈ ਲਓ, ਕਰੀਅਰ ਨੂੰ ਲੈ ਕੇ ਲੈ ਲਓ, ਉਹ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਸੋਸ਼ਲ
ਸੋਸ਼ਲ ਮੀਡੀਆ ਤੇ ਟੈਕਨੋਲੋਜੀ ਇਹ ਬੜਾ ਵੱਡਾ ਕਾਰਨ ਹੈ ਅਜੋਕੀ ਪੀੜ੍ਹੀ ਦੇ ਵਿੱਚ, ਜਿਹੜਾ ਕਿ ਸਟ੍ਰੈਸ ਤੇ ਮੈਂਟਲ ਹੈਲਥ ਇਸ਼ੂਜ਼ ਦੇ ਵਿੱਚ ਵਾਧਾ ਕਰ ਰਿਹਾ ਹੈ। ਉਹ ਕਿਵੇਂ ਵਾਧਾ ਕਰ ਰਿਹਾ ਹੈ? ਜਿਹੜੀ ਹੈਗੀ ਆ ਅਸਲ ਜ਼ਿੰਦਗੀ ਨੂੰ ਸਮਝਣਾ, ਪਰਦੇ ਦੇ ਪਿੱਛੇ ਜਿਹੜੀ ਜ਼ਿੰਦਗੀ ਆ ਕੀ ਆ, ਅਸੀਂ ਸੋਸ਼ਲ ਮੀਡੀਆ ਨੂੰ ਦੇਖ ਕੇ ਅੰਦਾਜ਼ੇ ਲਾਉਂਦੇ ਆ, ਸੋਸ਼ਲ ਮੀਡੀਆ ਨੂੰ ਦੇਖ ਕੇ ਅਸੀਂ ਕਿਸੇ ਦੀ ਜ਼ਿੰਦਗੀ ਦੇ ਅੰਦਾਜ਼ੇ ਲਾਉਂਦੇ ਆ, ਉਹ ਬੰਦਾ ਕਿਸ ਤਰ੍ਹਾਂ ਦਾ, ਕਿਵੇਂ ਆਪਦੀ ਜ਼ਿੰਦਗੀ ਜਿਉ ਰਿਹਾ। ਉਹਦੇ ਵਿੱਚ ਜਿਹੜਾ ਹੈਗਾ ਇੱਕ ਕਹਿ ਲਓ ਦੌੜ ਵੀ ਲੱਗੀ ਹੋਈ ਆ, ਜਿਹੜੀ ਹੈ ਵੀ ਕੰਪੀਟੀਸ਼ਨ ਦੀ ਦੌੜ ਵੀ ਲੱਗੀ ਹੋਈ ਆ। ਇਹਦੇ ਵਿੱਚ ਨੌਜਵਾਨ ਪੀੜ੍ਹੀ ਜਿਵੇਂ ਜਿਵੇਂ ਅੰਦਰ ਧੁੱਸ ਰਹੀ ਹੈ, ਉਹਦੇ ਨਾਲ ਉਹਨਾਂ ਦੇ ਵਿੱਚ ਬਰਨਆਊਟ ਤੇ ਜਿਹੜਾ ਪ੍ਰੈਸ਼ਰ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ। ਜੇ ਆਪਾਂ ਜਿਹੜੇ এনवायरमेंटल ਹੈਗੇ ਆ ਤਾਂ ਜਾਂ ਜਿਹੜੇ ਹੈਗੇ ਪਰਸਨਲ ਫੈਕਟਰ ਦੇਖੀਏ, ਉਹਨਾਂ ਦੇ ਵਿੱਚ ਅਰਬਨਾਈਜੇਸ਼ਨ, ਪਿੰਡਾਂ ਤੋਂ ਜਿਹੜੀ ਆਬਾਦੀ ਆ ਸ਼ਹਿਰਾਂ ਵੱਲ ਮੂਵ ਹੋ ਰਹੀ ਆ, ਓਵਰ ਕਰਾਊਡਿੰਗ, ਅਰਬਨਾਈਜੇਸ਼ਨ ਹੋ ਰਹੀ ਆ, ਉਹਦੇ ਨਾਲ ਜਿਹੜਾ ਸਟ੍ਰੈਸ ਹੈ, ਮੈਂਟਲ ਲਾਈਫ ਜਿਹੜੀ ਤੁਹਾਡੇ ਪਿੰਡਾਂ ਦੀ ਜ਼ਿੰਦਗੀ ਸੀਗੀ, ਜਿਹੜੀ ਆਪਣੇ ਤੌਰ ਤਰੀਕੇ ਸੀਗੇ, ਉਹ ਬਦਲ ਗਿਆ। ਜਿਹੜੀ ਸ਼ਹਿਰੀ ਜ਼ਿੰਦਗੀ ਹੈ ਉਹਦੇ ਨਾਲ ਤੁਸੀਂ ਕੋਪ ਅਪ ਕਰਨ ਲਈ ਉਹਦੇ ਨਾਲ ਤੁਹਾਡਾ ਬਰਨਆਊਟ ਵੀ ਵੱਧ ਰਿਹਾ। ਇਹ ਸਾਰੇ ਕਾਜ਼ਸ ਨੇ ਤੇ ਮੈਨੂੰ ਲੱਗਦਾ ਹੈ ਹੋਰ ਸਭ ਤੋਂ ਵੱਡਾ ਸੋਸ਼ਲ ਮੀਡੀਆ ਤੋਂ ਇਲਾਵਾ ਜਿਹੜਾ ਮੈਨੂੰ ਲੱਗਦਾ ਹੈ ਕਿ ਜਿਹੜਾ ਤੁਹਾਡੇ ਜਿਹੜੇ ਰਿਸ਼ਤੇ ਨੇ ਤੁਹਾਡੇ ਪਰਿਵਾਰ ਦੇ ਨਾਲ, ਤੁਹਾਡੇ ਸਮਾਜ ਦੇ ਨਾਲ, ਕਿਤੇ ਕਿਤੇ ਉਹ ਸੋਸ਼ਲ ਮੀਡੀਆ ਦੇ ਨਾਲ ਵੀ ਆਪਾਂ ਰਿਲੇਟ ਕਰ ਰਹੇ ਹਾਂ। ਆਪਾਂ ਘਰ ਦੇ ਵਿੱਚ ਬੈਠੇ ਹੁੰਨੇ ਆ, ਆਪਾਂ ਘਰ ਦੇ ਨਾਲ ਆਪਣੇ ਪਰਿਵਾਰਿਕ ਮੈਂਬਰਾਂ ਦੇ ਨਾਲ ਨਹੀਂ ਗੱਲਬਾਤ ਕਰਦੇ। ਸਾਰਿਆਂ ਦੇ ਕੋਲੇ ਆਈਪੈਡ ਨੇ, ਸਾਰਿਆਂ ਦੇ ਕੋਲ ਸਕਰੀਨ ਨੇ, ਸਾਰਿਆਂ ਦੇ ਕੋਲ ਫੋਨ ਨੇ, ਉਹ ਸਾਰੇ ਆਪਣੇ ਕਮਰਿਆਂ ਦੇ ਵਿੱਚ ਨੇ। ਸਾਡਾ ਜਿਹੜਾ ਰਿਸ਼ਤਾ ਹੈ, ਆਪਸੀ ਰਿਸ਼ਤਾ ਪਰਿਵਾਰਾਂ ਦਾ ਬਦਲ ਗਿਆ। ਜਿਹੜੀ ਬੱਚਿਆਂ ਦੀ ਪਰਵਰਿਸ਼ ਹੈ, ਉਹ ਪਹਿਲਾਂ ਕਹਿੰਦੇ ਹੁੰਦੇ ਸੀਗੇ ਵੀ ਬੱਚੇ ਦੀ ਪਰਵਰਿਸ਼ ਕਰਨ ਲਈ ਪੂਰਾ ਇੱਕ ਪਿੰਡ ਚਾਹੀਦਾ ਹੁੰਦਾ ਨਾ, ਉਹ ਚਾਚੇ ਤਾਏ ਮਾਮੇ ਭੂਆ ਫੁੱਫੜ ਸਾਰਿਆਂ ਦੇ ਨਾਲ ਉਹਦਾ ਜਿਹੜਾ ਬੱਚੇ ਦਾ ਲਗਾਓ ਸੀ ਤਾਂ ਪਰਵਰਿਸ਼ ਹੁੰਦੀ ਸੀਗੀ। ਹੁਣ ਜਿਹੜੇ ਪਰਿਵਾਰ ਵੀ ਛੋਟੇ ਹੋ ਗਏ ਆ, ਜਿਹੜੇ ਮਾਪਿਓ ਨੇ ਆਪਦੇ ਕੰਮਾਂ ਦੇ ਵਿੱਚ ਵਿਅਸਤ ਨੇ, ਤੇ ਇਹ ਜਿਹੜਾ ਹੈਗਾ ਜਿਹੜੇ ਰਿਸ਼ਤਿਆਂ ਦੇ ਵਿੱਚ ਜਿਹੜਾ ਬਦਲਾਅ ਆਇਆ, ਇਹ ਵੀ ਇੱਕ ਜਿਹੜਾ ਹੈਗਾ ਕਾਰਨ ਹੈਗਾ ਜਿਹੜਾ ਸਟ੍ਰੈਸ ਤੇ ਐਂਜ਼ਾਈਟੀ, ਮਾਨਸਿਕ ਤਣਾਅ ਦਾ। ਜੇ WHO ਦੀ ਜਿਹੜੀ ਵਰਲਡ ਹੈਲਥ ਦੀ ਆਰਗੇਨਾਈਜੇਸ਼ਨ ਹੈ, ਤੇ ਉਹਦੇ ਆਪਾਂ ਅੰਕੜੇ ਦੇਖੀਏ, 10 ਤੋਂ 19 ਸਾਲਾਂ ਦੇ ਵਿੱਚ ਜਿਹੜੇ ਉਮਰ ਵਰਗ ਦੇ ਜਿਹੜੇ ਨੌਜਵਾਨ ਨੇ, 7 ਦੇ ਵਿੱਚੋਂ 1 ਨੂੰ ਜਿਹੜਾ ਹੈਗਾ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਇਹ ਜਿਹੜੇ ਹੈਗੇ ਨੇ ਲੀਡਿੰਗ ਕਾਜ਼ ਨੇ ਬਿਮਾਰੀਆਂ ਦੇ। ਤੇ ਜਿਹੜਾ ਸੁਸਾਈਡ ਹੈ ਉਹ 3ਜੇ ਨੰਬਰ ਤੇ ਆ ਰਿਹਾ। ਜੇ ਆਪਾਂ ਗਲੋਬਲੀ ਦੇਖੀਏ, ਸੁਸਾਈਡ 3ਜੇ ਨੰਬਰ ਤੇ ਆ ਰਿਹਾ। ਆਤਮ ਹੱਤਿਆ ਜਿਹੜੀ ਹੈਗੀ ਆ ਉਹ 3ਜੇ ਨੰਬਰ ਤੇ ਆ ਰਹੀ ਹੈਗੀ ਆ, ਜੇ ਆਪਾਂ ਡੈਥ ਦੇ ਹਿਸਾਬ ਨਾਲ ਦੇਖੀਏ। ਇਹ ਤਾਂ ਆਪਾਂ ਕਹਿ ਸਕਦੇ ਹਾਂ ਵੀ ਇਹ ਕਾਰਨ ਨੇ, ਹੈ ਨਾ। ਅਵੀਰ ਜੀ, ਮੈਂ ਉਹਨਾਂ ਦਾ ਨਾਮ ਭੁੱਲ ਗਈ, ਉਹਨਾਂ ਨੇ ਹੁਣੇ ਬਿਆਨ ਕੀਤਾ ਵੀ ਕਰਜ਼ੇ, ਜਿਵੇਂ ਚੜ੍ਹਦੇ ਪੰਜਾਬ ਜਿਹੜਾ ਹੈਗਾ ਕਰਜ਼ਿਆਂ ਦੀ ਮਾਰ ਥੱਲੇ ਆਇਆ ਹੋਇਆ। ਇਹਦਾ ਕੀ ਕਾਰਨ ਹੋਊਗਾ? ਇਹ ਵੀ ਸਟ੍ਰੈਸ, ਐਂਜ਼ਾਈਟੀ, ਮੈਂਟਲ ਹੈਲਥ ਇਸ਼ੂਜ਼ ਵੱਲ ਲੈ ਕੇ ਜਾ ਰਿਹਾ। ਕਰਜ਼ੇ ਨੇ, ਫਿਰ ਜਿਹੜੇ ਹੈਗੇ ਆ ਕੁਦਰਤੀ ਆਫਤਾਂ, ਉਹਨਾਂ ਦਾ ਵੀ ਕਹਿਰ ਘੱਟ ਨਹੀਂ ਹੈ। ਹੜ੍ਹ ਆ ਰਹੇ ਆ, ਕਦੇ ਸੋਕਾ ਆ ਰਿਹਾ। ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਧਰਨਿਆਂ ਤੇ ਧਰਨੇ ਲਾਣੇ ਪੈ ਰਹੇ ਨੇ। ਕਿਸਾਨੀ ਧਰਨਾ ਹੋ ਗਿਆ, ਪੰਜਾਬ ਯੂਨੀਵਰਸਿਟੀ ਦਾ ਮੁੱਦਾ ਚੱਲ ਰਿਹਾ ਹੈਗਾ ਚੰਡੀਗੜ੍ਹ ਦੇ ਵਿੱਚ। ਨੌਜਵਾਨ ਪੀੜ੍ਹੀ ਉੱਥੇ ਵਿਅਸਤ ਹੈ ਤੇ ਉਹਨਾਂ ਦਾ ਜੇ ਇਹੀ ਜਿਹੜਾ ਸਮਾਂ ਉਹ ਕਿਸੇ ਪ੍ਰੋਡਕਟਿਵ ਕੰਮ ਲਈ ਲਾਇਆ ਜਾਂਦਾ, ਪਰ ਜਿਹੜੇ ਆਪਣੇ ਮਸਲੇ ਨੇ ਮੈਨੂੰ ਲੱਗਦਾ ਉਹ ਧਰਨੇ ਤੇ ਇਹ ਇੱਕ ਕਾਰਨ ਹੈ ਜਿਹੜਾ ਮਤਲਬ ਸਟ੍ਰੈਸ ਤੇ ਐਂਜ਼ਾਈਟੀ ਨੂੰ ਵਧਾ ਰਿਹਾ ਹੈਗਾ ਜੀ। ਬਹੁਤ ਸ਼ੁਕਰੀਆ। ਸਵਾਲ ਮੇਰਾ ਇਹ ਵੀ ਮੈਂ ਪੁੱਛਣਾ ਚਾਹੁੰਦੀ ਸੀ ਕਿ ਤੁਸੀਂ ਇਹ ਮੈਂਸ਼ਨ ਨਹੀਂ ਕੀਤਾ ਕਿ ਨਵੀਂ ਪੀੜ੍ਹੀ ਜਿਹੜੀ ਹੈ ਉਹ ਆਪਣੀ ਜ਼ੁਬਾਨ ਦੇ ਨਾਲ ਮਿਲ ਕੇ ਕਿਸ ਤਰ੍ਹਾਂ ਕੋਈ ਚੇਂਜ ਲੈ ਕੇ ਆ ਸਕਦੀ ਹੈ। ਇਹ ਤੇ ਅਸੀਂ ਐਂਜ਼ਾਈਟੀ ਨੂੰ ਤੇ ਗੱਲ ਹੋ ਗਈ ਨਾ, ਓਵਰਕਮ ਕਿਵੇਂ ਕਰੇ ਜੀ ਇਸ ਚੀਜ਼ ਨੂੰ? ਜੀ, ਮੈਨੇਜਮੈਂਟ ਜਾਂ ਓਵਰਕਮ ਹੋਣੇ ਤੇ ਇਹਦੇ ਤੇ ਜੇ ਆਪਾਂ ਆਈਏ ਤਾਂ ਇਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਹੈਗਾ ਜੀ ਕਲਚਰਲ ਤੇ ਸੋਸ਼ਲ ਸਟਿਗਮਾ। ਅੰਗਰੇਜ਼ੀ ਦੇ ਵਿੱਚ ਆਪਾਂ ਜਿਹੜਾ ਸ਼ਬਦ ਵਰਤਦੇ ਹਾਂ ਕਲਚਰਲ ਤੇ ਸੋਸ਼ਲ ਸਟਿਗਮਾ, ਕੀ ਹੁੰਦਾ ਹੈ? ਆਪਣੇ ਜ਼ਹਿਨ ਦੇ ਵਿੱਚ ਆਪਣੇ ਕਲਚਰ ਨੂੰ ਲੈ ਕੇ ਆਪਾਂ ਬਹੁਤ ਸਾਰੀਆਂ ਧਾਰਨਾਵਾਂ ਜਿਹੜੀਆਂ ਆਪਣੇ ਮਨਾਂ ਦੇ ਵਿੱਚ ਹੁੰਦੀਆਂ ਨੇ। ਉਹਦੇ ਵਿੱਚੋਂ ਇੱਕ ਹੈ ਕਿ ਅਸੀਂ ਪੰਜਾਬੀ ਬੜੀ ਜੁਝਾਰੂ ਕੌਮ ਹੈ। ਅਸੀਂ ਪੰਜਾਬੀ ਜਿਹੜੇ ਹੈਗੇ ਆ ਬੜੇ ਹੀ ਚਲੋ ਵੱਡੇ ਦਿਲਾਂ ਵਾਲੇ ਤਾਂ ਆਪਾਂ ਹੈਗੇ ਆ। ਤਾਂ ਆਪਾਂ ਇਹ ਮੰਨਦੇ ਹਾਂ ਕਿ ਸਾਡੀ ਮਾਨਸਿਕ ਸਿਹਤ ਕਦੇ ਖਰਾਬ ਨਹੀਂ ਹੋ ਸਕਦੀ, ਕਿਉਂਕਿ ਅਸੀਂ ਬੜੇ ਤਕੜੇ ਲੋਕ ਆ ਤੇ ਸਾਨੂੰ ਨਹੀਂ ਮਾਨਸਿਕ ਸਿਹਤ ਇਹ ਤਾਂ ਕਮਜ਼ੋਰੀ ਦੀ ਨਿਸ਼ਾਨੀ ਹੈ। ਇਹਦੇ ਕਰਕੇ ਜਿਹੜੇ ਹੈਗੇ ਨੇ ਨਾ ਤਾਂ ਇਹ ਬਾਹਰ ਨਿਕਲ ਕੇ ਆਉਂਦੇ ਨੇ। ਤੁਸੀਂ ਕਿਸੇ ਨੂੰ ਦੱਸਣ ਲੱਗਿਆ ਵੀ ਸ਼ਰਮ ਮਹਿਸੂਸ ਕਰੋਗੇ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ।
ਆਪਣੇ ਮੁਲਕਾਂ ਦੇ ਵਿੱਚ ਇਹ ਮੈਨੂੰ ਲੱਗਦਾ ਇੱਕ ਕਮਜ਼ੋਰੀ ਸਮਝਿਆ ਜਾਂਦਾ ਤੇ ਇਹਨੂੰ ਇੱਕ ਸ਼ਰਮ ਸਮਝਿਆ ਜਾਂਦਾ ਕਿ ਮੈਂ ਕੋਈ ਡਿਪਰੈਸ਼ਨ ਦੀ ਦਵਾਈ ਲੈ ਰਿਹਾ, ਮੈਨੂੰ ਮੈਂਟਲ ਹੈਲਥ ਇਸ਼ੂਜ਼ ਹੋ ਰਹੇ ਨੇ। ਜਦ ਕਿ ਆਪਾਂ ਨੂੰ ਕੋਈ ਖੰਘ ਜ਼ੁਕਾਮ ਬੁਖਾਰ ਹੋ ਜੇ ਆਪਾਂ ਆਰਾਮ ਨਾਲ ਦੱਸ ਦਿੰਦੇ ਆ ਕਿ ਮੇਰਾ ਗਲਾ ਖਰਾਬ ਹੈ, ਮੈਨੂੰ ਬੁਖਾਰ ਹੈ ਨਾ। ਪਰ ਜੇ ਆਪਾਂ ਨੂੰ ਡਿਪਰੈਸ਼ਨ ਹੈ ਜਾਂ ਮੈਂਟਲ ਹੈਲਥ ਜਿਹੜੇ ਇਸ਼ੂਜ਼ ਨੇ ਉਹ ਆਪਾਂ ਬਹੁਤ ਘੱਟ ਕਿਸੇ ਨੂੰ ਦੱਸਾਂਗੇ, ਕਿਉਂਕਿ ਇਹ ਜਿਹੜਾ ਕਲਚਰਲੀ ਕੰਡੀਸ਼ਨਿੰਗ ਹੈ, ਜਿਹੜਾ ਸੋਸ਼ਲ ਸਟਿਗਮਾ, ਕਲਚਰਲ ਸਟਿਗਮਾ ਆਪਣੇ ਦੇ ਵਿੱਚ ਭਰਿਆ ਹੋਇਆ, ਉਹਦੇ ਨਾਲ ਆਪਾਂ ਖੁੱਲ੍ਹ ਕੇ ਇਹਨੂੰ ਆਪਾਂ ਕਿਸੇ ਨਾਲ ਗੱਲ ਨਹੀਂ ਕਰਦੇ। ਤਾਂ ਮੈਨੂੰ ਲੱਗਦਾ ਜਿਹੜਾ ਕਲਚਰਲ ਤੇ ਸੋਸ਼ਲ ਸਟਿਗਮਾ ਇਹਨੂੰ ਖਤਮ ਕਰਨ ਲਈ ਇਹਦੇ ਨਾਲ ਵਿੱਚ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ ਨਾ, ਇਹਦੀ ਰੋਕਥਾਮ ਲਈ। ਫਿਰ ਹੈਗਾ ਜਿਹੜੀ ਓਪਨ ਕਮਿਊਨੀਕੇਸ਼ਨ ਆਪਾਂ ਜਿਹੜਾ ਫਿਰ ਅੰਗਰੇਜ਼ੀ ਦਾ ਸ਼ਬਦ ਵਰਤਦੇ ਆ ਵੀ ਜਿਹੜੀ ਗੱਲਬਾਤ ਹੋਣੀ ਚਾਹੀਦੀ ਆ। ਹੁਣ ਜਿਹੜੇ ਐਕੈਡੈਮਿਕ ਪ੍ਰੈਸ਼ਰ ਨੇ ਬੱਚਿਆਂ ਤੇ ਕਰੀਅਰ ਦੇ ਪ੍ਰੈਸ਼ਰ ਨੇ, ਉਹਨਾਂ ਬਾਰੇ ਖੁੱਲ੍ਹ ਕੇ ਪਰਿਵਾਰ ਦੇ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ। ਮਾਪਿਆਂ ਦਾ ਫਰਜ਼ ਬਣਦਾ ਹੈ ਬੱਚੇ ਨਾਲ ਬੈਠਣ, ਉਹਨਾਂ ਨਾਲ ਗੱਲਬਾਤ ਕਰਨ, ਉਹਨਾਂ ਦਾ ਕਿਹੜਾ ਏਰੀਆ ਇੰਟਰਸਟ ਹੈ ਥੋਪਣ ਦੀ ਬਜਾਏ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ ਕਿ ਆ ਜਿਹੜਾ ਜੇ ਤੇਰਾ ਸ਼ੌਕ ਕ੍ਰਿਕਟ ਖੇਡਣਾ ਹੈ, ਜੇ ਤੇਰਾ ਸ਼ੌਕ ਨਾ ਪੋਇਟਰੀ ਦੇ ਵਿੱਚ ਹੈ, ਜੇ ਸ਼ੌਕ ਕੋਈ ਹੋਰ ਹੈ, ਹੁਣ ਜੇ ਕਿਸੇ ਦਾ ਕ੍ਰਿਕਟ ਵਾਲਾ ਤੇ ਉਹਨੂੰ ਤੁਸੀਂ ਮੈਥ ਦੀਆਂ ਟਿਊਸ਼ਨਾਂ ਰਖਵਾ ਦੋਗੇ ਤੇ ਉਹਦਾ ਜਿਹੜਾ ਸ਼ੌਕ ਹੈਗਾ ਉਹ ਦੱਬਿਆ ਜਾਂਦਾ। ਤਾਂ ਓਪਨ ਕਮਿਊਨੀਕੇਸ਼ਨ ਦੀ ਬਹੁਤ ਜ਼ਿਆਦਾ ਨੀਡ ਹੈ ਆਪਣੇ ਮੁਲਕਾਂ ਦੇ ਵਿੱਚ। ਹਾਂਜੀ, ਮੈਨੂੰ ਲੱਗਦਾ ਕਿ ਇਹ ਰੋਕਥਾਮ ਲਈ ਬਹੁਤ ਅਹਿਮ ਨੇ। ਜੀ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਨੋਟਿਸ ਕੀਤਾ ਹੈ ਕਿ ਜ਼ੁਬਾਨ ਸਿਰਫ ਮੁਹੱਬਤ ਦੇ ਨਾਲ ਨਹੀਂ ਬਚਦੀ। ਜ਼ੁਬਾਨ ਉਸ ਟਾਈਮ ਬਚਦੀ ਹੈ ਜਦੋਂ ਅਸੀਂ ਰੋਜ਼ਗਾਰ ਦੇ ਓਪਰਚੁਨਿਟੀਜ਼ ਜਾਂ ਰੋਜ਼ਗਾਰ ਦੇ ਉਹਨੂੰ ਰੋਜ਼ਗਾਰ ਦੇ ਨਾਲ ਜੋੜ ਸਕਦੇ ਹਾਂ। ਅਤੇ ਮੈਂ ਸੈਫ ਸਾਹਿਬ ਤੋਂ ਪੁੱਛਾਂਗੀ ਕਿ ਪੰਜਾਬੀ ਨੂੰ ਅਸੀਂ ਰੋਜ਼ਗਾਰ ਦੇ ਨਾਲ ਕਿਸ ਤਰ੍ਹਾਂ ਜੋੜ ਸਕਦੇ ਹਾਂ, ਅਤੇ ਬੋਲੀ ਜਿਹੜੀ ਹੈ, ਜ਼ੁਬਾਨ ਜਿਹੜੀ ਹੈ, ਉਸ ਦੇ ਨਾਲ ਫਿਊਚਰ ਬਣ ਸਕਦਾ ਹੈ ਪੰਜਾਬੀ ਦਾ ਜਾਂ ਸਾਡੀ ਨਵੀਂ ਪੀੜ੍ਹੀ ਦਾ ਜਾਂ ਨਹੀਂ? ਹੈਲੋ ਜੀ, ਅਸਲਾਮ ਵਾਲੇਕੁਮ ਸਾਰੇ ਨੌਜਵਾਨਾਂ ਨੂੰ। ਤੇ ਵਾਅਦਾ ਕਰਨਾ ਮੈਂ ਬੋਰ ਨਹੀਂ ਕਰਾਂਗਾ, ਪ੍ਰੈਕਟੀਕਲ ਗੱਲ ਕਰਾਂਗਾ। ਤੇ ਜਦੋਂ ਅਸੀਂ ਇਨਵੀਟੇਸ਼ਨ ਕੰਪੇਨ ਕਰ ਰਹੇ ਸਾਂ ਇਸ ਕਾਨਫਰੰਸ ਨੂੰ ਆਰਗੇਨਾਈਜ਼ ਕਰਨ ਦੇ ਸਿਲਸਿਲੇ 'ਚ ਤੇ ਪੂਰੇ ਪੰਜਾਬ 'ਚ ਫਿਰ ਰਹੇ ਸਾਂ, ਤੇ ਮੇਰੇ ਆਪਣੇ ਜ਼ਿਹਨ 'ਚ ਵੀ ਤੇ ਕੁਝ ਦੋਸਤਾਂ ਦੇ ਜ਼ਿਹਨ 'ਚ ਵੀ, ਲੁਕਾਈ ਦੇ ਜ਼ਿਹਨ 'ਚ ਵੀ ਇਹ ਸਵਾਲ ਮੌਜੂਦ ਸੀ। ਮੇਰੇ ਕੋਲ ਕਈ ਦਫਾ ਪੁੱਛਿਆ ਗਿਆ ਕਿ ਲੋਕ ਪੰਜਾਬੀ ਕਿਉਂ ਪੜ੍ਹਨ, ਇਹਦੇ ਨਾਲ ਤੇ ਇਕੋਨਮੀ ਨਹੀਂ ਅਟੈਚ, ਰੋਜ਼ਗਾਰ ਕਿੱਥੇ ਮਿਲੇਗਾ। ਤੇ ਅੱਜ ਮੈਂ ਉਸ ਚੀਜ਼ ਦਾ ਜਵਾਬ ਦੇਣ ਆਇਆ। ਜਿੱਦਣ ਅਸੀਂ ਅਮਰ ਰਜ਼ਾ ਵੱਟੂ ਸਾਹਿਬ ਨਾਲ, ਨਾਸਰ ਢਿੱਲੂ ਸਾਹਿਬ ਨਾਲ, ਚੀਫ ਆਰਗੇਨਾਈਜ਼ਰ ਨੇ, ਇਹਨਾਂ ਦੇ ਨਾਲ ਰਾਣਾ ਸਿਕੰਦਰ ਹਯਾਤ ਸਾਹਿਬ ਕੋਲ ਗਏ, ਉਹਨਾਂ ਦੇ ਵਾਲਿਦ ਸਾਹਿਬ ਰਾਣਾ ਹਯਾਤ ਸਾਹਿਬ ਨੇ ਵੀ ਇਹੀ ਸਵਾਲ ਉਠਾਇਆ ਕਿ ਬੱਚੇ ਤੇ ਸਾਡੇ ਪਹਿਲੇ ਹੀ ਕਨਫਿਊਜ਼ ਨੇ ਕਿ ਸਕੂਲਾਂ ਦੇ ਵਿੱਚ ਉਰਦੂ ਵੀ ਪੜ੍ਹਾਈ ਜਾ ਰਹੀ ਹੈ ਤੇ ਇੰਗਲਿਸ਼ ਵੀ ਪੜ੍ਹਾਈ ਜਾ ਰਹੀ ਹੈ, ਤੁਸੀਂ ਇੱਕ ਨਵੀਂ ਜ਼ਬਾਨ ਲੈ ਕੇ ਆ ਰਹੇ ਹੋ। ਤੇ ਤੁਹਾਡੇ ਲੋਕਾਂ ਦੇ ਜ਼ਿਹਨ 'ਚ ਵੀ ਮੌਜੂਦ ਹੈ ਕਿ ਯਾਰ ਇਹ ਸੋਸ਼ਲ ਮੀਡੀਆ 'ਤੇ ਇਹਨਾਂ ਨੇ ਰੌਲਾ ਪਾਇਆ ਹੈ, ਜੀਵੇ ਪੰਜਾਬੀ ਪੰਜਾਬੀ ਪੰਜਾਬੀ, ਤੇ ਇਹ ਕੋਈ ਖੋਖਲੀ ਜੀ ਗੱਲ ਹੈ, ਇਹ ਕੋਈ ਗੱਲ ਬਣਦੀ ਨਹੀਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਪੂਰੀ ਦੁਨੀਆ ਦੇ ਵਿੱਚ ਜਿਹੜਾ ਲੈਂਗੁਏਜ ਬੇਸਡ ਕੈਰੀਅਰਸ ਨੇ ਨਾ, ਉਹ ਇਸ ਟਾਈਮ ਟ੍ਰੈਂਡਿੰਗ 'ਤੇ ਨੇ। ਤੁਸੀਂ ਜਰਮਨ 'ਚ ਦੇਖ ਲਓ, ਜਾ ਕੇ ਜਰਮਨੀ 'ਚ ਦੇਖ ਲਓ, ਚਾਈਨਾ 'ਚ ਦੇਖ ਲਓ, ਇਹਨਾਂ ਦੇ ਟਰਾਂਸਲੇਟਰ ਹੈਵੀ ਤਨਖਾਹਾਂ ਲੈਣ ਡਏ ਨੇ। ਤੇ ਸਿਰਫ ਇਹ ਤੁਹਾਨੂੰ ਮੈਂ ਦੱਸਾਂਗਾ ਕਿ ਇੱਕ ਇੰਡੀਵਿਜੂਅਲ ਦੇ ਤੌਰ 'ਤੇ, ਫਿਰ ਗਵਰਨਮੈਂਟ ਲੈਵਲ 'ਤੇ ਵੀ ਡਿਸਕਸ ਕਰਾਂਗੇ। ਤੇ ਉਸ ਹਵਾਲੇ ਨਾਲ ਅਗਰ ਵੇਖਿਆ ਜਾਏ ਤੇ ਟਰਾਂਸਲੇਟਰ ਜਾਂ ਜਿਹੜੇ ਪੰਜਾਬੀ ਦੇ ਟੀਚਰਸ ਨੇ, ਉਹ $10 ਤੋਂ ਲੈ ਕੇ $25 ਪਰ ਆਰ ਦੇ ਹਿਸਾਬ ਨਾਲ ਚਾਰਜ ਕਰ ਰਹੇ ਨੇ ਪੂਰੀ ਦੁਨੀਆ 'ਚ। ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਪੂਰੀ ਦੁਨੀਆ 'ਚ ਮਾਸ਼ਾਅੱਲਾ 20 ਤੋਂ 25 ਕਰੋੜ ਕਨਵਰਸੇਸ਼ਨਲ ਮਾਰਕੀਟ ਹੈ ਪੰਜਾਬੀਆਂ ਦੀ। ਇੰਨੇ ਪੰਜਾਬੀ ਜਿਹੜੇ ਨੇ ਉਹ ਪੰਜਾਬੀ ਬੋਲ ਸਕਦੇ ਨੇ, ਉਹ ਸੁਣਦੇ ਨੇ, ਸਮਝਦੇ ਨੇ। ਤੇ ਇੰਨੀ ਵੱਡੀ ਮਾਰਕੀਟ, ਜਾਪਾਨ ਦੀ ਆਬਾਦੀ ਤਕਰੀਬਨ 8 ਕਰੋੜ, ਤੇ ਇੰਨੀ ਵੱਡੀ ਆਬਾਦੀ ਵਾਸਤੇ ਫਿਰ ਅਗਰ ਤੁਸੀਂ ਉਹਦੇ ਨਾਲ ਇਕੋਨਮੀ ਅਟੈਚ ਕਰਨੀ ਹੈ ਤੇ ਨੌਜਵਾਨੋ ਤੁਹਾਡੇ ਵਾਸਤੇ ਮੈਂ ਗੱਲ ਜ਼ਰਾ ਗੌਰ ਕਰਿਓ। ਤੇ ਦੋਸਤੋ, ਤੁਸੀਂ ਅੱਜ ਕੱਲ੍ਹ ਤੁਹਾਨੂੰ ਪਤਾ ਕਿ 2.5 ਮਿਲੀਅਨ ਜਿਹੜੇ ਸਾਡੇ ਲੋਕ ਨੇ ਉਹ ਫ੍ਰੀਲਾਂਸਰਸ ਨੇ ਪੂਰੀ ਦੁਨੀਆ 'ਚ, ਤੇ ਕਾਫੀ ਜ਼ਿਆਦਾ ਕੰਟਰੀਬਿਊਟ ਕਰਨ ਡਏ ਨੇ। ਉਹਨਾਂ ਵਿੱਚੋਂ ਜਿਹੜੇ ਐਕਟਿਵ ਨੇ ਉਹ ਤਕਰੀਬਨ 5.5 ਲੱਖ ਨੇ, ਜਿਨ੍ਹਾਂ ਦੀ ਅਰਨਿੰਗ $1000 ਤੋਂ ਜ਼ਿਆਦਾ ਹੈ ਐਵਰੇਜ। ਤੇ ਅਗਰ ਆਪਾਂ ਗੱਲ ਕਰੀਏ ਫਾਈਵਰ ਦੀ, ਅਪਵਰਕ ਦੀ, ਡਿਜੀਟਲ ਮੀਡੀਆ ਮਾਰਕੀਟਿੰਗ ਦੀ, ਸੋਸ਼ਲ ਮੀਡੀਆ ਮਾਰਕੀਟਿੰਗ ਦੀ, YouTube ਦੀ, ਤੇ ਜਿੰਨਾ ਵੀ ਕੰਟੈਂਟ ਮੌਜੂਦ ਹੈ ਦੂਸਰੀਆਂ ਜ਼ਬਾਨਾਂ 'ਚ, ਉਹਨੂੰ ਆਪਾਂ ਟਰਾਂਸਲੇਟ ਕਰੀਏ। ਜਿਵੇਂ ਆਪਾਂ ਕਿਤਾਬਾਂ ਟਰਾਂਸਲੇਟ ਕਰ ਰਹੇ ਹਾਂ, ਇਸੇ ਤਰ੍ਹਾਂ ਹੀ ਇਹ ਜਿਹੜਾ ਲਰਨਿੰਗ ਹੈ IT ਦੀ, AI ਦੀ, ਇਹਨੂੰ ਪੰਜਾਬੀ 'ਚ ਟਰਾਂਸਲੇਟ ਕਰੀਏ। ਕਿਉਂ ਕਰੀਏ? ਇਸ ਵਾਸਤੇ ਕਿ ਸਾਡੇ ਬੱਚੇ
ਇੰਗਲਿਸ਼ ਨਹੀਂ ਸਹੀ ਤਰ੍ਹਾਂ ਉਹਨੂੰ ਸਿੱਖ ਪਾ ਰਹੇ ਤੇ ਅੰਡਰਸਟੈਂਡਿੰਗ ਤੁਹਾਡੀ ਇੰਨੀ ਕਲੀਅਰ ਹੋ ਜਾਏਗੀ ਨਾ, ਤੇ ਇਹ ਹੁਣ ਮੇਰਾ ਖਿਆਲ ਹੈ ਮੈਨੂੰ ਇਹਦੇ ਤੇ ਦਲੀਲ ਦੇਣ ਦੀ ਕੋਈ ਜ਼ਰੂਰਤ ਨਹੀਂ ਕਿ ਜਿਹੜੀ ਮਾਂ ਬੋਲੀ ਹੁੰਦੀ ਹੈ, ਮਾਂ ਬੋਲੀ ਦੇ ਵਿੱਚ ਜਿੰਨਾ ਤੁਸੀਂ ਲਰਨਿੰਗ ਕਰਾ ਲੈਣੀ ਹੈ ਨਵੀਂ ਪੀੜ੍ਹੀ ਨੂੰ, ਬੱਚਿਆਂ ਨੂੰ, ਉਹ ਕਿਸੇ ਹੋਰ ਜ਼ਬਾਨ 'ਚ ਨਹੀਂ ਹੋ ਸਕਦੀ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਅੱਜ ਸੈਸ਼ਨ ਕਰਨਾ ਸੀ ਤੇ ਬਾਹਰ ਇੱਕ ਬੱਚਾ ਮਿਲਿਆ, ਉਹਦਾ ਨਾਂ ਹੈ ਇhtisham ਕਾਜ਼ਮ, ਤੇ ਉਹਨੇ ਮੈਨੂੰ ਆਪਣਾ ਕਾਇਦਾ ਦਿਖਾਇਆ। ਰਾਣਾ ਸਿਕੰਦਰ ਯਾਦ ਸਾਹਿਬ ਨੇ ਤੇ ਮਾਸ਼ਾਅੱਲਾ ਕਿਹਾ ਕਿ 2 ਮਾਹ 'ਚ ਸਿਲੇਬਸ ਅਸੀਂ ਬਣਾ ਦਿਆਂਗੇ ਤੇ ਅਗਲੀ ਕਾਨਫਰੰਸ ਤੋਂ ਪਹਿਲੇ ਉਹ ਲਾਗੂ ਹੋ ਜਾਏਗਾ। ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਧੰਨਵਾਦ ਕਰਨੇ ਉਹਨਾਂ ਦਾ। ਤੇ ਲੇਕਿਨ ਉਹ ਬੱਚੇ ਨਾਲ ਮਿਲ ਕੇ ਉਹ ਕਾਇਦਾ ਵੇਖਿਆ ਮੈਂ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ 17 ਸਕੂਲਾਂ ਦੇ ਵਿੱਚ ਕਸੂਰ ਦੇ ਵਿੱਚ ਉਹਨਾਂ ਨੇ ਉਹ ਲਾਗੂ ਕਰ ਦਿੱਤਾ ਹੈ। ਉਹ ਕਾਇਦਾ ਚੂँकि ਮੈਂ ਆਪਣੇ ਕਾਲਜ HED ਹਾਇਰ ਐਜੂਕੇਸ਼ਨ ਡਿਪਾਰਟਮੈਂਟ ਨਾਲ ਅਟੈਚ ਹਾਂ ਤੇ ਆਪਣੇ ਅਦਾਰੇ ਦੇ ਵਿੱਚ ਕੈਰੀਅਰ ਕਾਉਂਸਲਿੰਗ ਸੈਂਟਰ ਦਾ ਹੈੱਡ ਵੀ ਹਾਂ, ਇਨਕੂਬੇਸ਼ਨ ਸੈਂਟਰ ਬਣਾਇਆ ਹੈ ਤੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੈਰੀਅਰਸ ਦੇ ਹਵਾਲੇ ਨਾਲ ਗਾਈਡ ਕਰੀਦਾ ਤੇ ਉਹ ਮੈਨੂੰ ਬੜਾ, ਤੇ ਆਪਣਾ ਸਕੂਲ ਵੀ ਚਲਾ ਰਹੇ ਹਾਂ ਇੱਕ ਰੂਟਸ ਗ੍ਰਾਮਰ ਸਕੂਲ ਦੇ ਨਾਮ ਤੋਂ, ਤੇ ਮੈਨੂੰ ਮੇਰਾ ਇੰਟਰਸਟ ਪੈਦਾ ਹੋਇਆ ਕਿ ਦੇਖੀਏ ਤੇ ਸਹੀ, ਤੇ ਉਹਨਾਂ ਨੇ ਇੰਨਾ ਸੋਹਣਾ ਲਿਟਰੇਚਰ ਉਹਦੇ 'ਚ ਪਾਇਆ ਹੈ ਕਿ ਦਿਲ ਖੁਸ਼ ਹੋ ਗਿਆ। ਜਿਹੜੀ ਅੱਜ ਕੱਲ੍ਹ ਗੱਲ ਕੀਤੀ ਜਾਂਦੀ ਹੈ ਐਕਟੀਵਿਟੀ ਬੇਸਡ ਲਰਨਿੰਗ ਦੀ, ਉਹ ਉਹਨਾਂ ਨੇ ਉਹ ਅਲਫ ਨੂੰ ਅਗਰ ਸ਼ੁਰੂ ਕੀਤਾ ਹੈ ਤੇ ਉਹਨਾਂ ਨੇ ਅਲਫ ਦੇ ਰਿਲੇਟਡ ਇੱਕ ਕਹਾਣੀ ਲਿਖੀ ਹੈ। ਬੱਚਿਆਂ ਨੂੰ ਕਹਾਣੀਆਂ ਪਸੰਦ ਨੇ ਨਾ ਜੀ, ਤੇ ਉਹ ਕਹਾਣੀ ਦੇ ਨਾਲ ਉਹਨਾਂ ਨੇ ਉਹ ਬੜਾ ਸੋਹਣਾ ਕਾਇਦਾ ਬਣਾਇਆ। ਤੇ ਦੇਖੋ ਇਹ ਇਕਨੋਮੀ ਅਟੈਚ ਹੋਈ ਕਿ ਨਹੀਂ। ਮੈਂ ਉਹਨਾਂ ਨਾਲ ਵਾਅਦਾ ਕੀਤਾ ਮੈਂ ਆਪਣੇ 4 ਕੈਂਪਸਾਂ ਦੇ ਵਿੱਚ ਉਹਨਾਂ ਦੀਆਂ ਕਿਤਾਬਾਂ ਲਗਵਾਵਾਂਗਾ ਤੇ ਰੋਜ਼ਗਾਰ ਜਨਰੇਟ ਹੋਏਗਾ ਕਿ ਨਹੀਂ ਹੋਏਗਾ। ਇਹ ਹਜੇ ਮੈਂ ਉਹ ਗੱਲਾਂ ਕਰ ਰਿਹਾ ਜਿਹੜੇ ਅਸੀਂ ਆਪ ਕਰ ਸਕਦੇ ਹਾਂ, ਤੁਸੀਂ ਨੌਜਵਾਨ ਕਰ ਸਕਦੇ ਹੋ। ਤੇ ਗਵਰਨਮੈਂਟ ਲੈਵਲ ਤੇ ਵੀ ਦੇਖੋ ਕਿੰਨਾ ਅੱਛਾ ਹੈ ਕਿ ਗਵਰਨਮੈਂਟ ਸਾਨੂੰ ਸਪੋਰਟ ਕਰਦੀ ਪਈ ਹੈ। ਔਰ ਇਸ ਕਾਮਯਾਬੀ ਨੂੰ ਅਸੀਂ ਸੈਲੀਬ੍ਰੇਟ ਨਹੀਂ ਕਰ ਪਾਏ ਕਿਉਂਕਿ ਕਾਨਫਰੰਸ ਸੀ, ਨਾ ਵੱਟੂ ਸਾਹਿਬ ਲਾ ਸਕੇ, ਨਾ ਨਾਸਰ ਭਾਈ ਲਾ ਸਕੇ, ਨਾ ਮੈਂ ਲਗਾ ਸਕਿਆ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਕਿ ਜਿਹੜਾ ਐਲਾਨ ਕੀਤਾ ਹੈ ਰਾਣਾ ਸਿਕੰਦਰ ਯਾਦ ਸਾਹਿਬ ਨੇ ਕਿ ਇਹ ਸਾਨੂੰ ਤੇ ਖਾਬ ਲੱਗਦਾ ਹੈ। ਮੈਨੂੰ ਤੇ ਐਵੇਂ ਲੱਗਦਾ ਹੈ ਕਿ ਇਹ ਉਹਨਾਂ ਵੱਡੇ ਸਾਡੇ ਪੰਜਾਬੀ ਦੇ ਜਿਹੜੇ ਸੇਵਕ ਨੇ, ਜਿਹੜੇ ਟੀਚਰਸ ਨੇ, ਜਿਹੜੇ ਮੇਰਾ ਤੇ ਸਬਜੈਕਟ ਇਕਨੋਮਿਕਸ ਤੇ ਮੈਂ ਤੇ ਪੰਜਾਬੀ ਦੇ ਹਵਾਲੇ ਨਾਲ ਐਡਾ ਨਹੀਂ ਹੈ, ਲੇਕਿਨ ਮੇਰਾ ਚਲੋ ਪੰਜਾਬੀ ਨਾਲ ਪਿਆਰ ਜ਼ਰੂਰ ਹੈ। ਤੇ ਮੈਂ ਗੱਲ ਕਰਨਾ ਕਿ ਉਹਨਾਂ ਸਾਰਿਆਂ ਨੂੰ ਸਲਾਮ ਹੈ ਜਿਨ੍ਹਾਂ ਨੇ ਕਾਵਿਸ਼ਾਂ ਕੀਤੀਆਂ ਔਰ ਅੱਜ ਉਹ ਹਕੀਕਤ ਬਣ ਗਿਆ, ਉਹ ਖਾਬ ਪੂਰਾ ਹੋ ਗਿਆ। ਤੇ ਮਜਾਜਨ ਜੀ ਬੈਠੇ ਨੇ, ਇਹਨਾਂ ਨੇ ਜਿੰਨੀ ਅਵੇਅਰਨੈਸ ਕ੍ਰੀਏਟ ਕੀਤੀ ਹੈ ਸਾਡੀ ਜ਼ਬਾਨ ਦੇ ਹਵਾਲੇ ਨਾਲ, ਲਿਪੀਆਂ ਦੇ ਹਵਾਲੇ ਨਾਲ, ਲਹਿਜੇ, ਸਾਰੇ ਮਾਮਲਾਤ ਜਿਹੜੇ ਕੀਤੇ ਨੇ, ਮੈਨੂੰ ਲੱਗਦਾ ਪੰਜਾਬੀ ਨੈਸ਼ਨਲਿਜ਼ਮ ਦਾ ਨਾਰਾ ਜਿਹੜਾ ਉਧਰ ਚੜ੍ਹਦੇ 'ਚ ਲੱਗਿਆ, ਅਸੀਂ ਇਹਨਾਂ ਤੋਂ ਅੱਗੇ ਨਿਕਲਾਂਗੇ ਇਨਸ਼ਾਅੱਲਾ। ਇੱਕ ਦਿਨ ਆਏਗਾ ਕਿ ਪੂਰੀ ਦੁਨੀਆ 'ਚ ਔਰ ਮੇਰੀ ਖੁਆਇਸ਼ ਹੈ ਕਿ ਸਾਡੀ ਅਗਲੀ ਕਾਨਫਰੰਸ ਬਾਈ ਨਾਸਰ ਤੇ ਅਹਿਮਦ ਰਜ਼ਾ ਵੱਟੂ ਸਾਹਿਬ ਦੀ ਕਿਆਦਤ ਦੇ ਵਿੱਚ ਇਹ ਮਾਂ ਬੋਲੀਆਂ ਦਾ ਸਭ ਤੋਂ ਵੱਡਾ ਮੇਲਾ ਹੋਏਗਾ ਪੂਰੀ ਦੁਨੀਆ 'ਚ ਇਨਸ਼ਾਅੱਲਾ। ਔਰ ਜਿਸ ਤਰ੍ਹਾਂ ਮੈਂ ਮੌਜੂ ਤੋਂ ਹਟ ਨਾ ਜਾਵਾਂ, ਜਿਵੇਂ ਕਿ ਮੈਂ ਪੰਜਾਬੀ ਨੂੰ ਰੋਜ਼ਗਾਰ ਕਾਂਡ ਦੀ ਵੀ ਕਰੋ ਮਾਜ਼ਰਤ ਜੀ ਕੋਈ ਨਹੀਂ, ਠੀਕ ਹੈ ਮੈਂ ਕਰ ਲੈਨੇ, ਇਹ ਵੀ ਆਉਂਦਾ। ਅੱਛਾ ਇਹ ਜੀ, ਤੇ ਉਹ ਮੈਂ ਤੁਹਾਨੂੰ ਦੱਸ ਰਿਹਾ ਸਾਂ ਕਿ ਪੰਜਾਬੀ ਨੂੰ ਰੋਜ਼ਗਾਰ ਨਾਲ ਕਿਵੇਂ ਜੋੜਨਾ, ਤੇ ਰੋਜ਼ਗਾਰ ਨਾਲ ਆਪਾਂ ਐਵੇਂ ਜੋੜ ਸਕਨੇ ਆ ਕਿ ਬਈ ਉਹ ਸਾਰੇ ਜਿਹੜੇ ਡਿਜੀਟਲ ਐਪਸ ਨੇ ਪੰਜਾਬੀ 'ਚ ਤਰਜਮੇ ਕਰ ਦਿਓ, ਠੀਕ ਹੈ। ਕਾਰਟੂਨਸ ਗੁਲਾਮ ਰਸੂਲ ਤੇ ਕਨੀਜ਼ ਫਾਤਮਾ ਚੱਲਣ ਡਿਆ ਤੇ ਆਪਣਾ ਪੰਜਾਬੀ ਦਾ ਕੋਈ ਕਾਰਟੂਨ ਦੀ ਇੰਡਸਟਰੀ ਬਹੁਤ ਬੜੀ ਹੈ, ਗੇਮਿੰਗ ਇੰਡਸਟਰੀ ਬਹੁਤ ਬੜੀ ਹੈ। ਇਹ ਨੌਜਵਾਨ ਪਿੱਛੇ ਬੈਠੇ ਨੇ, ਇਸ ਦਫਾ ਅਸੀਂ ਯੂਨੀਵਰਸਿਟੀਆਂ ਦੇ ਲਾਹੌਰ 'ਚ ਸਟੂਡੈਂਟ ਕੱਢ ਕੇ ਲਿਆਏ ਆ ਤੇ ਪੰਜਾਬੀ ਨਾਲ ਪਿਆਰ ਪੈਦਾ ਹੋਵੇ ਇਹਨਾਂ 'ਚ। ਤੇ ਇਹ ਤੁਸੀਂ ਇਹ ਕੰਮ ਕਰੋ ਇੰਡੀਵਿਜੂਅਲ ਲੈਵਲ ਤੇ। ਗਵਰਨਮੈਂਟ ਲੈਵਲ ਤੇ ਆ ਜਾਂਦੇ ਆ ਇਨਸ਼ਾਅੱਲਾ, ਸਿਲੇਬਸ ਲਾਗੂ ਹੋ ਜਾਏਗਾ, ਸਿਲੇਬਸ ਦੀ ਪਬਲੀਕੇਸ਼ਨ ਹੋਏਗੀ, ਇਹ ਸਾਰਿਆਂ ਦਾ ਹੀ ਇਹਦੇ ਵਿੱਚ ਨਫਾ ਹੋਏਗਾ। ਤੇ ਪ੍ਰਾਇਮਰੀ ਟੀਚਰਸ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਪੰਜਾਬੀ ਦੇ ਟੀਚਰ ਤਾਇਨਾਤ ਹੋਣਗੇ। ਸਾਡੇ ਕਾਲਜਸ 'ਚ ਪੰਜਾਬੀ ਦੀਆਂ ਸੀਟਾਂ ਖਤਮ ਹੋ ਗਈਆਂ ਨੇ। ਸਾਡੇ ਬੜੀ ਖੁਸ਼ਕਿਸਮਤੀ ਹੈ ਕਿ HED ਦੇ ਵੀ ਜਿਹੜੇ ਵਜ਼ੀਰ ਨੇ ਉਹ ਰਾਣਾ ਸਿਕੰਦਰ ਯਾਦ ਸਾਹਿਬ ਨੇ, ਤੇ ਉਹਨਾਂ ਦਾ ਬਾਰ-ਬਾਰ ਧੰਨਵਾਦ ਕਰਨ ਨੂੰ ਦਿਲ ਕਰਦਾ। ਉਹਨਾਂ ਨੇ ਸਾਡੇ ਵਾਸਤੇ ਰਸਤੇ ਆਸਾਨ ਕਰ ਦਿੱਤੇ ਨੇ। ਤੇ ਇਸ ਤਰ੍ਹਾਂ ਕਰਕੇ ਗਵਰਨਮੈਂਟ ਲੈਵਲ ਤੇ ਮੈਂ ਕਹਿੰਦਾ ਕਿ ਅਣਗਿਣਤ ਇਕਨੋਮੀ ਦੇ ਜ਼ਰੀਏ ਨੇ ਜਿਨ੍ਹਾਂ ਨਾਲ ਲੋਕਾਂ ਦਾ ਰੋਜ਼ਗਾਰ ਵੱਧ ਸਕਦਾ। ਤੇ ਅਗਰ ਆਪਾਂ ਗੱਲ ਕਰੀਏ ਰੋਜ਼ਗਾਰ ਦੀ, ਉਹ ਪਿੱਛੇ ਵਕਾਰ ਬੈਠਾ ਹੈ ਆਖਰੀ ਸੀਟ ਦੇ ਉੱਤੇ, ਤੇ ਪੰਜਾਬੀ ਵਲੌਗਿੰਗ ਦਾ, ਪੰਜਾਬੀ ਕੰਟੈਂਟ ਕ੍ਰੀਏਟਰ ਦਾ ਜਿਹੜਾ ਉਹਨੇ ਆਈਡੀਆ ਪੇਸ਼ ਕੀਤਾ, ਦੱਸੋ ਮੈਂ ਹੁਣ ਪੁੱਛਾਂ ਉਹਦੇ ਕੋਲ ਕਿੰਨੀ ਉਹਦੀ ਅਰਨਿੰਗ ਹੈ? ਇਹ ਰਾਹ ਨਹੀਂ ਹੈ, ਇਹ ਤੁਹਾਡੇ ਵਾਸਤੇ ਰਾਹ ਹੈ। ਹਾਂ, ਹਰ ਬੰਦੇ ਨੇ ਉਹੀ ਕੰਮ ਕਰਨਾ ਜਿਹੜਾ ਉਹਨੂੰ ਸੂਟ ਕਰਦਾ। ਜਿਵੇਂ ਨਾਸਰ ਦੀ ਬੜੀ ਪਿਆਰੀ ਗੱਲ ਹੈ, ਕਹਿੰਦਾ ਵੀ ਮੈਂ ਆਪਣਾ ਕੰਮ ਕਰਨਾ ਹੈ, ਵੱਟੂ ਸਾਹਿਬ ਨੇ ਆਪਣਾ ਕੰਮ ਕਰਨਾ ਹੈ, ਤੇ ਹਰ ਬੰਦਾ ਆਪਣਾ ਕੰਮ ਕਰਨ ਲੱਗ ਪਏ ਤੇ ਕੋਈ ਰੌਲਾ ਨਹੀਂ। ਪੰਜਾਬੀ ਦਾ ਨਾਰਾ ਲਾਇਆ ਜੇ ਵੱਡਿਓ, ਇਹ ਸ਼ਾਨਾਂ ਵਾਲਿਓ, ਇਹ ਪੰਜਾਬੀ ਜਿਹੜੀ ਇਹ ਇਨਸ਼ਾਅੱਲਾ ਇਹ ਰਸਤੇ ਆਸਾਨ ਹੋਣਗੇ। ਇਹ ਕਾਫਲਾ ਵੱਡਾ ਹੋ ਰਿਹਾ ਹੈ ਤੇ ਇਨਸ਼ਾਅੱਲਾ ਤੇ ਪੰਜਾਬੀ ਨੂੰ ਬੜੀ ਆਸਾਨੀ ਨਾਲ
ਤੁਸੀਂ ਰੋਜ਼ਗਾਰ ਨਾਲ ਜੋੜ ਸਕਦੇ ਹੋ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅੱਜ ਦੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਡਿਜੀਟਲ ਜਿਹੜੀ ਦੁਨੀਆ ਹੈ ਉਸਨੇ ਵਿੱਚ ਸਭ ਤੋਂ ਜ਼ਿਆਦਾ ਅੱਗੇ ਹੈ। ਰੀਲਸ ਹੋ ਜਾਣ, ਟ੍ਰੈਂਡਸ ਹੋ ਜਾਣ, ਐਸਥੈਟਿਕਸ ਹੋ ਜਾਣ। ਤਾਂ ਮੈਂ ਗੁਰੀਤ ਸਾਹਿਬ ਤੋਂ ਸਵਾਲ ਕਰਾਂਗੀ ਕਿ ਤੁਹਾਨੂੰ ਲੱਗਦਾ ਹੈ ਕਿ ਇਸ ਡਿਜੀਟਲ ਸਪੇਸ ਦੇ ਕਰਕੇ ਇੱਕ ਡਿਜੀਟਲ ਵੈਕਿਊਮ ਬਣ ਗਿਆ ਹੈ, ਨਵੀਂ ਪੀੜ੍ਹੀ ਨੂੰ ਬਸ ਪੰਜਾਬੀ ਦਿਖਣਾ ਚਾਹੁੰਦੇ ਨੇ, ਬਣਨਾ ਨਹੀਂ ਚਾਹੁੰਦੇ, ਅਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਗੱਲ ਹੈ, ਇਸ ਤਰ੍ਹਾਂ ਸੱਚ ਹੈ? ਜੇ ਨਹੀਂ ਹੈ ਤਾਂ ਵੀ ਦੱਸ ਦਿਓ, ਜੇ ਹੈ ਤਾਂ ਵੀ। ਜੀ आवाज़ आ रही है जी? शुक्रिया। हाजरीन अस्सलाम वालेकुम, सत श्री अकाल। बड़े मुअज़्ज़ज़ मेहमान बैठे ने सामने तो मैं अपने आप को इकट्ठा करके बैठा। मेरी हालत उस तरह की है। बाबा शाह हुसैन याद आ रहा, उन्होंने कहा सज्जना बोलन दी जा नहीं। सो जिम्मेवारी है। सो मेरे कोल दो नुकते ने। ਜਿਹੜੀ ਗੱਲ ਪਹਿਲਾਂ ਡਾਕਟਰ ਖਾਲਿਦ ਹੋਰਾਂ ਨੇ ਆਖੀ ਬਹੁਤ ਸੋਹਣੀ, ਉਹਨਾਂ ਨੇ ਇੱਕ ਇੰਟਰੋਡਕਸ਼ਨ ਹੀ ਦੇ ਦਿੱਤੀ, ਜਿਹੜਾ ਮੈਂ ਵੀ ਪੁਆਇੰਟ ਕਹਿਣਾ ਸੀ ਕਿ ਜਿਹੜਾ ਡਿਸਕਨੈਕਟ ਹੈਗਾ ਉਹ ਆਇਡੈਂਟੀਟੀ ਕ੍ਰਾਈਸਿਸ ਦੇ ਵਿੱਚੋਂ ਆਉਂਦਾ ਹੈ। ਸੋ ਆਪਾਂ ਉਹਦੀ ਡਿਜੀਟਲ ਦੀ ਜਾਂ ਨਵੀਂ ਪੀੜ੍ਹੀ ਦੀ, ਸੋਸ਼ਲ ਮੀਡੀਆ ਦੀ ਗੱਲ ਵੀ ਕਰਾਂਗੇ। ਪਰ ਇਹ ਜਿਹੜਾ ਡਿਸਕਨੈਕਟ ਹੈਗਾ, ਇਹ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ ਵੀ ਇਹਦੇ ਕਾਰਨ ਕੀ ਨੇ ਅਤੇ ਸਾਡੇ ਨਾਲ ਹੋਇਆ ਕੀ ਹੈ। ਪਰ ਉਹ ਜਿਹੜਾ ਸਾਡੀ ਨਵੀਂ ਪੀੜ੍ਹੀ ਨੂੰ ਅਸੀਂ ਇਹ ਹਜੇ ਦੱਸ ਨਹੀਂ ਸਕੇ, ਉਹ ਬਹੁਤ ਦੱਸਣ ਦੀ ਲੋੜ ਹੈ ਕਿ ਸਾਡੇ ਨਾਲ ਵਾਪਰਿਆ ਕੀ ਹੈ। ਸਾਡਾ ਇਤਿਹਾਸ, ਉਹਦਾ ਓਬਜੈਕਟਿਵ ਐਨਾਲਿਸਿਸ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਸਾਰੀਆਂ ਸ਼ੈਲੋ ਚੀਜ਼ਾਂ ਦਿਖਦੀਆਂ ਨੇ, ਜਿਹਦੇ ਕਰਕੇ ਉਸ ਡਿਸਕਨੈਕਟ ਦੇ ਵਿੱਚ ਵਾਧਾ ਹੁੰਦਾ ਹੈ। ਪਰ ਇਹ ਦੱਸਣਾ ਬੇਹੱਦ ਜ਼ਰੂਰੀ ਹੈ ਬੱਚਿਆਂ ਨੂੰ ਕਿ ਓਬਜੈਕਟਿਵ ਐਨਾਲਿਸਿਸ, ਕਿ ਉਹਨਾਂ ਕੋਲੇ ਚਾਰ ਪੱਖ, ਚਾਰ ਗੱਲਾਂ ਸਾਹਮਣੇ ਰੱਖੋ, ਓਬਜੈਕਟਿਵਲੀ ਕ੍ਰਿਟੀਕਲ ਥਿੰਕਿੰਗ ਦੇ ਹਿਸਾਬ ਨਾਲ ਐਨਾਲਾਈਜ਼ ਕਰਨ। ਮੈਂ ਸਾਲ ਕੁ ਪਹਿਲਾਂ ਆਪਣੇ ਗਰਾਜ ਦੀ ਵਾਲ 'ਤੇ ਟੰਗਣ ਵਾਸਤੇ ਸਾਂਝੇ ਪੰਜਾਬ ਦਾ ਨਕਸ਼ਾ ਬਣਾ ਰਿਹਾ ਸੀ। ਨਕਸ਼ਾ ਮੁਕੰਮਲ ਕੀਤਾ ਪਲਾਈਵੁੱਡ ਦੇ ਉੱਤੇ, ਅਤੇ ਮੇਰਾ ਬੇਟਾ ਆ ਗਿਆ 16 ਸਾਲ ਦਾ। ਉਹ ਕਹਿੰਦਾ ਪਾਪਾ ਮੈਨੂੰ ਨਾ ਇਹ ਨਕਸ਼ਾ ਜਿਹੜਾ ਇਹ ਮੇਰੇ ਐਕਸਬਾਕਸ ਦੇ ਰਿਮੋਟ ਕੰਟਰੋਲ ਵਰਗਾ ਲੱਗ ਰਿਹਾ ਹੈ। ਐਕਸਬਾਕਸ ਜਿਹੜਾ ਸੋਨੀ ਦਾ ਨਾ ਗੇਮਿੰਗ, ਉਹ ਇੱਦਾਂ ਦਾ। ਮੈਂ ਕਿਹਾ ਬੜੀ ਕਮਾਲ ਦੀ ਆਬਜ਼ਰਵੇਸ਼ਨ ਹੈ। ਅਤੇ ਮੈਨੂੰ ਇੱਕ ਗੱਲ ਔੜੀ, ਮੈਂ ਕਿਹਾ ਪੁੱਤਰ ਇਹ ਦੱਸੋ ਕਿ ਐਕਸਬਾਕਸ ਦੇ ਰਿਮੋਟ ਨਾਲ ਤੁਸੀਂ ਕਰਦੇ ਕੀ ਹੋ? ਕਹਿੰਦਾ ਜੀ ਗੇਮਾਂ ਖੇਡਦੇ ਹਾਂ। ਮੈਂ ਕਿਹਾ ਬਸ ਇਹੀ ਗੱਲ ਹੈ, ਸਾਡੇ ਨਾਲ ਵੀ ਬੜੀਆਂ ਗੇਮਾਂ ਹੀ ਖੇਡੀਆਂ ਗਈਆਂ। ਫਿਰ ਉਸ ਤੋਂ ਬਾਅਦ ਸਾਡੀ ਕਨਵਰਸੇਸ਼ਨ ਹੋਈ, ਦੱਸਿਆ ਗਿਆ ਕਿ ਮੇਰਾ ਕੀ ਮਤਲਬ ਹੈ, ਕਿਸ ਤਰ੍ਹਾਂ ਦੀਆਂ ਗੇਮਾਂ ਖੇਡੀਆਂ। ਪਰ ਸਾਡੀ ਉੱਥੇ ਇੱਕ ਮਜਬੂਰੀ ਹੈ ਕਿ ਸਾਨੂੰ ਕਲਚਰਲ ਫਰੇਮ ਸਵਿਚ ਕਰਨੇ ਪੈਂਦੇ ਆ। ਇੱਕ ਫਰੇਮ ਸਵਿਚਿੰਗ ਹੁੰਦੀ ਹੈ, ਅਸੀਂ ਕੰਮ 'ਤੇ ਜਾਂ ਸਕੂਲਾਂ ਦੇ ਵਿੱਚ ਇੱਕ ਹੋਰ ਕਲਚਰਲ ਫਰੇਮ 'ਚ ਰਹਿੰਦੇ ਹਾਂ। ਘਰ ਤੱਕ ਆਉਂਦਿਆਂ ਬੱਚਿਆਂ ਨੂੰ ਅੰਗਰੇਜ਼ੀ ਤੋਂ ਪੰਜਾਬੀ 'ਚ ਸਵਿਚ ਕਰਵਾਈਦਾ। ਫਿਰ ਪੰਜਾਬੀ ਦੇ ਵਿੱਚ ਸਾਡੇ ਬੱਚੇ ਕਈ ਵਾਰੀ ਥੈਂਕਸ ਗਿਵਿੰਗ ਪਰੇਡ ਦੇ ਵਿੱਚ ਸ਼ਾਮਲ ਹੁੰਦੇ ਆ ਸਕੂਲ 'ਚ, ਫਿਰ ਸ਼ਾਮ ਨੂੰ ਉਹਨਾਂ ਦੀ ਭੰਗੜੇ ਦੀ ਰਿਹਰਸਲ ਹੁੰਦੀ ਹੈ। ਸੋ ਉਹ ਸਾਨੂੰ ਉਹ ਕੁਛ ਕਰਨਾ ਪੈਂਦਾ। ਇੱਥੇ ਉਹ ਨਹੀਂ ਹੈ, ਇੱਥੇ ਸਗੋਂ ਸਹੂਲਤ ਹੈ ਕਿ ਸਾਡਾ ਕਲਚਰਲ ਫਰੇਮ ਵੀ ਉਹੀ ਹੈ ਸਾਡੇ ਬੱਚਿਆਂ ਦੇ ਕੋਲ। ਪਰ ਅਸੀਂ ਇਸ ਚੀਜ਼ ਨੂੰ ਜਾਰੀ ਰੱਖੀਏ, ਲਗਾਤਾਰ ਬੱਚਿਆਂ ਦੇ ਨਾਲ ਕਨਵਰਸੇਸ਼ਨਸ ਕਰੀਏ। ਜਿਵੇਂ ਡਾਕਟਰ ਖਾਲਿਦ ਹੋਣਾ ਨੇ ਵੀ ਕਿਹਾ ਸੀਗਾ ਕਿ ਵਾਰੀ ਇੱਕ ਗੱਲ ਨੂੰ ਆਪਾਂ ਰਿਪੀਟ ਕਰੀਏ। ਪਰ ਅਮਰੀਕਾ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਸਿਆਸਤਦਾਨ ਇੱਕ ਝੂਠ ਨੂੰ 100 ਵਾਰੀ 200 ਵਾਰੀ ਕਹਿੰਦੇ ਰਹਿੰਦੇ ਆ ਅਤੇ ਆਪਣੀ ਗੱਲ ਨੂੰ ਫਿਰ ਉਹ ਸੱਚ ਮਨਵਾ ਛੱਡਦੇ ਆ। ਅਤੇ ਜਿਹੜੇ ਸਾਡੇ ਕੋਲ ਇਹ ਸੱਚ ਹੈ, ਫਿਰ ਅਸੀਂ ਉਹਨਾਂ ਨੂੰ ਕਿਉਂ ਨਾ ਵਾਰੀ ਕਰੀਏ। ਮੈਂ ਚਾਹੁੰਦਾ ਸ਼ਾਇਦ ਕਿ ਜੇ ਤੁਹਾਡਾ ਮੌਕਾ ਮਿਲੇ ਤਾਂ ਪਾਰਟੀਸ਼ਨ ਮਿਊਜ਼ੀਅਮ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ, ਉੱਥੇ ਤੁਸੀਂ ਜਾਓ, ਦੇਖੋ, ਬੱਚਿਆਂ ਨੂੰ ਵੀ ਲੈ ਕੇ ਜਾਓ। ਹੋਰ ਇਹਨਾਂ ਥਾਵਾਂ 'ਤੇ, ਇਹੋ ਜਿਹੀਆਂ ਥਾਵਾਂ 'ਤੇ ਜਿੱਥੋਂ ਪਤਾ ਲੱਗੇ। ਹਾਂਜੀ, ਮੈਂ ਦੁਆ ਕਰਦਾ ਕਿ ਉਹ ਚੀਜ਼ ਹੋਵੇ। ਸੋ ਜਿਹੜੀ ਮੈਂ ਪਹਿਲਾ ਨੁਕਤਾ ਆਪਣਾ ਇਸ ਚੀਜ਼ ਦੇ ਨਾਲ ਸਮੇਟਦਾ ਜੀ ਕਿ ਜਿਹੜੀ ਐਜੂਕੇਸ਼ਨ ਹੈ, ਅੱਜ ਇੱਥੇ ਵੀ ਐਜੂਕੇਸ਼ਨ ਹੋ ਰਹੀ ਹੈ, ਜਿਹੜੀ ਗੈਰ ਰਸਮੀ ਐਜੂਕੇਸ਼ਨ ਹੈ, ਅਤੇ ਸਕੂਲਾਂ ਦੇ ਜ਼ਰੀਏ ਵੀ ਐਜੂਕੇਸ਼ਨ ਬੇਹੱਦ ਜ਼ਰੂਰੀ ਹੈ। ਬੱਚਿਆਂ ਦੀ ਕ੍ਰਿਟੀਕਲ ਥਿੰਕਿੰਗ ਡਿਵੈਲਪ ਕਰਨੀ, ਉਹਨਾਂ ਨੂੰ ਰੱਟਾਬਾਜ਼ੀ ਦੇ ਵਿੱਚੋਂ ਜਾਂ ਉਹਨਾਂ ਨੂੰ ਆਪਣੀ ਹੋਰ ਆਈਡੈਂਟੀਟੀ ਵਾਲੇ ਮਸਲੇ ਦੇ ਵਿੱਚੋਂ ਬਾਹਰ ਕੱਢਣ ਦੀ ਲੋੜ ਹੈ। ਕਿਸੇ ਸਿਆਣੇ ਨੇ ਆਖਿਆ ਸੀ ਕਿ ਕਿਸੇ ਮੁਲਕ ਦੀ ਜਾਂ ਮੁਆਸ਼ਰੇ ਦੀ ਤਰੱਕੀ ਵਾਸਤੇ 3 ਚੀਜ਼ਾਂ ਬਹੁਤ ਲਾਜ਼ਮੀ ਨੇ। ਪਹਿਲੀ ਤਾਲੀਮ, ਦੂਜੀ ਤਾਲੀਮ, ਤੀਜੀ ਤਾਲੀਮ। ਮੇਰਾ ਦੂਸਰਾ ਨੁਕਤਾ ਜੀ, ਮੈਂ ਉਹ ਕਹਿੰਦਾ ਕਿ ਮੇਰੇ ਕੋਲ ਟਾਈਮ ਬਹੁਤ ਕਮ ਹੈ, ਬਸ ਇੱਕ ਮਿੰਟ ਦੇ ਵਿੱਚ, ਕਿ ਸਾਡੀ ਸਮੱਸਿਆ ਬਰਨੇ ਸਗੀਰ ਦੀ ਇਹ ਰਹੀ ਹੈ ਕਿ ਸ਼ਾਇਦ ਪੁਰਾਣੇ ਵੇਲਿਆਂ ਤੋਂ, ਰਾਜਾਸ਼ਾਹੀ ਦੇ ਵੇਲਿਆਂ ਤੋਂ, ਕਿ ਜਿਹੜਾ ਬੰਦਾ ਪੜ੍ਹ ਲਿਖ ਗਿਆ ਉਹ ਲੋਕਾਂ ਕੋਲੋਂ ਟੁੱਟ ਗਿਆ। ਅਸੀਂ ਪੜ੍ਹਾਈ ਲਿਖਾਈ ਲੋਕਾਂ ਤੱਕ ਲੈ ਕੇ ਨਹੀਂ ਆਏ। ਅਸੀਂ ਇਸ ਚੀਜ਼ ਦਾ ਵੀ ਡਿਸਕਨੈਕਟ ਜਿਹੜਾ ਉਹ ਹੈ, ਉਹ ਸੋਸ਼ਲ ਮੀਡੀਆ ਨੇ ਕਵਰ ਕਰਨਾ ਹੈ। ਖੇਤੀਬਾੜੀ ਸਾਇੰਸ ਦੇ ਵਿੱਚ ਮੈਂ ਕੰਮ ਕਰਨਾ, ਖੇਤੀਬਾੜੀ ਦੀ ਪੜ੍ਹਾਈ, ਲੋਕਾਂ ਨੂੰ ਇੰਪਾਵਰ ਕਰਨਾ। ਸੋ ਬਜਾਏ ਇਸ ਦੇ ਕਿ ਅਸੀਂ ਲੋਕਾਂ ਨੂੰ ਕਿਸੇ ਹੋਰ ਪਾਸੇ ਨੂੰ ਭੇਜਣ ਦੀ ਕੋਸ਼ਿਸ਼ ਕਰੀਏ, ਸਾਇੰਸ ਨੂੰ ਲੋਕਾਂ ਤੱਕ ਲੈ ਕੇ ਆਈਏ। ਸਾਡੇ ਬੱਚੇ ਸਾਇੰਸ ਪੜ੍ਹ ਕੇ ਆਪਣੇ ਆਪ 'ਤੇ ਮਾਣ ਕਰਨ, ਅਤੇ ਉਹ ਲੋਕਾਂ ਵਿੱਚ ਜਾ ਕੇ ਬੈਠਣ, ਸੱਥ ਦੇ ਵਿੱਚ ਬੈਠਣ, ਸਾਇੰਸ ਦੀਆਂ ਗੱਲਾਂ ਕਰਨ।
ਸੋ ਇਹ ਮੇਰੀਆਂ ਚੀਜ਼ਾਂ ਸੀ। ਮੈਂ ਅੱਜ ਚੀਮਾ ਸਾਹਿਬ ਹੋਣਾ ਦੀ ਇਕਨੋਮਿਕ ਉਹਦੇ ਨਾਲ ਇੱਕ ਚੀਜ਼ ਮੈਂ ਨੁਕਤਾ ਜਿਹੜਾ ਕਿ ਮੈਨੂੰ ਅਲੱਗ-ਅਲੱਗ ਮੁਲਕਾਂ 'ਚ ਜਾਣਾ ਪੈਂਦਾ ਕੰਮ ਦੇ ਸਿਲਸਿਲੇ 'ਚ, ਅਤੇ ਮੈਂ ਜ਼ਾਰਾਗੋਜ਼ਾ ਬਾਰਸਲੋਨਾ ਏਰੀਆ 'ਚ ਕੁਝ ਟਾਈਮ ਸਪੈਂਡ ਕੀਤਾ ਸਪੇਨ 'ਚ, ਅਤੇ ਮੈਂ ਉੱਥੇ ਮੇਰੇ ਕੋਲ ਗੂਗਲ ਲੈਂਸ ਸੀਗਾ। ਜਦੋਂ ਗਰੋਸਰੀ ਦੇ ਵਿੱਚ ਕਰਨਾ, ਮੈਨੂੰ ਇਹ ਨਹੀਂ ਪਤਾ ਸੀ ਦੁੱਧ ਹੈ ਕਿ ਲੱਸੀ ਹੈ, ਉਹ ਦੇਖਣ ਵਾਸਤੇ ਗੂਗਲ ਲੈਂਸ ਜਿਹੜੀ ਟਰਾਂਸਲੇਟਰ ਉਹ ਮੈਂ ਕਰਦਾ, ਅਤੇ ਮੈਨੂੰ ਦੱਸਿਆ ਕਿ ਸਪੈਨਿਸ਼ ਦੇ ਨਾਲ ਇਹ ਹੱਲ ਨਹੀਂ ਹੋਣਾ, ਕਨਫਿਊਜ਼ ਹੋ ਜਾਂਦੇ ਨੇ, ਕੈਟਾਲਨ ਡਾਊਨਲੋਡ ਕਰੋ। ਸੋ ਉਹਨਾਂ ਦੀ ਆਪਣੀ ਭਾਸ਼ਾ ਉਹਦੇ 'ਤੇ ਰਸ਼ਕ ਕਰਦੇ ਆ। ਸੋ ਇਹ ਇਕਨੋਮਿਕ ਜਿਹੜੀ ਲੈਂਗੁਏਜ ਦੇ ਨਾਲ, ਸੋ ਬੇਹੱਦ ਇਸ ਤਰ੍ਹਾਂ ਦੇ ਹੈਗੇ ਨੇ। ਸੋ ਸੋਸ਼ਲ ਮੀਡੀਆ ਦਾ ਜਿਹੜਾ ਕੰਮ ਹੈਗਾ ਉਹ ਇਹਨਾਂ ਚੀਜ਼ਾਂ ਨੂੰ ਕਰਨਾ ਜੀ, ਓਵਰਕਮ। ਥੈਂਕ ਯੂ। ਪੰਜਾਬ ਨਾਲ ਸਭ ਤੋਂ ਬੜਾ ਮਸਲਾ ਇਹ ਆ ਕਿ ਅਸਾਂ ਦੀ ਜਿਹੜੀ ਨਵੀਂ ਜਨਰੇਸ਼ਨ ਹੀ ਉਸਨੇ ਕੋਲ ਟੈਲੈਂਟ ਤੇ ਹੈ, ਪਰ ਕੋਈ ਦਿਸ਼ਾ ਡਾਇਰੈਕਸ਼ਨ ਉਹ ਨਹੀਂ ਹੈਗੀ। ਤੇ ਮੈਂ ਫਹੀਮ ਸਾਹਿਬ ਤੋਂ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਐਂਟਰਪ੍ਰੀਨਿਓਰਸ਼ਿਪ ਵਿੱਚ ਨਵੀਂ ਪੀੜ੍ਹੀ ਨੂੰ ਕੀ ਚੇਂਜ ਮਤਲਬ ਕਰਨਾ ਚਾਹੀਦਾ ਹੈ ਆਪਣੇ ਵਿੱਚ, ਜਾਂ ਕੀ ਮਾਈਂਡਸੈਟ ਉਹਨੂੰ ਬਣਾਉਣਾ ਚਾਹੀਦਾ ਹੈ ਆਪਣੇ ਵਿੱਚ? ਜੀ ਅੰਬਰ ਭੈਣ, ਬਹੁਤ ਸ਼ੁਕਰੀਆ। ਤੁਸੀਂ ਮੇਰੇ ਕੋਲ ਸਵਾਲ ਕੀਤਾ ਤੇ ਨਾਲ ਥੋੜ੍ਹਾ ਤੁਸੀਂ ਤਿੰਨਾਂ ਪੈਨਲਿਸਟ ਨੂੰ ਕਿਹਾ ਮੇਰੇ ਕੋਲ ਟਾਈਮ ਥੋੜ੍ਹਾ, ਤੇ ਮੈਂ ਪਹਿਲੀ ਸੋਚ ਕੇ ਬੈਠਾ ਵੀ ਕਿਹੜੀ ਗੱਲ ਕਰਨੀ ਕਿਹੜੀ ਨਹੀਂ। ਸਭ ਤੋਂ ਪਹਿਲੇ ਤਾਂ ਜੀ ਅਸਲਾਮ ਵਾਲੇਕਮ, ਤੇ ਨਾਲ ਸਤਿ ਸ੍ਰੀ ਅਕਾਲ ਸਾਰੇ ਭਰਾ ਜਿਹੜੇ ਆਏ ਨੇ ਬਾਰਡਰੋਂ ਪਾਰੋਂ ਦੂਸਰੀ ਸਾਈਡ ਤੋਂ। ਮੈਂ ਥੋੜ੍ਹਾ ਬਹੁਤ ਲਿਖਾਰੀ ਵੀ ਹਾਂ, ਸੋਸ਼ਲ ਮੀਡੀਆ 'ਤੇ ਲਿਖਦਾ ਹੁੰਦਾ, ਅਤੇ ਮੇਰੇ ਵਾਸਤੇ ਜ਼ਿਆਦਾਤਰ ਜਿਹੜੇ ਲਿਖਣਾ ਜਿਹੜਾ ਲੋਕਾਂ ਵਾਸਤੇ ਵੀ ਲਿਖਦਾ ਹੁੰਦਾ, ਜਿਹੜੀ ਯੂਥ ਹੈ 15 ਸਾਲ ਤੋਂ ਲੈ ਕੇ 22-25 ਸਾਲ ਵਾਸਤੇ। ਅਤੇ ਜਦੋਂ ਮੈਨੂੰ ਟੌਪਿਕ ਦੱਸਿਆ ਗਿਆ ਕਿ ਤੁਸੀਂ ਮਾਈਂਡ ਸੈਟ ਦੇ ਬਾਰੇ ਨਾਲ ਗੱਲ ਕਰਨੀ ਹੈ, ਮੇਰਾ ਜ਼ਿਆਦਾ ਫੋਕਸ ਇਹ ਹੁੰਦਾ ਕਿ ਮਾਈਂਡ ਸੈਟ ਇਜ਼ ਐਵਰੀਥਿੰਗ। ਕਿ ਅਗਰ ਤੁਸੀਂ ਸਾਡੀ ਇੱਕ ਬਿਜ਼ਨਸ ਕਮਿਊਨਿਟੀ ਦੇ ਵਿੱਚ ਗੱਲ ਚੱਲਦੀ ਹੈ ਕਿ ਇਮਾਰਤ ਕੀ ਹੈ। ਇਮਾਰਤ ਨੂੰ ਯੂਜੂਲੀ ਲੋਕ ਪੈਸੇ ਨਾਲ ਜੋੜਦੇ ਨੇ, ਇਮਾਰਤ ਨੂੰ ਯੂਜੂਲੀ ਲੋਕ ਲਗਜ਼ਰੀ ਲਾਈਫ ਸਟਾਈਲ ਨਾਲ ਜੋੜਦੇ ਨੇ, ਹਾਲਾਂਕਿ ਇਮਾਰਤ ਸਟਾਰਟ ਹੁੰਦੀ ਹੈ ਮਾਈਂਡ ਸੈਟ ਤੋਂ। ਗਰੀਬ ਮਾਈਂਡ ਸੈਟ ਦਾ ਬੰਦਾ ਥੱਲੇ ਲੈਂਡ ਕਰੂਜ਼ਰ ਵੀ ਲੈ ਕੇ ਫਿਰ ਰਿਹਾ, ਉਹ ਅਮੀਰ ਨਹੀਂ ਹੋ ਸਕਦਾ। ਅਤੇ ਮਾਈਂਡ ਸੈਟ ਸ਼ਿਫਟ ਕਰਨ ਵਾਸਤੇ ਸਭ ਤੋਂ ਪਹਿਲਾ ਅਤੇ ਜ਼ਰੂਰੀ ਮਾਈਂਡ ਸੈਟ ਜਿਹੜਾ ਮੈਂ ਬੜਾ ਪ੍ਰਾਊਡਲੀ ਲੋਕਾਂ ਨੂੰ ਦੱਸਦਾ ਵੀ ਉਹ ਹੈ ਆਪਣੇ ਕੰਪਲੈਕਸਸ ਨੂੰ ਕਾਬੂ ਪਾਉਣਾ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਦੌਰ 'ਤੇ ਅਸੀਂ ਵੇਖਦੇ ਹਾਂ ਰੀਲਾਂ, ਪਿੱਛੇ ਸਿੱਧੂ ਮੂਸੇਵਾਲਾ ਲੱਗਾ, ਥੱਲੇ ਗੱਡੀਆਂ ਉੱਚੀਆਂ ਰੱਖੀਆਂ ਅਤੇ ਨੀਵੀਆਂ ਰੱਖੀਆਂ। ਅਸੀਂ ਉਹ ਵੇਖਦੇ ਹਾਂ, ਸਾਡਾ ਬੱਚਾ ਉਸ ਕੰਪਲੈਕਸ ਚਲੇ ਜਾਂਦਾ ਕਿ ਯਾਰ ਮੈਂ ਵੀ 18 ਸਾਲ ਦਾ, ਮੈਂ ਵੀ 20 ਸਾਲ ਦਾ, ਮੈਂ ਵੀ 25 ਸਾਲ ਦਾ, ਮੇਰੇ ਕੋਲ ਐਵੇਂ ਦੀ ਗੱਡੀ ਕੋਈ ਨਹੀਂ, ਮੈਂ ਉੱਥੇ ਨਹੀਂ ਪਹੁੰਚਿਆ। ਉਸ ਪਹੁੰਚਣ ਵਾਸਤੇ ਫਿਰ ਉਹਦੇ ਅੰਦਰ ਇੱਕ ਅਰਜ਼ ਪੈਦਾ ਹੁੰਦੀ ਹੈ। ਮੇਰੀ ਵਾਈਫ ਬੈਠੇ ਨੇ, ਮੈਨੂੰ ਉਹਨਾਂ ਨੇ ਲਫ਼ਜ਼ ਸਿਖਾਇਆ ਸੀ ਇੰਸਟੈਂਟ ਗ੍ਰੈਟੀਫਿਕੇਸ਼ਨ ਦਾ, ਸਾਈਕੋਲੋਜਿਸਟ ਨੇ। ਉਹਨਾਂ ਦੇ ਅੰਦਰ ਇੱਕ ਅਰਜ਼ ਪੈਦਾ ਹੁੰਦੀ ਹੈ ਕਿ ਬਹੁਤ ਜਲਦੀ ਮੈਨੂੰ ਸਾਰੀਆਂ ਚੀਜ਼ਾਂ ਮਿਲ ਜਾਣ। ਜਦੋਂ ਆਪਾਂ ਉਸ ਜਲਦੀ ਦੇ ਪਿੱਛੇ ਭੱਜਦੇ ਹਾਂ, ਸਾਨੂੰ ਉਹ ਪ੍ਰੋਸੈਸ ਭੁੱਲ ਜਾਂਦਾ ਕਿ ਇਸ ਪ੍ਰੋਸੈਸ ਦੇ ਵਿੱਚੋਂ ਅਸੀਂ ਗੁਜ਼ਰਨਾ। ਸਾਡਾ ਮਾਈਂਡ ਸੈਟ ਸ਼ਿਫਟ ਹੋ ਜਾਂਦਾ ਕਿ ਸਾਨੂੰ ਬਹੁਤ ਜਲਦੀ ਇੱਕ ਚੀਜ਼ ਚਾਹੀਦੀ ਹੈ, ਬਗੈਰ ਉਹ ਮਿਹਨਤ ਕਰਿਓ ਅਸੀਂ ਉਹੀ ਲਾਈਫ ਸਟਾਈਲ ਅਪਣਾਉਣਾ ਚਾਹ ਰਹੇ ਹਾਂ। ਅਤੇ ਉਸ ਚੱਕਰ ਦੇ ਵਿੱਚ ਅਸੀਂ ਸ਼ਾਰਟਕਟ ਲਾਉਂਦੇ ਹਾਂ, ਅਸੀਂ ਡੰਕੀਆਂ ਲਾਵਾਂਗੇ, ਅਸੀਂ ਜੂਏ ਖੇਲਾਂਗੇ, ਅਸੀਂ ਇਹ ਚੀਜ਼ਾਂ ਵਿੱਚ ਪੈ ਜਾਂਦੇ, ਜਾਂ ਹੋਰ ਕੁਛ ਨਹੀਂ ਤਾਂ ਇੱਕ ਝੂਠਾ ਲਾਈਫ ਸਟਾਈਲ, ਰੀਲਾਂ ਬਣਾਵਾਂਗੇ ਪਿੱਛੇ ਗਾਣੇ ਲਾ ਕੇ, ਜਿਹੜੀ ਚੀਜ਼ ਸਾਡੀ ਨਹੀਂ ਹੈ। ਮੈਂ ਬੇਲੀ ਦੀ ਗੱਡੀ ਫੜਾਂਗਾ, ਉਹਦੇ ਵਿੱਚ ਰੀਲ ਬਣਾ ਕੇ ਚਾੜ ਦਿਆਂਗਾ, ਕੀ ਚੀਜ਼ ਹੈ? ਅਲਟੀਮੇਟਲੀ ਕਿਤੇ ਨਾ ਕਿਤੇ ਸਾਡਾ ਉਹ ਕੰਪਲੈਕਸ ਹੈ ਕਿ ਯਾਰ ਮੈਨੂੰ ਇਹ ਦਿਖਾਣਾ ਹੈ। ਇਹ ਸਾਰੀਆਂ ਚੀਜ਼ਾਂ ਗੱਲ ਕਰਨ ਦੀ ਮਕਸਦ ਇਹ ਹੈ ਕਿ ਜੇ ਮਾਈਂਡ ਸੈਟ ਸ਼ਿਫਟ ਕਰਨਾ, ਸਭ ਤੋਂ ਪਹਿਲੇ ਇਹ ਚੀਜ਼ ਹੈ ਕਿ ਆਪਣੇ ਆਪ ਨੂੰ ਐਕਸੈਪਟ ਕਰੋ, ਓਨ ਕਰੋ ਕਿ ਜਿਸ ਜਗ੍ਹਾ 'ਤੇ ਤੁਸੀਂ ਹੈ ਉੱਥੇ ਹੋਣਾ ਬੁਰਾਈ ਨਹੀਂ, ਗਰੀਬ ਹੋਣਾ ਬੁਰਾਈ ਨਹੀਂ, ਛੋਟਾ ਕੰਮ ਕੋਈ ਨਹੀਂ ਹੁੰਦਾ। ਮੈਂ ਆਪਣੇ ਪ੍ਰੋਫਾਈਲ ਦੇ ਉੱਤੇ ਮੇਰੀ ਸਕਸੈਸ ਸਟੋਰੀ ਸ਼ਾਇਰ ਹੋਈ ਕਾਫੀ ਜਗ੍ਹਾ 'ਤੇ, ਮੈਂ ਆਪਣੀ ਪ੍ਰੋਫਾਈਲ ਦੇ ਉੱਤੇ ਉਹਨੂੰ ਪਿਨ ਕੀਤਾ ਹੋਇਆ, ਅਤੇ ਮੈਂ ਹਰ ਜਗ੍ਹਾ 'ਤੇ ਦੱਸਦਾ। ਮੈਨੂੰ ਪ੍ਰਾਈਮ ਮਿਨਿਸਟਰ ਹਾਊਸ ਕਾਲ ਕੀਤਾ ਗਿਆ, ਉੱਥੇ ਜਾ ਕੇ ਮੈਂ ਦੱਸਿਆ, 30 ਅੰਡਰ 30 ਅਵਾਰਡ ਵਾਸਤੇ ਬੁਲਾਇਆ ਗਿਆ, ਉੱਥੇ ਜਾ ਕੇ ਦੱਸਿਆ, ਹਰ ਜਗ੍ਹਾ ਦੱਸਦਾ ਕਿ ਭਾਈ ਮੈਂ ਡਾਰਾਂ ਵਾਲੇ ਦਾ ਤਾਂ ਮੈਂ ਬਰਫ਼ ਵੇਚਦਾ ਸਾਂ। ਬਹੁਤ ਅੱਛੇ, ਬਹੁਤ ਖੂਬ, ਬਹੁਤ ਸ਼ੁਕਰੀਆ ਸਰ। ਮੇਰੇ ਬਹੁਤ ਭਰਾ ਇੱਥੇ ਬੈਠੇ ਨੇ, ਚੀਮਾ ਸਾਹਿਬ ਸਾਡੇ ਸਕੂਲ ਦੇ ਪ੍ਰਿੰਸੀਪਲ ਵੀ ਰਹੇ ਨੇ, ਅਤੇ ਮੈਂ ਹਰ ਜਗ੍ਹਾ 'ਤੇ ਜਾ ਕੇ ਦੱਸਦਾ ਕਿ ਭਾਈ ਮੈਂ ਬਰਫ਼ ਵੇਚਣ ਵਾਲਾ। ਮੇਰੇ ਅੱਬਾ ਜੀ ਨੇ ਮੈਨੂੰ ਮਿਹਨਤ ਸਿਖਾਈ, ਅਸੀਂ ਖੋਤਾ ਰੇੜੀਆਂ 'ਤੇ ਰਕਸ਼ਾ ਰੇੜੀਆਂ 'ਤੇ ਬਰਫ਼ ਢਾਉਂਦੇ ਸਾਂ। ਅਤੇ ਹੁਣ ਜਦੋਂ ਇਸ ਜਗ੍ਹਾ 'ਤੇ ਅਸੀਂ ਆ ਗਏ ਹਾਂ, ਮੈਂ ਅੱਜ ਵੀ ਹਰ ਬੰਦੇ ਨੂੰ ਦੱਸਦਾ ਕਿ ਯਾਰ ਇਹ ਮੇਰਾ ਪ੍ਰੋਸੈਸ ਹੈ 10 ਸਾਲ ਦਾ। ਇਸ ਪ੍ਰੋਸੈਸ 'ਚ ਗੁਜ਼ਰਨ ਤੋਂ ਬਾਅਦ ਮੈਂ ਇਸ ਜਗ੍ਹਾ 'ਤੇ ਪਹੁੰਚਿਆ। ਮਸਲਾ ਇਹ ਕਿ ਸਾਡੇ ਲੋਕ ਉਸ ਪ੍ਰੋਸੈਸ ਨੂੰ ਅਡੋਪਟ ਨਹੀਂ ਕਰਨਾ ਚਾਹ ਰਹੇ। ਜ਼ਰੂਰੀ ਗੱਲ ਇਹ ਹੈ, ਮੈਂ ਜਿਹੜਾ ਇੱਕ ਮੈਸੇਜ ਦੇਣਾ ਚਾਹ ਰਿਹਾ ਕਿ ਆਪਣਾ ਮਾਈਂਡ ਸੈਟ ਸ਼ਿਫਟ ਕਰੋ ਕਿ ਛੋਟੀ ਚੀਜ਼ ਨੂੰ ਪਕੜ ਕੇ ਵੱਡਾ ਬਣਾ ਸਕੋ। ਇਹਦੀ ਮੈਂ ਇੱਕ ਮਿਸਾਲ ਅਕਸਰ ਦਿੰਦਾ ਹੁੰਦਾ ਕਿ ਸਾਡੇ ਪਿੰਡਾਂ 'ਚ ਬੜੀ ਇੱਕ ਮਾੜ ਹੈ ਸਾਨੂੰ। ਕੁਛ ਸਾਡੇ ਵੱਡਿਆਂ ਦਾ ਵਾਸਤੇ ਵੀ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਸ ਚੀਜ਼ ਨੂੰ ਸਮਝੋ ਕਿ ਆਪਣੇ ਬੱਚਿਆਂ ਨੂੰ ਪਰਾਂ ਥੱਲੋਂ ਕੱਢਣਾ ਸ਼ੁਰੂ ਕਰੋ। ਅਤੇ ਹਰ ਮਾਂ ਆਖਦੀ ਹੈ ਕਿ ਮੇਰਾ ਪੁੱਤ DC ਬਣੇਗਾ, ਹਰ ਮਾਂ ਬੰਦਾ ਆਖਦਾ ਕਿ ਮੇਰਾ ਪੁੱਤ ਡਾਕਟਰ ਬਣੇਗਾ। ਭਾਈ ਮਜ਼ਦੂਰੀ ਕਿਹਨੇ ਕਰਨੀ ਹੈ, ਦੁਕਾਨ ਕਿਹਨੇ ਚਲਾਉਣੀ ਹੈ, ਉਹ ਵੀ ਤਾਂ ਕੰਮ ਨੇ, ਉਸ ਕੰਮ ਨੂੰ ਵੱਡਾ ਕਿਹਨੇ ਕਰਨਾ ਹੈ। ਹੁਣ ਇਹਦੇ ਵਿੱਚ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਮੈਂ ਜ਼ਰਾ ਇੰਟਰੈਕਟਿਵ ਸੈਸ਼ਨ ਰੱਖਦਾ ਹੁੰਦਾ, ਮੈਂ ਆਪਣੇ ਭਰਾਵਾਂ ਕੋਲ ਪੁੱਛਾਂਗਾ। ਸਾਡੇ ਉੱਥੇ ਕੋਈ ਬੰਦਾ ਕਹੇ ਨਾ ਕਿ ਯਾਰ
ਲੋਕ ਕਿਉਂ ਨਹੀਂ, ਕਾਮਯਾਬੀ ਦਾ ਇੱਕ ਬਹੁਤ ਵੱਡਾ ਹਰਡਲ ਇਹ ਵੀ ਆ ਜਾਂਦੀ ਹੈ ਕਿ ਮੇਰਾ ਪਿਓ ਜੇ ਨਾਈ ਸੀ ਤੇ ਮੇਰਾ ਮੁੰਡਾ, ਮੈਂ ਸੋਸ਼ਲ ਮੀਡੀਆ ਦੀ ਚੱਕਾਚੌਂਧ ਦੇਖੀ ਹੈ, ਮੈਨੂੰ ਤੇ ਨਾਈ ਬਣਨ ਲੱਗਿਆ ਸ਼ਰਮ ਆਉਂਦੀ ਹੈ, ਮੈਂ ਪੁੱਛਾਂਗਾ ਲੈ ਮੈਂ ਹੁਣ ਵਾਲ ਕਟਾਂਗਾ, ਮੈਨੂੰ ਸ਼ਰਮ ਆਏਗੀ। ਯਾਰ ਕੰਮ ਕੋਈ ਛੋਟਾ ਵੱਡਾ ਹੁੰਦਾ ਹੈ? ਇੱਕ ਵਾਰੀ ਮੈਨੂੰ ਦੱਸ ਦਿਓ, ਕੰਮ ਛੋਟਾ ਹੁੰਦਾ ਹੈ ਕੋਈ? ਬਿਲਕੁਲ ਨਹੀਂ। ਮਿਹਨਤ ਕਰਕੇ ਖਾਣਾ ਚੋਰੀ ਕਰਨ ਦੇ ਬਰਾਬਰ ਹੈ। ਜੇ ਸ਼ਰਮ ਆਏਗੀ ਤਾਂ ਚੋਰੀ ਚਾਹੇਗੀ, ਡਾਕੇ ਚਾਹੇਗੀ, ਮਿਹਨਤ ਚ ਕਾਹਦੀ ਸ਼ਰਮ? ਹਾਂ, ਫਿਰ ਜੇ ਤੁਸੀਂ ਚਾਹੁੰਦੇ ਹੋ ਕਿ ਯਾਰ ਸੋਸ਼ਲ ਮੀਡੀਆ ਤੇ ਜਿਹੜਾ ਅਸੀਂ ਲਾਈਫ ਸਟਾਈਲ ਦੇਖਿਆ ਸੀ ਉਹ ਅਡਾਪਟ ਕਰੀਏ, ਤਾਂ ਉਹਦੇ ਵਾਸਤੇ ਮੇਰੇ ਵੀਰੋ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਜੁਗਾੜੀ ਲੋਕ, ਅਸੀਂ ਮਿਹਨਤੀ ਲੋਕ ਹਾਂ, ਸਾਡੇ ਖੂਨ ਦੇ ਵਿੱਚ ਮਿਹਨਤ ਹੈ, ਜਜ਼ਬਾ ਹੈ। ਫਿਰ ਜਾਨ ਮਾਰੋ ਉਸ ਨਾਈ ਦੀ ਦੁਕਾਨ ਨੂੰ ਚੈਨ ਆਫ ਸੈਲੂਨ ਬਣਾਓ। ਇਹ ਕੰਮ ਹੈ ਤੁਹਾਡੇ ਕਰਨ ਵਾਲਾ। ਇਹ ਕੰਮ ਨਹੀਂ ਕਿ ਮੈਂ ਉਹ ਛੱਡ ਕੇ ਬਹਿ ਜਾਵਾਂ ਕਿ ਨਹੀਂ ਬਈ ਮੈਨੂੰ ਤਾਂ ਕੰਮ ਛੋਟਾ ਲੱਗਦਾ ਹੈ, ਮੈਂ ਜਾਵਾਂ ਤਾਂ ਮੈਂ ਕੋਈ ਮੈਨੂੰ ਬੈਠੇ ਬਿਠਾਏ ਸੀ ਉਹਦੀ ਕੁਰਸੀ ਲੱਗੀ ਹੋਵੇ ਵੱਡੇ ਸਾਰੇ ਪਲਾਜ਼ਾ ਦਾ ਮੈਂ ਮਾਲਕ ਹੋਵਾਂ। ਇਹ ਕੰਮ ਨਹੀਂ ਹੋਣਾ। ਇੱਕ ਮਾਈਂਡ ਸੈਟ ਸ਼ਿਫਟ ਕਰੋ, ਛੋਟੀ ਚੀਜ਼ ਨੂੰ ਪਕੜੋ। ਓਕੇ ਜੀ, ਓਕੇ। ਇੱਥੇ ਠੀਕ ਹੈ ਜੀ, ਕਰੰਟ ਤਾਂ ਨਹੀਂ ਪੈਂਦਾ? ਚੋ ਦੇਖਿਓ ਕਿਤੇ ਮੈਂ ਲਟਕਿਆ ਹਾਂ। ਠੀਕ ਹੈ ਜੀ, ਠੀਕ ਹੈ। ਤੇ ਬਈ ਮਾਈਂਡ ਸੈਟ ਦੇ ਹਵਾਲੇ ਨਾਲ ਗੱਲ ਕੀਤੀ ਸੀ ਅੰਬਰ ਭੈਣ ਨੇ। ਇੱਕ ਹੀ ਮੈਸੇਜ ਹੈ ਭਰਾ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਜਿਹੜਾ ਲਾਈਫ ਸਟਾਈਲ ਦੇਖਦਾ ਹੈ ਉਹਦੇ ਪਿੱਛੇ ਇੱਕ ਮਾਈਂਡ ਸੈਟ ਬਣਾਓ ਕਿ ਇੱਕ ਪ੍ਰੋਸੈਸ ਤੋਂ ਗੁਜ਼ਰਨ ਤੋਂ ਬਾਅਦ ਮੈਂ ਇੱਥੇ ਜਾ ਸਕਦਾ। ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਜਿਸ ਜਗ੍ਹਾ ਤੇ ਜਿਸ ਮਾਹੌਲ 'ਚ ਰਹਿ ਰਹੇ ਹੋ, ਭਲੇ ਪਿੰਡ 'ਚੋਂ ਭਲੇ ਸ਼ਹਿਰ 'ਚੋਂ, ਐਕਸਪੋਜਰ ਤੁਹਾਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਹਰ ਚੀਜ਼ ਦਾ ਹੈ। ਉਸੇ ਛੋਟੇ ਕੰਮ ਨੂੰ ਫੜੋ, ਐਕਸਪੋਜਰ ਬਣਾਓ, ਲਰਨਿੰਗ ਹਾਸਲ ਕਰੋ, ਸਕਿੱਲ ਸਿੱਖੋ, ਉਸੇ ਚੀਜ਼ ਨੂੰ ਲੈ ਕੇ ਵੱਡਾ ਬਣਾਓ। ਜੇ ਨਾਈ ਦੀ ਦੁਕਾਨ ਹੈ, ਚੈਨ ਆਫ ਸੈਲੂਨ ਬਣਾਓ। ਬਰਫ਼ ਦਾ ਫੱਟਾ ਹੈ ਤਾਂ ਆਈਸ ਫੈਕਟਰੀ ਬਣਾਓ। ਆਪ ਮਿਹਨਤ ਕਰਕੇ ਡਿਜੀਟਲਾਈਜ਼ ਕਰਕੇ ਚੀਜ਼ਾਂ ਨੂੰ ਆਪਣੇ ਸੋਰਸਿਸ ਇਸਤੇਮਾਲ ਕਰਕੇ ਮਿਹਨਤ ਕਰਕੇ ਚੀਜ਼ ਬਣਾਓਗੇ ਤੇ ਮੈਂ ਕਸਮ ਖੁਦਾ ਦੀ ਇਹ ਗੱਲ ਦੱਸਦਾ, ਮੈਂ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਦੱਸਦਾ ਹੁੰਦਾ ਕਿ ਮੈਂ ਜੋਬ ਚੋਂ ਜਦੋਂ ਨਿਕਲਿਆ, ਮੈਨੂੰ ਮੇਰੇ ਯਾਰ ਦੋਸਤ ਅਕਸਰ ਆਉਂਦੇ ਨੇ ਕਿ ਯਾਰ ਤੁਸੀਂ ਇੰਜੋਏ ਨਹੀਂ ਕਰਦੇ, ਬੜੇ ਬੋਰ ਪਰਸਨੈਲਿਟੀ ਹੋ। ਮੈਂ ਕਿਹਾ ਮੈਂ ਇੰਜੋਏ ਕਰਦਾ। ਮੈਂ ਜਦੋਂ ਪੂਰੀ ਰਾਤ ਜਾ ਕੇ ਡਿਊਟੀਆਂ ਕਰਦਾ ਸੀ ਨਾ, 40,000 ਦੀ ਨੌਕਰੀ ਵਾਸਤੇ ਟਾਵਰ ਤੇ ਖੜਾ ਹੁੰਦਾ ਸੀ। ਤੇ ਹੁਣ ਜਦੋਂ ਮੈਂ ਨਿਕਲਦਾ ਅਸਕਰੀ 10 ਦੇ ਵਿੱਚ ਜਾ ਰਹੇ ਆਪਣੀ ਗੱਡੀ ਤੇ ਹਲਕਾ ਜਿਹਾ ਮਿਊਜ਼ਿਕ ਲਾ ਕੇ ਨਾਲ, ਤੇ ਮੈਂ ਕਈ ਵਾਰੀ ਸ਼ੀਸ਼ਾ ਬੰਦ ਕਰਕੇ ਮੈਡਲੀ ਚੀਖਦਾ ਯਾਰ ਮੈਨੂੰ ਯਕੀਨ ਨਹੀਂ ਆਉਂਦਾ ਕਿ ਹੋ ਗਿਆ। ਇਹ ਜਿਹੜੀ ਇੰਜੋਇਮੈਂਟ ਹੈ ਉਸ ਬੱਚੇ ਨੂੰ ਕਦੀ ਨਹੀਂ ਆਣੀ ਜਿਹੜਾ 골ਡਨ ਸਪੂਨ ਲੈ ਕੇ ਪੈਦਾ ਹੋਇਆ। ਉਹਦੇ ਵਾਸਤੇ ਉਹ ਗੱਡੀ ਨਾਰਮਲ ਹੈ। ਤੇ ਇਸ ਛੋਟੇ ਜਿਹੇ ਮਾਈਂਡਸੈਟ ਸ਼ਿਫਟ ਨਾਲ ਤੁਸੀਂ ਸਕਸੈਸ ਨੂੰ ਇੰਜੋਏ ਵੀ ਕਰ ਪਾਓਗੇ। ਤੇ ਉਸ ਪ੍ਰੋਸੈਸ ਨੂੰ ਟਰਸਟ ਕਰੋ, ਉਸ ਚੋਂ ਗੁਜ਼ਰੋ। ਅੱਲਾ ਰੱਬ ਚੰਗੀਆਂ ਕਰਸੀ ਜੀ। ਬਹੁਤ ਸ਼ੁਕਰੀਆ। ਆਈ ਹੋਪ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਪੁਆਇੰਟਸ ਲੇਗੀ ਇਹਦੇ ਤੋਂ। ਇੱਕ ਅੱਧ ਸਵਾਲ ਬਸ ਕੋਈ ਅਗਰ ਕਰਨਾ ਚਾਹੇ ਤੇ ਬਸ ਇੱਕ ਸਵਾਲ ਦੀ ਗੁੰਜਾਇਸ਼ ਹੈ, ਜੇ ਕੋਈ ਸਵਾਲ ਪੁੱਛਣਾ ਚਾਹੇ ਤੇ। ਜੀ ਪੰਜਾਬੀ 'ਚ ਹੀ ਕਰਾਂਗੇ, ਪੰਜਾਬੀ ਪੁੱਤਰ ਜੀ। ਮਾਸ਼ਾਅੱਲਾ ਜੀ, ਬੜਾ ਅੱਛਾ ਸੈਸ਼ਨ ਜਾ ਰਿਹਾ ਸੀ। ਸਾਰੇ ਪੈਨਲਿਸਟ ਨੇ ਆਪਣਾ ਆਪਣਾ ਬੜਾ ਅੱਛਾ ਇਨਪੁਟ ਦਿੱਤਾ ਜੀ। ਤੇ ਰਿਕੁਐਸਟ ਇਹ ਹੈ ਕਿ ਕਾਨਫਰੰਸ ਦਾ ਜਿਹੜਾ ਥੀਮ ਹੈ ਉਹ ਪੰਜਾਬੀ ਹੈ, ਕਿ ਅਸੀਂ ਪੰਜਾਬੀ ਨੂੰ ਪ੍ਰਮੋਟ ਕਰੀਏ, ਆਪਣੀ ਲੈਂਗੁਏਜ ਨੂੰ ਪ੍ਰਮੋਟ ਕਰੀਏ, ਆਪਣੇ ਕਲਚਰ ਨੂੰ ਪ੍ਰਮੋਟ ਕਰੀਏ। ਬੜੀ ਸੋਹਣੀ ਗੱਲ ਹੈ। ਤੁਸੀਂ ਰੋਜ਼ਗਾਰ ਚੀਮਾ, ਪ੍ਰੋਫੈਸਰ ਚੀਮਾ ਸਾਹਿਬ ਤੋਂ ਕੁਐਸਚਨ ਕੀਤਾ ਕਿ ਰੋਜ਼ਗਾਰ ਨਾਲ ਕਿਸ ਤਰ੍ਹਾਂ ਜੋੜਿਆ ਜਾਵੇ। ਉਹਨਾਂ ਨੇ ਮੇਰੇ ਮੁਤਾਬਕ ਵਨ ਡਾਇਮੈਂਸ਼ਨਲ ਗੱਲ ਕੀਤੀ ਹੈ। ਆਈ ਵੁੱਡ ਰਿਕੁਐਸਟ ਕਿ ਇਹ ਕਾਨਫਰੰਸ ਪਰਸੋਂ ਇਖਤਤਾਮ ਹੈ ਇਹਦਾ, ਬੰਦ ਹੋ ਜਾਣੀ ਹੈ। ਸਵਾਲ ਮਾਜ਼ਰਤ ਜੀ ਸਵਾਲ ही कर रहा हूँ, सवाल की तरफ ही जा रहा हूँ। जी कल ਇਹਦਾ ਇਖਤਤਾਮ ਹੈ। ਤੇ ਹੰਬਲ ਰਿਕੁਐਸਟ ਹੈ ਕਿ ਤੁਸੀਂ ਜਿੰਨੇ ਪੈਨਲਿਸਟ ਹੈ, ਜਿੰਨੇ ਮਾਸਟਰ ਰਿਸਰਚਰ ਆਏ ਨੇ, ਡਿਫਰੈਂਟ ਸਕੂਲ ਆਫ ਥਾਟਸ ਹੈ, ਉਹਨਾਂ ਦੇ ਡਿਫਰੈਂਟ ਉਹਨਾਂ ਦੇ ਬਿਜ਼ਨਸ ਮਸਟਨ ਉਹਨਾਂ ਦੇ ਬਿਜ਼ਨਸ ਨੇ, ਇੱਥੇ ਪ੍ਰੋਪਰ ਜਿਹੜਾ ਰੋਜ਼ਗਾਰ ਨਾਲ ਜੋੜਨਾ ਨਾ ਜੀ, ਇੱਥੇ ਪ੍ਰੋਪਰ ਰਿਸਰਚ ਕਰਕੇ ਇੱਕ ਪ੍ਰੋਪਰ ਬਿਜ਼ਨਸ ਮਾਡਲ ਬਣਾ ਕੇ ਦਿਓ। ਪਿੱਛੇ ਯੂਥ ਬੈਠੀ ਹੈ, ਇਹ ਠੀਕ ਹੈ ਤੁਸੀਂ ਗੇਮਿੰਗ ਵੱਲ ਆ ਜਾਓ, ਤੁਸੀਂ ਪੰਜਾਬੀ 'ਚ ਕਨਵਰਟ ਕਰ ਦਿਓ, ਅੱਛੀਆਂ ਚੀਜ਼ਾਂ ਨੇ। ਇੱਕ ਇਕਨੋਮਿਕ ਚੀਮਾ ਸਭ ਇਕਨੋਮਿਕਸ ਨੂੰ ਵੀ ਸਮਝਦੇ ਨੇ, ਇੱਕ ਬਿਜ਼ਨਸ ਮਾਡਲ ਦਿਓ ਤਾਂ ਕਿ ਇੱਕ ਇਹਨਾਂ ਬੱਚਿਆਂ ਦੇ ਵਿੱਚ ਅਟਰੈਕਸ਼ਨ ਜੈਨੂਅਲੀ ਕ੍ਰੀਏਟ ਹੋਵੇ ਕਿ ਪੰਜਾਬੀ ਸਿੱਖਣ। ਸ਼ੁਕਰੀਆ। ਮੇਰੇ ਸਾਰੇ ਮਹਿਮਾਨਾਂ ਦਾ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਜੀ ਸਵਾਲ ਦਾ ਜਵਾਬ ਨਹੀਂ ਦੇਣਾ। ਮੈਂ ਕਿਹਾ ਉਹਨੇ ਸਵਾਲ ਤੇ ਪੁੱਛਿਆ ਨਹੀਂ, ਮੈਨੂੰ ਲੱਗਾ ਓਪੀਨੀਅਨ ਹੀ ਦਿੱਤੀ ਹੈ, ਮੈਨੂੰ ਲੱਗ ਰਿਹਾ ਹੈ ਮੈਨੂੰ ਓਪੀਨੀਅਨ ਲੱਗ ਰਹੀ ਸੀ। ਤੁਸੀਂ ਜੇ ਜਵਾਬ ਦੇਣਾ ਚਾਹੁੰਦੇ ਹੋ ਤਾਂ ਦੇ ਦਿਓ। ਹੈਲੋ ਦੇ ਦਿਓ ਚੀਮਾ ਸਾਹਿਬ, ਦੇ ਦਿਓ ਜਵਾਬ। ਤੁਸੀਂ ਆਪਣੀ ਓਪੀਨੀਅਨ ਦੇ ਦਿਓ। ਮੈਨੂੰ ਸਵਾਲ ਦੀ ਸਮਝ ਨਹੀਂ ਲੱਗੀ ਹੁਣ ਤੱਕ। ਅੱਛਾ, ਜਵਾਬ ਇਹ ਹੈ ਕਿ ਮਾਸਟਰ ਫਹੀਮ ਨੇ ਦਾ ਤਾਰਫ ਨਹੀਂ ਕਰਵਾਇਆ ਗਿਆ। ਮਾਸਟਰ ਫਹੀਮ ਨਾਲ ਮਿਲ ਕੇ ਅਸੀਂ ਇੱਕ ਬਿਜ਼ਨਸ ਮਾਡਲ ਵੀ ਦਾਂਗੇ ਤੇ ਇਹਨਾਂ ਨੌਜਵਾਨਾਂ ਨੂੰ, ਇਹਨਾਂ ਨੂੰ ਐਵੇਂ ਨਹੀਂ ਕੱਢਿਆ ਉੱਥੋਂ ਲਾਹੌਰ ਦੀਆਂ 14 ਯੂਨੀਵਰਸਿਟੀਆਂ 'ਚੋਂ, ਪੂਰੇ ਪੰਜਾਬ ਵਾਸਤੇ ਬਿਜ਼ਨਸ ਮਾਡਲ ਦਾਂਗੇ ਸਲੀਮ ਸਾਹਿਬ, ਇਨਸ਼ਾਅੱਲਾ।
ਹੈਲੋ ਮੈਂ ਵੀ ਆਪਣਾ ਸਵਾਲ ਪੁੱਛਣਾ। ਇੱਕ ਹੋਰ ਸਵਾਲ ਹਾਂਜੀ, ਮੇਰਾ ਕਿਰਨ ਜੀ ਤੋਂ ਸਵਾਲ ਹੈ। ਸਲਾਮ, ਸਤਿ ਸ਼੍ਰੀ ਅਕਾਲ। ਮੈਨੂੰ ਆਪ ADHD ਹੈਗਾ ਤੇ ਨਾਲ OCD ਵੀ ਜਿਹੜਾ ਵਸਵਸੇ ਤੇ ਵਹਿਮ ਦਾ ਮਸਲਾ ਹੁੰਦਾ ਹੈ, ਤੇ ਮੇਰੇ ਬੇਬੀ ਮੰਨਦਾ ਹੀ ਨਹੀਂ ਕਿ ਦਿਸ ਇਜ਼ ਐਨ ਐਕਚੁਅਲ ਪ੍ਰੋਬਲਮ, ਇਹ ਬਾਕੀ ਰੌਲਾ ਹੈਗਾ। ਤੇ ਆਈ ਜਸਟ ਹੈਵ ਅ ਪ੍ਰੋਬਲਮ ਕਿ ਆ ਵੇਖੋ, ਜਦ ਗੱਲ ਨਹੀਂ ਹੋ ਰਹੀ, ਤੁਸੀਂ ਆਪ ਗੱਲ ਕੀਤੀ ਕਿ ਹੁਣ ਦੌਰ ਬਦਲ ਗਿਆ ਹੈ, ਤੇ ਜੇ ਅਸੀਂ ਇਸ ਦੌਰ ਵਿੱਚ ਰਹਿ ਕੇ ਅਸੀਂ ਉਹੀ ਜਿਹੜਾ ਕਾਰਪੋਰੇਟ ਜੌਬ ਹੋ ਗਈ ਜਾਂ ਜੋ ਵੀ ਇਸ ਸਿਸਟਮ ਨਾਲ ਅਸੀਂ ਰਹਿਣਾ ਚਾਹੁੰਦੇ ਹਾਂ, ਤੇ ਜ਼ਾਹਿਰ ਹੈ ਇਹਨਾਂ ਬਾਰੇ, ਇਹਨਾਂ ਬਿਮਾਰੀਆਂ ਬਾਰੇ ਗੱਲ ਕਰਨੀ ਪਵੇਗੀ। ਜਦ ਮੇਰਾ ਡਾਇਗਨੋਸਿਸ ਹੋਇਆ ਬਚਪਨ ਤੋਂ ਹੋਇਆ ਤੇ ਬਾਅਦ ਜੇ ਮਾਪੇ ਇਹ ਗੱਲ ਕਰਨ ਕਿ ਨਹੀਂ ਆਹ ਤੇ ਮਸਲਾ ਹੈ ਨਹੀਂ, ਤੂੰ ਜ਼ੇਨ 'ਚ ਬਣਾਇਆ ਹੋਇਆ, ਤਾਂ ਜ਼ੇਨ 'ਚ ਤੇ ਮਸਲਾ ਹੈ ਕਿ ਉਹ ਜਿਹੜੇ ਹੁੰਦੇ ਨੇ ਵਸਵਸੇ ਸੋਚੇ ਹੋ ਗਈ। ਤੇ ਆ ਕਿਵੇਂ ਅਸੀਂ ਮਾਪੇ ਨਾਲ ਕਿਵੇਂ ਇਹਦੇ ਬਾਰੇ ਗੱਲਾਂ ਕਰੀਏ? ਪਲੀਜ਼ ਇਹਦੇ 'ਤੇ ਥੋੜ੍ਹੀ ਰੋਸ਼ਨੀ ਪਾਓ। ਹਾਂਜੀ, ਆ ਰਹੀ ਹੈ ਜੀ? ਹਾਂਜੀ, ਜਿਵੇਂ ਹਾਂਜੀ ਮੈਂ ਕਹਿ ਰਹੀ ਸੀ, ADHD ਜਿੱਦਾਂ ਤੁਸੀਂ ਦੱਸ ਰਹੇ ਹੋ, ADHD, ਔਟਿਜ਼ਮ, ਲਰਨਿੰਗ ਡਿਫਿਕਲਟੀਜ਼ ਆਪਣੇ ਮੁਲਕਾਂ ਦੇ ਵਿੱਚ ਬਹੁਤ ਘੱਟ ਡਾਇਗਨੋਸਿਸ ਤੇ ਬਹੁਤ ਘੱਟ ਅਵੇਅਰਨੈਸ ਹੈ। ਜੇ ਡਾਇਗਨੋਸ ਹੋ ਜਾਂਦਾ ਜਿਵੇਂ ਤੁਸੀਂ ਦੱਸ ਰਹੇ ਹੋ, ਤਾਂ ਫੈਮਿਲੀ ਦੇ ਵਿੱਚ ਕੇਅਰਰਸ ਨੂੰ ਅਵੇਅਰਨੈਸ ਨਹੀਂ ਹੁੰਦੀ। ਇਹਦੇ ਲਈ ਫੈਮਿਲੀ ਨੂੰ ਅਵੇਅਰਨੈਸ ਬਹੁਤ ਜ਼ਰੂਰੀ ਹੈ। ਫੈਮਿਲੀ ਦੀ ਕਾਉਂਸਲਿੰਗ ਵੀ ਹੈਲਪ ਕਰ ਸਕਦੀ ਆ ਅਵੇਅਰਨੈਸ ਦੇ ਲਈ, ਕਿਉਂਕਿ ਜਦੋਂ ਤੱਕ ਉਹਨਾਂ ਨੂੰ ਅਵੇਅਰਨੈਸ ਨਹੀਂ ਹੋਊਗੀ ਉਹ ਇਹਦੀ ਕਾਜ਼ ਤੇ ਮੈਨੇਜਮੈਂਟ ਕਦੇ ਨਹੀਂ ਸਮਝਣਗੇ। ਸ਼ੁਰੂ ਤੋਂ ਲੈ ਕੇ ਹੁਣ ਜਿਹੜੀਆਂ ਇਹ ਕੰਡੀਸ਼ਨਸ ਨੇ, ਆਪਾਂ ਇਹਨਾਂ ਨੂੰ ਕਹਿੰਦੇ ਆ ਕਿ ਇਹ ਕਿਊਰੇਟਿਵ ਕੰਡੀਸ਼ਨਸ ਨਹੀਂ ਹੁੰਦੀਆਂ, ਇਹ ਮੈਨੇਜੇਬਲ ਕੰਡੀਸ਼ਨਸ ਆ। ਆਪਾਂ ਸਹੀ ਤਰੀਕੇ ਦੇ ਨਾਲ ਇਹਨਾਂ ਨੂੰ ਜਿਵੇਂ ਮਤਲਬ ਸਿੰਪਲ ਪੰਜਾਬੀ ਭਾਸ਼ਾ ਦੇ ਵਿੱਚ ਕਹਿਣਾ ਹੋਵੇ ਵੀ ਆਪਾਂ ਇਹਨਾਂ ਦਾ ਕੋਈ ਇਲਾਜ ਨਹੀਂ ਹੈ, ਪਰ ਆਪਾਂ ਇਹਨਾਂ ਨੂੰ ਮੈਨੇਜ ਕਰ ਸਕਦੇ ਹਾਂ। ਤਾਂ ਮੈਨੇਜ ਦੇ ਲਈ ਫਿਰ ਇਹ ਤਾਂ ਸਟਾਰਟਿੰਗ ਤੋਂ ਜਦੋਂ ਤੋਂ ਬੱਚਾ ਪੈਦਾ ਹੁੰਦਾ ਹੈ ਤੇ ਜਦੋਂ ਮਤਲਬ ਡਾਇਗਨੋਸ ਹੋ ਗਿਆ ਤਾਂ ਇਹ ਐਂਡ ਤੱਕ ਮੈਨੇਜੇਬਲ ਹੀ ਰਹੂਗੀ। ਉਹਦੇ ਵਿੱਚ ਜਿਹੜੇ ਫੈਮਿਲੀ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਦੀ ਨੀਡ ਆ ਕਿ ਜਿਹੜੀ ਹੈਗੀ ਆ ਜਿਹੜੀ ਇਹਨਾਂ ਦੀ ਗੱਲਬਾਤ ਕਮਿਊਨੀਕੇਸ਼ਨ ਸਟ੍ਰੈਟਜੀਜ਼ ਉਹ ਕੀ ਵਰਤਣੀਆਂ ਨੇ। ਜਿਹੜਾ ਖਿੱਤੇ ਰਿਲੇਟਿਡ, ਹੁਣ ਜਿਹੜਾ ਆਪਣਾ ਪੰਜਾਬੀ ਯੂਥ ਹੈਗਾ, ਹੁਣ ਖਿੱਤੇ ਲਈ ਤੁਸੀਂ ਉਸ ਕੰਡੀਸ਼ਨ ਦੇ ਨਾਲ ਜਿਹੜੀ ਪੜ੍ਹਾਈ ਆ ਉਹ ਤਾਲੀਮ ਆ ਕਿਸ ਤਰੀਕੇ ਨਾਲ ਤੁਸੀਂ ਹਾਸਿਲ ਕਰਨੀ ਆ, ਉਹਦੇ ਵਿੱਚ ਤੁਹਾਨੂੰ ਜਿਹੜੀ ਕੀ ਮਦਦ ਦੀ ਜ਼ਰੂਰਤ ਪਊਗੀ, ਕਿਉਂਕਿ ਤੁਹਾਨੂੰ ਹਰ ਜਿਹੜਾ ਹੈਗਾ ਕਦਮ ਤੇ ਮਦਦ ਦੀ ਜ਼ਰੂਰਤ ਪੈਂਦੀ ਹੈ, ਚਾਹੇ ਇਹ ਤਾਲੀਮ ਸਿੱਖਣ ਲਈ ਆ, ਚਾਹੇ ਜਿਹੜੀਆਂ ਲਾਈਫ ਸਕਿੱਲਸ ਨੇ, ਡੇ ਟੂ ਡੇ ਐਕਟੀਵਿਟੀਜ਼ ਔਰ ਲਾਈਫ ਸਕਿੱਲਸ ਕਹਿੰਦੇ ਆਪਾਂ ਇਹਨਾਂ ਨੂੰ ਅੰਗਰੇਜ਼ੀ ਦੇ ਵਿੱਚ। ਤਾਂ ਉਹਨਾਂ ਨੂੰ ਮੈਨੇਜ ਕਰਨ ਲਈ ਤੁਹਾਡੇ ਮਾਂ-ਬਾਪ ਨੂੰ ਬਹੁਤ ਜ਼ਿਆਦਾ ਅਵੇਅਰਨੈਸ ਦੀ ਨੀਡ ਹੈ। ਉਹਨਾਂ ਨੂੰ ਤੁਹਾਨੂੰ ਅਵੇਅਰ ਕਰਨਾ ਪਊਗਾ, ਉਹ ਕਿਸੇ ਵੀ ਤਰੀਕੇ ਨਾਲ ਉਹਨਾਂ 'ਚ ਅਵੇਅਰਨੈਸ ਲਿਆਂਦੀ ਜਾਵੇ, ਉਹ ਲਿਆਣੀ ਪਊਗੀ। ਹਾਂਜੀ, ਠੀਕ ਹੈ। ਬਹੁਤ ਸ਼ੁਕਰੀਆ ਮੇਰੇ ਸਾਰੇ ਮਹਿਮਾਨਾਂ ਦਾ। ਪੰਜਾਬ ਦੀ ਤੇ ਪੰਜਾਬ ਵਾਲਿਆਂ ਦੀ ਖੈਰ ਹੋਵੇ। ਅਸੀਂ ਪਟਵਾਰੀ 'ਚ ਕਹਿੰਦੇ ਹਾਂ ਅੱਲਾ ਨਵਾਲੇ, ਅੱਲਾ ਹਾਫਿਜ਼ ਨਹੀਂ ਕਹਿੰਦੇ, ਸੋ ਰੱਬ ਰਾਖਾ। ਲੈ ਨਹੀਂ ਕੁੜੀਏ, ਬਹੁਤ ਵਧੀਆ ਮੋਡਰੇਟ ਕੀਤਾ। ਇਹ ਧੀ ਰਾਣੀ ਨੇ ਪਹਿਲੀ ਵਾਰੀ ਮੇਰਾ ਖਿਆਲ ਇੱਥੇ ਪੰਜਾਬ ਲਾਹੌਰ ਦੇ ਵਿੱਚ ਇਹ ਕੀਤਾ, ਤੇ ਜਿਸ ਤਰ੍ਹਾਂ ਇਸ ਨੇ ਸੈਂਸਿਬਲੀ ਸਵਾਲ ਕੀਤੇ ਨੇ ਔਰ ਸਾਰੇ ਇਸ਼ੂ ਨੂੰ ਬਹੁਤ ਚੰਗੀ ਤਰ੍ਹਾਂ ਆਪ ਵੀ ਜਾਣਿਆ ਤੇ ਸਾਨੂੰ ਵੀ ਆਪਣੇ ਪੈਨਲਿਸਟਾਂ ਰਾਹੀਂ ਬਹੁਤ ਬਾਖਬਰ ਕੀਤਾ। ਤੇ ਸਾਰੇ ਪੈਨਲਿਸਟਾਂ ਨੇ ਵੀ ਬਹੁਤ ਵਧੀਆ ਗੱਲਾਂ ਕੀਤੀਆਂ। ਇਹਨਾਂ ਵਾਸਤੇ ਵੀ ਤਾੜੀਆਂ ਮਾਰੋ, ਆਪਣੀ ਥੈਰੇਪੀ ਕਰੋ। ਹਾਂ, ਉਹ ਮੈਂ ਇੱਕ ਰੀਲ ਵੇਖ ਲਈ, ਕਹਿੰਦੇ ਤਾੜੀ ਮਾਰਨ ਦਾ ਬੜਾ ਬਾਡੀ ਨੂੰ ਫਾਇਦਾ ਹੁੰਦਾ ਜੀ, ਤੇ ਫਾਇਦੇ ਵਾਸਤੇ ਤੁਹਾਨੂੰ ਪਤਾ ਅਸੀਂ ਕਿੱਡੇ ਕਿੱਡੇ ਭੈੜੇ ਕੰਮ ਵੀ ਕਰ ਲੈਣੇ ਤੇ ਫਿਰ ਤਾੜੀਆਂ। ਅੱਛਾ ਜੀ, ਅੱਛਾ ਜੀ, ਟਿਕ ਜਾਓ ਟਿਕ ਜਾਓ। ਬਹੁਤ ਵਧੀਆ। ਮਜਾਜਨ ਸਭ ਤੋਂ ਜ਼ਿਆਦਾ ਖੁਸ਼ ਹੈ ਨਾ, ਬਹੁਤ ਵਧੀਆ ਸੀ। ਲਓ ਜੀ, ਇੱਥੇ ਮੇਰਾ ਖਿਆਲ ਇਹਨਾਂ ਨੇ ਤੇ ਇੱਥੇ ਆਉਣਾ। ਹਾਂ, ਅਸੀਂ ਇੱਕ ਦੋ ਸੈਗਮੈਂਟ ਜਿਹੜੇ ਨੇ ਉਹ ਵਿੱਚੋਂ ਇੱਕ ਸੈਗਮੈਂਟ ਸਕਿਪ ਕਰ ਰਹੇ ਹਾਂ। ਉਹ ਵਿੱਚ ਕਿਧਰੇ ਦਾ ਲੱਗ ਗਿਆ ਤੇ ਹੋਏਗਾ, ਲੇਕਿਨ ਅੱਗੇ ਸਾਡਾ ਜਿਹੜੀ ਪੈਨਲ ਡਿਸਕਸ਼ਨ ਤੋਂ ਪਹਿਲੇ ਕੁਝ ਮਿੰਟਾਂ ਤੋਂ ਮੇਰੀ ਮੁਰਾਦ ਕੋਈ 8-7-8 ਮਿੰਟ 10 ਮਿੰਟ ਦਾ ਇੱਕ ਵਿਚਾਰ ਸਾਂਝ ਹੋਣੀ ਹੈ ਜੀ ਕਿ ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ ਪੰਜਾਬ ਹੜ੍ਹ ਕਿਉਂ ਆਇਆ, ਕਿਵੇਂ ਆਇਆ, ਤੇ ਔਰ ਉਹਦੇ ਨਾਲ ਕੀ ਔਕੜਾਂ ਹੋਈਆਂ ਸਾਨੂੰ। ਇਸ ਮੁੱਦੇ ਦੇ ਉੱਤੇ
ਵੱਖ-ਵੱਖ ਪੰਜਾਬ ਦੇ ਸਾਂਝੇ ਮਾਹੌਲਿਆਤੀ ਮਸਲੇ ਤੇ ਕਾਮਨ ਇਨਵਾਇਰਮੈਂਟਲ ਇਸ਼ੂਜ਼ ਆਫ ਸੈਪਰੇਟਡ ਪੰਜਾਬ। ਲੈਲਪੁਰ ਤੋਂ ਸਾਡੇ ਸੂਝਵਾਨ ਮਿੱਤਰ ਜਨਾਬ ਲਿਆਕਤ ਮਸੀਹ ਲੈਲਪੁਰੀਆ ਉਹ ਆਪਣੇ ਵਿਚਾਰ ਸਾਂਝੇ ਕਰਨਗੇ। ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਤਸ਼ਰੀਫ ਲਿਆਉਣ ਡਾਇਸ ਦੇ ਉੱਤੇ, ਜਿੱਥੇ ਮੈਂ ਖੜਾ ਗੱਲ ਕਰ ਰਿਹਾ ਇੱਥੇ ਹੀ ਉਹ ਗੱਲ ਕਰਨਗੇ। ਤੇ ਮੈਂ ਚਾਹਾਂਗਾ ਕਿ ਜਿਹੜੇ ਲੋਕ ਬੋਲ ਰਹੇ ਨੇ ਉਹ ਹੁਣ ਚੁੱਪ ਕਰ ਲੈਣ। ਜਿਹੜੇ ਆ ਰਹੇ ਨੇ ਉਤੋਂ ਲੱਗਦਾ ਹੁਣੇ ਆਏ ਨੇ, ਉਤੋਂ ਹੀ ਆਏ ਨੇ, ਠੀਕ ਹੈ ਨਾ। ਥੱਲੇ ਇਹਨਾਂ ਨੇ ਜਾਣਾ ਹੈ, ਜਾਓ ਥੱਲੇ ਜਾਓ, ਥੱਲੇ ਆ ਨਾ ਜਾਣਾ। ਜਨਾਬ ਲਿਆਕਤ ਮਸੀਹ ਹੋਰਾਂ ਨੂੰ ਮੈਂ ਕਹਾਂਗਾ ਅਗਰ ਮੇਰੀ ਆਵਾਜ਼ ਉਹਨਾਂ ਤੱਕ ਜਾ ਰਹੀ ਹੈ ਬਾਹਰ ਵੀ। ਅੱਛਾ ਜੀ ਤੁਸੀਂ ਹੋ, ਬਿਸਮਿਲ੍ਲਾ ਬਿਸਮਿਲ੍ਲਾ, ਇੱਧਰ ਥੋੜ੍ਹਾ ਜਿਹਾ ਹੈਲਪ ਆਊਟ ਕਰੋ। ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਅੱਛਾ। ਲਓ ਜੀ ਇੱਕ ਵਾਰੀ ਫਿਰ ਤੁਹਾਡੀ ਖਾਮੋਸ਼ੀ ਵੀ ਚਾਹੀਦੀ ਹੈ ਅਤੇ ਤੁਸੀਂ ਜਲਦੀ ਜਲਦੀ ਪੈਰ ਪੁੱਟ ਲਓ। ਜਾਣਾ ਤੁਸੀਂ ਬਾਹਰ ਹੈ ਅਤੇ ਜਾਂਦੇ ਜਾਂਦੇ ਹੀ ਵੇਖਣਾ ਵੀ ਕੁਛ ਲੈ ਕੇ ਜਾਈਏ। ਤੁਸੀਂ ਫੈਸਲਾ ਕਰ ਲਿਆ ਜਾਣ ਦਾ, ਠੀਕ ਹੈ ਨਾ, ਔਰ ਇਹ ਤੁਹਾਡਾ ਆਖਰੀ ਫੈਸਲਾ ਹੈ। ਸ਼ੁਕਰ ਹੈ ਜ਼ਿੰਦਗੀ ਦਾ ਨਹੀਂ ਆਖਰੀ। ਚਲੋ ਛੇਤੀ ਛੇਤੀ ਬੈਠ ਜਾਓ ਸਭ। ਹੁਣ ਦੋਸਤ ਗੱਲ ਸੁਣਨ ਵਾਲੀ ਹੈ ਔਰ ਵਾਕਈ ਵੱਡੇ ਨੁਕਸਾਨ ਹੋਏ ਸਾਡੇ ਪੰਜਾਬ ਦੇ, ਦੋਵਾਂ ਪੰਜਾਬਾਂ ਦੇ। ਇਹਦੇ ਉੱਤੇ ਹਕੂਮਤਾਂ ਨੇ ਕੀ ਕੀਤਾ, ਉੱਤੋਂ ਪਿੱਛੋਂ ਦੇ ਕਾਰਨ ਕੀ ਬਣੇ, ਇਹ ਮੁੱਦਾ ਬਹਰਹਾਲ ਸਾਡੇ ਵਾਸਤੇ ਅਹਿਮ ਹੈ ਕਿ ਅਸੀਂ ਇਹਦੇ ਨੂੰ ਜਾਣ ਸਕੀਏ ਔਰ ਅਗਲੇ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਬਣਨ ਦੇ ਨੇ ਉਹਦਾ ਕੀ ਉਪਾਅ ਹੋ ਸਕਦਾ ਹੈ। ਇਹ ਇੰਜ ਦੀਆਂ ਗੱਲਾਂ ਹੀ ਸਾਨੂੰ ਇਹ ਖਬਰਾਂ ਦਿੰਦੀਆਂ ਨੇ। ਸੋ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਲਿਆਕਤ ਮਸੀਹ ਲੈਲਪੁਰੀਆ ਜੀ ਆਪਣੇ ਵਿਚਾਰ ਸਾਂਝੇ ਕਰਨਗੇ। ਤਾੜੀਆਂ ਮਾਰ ਕੇ ਜ਼ਰਾ। ਪੇਂਡੂ ਆਦਮੀ ਗੱਲਾਂ ਤਾਂ ਫਿਰ ਜਾਣ। ਅੱਛਾ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਲਾਮ ਅਲੈਕਮ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ, ਵਟਐਵਰ ਜਿਹੜੀ ਵੀ ਗੱਲ ਹੈ ਮੰਨ ਲਵੋ। ਅਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਬਹੁਤ ਸਾਰੀ ਹਸਤੀਆਂ ਨੂੰ ਪਹਿਲੀ ਵਾਰੀ ਜ਼ਿੰਦਾ ਯਾਨੀ ਲਾਈਵ ਵੇਖ ਰਿਹਾ, ਜਿਨ੍ਹਾਂ ਦੇ ਵਿੱਚ ਤੁਸੀਂ ਮੈਨੂੰ ਵੇਖ ਰਹੇ ਹੋ। ਲਿਆਕਤ ਮਸੀਹ ਲਾਇਲਪੁਰ ਤੋਂ ਮੇਰਾ ਤਾਲੁਕ ਹੈ ਔਰ ਸਭ ਤੋਂ ਵੱਡਾ ਰੈਫਰੈਂਸ ਮੇਰਾ ਜਿਹੜਾ ਹੈ ਪ੍ਰੋਫੈਸਰ ਅਲੀ ਅਰਸ਼ਦ ਮੀਰ ਸਾਹਿਬ ਦਾ ਸ਼ਾਗਿਰਦ ਹਾਂ। ਜੇ ਕੋਈ ਹੈ ਬੈਠਾ ਤਾਂ ਹੱਥ ਖੜਾ ਕਰ ਲਵੇ। ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਅਫਜ਼ਲ ਸਾਹਰ ਸਾਹਿਬ ਦੇ ਦਰਸ਼ਨ ਹੋ ਗਏ ਨੇ। ਅਸੀਂ ਸੋਚਦੇ ਸੀ ਯਾਰ ਫਿਲਮਾਂ ਕਹਾਣੀਆਂ 'ਚ ਹੀ ਰਹਿਣਗੇ ਸਾਡੇ ਵਾਸਤੇ। ਅਤੇ ਤੀਸਰੀ ਗੱਲ ਇਹ ਹੈ ਕਿ ਮਿੰਟ ਨੇ 10 ਬਸ ਬਈ ਬਸ। ਅਹਿਮਦ ਸਾਹਿਬ ਨੂੰ ਕਿਹਾ ਮਿੰਟ ਨੇ 10, ਕਹਿੰਦੇ ਇੰਨਾ ਮੇਰਾ ਵੱਸ। ਮੈਂ ਕਿਹਾ ਜਿੰਨਾ ਤੇਰਾ ਵੱਸ ਉਨੀ ਬਸ ਬਸ। ਠੀਕ ਹੈ, ਬਹੁਤ ਸ਼ੁਕਰੀਆ। ਅਤੇ ਅੱਜ ਕੱਲ੍ਹ ਮੈਂ ਰਾਵਲਪਿੰਡੀ 'ਚ ਰਹਿੰਦਾ ਵਾਂ ਅਤੇ ਮੈਂ ਉੱਥੇ ਰਹਿੰਦਾ ਜਿੱਥੇ ਰਹਿਣ ਦਾ ਸਵਾਲ ਪੈਦਾ ਨਹੀਂ ਹੁੰਦਾ। ਵੱਡੇ ਹਾਜੀ ਸਾਹਿਬ ਦੇ ਗੁਆਂਢੀ ਹਾਂ ਮੈਂ। ਅਤੇ ਤੁਸੀਂ ਹਿਸਾਬ ਲਾ ਲਿਆ ਹੋਣਾ ਕਿ ਲਾਇਲਪੁਰ ਹੈ ਅਤੇ ਫਿਰ ਥੋੜ੍ਹਾ ਬਹੁਤ ਮਜ਼ਾਕ ਨਾ ਹੋਵੇ ਤਾਂ ਪਤਾ ਨਹੀਂ ਚੱਲਦਾ ਕਿ ਬੰਦਾ ਲਾਇਲਪੁਰ ਤੋਂ ਆਇਆ। 2001 ਤੋਂ ਲੈ ਕੇ ਹੁਣ ਤੱਕ ਮੈਂ ਇੱਕ NGO 'ਚ ਕੰਮ ਕਰ ਰਿਹਾ ਅਤੇ ਮੇਰਾ ਜਿਹੜਾ ਕੰਮ ਹੈ ਜ਼ਿਆਦਾ ਉਹ ਡਿਜ਼ਾਸਟਰ ਮੈਨੇਜਮੈਂਟ 'ਤੇ ਹੈ। ਮਾਫ਼ ਕਰਨਾ ਅੰਗਰੇਜ਼ੀ ਦੇ ਕੁਝ ਲਫ਼ਜ਼ ਜਿਹੜੇ ਨੇ ਆਉਂਦੇ ਰਹਿਣਗੇ ਇਸ ਤੋਂ ਕਿ ਉਹਦਾ ਪੰਜਾਬੀ 'ਚ ਮੈਨੂੰ ਉਹਨਾਂ ਦਾ ਕੋਈ ਨਹੀਂ ਆਉਂਦਾ। ਮੇਰੀ ਨਾਕਾਮੀ ਹੈ, ਮੇਰੀ ਇਨਐਬਿਲਿਟੀ ਕਹਿ ਲਵੋ ਤੁਸੀਂ। ਅਤੇ ਦੂਸਰੀ ਗੱਲ ਇਹ ਹੋ ਸਕਦਾ ਤੁਸੀਂ ਮੇਰੇ ਨਾਲ ਸਹਿਮਤ ਹੋਵੋ ਜਾਂ ਨਾ ਹੋਵੋ, ਲੇਕਿਨ ਮੈਂ ਕਦੀ ਵੀ ਲਹਿੰਦਾ ਚੜ੍ਹਦਾ ਪੰਜਾਬ ਨਹੀਂ ਕਹਿੰਦਾ। ਮੈਂ ਸਿਰਫ ਇੰਡੀਅਨ ਪੰਜਾਬ ਅਤੇ ਪਾਕਿਸਤਾਨੀ ਪੰਜਾਬ ਕਹਿੰਦਾ ਵਾਂ। ਕਿਉਂਕਿ ਜਦੋਂ ਅਸੀਂ ਲਹਿੰਦਾ ਕਹਿੰਦੇ ਹਾਂ ਤਾਂ ਇਹਦਾ ਮਤਲਬ ਅਸੀਂ ਫਿਰ ਉੱਤਰ ਦਾ ਵੀ ਤਾਂ ਬੋਲਦੇ ਹਾਂ, ਦੱਖਣ ਦਾ ਵੀ ਗੁੰਜਾਇਸ਼ ਕੱਢਦੇ ਹਾਂ। ਜਦਕਿ ਮੇਰੀ ਡਿਕਸ਼ਨਰੀ 'ਚ ਦੱਖਣ ਪੰਜਾਬ ਦੀ ਗੁੰਜਾਇਸ਼ ਕੋਈ ਨਹੀਂ ਹੈ, ਪੰਜਾਬ ਹੈ ਉਹ। ਜਦਕਿ ਜਦੋਂ ਚੜ੍ਹਦਾ ਕਹਿੰਦੇ ਹਾਂ ਤਾਂ ਇਹਦਾ ਮਤਲਬ ਅਸੀਂ ਹਰਿਆਣੇ ਔਰ ਹਿਮਾਚਲ ਨੂੰ ਵੀ ਉਹਦੀ ਜਸਟੀਫਿਕੇਸ਼ਨ ਦਿੰਦੇ ਜਿਹੜੀ ਕਿ ਮੈਂ ਨਹੀਂ ਦੇ ਸਕਦਾ, ਤੁਸੀਂ ਦੇ ਸਕਦੇ ਹੋ। ਅਤੇ ਜਿਹੜੇ ਸਾਡੇ ਇਕੱਠੇ ਹੀ ਕੁਦਰਤ ਨੇ ਜਦੋਂ ਇੱਕ ਪੰਜਾਬ ਜਿੰਨੇ ਵੀ ਦੇਸ਼ ਬਣਾਏ ਨੇ ਉਹਦਾ ਇੱਕ ਕੁਦਰਤੀ ਮਾਹੌਲ ਰੱਖਿਆ, ਇਹਦਾ ਇੱਕੋ ਸਿਸਟਮ ਰੱਖਿਆ। ਉਹਦੇ ਦਰਿਆ ਵੀ ਰੱਖੇ, ਪਹਾੜ ਵੀ ਰੱਖੇ, ਸਾਰਾ ਕੁਝ ਹੀ ਰੱਖਿਆ। ਲੇਕਿਨ ਜਦੋਂ ਅਸੀਂ ਕੁਦਰਤ ਦੇ ਨਾਲ ਛੇੜਛਾੜ ਕਰਨੇ ਆ, ਧੀਆਂ ਭੈਣਾਂ ਬੈਠੀਆਂ ਨੇ ਲਫ਼ਜ਼ ਤੇ ਕੋਈ ਹੋਰ ਹੈ, ਲੇਕਿਨ ਛੇੜਛਾੜ ਅਸੀਂ ਕਰਨੇ ਆ ਤਾਂ ਉਹਦਾ ਫਿਰ ਨਤੀਜਾ ਜਿਹੜਾ ਉਹ ਵੀ ਸਾਨੂੰ ਭੁਗਤਣਾ ਪੈਂਦਾ।
ਤੇ ਅੱਜ ਦੀ ਜਿਹੜੀ 4-5 ਮਿੰਟ ਬਾਕੀ ਰਹਿ ਗਏ ਨੇ ਉਹਦੇ 'ਚ ਇਹ ਹੈ, ਪਹਿਲਾਂ ਤਾਂ ਹੱਥ ਖੜਾ ਕਰੋ ਕਿ ਜਿਹੜਾ ਇੱਥੇ ਕਿਸਾਨ ਵਾਹੀ ਵਾਣਾ ਜ਼ਰਾ ਹੱਥ ਖੜਾ ਕਰੋ। ਜਿਹੜੇ ਕੈਮੀਕਲ ਖਾਦਾਂ ਪਾਉਂਦੇ ਉਹ ਦੂਸਰਾ ਹੱਥ ਖੜਾ ਕਰ ਲਓ। ਤੇ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਸਿਰਫ ਸਫੇਦੇ ਔਰ ਪਾਪੂਲਰ ਲੱਗੇ ਆ ਉਹ ਵੈਸੇ ਹੀ ਖੜੇ ਹੋ ਜਾਓ। ਬੜੀ ਮਿਹਰਬਾਨੀ ਨਾ ਖੜੇ ਹੋਵੇ, ਸਿਰਫ ਇੱਕ ਮਜ਼ਾਕ ਸੀ। ਇਹ ਲਿੰਕ ਅਪ ਕਰਾਂਗੇ ਉਹਦੇ ਨਾਲ। ਤੇ ਜਿਹੜੇ ਸਾਡੇ ਜਿਵੇਂ ਜਿਵੇਂ ਤਰੱਕੀ ਹੁੰਦੀ ਗਈ ਹੈ, ਇਹ ਮੇਰਾ ਇੱਕ ਸ਼ੇਰ ਹੈ, ਕਦੀ ਕਦੀ ਕਹਿ ਦਿੰਦਾ, ਮੈਨੂੰ ਉਹ ਬਿਮਾਰੀ ਪਈ ਹੈ ਲੇਕਿਨ ਉਹ ਵਜ਼ਨ ਪਤਾ ਨਹੀਂ ਪੁੱਠਾ ਸਿੱਧਾ ਹੋ ਜਾਂਦਾ। ਮਸਲੇ ਦੀ ਜੜ ਨੂੰ ਫੜਨਾ ਪੈਂਦਾ। ਅਗਰ ਅੱਜ ਦੋ ਪੰਜਾਬ ਦੇ, ਇੰਡੀਅਨ ਪੰਜਾਬ ਔਰ ਪਾਕਿਸਤਾਨੀ ਪੰਜਾਬ ਦੇ ਜਿਹੜੇ ਇਨਵਾਇਰਮੈਂਟਲ ਮਾਹੌਲਿਆਤੀ ਮਸਲੇ ਆ, ਉਹਨਾਂ ਦੀ ਵਜ੍ਹਾ ਇੱਕ ਹੈ। ਕਹਿੰਦੇ ਸਾਡੀ ਹਿੱਕ ਵਿੱਚ ਵੱਜੀ ਦੁਨਾਲੀ, ਸਾਡੀ ਹਾਲਤ ਵੇਖਣ ਵਾਲੀ। ਸਾਡੀ ਹਿੱਕ ਵਿੱਚ ਵੱਜੀ ਦੁਨਾਲੀ, ਸਾਡੀ ਹਾਲਤ ਵੇਖਣ ਵਾਲੀ। ਅਸੀਂ ਉੱਜੜ ਕੇ ਫੇਰ ਨਾ ਵਸੇ, ਸਾਨੂੰ ਮਾਰ ਗਈ 47। ਨਾ ਵਿੱਚ ਲੀਕ ਵੱਜਦੀ, ਤੇ ਨਾ ਇਹ ਪਾਣੀ ਦੇ ਮਾਹੌਲ ਦੇ ਮਸਲੇ ਪੈਦਾ ਹੁੰਦੇ। ਜਿਵੇਂ ਇੱਧਰ ਸਾਨੂੰ ਪਾਣੀ ਵੀ ਵਰਤਦੇ, ਕਣਕ ਵੀ ਲੈਂਦੇ, ਸਾਰਾ ਕੁਝ ਲੈਂਦੇ, ਤੇ ਫਿਰ ਵੀ ਗਾਲਾਂ ਕੱਢਦੇ। ਇਵੇਂ ਹੀ ਉੱਧਰ ਹੁੰਦਾ। ਜੇ ਕੋਈ ਉੱਧਰ ਦਾ ਬੰਦਾ ਬੈਠਾ ਤੇ ਦੱਸ ਦਿਓ ਮੈਂ ਠੀਕ ਕਹਿ ਰਿਹਾ ਜਾਂ ਨਹੀਂ। ਅੱਛਾ, ਸਭ ਤੋਂ ਵੱਡਾ ਜਿਹੜਾ ਮਸਲਾ ਆ ਉਹ ਦੋਵਾਂ ਪਾਸੇ ਹਵਾ ਦੀ ਆਲੂਦਗੀ ਹੈ, ਏਅਰ ਪੋਲਿਊਸ਼ਨ ਹੈ। ਉਹਦੇ ਨਾਲ ਤੁਸੀਂ ਵੇਖ ਲਵੋ ਕਿ ਕਿੰਨੀਆਂ ਕਿੰਨੀਆਂ ਬਿਮਾਰੀਆਂ ਫੈਲ ਰਹੀਆਂ, ਕਿਹੜੀਆਂ ਚੀਜ਼ਾਂ ਖਰਾਬ ਹੋ ਰਹੀਆਂ। ਮਿਹਰਬਾਨੀ ਕਰਕੇ ਕਿਤੇ ਆਰਾਮ ਨਾਲ ਬਹਿ ਜਾਵੋ ਯਾਰ। ਪੰਜਾਬੀਆਂ ਦੇ ਹੱਥ ਨਹੀਂ ਟਿਕਦੇ ਇੱਥੇ, ਤੇ ਪੈਰ ਵੀ ਨਹੀਂ ਟਿਕ ਰਹੇ ਹੈਗੇ, ਠੀਕ ਹੈ। ਤੇ ਜਿਹਦੀ ਵਜ੍ਹਾ ਨਾਲ ਹਵਾ ਦੀ ਜਿਹੜੀ ਆਲੂਦਗੀ ਹੈ, ਉਹਦੇ ਵਿੱਚ ਅਸੀਂ ਆਪਣਾ ਹਿੱਸਾ ਆਪੇ ਪਾਇਆ। ਕਿਸਾਨਾਂ ਦੇ ਹੱਥ ਮੈਂ ਤਾਂ ਖੜੇ ਕਰਾਏ ਆ, ਇੱਧਰੋਂ ਫਸਲ ਵੱਢਦੇ, ਇੱਧਰ ਅੱਗ ਲਾ ਦਿੰਦੇ ਆ। ਬਈ ਅੱਧੀ ਪੋਲਿਊਸ਼ਨ ਤੇ ਤੁਸੀਂ ਆਪ ਹੀ ਪੈਦਾ ਕਰ ਰਹੇ ਹੋ, ਫਿਰ ਤੁਸੀਂ ਗੌਰਮੈਂਟ ਤੇ ਗਿਲਾ ਕਿਹੜੀ ਗੱਲ ਦਾ ਕਰ ਰਹੇ ਹੋ। ਅੱਛਾ, ਉਸ ਤੋਂ ਬਾਅਦ ਜਿਹੜਾ ਪਾਣੀ ਦਾ ਜਿਹੜਾ ਮਸਲਾ ਹੈ, ਭਾਵੇਂ ਉਹ ਨਹਿਰੀ ਪਾਣੀ ਹੋਵੇ, ਦਰਿਆਏ ਪਾਣੀ ਹੋਵੇ, ਤੇ ਭਾਵੇਂ ਉਹ ਜ਼ਮੀਨ ਦਾ ਪਾਣੀ ਹੋਵੇ। ਤੁਹਾਨੂੰ ਪਤਾ ਜਿਹੜੇ ਮਾਹਿਰੀਨ ਇੱਥੇ ਪਾਣੀ ਦੇ ਬੈਠੇ ਹੋਣਗੇ, ਪੰਜਾਬ ਦੋਵਾਂ ਪਾਸੇ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਹੈ ਉਹ ਕਮ ਅਜ਼ ਕਮ 100 ਮੀਟਰ ਜਾਂ 100 ਫੁੱਟ ਥੱਲੇ ਚਲੇ ਗਿਆ। ਵਾਟਰ ਟੇਬਲ ਜਿਹੜਾ, ਬਾਜਵਾ ਸਾਹਿਬ ਨਜ਼ਰ ਆ ਗਏ, ਥੈਂਕ ਯੂ। ਅੱਛਾ, ਤੇ ਇਸ ਕਰਕੇ ਜਿੰਨਾ ਵੀ ਅਸੀਂ ਪਾਣੀ ਪੰਪ ਆਊਟ ਕਰ ਰਹੇ ਹਾਂ, ਉਹ ਜ਼ਮੀਨ ਦਾ ਪਾਣੀ ਜਿਹੜਾ ਉਹ ਖਤਮ ਹੋ ਰਿਹਾ ਹੌਲੀ ਹੌਲੀ। ਅੱਛਾ, ਅਸੀਂ ਉਹਦੇ ਤੇ ਕੀ ਗੱਲ ਕਰਨੇ ਆ? ਉਹ ਲੋ ਸਾਡੇ 2 ਬਾਲਟੀਆਂ ਕੱਢਣ ਨਾਲ ਕੀ ਫਰਕ ਪੈ ਜਾਂਦਾ। ਜਿਵੇਂ ਇੱਥੇ ਕੋਈ ਗੱਲ ਹੋ ਰਹੀ ਸੀ ਕਿ ਨਿੱਕੀਆਂ ਚੀਜ਼ਾਂ ਨੂੰ ਫੋਕਸ ਕਰੋ, ਤਾਂ ਮੈਂ ਅਕਸਰ ਕਹਿੰਦਾ ਹੁੰਦਾ ਸਮਾਲਰ ਥਿੰਗਸ ਹੈਵ ਬਿਗਰ ਇੰਪੈਕਟਸ। ਮਿਹਰਬਾਨੀ ਕਰਕੇ ਯਾਰ ਮੇਰੀ ਵੀ ਸੁਣ ਲਓ। ਮੈਂ ਰਾਵਲਪਿੰਡੀ ਤੋਂ ਆਇਆ ਤੇ ਅੱਗੇ ਲਾਹੌਰ ਵਾਲਿਆਂ ਗਲਤ ਰਸਤਾ ਦੱਸ ਦਿੱਤਾ, ਪਹਿਲਾਂ ਮੈਂ ਹੋਰ ਪਾਸੇ ਨੂੰ ਚਲੇ ਗਿਆ, ਫਿਰ ਘੁੰਮ ਕੇ ਆਇਆ। ਅੱਛਾ, ਤੇ ਇਹਦੀ ਵਜ੍ਹਾ ਹੈ ਕਿ ਦਿਨ ਬ ਦਿਨ ਜਿਹੜਾ ਪਾਣੀ ਹੈ ਉਹ ਘੱਟ ਹੋ ਰਿਹਾ, ਭਾਵੇਂ ਉਹ ਰਿਵਰ ਵਾਟਰ ਹੈ ਤੇ ਭਾਵੇਂ ਉਹ ਗਰਾਊਂਡ ਵਾਟਰ ਹੈ। ਔਰ ਵੰਡ ਦੀ ਵਜ੍ਹਾ ਨਾਲ ਜਿਹੜੇ ਪਾਣੀ ਦੇ ਉਹ ਡੈਮ ਸ਼ੈਮ ਇਹ ਉਹ ਬਣੇ, ਉਹਨਾਂ ਨੇ ਪਾਣੀ ਦੀ ਜਿਹੜਾ ਕੁਦਰਤੀ ਤਕਸੀਮ ਸੀ ਉਹਦਾ ਬੇੜਾ ਗਰਕ ਕਰ ਦਿੱਤਾ, ਠੀਕ ਹੈ। ਇਹ ਉੱਧਰਲੇ ਪਾਸੇ ਵੀ ਹੈ, ਇੱਧਰਲੇ ਪਾਸੇ ਵੀ। ਅਗਰ ਮੈਂ ਗਲਤ ਗੱਲ ਕਹਿ ਰਿਹਾ ਹਾਂ ਤਾਂ ਡਾਇਰੈਕਟਲੀ ਮੈਨੂੰ ਹੀ ਕਹਿਣਾ ਕਿ ਭਾਈ ਇੱਥੋਂ ਗਲਤ ਹੈ। ਤੀਸਰੀ ਗੱਲ ਇਹ ਕਿ ਵਾਟਰ ਪੋਲਿਊਸ਼ਨ, ਜਿਹੜੀ ਪਾਣੀ ਦੀ ਆਲੂਦਗੀ ਹੈ, ਉਹ ਤੇ ਅਸੀਂ ਹਰ ਤਰ੍ਹਾਂ ਦਾ ਪਾਣੀ ਜਿਹੜਾ ਉਹ ਨਾਲੀਆਂ ਦੇ ਵਿੱਚ, ਤੇ ਨਾਲੀਆਂ ਦੇ ਵਿੱਚੋਂ ਨਾਲਿਆਂ ਦੇ ਵਿੱਚ, ਤੇ ਜਿਹੜਾ ਕਦੀ ਰਾਵੀ ਸੀ ਜਿਹਦੇ ਨਾਲ ਸਾਡੇ ਲੋਕ ਗੀਤ, ਸਾਡੇ ਸ਼ਾਦੀ ਵਿਆਹ ਦੇ ਗੀਤ ਉਹ ਜੁੜੇ ਹੋਏ ਸੀ, ਰਾਵੀ ਇੱਕ ਗੰਦਾ ਨਾਲਾ ਬਣ ਕੇ ਰਹਿ ਗਿਆ। ਤੇ ਮੁੜ ਕੇ ਫਿਰ ਜਿਹੜੀ ਹਾਊਸਿੰਗ ਕਲੋਨੀਆਂ ਬਣ ਗਈਆਂ ਉਹਨਾਂ ਨੇ ਤੇ ਹੋਰ ਸਤਿਆਨਾਸ਼ ਕਰ ਦਿੱਤਾ। ਤੇ ਇਹ ਉੱਧਰ ਵੀ ਆ। ਲਾਹੌਰ ਦੇ ਕੋਲ ਇੱਕ ਨਹਿਰ ਆਉਂਦੀ ਆ, ਜਿਹੜਾ ਗੰਦੇ ਪਾਣੀ ਦੀ ਨਹਿਰ ਆ, ਹੁਣ ਮੈਨੂੰ ਉਸ ਨਹਿਰ ਦਾ ਨਾਂ ਨਹੀਂ ਪਤਾ, ਜਿਹੜੀ ਉੱਧਰੋਂ ਆਉਂਦੀ ਆ। ਉਹਨਾਂ ਦਾ ਗੰਦਾ ਪਾਣੀ ਵੀ ਇੱਧਰ ਨੂੰ ਆਉਂਦਾ ਤੇ ਇਹ ਸਾਡਾ ਵੀ ਰਲਦਾ ਤੇ ਫਿਰ ਉਹ ਅੱਗੇ ਜਾਂਦਾ। ਮਿਹਰਬਾਨੀ। ਤੇ ਫਿਰ ਜਿਹੜਾ ਕਿਸਾਨਾਂ ਦੇ ਹੱਥ ਖੜੇ ਕਰਾਏ ਸੀ ਕਿ ਜਿਹੜੇ ਖਾਦ ਪਾਉਂਦੇ, ਜਿੰਨੀਆਂ ਵੀ ਫਰਟੀਲਾਈਜ਼ਰ ਔਰ ਪੈਸਟੀਸਾਈਡਸ ਬਣਦੀਆਂ ਨੇ, ਉਹ ਵੀ ਪਾਣੀ ਨੂੰ ਆਲੂਦਾ ਕਰਦੀਆਂ ਨੇ, ਕਿਉਂਕਿ ਅਸੀਂ ਸਾਰੇ ਦਾ ਸਾਰਾ ਜਿਹੜਾ ਗੰਦ ਬਲਾ ਹੈ ਉਹ ਪਾਣੀ ਦੇ ਵਿੱਚ ਹੀ ਸੁੱਟ ਦਿੰਦੇ ਹਾਂ। ਤੋ ਤੀਸਰੀ ਚੌਥੀ ਗੱਲ ਹੈ ਸੋਇਲ ਡੀਗ੍ਰੇਡੇਸ਼ਨ, ਜਿਹੜੀ ਜ਼ਮੀਨ ਦੀ ਜਿਹੜੀ ਜ਼ਰਖੇਜ਼ੀ ਹੈ ਉਹ ਦਿਨ ਬ ਦਿਨ ਘੱਟ ਹੁੰਦੀ ਜਾਂਦੀ ਹੈ। ਉਹਦੀ ਵਜ੍ਹਾ ਇਹ ਕਿ ਅਸੀਂ ਅੰਨ੍ਹੇਵਾਹ ਖਾਦਾਂ ਪਾਈ ਜਾਂਦੇ ਹਾਂ, ਉਹਦੀ ਵਜ੍ਹਾ ਕਿ ਅਸੀਂ ਅੰਨ੍ਹੇਵਾਹ ਫਸਲਾਂ ਲਈ ਜਾਂਦੇ ਹਾਂ।
ਇੱਕ ਜ਼ਮਾਨਾ ਸੀ ਕਿ ਕਣਕ ਵੱਢਣ ਤੋਂ ਬਾਅਦ ਕੋਈ ਮਹੀਨਾ ਡੇਢ ਮਹੀਨਾ ਪੈਲੀ ਖਾਲੀ ਛੱਡਦੇ ਸੀ ਤੇ ਉਹ ਜ਼ਮੀਨ ਜਿਹੜੀ ਆਪਣੀ ਜ਼ਰਖੇਜ਼ੀ ਸੀ ਉਹਨੂੰ ਰਿਕਵਰ ਕਰਦੀ ਸੀ। ਅੱਜ ਕੱਲ੍ਹ ਉਹ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਹੁੰਦਾ ਇੱਧਰੋਂ ਫਸਲ ਵੱਢੀ, ਦੂਜੇ ਦਿਨ ਹਲ ਬੀਜ ਕੇ ਹਲ ਵਾਹ ਕੇ ਦੂਜਾ ਕੰਮ ਠੋਕ ਦਿੱਤਾ। ਤੇ ਇਸ ਕਰਕੇ ਜਿਹੜੀ ਫਿਰ ਮੈਂ ਮੋਨੋਕ੍ਰਾਪਿੰਗ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋਈ ਜਾ ਰਹੀ ਹੈ। ਹੁਣ ਮੋਨੋਕ੍ਰਾਪਿੰਗ ਇਹ ਹੀ ਹੈ ਕਿ ਇੱਧਰੋਂ ਕਣਕ ਵੱਢੀ, ਇੱਧਰੋਂ ਚੌਲ ਬੀਜ ਦਿੱਤੇ, ਇੱਧਰੋਂ ਚੌਲ ਪੁੱਟੇ ਗਾਹ ਦਿੱਤੇ, ਇੱਧਰੋਂ ਕਣਕ ਬੀਜ ਦਿੱਤੀ। ਇਹ ਪਾਣੀ ਨੂੰ ਵੀ, ਪਾਣੀ ਲੈਣ ਵਾਲੀਆਂ ਫਸਲਾਂ ਵੀ ਬਹੁਤਾ ਪਾਣੀ ਲੈਣ ਵਾਲੀਆਂ। ਅੱਛਾ, ਇਹਦੀ ਵਜ੍ਹਾ ਨਾਲ ਜਿਹੜੀ ਨਾ ਸੇਮ ਔਰ ਥੋਰ ਵੱਧਦੀ ਜਾਂਦੀ ਹੈ। ਅਸੀਂ ਸੋਹਣੀਆਂ ਸੋਹਣੀਆਂ ਮਸ਼ਹੂਰੀਆਂ ਐਡਵਰਟਾਈਜ਼ਮੈਂਟ ਵੇਖ ਵੇਖ ਕੇ ਉਹ ਖਾਦਾਂ, ਕਦੀ ਉਹਦੇ ਵਿੱਚੋਂ ਟਰੈਕਟਰ ਨਿਕਲਣਾ, ਕਦੀ ਕੁਛ ਨਿਕਲਣਾ, ਕਦੀ ਕੁਛ ਨਿਕਲਣਾ, ਨਿਕਲਦਾ ਉਹ ਤੋਂ ਕੱਖ ਵੀ ਨਹੀਂ ਹੈਗਾ। ਤੇ ਜੋ ਕੁਝ ਨਿਕਲਦਾ ਉਹ ਤੁਹਾਨੂੰ ਪਤਾ ਹੀ ਹੈ। ਉਹਦੀ ਵਜ੍ਹਾ ਨਾਲ ਅਸੀਂ ਉਹ ਸਾਰਾ ਕੁਝ ਲਈ ਜਾਂਦੇ ਹਾਂ। ਔਰ ਇਹਨੂੰ ਲਿੰਕ ਅਪ ਮੈਂ ਕਰਾਂਗਾ ਕਿ ਜਿਹੜਾ ਅਸੀਂ ਕਹਿੰਦੇ ਜੀ ਸਾਡੇ ਕਿਸਾਨ ਕਹਿੰਦੇ, ਮੈਂ ਵੀ ਕਿਸਾਨ ਹਾਂ, ਮੈਂ ਆਪਣੇ ਹੱਥਾਂ ਨਾਲ ਰੂੜੀ ਖਿਲਾਰੀ ਹੋਈ ਆ। ਇੱਕ ਜ਼ਮਾਨਾ ਸੀ ਕਿ ਰੂੜੀ ਦਾ ਅਸਰ ਹੁੰਦਾ ਸੀ, ਹੁਣ ਰੂੜੀ ਦਾ ਕੋਈ ਅਸਰ ਨਹੀਂ ਹੁੰਦਾ। ਉਹਦੀ ਵਜ੍ਹਾ ਹੈ ਕਿ ਜ਼ਮੀਨ ਨੂੰ ਅਸੀਂ ਇੰਨੇ ਕੁ ਕੈਮੀਕਲ ਖਵਾਏ ਆ, ਇੰਨੇ ਕੁ ਪਿੱਜ਼ੇ ਖਵਾਏ ਆ ਜ਼ਮੀਨ ਨੂੰ ਕਿ ਹੁਣ ਰੂੜੀ ਦਾ ਅਸਰ ਕੋਈ ਨਹੀਂ ਹੁੰਦਾ। ਇਹ ਕੋਈ ਸਾਇੰਸਦਾਨ ਸਾਬਤ ਕਰ ਸਕਦਾ। ਅੱਛਾ, ਅਗਲਾ ਪੰਜਵੀਂ ਗੱਲ ਇਹ ਕਿ ਐਗਰੀਕਲਚਰ ਵੇਸਟ ਜਿਹੜੀ ਹੈ ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਇਹਨੂੰ ਤੁਸੀਂ ਲਿੰਕ ਕਰ ਲਵੋ, ਇਹ ਜਿਹੜਾ ਅਸੀਂ ਅੱਗਾਂ ਲਾ ਦਿੰਦੇ ਹਾਂ, ਅਗਰ ਇਹੋ ਹੀ ਇਹਨੂੰ ਸਬਜ਼ ਖਾਦ ਬਣਾ ਲਿਆ ਜਾਵੇ ਤੇ ਇਹ ਤੁਹਾਡੀ ਕੈਮੀਕਲ ਖਾਦ ਤੋਂ ਜਾਨ ਛੁਡਾ ਸਕਦਾ। 2007 ਵਿੱਚ 8 ਵਿੱਚ ਮੈਂ ਇਹ ਤਜਰਬੇ ਕਰ ਚੁੱਕਿਆ। ਮੈਂ ਇੱਕ ਜਟਕਾ ਜਿਹਾ ਬੰਦਾ, ਮੈਂ ਸਾਡੇ ਨਾਲ ਐਕਸਪਰਟ ਲੋਕ ਹੋਏ ਸਨ ਤੇ ਅਹਿਮਦ ਰਜ਼ਾ ਸਾਹਿਬ ਸੁਣਦੇ ਹੋਣਗੇ, ਕਿੰਨੇ ਸਾਲ ਪਹਿਲਾਂ ਇਹਨਾਂ ਨੂੰ ਕਿਹਾ ਸੀ ਆਪਣੇ ਜ਼ਮੀਨ ਦੇ ਉੱਤੇ ਆਰਗੈਨਿਕ ਫਾਰਮਿੰਗ ਕਰ ਲਓ, ਗਾਈਡੈਂਸ ਮੈਂ ਪ੍ਰੋਵਾਈਡ ਕਰ ਦਿੰਦਾ। ਤੇ ਹੁਣ ਵੀ ਜਿਹੜੇ ਬੰਦੇ ਨੂੰ ਆਰਗੈਨਿਕ ਫਾਰਮਿੰਗ ਦੇ ਬਾਰੇ ਕੋਈ ਸ਼ੱਕੋ ਸ਼ੁਬਾ ਹੈ ਉਹ ਬਾਅਦ 'ਚ ਮੇਰੇ ਨਾਲ ਬੇਸ਼ੱਕ ਗੱਲ ਕਰ ਲਵੇ, ਜਾਂ ਜਿਵੇਂ ਵੀ ਹੈ ਉਹ ਆਪਣੀ ਜ਼ਮੀਨ ਨੂੰ ਬਚਾਓ, ਅਦਰਵਾਈਜ਼ ਇਹ ਗਈ ਜੇ। ਤੀਸਰਾ, ਡੀਫੋਰੈਸਟੇਸ਼ਨ ਬਹੁਤ ਜ਼ਿਆਦਾ ਹੋ ਰਹੀ ਹੈ। ਕਿੰਨੇ ਜੰਗਲਾਤ ਸੀ, ਕਿੰਨੇ ਜ਼ਖੀਰੇ ਸੀ, ਕਿੰਨੇ ਬੇਲੇ ਸੀ, ਔਰ ਉਸ ਬੇਲੇ ਦੇ ਨਾਲ ਜੁੜੀ ਹੋਈ ਕਿੰਨੀ ਸ਼ਾਇਰੀ ਸੀ, ਕਿੰਨੇ ਲੋਕ ਗੀਤ ਸਨ, ਉਹ ਸਾਰੇ ਦੇ ਸਾਰੇ ਮਰ ਗਏ। ਠੀਕ ਹੈ। ਔਰ ਇਹ ਜਿਹੜੀ ਡੀਫੋਰੈਸਟੇਸ਼ਨ ਹੈ ਇਹ ਸਾਨੂੰ ਲੈ ਕੇ ਬਹਿ ਗਈ। ਇੱਥੇ ਵੇਖ ਲਓ ਸਮੋਗ ਹੈ, ਇੰਨਾ ਲਾਹੌਰ ਦੇ ਉੱਤੇ ਇੰਨਾ ਧੂਆਂ ਪਰਿਓਂ ਆਉਂਦਿਆਂ ਨਜ਼ਰ ਆਉਣ ਡਿਆ ਸੀ, ਮੈਂ ਕਿਹਾ ਕਿਸੇ ਹੋਰ ਪਾਸੇ ਤੇ ਨਹੀਂ ਨਿਕਲ ਆਏ। ਅੱਛਾ, ਅਗਲੇ ਕਲਾਈਮੇਟ ਚੇਂਜ ਇੰਪੈਕਟ। ਪਾਕਿਸਤਾਨ ਜਿਹੜਾ ਗ੍ਰੀਨ ਹਾਊਸ ਗੈਸਾਂ ਦਾ ਜਿਹੜਾ ਹਿੱਸਾ ਹੈ ਪਾਕਿਸਤਾਨ ਦਾ, ਉਹ ਤਾਂ ਨਾ ਹੋਣੇ ਦੇ ਬਰਾਬਰ ਹੈ। ਲੇਕਿਨ ਇਹ ਗਵਾਂਢੀਆਂ ਦਾ ਗੰਦ ਜਿਹੜਾ, ਗਵਾਂਢੀਆਂ ਦੀ ਅੱਗ ਜਿਹੜੀ ਸਾਡੇ ਵੱਲ ਵੀ ਪੈਂਦੀ ਪਈ ਹੈ। ਔਰ ਪੰਜਾਬ ਨੇ 3 ਕਿਸਮ ਦੀ ਜੈਨੋਸਾਈਡ ਜਿਹੜੀ ਆ ਉਹ ਫੇਸ ਕੀਤੀ ਆ। ਪਾਰਟੀਸ਼ਨ ਤੋਂ ਪਹਿਲਾਂ, ਪਾਰਟੀਸ਼ਨ ਤੋਂ ਪਹਿਲਾਂ ਇਹਨਾਂ ਨੇ ਰੇਸ਼ਲ ਔਰ ਹਿਊਮਨ ਜੈਨੋਸਾਈਡ ਫੇਸ ਕੀਤੀ ਹੈ। ਪਾਰਟੀਸ਼ਨ ਤੋਂ ਬਾਅਦ ਜਿਹੜੀ ਆ ਕਲਚਰਲ ਜੈਨੋਸਾਈਡ ਹੋਈ ਹੈ। ਔਰ 2025 ਦੇ ਫਲੱਡ ਨੇ ਇਹ ਦੱਸਿਆ ਕਿ ਇਹ ਹੁਣ ਕਲਾਈਮੈਟਿਕ ਜੈਨੋਸਾਈਡ ਵੀ ਹੋ ਰਹੀ ਹੈ। ਮੈਂ ਜੂਨ ਦੇ ਪਹਿਲੇ ਵੀਕ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਲੱਗਾ ਕਿ ਰਾਵੀ ਭਰ ਰਿਹਾ ਜੇ, ਸਤਲੁਜ ਭਰ ਰਿਹਾ ਜੇ। ਕਈਆਂ ਲੋਕ ਕਹਿੰਦੇ ਤੂੰ ਤੇ ਹੈ ਪਾਗਲ ਆਦਮੀ, ਤੈਨੂੰ ਤਾਂ ਪਤਾ ਹੀ ਨਹੀਂ, ਰਾਵੀ ਇੰਨੇ ਸਾਲ ਹੋ ਗਏ ਮਰ ਗਿਆ, ਸਤਲੁਜ ਇੰਨੇ ਸਾਲ ਹੋ ਗਏ ਮਰ ਗਿਆ। ਮੁੜ ਕੇ ਫਿਰ ਜਦੋਂ ਰਾਵੀ ਨੇ ਤੇ ਸਤਲੁਜ ਨੇ ਰੋੜਿਆ ਤੇ ਫਿਰ ਕਈਆਂ ਮੈਨੂੰ ਫੋਨ ਕਰਕੇ ਕਿਹਾ ਭਾਵੇਂ ਤੁਸੀਂ ਠੀਕ ਕਹਿੰਦੇ ਸੀ। ਮੈਂ ਕਿਹਾ ਜੰਗ ਤੋਂ ਬਾਅਦ ਜਿਹੜਾ ਮੌਕਾ ਯਾਦ ਹੋ ਜਾਂਦਾ ਆਪਣੇ ਹੀ ਮਾਰ ਲੈਣਾ ਚਾਹੀਦਾ। ਅੱਛਾ, ਅਰਬਨ ਐਨਵਾਇਰਨਮੈਂਟ ਸਟ੍ਰੈਸ ਜਿਹੜੀ ਹੈ ਇੱਕ ਬਹੁਤ ਵੱਡਾ ਮਸਲਾ। ਹਰ ਬੰਦਾ ਚਾਹੁੰਦਾ ਲਾਹੌਰ ਜਾ ਕੇ ਰਵੇ, ਇਸਲਾਮਾਬਾਦ ਜਾ ਕੇ ਰਵੇ, ਕਰਾਚੀ ਜਾ ਕੇ ਰਵੇ, ਅਰਬਨ ਏਰੀਆਜ਼ ਵਿੱਚ ਰਵੇ, ਚੰਡੀਗੜ੍ਹ ਰਵੇ, ਮੁਹਾਲੀ ਰਵੇ, ਅੰਮ੍ਰਿਤਸਰ ਰਵੇ। ਉਹ ਜਿੰਨੇ ਪਿੰਡਾਂ ਦਾਵਾਂ 'ਚੋਂ ਲੋਕ ਸੀ ਉਹ ਅਰਬਨ ਮਾਈਗ੍ਰੇਸ਼ਨ ਹੋ ਰਹੀ ਹੈ। ਔਰ ਉਹਦੀ ਵਜ੍ਹਾ ਨਾਲ ਸ਼ਹਿਰਾਂ ਦਾ ਜਿਹੜਾ ਲੈਂਡ ਯੂਜ਼ ਆ ਉਹ ਵੱਧ ਰਿਹਾ। ਕਿੰਨੇ ਇਲਾਕੇ ਸੀ ਸ਼ਹਿਰਾਂ ਦੇ ਜਿਹੜੇ ਕਿ ਸਿਰਫ ਖੇਤ ਹੁੰਦੇ ਸੀ, ਉਹ ਸਿਰਫ ਆਬਾਦੀਆਂ ਬਣ ਗਈਆਂ। ਔਰ ਪਾਕਿਸਤਾਨ ਦੇ ਵਿੱਚ ਆਬਾਦੀ ਬਣਨੇ ਦਾ ਮਤਲਬ ਇਹ ਕਿ ਸਾਰੇ ਦਾ ਸਾਰਾ ਗੰਦ ਜਿਹੜਾ ਵਾਟਰ ਸੋਰਸਿਸ 'ਚ ਜਾਣਾ। ਇਹ ਮੈਂ ਰਾਵਲਪਿੰਡੀ ਨੇ ਨਾ, ਰਾਵਲਪਿੰਡੀ ਦੇ ਜਿੰਨੇ ਵੀ ਵਾਟਰ ਸੋਰਸਿਸ ਨੇ ਸਾਰਿਆਂ ਦਾ ਬੇੜਾ ਗਰਕ ਕਰ ਦਿੱਤਾ ਹੋਇਆ। ਜਿੰਨੇ ਵੀ ਵਾਟਰ ਸੋਰਸਿਸ, ਭਾਵੇਂ ਨਾਲਾ ਲਈ ਹੈ, ਭਾਵੇਂ ਸੋਹਾ ਹੈ, ਭਾਵੇਂ ਕੁਰੰਗ ਹੈ, ਜੋ ਵੀ ਹੈ। ਔਰ ਇਸਲਾਮਾਬਾਦ ਦਾ ਸਭ ਤੋਂ ਵੱਡਾ ਪੋਲਿਊਟਡ ਪਾਣੀ ਦਾ ਜ਼ਖੀਰਾ ਰਾਵਲ ਡੈਮ ਹੈ, ਜਿੱਥੇ ਜਾ ਕੇ ਅਸੀਂ ਬੜੀ ਸ਼ੋਅ ਨਾਲ ਸੈਲਫੀਆਂ ਬਣਾਉਂਦੇ ਹਾਂ। ਉਹ ਸਭ ਤੋਂ ਵੱਡੀ ਪੋਲਿਊਸ਼ਨ ਸਭ ਤੋਂ ਜ਼ਿਆਦਾ ਉੱਥੇ ਹੀ ਹੈ। ਫੂਡ ਸਿਕਿਉਰਿਟੀ ਦਾ ਸਿਸਟਮ ਜਿਹੜਾ
ਅਗਰ ਫਸਲਾਂ ਜ਼ਮੀਨ ਨਹੀਂ ਹੈ, ਜੰਗਲ ਨਹੀਂ ਨੇ, ਤੇ ਇਹਦਾ ਮਤਲਬ ਇਹ ਫਸਲਾਂ ਵੀ ਤੁਹਾਡੀਆਂ ਸਹੀ ਨਹੀਂ ਹੋ ਰਹੀਆਂ। ਤੇ ਆਏ ਦਿਨ ਕਹਿਤ ਦੀ ਸੂਰਤ ਹਾਲ ਹੈ ਦੁਨੀਆ ਦੇ ਵਿੱਚ। ਡਾਕਟਰ ਮਹਿਬੂਬ ਉਲ ਹਕ ਨੇ 1988 ਦੇ ਵਿੱਚ ਕਿਹਾ ਸੀ ਕਿ ਪਾਕਿਸਤਾਨ ਦੇ ਵਿੱਚ ਕਹਿਤ ਪਏਗਾ, ਤੇ ਹੁਣ ਵੇਖੋ ਕਹਿਤ ਹੈ ਜਾਂ ਨਹੀਂ ਹੈ। ਆਇਆ ਟਮਾਟਰ, ਪਿਆਜ਼, ਇਹਦੇ ਲਈ ਅਸੀਂ ਤਰਸ ਰਹੇ ਹਾਂ ਜਾਂ ਨਹੀਂ? ਮੇਰਾ ਖਿਆਲ ਹੈ ਇੰਨੀਆਂ ਗੱਲਾਂ ਕਾਫੀ ਨੇ। ਅਗਰ ਕੋਈ ਗੱਲ ਬੁਰੀ ਲੱਗੀ ਹੋਈ ਤੇ ਮਾਜ਼ਰਤ। ਰੱਬ ਤੁਹਾਨੂੰ ਕਾਇਮ ਰੱਖੇ, ਰੱਬ ਤੁਹਾਨੂੰ ਕਾਇਮ ਰੱਖੇ। ਆਮੀਨ। ਮੈਂ ਅਹਿਮਦ ਰਜ਼ਾ ਪੰਜਾਬੀ ਨੂੰ ਔਰ ਅਮਰ ਰਜ਼ਾ ਪੰਜਾਬੀ ਨੂੰ ਕਹਾਂਗਾ ਕਿ ਉਹ ਗਿਫਟ ਪੇਸ਼ ਕਰਨ ਲਿਆਕਤ ਮਸੀਹ ਜੀ ਹੋਰਾਂ ਨੂੰ, ਕਿਉਂਕਿ ਉਹ ਗਰਾਈ ਨੇ ਨਾ, ਜ਼ਰਾ ਨੇੜੇ ਨੇੜੇ ਗੱਲ ਬਣ ਜਾਏ। ਮੈਂ ਵੀ ਆਉਂਦਾ ਵੀ ਮੈਂ ਕਿਹਾ ਉਹ ਅਹਿਮਦ ਰਜ਼ਾ ਕਹਿੰਦਾ ਬੁਲਾ ਕੇ ਤੇ ਆਪ ਵਿੱਚ ਵੜ ਗਿਆ, ਤੇ ਮੈਂ ਕਿਹਾ ਇਹ ਇੱਕ ਅਹਿਮਦ ਰਜ਼ਾ, ਇੱਕ ਆਮਰ ਰਜ਼ਾ, ਤੇ ਵਿੱਚ ਅੱਲਾ ਦੀ ਰਜ਼ਾ ਵੀ ਸ਼ਾਮਲ। ਅੱਛਾ, ਮੈਂ ਇਸ ਵੇਲੇ, ਕਿਉਂਕਿ ਸਾਡੀ ਟਰਾਂਸਮਿਸ਼ਨ ਸਾਰੀ ਬਾਹਰ ਵੀ ਪੰਡਾਲ ਦੇ ਵਿੱਚ ਵੀ ਜਾ ਰਹੀ ਹੈ, ਇਹ ਦੋ ਜਿਹੜੇ ਸਾਡੇ ਹੁਣ ਬਲਕਿ ਸਾਡੇ ਅਗਲੇ ਸਾਰੇ ਹੀ ਸੈਸ਼ਨ ਜਿਹੜੇ ਨੇ ਉਹ ਬਹੁਤ ਖਾਸ ਨੇ। ਮੈਂ ਸਭ ਤੱਕ ਜਿੰਨੇ ਲੋਕ ਇੱਥੇ ਆਏ ਨੇ, ਸਿਰਫ ਅਸੀਂ ਜ਼ੁਬਾਨ ਦਾ ਇਸ਼ੂ, ਪੰਜਾਬ ਦੇ ਇਸ਼ੂਜ਼ ਤੋਂ ਹਟ ਕੇ ਹੋਰ ਜਿਹੜੇ ਸੋਸ਼ੀਓ ਪੋਲੀਟੀਕਲ ਇਸ਼ੂਜ਼ ਨੇ ਉਹ ਵੀ ਉਨੇ ਹੀ ਅਹਿਮ ਨੇ, ਉਹ ਹੀ ਜ਼ਿੰਦਗੀ ਨਾਲ ਉਨੇ ਹੀ ਮੁਤੱਲਕ ਹੈ, ਸਾਡੇ ਮਾਮਲਿਆਂ ਨਾਲ ਉਨੇ ਹੀ ਮੁਤੱਲਕ ਨੇ, ਸਾਡੇ ਹੱਕਾਂ ਨਾਲ, ਸਾਡੀ ਜਾਗਰਤੀ ਨਾਲ ਉਨੇ ਹੀ ਮੁਤੱਲਕ ਨੇ। ਇਸ ਲਈ ਮੈਂ ਚਾਹਾਂਗਾ ਕਿ ਜਿਹੜਾ ਹੁਣ ਸੈਸ਼ਨ ਹੋਣ ਜਾ ਰਿਹਾ, ਇਹ ਬਹੁਤ ਵੱਡੀ ਸਾਡੀ ਫਕੀਰੀ ਦੀ, ਗੁਰੂਆਂ ਦੀ, ਯੋਗ ਦੀ, ਜਾਂ ਯੋਗ ਵੀ ਅਸੀਂ ਕਹਿ ਸਕਦੇ ਹਾਂ, ਉਸ ਰੀਤ ਦਾ ਪੂਰਾ ਜਿਹੜਾ ਫਲਸਫਾ ਹੈ ਉਸ ਦੇ ਹਵਾਲੇ ਨਾਲ ਗੱਲਬਾਤ ਹੋਣੀ ਹੈ। ਸੋ ਮੈਂ ਹੁਣ ਸਭ ਬਾਹਰ ਜਿਹੜੇ ਲੋਕ ਬੈਠੇ ਨੇ, ਸੁਣ ਰਹੇ ਨੇ, ਇਹ ਜਿਹੜੇ ਆਏ ਨੇ ਉਚੇਚੇ, ਔਰ ਜਿਨ੍ਹਾਂ ਦੇ ਮਨ 'ਚ ਕੋਈ ਗੱਲ ਸਮਝਣ ਜਾਣਨ ਦੀ ਤਾਰੀਖੀ ਹਵਾਲੇ ਨਾਲ ਵੀ, ਔਰ ਸੂਫੀਆਨਾ ਫਿਕਰ ਦੇ ਹਵਾਲੇ ਨਾਲ ਕਿਸੇ ਦੇ ਮਨ 'ਚ ਕੋਈ ਹੈ, ਸਿੱਖ ਤਲਬ ਹੈ, ਤੇ ਉਹ ਸਾਰੇ ਲੋਕ ਅੰਦਰ ਹਾਲ 'ਚ ਤਸ਼ਰੀਫ ਲੈ ਆਉਣ। ਬਾਹਰ ਜਿਹੜੇ ਲੋਕ ਨੇ ਉਹਨਾਂ ਨੂੰ ਇਹ ਅਰਜ਼ੀ ਮੈਂ ਕਰ ਰਿਹਾ, ਬਲਕਿ ਸਾਰਿਆਂ ਵੱਲੋਂ ਹੀ ਹੈ ਕਿ ਅਗਰ ਤੁਸੀਂ ਆਏ ਹੋ ਤੇ ਆ ਕੇ ਗੱਲਬਾਤ ਸੁਣੋ, ਤਾਂ ਜੋ ਤੁਸੀਂ ਕੁਝ ਲੈ ਕੇ ਜਾਵੋ। ਇਹ ਜਿਹੜਾ ਅਗਲਾ ਹੁਣ ਸੈਸ਼ਨ ਹੋ ਰਿਹਾ, ਇਹ ਪੈਨਲ ਡਿਸਕਸ਼ਨ ਹੈ ਜੀ। ਇਹ ਪੰਜਾਬ ਦਾ ਰੀਤੀ ਫਲਸਫਾ, ਜੋਗੀ, ਸੂਫੀ, ਗੁਰੂ, Punjab's indigenous philosophy, the legacy of yogis, Sufis and gurus। ਇਸ ਦੇ ਮੋਡਰੇਟਰ ਨੇ ਸਾਡੇ ਪ੍ਰੋਫੈਸਰ ਨੇ, ਡਾਕਟਰ ਨੇ, ਔਰ ਸਾਡੇ ਇੱਥੇ ਦੇ ਬੜੇ ਸਿੱਖ ਜਿਹੜੀ ਕਮਿਊਨਿਟੀ ਉਹਦੇ ਕਹਿ ਲਓ, ਵੈਸੇ ਤਾਂ ਆਪਾਂ ਪੰਜਾਬੀ ਦੇ ਤੌਰ 'ਤੇ ਵੇਖਾਂਗੇ, ਪਰ ਇਹ ਪੰਜਾਬੀਆਂ ਦੇ ਨਾਲ ਨਾਲ ਵਿੱਚ ਪਖਤੂਨ ਵੀ ਨੇ ਤੇ ਮੇਰੇ ਮਿੱਤਰ ਪਿਆਰ, ਹਾਂ, ਔਰ ਆਮਰ ਰਜ਼ਾ ਦੇ ਸੀਨੀਅਰ ਨੇ। ਇਸ ਗੱਲ ਤੇ ਤਾੜੀਆਂ ਬਣਦੀਆਂ ਨੇ। ਅੱਛਾ, ਤੇ ਜਨਾਬ ਡਾਕਟਰ ਕਲਿਆਣ ਸਿੰਘ ਕਲਿਆਣ ਇਸ ਨੂੰ ਮੋਡਰੇਟ ਕਰਨਗੇ। ਇਹਨਾਂ ਦੇ ਜਿਹੜੇ ਪੈਨਲਿਸਟ ਨੇ ਉਹਨਾਂ ਨੂੰ ਮੈਂ ਕਹਾਂਗਾ ਕਿ ਸਟੇਜ ਤੇ ਆ ਜਾਣ। ਇਕਬਾਲ ਕੈਸਰ ਜੀ ਨੇ, ਮਸੂਦ ਖਾਲਦ ਜੀ ਨੇ, ਡਾਕਟਰ ਸੁਗਰਾ ਸਦਫ ਜੀ ਨੇ, ਔਰ ਜਗਤਾਰ ਸਿੰਘ ਸੋਢੀ ਸਾਹਿਬ। ਇਹਨਾਂ ਦਾ ਤਾਰਫ ਜਿਹੜਾ ਆਪਣੇ ਪੈਨਲਿਸਟਾਂ ਦਾ ਉਹ ਕਲਿਆਣ ਸਿੰਘ ਕਲਿਆਣ ਖੁਦ ਕਰਾਉਣਗੇ। ਤੇ ਮੈਂ ਹੁਣ, ਮੈਨੂੰ ਚੰਗਾ ਲੱਗ ਰਿਹਾ ਕਿ ਮੈਂ ਆਵਾਜ਼ ਦਿੱਤੀ ਤੇ ਬਾਹਰੋਂ ਲੋਕ ਅੰਦਰ ਆਉਣ ਲੱਗ ਪਏ ਨੇ, ਤੇ ਇਹਦਾ ਮਤਲਬ ਇਹਨਾਂ ਦੇ ਅੰਦਰੋਂ ਦੀ ਤਲਬ ਹੈ, ਕੋਈ ਇਹ ਸੁਣਨਾ ਸਮਝਣਾ ਚਾਹੁੰਦੇ ਨੇ। ਸੋ ਜਿਹੜੇ ਪੰਜਾਬ ਦੀ ਸੂਫੀ ਗੁਰੂਆਂ ਔਰ ਜੋਗੀਆਂ ਦੀ ਰੀਤ ਦੇ ਉੱਤੇ ਗੱਲਬਾਤ ਨੂੰ ਸੁਣਨਾ ਚਾਹੁੰਦੇ ਨੇ, ਔਰ ਉਹ ਜਿਹੜੇ ਸਾਡੇ ਪੈਨਲਿਸਟ ਨੇ ਉਹਨਾਂ ਦੀ ਵੀ ਇਸ ਸਾਰੇ ਫਿਕਰ ਫਲਸਫੇ ਦੇ ਉੱਤੇ ਬੜੀ ਝਾਤ ਹੈ, ਬੜੀ ਨਜ਼ਰ ਹੈ। ਇਸ ਲਈ ਮੈਂ ਸਮਝਣਾ ਕਿ ਤੁਸੀਂ ਆ ਕੇ ਬਹਿ ਕੇ ਗੱਲ ਸੁਣੋਗੇ ਤਾਂ ਤੁਹਾਨੂੰ ਬਹੁਤ ਕੁਝ ਸਿੱਖਣ ਜਾਣਨ ਨੂੰ ਜ਼ਰੂਰ ਮਿਲੇਗਾ। ਸੋ ਓਵਰ ਟੂ ਡਾਕਟਰ ਕਲਿਆਣ ਸਿੰਘ ਕਲਿਆਣ, ਤੁਹਾਡੀਆਂ ਤਾੜੀਆਂ ਦੇ ਵਿੱਚ ਆਪਣਾ ਇਹ ਪੈਨਲ ਡਿਸਕਸ਼ਨ ਨੂੰ ਸ਼ੁਰੂ ਕਰਾਉਣ।
ਬਹੁਤ ਸ਼ੁਕਰੀਆ ਸਾਰਿਆਂ ਜੀ। ਦੀਆਂ ਤਾੜੀਆਂ ਚਾਹੀਦੀਆਂ ਯਾਰ, ਇੰਨੇ ਸਾਰੇ ਲੋਕ ਹੋ ਤੁਸੀਂ। ਹਾਂ, ਬਹੁਤ ਸ਼ੁਕਰੀਆ ਜੀ। ਫਰੀਦਾ ਜੇ ਤੂੰ ਅਕਲ ਲਤੀਫ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ, ਆਪਣੇ ਗਿਰੇਵਾਨ में सिर नीवा कर देख। वेदा उपछंदा रशियां मुनियां नाथा सिद्धियां जोगियां भगतां सूफियां तो लैके गुरु साहब बाना तक दा फलसफा बहुत महत्वपूर्ण फलसफा है। इस फलसफे नूं लਹਿੰਦੇ पंजाब विच क्लासिकल शेरी अदब भी आख्या जाता है, ਜਿਹੜਾ ਇਸ ਖਿੱਤੇ ਦਾ ਨਾ ਸਿਰਫ ਅਨਮੋਲ ਖਜ਼ਾਨਾ ਹੈ ਬਲਕਿ ਸਾਡੀ ਸਾਰੀ ਇਤਿਹਾਸ, ਸਾਡਾ ਰਾਜ ਭਾਗ, ਸਾਡਾ ਮਈਸ਼ਤ, ਸਭ ਕੁਝ ਇਸ ਵਿੱਚ ਛੁਪਿਆ ਹੋਇਆ ਹੈ। ਆਓ ਇਸ ਬਾਰੇ ਗੱਲ ਕਰੀਏ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਜੇ ਮੇਰੀ ਆਵਾਜ਼ ਪਹੁੰਚ ਰਹੀ ਹੋਵੇ ਸਾਡੀ ਮੈਡਮ ਸੁਗਰਾ ਸਦਫ ਜੀ ਨੂੰ, ਉਹਨਾਂ ਦਾ ਇੰਤਜ਼ਾਰ ਚੱਲ ਰਿਹਾ ਹੈ। ਮੈਡਮ ਸੁਗਰਾ ਸਦਫ ਜੀ ਖੋਜਕਾਰ ਹਨ, ਲਿਖਾਰੀ ਹਨ, ਸਾਡੇ ਏਸੀ ਇਦਾਰੇ ਜਿਹੜੇ ਪਿਲਾਕ ਵਿੱਚ ਉਹ ਸਾਬਕਾ ਡੀਜੀ ਰਹਿ ਚੁੱਕੇ ਹਨ। ਉਹਨਾਂ ਨੇ ਬਹੁਤ ਸੋਹਣੇ ਕੰਮ ਕੀਤੇ ਹਨ ਔਰ ਉਹਨਾਂ ਦੇ ਕੰਮ ਸਾਰੇ ਸਲਾਹਣਯੋਗ ਹਨ। ਇਸੇ ਤਰ੍ਹਾਂ ਸਾਡੇ ਦੂਸਰੇ ਪੈਨਲਿਸਟ ਖਾਲਿਦ ਮਸੂਦ ਜੀ ਹਨ, ਜਿਹੜੇ ਕਿ ਸਾਡੇ ਬਹੁਤ ਹੀ ਚੜ੍ਹਦੀ ਸੋਚ ਦੇ ਮਾਲਕ ਹਨ। ਬਹੁਤ ਸਾਰੀਆਂ ਪੁਸਤਕਾਂ, ਬਹੁਤ ਸਾਰੇ ਖੋਜ ਪੰਜਾਬ, ਪੰਜਾਬੀਅਤ ਬਾਰੇ, ਇਨਸਾਨ ਦੋਸਤੀ ਬਾਰੇ ਸ਼ਊਰ ਤੋਂ ਭਰੇ ਹੋਏ ਹਨ। ਇਕਬਾਲ ਕੈਸਰ ਜੀ ਸਾਡੇ ਇਤਿਹਾਸਕਾਰ ਹਨ, ਜਿਨ੍ਹਾਂ ਦੀਆਂ ਬਹੁਤ ਪਵਿੱਤਰ ਇਸ ਧਰਤੀ ਦੇ ਵਿੱਚ ਜਿਹੜੇ ਘੱਟ ਗਿਣਤੀਆਂ ਦੇ ਵਿੱਚ ਰਹਿ ਚੁੱਕੇ ਉਹਨਾਂ ਦੇ ਪਵਿੱਤਰ ਅਸਥਾਨ, ਤੇ ਇਸ ਦੇ ਨਾਲ ਨਾਲ ਜੈਨ ਮਤ, ਪਾਕਿਸਤਾਨ ਵਿੱਚ ਸਿੱਖਾਂ ਦੀਆਂ ਪਵਿੱਤਰ ਥਾਵਾਂ ਅਤੇ ਪਾਕਿਸਤਾਨੀ ਪੰਜਾਬੀ ਫਿਲਮ ਇੰਡਸਟਰੀ ਨੂੰ ਉਹਨਾਂ ਦੇ ਉੱਤੇ ਇਹਨਾਂ ਦੀ ਮਹਾਨ ਖੋਜ ਜਾਰੀ ਹੈ ਔਰ ਕਰ ਵੀ ਚੁੱਕੇ ਹਨ। ਮੈਂ ਬੇਨਤੀ ਕਰਦਾ ਹਾਂ ਮੈਡਮ ਸੁਗਰਾ ਸਦਫ ਜੀ ਨੂੰ ਕਿ ਉਹ ਵੀ ਸਟੇਜ 'ਤੇ ਬਿਰਾਜਮਾਨ ਹੋਣ। ਸੋ ਉਸ ਤੋਂ ਬਾਅਦ ਚੌਥੇ ਨੰਬਰ 'ਤੇ ਡਾਕਟਰ ਜਗਤਾਰ ਜੀ ਹਨ, ਸੋਢੀ ਹਨ, ਸਾਡੇ ਸਾਇੰਸਦਾਨ ਹਨ ਔਰ ਸਾਇੰਸ ਦੇ ਉੱਤੇ ਹੀ ਉਹਨਾਂ ਦੀ ਸਾਰੀ ਖੋਜ ਹੈ। ਫਿਰ ਯਕਦਮ ਉਹਨਾਂ ਦੀ ਕਾਇਆ ਪਲਟੀ, ਉਹ ਫਿਰ ਵਾਪਸ ਆਪਣੀ ਜਿਹੜੀ ਸਾਡੀ ਨਾਥਾਂ, ਜੋਗੀਆਂ, ਉਪਛੰਦਾਂ ਦੀ ਤੇ ਗੁਰੂ ਸਾਹਿਬਾਨਾਂ ਦੀ ਗੁਰੂ ਗ੍ਰੰਥ ਸਾਹਿਬ ਤੱਕ ਵਾਪਸ ਆਏ। ਸੋ ਉਹਨਾਂ ਨੂੰ ਇਸ ਵਾਪਸੀ 'ਤੇ ਵੀ ਜੀ ਆਇਆਂ ਨੂੰ ਤੇ ਉਹਨਾਂ ਦੀ ਰਿਸਰਚ ਨੂੰ ਵੀ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਹਾਂ ਕਿ ਅਸੀਂ ਆਪਣੀ ਭੈਣ ਕੋਲੋਂ ਪੁੱਛਦੇ ਹਾਂ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੂਫੀਇਜ਼ਮ 'ਤੇ ਕੰਮ ਕੀਤਾ ਔਰ ਇੰਨਾ ਕੰਮ ਕੀਤਾ ਕਿ ਉਹਨਾਂ ਦੇ ਆਪ ਵੀ ਹੁਣ ਰਵੱਈਏ 'ਚ ਸਾਨੂੰ ਸੂਫੀ ਨਜ਼ਰ ਆ ਰਹੇ ਆ। ਇਹ ਇਸ ਖਿੱਤੇ ਦੀ ਪਹਿਲੀ ਸੂਫੀ ਔਰਤ ਵੀ ਹੋਵੇਗੀ। ਸੋ ਮੈਡਮ ਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿ ਸੂਫੀ ਕੌਣ ਹੁੰਦਾ ਹੈ? ਅਜੋਕੇ ਵੇਲੇ ਮੁਲਾਇਤ ਜਾਂ ਇੰਤਹਾ ਪਸੰਦੀ ਦੀ ਸੋਚ ਤੋਂ ਬਚਣ ਲਈ ਕਿਵੇਂ ਸੂਫੀਜ਼ਮ ਨੂੰ ਫਰੋਗ ਦਿੱਤਾ ਜਾਵੇ? बहुत शुक्रिया, बड़ी मुहब्बत। मैं समझनी हाँ कि अगर जड़ा असली पंजाबी है, सच्चा पंजाबी है, अपनी धरती नाल जुड़िया होया पंजाबी है, वो हर बंदा ही सूफी है। क्योंकि पंजाब दे खमीर विच है मुहब्बत, रवादारी, इंसानियत, एक खुलापन, तासब तो बगैर पूरी दुनिया नूं नाल लैके चलना। तो इसलिए वो सारिया कदरां साडे विच भी है ने, क्योंकि असी बाबियां नूं पढ़िया और असी धरती की आवाज़ सुनी, अपने बूटियां की आवाज़ सुनी, अपने पूरे जड़ा माहौल जड़ियाँ चीज़ां ने उस निज़ाम का हिस्सा बने। तो जो बंदा अपनी धरती नाल जुड़े तो फिर वो खास करम होंदा है, उन्होंने फिर विचली गल पता लगती है। तो मेरे नाल जितने स्टेज पर बैठे ने वड्डे लोग ने और इन्हां लोगों के नाल ही असी अपना सफ़र अगे तो अगे छोया। तो मेरे भरा ने जड़ा सवाल पूछा है बुनियादी तौर पर, क्योंकि अज असी जोगियां और गुरुआं के हवाले नाल गल करनी है, सूफियां के हवाले नाल गल करनी है।
ਤੇ ਇੱਕ ਬੜਾ ਵੱਡਾ ਫਰਕ ਜਿਹੜਾ ਹੈ ਅਸੀਂ ਤਸਵੁਫ ਦੇ ਵੱਲ ਨਾਲ ਮੈਂ ਸਮਝਦੀ ਹਾਂ ਕਿ ਪਾਕਿਸਤਾਨ ਵਿੱਚ ਪੰਜਾਬ ਵਿੱਚ ਖਸੂਸਨ ਬੜੀਆਂ ਗਲਤਫਹਿਮੀਆਂ ਨੇ। ਜਿਹੜਾ ਬੰਦਾ ਕੋਈ ਤਸਬੀਹ ਪਕੜ ਲੈਂਦਾ ਹੱਥ 'ਚ, ਕੋਈ ਖਾਸ ਚੋਲਾ ਪਾ ਲੈਂਦਾ, ਉਹਨੂੰ ਲੋਕ ਸੂਫੀ ਆਖਣ ਲੱਗ ਪੈਂਦੇ ਨੇ। ਦੂਸਰਾ, ਕੁਝ ਅਰਸੇ ਤੋਂ ਲੋਕਾਂ ਨੇ ਸੂਫੀਜ਼ਮ ਨੂੰ ਇੱਕ ਖਾਸ ਮਜ਼ਹਬੀ ਹਵਾਲੇ ਨਾਲ ਜੋੜਨਾ ਸ਼ੁਰੂ ਕਰਤਾ ਹੈ ਕਿ ਜਿਹਦੇ 'ਚ ਬੜੀ ਕੋਈ ਨੇਕ ਬੰਦਾ ਜੀ, ਹਰ ਵੇਲੇ ਉਹ ਨਮਾਜ਼ਾਂ ਪੜ੍ਹਦਾ ਰਹਿੰਦਾ ਹੈ, ਹਰ ਵੇਲੇ ਇਬਾਦਤ ਕਰਦਾ ਰਹਿੰਦਾ, ਬੜਾ ਸੂਫੀ ਬੰਦਾ ਹੈ। ਤੇ ਰਿਚੁਅਲਸ ਨਾਲ ਜੋੜ ਦਿੱਤਾ ਗਿਆ। ਸੂਫੀ ਨੂੰ ਰਿਚੁਅਲਸ ਨਾਲ ਨਹੀਂ ਜੋੜਿਆ ਜਾ ਸਕਦਾ, ਕਿਉਂਕਿ ਰਿਚੁਅਲਸ ਨਾਲ ਜੁੜਿਆ ਹੋਇਆ ਬੰਦਾ ਸਿਰਫ ਜ਼ਾਹਿਰ ਦੀ ਗੱਲ ਕਰਦਾ ਹੈ, ਜ਼ਾਹਿਰ ਦੀ ਗੱਲ ਕਰਦਾ ਹੈ, ਇਬਾਦਤ ਦੀ ਗੱਲ ਕਰਦਾ ਹੈ, ਜ਼ਾਹਿਰੀ ਤੌਰ ਤੇ ਜਿਤਨੀ ਵੀ ਗੱਲ ਹੈ। ਸੂਫੀ ਤੇ ਬਾਤਨ ਦਾ ਗੱਲ ਹੈ, ਬਾਤਨ ਦਾ ਬੰਦਾ ਹੈ, ਆਪਣੇ ਆਪ ਨੂੰ ਐਕਸਪਲੋਰ ਕਰਦਾ ਹੈ, ਫਿਰ ਇਸ ਕਾਇਨਾਤ ਨੂੰ ਐਕਸਪਲੋਰ ਕਰਦਾ ਹੈ, ਤੇ ਫਿਰ ਰੱਬ ਵੱਲ ਟੁਰਦਾ ਤੇ ਰੱਬ ਨੂੰ ਪਾਉਂਦਾ ਹੈ। ਤੇ ਜਦੋਂ ਰੱਬ ਨੂੰ ਪਾਉਂਦਾ ਤੇ ਫਿਰ ਸਾਰੇ ਉਹਨੂੰ ਇੱਕੋ ਜਿਹੇ ਲੱਗਦੇ ਨੇ। ਤੇ ਇਹ ਜਿਹੜੇ ਸਾਡੇ ਜੋਗੀ ਔਰ ਸੂਫੀ ਔਰ ਗੁਰੂ ਰਹੇ ਨੇ, ਇਹ ਉਹ ਅਸਲੀ ਲੋਕ ਸਨ ਪੰਜਾਬ ਦੇ ਬਰੇ ਸਗੀਰ ਦੇ, ਕਿ ਜਿਨ੍ਹਾਂ ਨੇ ਇਹਨਾਂ ਨੂੰ ਚੁੱਪ ਤੇ ਕਰਾਓ ਨਾ ਜ਼ਰਾ। ਬੇਨਤੀ ਹੈ ਭਾਈ ਸਾਹਿਬ ਜੀ ਜੀ, ਕਿ ਇਹਨਾਂ ਨੇ ਸੱਚੀ ਗੱਲ ਕੀਤੀ, ਆਪਣੀ ਰੂਹ ਨਾਲ ਗੱਲ ਕੀਤੀ, ਆਪਣੇ ਦਿਲ ਨਾਲ ਗੱਲ ਕੀਤੀ ਔਰ ਆਪਣੇ ਅੰਦਰ ਝਾਤੀ ਪਾਈ ਕਿ ਅੰਦਰ ਕੀ ਹੈ, ਔਰ ਫਿਰ ਇਨਸਾਨੀ ਕਦਰਾਂ ਨਾਲ ਜੁੜੇ। ਔਰ ਇਨਸਾਨੀ ਕਦਰਾਂ ਹੀ ਅਖਲਾਕੀ ਕਦਰਾਂ ਅੱਗੇ ਜਾ ਕੇ ਬਣਦੀਆਂ ਨੇ। ਉਹਨਾਂ ਨੇ ਕੋਈ ਠੇਕੇਦਾਰੀ ਨਿਜ਼ਾਮ ਕਾਇਮ ਨਹੀਂ ਕੀਤਾ, ਫਤਵੇ ਨਹੀਂ ਲਾਏ, ਕਿਸੇ ਨੂੰ ਈਮਾਨ ਦੀ ਸੰਧ ਨਹੀਂ ਦਿੱਤੀ। ਉਹਨਾਂ ਨੇ ਕਿਹਾ ਇਨਸਾਨ ਨਾਲ ਮੁਹੱਬਤ ਕਰੋ। ਸੂਫੀ ਦਾ ਜਿਹੜਾ ਮਰਕਜ਼ ਹੈ ਉਹ ਇਨਸਾਨ ਹੈ, ਕਿਉਂਕਿ ਪਹਿਲੀ ਉਹਦੀ ਜਿਹੜੀ ਤਰਜੀਹ ਹੈ ਔਰ ਇਨਸਾਨ ਨੂੰ ਰਾਜ਼ੀ ਕਰਨਾ, ਖਿਦਮਤ ਖਲਕ, ਇਨਸਾਨ ਨੂੰ ਫੈਸਿਲੀਟੇਟ ਕਰਨਾ, ਔਰ ਪੂਰੀ ਦੁਨੀਆ ਨੇ ਕੁੰਬਾ ਸਮਝਣਾ। ਜਿਸ ਤਰ੍ਹਾਂ ਕਿ ਵਾਹਦਤੁਲ ਵਜੂਦ, ਸਾਡੇ ਜ਼ਿਆਦਾਤਰ ਸੂਫੀ ਵਾਹਦਤੁਲ ਵਜੂਦ ਦੇ ਮੰਨਣ ਵਾਲੇ ਨੇ, ਤੇ ਪੂਰੀ ਦੁਨੀਆ ਨੇ ਕੁੰਬਾ ਸਮਝਣਾ। ਉਹਦੇ 'ਚ ਕੋਈ ਵੀ ਮਜ਼ਹਬ ਦਾ ਬੰਦਾ ਹੈ, ਉਹ ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਹਿੰਦੂ ਹੈ, ਜਾਂ ਹੋਰ ਕਿਸੇ ਮਜ਼ਹਬ ਨਾਲ ਤਾਲੁਕ ਰੱਖਦਾ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਸੂਰਜ ਹੈ ਔਰ ਉਹਦੀ ਰੋਸ਼ਨੀ ਸਭ ਵਿੱਚ ਹੈ। ਔਰ ਜਿਸ ਤਰ੍ਹਾਂ ਇੱਕ ਕਮਰੇ 'ਚ 4-5 ਦੀਵੇ ਬਲ ਰਹੇ ਹੋਣ ਤਾਂ ਉਹਨਾਂ ਦਾ ਫਰਕ ਨਹੀਂ ਕੀਤਾ ਜਾ ਸਕਦਾ ਕਿ ਕਿਹੜੇ ਦੀਵੇ ਦੀ ਕਿੱਥੋਂ ਤੱਕ ਰੋਸ਼ਨੀ ਹੈ। ਤੇ ਇਸ ਲਈ ਇਹ ਉਹ ਵੱਡੇ ਲੋਕ ਸਨ। ਅਗਰ ਸਾਡਾ ਪੰਜਾਬ ਇਹਨਾਂ ਲੋਕਾਂ ਤੇ ਚੱਲਦਾ ਤੇ ਅੱਜ ਪੂਰੀ ਦੁਨੀਆ 'ਚ ਅਸੀਂ ਇੱਕ ਵੱਖਰੇ ਤਾਰਫ ਨਾਲ ਮੌਜੂਦ ਹੁੰਦੇ, ਲੇਕਿਨ ਅਸੀਂ ਆਪਣੀਆਂ ਕਦਰਾਂ ਛੋੜ ਦਿੱਤੀਆਂ, ਇਹਨਾਂ ਨੂੰ ਛੋੜ ਦਿੱਤਾ। ਇਹਨਾਂ ਸੂਫੀਆਂ ਤੇ ਸਾਡੇ ਜਿਹੜੇ ਬੁਨਿਆਦ ਪ੍ਰਸਤ ਨੇ, ਜਿਨ੍ਹਾਂ ਦਾ ਕਿ ਰੋਜ਼ੀ ਰੋਟੀ ਮਜ਼ਹਬ ਵੇਚ ਕੇ ਜੁੜੀ ਹੋਈ ਹੈ, ਵੇਚਣ ਨਾਲ ਜੁੜੀ ਹੋਈ ਹੈ, ਉਹਨਾਂ ਨੇ ਸੂਫੀਆਂ ਨੂੰ ਹੀ ਮੁਤਨਾਜ਼ਿਆ ਕਰ ਦਿੱਤਾ। ਇੱਕ ਸੂਫੀ ਜਿਹੜਾ ਮੁਹੱਬਤ ਦੀ ਗੱਲ ਕਰਦਾ ਹੈ, ਰੱਬ ਦੀ ਗੱਲ ਕਰਦਾ ਹੈ, ਇਨਸਾਨੀਅਤ ਦੀ ਗੱਲ ਕਰਦਾ ਹੈ, ਤਫਰਕੇ ਦੀ ਗੱਲ ਨਹੀਂ ਕਰਦਾ। ਤੁਸੀਂ ਕਿਸੇ ਵੀ ਸੂਫੀ ਦੀ ਗੱਲ ਕਰੋ, ਤੁਹਾਨੂੰ ਫਿਰਕਾ ਪ੍ਰਸਤੀ ਨਹੀਂ ਮਿਲੇਗੀ, ਕਿਸੇ ਮਜ਼ਹਬ ਦੀ ਨਿੰਦਿਆ ਨਹੀਂ ਮਿਲੇਗੀ। ਉਹਨਾਂ ਤੇ ਫਤਵੇ ਲਾਣੇ ਸ਼ੁਰੂ ਕਰਤੇ, ਮੌਸੀਕੀ ਦੇ ਫਤਵੇ ਲਾਣੇ ਸ਼ੁਰੂ ਕਰਤੇ। ਜੀ ਮੌਸੀਕੀ ਜਿਹੜੀ ਹੈ ਉਹ ਜੰਨਤ 'ਚ ਤਾਂ ਬਿਲਕੁਲ ਤੁਸੀਂ ਇੰਜੋਏ ਕਰੋਗੇ ਉਹਨੂੰ, ਲੇਕਿਨ ਇੱਥੇ ਹਰਾਮ ਹੈ। ਕਿਉਂ? ਇੱਥੇ ਮੌਸੀਕੀ 'ਚੋਂ ਕਿਹੜੇ ਬੰਬ ਨਿਕਲਦੇ ਨੇ ਪਏ ਕਿ ਜਿਹੜੀ ਉਹ ਹਰਾਮ ਹੋ ਗਈ ਹੈ। ਇਸ ਲਈ ਉਹ ਆਪਣੀ ਰੋਜ਼ੀ ਰੋਟੀ ਚਲਾਉਣ ਲਈ, ਔਰ ਸੂਫੀ ਦਾ ਕੋਈ ਐਸਾ ਠੇਕੇਦਾਰੀ ਨਿਜ਼ਾਮ ਨਹੀਂ। ਉਹਨੇ ਕਿਸੇ ਨੂੰ, ਜਿਹੜੇ ਮੁਖਤਲਿਫ ਲੋਕ ਕਹਿੰਦੇ ਨੇ ਕਿ ਸੂਫੀਆਂ ਨੇ ਤਬਲੀਗ ਕੀਤੀ, ਉਹਦੇ ਨਾਲ ਇੱਥੇ ਮੁਸਲਮਾਨ ਹੋਏ, ਮੇਰਾ ਇਹ ਮੰਨਣਾ ਹੈ ਕਿ ਸੂਫੀ ਕਦੀ ਤਬਲੀਗ ਨਹੀਂ ਕਰਦਾ। ਉਹ ਕਿਸੇ ਨੂੰ ਕਿਸੇ ਦੇ ਮਜ਼ਹਬ ਤੋਂ ਹਟਾਉਂਦਾ ਹੀ ਨਹੀਂ, ਕਿਉਂਕਿ ਉਹ ਕਿਸੇ ਨੂੰ ਨਿੱਕਾ ਵੱਡਾ ਸਮਝਦੇ ਹੀ ਨਹੀਂ। ਉਹ ਸਮਝਦਾ ਜੋ ਵੀ ਜਿਹੜੇ ਮਜ਼ਹਬ 'ਚ ਹੈ ਉਹ ਆਪਣੀਆਂ ਅਖਲਾਕੀ ਕਦਰਾਂ ਨੂੰ ਮੰਨ ਕੇ ਟੁਰਿਆ, ਉਹ ਠੀਕ ਹੈ। ਉਹ ਕਹਿੰਦਾ ਬਸ ਰੱਬ ਨਾਲ ਜੁੜਿਆ ਰਹੋ, ਬੰਦੇ ਨਾਲ ਜੁੜਿਆ ਰਹੋ, ਧਰਤੀ ਨਾਲ ਜੁੜਿਆ ਰਹੋ। ਤੇ ਮੈਂ ਸਮਝਦੀ ਹਾਂ ਕਿ ਸੂਫੀਜ਼ਮ ਦਾ ਸਭ ਤੋਂ ਵੱਡਾ ਜਿਹੜਾ ਪਹਿਲੂ ਹੈ ਉਹ ਆਪਣੀ ਧਰਤੀ ਨਾਲ ਜੁੜਨਾ ਹੈ, ਕਿਉਂਕਿ ਜਿਤਨੇ ਵੀ ਸਾਡੇ ਸੂਫੀ ਨੇ ਉਹਨਾਂ ਨੇ ਧਰਤੀ ਦੀ ਜ਼ਬਾਨ ਇਸਤੇਮਾਲ ਕੀਤੀ, ਧਰਤੀ ਦੀ ਜ਼ਬਾਨ 'ਚ ਲੋਕਾਂ ਨਾਲ ਗੱਲ ਕੀਤੀ ਔਰ ਲੁਕਾਈ ਦੀ ਹਿਮਾਇਤ ਕੀਤੀ। ਔਰ ਅਕਸਰ ਇਹ ਕਿਹਾ ਜਾਂਦਾ ਹੈ ਕਿ ਸੂਫੀਜ਼ਮ ਇੱਕ ਪੈਸੀਮਿਸਟ ਸੋਚ ਹੈ ਜਾਂ ਸਕੈਪਿਜ਼ਮ ਹੈ, ਕਿ ਜਿਸ ਤਰ੍ਹਾਂ ਕਬੂਤਰ ਰੇਤ 'ਚ ਸਿਰ ਦੇ ਲੈਂਦਾ। ਮੇਰੇ ਖਿਆਲ ਹੈ ਕਿ ਸੂਫੀ ਤੋਂ ਵੱਡਾ ਪ੍ਰੋਟੈਸਟ ਕਰਨ ਵਾਲਾ ਕਿਹੜਾ ਹੈ ਕਿ ਜਿਹਨੇ ਆਪਣੇ ਦੌਰ ਦੇ ਬਾਦਸ਼ਾਹ ਅਕਬਰ ਜਾਂ ਕਿਹੜੇ ਕਿਹੜੇ ਹੋਣ, ਉਹਨਾਂ ਦੇ ਖਿਲਾਫ, ਬੁੱਲੇ ਸ਼ਾਹ ਦੀ ਗੱਲ ਕਰੋ, ਉਹਨਾਂ ਦੇ ਖਿਲਾਫ ਗੱਲ ਕੀਤੀ, ਫਿਰ ਉਸ ਸਾਰੇ ਨਿਜ਼ਾਮ ਨੂੰ ਮੰਨਣ ਤੋਂ ਇਨਕਾਰ ਕੀਤਾ ਕਿ ਜਿਹੜਾ ਇਨਸਾਨ ਨੂੰ ਵੰਡਦਾ ਹੈ, ਜਿਹੜਾ ਤਕਸੀਮ ਕਰਦਾ ਹੈ। ਉਹਨਾਂ ਨੇ ਕਿਹਾ ਮੈਂ ਇਸ ਨਿਜ਼ਾਮ ਨੂੰ ਨਹੀਂ ਮੰਨਦਾ। ਆਪਣੇ ਨਿਜ਼ਾਮ ਤੇ ਉਹ ਖਲੋਤੇ ਰਹੇ। ਉਹਨਾਂ ਨੇ ਝਾਂਜਰਾਂ ਬਣ ਕੇ ਇੱਕ ਤਵਾਇਫ ਦੀ ਵੀ ਕਦਰ ਕੀਤੀ ਕਿ ਕੋਈ ਬੰਦਾ ਭੈੜਾ ਨਹੀਂ ਹੋ ਜਾਂਦਾ, ਹਰ ਇਨਸਾਨ ਦੀ ਇੱਜ਼ਤ ਹੈ। ਤੇ ਮੇਰੇ ਹਾਲ ਹੈ ਕਿ ਇਤਨੀ ਵੱਡੀ
ਇਤਨਾ ਵੱਡਾ ਤੇ ਕੋਈ ਪ੍ਰੋਟੈਸਟ ਨਹੀਂ ਕਰ ਸਕਦਾ। ਅਸੀਂ ਅੱਜ ਨਹੀਂ ਕਰ ਸਕਦੇ ਜਿੱਦਾਂ ਸਾਡੇ ਸੂਫੀ ਕਰ ਗਏ ਨੇ। ਇਸ ਲਈ ਸਾਨੂੰ ਜ਼ਰੂਰ ਇਸ ਪਾਸੇ ਸੋਚਣਾ ਚਾਹੀਦਾ ਔਰ ਸੂਫੀਆਂ ਦੇ ਹਵਾਲੇ ਨਾਲ ਆਪਣੀ ਰਾਏ ਵੀ ਠੀਕ ਕਰਨੀ ਚਾਹੀਦੀ ਹੈ ਔਰ ਉਹਨਾਂ ਦੇ ਕਲਾਮ ਨੂੰ ਪੜ੍ਹ ਕੇ ਥੋੜ੍ਹਾ ਜਿਹਾ ਚੰਗਾ ਬੰਦਾ ਬਣਨ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਹੈ। ਸ਼ੁਕਰੀਆ। ਬਹੁਤ ਸ਼ੁਕਰੀਆ। ਮੇਰੀ ਬੇਨਤੀ ਹੈ, ਪਿੱਛੋਂ ਆਵਾਜ਼ਾਂ ਆ ਰਹੀਆਂ ਨੇ, ਪਲੀਜ਼ ਜਿੱਥੇ ਵੀ ਸੀਟ ਲੱਭਦੀ ਹੈ ਬੈਠ ਜਾਓ, ਕਿਉਂਕਿ ਸੂਫੀਅਤ ਇਹਨੂੰ ਹੀ ਆਖਦੇ ਨੇ ਕਿ ਜਿੱਥੇ ਜਗ੍ਹਾ ਮਿਲ ਗਈ ਉੱਥੇ ਬੈਠ ਜਾਣਾ। ਖਾਲਿਦ ਮਸੂਦ ਸਾਹਿਬ, ਸਾਡਾ ਜੀਵਨ ਜਿਹੜਾ ਹੈ ਉਹ ਤੁਹਾਨੂੰ ਪੜ੍ਹ ਕੇ ਹੀ ਅਸੀਂ ਅੱਗੇ ਵਧੇ ਹਾਂ। ਸੋ ਇਹ ਬਹੁਤ ਮਾਣ ਵਾਲੀ ਗੱਲ ਹੈ ਕਿ ਇੱਕ ਮਹੱਤਵਪੂਰਨ ਸਵਾਲ ਹੈ ਕਿ ਨਾਥਾਂ ਜੋਗੀਆਂ ਤੋਂ ਲੈ ਕੇ ਚਿਸ਼ਤੀਆ, ਨੁਸ਼ਾਈਆ, ਕਾਦਰੀਆ, ਸਰਵਰਦੀਆ, ਨਕਸ਼ਬੰਦੀਆ ਦਾ ਸਫ਼ਰ, ਕੀ ਇਹ ਧਰਮ ਦਾ ਪ੍ਰਚਾਰ ਦਾ ਸਫ਼ਰ ਸੀ ਜਾਂ ਧਰਤੀ ਨੂੰ ਸ਼ਊਰੀ ਤੌਰ ਤੇ ਡੂੰਘਾਈ ਵੱਲ ਲੈ ਕੇ ਜਾਣਾ ਸੀ? ਆਵਾਜ਼ ਆ ਰਹੀ ਹੈ ਮੇਰੀ ਜੀ? ਸ਼ੁਕਰੀਆ। ਅਸਲ ਵਿੱਚ ਗੱਲ ਇਹ ਜੀ ਕਿ ਜਿਹੜਾ ਇੱਕ ਪਹਿਲੇ, ਕਿਉਂਕਿ ਆਪਣੀ ਗੱਲ ਬੁਨਿਆਦੀ ਤੌਰ ਤੇ ਇੱਕ ਆਪਣਾ ਕਨਸੈਪਟ ਜਿਹੜਾ ਹੈ ਨਾ ਜੋ ਹੈ ਰੀਤੀ ਫਲਸਫੇ ਦਾ, ਪੰਜਾਬ ਦੀ ਧਰਤੀ ਦੇ ਉੱਤੇ ਰੀਤੀ ਫਲਸਫਾ ਜਿਹੜਾ ਹੈ ਉਹ ਰਿਗਵੇਦ ਤੋਂ ਸ਼ੁਰੂ ਹੈ। ਯਾਨੀ ਕਿ 5000 ਸਾਲ ਪਹਿਲੇ ਤੋਂ, ਇਹਦਾ ਮਤਲਬ ਇਹ ਹੈ ਕਿ 5000 ਸਾਲ ਪਹਿਲੇ ਤੋਂ ਸਾਡੇ ਇਸ ਇਲਾਕੇ ਵਿੱਚ, ਇਸ ਖਿੱਤੇ ਦੇ ਵਿੱਚ ਜਿਹੜੇ ਫਲਸਫਿਆਨਾ ਸੋਚ ਵਿਚਾਰ ਹੈ, ਜਿਹੜੀ ਫਲਸਫਿਆਨਾ ਵਿਚਾਰ ਵਟਾਂਦਰਾ ਹੈ ਉਹ ਸ਼ੁਰੂ ਹੋ ਚੁੱਕਿਆ ਸੀ। ਅਸੀਂ ਹੁਣ ਕਿਉਂਕਿ ਜਦੋਂ ਅਸੀਂ ਇਹ ਕਹਿੰਦੇ ਵੰਡ ਕਰਨੇ ਆ ਸੂਫੀ ਦੀ ਤੇ ਗੁਰੂ ਦੀ, ਭਗਤ ਦੀ, ਜਦੋਂ ਅਸੀਂ ਇਹ ਵੰਡ ਕਰਨੇ ਆ, ਇਹ ਮੁੱਢਲੇ ਤੌਰ ਤੇ ਵੰਡ ਜਿਹੜੀ ਹੈ ਕੋਲੋਨਾਈਜੇਸ਼ਨ ਤੋਂ ਬਾਅਦ ਦੀ ਹੈ। ਇਸ ਤੋਂ ਪਹਿਲੇ ਇਹ ਵੰਡ ਮੌਜੂਦ ਨਹੀਂ ਸੀ। ਇਸ ਤੋਂ ਪਹਿਲੇ ਇੱਕੋ ਹੀ ਗੱਲ ਸੀ ਮੌਜੂਦ ਹੈ ਕਿ ਪੰਜਾਬੀ ਇੱਕ ਕੌਮ ਸੀ। ਪੰਜਾਬ ਦੇ ਅੰਦਰ ਜਿਹੜਾ ਜਦੋਂ ਤੱਕ ਤੁਸੀਂ ਕੌਮ ਦਾ ਕਨਸੈਪਟ ਨਹੀਂ ਬਣਾਉਂਦਾ ਪੰਜਾਬ ਦਾ, ਉਨੀ ਦੇਰ ਤੱਕ ਤੁਸੀਂ ਪੰਜਾਬ ਦੇ ਫਲਸਫੇ ਨੂੰ ਨਹੀਂ ਸਮਝ ਸਕਦੇ। ਯਾਨੀ ਕਿ ਜਿੰਨੀ ਦੇਰ ਤੱਕ ਇਹ ਗੱਲ ਨਹੀਂ ਤੁਸੀਂ ਸੋਚਦੇ ਕਿ ਪੰਜਾਬੀ ਜਿਹੜੇ ਨੇ ਉਹਨਾਂ ਦੇ ਵਿੱਚ ਭਾਵੇਂ 20 ਧਰਮ ਹੋਰ ਨਿਕਲ ਆਉਣ, ਭਾਵੇਂ 20 ਲਕੀਰਾਂ ਹੋਰ ਪੈ ਜਾਣ, ਪੰਜਾਬੀ ਇੱਕ ਕੌਮ ਹੈ ਔਰ ਇਸ ਕੌਮ ਦਾ ਫਲਸਫਾ ਜਿਹੜਾ ਹੈ 5000 ਸਾਲ ਪਹਿਲੇ ਤੋਂ ਅੱਜ ਤੱਕ ਮੌਜੂਦ ਹੈ। ਸੂਫੀ ਦਾ ਜਿਹੜਾ ਲਫ਼ਜ਼ ਹੈ ਨਾ ਜੀ, ਇਹ ਜਿਹੜੀ ਮੁੱਢਲੀ ਰਿਸਰਚ ਹੈ ਉਹਦੇ ਮੁਤਾਬਕ ਸੂਫੀ ਦਾ ਲਫ਼ਜ਼ ਜਿਹੜਾ ਹੈ ਉਹ ਯੂਨਾਨੀ ਲਫ਼ਜ਼ ਸੋਫੀਆ ਤੋਂ ਹੈ, ਜਿਹਦਾ ਮਤਲਬ ਹੀ ਵਿਜ਼ਡਮ ਹੈ, ਸਿਆਣਪ ਹੈ। ਔਰ ਇਵੇਂ ਅੱਗੇ ਜਿਹੜਾ ਨੇ ਜੀ ਉਹਨਾਂ ਨੇ ਕਿਹਾ ਜੀ ਕਿ ਥਿਓਸੋਫੀਆ ਤੋਂ ਨਿਕਲਿਆ ਹੈ। ਇਹ ਅਲ ਬੈਰੂਨੀ ਇੱਕ ਬੜਾ ਵੱਡਾ ਸੂਝਵਾਨ ਹੋਇਆ। ਅਲ ਬੈਰੂਨੀ ਨੇ ਇਸ ਗੱਲ ਦੀ ਕਾਢ ਕੱਢੀ। ਉਹਨੇ ਕਿਹਾ ਵੀ ਸੂਫੀ ਇੱਥੇ ਤੇ ਉਹਨਾਂ ਨੇ ਬਹੁਤ ਸਾਰੀਆਂ ਤਾਰੀਫਾਂ ਵੈਸੇ ਤਾਂ ਕੀਤੀਆਂ ਨੇ, ਦਾਤਾ ਗੰਜ ਬਖਸ਼ ਨੇ ਵੀ ਕਸ਼ਫਲ ਮਾਜੂਬ ਵਿੱਚ ਕੀਤੀਆਂ ਨੇ, ਲੇਕਿਨ ਬੁਨਿਆਦੀ ਜਿਹੜੀ ਗੱਲ ਹੈ, ਜਦੋਂ ਯੂਨਾਨੀਆਂ ਦੀਆਂ ਕਿਤਾਬਾਂ ਦੇ ਤਰਜਮੇ ਅਰਬੀ 'ਚ ਹੋਏ ਉਦੋਂ ਸੂਫੀ ਦਾ ਲਫ਼ਜ਼ ਆਇਆ ਹੈ। ਉਹਨਾਂ ਲਿਖਤਾਂ ਦੇ ਵਿੱਚ ਸੂਫੀ ਦਾ ਲਫ਼ਜ਼ ਵਰਤਿਆ ਗਿਆ ਹੈ ਜਿਹੜੀਆਂ ਕਿ ਮੁਸਲਮਾਨਾਂ ਦੀ ਲਿਖਤਾਂ ਸਨ। ਜਿਹੜਾ ਪੰਜਾਬੀ ਨੇ ਨਾ ਜੀ, ਉਹਨਾਂ ਦੀ ਤਾਂ ਹਰ ਗੱਲ ਵਿੱਚ ਜਿਹੜਾ ਹੁੰਦਾ ਨਾ ਜ਼ਿੰਦਗੀ ਦੇ ਬਾਰੇ 'ਚ, ਜਿਹੜਾ ਜ਼ਿੰਦਗੀ ਦੇ ਬਾਰੇ 'ਚ ਕਿ ਸੰਸਾਰ ਕੀ ਹੈ, ਸਾਡੀ ਮੋਰੈਲਿਟੀ ਕੀ ਹੈ, ਸਾਡਾ ਇਸ ਜੀਵਨ ਦੇ ਵਿੱਚ ਜਿਹੜਾ ਨਾ ਜੀ ਇਨਸਾਨੀ ਸਮਾਜ ਦੇ ਅੰਦਰ ਕਿਹੜੀਆਂ ਕਿਹੜੀਆਂ ਕਦਰਾਂ ਚੱਲਦੀਆਂ ਨੇ, ਉਹਨਾਂ ਸਾਰੀਆਂ ਦਾ ਜ਼ਿਕਰ ਹੁੰਦਾ ਹੈ ਉਸ ਸਾਡੇ ਰੀਤੀ ਫਲਸਫੇ ਦੇ ਵਿੱਚ। ਯਾਨੀ ਕਿ ਉਹਨਾਂ ਨੇ ਫਲਸਫੀਆਂ ਨੇ, ਸੂਫੀਆਂ ਨੇ, ਗੁਰੂਆਂ ਨੇ ਔਰ ਜਿੰਨੇ ਵੀ ਜੋਗੀ ਸਨ ਉਹਨਾਂ ਸਾਰਿਆਂ ਨੇ ਇਹ ਤੱਤ ਕੱਢਿਆ ਹੁੰਦਾ ਸੀ। ਫਲਸਫਾ ਜਿਹੜੀ ਯਾਨੀ ਕਿ ਜ਼ਿੰਦਗੀ ਦੇ ਹਰ ਪਹਿਲੂ ਦਾ ਜਿਹੜਾ ਤੱਤ ਕੱਢਿਆ ਹੈ ਉਹ ਫਲਸਫਾ ਹੈ। ਔਰ ਜ਼ਿੰਦਗੀ ਦੇ ਹਰ ਪਹਿਲੂ ਦਾ ਹੀ ਤੱਤ ਉਹਨਾਂ ਨੇ ਕੱਢਿਆ। ਤੁਸੀਂ ਜਦੋਂ ਤੇ ਕੋਲੋਨਾਈਜ਼ ਜੇ, ਯਾਨੀ ਕਿ ਅੱਜ ਤੱਕ ਪੰਜਾਬ 176 ਸਾਲ ਤੋਂ ਕੋਲੋਨਾਈਜ਼ ਹੈ। ਇਸ ਵਾਸਤੇ ਕੋਲੋਨਾਈਜ਼ ਹੈ ਕਿ ਅੰਗਰੇਜ਼ਾਂ ਨੇ ਨਾ ਸਿਰਫ ਸਾਡੇ ਵਸੀਲਿਆਂ 'ਤੇ ਕਬਜ਼ਾ ਕੀਤਾ ਹੋਇਆ ਸੀ, ਬਲਕਿ ਵਸੀਲਿਆਂ 'ਤੇ ਕਬਜ਼ਾ ਰਹਿੰਦਾ ਹੀ ਉਸ ਸੂਰਤ ਵਿੱਚ ਹੈ ਕਿ ਜਦੋਂ ਤੁਹਾਡੀ ਫਿਕਰ ਨੂੰ ਕੰਟਰੋਲ ਕਰਨ, ਤੁਹਾਡੀ ਸੋਚ ਨੂੰ ਕੰਟਰੋਲ ਕਰਨ। ਤੁਹਾਡੀ ਸੋਚ ਨੂੰ ਕੰਟਰੋਲ ਕੀਤਾ ਉਹਨਾਂ ਨੇ ਉਰਦੂ ਦੇ ਰਾਹੀਂ, ਠੀਕ ਹੈ ਨਾ ਜੀ। ਉਰਦੂ ਨੇ ਹੁਣ ਮਿਸਾਲ ਦੇ ਤੌਰ ਤੇ ਬਾਬਾਏ ਉਰਦੂ ਜਿਹੜੇ ਸਨ ਉਹਨਾਂ ਨੇ ਇੱਕ ਡਿਕਸ਼ਨਰੀ ਬਣਾਈ ਤੇ ਉਹਦੇ ਵਿੱਚ ਉਹਨਾਂ ਨੇ ਕੀਤਾ ਜੀ ਕਿ ਸੈਕੂਲਰਿਜ਼ਮ ਦਾ ਮਤਲਬ ਲਾਦੀਨੀਅਤ ਹੈ। ਅਸੀਂ 5000 ਸਾਲ ਸੈਕੂਲਰ ਰਵੱਈਆਂ ਨਾਲ ਜ਼ਿੰਦਗੀ ਗੁਜ਼ਾਰੀ ਹੈ, ਇੱਕ ਦੂਸਰੇ ਦੇ ਇੱਜ਼ਤ ਆਦਰ ਮਾਣ ਕੀਤਾ ਇੱਕ ਦੂਜੇ ਦੇ ਮਜ਼ਹਬ ਦਾ। ਅਸੀਂ ਕੋਈ ਵੰਡ ਨਹੀਂ ਕੀਤੀ, ਕੋਈ ਫਰਕ ਨਹੀਂ ਕੀਤਾ। ਲੇਕਿਨ ਉਰਦੂ ਨੇ ਸਾਨੂੰ ਕੀ ਦੱਸਿਆ ਹੈ ਕਿ ਸੈਕੂਲਰਿਜ਼ਮ ਦਾ ਮਤਲਬ ਲਾਦੀਨੀਅਤ ਹੈ। ਇਹ ਜਿਹੜੀ ਸੀ ਸਾਡੀ ਜ਼ਿਹਨੀ ਕੋਲੋਨਾਈਜੇਸ਼ਨ, ਜਿਹੜੀ ਫਿਕਰੀ ਕੋਲੋਨਾਈਜੇਸ਼ਨ ਹੈ, ਜਿਹੜੀ ਕਿ ਉਰਦੂ ਦੇ ਰਾਹੀਂ ਉਹਨਾਂ ਨੇ ਕੀਤੀ ਹੈ, ਉਹਦੇ ਨਾਲ ਅਸੀਂ ਕੀ ਹੋਇਆ ਕਿ ਅਸੀਂ ਆਪਣੀ ਤਾਰੀਖ ਤੋਂ ਵਿਛੜ ਗਏ, ਸਾਡੀ ਤਾਰੀਖ ਤੋਂ ਵੱਖਰੇ ਕਰਤਾ ਹੈ। ਸਾਡੇ ਜਿਹੜੇ ਨੇ ਪੁਰਖੇ ਉਹ ਕੀ ਸੋਚਦੇ ਸਨ, ਉਹਨਾਂ ਨੇ ਜ਼ਿੰਦਗੀ ਦੇ ਜਿਹੜੇ ਤੱਤ ਨੇ ਉਹ ਕਿਵੇਂ ਕੱਢੇ ਹੋਏ ਸਨ,
ਅਸੀਂ ਉਹਨਾਂ ਦੇ ਉੱਤੋਂ ਨਿਕਲ ਗਏ। ਸਾਨੂੰ ਜਿਹੜਾ ਨੇ ਜਿਹੜੀ ਜਦੋਂ ਤੱਕ ਤੁਸੀਂ ਆਪਣੀ ਜ਼ਬਾਨ ਨੂੰ, ਆਪਣੀ ਬੋਲੀ ਨੂੰ, ਔਰ ਇਹ ਨਹੀਂ ਤੁਸੀਂ ਸਮਝਦੇ ਕਿ ਬਾਬਾ ਫਰੀਦ ਜਿਹੜੇ ਨੇ ਜਾਂ ਜਿਹੜਾ ਸੂਫੀ ਚਿਸ਼ਤੀਆ ਸਿਲਸਿਲਾ, ਜਿਵੇਂ ਤੁਸੀਂ ਬਾਬਾ ਜੀ ਦੀ ਗੱਲ ਕੀਤੀ ਹੈ ਕਿ ਬਾਬਾ ਫਰੀਦ ਜਿਹੜੇ ਨੇ ਉਹ ਅਰਬੀ ਔਰ ਫਾਰਸੀ ਦੇ ਬਹੁਤ ਵੱਡੇ ਆਲਮ ਸਨ, ਔਰ ਉਹਨਾਂ ਦੀ ਮਸ਼ਹੂਰੀ ਵੀ ਅਰਬੀ ਫਾਰਸੀ ਦੇ ਆਲਮ ਹੋਣ ਕਰਕੇ ਸੀ। ਲੇਕਿਨ ਉਹਨਾਂ ਨੇ ਪੰਜਾਬੀ ਦੇ ਵਿੱਚ ਜਿਹੜੀ ਇਹ ਸ਼ਾਇਰੀ ਉਹ ਕਿਉਂ ਕੀਤੀ, ਜਾਂ ਪੰਜਾਬੀ ਦੇ ਵਿੱਚ ਉਹਨਾਂ ਦੀ ਇਹ ਸਾਰੀ ਦੀ ਸਾਰੀ ਕਿਉਂ? ਇਹਦਾ ਮਤਲਬ ਇਹ ਹੈਗਾ ਕਿ ਉਹ ਦਰਬਾਰ ਨਾਲ ਜੁੜੇ ਹੋਏ ਨਹੀਂ ਸਨ, ਉਹ ਲੁਕਾਈ ਦੇ ਨਾਲ ਜੁੜੇ ਹੋਏ ਸਨ। ਲੋਕਾਂ ਨੂੰ ਉਹ ਦੱਸਣਾ ਚਾਹੁੰਦੇ ਸਨ ਕਿ ਉਹਨਾਂ ਨੇ ਲੋਕਾਂ ਨੂੰ ਹੀ ਸਮਝਾਉਣਾ, ਉਹਨਾਂ ਦਾ ਮੁਖਾਤਬ ਲੋਕ ਸਨ। ਉਹਨਾਂ ਨੇ ਜਿਹੜਾ ਕੁਝ ਮਤਲਬ ਹੈ ਕਿ ਜੋ ਕੁਝ ਆਪਣੇ ਸ਼ਲੋਕਾਂ ਦੇ ਵਿੱਚ ਕਿਹਾ ਉਹ ਬੁਨਿਆਦੀ ਤੌਰ 'ਤੇ ਫਲਸਫਾ ਹੈ। ਤੁਸੀਂ ਹੁਣ ਮਿਸਾਲ ਦੇ ਤੌਰ 'ਤੇ ਅਗਰ ਤੁਸੀਂ ਫਲਸਫੇ ਦੀ ਕੋਈ ਵੀ ਕਿਤਾਬ ਪੜ੍ਹ ਲਓ, ਫਲਸਫੇ ਦੀ ਕਿਸੇ ਵੀ ਕਿਤਾਬ ਦੇ ਵਿੱਚ ਜਦੋਂ ਐਵੋਲੂਸ਼ਨ ਦਾ ਜਾਂ ਇਰਤਕਾ ਦਾ ਜ਼ਿਕਰ ਹੋਇਆ ਕਿ ਦੁਨੀਆ ਜਿਹੜੀ ਹੈ ਨਾ ਜੀ, ਇਹ ਤਬਦੀਲੀ ਇੱਥੇ ਮੁਸਲਸਲ ਹੋ ਰਹੀ ਹੈ ਤੇ ਦੁਨੀਆ ਇੱਕ ਸਥਿਰ ਨਹੀਂ ਹੈ, ਜਾਮਦ ਨਹੀਂ ਹੈ, ਜਦੋਂ ਤੁਸੀਂ ਉਹ ਪੜ੍ਹੋਗੇ ਇੰਗਲਿਸ਼ ਲਿਟਰੇਚਰ, ਜਦੋਂ ਤੁਸੀਂ ਜਾਂ ਬਰਤਾਨੀਆ ਦਾ ਜਾਂ ਫਲਸਫੇ ਦੀ ਕਿਤਾਬ ਪੜ੍ਹੋਗੇ ਤੇ ਤੁਹਾਨੂੰ ਇਹ ਦੱਸਣਗੇ ਕਿ ਜਨਾਬ ਜਿਹੜਾ ਹੈਰਾਕਲਾਈਟਸ ਹੈਗਾ ਸੀ, ਯਾਨੀ ਕਿ ਉਹ ਦੱਸਣਗੇ ਕਿ ਜਿਹੜਾ ਹੈਰਾਕਲਾਈਟਸ ਸੀ ਉਹਨੇ ਕਿਹਾ ਸੀ ਵੀ ਇੱਕ ਦਰਿਆ ਦੇ ਵਿੱਚ ਤੁਸੀਂ 2 ਵਾਰੀ ਕਦਮ ਨਹੀਂ ਰੱਖ ਸਕਦੇ, ਇਸ ਵਾਸਤੇ ਕਿ ਹਰ ਵਾਰੀ ਨਵਾਂ ਪਾਣੀ ਆਉਂਦਾ ਉਹਦੇ ਵਿੱਚ। ਤੇ ਇਸ ਤੋਂ ਉਹਨਾਂ ਨੇ ਨਤੀਜਾ ਅਖਜ਼ ਕੀਤਾ ਕਿ ਜਨਾਬ ਜਿਹੜੀ ਦੁਨੀਆ ਦੇ ਅੰਦਰ, ਦੁਨੀਆ ਸਥਿਰ ਨਹੀਂ, ਦੁਨੀਆ ਜਾਮਦ ਨਹੀਂ, ਬਲਕਿ ਇਸ ਦੇ ਉੱਤੇ ਹਰ ਵਕਤ ਹਰ ਲਮੇ ਤਬਦੀਲ ਹੁੰਦੀ ਹੈ ਔਰ ਅੱਗੇ ਵਧਦੀ ਰਹਿੰਦੀ। ਲੇਕਿਨ ਜਦੋਂ ਬਾਬਾ ਫਰੀਦ ਇਹ ਕਹਿਣ ਕਿ ਚੱਲ ਚੱਲ ਗਈਆਂ ਪੱਖੀਆਂ ਜਿਨ੍ਹਾਂ ਵਸਾਏ ਤਲ, ਉਹਦੇ 'ਚੋਂ ਅਸੀਂ ਨਹੀਂ ਅਖਜ਼ ਕਰ ਸਕਦੇ ਕਿ ਬਾਬਾ ਫਰੀਦ ਵੀ ਜਿਹੜੇ ਨੇ ਉਹਨਾਂ ਨੇ ਇੱਕ ਜਿਹੜਾ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਇਹ ਦੁਨੀਆ ਜਿਹੜੀ ਹੈ ਉਹ ਸਥਿਰ ਨਹੀਂ, ਰੁਕੀ ਹੋਈ ਨਹੀਂ, ਰੁੱਤ ਫਿਰੀ ਵਨ ਕੰਬਿਆ, ਅਸੀਂ ਉੱਥੋਂ ਇਹ ਅਖਜ਼ ਨਹੀਂ ਕਰ ਸਕਦੇ। ਯਾਨੀ ਕਿ ਤੁਸੀਂ ਹੈਰਾਕਲਾਈਟਸ ਦੇ ਇੱਕ ਫਿਕਰੇ ਤੋਂ ਇਹ ਅਖਜ਼ ਕਰ ਲੈਂਦੇ ਜੇ ਕਿ ਜਨਾਬ ਦੁਨੀਆ ਜਿਹੜੀ ਹੈ ਨਾ ਜੀ ਉਹ ਐਵੋਲੂਸ਼ਨ ਵਿੱਚ ਜਾ ਰਹੀ ਹੈ, ਦੁਨੀਆ ਜਿਹੜੀ ਉਹ ਤਬਦੀਲੀਆਂ ਦੇ ਅਮਲ 'ਚੋਂ ਗੁਜ਼ਰ ਰਹੀ ਹੈ। ਲੰਮੀ ਲੰਮੀ ਨਦੀ ਵਹੇ ਕੱਦੀ ਕੇਰੇ ਹੇਤ, ਯਾਨੀ ਕਿ ਦੁਨੀਆ ਜਿਹੜੀ ਹੈ ਜਿਵੇਂ ਘੜੀ ਦੀ ਸੂਈ ਟਿਕ ਟਿਕ ਕਰਕੇ ਅੱਗੇ ਵਧਦੀ ਜਾਂਦੀ ਹੈ, ਉਹਨੂੰ ਨਦੀ ਨਾਲ ਵਕਤ ਨੂੰ ਮਿਸਾਲ ਦਿੱਤੀ ਉਹਨਾਂ ਨੇ। ਕੱਦੀ ਕੇਰੇ ਹੇਤ ਮਤਲਬ ਉਹਨਾਂ ਕਹਿੰਦੇ ਨੇ ਵੀ ਦੁਨੀਆ ਜਿਹੜੀ ਉਹ ਬਦਲਦੀ ਜਾਂਦੀ ਹੈ, ਇੱਕ ਵਹਿਣ ਹੈ, ਟੁਰਿਆ ਜਾਂਦਾ ਹੈ, ਔਰ ਜਿਹੜੀਆਂ ਖੰਮਾਂ ਨੇ ਉਹਦੀਆਂ ਕੰਦੀ ਕੇਰੇ ਹੇਤ ਉਹ ਡਿੱਗਦੀਆਂ ਜਾਂਦੀਆਂ ਨੇ ਤੇ ਤਬਦੀਲੀਆਂ ਦਾ ਅਮਲ ਨਾਲ ਜੁੜਿਆ ਹੈ, ਯਾਨੀ ਕਿ ਵਕਤ ਦੇ ਨਾਲ ਨਾਲ ਤਬਦੀਲੀਆਂ ਹੁੰਦੀਆਂ ਜਾਂਦੀਆਂ ਤੇ ਅੱਗੇ ਚਲੇ ਜਾਂਦਾ ਹੈ। ਇਸੇ ਤਰੀਕੇ ਨਾਲ ਅਸੀਂ ਵੈਸੇ ਤਾਂ ਕੋਈ ਹੋਰ ਅਗਰ ਗੱਲ ਕਰਦੇ ਹੋਏ, ਯਾਨੀ ਕਿ ਅਗਰ ਉਹ ਕਹੇ ਜਨਾਬ ਕਿ ਕੋਈ ਚੀਜ਼ ਜਿਹੜੀ ਜਿੰਦੀ ਯੂਟਿਲਿਟੀ ਜ਼ਿਆਦਾ ਹੈ ਤੇ ਜਿੰਦਾ ਇਸਤੇਮਾਲ ਜਿਹੜਾ ਨਾ ਜੀ ਉਹ ਜ਼ਿਆਦਾ ਹੈ, ਉਸ ਚੀਜ਼ ਨੂੰ ਉਹਨੂੰ ਫਾਇਦੇਮੰਦ ਹੋਣੀ ਚਾਹੀਦੀ ਹੈ। ਉੱਥੋਂ ਅਸੀਂ ਇੱਕ ਯੂਟਿਲਿਟੇਰੀਅਨ ਦਾ ਨਜ਼ਰੀਆ, ਯੂਟਿਲਿਟੇਰੀਅਨਿਜ਼ਮ ਦਾ ਨਜ਼ਰੀਆ ਲੈ ਲੈਂਦੇ ਹਾਂ ਕਿ ਜਨਾਬ ਕਿ ਯੂਟਿਲਿਟੇਰੀਅਨ ਜਿਹੜਾ ਨਹੀਂ, ਜਿੱਦਾਂ ਅੰਗਰੇਜ਼ਾਂ ਨੇ ਦਿੱਤਾ ਨਜ਼ਰੀਆ। ਲੇਕਿਨ ਅਗਰ ਬਾਬਾ ਫਰੀਦ ਇਹ ਕਹਿਣ ਕਿ ਸੋਈ ਸਰੋਵਰ ਡੁੱਡ ਲਿਓ ਜਿੱਥੇ ਲੱਭੀ ਵੱਥ, ਯਾਨੀ ਕਿ ਉਹ ਪਾਣੀ ਦਾ, ਪਾਕ ਪਾਣੀ ਦਾ ਉਹ ਸਰਚਸ਼ਮਾ ਲੱਭੋ ਜਿੱਥੇ ਤੁਹਾਨੂੰ ਮੋਤੀ ਲੱਭੇ। ਠੀਕ ਹੈ ਨਾ ਜੀ। ਚਿੱਕੜ ਢੂੰਡੇ ਕਿਆ ਹੋਇਆ ਜੀ, ਚਿੱਕੜ ਡੁੱਬੇ ਹੱਥ, ਯਾਨੀ ਕਿ ਜੋ ਕਹਿੰਦੇ ਨੇ ਵੀ ਜਿਹੜਾ ਛੱਪੜ ਢੂੰਡੇ ਕਿਆ ਹੋਏ ਜਿੱਥੋਂ ਜਿੱਥੇ ਯਾਨੀ ਕਿ ਉਹ ਇੱਕ ਵਾਰ ਦੁਬਾਰਾ ਜਿਹੜਾ ਜੀ ਮੈਂ ਸ਼ੇਰ ਨੂੰ ਪੜ੍ਹਨਾ ਚਾਹੁੰਦਾ ਕਿ ਸੋਈ ਸਰੋਵਰ ਢੂੰਡ ਲਿਓ ਜਿੱਥੋਂ ਲੱਭੀ ਵੱਥ, ਛੱਪੜ ਢੂੰਡੇ ਕਿਆ ਹੋਏ ਚਿੱਕੜ ਡੁੱਬੇ ਹੱਥ। ਯਾਨੀ ਕਿ ਉਹ ਕਹਿੰਦੇ ਨੇ ਵੀ ਤੁਸੀਂ ਉਹੀ ਯਾਨੀ ਕਿ ਕੰਮ ਕਰੋ, ਉਹੀ ਸਰੋਵਰ ਲੱਭੋ, ਪਾਕ ਪਾਣੀ ਦਾ ਸਰਚਸ਼ਮਾ ਲੱਭੋ ਜਿਹਦੇ ਵਿੱਚ ਤੁਹਾਨੂੰ ਮੋਤੀ ਲੱਭੇ, ਨਾ ਕਿ ਤੁਸੀਂ ਛੱਪੜ ਲੱਭੋ ਜਿਹਦੇ ਵਿੱਚ ਕਿ ਤੁਹਾਡੇ ਹੱਥ ਵੀ ਖਰਾਬ ਹੋ ਜਾਣ। ਯਾਨੀ ਕਿ ਅਗਰ ਕੋਈ ਅੰਗਰੇਜ਼ ਇਹ ਗੱਲ ਕਰੇ ਤੇ ਜਦੋਂ ਕੋਈ ਅਗਰ ਅੰਗਰੇਜ਼ ਕਿਸੇ ਦਾ ਇੱਕ ਫਿਕਰਾ ਹੋਵੇ ਤੇ ਉਹਦੇ ਵਿੱਚੋਂ ਤਾਂ ਤੁਸੀਂ ਅਖਜ਼ ਕਰ ਲੈਂਦੇ ਜੇ ਕਿ ਯੂਟਿਲਿਟੇਰੀਅਨਿਜ਼ਮ ਹੈ। ਲੇਕਿਨ ਅਗਰ ਤੁਸੀਂ ਇਹ ਯਾਨੀ ਕਿ ਬਾਬਾ ਫਰੀਦ ਜਾਂ ਕੋਈ ਸੂਫੀ ਇਹ ਗੱਲ ਕਰੇ ਤੇ ਉਹ ਸਮਝਿਆ ਜਾਂਦਾ ਹੈ ਕਿ ਜਨਾਬ ਇਹ ਤਾਂ ਇਹਨਾਂ ਦਾ ਤਾਂ ਇਸ ਜ਼ਿੰਦਗੀ ਨਾਲ ਤਲਕ ਨਹੀਂ, ਇਹਦਾ ਅਗਲੀ ਤਰ੍ਹਾਂ ਨਾਲ ਤਲਕ ਹੈ। ਬੁਨਿਆਦੀ ਤੌਰ ਤੇ ਜਿਹੜਾ ਸੂਫੀ ਹੈ, ਯਾਨੀ ਕਿ ਤੁਹਾਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਜਦੋਂ ਤੱਕ ਪੰਜਾਬੀ ਕੌਮ ਦਾ ਕਨਸੈਪਟ ਨਹੀਂ ਸਮਝਦੇ ਕਿ ਪੰਜਾਬੀ ਕੌਮ ਜਿਹੜੀ ਹੈ ਉਹ ਇੱਕ ਹੈ, ਭਾਵੇਂ ਉਹਦੇ 'ਚ 20 ਮਜ਼ਹਬ ਪੁੰਗਰਿਆਨ ਹੋਰ, ਉਦੋਂ ਤੱਕ ਤੁਸੀਂ ਸੂਫੀ ਨੂੰ, ਗੁਰੂ ਨੂੰ ਔਰ ਜੋਗੀ ਨੂੰ ਇਹਨਾਂ ਨੂੰ ਵੰਡ ਕਰਦੇ ਰਹੋਗੇ। ਤੁਹਾਨੂੰ ਸਭ ਨਾਲੋਂ ਪਹਿਲੇ ਸਮਝਣਾ ਪਏਗਾ ਕਿ ਪੰਜਾਬੀ ਜਿਹੜੀ ਹੈ, ਪੰਜਾਬੀ ਇੱਕ ਕੌਮ ਹੈ ਔਰ ਇਹ ਜਿਹੜੀ ਵੰਡ ਕੀਤੀ ਹੈ ਕਲੋਨੀਅਲ ਵੰਡ ਹੈ, ਯਾਨੀ ਕਿ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਬਾਅਦ ਇਹ ਵੰਡ ਸ਼ੁਰੂ ਹੋਈ ਹੈ ਕਿ ਜਨਾਬ ਇਹ ਗੁਰੂ ਹੈ ਤੇ ਸੂਫੀ ਹੈ ਤੇ ਜਿਹੜਾ ਇਹਨਾਂ ਦੀ ਵੰਡ ਸ਼ੁਰੂ। ਨੰਬਰ 2 ਕਿ ਜਦੋਂ ਤੱਕ ਅਸੀਂ ਆਪਣੇ ਆਪ ਨੂੰ ਡੀਕੋਲੋਨਾਈਜ਼, ਸਾਡਾ ਜ਼ਿਹਨ ਦੇ ਅੰਦਰ ਅਸੀਂ ਅੰਗਰੇਜ਼ਾਂ ਦੀ ਨਜ਼ਰ ਨਾਲ, ਯਾਨੀ ਕਿ ਉਹਨਾਂ ਨੇ ਸਾਨੂੰ ਜਿਹੜੇ ਲਿਟਰੇਚਰ ਪੜ੍ਹਾਇਆ ਹੈ, ਅਸੀਂ ਉਹਦੀ ਨਜ਼ਰ ਨਾਲ ਆਪਣੇ ਆਪ ਨੂੰ ਵੇਖਦੇ ਹਾਂ। ਯਾਨੀ ਕਿ ਅਸੀਂ ਸਮਝਦੇ ਹਾਂ ਕਿ ਨਾ ਸਾਡੀ ਤਾਰੀਖ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਤੁਹਾਡੀ ਨਾ ਕੋਈ ਤਾਰੀਖ ਹੈ, ਨਾ ਕੋਈ ਤੁਹਾਡਾ ਫਲਸਫਾ ਹੈ, ਨਾ ਕੋਈ ਤੁਹਾਡੀ ਮੋਰੈਲਿਟੀ ਹੈ। ਸਾਰਾ ਕੁਛ ਹੀ ਜਿਹੜਾ ਹੈ ਜੀ ਉੱਚੀਆਂ ਕੌਮਾਂ ਦਾ ਤੇ ਕਾਬਜ਼ਾਂ ਦਾ ਹੈ।
ਇਸ ਵਾਸਤੇ ਸਾਨੂੰ ਡੀਕੋਲੋਨਾਈਜ਼ ਕਰਨਾ ਪਏਗਾ, ਇਹ ਸਮਝਣ ਵਾਸਤੇ ਕਿ ਅਸੀਂ ਹੈਗੇ ਕੀ ਹੈ ਤੇ ਸਾਡੇ ਸੂਫੀਆ ਦੇ ਬੁਨਿਆਦੀ ਤੌਰ ਤੇ ਉਹ ਫਲਸਫੀ ਨੇ। ਬਹੁਤ ਧੰਨਵਾਦ ਜੀ ਖਾਲਸਾ ਸਾਹਿਬ। ਮੈਂ ਤੁਸੀਂ ਸਾਰੇ ਹੀ ਸਾਡੇ ਮਾਣਯੋਗ ਹਨ, ਸੋ ਅਗਰ ਆਪ ਹੀ ਵੇਲੇ ਨੂੰ ਇਖਤਸਾਰ ਨਾਲ ਇਸਤੇਮਾਲ ਕਰੋਗੇ ਤੇ ਬਹੁਤ ਬਹੁਤ ਧੰਨਵਾਦੀ ਹੋਵਾਂਗਾ। ਮੇਰਾ ਇਕਬਾਲ ਕੈਸਰ ਜੀ ਕੋਲੋਂ ਜੀ ਸਵਾਲ ਹੈ ਕਿ ਤੁਸੀਂ ਸਾਰੀ ਜ਼ਿੰਦਗੀ ਕਦੀ ਨਾਥ ਜੋਗੀ ਬਣਦੇ ਰਹੇ, ਕਦੀ ਕਬੀਰੀ ਬਣਦੇ ਰਹੇ, ਕਦੀ ਕੁਝ ਹੋਰ ਵੀ ਬਣਦੇ ਰਹੇ, ਤੇ ਇੱਕ ਯੂਨੀਵਰਸਿਟੀ ਵੀ ਕਾਇਮ ਕਰ ਛੱਡੀ ਖੋਜਗੜ੍ਹ, ਜਿਹੜੀ ਬਿਲਕੁਲ ਹੂਬਹੂ ਅਸ਼ੋਕਾ ਦੇ ਦੌਰ ਵਰਗੀ ਜਾਂ ਨਾਥਾਂ ਦੇ ਜੋਗੀਆਂ ਦੀ ਵਰਗੀ ਸੀ, ਜਿਹੜੀ ਕਿ ਜੇਹਲਮ ਦੇ ਲਾਗੇ ਕਾਇਮ ਸੀ। ਅਜੋਕੇ ਵੇਲੇ ਉਹ ਕਿਸ ਕਿਸਮ ਦਾ ਕੰਮ ਕਰ ਰਹੀ ਹੈ? ਖੋਜਗੜ੍ਹ ਬਾਰੇ ਕੁਝ ਦੱਸੋ ਜੀ। ਇੱਕ ਮਿੰਟ ਮੈਂ ਜ਼ਰਾ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਬੜਾ ਹੀ ਅਹਿਮ ਸਵਾਲ ਹੈ ਔਰ ਪਲੀਜ਼ ਤੁਸੀਂ ਬਹਿ ਕੇ ਸੁਣੋ ਔਰ ਬਾਰ-ਬਾਰ ਉੱਪਰ ਥੱਲੇ ਨਾ ਜਾਓ, ਮਿਹਰਬਾਨੀ। ਲੋ ਜੀ ਬਿਸਮਿਲ੍ਲਾ। ਵੀਰ ਜੀ ਜਿੱਥੇ ਵੀ ਜਗ੍ਹਾ ਮਿਲਦੀ ਉੱਥੇ ਬੈਠ ਜਾਓ, ਕੋਈ ਨਹੀਂ ਬੈਠ ਜਾਓ, 5 ਮਿੰਟ ਬਾਅਦ ਹੈ ਜੀ। ਦੋਸਤੋ ਬਹੁਤ ਸ਼ੁਕਰੀਆ ਕਲਿਆਣ ਸਾਹਿਬ, ਔਰ ਮੈਨੂੰ ਇੰਨੇ ਸਾਰੇ ਵੱਡੇ ਵੱਡੇ ਬੰਦਿਆਂ 'ਚ ਪਾ ਕੇ ਤੇ ਤੁਸੀਂ ਮੈਨੂੰ ਸਵਾਲ ਪੁੱਛਿਆ। ਜਿੱਥੋਂ ਤੱਕ ਪੰਜਾਬੀ ਖੋਜਗੜ੍ਹ ਦੀ ਗੱਲ ਹੈ, ਉਹ ਤਾਂ ਸਾਡਾ ਇੱਕੋ ਹੀ ਹੈ ਕਿ ਅਸੀਂ ਪੰਜਾਬ ਨੇ ਜੋ ਕੁਝ ਖੱਟੀ ਵੱਟੀ ਹੈ ਉਹਨੂੰ ਕਿਸੇ ਵੀ ਰੂਪ 'ਚ ਸਾਂਭ ਲਈਏ, ਉਹਦੀ ਸੇਵਾ ਸੰਭਾਲ ਕਰ ਲਈਏ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਹੁੰਚਾ ਸਕੀਏ। ਸੋ 25 ਸਾਲ ਤੋਂ ਮੇਰਾ ਅਦਾਰਾ ਜਿਹੜਾ, ਮੇਰਾ ਨਹੀਂ ਬਲਕਿ ਤੁਹਾਡਾ ਅਦਾਰਾ ਜਿਹੜਾ ਕੰਮ ਕਰ ਰਿਹਾ ਹੈ, ਅਸੀਂ ਕਿਤਾਬਾਂ ਇਕੱਠੀਆਂ ਕੀਤੀਆਂ ਨੇ, ਅਸੀਂ ਫਿਲਮ ਦੇ ਪੋਸਟਰ ਹੋਰ ਬੜਾ ਕੁਝ ਇਕੱਠਾ ਕੀਤਾ ਹੈ, ਔਰ ਸਾਰਾ ਕੁਝ ਆਉਣ ਵਾਲੀਆਂ ਨਸਲਾਂ ਵਾਸਤੇ। ਅੱਜ ਕੱਲ੍ਹ ਅਸੀਂ ਜਿਹੜੀਆਂ ਕਿਤਾਬਾਂ ਨੇ ਸਾਡੀਆਂ, ਉਹਨਾਂ ਨੂੰ ਅਸੀਂ ਜਿਹੜਾ ਇਨਵੈਸਟ ਕਰ ਰਹੇ ਹਾਂ, ਉਹਨਾਂ ਦੇ ਡਿਜੀਟਲ ਵੀ ਉਹਨਾਂ ਨੂੰ ਕਰ ਰਹੇ ਹਾਂ। ਸੋ ਇਸ ਤਰ੍ਹਾਂ ਇੱਕ ਕੰਮ ਚੱਲਦਾ ਪਿਆ। ਜਿੱਥੋਂ ਤੱਕ ਹੈ ਗੱਲ ਕਦੇ ਜੋਗੀ ਬਣਨ ਦੀ, ਕਦੇ ਸੂਫੀ ਬਣਨ ਦੀ, ਕਦੇ ਨਹੀਂ। ਮੈਂ ਪਹਿਲੇ ਸਵਾਸ ਤੋਂ ਪੰਜਾਬੀ ਹਾਂ ਤੇ ਆਖਰੀ ਸਵਾਸ ਤੱਕ ਪੰਜਾਬੀ ਹੀ। ਗੱਲ ਜਿਹੜੀ ਹੈ ਉਹ ਹੈਗੀ ਹੈ ਕਿ ਪੰਜਾਬੀ ਜ਼ਬਾਨ ਜਾਂ ਪੰਜਾਬ ਦਾ ਲਿਟਰੇਚਰ ਜਿਹੜਾ ਇਹਦਾ ਜਿਹੜਾ ਜਿੰਨਾ ਵੀ ਇਹਦਾ ਅਦਬ ਹੈ, ਉਹਦਾ ਮੁੱਢ, ਉਹਦੀ ਬੁਨਿਆਦ ਜਿਹੜੀ ਹੈ, ਉਹ ਸਭ ਤੋਂ ਪਹਿਲਾਂ ਸਾਨੂੰ ਪੰਜਾਬੀ ਦਾ ਜੋ ਲਿਖਿਆ ਮਿਲਦਾ ਹੈ ਜਾਂ ਅਸੀਂ ਉਹਨੂੰ ਲੱਭਿਆ ਹੈ, ਉਹ ਨਾਥਾ ਜੋਗੀਆਂ ਦਾ ਕਲਾਮ ਹੈ। ਸੋ ਅਸੀਂ ਸਭ ਤੋਂ ਪਹਿਲਾਂ ਨਾਥ ਜੋਗੀਆਂ ਦੇ ਉਸ ਕਲਾਮ ਨੂੰ ਆਪਣੇ ਮੁੱਢ ਸਮਝਦੇ ਹਾਂ। ਉਹ ਪੰਜਾਬੀ ਸਨ, ਉਹਨਾਂ ਨੇ ਪੰਜਾਬੀ 'ਚ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਔਰ ਉਸੇ ਰੀਤ ਨੂੰ ਲੈ ਕੇ ਹੀ ਅੱਗੇ ਸਾਡੇ ਸਾਰੇ ਸੂਫੀ ਚੱਲੇ। ਉਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਵੱਡਾ, ਉਹ ਸਾਡੇ ਕੋਲ ਬਾਬਾ ਫਰੀਦ ਜੀ ਦਾ ਹੈ। ਬਾਬਾ ਫਰੀਦ ਜੀ ਦੇ ਬਾਰੇ 'ਚ ਜੋ ਵਾਰਿਸ ਸ਼ਾਹ ਨੇ ਕਿਹਾ ਹੈ ਕਿ ਮਾਦੂਦ ਦਾ ਲਾਡਲਾ ਪੀਰ ਚਿਸ਼ਤੀ, ਸ਼ਕਰਗੰਜ ਮਸੂਦ ਭਰਪੂਰ ਹੈ ਜੀ, ਬਾਈਆਂ ਕੁਤਬਾਂ ਦੇ ਵਿੱਚ ਹੈ ਪੀਰ ਕਾਮਲ, ਉਹਦੀ ਆਜਜ਼ੀ ਜ਼ੋਦ ਮਨਜ਼ੂਰ ਹੈ ਜੀ। ਸ਼ਕਰਗੰਜ ਨੇ ਆਨ ਮਕਾਮ ਕੀਤਾ, ਦੁੱਖ ਦਰਦ ਪੰਜਾਬ ਦਾ ਦੂਰ ਹੈ ਜੀ। ਵਾਰਿਸ ਦੇ ਨਜ਼ਦੀਕ ਤੇ ਦੁੱਖ ਦਰਦ ਦੂਰ ਹੈ, ਪਰ ਅਸੀਂ ਆਪ ਦੁੱਖ ਤੇ ਦਰਦ ਪੈਦਾ ਕੀਤੇ ਔਰ ਅਜੇ ਤੱਕ ਕਰਦੇ ਜਾ ਰਹੇ ਹਾਂ, ਰੁਕੇ ਨਹੀਂ। ਅਸੀਂ ਉਹਦੇ 'ਚ ਜਿਹੜੀਆਂ ਤਰਮੀਮਾਂ ਤੇ ਲੱਗੇ ਹੋਏ ਆ, ਹਰ ਕਿਸਮ ਦੀਆਂ ਤਰਮੀਮਾਂ ਅਸੀਂ ਕੀਤੀ ਜਾ ਰਹੇ ਹਾਂ। ਔਰ ਇਹੀ ਦੁੱਖ ਦਰਦ ਜਿਹੜਾ ਹੈ, ਜੇ ਇਸੇ ਦੁੱਖ ਦਰਦ ਨੂੰ, ਪੰਜਾਬ ਦੇ ਇਸ ਦੁੱਖ ਦਰਦ ਨੂੰ ਅਸੀਂ ਦੂਰ ਕਰਨਾ ਚਾਹੁੰਦੇ ਹਾਂ, ਤੇ ਸਾਨੂੰ ਵੇਖਣਾ ਪਏਗਾ ਕਿ ਪੰਜਾਬ ਦੀ ਜਿਹੜੀ ਵੰਡ ਹੈ, ਲਿਟਰੇਰੀ ਜਾਂ ਅਦਬੀ ਜਿਹੜੀ ਤਾਰੀਖ ਹੈ, ਇੱਕ ਪਾਸੇ ਨਾਥ ਜੋਗੀ ਨੇ, ਦੂਜੇ ਪਾਸੇ ਮੁਸਲਿਮ ਸੂਫੀ ਨੇ। ਉਸ ਤੋਂ ਬਾਅਦ ਫਿਰ ਭਗਤ ਆਉਂਦੇ ਨੇ। ਭਗਤ ਕਬੀਰ ਜੀ ਭਾਵੇਂ ਪੰਜਾਬ 'ਚ ਨਹੀਂ ਸਨ, ਪਰ ਉਹਨਾਂ ਦੀ ਜਿਹੜੀ ਬੋਲੀ, ਉਹਨਾਂ ਦਾ ਜੋ ਕੁਝ ਵੀ ਹੈ, ਉਹ ਪੰਜਾਬੀਆਂ ਨੇ ਅਡਾਪਟ ਕੀਤਾ, ਮੰਨਿਆ, ਕਬੂਲ ਕੀਤਾ ਔਰ ਆਪਣੇ ਗ੍ਰੰਥ 'ਚ ਬਿਠਾ ਲਿਆ। ਇਸੇ ਤਰ੍ਹਾਂ ਭਗਤ ਪੀਪਾ ਜੀ, ਭਗਤ ਰਾਮਦਾਸ ਜੀ, ਬਾਕੀ ਬਹੁਤ ਸਾਰੇ ਭਗਤਾਂ ਦਾ ਕਲਾਮ ਸਾਡੇ ਕੋਲ ਮੌਜੂਦ ਹੈ। ਅੱਗੇ ਅਸੀਂ ਚੱਲਦੇ ਹਾਂ, ਬਲਕਿ ਸਾਨੂੰ ਥੋੜ੍ਹਾ ਪਿੱਛੇ ਜਾਣਾ ਪਏਗਾ ਕਿ ਸਾਡੇ ਕੋਲ ਪੁਰਾਣੀ ਸੱਭਿਅਤਾ, ਪੁਰਾਣਾ ਜਿਹੜੀ ਸਾਡੇ ਵਿਰਸਾ ਹੈ, ਉਹ ਹੈ ਸਾਡੇ ਕੋਲ ਹੜੱਪਾ। ਕਿੱਡੀ ਸਵਾਦੀ ਗੱਲ ਹੈ
ਕਿ ਹੜੱਪੇ ਦੇ ਵਿੱਚੋਂ ਹਰ ਤਰ੍ਹਾਂ ਦੇ ਨਿਸ਼ਾਨ ਮਿਲੇ ਨੇ। ਉੱਥੇ ਢੱਗਾ ਵੀ ਮਿਲਿਆ, ਜਿਹੜਾ ਪੰਜਾਬੀਆਂ ਨੂੰ ਢੱਗੇ ਦਾ ਖਿਤਾਬ ਦਿੱਤਾ ਗਿਆ, ਔਰ ਮੈਨੂੰ ਉਹਦੇ ਉੱਤੇ ਮਾਣ ਹੈ ਕਿ ਅਸੀਂ ਸਭ ਦਾ ਢਿੱਡ ਭਰ ਲਏ ਹਾਂ। ਤੋ ਪੰਜਾਬੀ ਉੱਥੋਂ ਢੱਗੇ ਦਾ ਨਿਸ਼ਾਨ ਤੇ ਮਿਲਿਆ ਹੈ, ਪਰ ਉੱਥੇ ਕਿਸੇ ਧਰਮ ਦਾ ਕੋਈ ਇਬਾਦਤਗਾਹ ਨਹੀਂ ਮਿਲੀ। ਇਹ ਪੰਜਾਬ ਦਾ ਮਾਣ ਹੈ ਕਿ ਉੱਥੇ ਟੈਕਸਲਾ ਦੇ ਵਿੱਚ ਜਿਹੜੀ ਹੈ ਆਪਣਾ ਹੜੱਪੇ ਦੇ ਵਿੱਚੋਂ ਸਾਨੂੰ ਕਿਸੇ ਮਜ਼ਹਬ ਦਾ ਕੋਈ ਨਿਸ਼ਾਨ ਨਹੀਂ ਮਿਲਿਆ। ਉੱਥੇ ਨਿਸ਼ਾਨ ਮਿਲੇ ਨੇ ਤੇ ਸਿਰਫ ਇਨਸਾਨੀਅਤ ਦੇ ਮਿਲੇ ਨੇ। ਇਹ ਸਾਡੀ ਰੀਤ ਹੈ, ਅਸੀਂ ਉਹਦੇ ਤੇ ਖਲੋਤੇ ਹੋਏ ਹਾਂ। ਤੇ ਜੇ ਅਸੀਂ ਇਸ ਤੋਂ ਅੱਗੇ ਚੱਲੀਏ ਤੇ ਬਾਬੇ ਫਰੀਦ ਤੋਂ ਬਾਅਦ ਅਗਲਾ ਪੜਾਅ ਜਿਹੜਾ ਬਾਬਾ ਨਾਨਕ ਹੈ। ਮੈਂ ਬੜਾ ਮਾਣ ਨਾਲ ਇਸ ਗੱਲ ਨੂੰ ਕਹਿਣਾ ਕਿ ਬਾਬੇ ਨਾਨਕ ਨੇ ਇਹ ਸਾਰੀ ਰੀਤ ਨੂੰ, ਬਲਕਿ ਇਹਨੂੰ ਇੰਜ ਸਮਝੋ ਕਿ ਦੁਨੀਆ 'ਚ ਜਿੰਨੇ ਵੀ ਮਜ਼ਹਬ ਆਏ, ਹਰ ਮਜ਼ਹਬ ਨੇ ਆਪਣੀ ਕਿਤਾਬ ਦਿੱਤੀ ਹੈ, ਹਰ ਮਜ਼ਹਬ ਨੇ ਆਪਣਾ ਇੱਕ ਰਸਤਾ ਦੱਸਿਆ ਹੈ, ਹਰ ਧਰਮ ਨੇ ਇੱਕ ਆਪਣੀ ਰੀਤ ਬਣਾਈ ਹੈ। ਪਰ ਬਾਬੇ ਨਾਨਕ ਨੇ, ਉਹ ਭਾਵੇਂ ਬਾਅਦ 'ਚ ਧਰਮ ਬਣ ਗਿਆ, ਲੇਕਿਨ ਬਾਬੇ ਨਾਨਕ ਨੇ ਉਸ ਗ੍ਰੰਥ ਨੂੰ ਪੰਜਾਬੀ ਗ੍ਰੰਥ ਕਰਕੇ ਲਿਖਿਆ, ਇਕੱਠਾ ਕੀਤਾ। ਉਹਦੇ 'ਚ ਪੂਰੇ ਹਿੰਦੁਸਤਾਨ ਦੀ ਐਂਥੋਲੋਜੀ ਹੈ, ਉਹਦੇ 'ਚ ਪੂਰਾ ਪੰਜਾਬ ਹੈ। ਜੇ ਉਹਦੇ 'ਚ 5 ਮੁਸਲਮਾਨ ਸੂਫੀ ਨੇ ਤੇ ਉਹਦੇ 'ਚ 7 ਜਿਹੜੇ ਨੇ ਹਿੰਦੂ ਭਗਤ ਵੀ ਬੈਠੇ ਹੋਏ ਨੇ, ਔਰ ਫਿਰ ਛੋਟੀਆਂ ਜ਼ਾਤਾਂ ਦੇ ਲੋਕਾਂ ਨੂੰ ਲਿਆ। ਕੋਈ ਲੁਹਾਰ ਹੈ, ਕੋਈ ਤਰਖਾਣ ਹੈ, ਕੋਈ ਮੋਚੀ ਹੈ, ਕੋਈ ਜਲਾਇਆ ਹੈ, ਉਹਨੇ ਸਾਰੇ ਉੱਥੇ ਇਕੱਠੇ ਕਰ ਦਿੱਤੇ। ਉਹਨੇ ਜ਼ਾਤ ਪਾਤ ਨੂੰ ਮਿਟਾ ਦਿੱਤਾ, ਔਰ ਉਸ ਤੋਂ ਬਾਅਦ ਉਹਨੇ ਕਿਹਾ ਕਿ ਇਹ ਗ੍ਰੰਥ ਹੈ ਪੰਜਾਬ ਦਾ। ਪੰਜਾਬ 'ਚ ਇੱਕੋ ਗ੍ਰੰਥ ਹੈ, ਔਰ ਉਸ ਗ੍ਰੰਥ ਦੇ ਅੰਦਰ ਸਾਰੇ ਧਰਮ, ਸਾਰੇ ਛੋਟੇ ਤੋਂ ਛੋਟੇ ਜ਼ਾਤਾਂ ਉਹਦੇ 'ਚ ਮੌਜੂਦ ਨੇ। ਔਰ ਇਹੀ ਉਸ ਗ੍ਰੰਥ ਦੀ ਵਡਿਆਈ ਹੈ ਕਿ ਪੰਜਾਬੀ, ਤੁਸੀਂ ਜੱਟ ਹੋ, ਮੋਚੀ ਹੋ, ਲੁਹਾਰ ਹੋ, ਤਰਖਾਣ ਹੋ, ਖੋਖਰ ਹੋ, ਪੱਟੀ ਹੋ, ਤੁਸੀਂ ਜੋ ਵੀ ਕੁਝ ਹੋ, ਫਾਬਿਹਾ, ਬਹੁਤ ਚੰਗੀ ਗੱਲ ਹੈ, ਹੋਵੋ ਪੈ। ਪਰ ਜਦੋਂ ਤੱਕ ਤੁਸੀਂ ਪੰਜਾਬੀ ਨਹੀਂ ਬਣਦੇ, ਨਾ ਤੁਸੀਂ ਫਰੀਦ ਦੇ ਪੁੱਤਰ ਹੋ, ਨਾ ਨਾਨਕ ਦੇ ਪੁੱਤਰ ਹੋ, ਨਾ ਤੁਸੀਂ ਜੋਗੀਆਂ ਦੇ ਪੁੱਤਰ। ਬਹੁਤ ਅੱਛੇ ਸਰ, ਬਹੁਤ ਅੱਛੇ। ਤੁਸੀਂ ਅਗਰ ਕੁਝ ਹੋ, ਤੁਹਾਡੀ ਪਹਿਲੀ ਸ਼ਨਾਖਤ, ਸਾਡੀ ਪਹਿਲੀ ਸ਼ਨਾਖਤ ਪੰਜਾਬੀ ਹੋਣੀ ਚਾਹੀਦੀ ਹੈ, ਔਰ ਉਸੇ ਸ਼ਨਾਖਤ ਨੂੰ, ਉਸੇ ਸਿਆਲ ਨੂੰ ਲੈ ਕੇ ਸਾਨੂੰ ਚੱਲਣਾ ਚਾਹੀਦਾ ਹੈ। ਤੇ ਫਿਰ ਹੀ ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਅਸੀਂ ਪੰਜਾਬੀ ਹਾਂ। ਇਹ ਗ੍ਰੰਥ ਸਾਡਾ ਹੈ, ਇਹ ਧਰਮ ਸਾਡੇ ਨੇ, ਇਹ ਫਰੀਦ ਸਾਡਾ ਹੈ, ਇਹ ਨਾਨਕ ਸਾਡਾ ਹੈ। ਇਹ ਜੈਨ, ਜਿਹੜੇ ਜੈਨ ਮਤ ਵਾਲੇ ਨੇ, ਉਹ ਵੀ ਤਾਂ ਇਸੇ ਧਰਤੀ 'ਤੇ ਨੇ ਨਾ। ਜੈਨੀ ਵੀ ਇੱਥੋਂ ਦੇ ਨੇ, ਸੂਫੀ ਸੰਤ ਵੀ ਇੱਥੋਂ ਦੇ ਨੇ, ਜੋਗੀ ਵੀ ਇੱਥੋਂ ਦੇ ਨੇ। ਸੋ ਪੰਜਾਬ ਇੱਕ ਰੰਗਦਾਰ, ਬਹੁ ਰੰਗੀ ਇੱਕ ਗੁਲਦਸਤਾ ਹੈ, ਔਰ ਉਹਦੇ 'ਚ ਸਾਰੇ ਮੌਜੂਦ ਨੇ। ਔਰ ਇਹਨਾਂ ਸਾਰਿਆਂ ਨੂੰ ਜੇ ਕਿਸੇ ਨੇ ਇਕੱਠਾ ਕੀਤਾ ਹੈ ਤੇ ਉਹ ਬਾਬੇ ਨਾਨਕ ਨੇ ਕੀਤਾ ਹੈ। ਤੇ ਮੈਂ ਉਹੀ ਬਾਬੇ ਨਾਨਕ ਦੀ ਗੱਲ ਕਰਾਂਗਾ ਕਿ ਧੰਨ ਲਖਾਰੀ ਨਾਨਕਾ ਜਿਸ ਨਾਮ ਲਿਖਾਇਆ ਸੱਚ। ਬਹੁਤ ਧੰਨਵਾਦ। ਡਾਕਟਰ ਜਗਤਾਰ ਸਿੰਘ ਜੀ, ਲੋਕ ਸਫ਼ਰ ਕਰਦੇ ਨੇ ਕਿ ਅਸੀਂ ਸੂਫੀਜ਼ਮ ਤੋਂ ਜਾਈਏ ਸਾਇੰਸ ਵੱਲ। ਸਾਡੀ ਅਜੋਕੀ ਨਸਲ ਪਾਗਲ ਹੋਈ ਪਈ ਹੈ, ਸਾਇੰਸ ਮਗਰ ਜਾ ਰਹੀ ਹੈ। ਤੁਸੀਂ ਸਾਇੰਸ ਤੋਂ ਵਾਪਸ ਵੇਦਾਂ, ਉਪਨਿਸ਼ਦਾਂ, ਰਸ਼ੀਆਂ, ਸਿੱਧਾਂ, ਜੋਗੀਆਂ ਤੋਂ ਗੁਰੂ ਗ੍ਰੰਥ ਸਾਹਿਬ ਤੱਕ ਦਾ ਸਫ਼ਰ ਕਰ ਰਹੇ ਹੋ। ਕੀ ਵਜ੍ਹਾ ਹੈ? ਇਸ ਸਫ਼ਰ ਬਾਰੇ ਆਪਣਾ ਕੁਝ ਦੱਸੋ ਜੀ। ਆਪਦੇ ਆਪ ਨੂੰ ਕਰਦਾ ਅੱਜ ਸਿਰ ਝੁਕਾਉਣਾ ਇਸ ਧਰਤੀ ਨੂੰ, ਕਿਉਂਕਿ ਧਰਤੀ ਸਾਡੇ ਤਿੰਨ ਗੁਰੂਆਂ ਦੀ, ਤਿੰਨ ਗੁਰੂਆਂ ਦੀ, ਗੁਰੂ ਰਾਮਦਾਸ ਜੀ ਦੀ ਦਾ ਜਨਮ ਸਥਾਨ, ਬਾਬਾ ਨਾਨਕ ਦਾ ਜਨਮ ਸਥਾਨ ਤੇ ਪੰਜਵੇਂ ਪਾਤਸ਼ਾਹ ਦਾ ਸ਼ਹਾਦਤ ਸਥਾਨ ਆ। ਮੇਰਾ ਫਰਜ਼ ਬਣਦਾ ਕਿ ਇਸ ਧਰਤੀ ਨੂੰ ਮੈਂ ਸਿਰ ਝੁਕਾਵਾਂ। ਦੂਜਾ, ਮੈਂ ਸਿਰ ਝੁਕਾਉਣਾ ਕਿਉਂਕਿ ਮੈਂ ਸਾਇੰਸਦਾਨ ਰਿਹਾ। ਇਸੇ ਧਰਤੀ ਨੇ ਸਾਇੰਸਦਾਨ ਪੈਦਾ ਕੀਤੇ ਨੇ। ਪਹਿਲਾ ਇਸਲਾਮ ਦਾ ਸਾਇੰਸਦਾਨ ਡਾਕਟਰ ਅਬਦੁਲ ਸਲਾਮ, ਉਹ ਤੁਹਾਡੇ ਝੰਗ ਪੈਦਾ ਕੀਤਾ। ਪਹਿਲਾ ਇਸਲਾਮਿਕ
ਔਰ ਪਹਿਲਾ ਫਿਜ਼ਿਕਸ ਦੇ ਵਿੱਚ ਨੋਬਲ ਪ੍ਰਾਈਜ਼ ਇਸੇ ਧਰਤੀ ਤੋਂ ਮਿਲਿਆ। ਦੂਜਾ ਨੋਬਲ ਪ੍ਰਾਈਜ਼ ਕੈਮਿਸਟਰੀ 'ਚ ਜੋ ਮੇਰਾ ਸਬਜੈਕਟ ਆ ਮਿਲਿਆ ਜੈਨੇਟਿਕ ਕੋਡ 'ਚ ਆ, ਪਰ ਪੈਦਾ ਉਹ ਹੈ ਮਿਲਿਆ ਅਮਰੀਕਾ ਜਾ ਕੇ ਆ। ਇੱਥੇ ਪੜ੍ਹਾਈ ਯੂਨੀਵਰਸਿਟੀ ਆਫ ਲਾਹੌਰ ਹੈ ਜਿਹੜੀ ਪੰਜਾਬ ਯੂਨੀਵਰਸਿਟੀ, ਇੱਥੋਂ ਉਹਨੇ MSc ਆਰਗੈਨਿਕ ਕੈਮਿਸਟਰੀ ਕੀਤੀ ਆ। ਡਾਕਟਰ ਹਰਗੋਬਿੰਦ ਖੁਰਾਣਾ ਰਾਏਪੁਰ ਵਿਲੇਜ 'ਚ ਪੈਦਾ ਹੋਇਆ, ਉਹ ਕੈਮਿਸਟਰੀ ਦਾ। ਔਰ ਜੈਨੇਟਿਕ ਕੋਡ 'ਤੇ ਜਿੱਥੇ ਇਸ ਵੇਲੇ ਸਾਇੰਸ ਕੀ ਕਰ ਰਹੀ ਹੈ ਕਿ ਨਕਲੀ ਮਨੁੱਖ ਬਣਾ ਲਈਏ, ਜੀਨਸ ਦੀ ਰਿਸਰਚ ਕੀਤੀ ਹੈ, ਬੜੀ ਵੱਡੀ ਰਿਸਰਚ ਆ, ਉਹ ਵੀ ਇਸੇ ਧਰਤੀ 'ਤੇ ਪੈਦਾ ਹੋਇਆ। ਤੀਜਾ ਸ਼ਾਇਦ ਤੁਹਾਨੂੰ ਪਤਾ ਨਾ ਹੋਵੇ ਤੇ ਲਾਹੌਰ ਦੇ ਵਿੱਚ SV ਰਮਨ, ਜਿਹਨੂੰ ਰਮਨ ਇਫੈਕਟ ਦੇ ਨਾਲ ਫਿਜ਼ਿਕਸ 'ਚ ਪੜ੍ਹਾਇਆ ਜਾਂਦਾ, ਉਹ ਲਾਹੌਰ 'ਚ ਪੈਦਾ ਹੋਇਆ। ਇਸ ਧਰਤੀ ਨੂੰ ਮੈਨੂੰ ਮੇਰਾ ਮਨ ਕਰਦਾ ਕਿ ਮੈਂ ਨਮਸਕਾਰ ਕਰਾਂ। ਇਹ ਆਪਦੇ ਸਬਜੈਕਟ ਤੋਂ ਜੋ ਉਹਨਾਂ ਨੇ ਪੁੱਛਿਆ ਉਹ ਤੋਂ ਪਹਿਲਾਂ ਮੇਰਾ ਫਰਜ਼ ਸੀ। ਬਾਕੀ ਮੈਂ ਆਪਦੇ ਆਪ ਨੂੰ ਅਨਪੜ੍ਹ ਗੁੱਠਾ ਛਾਪ ਮਨੁੱਖ ਸਾਰੇ ਸਮਝਦੇ ਨੇ, ਅਤੇ ਮੈਂ ਵੀ ਉਹਦੀ ਮੈਂ ਤੁਹਾਨੂੰ ਐਕਸਪਲੇਨੇਸ਼ਨ ਦਿੱਤਾ ਕਿ ਅਸੀਂ ਗੂਠਾ ਛਾਪ ਕਿਉਂ ਆ। ਮਨੁੱਖ ਅਸੀਂ ਪਹਿਲਾਂ ਮੇਰੇ ਖਿਆਲ ਸਾਡੇ ਬਜ਼ੁਰਗ ਅੰਗੂਠਾ ਲਾਉਂਦੇ ਸੀ, ਸਾਈਨ ਨਹੀਂ ਕਰਨਾ ਆਉਂਦਾ ਸੀ ਸਾਨੂੰ। ਇਹ ਗੱਲ ਦਰੁਸਤ ਹੈ ਨਾ ਜੀ ਸਾਰੇ? ਤੇ ਲੱਗਦਾ ਹੈ ਕਿ ਅੰਗੂਠਾ ਅੱਜ ਵੀ ਲਾਈ ਜਾਂਦੇ ਆ। ਫੋਨ ਖੋਲ੍ਹਣਾ ਦੇ ਅੰਗੂਠਾ ਚੱਕ ਕੇ, ਕਿਤੇ ਦਫ਼ਤਰ 'ਚ ਦਾਖਲ ਹੋਣਾ ਫੇਰ ਅੰਗੂਠਾ, ਕੰਪਿਊਟਰ ਖੋਲ੍ਹਣਾ ਫੇਰ ਅੰਗੂਠਾ। ਮੇਰੇ ਨਾਲ ਇੱਕ ਘਟਨਾ ਵਾਪਰੀ ਜਦੋਂ ਲਾਹੌਰ ਸਟੇਸ਼ਨ ਦੇ ਉੱਤੇ ਉਹ ਕਹਿੰਦਾ ਸਰਦਾਰ ਜੀ ਅੰਗੂਠਾ ਮਾਰੋ ਇੱਥੇ। ਉਹ ਮੈਂ ਕਿਹਾ ਮੈਂ ਦਸਤਖਤ ਕਰਦਾ, ਨਹੀਂ ਜੀ ਅੰਗੂਠਾ ਮਾਰੋ। ਮੈਂ ਉਦੋਂ ਫਿਰ ਮੰਨ ਲਿਆ ਜੀ ਅਸੀਂ ਅਨਪੜ੍ਹ, ਮੈਂ ਤਾਂ ਪੱਕਾ ਹੀ ਮੰਨ ਲਿਆ ਆਪਣੇ ਆਪ ਨੂੰ ਕਿ ਅਸੀਂ ਅਨਪੜ੍ਹ ਹਾਂ। ਰਹੀ ਗੱਲ ਉਹਨਾਂ ਦਾ ਡਾਕਟਰ ਸਾਹਿਬ ਦਾ ਸਵਾਲ ਸੀ ਜਿਹੜਾ ਮੇਰਾ, ਵਾਕਈ ਮੈਂ ਆਰਗੈਨਿਕ ਕੈਮਿਸਟਰੀ ਦਾ ਮਾਸਟਰ ਡਿਗਰੀ ਸੀ, ਪਰ ਰਿਸਰਚ ਮੇਰੀ ਫੋਟੋ ਕੈਮਿਸਟਰੀ ਸੀ ਜੀ। ਮੈਂ ਬਦਲਦਾ ਹੀ ਤੁਰਿਆ ਗਿਆ। ਜਿਹੜੀ ਨੌਕਰੀ ਕੀਤੀ ਉਹ ਨੈਚੁਰਲ ਪ੍ਰੋਡਕਟਸ ਸੀ। ਆਈਸੋਮਰ ਦੇ ਸੈਪਰੇਟ ਕੀਤੇ, ਜਿਵੇਂ ਬੱਚਿਆਂ ਨੂੰ ਨਹੀਂ ਅਲੱਗ ਕਰਦਾ, 6 ਬੱਚਿਆਂ ਨੂੰ ਅਲੱਗ ਕਰ ਦਿਓ ਜਿਉਂਦੇ ਜੀ। ਮੈਂ ਆਈਸੋਮਰ 'ਤੇ ਕੰਮ ਕੀਤਾ, 6 ਆਈਸੋਮਰ ਜਿਉਂਦੇ ਜੀ ਬਿਲਕੁਲ ਅਲੱਗ ਕੀਤੇ, ਅਤੇ ਮੇਰੇ ਪੇਟੈਂਟਸ ਵੀ ਨੇ ਉਹਦੇ 'ਤੇ। ਇਹ ਸਫ਼ਰ ਮੇਰਾ ਚੱਲਦਾ ਗਿਆ। ਮੈਂ ਬੜਾ, ਤੁਸੀਂ ਉਹਨਾਂ ਨੇ ਸੁਣਿਆ ਹੋਣਾ ਕਿ ਡਾਕਟਰ ਜਗਤਾਰ ਸਿੰਘ ਸੋਢੀ ਬੋਲਿਆ, ਸਾਡੇ ਪਿਛਲੇ 6 ਗੁਰੂ ਸੋਢੀ ਨੇ। ਮੇਰਾ ਤਾਲੁਕ ਗੁਰੂਆਂ ਦੀ ਫੈਮਿਲੀ ਨਾਲ, ਪਰ ਮੈਂ ਧਾਰਮਿਕ ਨਹੀਂ ਸੀ। ਸਾਡੀ ਫੈਮਿਲੀ 'ਚੋਂ ਕਿ ਅਕਾਲ ਤਖ਼ਤ ਦਾ ਜਥੇਦਾਰ ਵੀ ਰਹੇ। ਮੈਨੂੰ ਬੜਾ, ਮੇਰੀ ਦਾਦੀ ਨੂੰ ਗੁਰੂ ਗ੍ਰੰਥ ਸਾਹਿਬ ਯਾਦ, ਪਰ ਮੈਂ ਗੁਰੂ ਗ੍ਰੰਥ ਸਾਹਿਬ ਦੇ ਮੈਂ ਰੋਜ਼ਾਨਾ ਉੱਠ ਕੇ ਪਾਠ ਕਰਨਾ ਕੈਮਿਸਟਰੀ ਦਾ। ਜਿਵੇਂ ਤੁਸੀਂ ਨਮਾਜ਼ ਪੜ੍ਹਦੇ ਹੋ ਨਾ 5 ਵਕਤ, ਜਾਂ ਕੋਈ ਜਪਜੀ ਸਾਹਿਬ ਦਾ ਪਾਠ ਕਰਦਾ, ਅਤੇ ਮੈਂ ਕੈਮਿਸਟਰੀ ਦਾ ਪਾਠ ਕਰਿਆ ਕਰਦਾ ਸੀ। ਇਹ ਮੇਰੀ ਜ਼ਿੰਦਗੀ ਸੀ। ਅਚਾਨਕ ਜਦੋਂ ਮੈਂ ਆਸਟ੍ਰੇਲੀਆ ਸੀ, ਉਮਰ ਜ਼ਿਆਦਾ ਹੋ ਗਈ, ਰਿਟਾਇਰਮੈਂਟ ਹੋ ਗਈ, ਸਾਡੇ ਕੋਲ ਇੱਕ ਪੋਸਟ ਆਫਿਸ ਸੀ, ਮੈਂ ਉੱਥੇ ਜਾਇਆ ਕਰਦਾ ਸੀ। ਮੈਨੂੰ ਬਦਲਿਆ ਕੀ ਨੇ? ਉਹਨਾਂ ਸਵਾਲ ਦਾ ਜਵਾਬ ਦੇਣ ਲੱਗਿਆ, ਕਿਸੇ ਦੇ ਕਹੇ 'ਤੇ ਨਹੀਂ ਬਦਲਿਆ। ਮੈਂ ਕੰਮ ਕਰੀ ਜਾਂਦਾ ਸੀ, ਇੱਕ ਗੋਰੀ ਆਈ, ਮੈਨੂੰ ਕਹਿੰਦੇ ਮੈਂ ਤੈਨੂੰ ਕੁਛ ਦੇਣਾ। ਅਗਲੇ ਦਿਨ ਉਹਨੇ ਕੁਛ ਲਿਆਂਦਾ ਅਤੇ ਮੇਰੇ ਹੱਥ ਫੜਾ ਤਾ, ਕਹਿੰਦਾ ਘਰੇ ਜਾ ਕੇ ਖੋਲ੍ਹ ਲਿਆ ਜੀ। ਜਦੋਂ ਘਰੇ ਜਾ ਕੇ ਖੋਲ੍ਹਿਆ ਤਾਂ ਗੁਰੂ ਗ੍ਰੰਥ ਸਾਹਿਬ ਦਾ ਵਰਸ਼ਨ ਸੀ ਅੰਗਰੇਜ਼ੀ ਦਾ, ਮੇਰੇ ਹੱਥ ਫੜਾ ਤਾ ਉਹਨੇ। ਉਸਨੇ ਮੇਰਾ ਸਾਰਾ ਕੁਛ ਹੀ ਝੰਜੋੜਤਾ। ਮੈਂ ਅਗਲੇ ਦਿਨ ਪੁੱਛਿਆ ਵੀ ਤੂੰ ਮੈਨੂੰ ਗੁਰੂ ਗ੍ਰੰਥ ਸਾਹਿਬ ਕਿਉਂ ਪੜ੍ਹਾਤਾ? ਹੋਰ ਨਹੀਂ ਤੈਨੂੰ ਗੁਰਦੁਆਰੇ? ਕਹਿੰਦਾ 9 ਗੁਰਦੁਆਰੇ ਨੇ ਸਾਡੇ ਮੈਲਬਰਨ। ਉਹ ਕਹਿੰਦੀ ਮੈਂ ਸਾਰੇ ਗੁਰਦੁਆਰੇ ਘੁੰਮਿਆਈ, ਮੈਨੂੰ ਕੋਈ ਸਿੱਖ ਨਜ਼ਰ ਨਹੀਂ ਆਇਆ, ਤੇਰੇ 'ਚ ਸਿੱਖੀ ਨਜ਼ਰ ਆਈ ਜਾਂਦੀ ਆ। ਕਹਿੰਦੀ ਮੈਂ ਤੈਨੂੰ 3 ਮਹੀਨੇ ਤੋਂ ਦੇਖ ਰਹੀ ਹਾਂ, ਤੇਰੇ 'ਚ ਸਿੱਖੀ ਨਜ਼ਰ ਆ ਰਹੀ ਹੈ। ਮੈਂ ਕਿਹਾ ਮੇਰੇ 'ਚ ਸਿੱਖੀ ਹੈ ਕੋਈ ਨਹੀਂ। ਉਹ ਕਹਿੰਦੀ ਹੈਗੀ ਆ। ਪਰ ਉਹਦੇ ਸਵਾਲ ਨੇ ਮੈਨੂੰ ਝੰਜੋੜਤਾ ਅੰਦਰੋਂ। ਮੈਂ 3 ਦਿਨ ਸੁੱਤਾ ਹੀ ਨਹੀਂ ਜੀ। ਫੈਸਲਾ ਕੀਤਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਨਾ। ਪੜ੍ਹਿਆ, ਸਾਲ ਸਮਝ ਨਹੀਂ ਆਇਆ। ਜਦੋਂ ਸਮਝ ਆਉਣਾ ਸ਼ੁਰੂ ਆਇਆ, ਉਹ ਕਹਿੰਦੇ ਨੇ ਕਹੋ ਨਾਨਕ ਜਿਸ ਆਪ ਤੁਠਾ ਅੰਮ੍ਰਿਤ ਗੁਰ ਤੇ ਪਾਇਆ।
ਮੇਰੇ ਅੰਮ੍ਰਿਤ ਵਾਲੇ ਪਾਸੇ ਤੁਰ ਗਿਆ। ਮੈਂ ਅੰਮ੍ਰਿਤ ਨੂੰ ਇਹ ਨਹੀਂ ਸਮਝਦਾ ਕਿ ਜੋ ਲਟਕਾਇਆ ਜਾਂ ਅੰਮ੍ਰਿਤ ਛਕ ਲਿਆ। ਮੈਂ ਕਹਿੰਦਾ ਕਿ ਅੰਮ੍ਰਿਤ ਅੰਦਰੋਂ ਨਿਕਲਣਾ ਬੜੀ ਵੱਡੀ ਡੈਫੀਨੇਸ਼ਨ ਆ। ਜਦੋਂ ਮੈਂ ਪਤਾਲ ਲੱਖ ਅਗਾਸਾ ਅਗਾਸ ਪੜ੍ਹਿਆ ਵੇਦ ਕਹਿ ਕੇ ਬਾਅਦ ਮੇਰਾ ਧਿਆਨ ਵੇਦਾਂ 'ਚ ਮੁੜ ਗਿਆ। ਮੈਂ ਕਿਹਾ ਵੀ ਗੱਲ ਕੀ ਆ, ਸਾਇੰਸ ਸਟੂਡੈਂਟ ਸੀਗਾ, ਗੱਲ ਮੁੜ ਗਈ। ਤੁਹਾਡੇ ਲਈ ਮੈਂ ਦੱਸਦਾ ਕਿ ਮੈਨੂੰ ਰਿਸ਼ੀਆਂ ਆਪਣੇ ਇਹਨਾਂ ਦਾ ਰਿਸ਼ੀਆਂ ਦਾ ਕਿੱਥੋਂ ਪਤਾ ਲੱਗਾ। ਮੈਂ ਵੇਦ ਪੜ੍ਹ ਮਾਰੇ, ਉਹ ਵੀ ਸੰਸਕ੍ਰਿਤ ਤੋਂ ਸਿੱਖਣੀ ਸ਼ੁਰੂ ਕਰਤੀ। ਮੈਂ 62 ਸਾਲ ਦੀ ਉਮਰ 'ਚ ਮੈਂ ਸੰਸਕ੍ਰਿਤ ਸਿੱਖੀ, ਪੜ੍ਹੀ। ਜੋ ਵੇਦ ਪੜ੍ਹੇ ਅੰਦਾਜ਼ਾ ਵੇਦ ਮੈਂ ਤੁਹਾਡੀ ਨੌਲੇਜ ਵਾਸਤੇ ਦੱਸਦਾ ਕਿ 100 ਤੋਂ ਵੱਧ ਰਿਸ਼ੀਆਂ ਦੀ ਰਚਨਾ ਇਹ ਕਿਹਾ ਗਿਆ, ਬੋਲਿਆ ਗਿਆ। ਜਿਸ ਨੂੰ ਤਰਤੀਬ ਦਿੱਤੀ ਇਸੇ ਧਰਤੀ ਤੇ ਆ। ਬੜਾ ਮਾਣ ਆ ਮੈਨੂੰ ਇਸ ਧਰਤੀ ਤੇ। ਇਹ ਆਲੇ ਦੁਆਲੇ ਦੀ ਧਰਤੀ ਤੇ ਉਹਨਾਂ ਦਾ ਵੀ ਸਾਰਾ ਕੁਝ, ਕਿਤੇ ਬਾਹਰ ਨਹੀਂ ਹੈ। ਦਿੱਤੀ ਉਹਨੂੰ ਤਰਤੀਬ ਕ੍ਰਿਸ਼ਨਾ ਦੈਦੀਪਿਆ, ਜਿਹਨੂੰ ਤੁਸੀਂ ਰਿਸ਼ੀ ਵਿਆਸ ਦੇ ਨਾਂ 'ਤੇ ਯਾਦ ਕਰਦੇ ਹੋ। ਉਹਦਾ ਅਸਲ ਨਾਂ ਕ੍ਰਿਸ਼ਨਾ ਦੈਦੀਪਿਆ, ਕਿਉਂਕਿ ਜਜ਼ੀਰੇ 'ਤੇ ਜੰਮਿਆ ਤੇ ਰੰਗ ਕਾਲਾ ਸੀ। ਉਸ ਨੇ ਵਿਆਸ ਦਾ ਮਤਲਬ ਹੁੰਦਾ ਤਰਤੀਬ ਦੇਣਾ, ਇਸੇ ਲਈ ਰਿਸ਼ੀ ਵਿਆਸ ਪੈ ਗਿਆ। ਉਸ ਨੇ ਜਦੋਂ ਸਾਰੇ ਵੇਦਾਂ ਤੋਂ ਇੱਥੋਂ ਹੀ ਰਿਸ਼ੀ ਦਾ ਮਤਲਬ ਆ ਕਿ ਉਹ ਪੜ੍ਹਿਆ ਲਿਖਿਆ ਮਨੁੱਖ। ਰਿਸ਼ੀ ਤੇ ਜੋਗੀ 'ਚ ਫਰਕ ਆ, ਮੈਂ ਅੱਗੇ ਜਾ ਕੇ ਜਿਹੜੀ ਗੱਲ ਕਰਨੀ ਆ। ਰਿਸ਼ੀ ਤੇ ਜੋਗੀ ਤੇ ਇੱਥੇ ਹੀ ਫਰਕ ਪੈ ਗਿਆ ਕਿ ਰਿਸ਼ੀ ਉਹ ਜਿਹੜਾ ਪੜ੍ਹਿਆ ਲਿਖਿਆ, ਉਸ ਅੰਤਰ ਧਿਆਨ ਹੋ ਕੇ ਜਿਹੜਾ ਅੰਤਰਮੁਖੀ ਹੋ ਗਿਆ। ਆ ਤੁਸੀਂ ਬੈਠੋ ਬਾਹਰ ਦੇਖੀ ਜਾਣਾ, ਪਰ ਇੱਕ ਅੰਦਰ ਦੁਨੀਆ ਜੋ ਗੁਰੂ ਗ੍ਰੰਥ ਸਾਹਿਬ 'ਚ ਵਰਣਨ ਹੈ, ਜੋ ਪਿੰਡੇ ਸੋ ਬ੍ਰਹਮੰਡੇ, ਇਹ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਆ ਕਿ ਜੋ ਬਾਹਰ ਦਿਖਦਾ ਬ੍ਰਹਮੰਡ ਆ ਤੁਹਾਡੇ ਅੰਦਰ ਹੀ ਆ ਸਾਰਾ ਕੁਝ। ਜਦੋਂ ਇਹ ਗੱਲਾਂ ਸਮਝ ਆਈਆਂ ਤਾਂ ਅੱਗੇ ਜਦੋਂ ਉਪਨਿਸ਼ਦ ਵੱਲ ਮੁੜਿਆ, ਔਰ ਤੁਹਾਨੂੰ ਇੱਕ ਦੂਜੀ ਗੱਲ ਮੈਂ ਇਨਫੋਰਮੇਸ਼ਨ ਦੇ ਦਾਂ ਕਿ ਇਹਨਾਂ ਤੋਂ ਵੀ ਪਹਿਲਾਂ ਗਾਇਤਰੀ ਮੰਤਰ, ਜਿਹਨੂੰ ਸਭ ਤੋਂ ਪਹਿਲਾਂ ਗਾਇਤਰੀ ਮੰਤਰ ਰਚਿਆ ਗਿਆ, ਜਿਹੜਾ ਰਿਗਵੇਦ ਦੇ 3 ਅਧਿਆਏ 'ਚ ਸਭ ਤੋਂ ਪਹਿਲਾਂ ਉਹ ਇਹ ਰਚਿਆ ਗਿਆ। ਜ਼ਿਆਦਾ 12 ਰਿਸ਼ੀਆਂ ਦੀ ਰਚਨਾ ਇਹ ਵੇਦ, ਉਹਨਾਂ ਦੇ 12 ਰਿਸ਼ੀ ਮੇਨ ਨੇ। ਰਿਸ਼ੀ ਵਸਿਸ਼ਠ ਨੇ ਇਹ ਰਚਿਆ ਤੁਹਾਡਾ ਗਾਇਤਰੀ ਮੰਤਰ। 24 ਸਿਧਾਂਤ ਨੇ। ਜੇ ਅਸੀਂ ਗਾਇਤਰੀ ਮੰਤਰ ਕਿਸੇ ਨੂੰ ਪਤਾ ਹੋਵੇ ਤੇ ਮੂਲ ਮੰਤਰ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ, ਮੈਂ ਤੁਹਾਨੂੰ ਉਹ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦੇਵਾਂ। ਤੇ ਮੈਂ ਕਹਿ ਵੀ ਦਿੰਦਾ ਕਿ ਏਕੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਗੁਰ ਪ੍ਰਸਾਦ ਜਪ ਆਦਿ ਹੈਪੀ ਸੱਚ ਨਾਨਕ ਹੋ ਸੁਪੀ ਸੱਚ। ਇਹ ਸਾਰਾ ਸ੍ਰਿਸ਼ਟੀ ਦਾ, ਜੀਵਨ ਦਾ ਇਹੀ ਕੁਛ ਗਾਇਤਰੀ ਮੰਤਰ। ਜਦੋਂ ਅਸੀਂ ਉਪਨਿਸ਼ਦਾਂ 'ਚ ਜਾਂਦੇ ਹਾਂ, ਉਹਦੇ ਵਿੱਚ ਵੇਦਾਂ ਦਾ ਸਾਰ ਦਿੱਤਾ। ਪਤਾ ਲੱਗਿਆ ਕਿ ਜੋ ਲੋਕ ਵੇਦਾਂ ਨੂੰ ਪਖੰਡ ਸਾਡੇ 'ਚ ਇੱਕ ਧਾਰਨਾ ਸਾਨੂੰ ਸਿਖਾਇਆ ਗਿਆ, ਕਿਉਂਕਿ ਅਸੀਂ ਇੱਕ ਦੂਜੇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਸਾਨੂੰ, ਜਿਹੜੀ ਕਿ ਨਹੀਂ ਹੋਣੀ ਚਾਹੀਦੀ ਸੀ। ਪਖੰਡ ਕਿਤੇ ਵੀ ਨਹੀਂ, ਮੈਨੂੰ ਕਿਤੇ ਵੀ ਵੇਦਾਂ ਵਿੱਚ ਮੂਰਤੀ ਪੂਜਾ ਦੀ ਗੱਲ ਨਹੀਂ ਮਿਲੀ। ਆ ਬਹੁਤ ਵੱਡੇ ਪੜ੍ਹੇ ਲਿਖੇ ਹੋਏ ਲੋਕ ਬੈਠੇ ਆ, ਸ਼ਾਇਦ ਇਹਨਾਂ ਨੂੰ ਮਿਲੀ ਹੋ, ਮੈਨੂੰ ਜ਼ਰੂਰ ਦੱਸ ਦਿਆ ਜੀ। ਮੈਨੂੰ ਮੂਰਤੀ ਪੂਜਾ ਪੁਜਾਰੀ ਨੇ ਪੈਦਾ ਕੀਤੀ ਹੈ, ਸਾਨੂੰ ਪੂਜਕ ਬਣਾਉਣ ਲਈ ਪੈਦਾ ਕੀਤੀ ਆ, ਤਾਂ ਕਿ ਸਾਡਾ ਧਿਆਨ ਹਟ ਕੇ ਅਸੀਂ ਸਿਰਫ ਮੱਥਾ ਟੇਕਦੇ ਰਹੀਏ, ਸਮਝੀਏ ਹੀ ਕੁਛ ਨਾ ਕਿ ਜੀਵਨ ਕੀ ਹੈ, ਅਸੀਂ ਸਮਝੀਏ ਹੀ ਕੁਛ ਨਾ। ਇਹ ਰਿਸ਼ੀਆਂ ਤੋਂ ਬਾਅਦ ਜੋਗੀ ਜਿਹੜੇ ਆਉਂਦੇ ਆ, ਜੋਗੀਆਂ ਨੇ। ਜੋਗੀ ਉਹ ਤਬਕਾ ਸੀ, ਸ਼ਿਵ ਦੇ ਉਪਾਸਕ ਸੀ, ਪਰ ਪੜ੍ਹੇ ਲਿਖੇ ਨਹੀਂ ਸੀ, ਕੰਮ ਉਹੀ ਕਰ ਰਹੇ ਸੀ ਜੋ ਰਿਸ਼ੀ ਕਰਦੇ ਸੀ। ਬਹੁਤ ਧੰਨਵਾਦ ਜੀ। ਕੰਮ ਉਹੀ ਕਰਦੇ ਪਏ ਸੀ ਜੋ ਰਿਸ਼ੀ ਕਰਦੇ ਪਏ ਸੀ। ਤੋਂ ਆਉਂਦੇ ਜਿਹੜਾ ਇਹ ਮੈਨੂੰ ਟਾਈਮ ਦੀ ਘੰਟੀ ਮਾਰੀ ਜਾਂਦੇ, ਪਰ ਸਬਜੈਕਟ ਬਹੁਤ ਵੱਡਾ ਦੇਤਾ। ਮੈਂ ਤਾਂ ਹਾਲੇ ਸਾਇੰਸ ਤੋਂ ਤੇ ਵੇਦਾਂ ਤੋਂ ਨਿਕਲ ਕੇ ਅੱਗੇ ਵਧਿਆ ਹੀ ਨਹੀਂ। ਤੇ ਕਿਉਂਕਿ ਜੋਗੀਆਂ ਤੋਂ ਅੱਗੇ ਸੂਫੀ ਆਉਣੇ ਆ, ਸੂਫੀਆਂ ਤੋਂ ਅੱਗੇ ਗੁਰੂ ਆਉਣੇ ਆ। ਗੱਲ ਤਾਂ ਬਹੁਤ ਵੱਡੀ ਆ। ਇਹ ਮੈਨੂੰ ਰੋਕੀ ਜਾਂਦੇ ਆ। ਤੇ
ਗੱਲ ਪੂਰੀ ਹੋ ਹੀ ਨਹੀਂ ਰਹੀ। ਫਿਰ ਮੌਕਾ ਕਰਾਂ ਦਿਆਂਗੇ ਤੇ ਕਰਾਂ ਕੀ? ਫਿਰ ਮੌਕਾ ਦਿਆਂਗੇ। ਕਰਾਂ ਕੀ? ਫਿਰ ਮੌਕਾ ਦਿਆਂਗੇ। ਇੱਕ ਜਾਣ ਤੋਂ ਪਹਿਲਾਂ ਇੱਕ ਚੀਜ਼ ਮੈਂ ਹੋਰ ਤੁਹਾਡੇ ਨਾਲ ਕਰਨ ਲੱਗਿਆ, ਕਿਉਂਕਿ ਮੈਂ ਸਾਇੰਸ ਸਟੂਡੈਂਟ ਹਾਂ। ਮੈਂ ਤੁਹਾਨੂੰ ਬਹੁਤ ਵੱਡੀ ਗੱਲ ਕਰਨ ਲੱਗਿਆ। ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ। ਪੀਰੀਓਡਿਕ ਟੇਬਲ ਦੇ ਵਿੱਚ 2 ਐਲੀਮੈਂਟ ਹੁੰਦੇ ਨੇ, ਤੁਸੀਂ ਸੁਣੇ ਹੋਣੇ, ਕਾਰਬਨ ਤੇ ਸਿਲੀਕੌਨ। ਬੜੀ ਧਿਆਨ ਦੇਣ ਦੀ ਗੱਲ ਹੈ। ਕਾਰਬਨ ਤੇ ਸਿਲੀਕੌਨ 2 ਨੇ। ਉਹੀ ਐਲੀਮੈਂਟ ਨੇ ਜਿਨ੍ਹਾਂ ਦੇ 4 ਬੌਂਡ ਹੁੰਦੇ ਨੇ। ਕਾਰਬਨ ਤੋਂ DNA ਬਣਿਆ, ਜਿਹਦੇ ਤੁਸੀਂ ਬੈਠੇ ਹੋ, ਮੈਂ ਬੈਠਾ ਕਾਰਬਨ ਤੋਂ ਬਣਿਆ। ਸਿਲੀਕੌਨ ਤੋਂ ਧਰਤੀ ਬਣੀ ਆ, ਉਹਦੇ ਵੀ 4 ਬੌਂਡ ਹੁੰਦੇ ਆ। ਮਨੁੱਖ ਨੇ ਸਿਲੀਕੌਨ ਨੂੰ ਯੂਜ਼ ਕਰਕੇ ਆਰਟੀਫਿਸ਼ੀਅਲ ਰੋਬੋਟ ਬਣਾਈ ਜਾਂਦੇ ਨੇ। ਪਤਾ ਕਿੱਥੇ ਕੰਮ ਕਰ ਰਹੇ ਨੇ? ਉਹ ਕਹਿੰਦੇ ਬਨਸਪਤੀ ਸਿਲੀਕੌਨ ਚੁੱਗ ਰਹੀ ਆ, ਮਨੁੱਖ ਕਿਉਂ ਨਹੀਂ? ਇਹ ਇੱਕ ਤੁਹਾਡੇ ਲਈ ਸਵਾਲ ਕਿ ਮਨੁੱਖ ਕਿਉਂ ਨਹੀਂ ਉੱਗ ਰਿਹਾ? ਫਰਕ ਕਿਉਂਕਿ ਹਾਲਾਂਕਿ ਬਨਸਪਤੀ ਕੌਨਸ਼ੀਅਸ ਹੁੰਦੀ ਆ, ਮਨੁੱਖ ਵੀ ਕੌਨਸ਼ੀਅਸ ਹੁੰਦਾ। ਤੇ ਬੌਂਡ 4 ਨੇ। ਇਹਦੇ ਬਾਰੇ ਸੋਚਿਆ ਜੇ ਤੁਹਾਨੂੰ ਜਵਾਬ ਮਿਲ ਗਿਆ ਮੈਨੂੰ ਜ਼ਰੂਰ ਦੱਸਿਆ ਜੀ। ਬਹੁਤ ਧੰਨਵਾਦ ਜੀ। ਔਰ ਅਸੀਂ ਆਪਣੇ ਸਵਾਲਾਂ ਦਾ ਸਿਲਸਿਲਾ ਜਾਰੀ ਰੱਖਾਂਗੇ। ਔਰ ਦੇਖੋ ਕਿ ਸਾਡੇ ਹਾਲ ਦੇ ਵਿੱਚ ਬਹੁਤ ਸਾਰੇ ਸੂਫੀ ਬਿਰਾਜਮਾਨ ਵੀ ਹਨ। ਕਿਸੇ ਉਹ ਨਹੀਂ ਕਿ ਸੁਹੇਲ ਵੜੈਚ ਜੀ ਵੀ ਸਾਡੇ ਸੂਫੀਅਤ ਦੇ ਬਹੁਤ ਵੱਡੇ ਅਲੰਬਰਦਾਰ ਹਨ। ਔਰ ਮੈਂ ਪੰਜਾਬੀ ਪ੍ਰਚਾਰ ਵਾਲੇ ਖਾਸ ਤੌਰ 'ਤੇ ਸਾਡੇ ਅਹਿਮਦ ਵੀਰ ਜੀ, ਦੇਖੋ ਲੋਕੀ ਜੋ ਮਰਜ਼ੀ ਕਹਿੰਦੇ ਰਹਿਣ ਪਰ ਉਹ ਆਪਣੇ ਮਿਸ਼ਨ 'ਤੇ ਡਟੇ ਰਹੇ। ਇਹ ਵੀ ਇੱਕ ਸੂਫੀਅਤ ਦੀ ਕਿਸਮ ਹੈ। ਸੋ ਇਹ ਉਹਨਾਂ ਵਾਸਤੇ ਪੰਜਾਬੀ ਪ੍ਰਚਾਰ ਦੇ ਹਰ ਜਿਹੜੇ ਕਾਮੇ ਵਾਸਤੇ ਇੱਕ ਭਰਪੂਰ ਕਲੈਪ ਕੀਤੀ ਜਾਵੇ। ਮੈਡਮ ਜੀ, ਤੁਹਾਡਾ ਸਾਰਾ ਕੰਮ ਜਿਹੜਾ ਹੈ ਉਹ ਸੂਫੀਅਤ 'ਤੇ ਹੈ, PhD ਕੀਤੀ ਹੈ। ਤੁਹਾਡੇ ਜ਼ੇਰੇ ਸਾਇਆ ਮੈਂ ਵੀ ਤੁਹਾਡੇ ਨਾਲ ਜਿਹੜਾ ਹੈ ਬਾਬਾ ਨਾਨਕ ਦੇ ਦਰ ਦੇ ਉੱਤੇ ਸੂਫੀਅਤ ਦਾ ਕੰਮ ਕੀਤਾ। ਸਾਡੇ ਸਮਾਜ ਦੇ ਉੱਤੇ ਸੂਫੀਅਤ ਦਾ ਅਸਰ ਕਿਉਂ ਨਹੀਂ ਹੋ ਰਿਹਾ? ਜੀ ਬਹੁਤ ਸ਼ੁਕਰੀਆ। ਮੇਰਾ ਖਿਆਲ ਹੈ ਕਿ ਸੂਫੀਅਤ, ਹੈਲੋ ਆਵਾਜ਼ ਆ ਰਹੀ? ਜੀ ਬਹੁਤ ਸ਼ੁਕਰੀਆ। ਬੜੇ ਘੱਟ ਵੇਲੇ 'ਚ ਇੱਥੇ ਗੱਲ ਕਰਨਾ ਤੇ ਮੁਮਕਿਨ ਨਹੀਂ, ਲੇਕਿਨ ਮੈਂ ਸਮਝਦੀ ਹਾਂ ਕਿ ਹਲੇ ਵੀ ਸਾਡੇ ਪੰਜਾਬ 'ਚ ਅਗਰ ਕੁਝ ਕਦਰਾਂ ਬਾਕੀ ਨੇ ਤੇ ਉਹ ਸੂਫੀਜ਼ਮ ਦੀ ਵਜ੍ਹਾ ਤੋਂ ਹੀ ਨੇ, ਵਰਨਾ ਜ਼ਾਹਿਰ ਪ੍ਰਸਤਾਂ ਨੇ ਤੇ ਹੱਦ ਕਰ ਦਿੱਤੀ ਹੋਈ ਹੈ। ਔਰ ਅਗਰ ਅਸੀਂ ਅੱਜ ਵੀ ਆਪਣੇ ਪੰਜਾਬ ਨੂੰ ਬਚਾਉਣਾ ਹੈ ਤੇ ਸਾਨੂੰ ਇਹ ਮਸਨੂਈ ਜ਼ਿੰਦਗੀ ਛੋੜਨੀ ਪਏਗੀ। ਅਸੀਂ ਇਸ ਵੇਲੇ ਕੋਈ ਅਸਲੀ ਜ਼ਿੰਦਗੀ ਨਹੀਂ ਗੁਜ਼ਾਰ ਰਹੇ, ਮਸਨੂਈ ਜ਼ਿੰਦਗੀ ਗੁਜ਼ਾਰ ਰਹੇ ਹਾਂ। ਨਾ ਸਾਡੀ ਜ਼ਮੀਨ ਨਾਲ ਜੁੜਤ ਹੈ, ਨਾ ਸਾਡੀ ਆਪਣੇ ਬੂਟਿਆਂ ਨਾਲ ਜੁੜਤ ਹੈ। ਉਹ ਸਾਰਾ ਨਿਜ਼ਾਮ ਜਿਹੜਾ ਸਾਨੂੰ ਰੱਬ ਨੇ ਦਿੱਤਾ ਸੀ, ਇੱਕ ਖਾਸ ਧਰਤੀ, ਮਿਜ਼ਾਜ, ਦਰਖਤ, ਅਸੀਂ ਉਹ ਆਪਣੇ ਬੂਟੇ ਪੱਟ ਕੇ ਤੇ ਫੈਸ਼ਨੀ ਬੂਟੇ ਲਾ ਲਏ ਨੇ। ਅਸੀਂ ਉਹ ਸੂਫੀਆਂ ਦੀਆਂ ਕਦਰਾਂ, ਉਹਨਾਂ ਦੀਆਂ ਤਾਲੀਮਾਤ ਛੋੜ ਕੇ ਤੇ ਜ਼ਾਹਿਰ ਪ੍ਰਸਤਾਂ ਨੂੰ ਆਪਣੇ ਉੱਪਰ ਹਾਵੀ ਕਰ ਲਿਆ। ਅਸੀਂ ਨੇਕ ਬਣਨਾ ਨਹੀਂ ਚਾਹੁੰਦੇ, ਨੇਕ ਨਜ਼ਰ ਆਉਣਾ ਚਾਹੁੰਦੇ ਹਾਂ। ਕਿਉਂਕਿ ਸਾਨੂੰ ਜਿਹੜੀ ਤਾਲੀਮ ਦਿੱਤੀ ਗਈ ਉਹ ਦਿੱਤੀ ਗਈ ਕਿ ਜਿਹੜੇ ਬੰਦੇ ਦੇ ਹੱਥ 'ਚ ਤਸਬੀਹ ਹੈ, ਜਿਹੜਾ ਹਰ ਵੇਲੇ ਰੋਲਾ, ਬੜਾ ਅਹਿਮ ਕੰਮ ਹੈ, ਤਾਂ ਕਹਿੰਦੇ ਜੀ ਮੈਂ ਪਹਿਲਾਂ ਨਮਾਜ਼ ਪੜ੍ਹਾਵਾਂ। ਯਾਨੀ ਉਹ ਸ਼ੋਅ ਕਰਦਾ ਹੈ ਕਿ ਮੈਂ 5 ਵੇਲੇ ਨਮਾਜ਼ ਪੜ੍ਹਨਾ ਤੇ ਮੈਂ ਤੇ ਸਭ ਤੋਂ ਬੜਾ ਵੱਡਾ ਆਲਾ ਬੰਦਾ ਆ, ਉਹ ਚੰਗਾ ਹੈ। ਔਰ ਜਿਹੜਾ ਬੰਦਾ ਇੱਕ ਬੜੀ ਆਲਾ ਜ਼ਿੰਦਗੀ ਗੁਜ਼ਾਰਦਾ ਹੈ, ਲੋਕਾਂ ਦਾ ਭਲਾ ਕਰਦਾ ਹੈ, ਨੇਕ ਨੀਤੀ ਨਾਲ ਟੁਰਦਾ ਹੈ, ਮਿਲਾਵਟ ਨਹੀਂ ਕਰਦਾ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਉਹ ਲਿਬਰਲ ਖਿਆਲ ਦਾ ਮਾਲਕ ਹੈ, ਉਹਦੇ ਤੇ ਅਸੀਂ ਫਤਵੇ ਲਾਣਾ ਸ਼ੁਰੂ ਕਰ ਦਿੰਦੇ ਹਾਂ, ਸੂਫੀ ਹੋਵੇ ਭਾਵੇਂ ਕੋਈ ਹੋਰ ਹੋਵੇ। ਇਸ ਲਈ ਇਹ ਜਿਹੜੀ 2 ਨੰਬਰੀ ਵਾਲੀ ਜ਼ਿੰਦਗੀ ਅਸੀਂ ਗੁਜ਼ਾਰ ਰਹੇ ਹਾਂ, ਇਹਨੂੰ ਪਹਿਲਾਂ ਸਾਨੂੰ ਛੋੜਨਾ ਪਏਗਾ। ਕਿ ਸਾਨੂੰ ਜਿਹੜਾ ਜ਼ਾਹਿਰ ਪ੍ਰਸਤ ਹੈ ਉਹ ਕਹਿੰਦਾ ਹੈ ਕਿ ਤੁਸੀਂ ਫਰਿਸ਼ਤੇ ਹੋ, ਕਿ ਹਰ ਵੇਲੇ ਤੁਸੀਂ ਨਫਲੀ ਇਬਾਦਤਾਂ ਪੜ੍ਹੋ, ਤੁਸੀਂ ਗਿਣ ਗਿਣ ਕੇ ਸਵਾਬ ਕਮਾਉਣ ਲਈ, ਜੰਨਤ ਲਈ ਤੁਸੀਂ ਇਨਸਾਨ ਨਾ ਬਣੋ। ਸਾਨੂੰ ਰੱਬ ਨੇ ਫਰਿਸ਼ਤਾ ਬਣਾ ਕੇ ਨਹੀਂ ਭੇਜਿਆ, ਇਨਸਾਨ ਬਣਾ ਕੇ ਭੇਜਿਆ ਹੈ, ਜਿਹਨੇ ਰੋਣਾ ਹੈ, ਨਫ਼ਰਤ ਕਰਨੀ ਹੈ, ਮੁਹੱਬਤ ਕਰਨੀ ਹੈ। ਅਸੀਂ ਉਹ ਪੰਜਾਬੀ ਹਾਂ ਕਿ ਕਿਧਰੇ ਢੋਲ ਵੱਜੇ ਤੇ ਸਾਡੇ ਅੰਦਰ ਢੋਲ ਵੱਜਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਅੰਦਰ ਧਮਾਲ ਪੈਣੀ ਸ਼ੁਰੂ ਹੋ ਜਾਂਦੀ ਹੈ, ਸਾਡੇ ਪੈਰ ਹਿੱਲਣ ਲੱਗ ਪੈਂਦੇ ਨੇ। ਤੇ ਇਹਨਾਂ ਨੇ ਸਾਨੂੰ ਦੱਸਿਆ ਜੀ ਢੋਲ ਤੇ ਜਿਹੜਾ ਡਾਂਸ ਕਰਦੇ ਉਹ ਤਾਂ ਬੜਾ ਬੇਸ਼ਰਮੀ ਦਾ ਕੰਮ ਹੈ। ਜੀ ਉਹਦੇ 'ਚ ਕਿਹੜੀ ਬੇਸ਼ਰਮੀ ਹੈ? ਤੁਸੀਂ ਮਦਰਸਿਆਂ ਜਿਹੜੀ ਹਵਾਈਆਤੀ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ। ਨਿੱਕੇ ਨਿੱਕੇ ਬੱਚਿਆਂ ਨਾਲ ਜ਼ਿਆਦਤੀ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ। ਮਿਲਾਵਟਾਂ ਕਰ ਰਹੇ ਹੋ, ਬੇਸ਼ਰਮੀ ਤੇ ਉਹ ਹੈ। ਜਾਂ ਹੋਰ ਜਿਹੜੇ ਝੂਠ ਬੋਲ ਰਹੇ ਹੋ, ਲੋਕਾਂ ਨੂੰ ਮਜ਼ਹਬੀ ਟੱਚ ਦੇ ਕੇ ਨੁਕਸਾਨ ਪਹੁੰਚਾ ਰਹੇ ਹੋ, ਉਹ ਗਲਤ ਗੱਲ ਹੈ। ਔਰ ਮੌਸੀਕੀ ਗਲਤ ਨਹੀਂ, ਕਦਰਾਂ ਗਲਤ ਨਹੀਂ। ਇਸ ਲਈ ਮੇਰਾ ਖਿਆਲ ਹੈ ਕਿ ਤੁਸੀਂ ਥੋੜ੍ਹੀ ਦੇਰ ਪਹਿਲਾਂ ਇੱਕ ਸਵਾਲ ਪੁੱਛਿਆ ਸੀ ਕਿ
ਕਿਆ ਜਿਤਨੇ ਸੂਫੀ ਜੋਗੀ ਗੁਰੂ ਆਏ ਤੇ ਉਹ ਮਜ਼ਹਬ ਦੇ ਪ੍ਰਚਾਰ ਲਈ ਆਏ? ਮੈਂ ਸਮਝਦੀ ਹਾਂ ਕਿ ਮਜ਼ਹਬ ਦੇ ਪ੍ਰਚਾਰ ਲਈ ਨਹੀਂ ਆਏ। ਪੰਜਾਬ ਮਜ਼ਹਬਾਂ ਦਾ ਅਗਰਚੇ ਜਨਮ ਸਥਾਨ ਕਿਹਾ ਜਾ ਸਕਦਾ ਹੈ, ਬਹੁਤ ਸਾਰੇ ਮਜ਼ਹਬ ਇੱਥੇ ਫਲੇ ਨੇ, ਔਰ ਲੇਕਿਨ ਇਹ ਲੋਕ ਕਿਸੇ ਖਾਸ ਉਸ ਰਵਾਇਤੀ ਜਿਹੜੇ ਬਿਲਕੁਲ ਇੱਕ ਇਬਾਦਤਾਂ ਤੇ ਜੁੜੇ ਹੋਏ ਹੈ ਉਹਦੇ ਲਈ ਨਹੀਂ ਸੀ ਆਏ। ਇਹ ਆਪਣੇ ਆਪ ਨੂੰ ਐਕਸਪਲੋਰ ਕਰਨ ਆਏ ਸੀ, ਆਪਣੇ ਰੂਹਾਨੀ ਨਿਜ਼ਾਮ ਨੂੰ, ਆਪਣੇ ਬਾਤਨ ਨੂੰ। ਉਹ ਫਿਰ ਇਹਨੂੰ ਸਿਰਫ ਰਿਚੁਅਲਸ ਨਾਲ ਜੋੜ ਦਿੱਤਾ ਗਿਆ। ਪੰਜਾਬੀ ਰਿਚੁਅਲਸ ਨਾਲ ਜੁੜਿਆ ਨਹੀਂ ਰਹਿ ਸਕਦਾ, ਉਹ ਅਸਲੀ ਬੰਦਾ ਹੈ। ਤੇ ਅੱਜ ਇਤਨੀਆਂ ਪਾਬੰਦੀਆਂ ਦੇ ਬਾਵਜੂਦ ਅਸੀਂ ਆਪਣੀ ਅਸਲ ਨਾਲ ਜੁੜੇ ਹੋਏ ਹਾਂ ਤੇ ਸੂਫੀਆਂ ਦਾ ਅਸਰ ਹੈ। ਬਹੁਤ ਸ਼ੁਕਰੀਆ। ਬਹੁਤ ਧੰਨਵਾਦ ਭੈਣ ਜੀ। ਮੈਂ ਖਾਲਿਦ ਮਸੂਦ ਸਾਹਿਬ, ਅਸੀਂ ਤੁਹਾਡੇ ਕੋਲੋਂ ਤੁਹਾਡੀਆਂ ਕਿਤਾਬਾਂ ਦੇ ਵਿੱਚੋਂ ਜਿਹੜੀ ਹੈ ਬਿਲਕੁਲ ਉਹਦੇ ਵਿੱਚੋਂ ਬਹੁਤ ਕੁਝ ਸਿੱਖਿਆ ਹੋਇਆ ਹੈ। ਖਾਸ ਤੌਰ ਤੇ ਤੁਸੀਂ ਇਸ ਖਿੱਤੇ ਦੀ ਇਨਸਾਨ ਦੋਸਤੀ ਦੇ ਬਾਰੇ ਬੜੇ ਡੂੰਘੇ ਵਿਚਾਰ ਦੱਸੇ ਹਨ, ਔਰ ਉਸ ਦੇ ਵਿੱਚ ਵੱਖ-ਵੱਖ ਜਿਹੜੇ ਸਾਡੇ ਬਜ਼ੁਰਗਾਨੇ ਦੀਨ ਨੇ, ਜਿਹੜੇ ਗੁਰੂ ਸਾਹਿਬਾਨ ਨੇ, ਭਗਤ ਨੇ, ਨਾਥ ਜੋਗੀ ਨੇ, ਉਹਨਾਂ ਸਾਰਿਆਂ ਨੂੰ ਇੱਕ ਹੀ ਲੈਅ ਦੇ ਵਿੱਚ ਬਿਆਨ ਕੀਤਾ ਹੋਇਆ। ਪਰ ਅਜੋਕੀ ਜਿਹੜੀ ਵੀ ਖੋਜ ਹੈ ਉਹਦੇ ਵਿੱਚ ਬਾਬਾ ਫਰੀਦ ਜੀ ਨੂੰ ਸੂਫੀਅਤ ਵੱਲ ਲੈ ਕੇ ਜਾ ਰਹੇ ਨੇ ਤੇ ਸਿੱਖ ਧਰਮ ਉਹਨਾਂ ਨੂੰ ਭਗਤੀ ਲਹਿਰ ਦਾ ਹਿੱਸਾ ਸਮਝਦੇ ਹਨ। ਤੁਸੀਂ ਕੀ ਸਮਝਦੇ ਹੋ ਕਿ ਸੂਫੀਅਤ ਤੇ ਭਗਤੀ ਲਹਿਰ ਵੱਖਰੀ ਵੱਖਰੀ ਹਨ? ਹਾਂਜੀ ਭਾਈ ਚੱਲਦਾ ਪਿਆ। ਅੱਛਾ ਕਲਿਆਣ ਜੀ, ਮੈਂ ਅੱਗੇ ਵੀ ਪਹਿਲੇ ਵੀ ਇਹ ਗੁਜ਼ਾਰਿਸ਼ ਕੀਤੀ ਹੈ ਕਿ ਅਸੀਂ ਇਹ ਸਾਰੀ ਦੀ ਸਾਰੀ ਵੰਡ ਕਲੋਨੀਅਲ ਵੰਡ ਹੈ, ਯਾਨੀ ਕਿ ਸੂਫੀ ਅਲੱਗ ਹੈ, ਗੁਰੂ ਅਲੱਗ ਹੈ, ਨਾਥ ਜੋਗੀ ਅਲੱਗ ਹੈ। ਉਹ ਇੱਕ ਕੰਟੀਨਿਊਟੀ ਹੈ ਰਿਗਵੇਦ ਤੋਂ ਲੈ ਕੇ, ਯਾਨੀ ਕਿ ਰਿਗਵੇਦ ਵੀ ਮੇਰੀ ਹੈ, ਅੱਗੋਂ ਜੋਗੀ ਵੀ ਮੇਰੇ ਨੇ, ਸੂਫੀ ਮੇਰੇ ਨੇ, ਗੁਰੂ ਵੀ ਮੇਰੇ ਨੇ। ਅੱਗੋਂ ਮੁੱਢਲੀ ਗੱਲ ਇਹ ਹੈਗੀ ਕਿ ਅਸੀਂ ਜਿਹੜਾ ਸਾਨੂੰ ਇਹ ਕਨਸੈਪਟ ਦਿੱਤਾ ਹੈ ਨਾ ਕਿ ਸੂਫੀ ਦਾ ਇਸ ਜ਼ਿੰਦਗੀ ਦੇ ਨਾਲ, ਇੱਥੋਂ ਰਹਿਣ ਵਾਲੀ ਜ਼ਿੰਦਗੀ ਦੇ ਨਾਲ ਕੋਈ ਤਾਲੁਕ ਨਹੀਂ, ਬਲਕਿ ਉਹਨਾਂ ਦਾ ਅਗਲੀ ਜ਼ਿੰਦਗੀ ਨਾਲ ਤਾਲੁਕ ਹੈ। ਇਹ ਵੀ ਇਸੇ ਦੌਰ ਦੇ ਵਿੱਚ ਆਇਆ ਹੈ। ਔਰ ਜਿਹੜੀ ਪ੍ਰੀਚਿੰਗ ਆਫ ਇਸਲਾਮ ਇੱਕ ਕਿਤਾਬ ਸੀ ਥੋਮਸ ਹਾਰਨਲ ਦੀ, ਉਹਦੇ ਵਿੱਚ ਸਿਰਫ ਇੱਕ ਲਿਖਿਆ ਹੈ ਫਿਕਰਾ ਕਿ ਸੂਫੀਆਂ ਨੇ ਇਸਲਾਮ ਦੀ ਤਬਲੀਗ ਕੀਤੀ ਹੈ, ਵਰਨਾ ਸੂਫੀ ਤੇ ਆਪਣੇ ਖਾਨਕਾਹ ਤੋਂ ਬਾਹਰ ਨਹੀਂ ਨਿਕਲਿਆ। ਸੂਫੀ ਦੇ ਕੋਲ ਤਾਂ ਜਿਹੜਾ ਹੈ ਉਹਦੇ ਕਿਰਦਾਰ ਨੂੰ ਵੇਖ ਕੇ ਉਹਨੇ ਇਸਲਾਮ ਕਬੂਲ ਕੀਤਾ, ਤਾਂ ਵੀ ਕਦੇ ਉਹਨਾਂ ਨੇ ਕਿਸੇ ਨੂੰ ਨਹੀਂ ਕਿਹਾ ਵੀ ਤੂੰ ਇਸਲਾਮ ਕਬੂਲ ਕਰ ਜਾਂ ਕਿਹੜਾ ਮਜ਼ਹਬ ਕਬੂਲ ਕਰਕੇ ਕਿਹੜਾ ਮਜ਼ਹਬ ਛੱਡ ਦੇ। ਅੱਛਾ, ਇਹ ਜਿਹੜੇ ਸਨ ਜੀ ਸੂਫੀਆਏ ਕਰਾਮ ਜਿਹੜੇ ਨੇ, ਇਹਨਾਂ ਨੇ ਆਪਣੇ ਜਿਵੇਂ ਕਿ ਇੱਕ ਸਾਨੂੰ ਇਹ ਦੱਸਿਆ ਉਹਨਾਂ ਨੇ ਕਿ ਜਨਾਬ ਉਹਨਾਂ ਦਾ ਇਸ ਜ਼ਿੰਦਗੀ ਨਾਲ ਤਾਲੁਕ ਹੈ। ਹੁਣ ਇੱਕ ਸੁਲਤਾਨ ਬਾਹੂ ਦਾ ਇੱਕ ਅਬਿਆਤੇ ਬਾਹੂ ਦੇ ਵਿੱਚ ਹੈਗਾ ਇਹ ਦੋਵਾਂ ਜ਼ਿੰਦਗੀਆਂ ਦੇ ਬਾਰੇ 'ਚ। ਉਹ ਕਹਿੰਦੇ ਨੇ ਕਿ ਮੀਮ ਮੁਰਸ਼ਦ ਉਹ ਸਹੇੜੀਏ ਜਿਹੜਾ ਦੋ ਜੱਗ ਖੁਸ਼ੀ ਵਿਖਾਵੇ ਹੂ, ਅਵਲ ਗਮ ਟੁਕੜੇ ਦਾ ਮੇਟੇ ਵੱਤ ਰੱਬ ਦਾ ਰਾ ਸੁਝਾਵੇ ਹੂ, ਇਸ ਕਲਰ ਵਾਲੀ ਕੱਦੀ ਨੂੰ ਚਾਹੇ ਚਾਂਦੀ ਖਾਸ ਬਣਾਵੇ ਹੂ, ਤੇ ਜਿਸ ਮੁਰਸ਼ਦ ਇੱਥੇ ਕੁਝ ਨਹੀਂ ਕੀਤਾ ਉਹ ਕੂੜੇ ਲਾਰੇ ਲਾਵੇ ਹੂ। ਵਾਹ ਵਾਹ। ਤਬਦੀਲੀ ਤੁਸੀਂ ਇਸ ਦੁਨੀਆ ਦੇ ਵਿੱਚ ਕਰਨੀ ਹੈ। ਸੂਫੀ ਵੀ ਇਸ ਦੁਨੀਆ ਨੂੰ ਤਬਦੀਲ ਕਰਨਾ ਹੈ। ਉਹ ਕਹਿੰਦਾ ਵੀ ਇਸ ਦੁਨੀਆ ਦੀ ਤਬਦੀਲੀ ਹੀ ਇਸ ਗੱਲ ਦੀ ਨਿਸ਼ਾਨੀ ਹੈ ਕਿ ਉਹ ਅਗਾਂਹ ਵੀ ਤੁਸੀਂ ਜਾ ਕੇ ਫਲਾਹ ਪਾਓਗੇ ਤੇ ਅਗਾਂਹ ਵੀ ਤੁਹਾਨੂੰ ਨਿਜਾਤ ਹੋਗੀ। ਇਸ ਵਾਸਤੇ ਜਿਹੜਾ ਸੂਫੀ ਹੈ ਉਹ ਇੱਕ ਸੂਫੀਅਤ ਇੱਕ ਵਿਚਾਰਧਾਰਾ ਹੈ ਜਿਹੜੀ ਕਿ ਇਨਸਾਨ ਕੁੱਲ ਇਨਸਾਨ ਦੇ ਨਾਲ, ਯਾਨੀ ਕਿ ਇਨਸਾਨੀਅਤ ਦੇ ਨਾਲ ਜੁੜੀ ਹੋਈ ਹੈ। ਉਹਦੇ ਅੰਦਰ ਕੋਈ ਵੰਡ ਨਹੀਂ ਕਿਸੇ ਦੀ, ਨਾ ਉਹਨਾਂ ਨੇ ਕਦੇ ਕਿਸੇ ਨੂੰ ਵੰਡ ਕੀਤੀ ਸੀ। ਉਹਨਾਂ ਨੇ ਸਾਰਿਆਂ ਦੇ ਵਾਸਤੇ, ਕਿਸੇ ਸੂਫੀ ਨੇ ਕਿਸੇ ਮੁਸਲਮਾਨ ਨੂੰ ਖਿਤਾਬ ਨਹੀਂ ਕੀਤਾ। ਉਹਨਾਂ ਨੇ ਜਦੋਂ ਵੀ ਖਿਤਾਬ ਕੀਤਾ ਸਾਰੇ ਇਨਸਾਨਾਂ ਨੂੰ ਖਿਤਾਬ ਕੀਤਾ ਹੈ। ਇਸ ਵਾਸਤੇ ਉਹ ਇਨਸਾਨੀਅਤ ਦੋਸਤ ਨੇ, ਹਿਊਮੈਨਿਸਟ ਹੈਗੇ ਨੇ। ਬਹੁਤ ਧੰਨਵਾਦ ਜੀ ਖਾਲਿਦ ਮਸੂਦ ਸਾਹਿਬ ਜੀ। ਇਕਬਾਲ ਕੈਸਰ ਜੀ, ਇੱਕ ਬਹੁਤ ਹੀ ਮਹੱਤਵਪੂਰਨ ਸਵਾਲ ਹੈ ਜਿਹੜਾ ਕਿ ਸਾਡੇ ਉਹਨਾਂ ਵੱਲੋਂ ਆ ਰਿਹਾ ਹੈ, ਉੱਤੋਂ ਆ ਰਿਹਾ ਹੈ। ਉਹ ਇੱਕ ਗੱਲ ਕਹਿ ਰਹੇ ਨੇ ਕਿ ਕੀ ਜਿਹੜਾ ਜੈਨ ਧਰਮ ਹੈ, ਤੁਸੀਂ ਉਹਦੇ 'ਤੇ ਬੜੀ ਖੋਜ ਕੀਤੀ ਹੈ ਔਰ ਪਾਕਿਸਤਾਨ ਵਿੱਚ ਜੈਨ ਧਰਮਾਂ ਦੇ ਜਿੰਨੇ ਵੀ ਪਵਿੱਤਰ ਅਸਥਾਨ ਨੇ ਉਹਨਾਂ ਨੂੰ ਬਿਆਨ ਕੀਤਾ ਹੋਇਆ ਵਾ, ਕੀ ਜੈਨ ਧਰਮ ਤੇ ਨਾਥਾਂ ਦੇ ਵਿੱਚ ਕੋਈ ਫਰਕ ਹੈ ਜਾਂ ਤਕਰੀਬਨ ਇੱਕੋ ਹੀ ਸਨ? ਦੇਖੋ ਜੀ, ਗੱਲ ਵਿਚਾਰਧਾਰਾ ਦੀ ਹੈ। ਜਿਵੇਂ ਕਿ ਅੱਗੇ ਗੱਲ ਹੁੰਦੀ ਸੀ ਨਾਥ ਜੋਗੀ, ਉਹਦੇ 'ਚ ਪੈਰ ਪੈਰ ਦੇ ਉੱਤੇ ਤਬਦੀਲੀਆਂ ਵੀ ਆਈਆਂ। ਅਗਰ ਅਸੀਂ ਪੰਜਾਬ ਦੇ ਅੰਦਰ ਧਰਮਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਜੈਨ ਮਤ ਵੀ ਹੈ, ਹਿੰਦੂ ਮਤ ਵੀ ਹੈ, ਸਾਡੇ ਕੋਲ ਬੁੱਧਿਸਟ ਵੀ ਨੇ, ਔਰ ਉਸ ਤੋਂ ਬਾਅਦ ਇਸਲਾਮ ਆਇਆ। ਇਸਲਾਮ ਤੋਂ ਬਾਅਦ ਫਿਰ ਬਲਕਿ ਇਸਲਾਮ ਦੇ ਵਿੱਚ ਹੀ ਬਾਬੇ ਨਾਨਕ ਦਾ ਪੰਥ ਵੀ ਆਇਆ, ਔਰ ਉਸ ਤੋਂ ਅੱਗੇ ਚੱਲ ਕੇ ਫਿਰ ਇੱਥੇ ਈਸਾਈਅਤ ਵੀ ਆਈ। ਇਹ ਇੱਕ ਗੁਲਦਸਤਾ ਬਣਦਾ ਪੂਰਾ। ਔਰ ਇਹਦੇ 'ਚ ਵੇਖੋ ਤੁਸੀਂ
ਮੈਂ ਇਹਦੀ ਇੱਕ ਛੋਟੀ ਜਿਹੀ ਮਿਸਾਲ ਦੇਵਾਂਗਾ ਕਿ ਹੁਣ ਜੈਨ ਮਤ ਦੇ ਜਿਹੜੇ ਨੇ ਉਹ ਤੁਸੀਂ ਨਗਰ ਪਾਰਕਰ ਤੋਂ ਲੈ ਕੇ ਤੇ ਬੰਨੂ ਤੱਕ ਔਰ ਫਿਰ ਅੱਗੇ ਸਾਰੇ ਪਿਸ਼ਾਵਰ ਤੱਕ ਚਲੇ ਜਾਓ, ਤੁਹਾਨੂੰ ਬਹੁਤ ਸਾਰੇ ਹਸਪਤਾਲ ਮਿਲਦੇ ਨੇ ਔਰ ਉਹਨਾਂ ਦੀ ਇੱਕ ਲੰਮੀ ਤਾਰੀਖ ਹੈ। ਇੱਥੇ ਪਤਾ ਚੱਲਦਾ ਹੈਗਾ ਕਿ ਰਾਵਲਪਿੰਡੀ ਜਿਹੜਾ ਉਹਦੀ ਬੁਨਿਆਦ ਜਿਹੜੀ ਜਦੀਦ ਰਾਵਲਪਿੰਡੀ ਦੀ ਬੁਨਿਆਦ ਹੈ ਉਹ ਜੈਨੀਆਂ ਦੀ ਰੱਖੀ ਹੋਈ ਹੈ। ਭਾਬੜਾ ਬਾਜ਼ਾਰ ਕੀ ਹੈ? ਭਾਬੜੇ ਜਿੱਥੇ ਲਫ਼ਜ਼ ਭਾਬੜਾ ਆਏਗਾ ਇਸ ਦਾ ਮਤਲਬ ਹੈ ਕਿ ਉਹ ਜੈਨੀ ਨੇ। ਔਰ ਭਾਬੜਾ ਬਾਜ਼ਾਰ ਜਿਹੜਾ ਹੈ ਰਾਵਲਪਿੰਡੀ ਦਾ ਉਹ ਸਭ ਤੋਂ ਕਦੀਮ ਤਰੀਨ ਬਾਜ਼ਾਰ ਹੈ, ਉਹ ਸਭ ਤੋਂ ਕਦੀਮ ਤਰੀਨ ਜਗ੍ਹਾ ਹੈ ਔਰ ਇਸ ਤਰ੍ਹਾਂ ਇਹ ਇੱਕ ਬੁਨਿਆਦ ਬਣਦੀ ਹੈ। ਖੈਰ ਬਹਰਹਾਲ ਸਵਾਲ ਜਿਹੜਾ ਹੈ ਤੁਹਾਡਾ ਕਿ ਇਹ ਜੈਨੀ ਸੂਫੀ ਦੂਸਰੇ ਤੀਸਰੇ ਸਭ ਜਿਹੜੇ ਨੇ ਉਹ ਇੱਕੋ ਹੀ ਰੂਪ ਨੇ, ਇਨਸਾਨੀਅਤ ਵਾਸਤੇ ਗੱਲ ਕਰਦੇ ਨੇ ਔਰ ਦੁਨੀਆ ਦੇ तमाम ਧਰਮ ਵੀ ਇਹੋ ਗੱਲ ਕਰਦੇ ਨੇ। ਔਰ ਜੇ ਅਸੀਂ ਵੇਖੀਏ ਕਿ ਇਹਨੂੰ ਮੈਂ ਇੱਕ ਸ਼ੇਰ ਦੇ ਵਿੱਚ ਪਰੋਵਾਂਗਾ ਤੇ ਉਹ ਹੈ ਗਲਬਨ ਪੰਜਮ ਪਾਤਸ਼ਾਹ ਜੀ ਦਾ, ਗੁਰੂ ਅਰਜਨ ਦੇਵ ਜੀ ਦਾ। ਉਹ ਕਹਿੰਦੇ ਨੇ ਕਿ ਖਾਲਕ ਬਸੇ ਖਲਕ ਮਾਂ, ਖਲਕ ਬਸੇ ਜਗ ਮਾਂ, ਮੰਦਾ ਕਿਸ ਨੂੰ ਆਖੀਏ ਜੋ ਤੁਧ ਬਿਲ ਕੋਈ ਨਾ। ਜਦੋਂ ਉਹਦੇ ਤੋਂ ਬਗੈਰ ਹੈ ਹੀ ਕੋਈ ਨਹੀਂ ਤੇ ਫਿਰ ਅਸੀਂ ਬੁਰਾ ਕਿਹਨੂੰ ਕਹੀਏ। ਜਿਵੇਂ ਬਾਬਾ ਬੁੱਲੇ ਸ਼ਾਹ ਕਹਿੰਦਾ ਹੈ ਕਿ ਰੱਬ ਕਹੋ ਨਾ ਕਹੋ, ਦੇਖੋ ਕਿੰਨੀ ਵੱਡੀ ਗੱਲ ਕਰ ਰਿਹਾ ਕਿ ਰੱਬ ਕਹੋ ਨਾ ਕਹੋ, ਆਈ ਸੂਰਤੋਂ ਸੱਚਾ ਰਹੋ। ਇਹ ਜਿਹੜੀਆਂ ਸੂਰਤਾਂ ਨੇ ਇਹਨਾਂ ਨੂੰ ਤਾਂ ਮੰਨੋ, ਜੇ ਤੁਸੀਂ ਇਹਨਾਂ ਨੂੰ ਨਹੀਂ ਮੰਨਦੇ ਤੇ ਫਿਰ ਕੀ ਹੈ। ਇੱਥੇ ਸਾਡੇ ਇੱਕ ਬਹੁਤ ਵੱਡਾ ਜਿਹੜਾ ਮਸਲਾ ਹੈ ਉਹ ਇਹ ਹੈ ਕਿ ਅੱਜ ਤੱਕ ਪੰਜਾਬੀ ਗੁੰਮਰਾਹ ਹੋਏ ਨੇ, ਪੰਜਾਬੀਆਂ ਨੂੰ ਗੁੰਮਰਾਹ ਕੀਤਾ ਗਿਆ ਹੈ। ਉਹਨਾਂ ਕੋਲ ਸਭ ਤੋਂ ਪਹਿਲੇ ਉਹਨਾਂ ਦੀ ਬੋਲੀ ਖੋਈ ਗਈ ਤਾਂ ਕਿ ਬਾਬਿਆਂ ਤੱਕ ਨਾ ਪੜ ਸਕਣ। ਇਹ ਬਾਬੇ ਫਰੀਦ ਤੋਂ ਤੋੜਿਆ ਗਿਆ, ਨਾਨਕ ਤੋਂ ਤੋੜਿਆ ਗਿਆ, ਇਹਨਾਂ ਨੂੰ ਬੁੱਲੇ ਸ਼ਾਹ ਤੋਂ, ਸ਼ਾਹ ਹੁਸੈਨ ਤੋਂ, ਖਵਾਜਾ ਫਰੀਦ ਤੋਂ ਤੋੜਿਆ ਗਿਆ। ਔਰ ਇਹ ਜਿਹੜੇ ਟੁੱਟੇਗੀ ਹੈ, ਜਿਹੜੀ ਸਾਨੂੰ ਤਲਾਕ ਮਿਲੀ ਹੈ, ਅਸੀਂ ਉਹਦੇ 'ਚ ਫਸੇ ਹੋਏ ਹਾਂ। ਇਹ ਉਸ ਤਲਾਕ ਦਾ ਅੱਜ ਅਸੀਂ ਹਲਾਲਾ ਕਰ ਰਹੇ ਹਾਂ। ਜੇਕਰ ਨਹੀਂ ਕਰਦੇ ਤੇ ਇੱਥੇ ਬਹੁਤ ਸਾਰੇ ਹਾਲ ਦੇ ਵਿੱਚ ਵੀ ਸਾਡੇ ਇਹੋ ਜਿਹੇ ਸਾਡੇ ਦੋਸਤ ਮਿੱਤਰ ਮੌਜੂਦ ਨੇ ਕਿ ਜਿਹੜੇ ਪੰਜਾਬੀ ਦਾ ਨਾਂ ਸੁਣ ਕੇ ਉਹਨਾਂ ਨੂੰ ਅੱਗ ਲੱਗ ਜਾਂਦੀ ਹੈ, ਉਹ ਚਿਣਗ ਉਹਨਾਂ 'ਤੇ ਪੈਂਦੀ ਹੈ। ਸੋ ਉਹ ਜਿਹੜੀ ਚਿਣਗ ਹੈ ਹੌਲੀ ਹੌਲੀ ਮੱਠੀ ਹੋ ਰਹੀ ਹੈ। ਜਦੋਂ ਉਹ ਚਿਣਗ ਮੱਠੀ ਹੋਵੇਗੀ ਤੇ ਫਿਰ ਇਹੀ ਉਹਦੇ 'ਚ ਨਿਕਲੇਗਾ ਕਿ ਜੋ ਤੋ ਪ੍ਰੇਮ ਖਿਲਣ ਕਾ ਚਾਹੋ, ਸਿਰ ਤਰ ਤਲੀ ਗਲੀ ਮੋਰੇ ਆਓ, ਇਤਮਾਰਗ ਪੈਰ ਧਰੀਜੇ, ਸਿਰ ਦੀਜੇ ਕਾਲ ਨਾ ਕੀਜੇ। ਫਿਰ ਆਪਣਾ ਸਿਰ ਤਲੀ ਤੇ ਧਰਨਾ ਪਏਗਾ ਔਰ ਫਿਰ ਸੂਫੀਜ਼ਮ ਹੋਏਗਾ, ਫਿਰ ਇਨਸਾਨੀਅਤ ਦੀ ਗੱਲ ਹੋਏਗੀ, ਇਨਸਾਨਾਂ ਦੀ ਗੱਲ ਹੋਏਗੀ। ਨਹੀਂ ਤੇ ਉਦੋਂ ਤੱਕ ਇਹ ਚੰਗੇ ਤਾਲਬਾਨ, ਬੁਰੇ ਤਾਲਬਾਨ, ਮੇਰੇ ਤਾਲਬਾਨ, ਤੇਰੇ ਤਾਲਬਾਨ, ਇਹੀ ਚੱਲਦਾ ਰਹੇਗਾ। ਔਰ ਇਹਦੇ ਤੋਂ ਜਾਨ ਉਦੋਂ ਛੁੱਟੇਗੀ ਜਦੋਂ ਅਸੀਂ ਬੁੱਲੇ ਸ਼ਾਹ ਨੂੰ ਪੜ੍ਹਾਂਗੇ, ਬਾਬੇ ਫਰੀਦ ਨੂੰ ਪੜ੍ਹਾਂਗੇ, ਨਾਨਕ ਨੂੰ ਪੜ੍ਹਾਂਗੇ, ਖਵਾਜਾ ਗੁਲਾਮ ਫਰੀਦ ਨੂੰ, ਔਰ ਉਹ ਬੋਲੀ ਰਾਹੀਂ ਪੜ੍ਹੇ ਜਾ ਸਕਦੇ ਨੇ। ਸਭ ਤੋਂ ਵੱਡੀ ਜੇ ਇੱਥੇ ਇੱਕ ਮਾਰ ਹੈ ਤਾਂ ਉਹ ਇਹ ਹੋਈ ਹੈ ਕਿ ਇਹਨਾਂ ਨੂੰ ਬੋਲੀ ਤੋਂ ਵਿਛੋੜਿਆ ਜਾਵੇ, ਬੋਲੀ ਨਾ ਇਹਨਾਂ ਨੂੰ ਦਿੱਤੀ ਜਾਵੇ ਔਰ ਉਸ ਬੋਲੀ ਦੇ ਵਾਸਤੇ ਹੀ ਸਾਨੂੰ ਜੂਝਣਾ ਪਏਗਾ ਤਾਂ ਕਿ ਅਸੀਂ ਜਿਹੜੇ ਕੈਦ ਸਾਡੇ ਬਾਬੇ ਨੇ ਅਸੀਂ ਉਹਨਾਂ ਨੂੰ ਕੈਦ ਤੋਂ ਰਿਹਾ ਕਰਾ ਸਕੀਏ। ਭਾਈ ਸਾਹਿਬ ਸਾਡੇ ਹਾਂ ਇੱਕ ਗੱਲ ਪ੍ਰਚਲਿਤ ਹੈ ਡਾਕਟਰ ਜਗਤਾਰ ਸਿੰਘ ਜੀ ਕਿ ਸਾਇੰਸ ਜਿਹੜੀ ਹੈ ਉਹ ਧਰਮ ਨੂੰ ਨਹੀਂ ਮੰਨਦੀ ਹੈ, ਨਾ ਧਰਮ ਦੀ ਫਿਲਾਸਫੀ ਨੂੰ ਮੰਨਦੀ ਹੈ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਮੇਰਾ ਵਿਚਾਰ ਬਿਲਕੁਲ ਇਸ ਤੋਂ ਉਲਟਾ ਜੀ। ਤੁਸੀਂ ਸਿੱਕਾ ਦੇਖਦੇ ਹੋ, ਕਦੇ ਸਿੱਕਾ ਚੈੱਕ ਕਰਿਆ ਜੀ? ਸਿੱਕਾ ਇੱਕੋ ਹੀ ਹੁੰਦਾ, ਸਿੱਕਾ ਇੱਕੋ ਹੀ ਹੁੰਦਾ ਤੇ ਉਹ ਸਿੱਕੇ ਦੇ ਦੋ ਪਾਸੇ ਹੋਇਆ ਕਰਦੇ ਆ। ਇੱਕ ਪਾਸੇ ਇੱਕ ਤਸਵੀਰ ਛਪੀ ਹੁੰਦੀ ਹੈ ਤੇ ਦੂਜੇ ਪਾਸੇ ਏਕਾ ਦੂਆ ਤੀਆ ਕੁਛ ਲਿਖਿਆ ਹੁੰਦਾ। ਆਮ ਅਸੀਂ ਦੇਖਦੇ ਤਸਵੀਰ ਵਾਲਾ ਪਾਸਾ ਧਰਮ ਆ ਤੇ ਗਿਣਤੀ ਵਾਲਾ ਪਾਸਾ ਸਾਇੰਸ ਆ, ਪਰ ਸਿੱਕਾ ਇੱਕੋ ਹੀ ਆ, ਗੱਲ ਇੱਕੋ ਹੀ ਆ। ਆਪਦੇ ਤਰੀਕੇ ਨਾਲ ਕਿਹਾ ਜਾ ਰਿਹਾ। ਦੇਖੋ ਹੁਣ ਸਾਰੇ ਸਾਇੰਟਿਸਟ ਸਾਰੇ ਦੇਖੋ, ਮੈਂ ਵੇਦਾਂ ਤੋਂ ਲੈ ਕੇ ਉਪਨਿਸ਼ਦ ਲੈ ਕੇ ਇਸਲਾਮ ਧਰਮ, ਮੁਹੰਮਦ ਸਾਹਿਬ ਵੀ ਪੜ੍ਹਿਆ, ਸੂਫੀ ਵੀ ਪੜ੍ਹੇ। ਮੇਰੇ ਕੋਲ ਪੜ੍ਹਨ ਦਾ ਕੋਈ ਕਾਰਨ ਸੀ, ਬੁੱਧ ਮਤ ਵੀ ਪੜ੍ਹਿਆ, ਜੈਨ ਧਰਮ ਵੀ ਪੜ੍ਹਿਆ, ਅਖੀਰ ਗੁਰੂ ਗ੍ਰੰਥ ਸਾਹਿਬ ਮੈਂ ਲਗਾਤਾਰ 10 ਸਾਲ ਤੋਂ ਪੜ੍ਹ ਰਿਹਾ। ਮੈਂ ਇੱਕ ਦਿਨ ਵੀ ਨਹੀਂ ਛੱਡਿਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਚੀਜ਼ ਜੋ ਤੁਹਾਨੂੰ ਨਜ਼ਰ ਆਊਗੀ, ਜੇ ਵੇਦਾਂ ਦੇ ਵਿੱਚ ਜੇ ਕੋਈ ਪੜ੍ਹੇ 8ਵਾਂ ਤੇ 10ਵਾਂ ਅਧਿਆਇ, ਖਾਸ ਤੌਰ 'ਤੇ ਰਿਗਵੇਦ ਦਾ ਪੜ੍ਹੇ,
ਜੋ ਐਵੋਲੂਸ਼ਨ ਆਫ ਦਿਸ ਯੂਨੀਵਰਸ ਦਾ ਉਹਦੇ 'ਚ ਵਰਣਨ ਆ, ਉਹ ਇੱਕ ਧਾਰਮਿਕ ਗ੍ਰੰਥ ਮੰਨਦੇ ਆ ਨਾ, ਅਸੀਂ ਧਾਰਮਿਕ ਗ੍ਰੰਥ ਮੰਨਦੇ ਆ ਕਿ ਕਿੱਥੋਂ ਇਹ ਸੰਸਾਰ ਦੀ ਉਤਪਤੀ ਹੋਈ ਆ। ਅੱਜ ਮੈਂ ਸਾਇੰਸ ਸਟੂਡੈਂਟ ਵੀ ਹਾਂ, ਮੈਂ ਬਿਗ ਬੈਂਗ ਥਿਊਰੀ ਵੀ ਜਾਣਦਾ, ਮੈਂ ਰੋਜਰ ਪੈਂਡਰੇਜ ਦੀ ਮਲਟੀਵਰਸ ਥਿਊਰੀ ਵੀ ਜਾਣਦਾ। ਮੈਂ ਜਦੋਂ ਇਹਨਾਂ ਨੂੰ ਬਹੁਤ ਗਹਿਰਾਈ ਨਾਲ ਵਾਚ ਕਰਦਾ, ਜਦੋਂ ਓਂਕਾਰ ਦੇ ਬਾਰੇ ਵੀ ਮੈਂ ਰਿਸਰਚ ਕਰ ਰਿਹਾ ਕਿ ਓਂਕਾਰ ਤੋਂ ਯੂਨੀਵਰਸਿਟੀ ਕਿਵੇਂ ਅਸਲ ਸਾਡੇ ਜਿਹੜੇ ਪ੍ਰਾਣ ਆ ਨਾ, ਜਿਹਨੂੰ ਤੁਸੀਂ ਸਵਾਸ ਕਹਿੰਦੇ ਆ, ਪ੍ਰਾਣ ਤੋਂ ਸਾਡੇ ਮਨ ਦੇ ਵਿਕਾਰ ਆ, ਜਿਹੜੇ ਮਨ ਤੋਂ ਵਿਕਾਰ ਪੈਦਾ ਹੁੰਦੇ ਆ, ਜੇ ਵਿਕਾਰ ਤੋਂ ਚੰਗੇ ਵਿਚਾਰ ਬਣ ਜਾਣ ਤਾਂ ਪ੍ਰਾਣ ਨੂੰ ਰਸਤਾ ਮਿਲ ਜਾਂਦਾ। ਅੰਮ੍ਰਿਤ ਓਂਕਾਰ ਦਾ ਰਸਤਾ ਉਦੋਂ ਅੱਗੇ ਉਤਪਤੀ ਹੈ। ਇਹ ਇੱਕ ਧਾਰਮਿਕ ਰਸਤਾ ਜਿਹਨੂੰ ਕਹਿ ਰਹੇ ਅਸੀਂ ਜਾ ਰਹੇ ਹਾਂ। ਉਹ ਥਿਊਰੀ ਕੀ ਕਹਿ ਰਹੀ ਹੈ ਕਿ ਇਹ ਸਾਰੇ ਇੱਕੋ ਬਿੰਦੂ ਵੱਲ ਇਸ਼ਾਰਾ ਕਰ ਰਹੇ ਹਾਂ। ਵੇਦ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਤੁਸੀਂ ਕੁਰਾਨ ਸ਼ਰੀਫ ਪੜ੍ਹ ਲਓ, ਜੋ ਮੇਰੀ ਸੋਚ ਆ। ਇੱਕ ਹੋਰ ਚੀਜ਼ ਤੁਹਾਨੂੰ ਮੈਂ ਕੁਰਾਨ ਸ਼ਰੀਫ ਤੇ ਦੁਨੀਆ ਦੇ ਮਸ਼ਹੂਰ ਸਾਇੰਟਿਸਟ ਬਾਰੇ ਇੱਕ ਦੱਸਣ ਲੱਗਿਆ, ਐਲਬਰਟ ਆਇਨਸਟਾਈਨ ਬਾਰੇ। ਮੁਹੰਮਦ ਸਾਹਿਬ, ਮੈਂ ਸਿਰ ਝੁਕਾਉਣਾ, ਸਾਰੇ ਜਾਣਦੇ ਹੋ, ਸਾਰੇ ਕਹਿੰਦੇ ਆ ਕਿ ਸਾਡੇ ਕੌਨਸ਼ੀਅਸ, ਸਬ ਕੌਨਸ਼ੀਅਸ, ਸੁਪਰ ਕੌਨਸ਼ੀਅਸ ਤੇ ਅਨਕੌਨਸ਼ੀਅਸ ਮਾਈਂਡ ਆ। ਸਬ ਕੌਨਸ਼ੀਅਸ 'ਚ ਅਸੀਂ ਸੁਪਨੇ ਲੈਂਦੇ ਹਾਂ ਤੇ ਸੁਪਰ ਕੌਨਸ਼ੀਅਸ ਕਿਸੇ ਦੀ ਜਾਗਦੀ ਆ। ਮੁਹੰਮਦ ਸਾਹਿਬ ਜੋ ਸਾਰੀ ਰਾਤ ਉਸ ਅਵਸਥਾ ਦੇ ਵਿੱਚ ਨਜ਼ਰ ਆਉਂਦਾ ਸੀ ਉਹਨਾਂ ਨੇ ਉਹ ਬਿਆਨ ਕਰਨਾ, ਪੱਥਰਾਂ 'ਤੇ ਲਿਖਾਉਣ ਦੀ ਵੀ ਕੋਸ਼ਿਸ਼ ਕੀਤੀ, ਨਹੀਂ ਲਿਖੀ। ਦੈਟ ਇਜ਼ ਅ ਡਿਫਰੈਂਟ ਟਾਈਪ ਇਸ਼ੂ। ਉਹ ਇਸਲਾਮ ਧਰਮ ਦੇ ਬਾਨੀ ਮੰਨੇ ਜਾਂਦੇ ਆ। ਉਹ ਕੁਛ ਕਹਿ ਗਏ, ਉਹਨਾਂ ਨੇ ਐਵੋਲੂਸ਼ਨ ਆਫ ਯੂਨੀਵਰਸ ਦੇ ਬਾਰੇ ਵੀ ਕਿਹਾ, ਸਾਰਾ ਕੁਛ ਕਿਹਾ। ਦੂਸਰੇ ਪਾਸੇ ਐਲਬਰਟ ਆਇਨਸਟਾਈਨ, ਉਹ ਵੀ ਸੁਪਨੇ ਲੈਂਦੇ ਸੀ। ਦੋਨਾਂ ਦੀ ਸਿਮਿਲੈਰਿਟੀ ਦੇਖੋ ਕੀ ਆ। ਉਹ ਇੱਕ ਧਰਮ ਦੇ ਬਾਨੀ ਨੇ, ਉਹ ਇੱਕ ਸਾਇੰਟਿਸਟ ਨੇ। ਉਹ ਸੁਪਨੇ ਲੈਂਦੇ ਸੀ, ਸੁਬਾਹ ਲਿਖ ਲੈਂਦੇ ਸੀ, ਲਿਖ ਕੇ ਦਿਨੇ ਐਕਸਪੈਰੀਮੈਂਟ ਕਰਦੇ ਸੀ ਤੇ ਥਿਊਰੀ ਆਫ ਰਿਲੇਟਿਵਿਟੀ ਦਾ ਸਿਧਾਂਤ ਦਿੱਤਾ ਕਿ ਜਿਹੜੀ ਤੁਹਾਡੀ ਲਾਈਟ ਆ, ਇਦੋਂ ਜ਼ਿਆਦਾ ਕੋਈ ਟਰੈਵਲ ਨਹੀਂ ਕਰ ਸਕਦਾ। ਦਿਸ ਇਜ਼ ਦੀ 4.39 ਕਿਲੋਮੀਟਰ ਪਰ ਸੈਕਿੰਡ। ਤੇ ਇਸ ਸਦੀ ਦਾ ਮਹਾਨ ਆਦਮੀ ਐਲਾਨਿਆ ਹੈਗਾ, ਮੇਰੇ ਖਿਆਲ ਤੁਸੀਂ ਸਾਰੇ ਜਾਣਦੇ ਹੋਵੋਗੇ। ਕੀ ਹੈ ਇਹਦਾ ਮਤਲਬ? ਕੀ ਹੈ ਕਿ ਸਾਇੰਸ ਉਹਨਾਂ ਨੇ ਆਪਣੇ ਮਰਨ ਵੇਲੇ ਉਹ ਸਾਰੇ ਕਹਿੰਦੇ ਨੇ ਕਿ ਉਹ ਸ਼ਾਇਦ ਨਹੀਂ ਮੰਨਦੇ ਸੀ। ਉਹਨਾਂ ਨੇ ਮਰਨ ਵੇਲੇ ਦਾ ਜਿਹੜਾ ਤੁਸੀਂ ਇੰਟਰਵਿਊ ਹੈ, ਉਹ ਕਹਿੰਦਾ ਕਿ ਸ਼ਾਇਦ ਇੱਕ ਪਾਵਰ ਆ, ਇੱਕ ਐਨਰਜੀ ਆ। ਸਾਰੇ ਗੁਰੂ ਗ੍ਰੰਥ ਸਾਹਿਬ 'ਚ ਵੀ ਉਸ ਨੂੰ ਐਨਰਜੀ ਉਹ ਕਿਹਾ ਗਿਆ, ਕੁਰਾਨ ਸ਼ਰੀਫ 'ਚ ਵੀ ਐਨਰਜੀ। ਨਾ ਦੇ ਦਿਓ ਉਸ ਨੂੰ, ਨਾ ਤੁਸੀਂ ਗੋਡ ਦੇ ਦਿਓ, ਇੱਕ ਤਾਕਤ ਆ ਨਾ। ਤਾਕਤ ਦਾ ਨਾਂ ਕੁਛ ਵੀ ਰੱਖ ਦਿਓ, ਜਿਵੇਂ ਅਸੀਂ ਤਾਕਤ ਦਾ ਨਾਂ ਹੁਕਮਰਾਨ ਰੱਖ ਦਿੰਦੇ ਹਾਂ, ਤਾਕਤ ਆ ਉਹਦੇ ਹੱਥ 'ਚ ਨਾ। ਉੱਥੇ ਇੱਕ ਤਾਕਤ ਬਿੰਦੂ ਆ ਜਿੱਥੋਂ ਖਲਾਰਾ ਪਿਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸੈਕਿੰਡ ਦੇ ਜੇ ਇੱਕ ਦਾ 43 ਜ਼ੀਰੋਆਂ ਲਾ ਦਿਓ ਤੇ ਵਿਚਾਲੇ 46 ਜ਼ੀਰੋਆਂ ਲਾ ਲਾ, ਉਸ ਸਮੇਂ ਦੇ ਵਿੱਚ ਖਲਾਰਾ ਪਤਾ ਕਿੰਨਾ ਪੈ ਗਿਆ? ਕਈ ਸਟਾਰਸ ਪੈਦਾ ਹੋ ਗਏ ਵਿਦਨ ਦਿਸ। ਇਸ ਚੀਜ਼ ਦਾ ਵਰਣਨ ਕੁਰਾਨ ਸ਼ਰੀਫ 'ਚ ਵੀ ਮਿਲਦਾ। ਉਹਨਾਂ ਦੇ ਸੁਪਨਿਆਂ ਦੇ ਬਾਰੇ ਜੋ ਲਿਖਾਉਣੇ ਗੁਰੂ ਗ੍ਰੰਥ ਸਾਹਿਬ 'ਚ ਵੀ ਮਿਲ ਰਿਹਾ ਕਿ ਉਸੇ ਕੇਂਦਰ ਬਿੰਦੂ ਤੋਂ ਖਲਾਰਾ ਪਿਆ। ਧਰਮ, ਜਿਹਨੂੰ ਆਪਾਂ ਧਰਮ ਕਹਿ ਰਹੇ ਹਾਂ, ਉਹ ਵੀ ਉਸੇ એનર્ਜੀ ਨੂੰ ਮੰਨਦਾ ਪਿਆ ਤੇ ਸਾਇੰਸ ਵੀ ਉਹਦੇ એનર્ਜੀ ਨੂੰ ਮੰਨਦੀ ਪਈ ਆ। ਮੈਨੂੰ ਦੱਸੋ ਬਖਰੇਵਾਂ ਕਿੱਥੇ ਆ ਫਿਰ? ਇਹ ਬਖਰੇਵਾਂ ਸਾਨੂੰ ਅਸੀਂ ਵਿਚਾਰਾਂ 'ਚ ਹੀ ਪਾਈ ਬੈਠੇ ਹਾਂ। ਬਹੁਤ ਧੰਨਵਾਦ ਜੀ, ਧੰਨਵਾਦ ਜੀ। ਸਾਡਾ ਇਹ ਪੈਨਲਿਸਟ ਜਿਹੜਾ ਹੈ ਪੰਜਾਬ ਦਾ ਸਿਰਮੌਰ ਪੈਨਲਿਸਟ ਹੈ, ਔਰ ਮੈਂ ਇਸ ਗੱਲ ਦੇ ਉੱਤੇ ਇਸ ਪੈਨਲ ਦੀ ਨੂੰ ਤੋਂ ਇਜਾਜ਼ਤ ਚਾਹਾਂਗਾ, ਆਪ ਜੀ ਸਾਰਿਆਂ ਕੋਲੋਂ ਇਜਾਜ਼ਤ ਚਾਹਾਂਗਾ ਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਸਭ ਤੋਂ ਨੀਵੀਂ ਜ਼ਾਤ। ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਓ ਕਿਆ ਰੀਸ, ਕਿ ਮੇਰੀ ਵੱਡਿਆਂ ਨਾਲ ਕੋਈ ਰੀਸ ਨਹੀਂ, ਅਸੀਂ ਸਾਰੇ ਬਰਾਬਰ ਹਾਂ। ਪੰਜਾਬ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ, ਪੰਜਾਬੀ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ, ਪੰਜਾਬੀਅਤ ਨੇ ਹਮੇਸ਼ਾ ਕਬੂਲੀਅਤ ਦਾ ਦਰਸ ਦਿੱਤਾ ਹੈ ਕਿ ਇੱਕ ਦੂਸਰੇ ਨੂੰ ਕਬੂਲ ਕਰੋ ਇਨਸਾਨ ਸਮਝ ਕੇ। ਜਿਵੇਂ ਬਾਬਾ ਨਾਨਕ ਦਾ
फरमान है कि मेहर मसीत सिदक मसला हक हलाल कुरान, कि मेहर दी मसीत होवे, रहम दी मसीत होवे, सिदक दा मसला होवे ते रब दी दित्ती होई हक हलाल कुरान ते तुहाडे कोल है ही है। सो ये है कि सारे इंसानां नूं उसे तरह ही कबूल करो जिवें तो पहलां साडे नाथां जोगियां ने, साडे भगतां ने, साडे सूफियां ने, साडे गुरु साहिबाना ने एक दूसरे नूं कबूल कीता है। आओ पंजाबियो एक दूसरे नूं कबूल करिए। बहुत धन्नवाद, शुक्रिया। मैं बेनती करदा हाँ वटू साहब कि वो अपने साडे ओ मेरी जान बिस्मिल्लाह। दोस्तों तुसां एक बड़ा ही अहम हाँ हाँ तुहाडे सारे नहीं नहीं इन्हों का नाम लेना बिल्कुल। जी ओके दुनिया कहती है साढ़े अगे खंघ के विखाओ, अफजल सैर स्टेज के उत्ते खंघदा है। चलो करो शुरू। ते अगों किसी नूं खंघण भी नहीं दिंदा। मैनू अफजल साहिर साहब मेरे दोस्त ने, अच्छे शायर ने बड़े, ते उन्हां दा एक शेर मैं सुनाना। और जेडे साडे मित्र प्यारे अज दे जेडे अगले सैशन जो डिस्कशन दा है वे उन्हां ਲਈ शायद इस टुकड़े ਦੇ ਵਿੱਚ ਕੋਈ ਖਬਰ ਹੈ ਕਿ ਸਾਡੇ ਨਾਲ ਹੋਇਆ ਕੀ ਹੈ। ਇਹਦੇ ਵਿੱਚ ਬੁਨਿਆਦੀ ਪੱਖ ਪੰਜਾਬੀ ਦਾ ਵੀ ਅਸੀਂ ਲਾ ਸਕਦੇ ਹਾਂ, ਕਿਉਂਕਿ ਬੋਲੀ ਗਈ ਤੇ ਬੰਦੇ ਦਾ ਕੁੱਲ ਹਸਤੀ ਗਈ, ਉਹਦੀ ਸਮਝ ਗਈ, ਉਹਦਾ ਬੋਲਣ ਗਿਆ, ਉਹਦਾ ਸੁਣਨ ਗਿਆ। ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ, ਸਾਡੇ ਖਾਬ ਕੋਰੇ ਰਹਿ ਗਏ, ਸਾਡੇ ਸੁਪਨੇ ਰਹਿ ਗਏ ਕੋਰੇ, ਅੱਖੀਆਂ ਅੰਦਰ ਪਾੜ ਪਏ ਜਿਉਂ ਕੰਧਾਂ ਵਿੱਚ ਮਘੋਰੇ। ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ। ਤੇ ਅਗਲੀ ਲਾਈਨ ਹੈ ਕਿ ਜੱਗ ਕੂੜ ਪਸਾਰਾ ਕਹਿਰ ਦਾ,
ਸਾਨੂੰ ਚਸਕਾ ਲੱਗਾ ਜ਼ਹਿਰ ਦਾ, ਦਿਲ ਪਾਰਾ ਕਿਤੇ ਨਾ ਠਹਿਰਦਾ, ਸਾਨੂੰ ਧੜਕੂ ਅੱਠੇ ਪੈਰ ਦਾ, ਇੱਕ ਪਾਸਾ ਮਰਿਆ ਸ਼ਹਿਰ ਦਾ, ਵਿੱਚ ਭੁੱਖਾ ਫਨੀਅਰ ਲਹਿਰ ਦਾ, ਮਾਵਾਂ ਨੇ ਖੀਸੇ ਫੋਲ ਕੇ ਤੇ ਪੁੱਤ ਸਫਰਾਂ ਤੇ ਟੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਅਸੀਂ ਸਈਆਂ ਨੈਣਾ ਵਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਅਸੀਂ ਸਈਆਂ ਨੈਣਾ ਵਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਮਨ ਖੋਬੇ ਸਦਰਾਂ ਗਾਲੀਆਂ, ਸਾਡਾ ਜੀਵਨ ਵਿੱਚ ਕੁਠਾਲੀਆਂ, ਖਸਮਾਂ ਦੀਆਂ ਅੱਗਾਂ ਬਾਲੀਆਂ, ਦਿਲ ਗੁੰਨੇ ਵਿੱਚ ਕੁਨਾਲੀਆਂ। ਇਸ ਔਂਤਰ ਜਾਣੇ ਸਮੇਂ ਨੇ ਸਾਹ ਬਰਫਾਂ ਵਾਂਗੂ ਖੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਜੋ ਸਾਡੇ ਸੁਪਨਿਆਂ ਨਾਲ, ਸਾਡੇ ਆਦਰਸ਼ਾਂ ਨਾਲ ਹੋਇਆ ਹੈ, ਉਹਦੇ ਨਾਲ ਜ਼ਾਹਿਰ ਹੈ ਕਿ ਸਾਰਾ ਸਿਸਟਮ ਇੱਕ ਖਾਸ ਸਿਆਸਤ ਨਾਲ ਚੱਲਦਾ ਹੈ, ਹਰ ਮਾਮਲੇ 'ਚ ਸਿਆਸਤ ਹੈ, ਪਰ ਇੱਕ ਧਾਰਾ ਸਿਆਸੀ ਹੈ। ਪੰਜਾਬ ਦਾ ਸਿਆਸੀ ਬਿਆਨੀਆਂ, ਪੰਜਾਬ ਦੇ ਨਾਲ ਸਿਆਸੀ ਪੱਧਰ 'ਤੇ ਕੀ ਕੀ ਹੋਇਆ, ਦ ਕਾਊਂਟਰਸ ਆਫ ਪੰਜਾਬਸ ਪੋਲੀਟੀਕਲ ਇਮੈਜੀਨੇਸ਼ਨ, ਇਹ ਟਾਈਟਲ ਹੈ। ਤੇ ਇਹਦੇ ਵਿੱਚ ਜਿਹੜੇ ਸਾਡੇ ਅੱਜ ਦੇ ਪੈਨਲਿਸਟ ਨੇ, ਜਿਹੜੀ ਅਗਲੀ ਡਿਸਕਸ਼ਨ ਪੈਨਲ ਡਿਸਕਸ਼ਨ ਹੋ ਰਹੀ ਹੈ, ਉਹ ਸਾਡੇ ਮਾਣਯੋਗ ਪੋਲੀਟੀਸ਼ੀਅਨਸ ਨੇ, ਸੂਝਵਾਨ ਨੇ, ਐਨਾਲਿਸਟ ਨੇ, ਜਰਨਲਿਸਟ ਨੇ, ਵੱਡਾ ਹਵਾਲਾ ਬਲਕਿ ਹੁਣ ਤੇ ਨਾਵਲਿਸਟ ਵੀ ਹੋਣ ਵਾਲੇ ਨੇ। ਸਾਡੇ ਮਿੱਤਰ ਪਿਆਰੇ ਜਨਾਬ ਸੁਹੇਲ ਵੜੈਚ ਸਾਹਿਬ, ਸਾਡੇ ਪਾਕਿਸਤਾਨ ਪੀਪਲਜ਼ ਪਾਰਟੀ ਦੇ ਮਰਕਜ਼ੀ ਰਹਿਨੁਮਾ, ਬੜੇ ਉੱਗੇ ਮਤਲਬ ਵੱਡੀਆਂ ਵੱਡੀਆਂ ਵਜ਼ਾਰਤਾਂ 'ਚ ਰਹੇ ਨੇ, ਔਰ ਬੜਾ ਵੱਡਾ ਨਾਂ ਆ ਸਿਆਸਤ ਦਾ, ਜਨਾਬ ਨਦੀਮ ਅਫਜ਼ਲ ਚੰਦ ਜੀ। ਔਰ ਇਸੇ ਤਰ੍ਹਾਂ ਸਾਡੇ ਸਪੀਕਰ ਪੰਜਾਬ ਅਸੈਂਬਲੀ ਮਲਕ ਮੁਹੰਮਦ ਅਹਿਮਦ ਸਾਹਿਬ, ਉਹ ਔਨ ਹਿਜ਼ ਵੇ, ਉਹ ਆ ਰਹੇ ਨੇ ਕਿ ਉਹ ਮੇਰਾ ਖਿਆਲ ਥੋੜ੍ਹੀ ਦੇਰ ਤੱਕ ਉਹ ਵੀ ਪਹੁੰਚ ਜਾਣਗੇ। ਸੋ ਇਸ ਸਾਰੇ ਪੈਨਲ ਨੂੰ ਮੋਡਰੇਟ ਜਿਨ੍ਹਾਂ ਕਰਨਾ ਹੈ, ਉਹ ਵੀ ਸਾਡੇ ਉੱਗੇ ਇੱਕ ਤਰ੍ਹਾਂ ਕਹਿ ਲਓ ਕਿ ਲੇਖਕ ਨੇ, ਉਹ ਤਜਜ਼ੀਆਕਾਰ ਵੀ ਨੇ, ਖੋਜੀ ਔਰ ਪਾਰਖ ਵੀ ਨੇ, ਬ੍ਰੌਡਕਾਸਟਰ ਵੀ ਨੇ। ਸੋ ਮੀਡੀਆ ਪਰਸਨ ਦੇ ਤੌਰ 'ਤੇ ਰਾਈਟਰ ਆ, ਵੱਡੀਆਂ ਵੱਡੀਆਂ ਉਹਨਾਂ ਦੀਆਂ ਕਿਤਾਬਾਂ ਨੇ, ਸਿਆਸੀ ਹਵਾਲੇ ਨਾਲ ਵੀ, ਔਰ ਮੀਡੀਆ ਔਰ ਮਸ਼ਾਹੀਰ ਦੇ ਉੱਤੇ ਵੀ ਉਹਨਾਂ ਦਾ ਬੜਾ ਕੰਮ ਹੈ, ਔਰ ਪੰਜਾਬੀ ਦੇ ਬਹੁਤ ਵਧੀਆ ਕਹਾਣੀਕਾਰ ਨੇ। ਸੋ ਮੈਂ ਅਕਮਲ ਸ਼ਹਿਜ਼ਾਦ ਘੁੰਮਣ ਹੋਰਾਂ ਨੂੰ ਕਹਾਂਗਾ ਕਿ ਉਹ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਦੇ ਵਿੱਚ ਸਟੇਜ 'ਤੇ ਤਸ਼ਰੀਫ ਲਿਆਉਣ ਐਜ਼ ਏ ਮੋਡਰੇਟਰ। ਇਸ ਪੈਨਲ ਨੂੰ ਮੋਡਰੇਟ ਕਰਨਗੇ ਅਕਮਲ ਸ਼ਹਿਜ਼ਾਦ ਘੁੰਮਣ, ਤੇ ਅੱਗੋਂ ਇਹ ਜਿਹੜੇ ਔਰ ਅੱਗੋਂ ਜਿਹੜੇ ਇਹਨਾਂ ਦੇ ਪੈਨਲਿਸਟ ਨੇ, ਉਹਨਾਂ ਦਾ ਇਹ ਤਾਰਫ ਖੁਦ ਡਿਟੇਲ 'ਚ ਖੁਦ ਕਰਾ ਦੇਣਗੇ। ਵੈਸੇ ਜਿਸ ਤਰ੍ਹਾਂ ਜਿਹੜੀਆਂ ਹਸਤੀਆਂ ਇਹਨਾਂ ਦੇ ਐਜ਼ ਏ ਪੈਨਲਿਸਟ ਹੈ ਨੇ, ਉਹਨਾਂ ਨੂੰ ਅਸੀਂ ਸਾਰੇ ਜਾਣਦੇ, ਔਰ ਬਾਹਰ ਜਿੰਨੇ ਲੋਕ ਨੇ ਉੱਥੇ ਵੀ ਮੇਰੀ ਆਵਾਜ਼ ਪੰਡਾਲ ਦੇ ਵਿੱਚ ਵੀ ਜਾ ਰਹੀ ਹੈ, ਉਹਨਾਂ ਨੂੰ ਕਹਾਂਗੇ ਕਿ ਉਹ ਅਗਰ ਇਹ ਪੰਜਾਬ ਦੇ ਨਾਲ ਜੋ ਸਿਆਸੀ ਪੱਧਰ, ਸਿਆਸੀ ਮਾਮਲੇ ਬੀਤ ਵਰਤ ਗਏ ਨੇ, ਉਹਨਾਂ ਬਾਰੇ ਉਹ ਜਾਣਨਾ ਚਾਹੁੰਦੇ ਨੇ, ਤਾਂ ਉਹ ਅੰਦਰ ਤਸ਼ਰੀਫ ਲੈ ਆਉਣ। ਨਹੀਂ ਤਾਂ ਬਾਹਰ ਹੀ ਵੀ ਮੇਰਾ ਖਿਆਲ ਬੈਠਣ ਦਾ, ਇੱਥੇ ਤਾਂ ਹੁਣ ਵੇਖ ਰਿਹਾ ਕਿ ਪੈਕ ਹੈ ਆਲਮੋਸਟ, ਤੇ ਉਹ ਬਾਹਰ ਬੈਠੇ ਇਹ ਸਾਰੀ ਗੱਲਬਾਤ ਸੁਣ ਸਕਦੇ ਨੇ। ਸੋ ਮੈਂ ਓਵਰ ਟੂ ਅਕਮਲ ਸ਼ਹਿਜ਼ਾਦ ਘੁੰਮਣ ਸਾਹਿਬ, ਇਹ ਅੱਗੋਂ ਆਪਣੇ ਪੈਨਲਿਸਟਾਂ ਨੂੰ ਸਟੇਜ 'ਤੇ ਬੁਲਾਉਣਗੇ। ਸਾਰੇ ਸੱਜਣਾਂ ਨੂੰ ਅਸਲਾਮ ਅਲੈਕਮ, ਜੀ ਆਇਆਂ ਨੂੰ। ਤੇ ਮੈਂ ਸ਼ਾਇਰ ਤੇ ਚੁੱਕੇ ਹੈ ਨਹੀਂ ਬਦਕਿਸਮਤੀ ਨਾਲ, ਤੇ ਅਫਜ਼ਲ ਸਾਹਿਬ ਅੰਗਰ ਮੈਂ ਖੂਬਸੂਰਤ ਗੁਫ਼ਤਗੂ ਨਹੀਂ ਕਰ ਸਕਦਾ, ਮੈਂ ਸਿੱਧੀ ਔਰ ਝਟਕੀ ਗੱਲ ਕਰਾਂਗਾ। ਤੇ ਮੈਂ ਆਪਣੇ ਮਹਿਮਾਨਾਂ ਨੂੰ ਨਦੀਮ ਅਫਜ਼ਲ ਚੰਦ ਸਾਹਿਬ ਔਰ ਸੁਹੇਲ ਵੜੈਚ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੂੰ ਸਟੇਜ 'ਤੇ ਤਸ਼ਰੀਫ ਲੈ ਆਉਣ। ਮਹਿਮਾਨ ਐਸੇ ਨੇ ਕਿ ਇਹਨਾਂ ਦੇ ਕਿਸੇ ਤਾਰਫ ਦੀ ਲੋੜ ਨਹੀਂ, ਲੇਕਿਨ ਇੱਕ ਜਿਹੜਾ ਮੇਰੀ ਜ਼ਾਤੀ ਜਜ਼ਬਾਤ ਨੇ, ਮੈਂ ਉਹਨਾਂ ਦਾ ਜ਼ਰੂਰ ਇਜ਼ਹਾਰ ਕਰਾਂਗਾ ਕਿ ਨਦੀਮ ਅਫਜ਼ਲ ਚੰਦ ਸਾਹਿਬ ਜਿਹੜੇ ਨੇ, ਮੈਂ ਅੱਜ ਫੋਨ 'ਤੇ ਮੇਰੀ ਗੱਲ ਹੋ ਰਹੀ ਸੀ, ਤੇ ਮੈਨੂੰ ਮੈਂ ਆਖਿਆ ਕਿ ਤੁਸੀਂ ਜਿੱਥੇ ਵੀ ਰਹੋ, ਜਿਸ ਵੀ ਪਾਰਟੀ 'ਚ ਰਹੋ, ਅਸੀਂ ਤੁਹਾਨੂੰ ਆਪਣਾ ਹੀ ਸਮਝਦੇ ਹਾਂ, ਤੇ ਸਾਨੂੰ ਇਹ ਲੱਗਦਾ ਹੈ ਕਿ ਸਾਡਾ ਹੀ ਨੁਮਾਇੰਦਾ ਹੈ, ਕਿਉਂਕਿ ਤੁਸੀਂ ਸਾਨੂੰ ਆਪਣੇ ਵਰਗੇ ਲੱਗਦੇ ਹੋ। ਤੇ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਤਸ਼ਰੀਫ ਲਿਆਏ,
ਔਰ ਉਹ ਤੇ ਸੱਚੀ ਗੱਲ ਹੈ ਕਿ ਸਾਡੇ ਸੁਨੇਹਾ ਤੇ ਮੈਨੂੰ ਇੱਕ ਦਿਨ ਫੋਨ ਆਇਆ ਕਿ 5 ਨੂੰ ਤੇ ਹੁਣ 6 ਤੇ ਲੈ ਗਏ ਹੋ। ਮੈਂ ਕਿਹਾ ਨਹੀਂ ਜੀ 6 ਨੂੰ ਇਹ ਮੈਂ ਤੇ ਉੱਥੋਂ ਟੁਰ ਪਿਆ ਇਸਲਾਮਾਬਾਦ ਤੋਂ, ਤੇ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹ ਤਸ਼ਰੀਫ ਲਿਆਏ। ਸੁਹੇਲ ਵੜੈਚ ਸਾਹਿਬ ਸਹਾਫਤ ਦੇ ਉਸਤਾਦ ਨੇ ਔਰ ਇਹਨਾਂ ਆਪਣੀ ਪੂਰੀ ਜਵਾਨੀ ਦਿੱਤੀ ਇਸ ਕੰਮ ਨੂੰ, ਔਰ ਇਹਨਾਂ ਕੋਲ ਬੜਾ ਸਿੱਖਣ ਦਾ ਮੌਕਾ ਮਿਲਿਆ। ਇਹਨਾਂ ਦੇ ਇੰਟਰਵਿਊ ਪੜ੍ਹ ਕੇ ਸਿੱਖਣ ਤੋਂ ਮੁਰਾਦ ਇਹ ਵੇ ਕਿ ਕੋਈ ਇਹਨਾਂ ਦੀ ਬਾਕਾਇਦਾ ਸ਼ਾਗਿਰਦੀ 'ਚ ਨਹੀਂ ਰਹੇ, ਲੇਕਿਨ ਅਸੀਂ ਇਹਨਾਂ ਨੂੰ ਉਸਤਾਦ ਦਾ ਦਰਜਾ ਦਿੰਦੇ ਹਾਂ। ਇਹਨਾਂ ਦੇ ਇੰਟਰਵਿਊਜ਼ ਪੜ੍ਹ ਕੇ ਬੜਾ ਸਿਆਸੀ ਸ਼ੌਰ ਔਰ ਇੰਟਰਵਿਊ ਕਰਨ ਦੀ ਤਕਨੀਕ। ਔਰ ਮੈਂ ਜਿਹੜੀ ਵੜੈਚ ਸਾਹਿਬ ਦਾ ਜਿਸ ਕਿਸਮ ਦਾ ਇਹਨਾਂ ਦਾ ਸੁਭਾਅ ਹੈ ਨਾ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਕਿ ਮੈਂ ਇਹਨਾਂ ਨੂੰ ਇੱਕ ਜੱਟ ਵੜੈਚ ਤੋਂ ਜ਼ਿਆਦਾ ਇੱਕ ਸੂਫੀ ਦਾ ਦਰਜਾ ਦੇਣਾ। ਤੇ ਇਹ ਆਏ ਨੇ, ਇਹਨਾਂ ਨੂੰ ਵੀ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਮਲਕ ਫਵਾਦ ਚੌਧਰੀ ਹੋਰਾਂ ਆਉਣਾ ਸੀ, ਲੇਕਿਨ ਉਹਨਾਂ ਦਾ ਪਿਤਾ ਨਿਕਲ ਗਿਆ, ਯਾਨੀ ਪਿੱਤੇ ਦਾ ਆਪਰੇਸ਼ਨ ਹੋਇਆ ਹੈ, ਤੇ ਉਹ ਇਨਸ਼ਾਅੱਲਾ ਅਗਲੇ ਸਾਲ ਆਉਣਗੇ। ਤੇ ਮਲਕ ਮੁਹੰਮਦ ਅਹਿਮਦ ਸਾਹਿਬ ਪਿਛਲੇ ਸਾਲ ਵੀ ਸਪੀਕਰ ਪੰਜਾਬ ਅਸੈਂਬਲੀ, ਉਹ ਸਾਡੀ ਗੁਜ਼ਾਰਿਸ਼ 'ਤੇ ਤਸ਼ਰੀਫ ਲਿਆਏ, ਸਾਡੀ ਰਿਕੁਐਸਟ 'ਤੇ, ਤੇ ਅੱਜ ਵੀ ਉਹ ਰਾਹ ਦੇ ਵਿੱਚ ਨੇ। ਉਹ ਜੂ ਹੀ ਆਉਣਗੇ। ਅਸਾਂ ਕਿਹਾ ਕਿ ਸਾਡੇ ਦੋਸਤ ਜਿਹੜੇ ਚਾਈਵਾਨ ਪੰਜਾਬੀ ਦੇ ਪਿਆਰ ਕਰਨ ਵਾਲੇ ਹਾਲ 'ਚ ਬੈਠੇ ਨੇ ਔਰ ਮਹਿਮਾਨ ਵੀ ਆ ਗਏ ਨੇ, ਤੇ ਅਸੀਂ ਆਪਣਾ ਇਹ ਸੈਸ਼ਨ ਸ਼ੁਰੂ ਕਰ ਦਿੰਦੇ ਹਾਂ। ਅੱਛਾ ਜੀ, ਗੱਲ ਇਸ ਤਰ੍ਹਾਂ ਹੈ ਕਿ ਤੁਸੀਂ ਇਹ ਵੇਖੋ ਕਿ ਮੈਂ ਅੱਜ ਆਉਂਦਿਆਂ ਸੋਚ ਰਿਹਾ ਸਾਂ ਕਿ ਪੰਜਾਬੀ ਦਾ ਜਿਹੜਾ ਇਸ਼ੂ ਹੈ ਨਾ, ਜਾਂ ਪੰਜਾਬੀ ਦਾ ਜਿਹੜਾ ਪੰਜਾਬ ਦਾ ਬਿਆਨੀ ਹੈ, ਉਹ ਹੁਣ ਇਸ ਗੱਲ ਤੋਂ ਅਸੀਂ ਅੱਗੇ ਨਿਕਲ ਗਏ ਹਾਂ ਕਿ ਸਾਡਾ ਪਹਿਨਾਵਾ ਕੀ ਹੋਣਾ ਚਾਹੀਦਾ ਹੈ, ਇਹ ਜ਼ੁਬਾਨ ਆਪਣੀ ਬੋਲਣਾ ਨਾ ਬੋਲਣਾ ਜਿਹੜਾ ਅਹਿਸਾਸੇ ਕਮਤਰੀ ਹੈ। ਮੇਰੇ ਖਿਆਲ 'ਚ ਗੱਲ ਹੁਣ ਇਸ ਤੋਂ ਅੱਗੇ ਵੱਧ ਗਈ ਹੈ। ਗੱਲ ਇਹ ਵੇ ਕਿ ਪੰਜਾਬ ਇੱਕ ਉਹ ਦੁਨੀਆ ਦਾ ਖਿੱਤਾ ਹੈ, ਇਹ ਉਹ ਇਲਾਕਾ ਹੈ ਕਿ ਜਿਹਦੇ 'ਤੇ ਬੇਬਹਾਰ ਰੱਬ ਦੀਆਂ ਮਿਹਰਬਾਨੀਆਂ ਔਰ ਬਰਕਤਾਂ। ਦੁਨੀਆ ਦੇ ਕਿਸੇ ਵੀ ਸ਼ੋਬੇ ਦਾ ਤੁਸੀਂ ਕੋਈ ਵਰਕਾ ਥੁੱਲ ਕੇ ਵੇਖੋ, ਤੇ ਜ਼ਿੰਦਗੀ ਦੇ ਹਰ ਸ਼ੋਬੇ ਦੇ ਵਿੱਚ ਉਹ ਨੋਬਲ ਪ੍ਰਾਈਜ਼ ਵਿਨਰ ਵੀ, ਵੱਡੇ ਤੋਂ ਵੱਡੇ ਸ਼ਾਇਰ ਵੀ, ਪਹਿਲਵਾਨ ਵੀ, ਖਿਡਾਰੀ ਵੀ, ਯਾਨੀ ਹਰ ਜ਼ਿੰਦਗੀ ਦੇ ਸ਼ੋਬੇ ਦੇ ਵਿੱਚ ਵੱਧ ਤੋਂ ਵੱਧ ਲੋਕ ਇਸ ਖਿੱਤੇ ਦੇ ਵਿੱਚ ਪੈਦਾ ਅੱਲਾ ਨੇ ਕੀਤੇ ਨੇ। ਔਰ ਇਸ ਧਰਤੀ ਦੀਆਂ ਖਾਸ ਬਰਕਤਾਂ ਨੇ ਕਿ ਇਹਨੇ ਹਰ ਆਉਣ ਵਾਲੇ ਨੂੰ ਜੀ ਆਇਆਂ ਨੂੰ ਕਿਹਾ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਹਮਲਾਵਰਾਂ ਨੂੰ ਜਿਹੜਾ ਖੁਸ਼ ਆਮਦੀਦ ਕਿਹਾ। ਇਹ ਸਾਡੇ ਕੁਝ ਬੌਣੇ ਕਿਸਮ ਦੇ ਜਿਹੜੇ ਦਾਨਸ਼ਵਰ ਨੇ, ਮੈਂ ਕਿਸੇ ਨੂੰ ਬੁਰਾ ਨਹੀਂ ਕਹਿ ਰਿਹਾ, ਉਹਨਾਂ ਦੇ ਵਿਚਾਰਿਆਂ ਨੂੰ ਪੜ੍ਹਨ ਦੀ ਲੋੜ ਹੈ। ਇਹਦੇ ਵਿੱਚ ਬਿਲਕੁਲ ਹੀ ਅਸੀਂ ਜਿਹੜਾ ਆਪਣੇ ਆਪ ਨੂੰ ਮੁਲਕੀ ਸਲਾਮਤੀ ਦੇ ਨਾਂ 'ਤੇ ਜਿਹੜਾ ਆਪਣੇ ਆਪ ਨੂੰ ਅਸੀਂ ਹੀਣਾ ਛੋਟਾ, ਮੇਰੇ ਖਿਆਲ 'ਚ ਉਸ ਕੈਫੀਅਤ 'ਚੋਂ ਬੜੀ ਹੱਦ ਤੱਕ ਅਸੀਂ ਨਿਕਲ ਚੁੱਕੇ ਹਾਂ, ਤੇ ਆਇੰਦਾ ਬਿਲਕੁਲ ਇਸ ਤੋਂ ਪੂਰੀ ਤਰ੍ਹਾਂ ਨਿਕਲਾਂਗੇ ਔਰ ਉਹਦੇ ਤੋਂ ਨਿਕਲਣ ਦੀ ਲੋੜ ਹੈ। ਜਿਹੜੇ ਦੋਸਤ ਗੁਫ਼ਤਗੂ ਕਰਨਾ ਚਾਹੁੰਦੇ ਨੇ, ਉਹ ਜ਼ਰਾ ਅਗਰ ਬਾਹਰ ਜਾ ਕੇ ਕਰ ਲੈਣ ਤੇ ਸਾਨੂੰ ਆਸਾਨੀ ਹੋਏਗੀ ਗੱਲਬਾਤ ਕਰਨ ਦੇ ਵਿੱਚ। ਜੀ ਜੀ। ਸੈਸ਼ਨ ਦੇ ਦਰਮਿਆਨ ਮੇਰਾ ਆਉਣਾ ਇੰਤਹਾਈ ਮਤਲਬ ਨਾ ਸੌਰੀ ਇਹ ਬਹੁਤ ਹੀ ਬਦਤਮੀਜ਼ੀ ਵਾਲਾ ਹੁੰਦਾ ਹੈ, ਲੇਕਿਨ ਉਸ ਤੋਂ ਵੀ ਜ਼ਿਆਦਾ ਬਦਤਮੀਜ਼ੀ ਵਾਲਾ ਹੁੰਦਾ ਹੈ ਕਿ ਕੋਈ ਇੰਤਹਾਈ ਰਿਸਪੈਕਟਡ ਲੋਕ ਬੈਠੇ ਹੋਵਣ ਔਰ ਉਹ ਆਪਣੀ ਗੱਲ ਕਰ ਰਹੇ ਹੋਵਣ ਔਰ ਅਸੀਂ ਆਪਣੀਆਂ ਹੀ ਕਰ ਰਹੇ ਹੋਈਏ। ਔਰ ਇਹ ਆਪਣੀਆਂ ਤਾਂ ਅਸੀਂ 24 ਘੰਟੇ ਆਪਣੇ ਹੀ ਘਰ ਕਰਨੀਆਂ, ਜਿੱਥੇ ਵੀ ਕੋਈ ਵੀ ਨਹੀਂ ਸੁਣਦਾ ਤੇ ਇੱਥੇ ਕਿੰਨੇ ਸੁਣਨੀ ਜੇ। ਔਰ ਦੂਜੀ ਗੱਲ ਇਹ ਹੈ ਕਿ ਅਸੀਂ ਬਾਕਸਰ ਲਿਆਂਦੇ ਸਨ, ਤੇ ਮੇਰੇ ਖਿਆਲ ਉਹਨਾਂ ਦੀ ਹਿਫਾਜ਼ਤ ਅਸੀਂ ਕਰਦੇ ਫਿਰਨੇ ਹਾਂ, ਤੇ ਉਹਨਾਂ 'ਚੋਂ ਇੱਕ ਬੰਦਾ ਮੈਨੂੰ ਨਜ਼ਰ ਆ ਰਿਹਾ, ਤੇ ਬਾਕੀ ਦੋਸਤ ਕਿੱਥੇ ਨੇ? ਇਹ ਮੇਨ ਜਿਹੜਾ ਮਤਲਬ ਇਹ ਰਸਤਾ ਹੈ, ਇਹ ਕਲੀਅਰ ਸਾਨੂੰ ਚਾਹੀਦਾ ਸੀ। ਔਰ ਅਗਰ ਉਹ ਦੋਸਤ ਕਿਧਰੇ ਆਪਣੀ ਹਿਫਾਜ਼ਤ ਚਾਹੁੰਦੇ ਨੇ ਤੇ ਮੈਂ ਉਹਨਾਂ ਦੀ ਹਿਫਾਜ਼ਤ ਲਈ ਖਲੋ ਜਾਂਦਾ, ਲੇਕਿਨ ਅਸੀਂ ਤੁਹਾਨੂੰ ਆਪਣੀ ਹਿਫਾਜ਼ਤ ਲਈ ਲਿਆਂਦਾ ਸੀ ਤੇ ਰਾਹ ਸਾਫ਼ ਕਰਾਉਣ ਲਈ। ਬਹੁਤ ਸ਼ੁਕਰੀਆ। ਸੌਰੀ ਅਕਮਲ ਸਾਹਿਬ। ਇਹ ਬੱਚੇ ਨੇ ਕਿਸੇ ਦੇ, ਅਗਰ ਮਿਹਰਬਾਨੀ ਕਰਨ, ਸਾਡੇ ਵੀ ਇਹ ਬੱਚੇ ਨੇ, ਤੇ ਅਗਰ ਇਹਨਾਂ ਨੂੰ ਬਾਹਰ ਲੈ ਜਾਓ ਤੇ ਬੜਾ ਮਿਹਰਬਾਨੀ ਹੋਏਗੀ। ਪੁੱਤਰ ਤੋਂ ਉਹ ਵੇਖੋ ਬੱਚੇ ਆਪ ਹੀ ਮਾਸ਼ਾਅੱਲਾ ਸਿਆਣੇ ਨੇ, ਆਪ ਹੀ ਟੁਰ ਗਏ ਨੇ ਬਾਹਰ। ਮੈਂ ਤੇ ਭੁੱਲ ਹੀ ਗਿਆ ਕੀ ਗੱਲ ਕਰ ਰਿਹਾ ਸਾਂ। ਅੱਛਾ ਜੀ, ਮੇਰਾ ਜਿਹੜਾ ਪੰਜਾਬ ਦਾ ਬਿਆਨੀ ਹੈ ਨਾ, ਮੈਂ ਜ਼ਾਤੀ ਤੌਰ 'ਤੇ ਸਮਝਦਾ ਕਿ ਪੰਜਾਬ ਦਾ ਬਿਆਨੀਆਂ ਤੇ ਕੋਈ ਹੋਏਗਾ, ਲੇਕਿਨ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਪੰਜਾਬ ਦਾ ਬਿਆਨੀਆ ਹੈ ਕੀ। ਪਿਛਲੇ ਹਨੀਫ ਰਾਮੇ ਸਾਹਿਬ ਤੋਂ ਬਾਅਦ, ਪੰਜਾਬ ਦੇ ਮੁਕੱਦਮੇ ਤੋਂ ਬਾਅਦ ਅਗਰ ਕੋਈ ਕਿਤਾਬ ਆਈ ਹੈ ਤਾਂ ਅਮਜਦ ਵੜੈਚ ਸਾਹਿਬ ਦੀ ਚੰਦ ਸਾਲ ਪਹਿਲੇ ਆਈ ਹੈ, ਪੰਜਾਬ ਕਟਹਿਰੇ में। ਅਜ਼ਹਰ ਮੁਨੀਰ ਸਾਹਿਬ ਨੇ ਕੰਮ ਕੀਤਾ ਹੈ, ਜਾਂ ਸਾਡੇ ਦੋਸਤ ਨੇ ਪ੍ਰੋਫੈਸਰ ਤਰਾਬੁਲ ਹਸਨ ਸਰਗਾਨਾ ਸਾਹਿਬ, ਜਿਹੜੇ ਮੁਲਤਾਨ ਯੂਨੀਵਰਸਿਟੀ ਦੇ ਵਿੱਚ ਹਿਸਟਰੀ ਡਿਪਾਰਟਮੈਂਟ ਦੇ ਹੈੱਡ ਨੇ।
ਪੁੱਤਰ ਕਿਹੜੀ ਗੱਲ ਤੂੰ ਕਰਨੀ ਮੈਨੂੰ ਦੱਸ, ਮੈਂ ਤੈਨੂੰ ਗੱਲ ਤੇਰੀ ਪਹੁੰਚਾ ਦੇਣਾ ਮਾਈਕ੍ਰੋਫੋਨ ਰਾਹੀਂ। ਅੱਛਾ ਜੀ, ਮੈਂ ਵੜਾਈ ਸਾਹਿਬ ਨੂੰ ਚਾਹਾਂਗਾ ਕਿ ਮੈਂ ਉਹਨਾਂ ਤੋਂ ਗੁਜ਼ਾਰਿਸ਼ ਕਰਾਂਗਾ ਕਿ ਜਿਹੜਾ ਸਾਡੇ ਕੁਛ ਨਾਮ ਨਹਾਦ ਦਾਨਸ਼ਵਰ, ਮੈਂ ਨਾਂ ਲੈ ਲੈਣਾ, ਮੈਨੂੰ ਮਤਲਬ ਉਹ ਕੋਈ ਕਹਿਣ ਦੇ ਵਿੱਚ ਕਿਤੇ ਗੱਲਬਾਤ ਕਰਨੀ ਪਈਏ, ਕਿਤੇ ਡਾਇਲਾਗ ਕਰਨਾ ਪਈਏ, ਕਿਤੇ ਆਮਣਾ ਸਾਹਮਣਾ ਹੋਈਏ, ਤਾਂ ਮੈਂ ਦੱਸ ਦਿਆਂਗਾ ਕਿ ਜਿਵੇਂ ਚੌਧਰੀ ਸਾਹਿਬ ਦੇ ਕਈ ਐਸੇ ਕਾਲਮ ਨੇ ਕਿ ਜੀ ਪੰਜਾਬ ਨੇ ਹਰ ਹਮਲਾਵਰ ਕੋ ਖੁਸ਼ ਆਮਦੀਦ ਕਹਾ। ਅੱਜ ਦੇ ਦੌਰ ਦੇ ਵਿੱਚ ਇਹ ਹੈ ਕਿ ਜਦੋਂ ਹਰ ਬੰਦਾ ਜਿਹਨੇ ਇਸਟੈਬਲਿਸ਼ਮੈਂਟ ਨੂੰ ਗਾਲ ਨਹੀਂ ਕੱਢ ਸਕਦਾ, ਬੁਰਾ ਭਲਾ ਨਹੀਂ ਕਹਿ ਸਕਦਾ, ਉਹ ਪੰਜਾਬ ਨੂੰ ਅੱਗੇ ਰੱਖ ਲੈਂਦਾ। ਔਰ ਜਿਹੜਾ ਪੰਜਾਬ ਸਾਡੇ ਵਸਾਇਲ ਖਾ ਗਿਆ, ਤੁਸੀਂ ਪਿੰਡਾਂ 'ਚ ਜਾ ਕੇ ਵੇਖੋ, ਤੁਸੀਂ ਯਕੀਨ ਜਾਣੋ, ਮੈਂ ਅੱਜ ਡੇਵੂ ਤੋਂ ਉਤਰਿਆ, ਜਿਸ ਕਿਸਮ ਦੇ ਸਾਡੇ ਉਹ ਰਿਕਸ਼ਾ ਵਾਲਿਆਂ ਦੇ ਵਿਚਾਰੇ ਜਾਂ ਬਾਈਕੇ ਵਾਲਿਆਂ ਦੀ ਜਿਹੜੀ ਹਾਲਤ ਹੈ, ਉਹ ਕਿਤੋਂ ਬਾਹਰੋਂ ਤਾਂ ਨਹੀਂ ਆਏ, ਉਹ ਵੀ ਸਾਡੇ ਆਪਣੇ ਨੇ। ਅਤੇ ਜਿਹੜੇ ਇਹ ਅਗਰ ਵਸਾਇਲ ਦੀ ਤਕਸੀਮ ਹੈ ਜਾਂ ਜਿਹੜੀ ਮੁਲਕੀ ਤਰੱਕੀ ਦੇ ਵਿੱਚ ਸਭ ਦੀ ਬਰਾਬਰ ਸ਼ਮੂਲੀਅਤ ਉਹ ਹੋਣੀ ਚਾਹੀਦੀ ਹੈ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣਾ ਹੱਕ ਲੈਣ ਲਈ ਦੂਜਿਆਂ ਨੂੰ ਗਾਲਾਂ ਕੱਢੋ। ਜੀ ਵੜਾਈ ਸਾਹਿਬ। ਬਹੁਤ ਮਿਹਰਬਾਨੀ ਜੀ। ਮੈਂ ਅੱਜ ਚੰਦ ਗੁਜ਼ਾਰਿਸ਼ਾਤ ਪੇਸ਼ ਕਰਨਾ ਚਾਹਨਾ ਕਿ ਜਿਹੜੀ ਬਿਆਨੀਆਂ ਦੀ ਗੱਲ ਕਰ ਰਹੇ ਨੇ, ਮੈਂ ਅੱਜ ਤਾਰੀਖ ਦੇ ਹਵਾਲੇ ਨਾਲ ਇਹ ਕਹਿਣਾ ਚਾਹਨਾ ਕਿ ਇਹ ਗੱਲ ਬਿਲਕੁਲ ਗਲਤ ਹੈ ਕਿ ਪਾਕਿਸਤਾਨ ਸਿਰਫ ਔਰ ਸਿਰਫ ਪੰਜਾਬੀਆਂ ਨੇ ਬਣਾਇਆ ਹੈ। ਇਹ ਕੋਈ ਯੂਪੀ ਨੇ ਕਿਸੇ ਨੇ ਨਹੀਂ ਬਣਾਇਆ, ਔਰ ਇਹਦੀ ਗਵਾਹੀ ਸਰ ਸਿਕੰਦਰ ਆਜ਼ਾਦ ਦੀ ਵਿੰਸਟਨ ਚਰਚਲ ਨਾਲ ਕਾਇਰਾ 'ਚ ਹੋਣੇ ਵਾਲੀ ਮੁਲਾਕਾਤ ਹੈ, ਜਿਹੜੀ ਸਰਦਾਰ ਸ਼ੌਕਤ ਹਯਾਤ ਨੇ ਰਿਪੋਰਟ ਕੀਤੀ ਆਪਣੀ ਕਿਤਾਬ 'ਚ, ਜਿਹਦੇ 'ਚ ਉਹਨੇ ਚਰਚਲ ਨੇ ਕਿਹਾ ਕਿ ਅਸੀਂ ਮੁਸਲਮਾਨਾਂ ਨੂੰ ਪੰਜਾਬੀਆਂ ਦੀਆਂ ਉਹ ਕੁਰਬਾਨੀਆਂ ਜਿਨ੍ਹਾਂ ਉਹਨਾਂ ਜੰਗ 'ਚ ਦਿੱਤੀਆਂ ਨੇ, ਉਹਨਾਂ ਦੀ ਬਲੱਡ ਮਨੀ ਦੇ ਤੌਰ 'ਤੇ ਅਸੀਂ ਇੱਕ ਅਲੱਗ ਮੁਸਲਿਮ ਸਟੇਟ ਬਣਾਵਾਂਗੇ। ਚੁਨਾਚੇ ਪਾਕਿਸਤਾਨ ਸਰਾਸਰ ਜਿਹੜਾ ਪੰਜਾਬੀਆਂ ਨੇ ਜਿਹੜੀਆਂ ਦੁਨੀਆ ਭਰ 'ਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਉਹਦੇ ਬਦਲੇ 'ਚ ਪਾਕਿਸਤਾਨ ਬਣਿਆ। ਔਰ ਕੋਈ ਬਾਕੀ ਜੋ ਸਟਰਗਲ ਸੀ ਕੋਈ ਨਹੀਂ ਸੀ। ਜਿਹੜਾ ਕਹਿੰਦੇ ਨੇ ਪੰਜਾਬ ਦਾ ਕੋਈ ਰੋਲ ਨਹੀਂ ਪਾਕਿਸਤਾਨ ਬਣਾਉਣ 'ਚ, ਪੰਜਾਬ ਦਾ ਹੀ ਰੋਲ ਹੈ। ਔਰ ਦੂਸਰਾ ਕਿਹਾ ਜਾਂਦਾ ਹੈ ਕਿ ਜੀ ਪੰਜਾਬ ਨੇ ਕਦੀ ਜੰਗਾਂ ਨਹੀਂ ਲੜੀਆਂ। ਮੈਂ ਕਹਿੰਦਾ ਜੀ ਮਾਜ਼ੀ ਨੂੰ ਛੱਡ ਦਿਓ। ਮਾਜ਼ੀ ਦੇ ਬਾਰੇ 'ਚ 100 ਗੱਲਾਂ ਹੋ ਸਕਦੀਆਂ ਨੇ, ਤਾਰੀਖ ਲਿਖੀ ਗਈ ਨਹੀਂ ਲਿਖੀ ਗਈ, ਸਿਕੰਦਰ ਨੇ ਪੋਰਸ ਨੂੰ ਹਰਾਇਆ ਜਾਂ ਪੋਰਸ ਨੇ ਸਿਕੰਦਰ ਨੂੰ ਹਰਾਇਆ, ਜਾਂ ਉਸ ਤੋਂ ਬਾਅਦ ਮਹਿਮੂਦ ਗਜ਼ਨਵੀ ਨੂੰ ਕਿੰਨੀ ਵਾਰੀ ਮੁਸ਼ਕਲਾਤ ਹੋਈਆਂ ਪੰਜਾਬ ਤੋਂ ਗੁਜ਼ਰਨੇ 'ਚ, ਅਤੇ ਸਿੰਧ ਦੇ ਵਿੱਚ ਕੀ ਲੜਾਈਆਂ ਹੋਈਆਂ, ਉਹਨੂੰ ਛੱਡ ਵੀ ਦਿਓ। ਮੈਨੂੰ ਤੁਸੀਂ ਹਾਲੀਆ ਪਿਛਲੇ 100 ਸਾਲ ਦੀਆਂ ਮੈਂ ਸਿਰਫ ਲੜਾਈਆਂ ਦਾ ਹਵਾਲਾ ਦੇਣਾ, ਸਿਰਫ 100 ਸਾਲ। ਪਹਿਲੀ ਜੰਗ ਅਜ਼ੀਮ, ਦੂਸਰੀ ਜੰਗ ਅਜ਼ੀਮ, ਪਾਕ ਅਫਗਾਨ 4 ਵਾਰਸ, ਕਿਆ ਇਹਨਾਂ ਦੇ ਵਿੱਚ ਕਿਆ ਪੰਜਾਬੀ ਲੜੇ ਨੇ ਜਾਂ ਕੋਈ ਬਲੋਚੀ ਜਾਂ ਕੋਈ ਹੋਰ ਆ ਕੇ ਲੜੇ ਨੇ? ਪੰਜਾਬੀ ਲੜੇ ਨੇ। ਯਾਨੀ ਝੂਠ ਦੀ ਕੋਈ ਹੱਦ ਹੁੰਦੀ ਹੈ ਕਿ ਅਗਰ ਅੱਜ ਦੇ ਜਦੀਦ ਦੌਰ ਦੇ ਵਿੱਚ ਤਮਾਮ ਲੜਾਈਆਂ, ਤਮਾਮ ਜਿਹੜੀਆਂ ਪਾਕਿਸਤਾਨ ਦੇ ਉੱਤੇ, ਹਿੰਦੁਸਤਾਨ ਦੇ ਉੱਤੇ, ਇਵਨ ਫਰਾਂਸ 'ਚ ਲੜਾਈਆਂ ਲੜੀਆਂ, ਇਵਨ ਜਾ ਕੇ ਗਲਫ 'ਚ ਲੜਾਈਆਂ ਲੜੀਆਂ, ਇਵਨ ਸਾਡੇ ਬੈਲਜੀਅਮ 'ਚ ਵੀ ਕਬਰਸਤਾਨ ਨੇ ਪੰਜਾਬੀ ਸਿਪਾਹੀਆਂ ਦੇ, ਉਹਨਾਂ ਦੇ ਖਤੂਤ ਨੇ, ਉਹ ਖਤੂਤ ਛਪ ਚੁੱਕੇ ਨੇ ਜਿਹਦੇ 'ਚ ਉਹਨਾਂ ਨੇ ਜਿਹੜੇ ਪੰਜਾਬੀ ਸਿਪਾਹੀ ਗਏ ਸਨ। ਤਾਂ ਇਹ ਬਿਲਕੁਲ ਝੂਠੀ ਕਹਾਣੀ ਹੈ। ਪੰਜਾਬ ਹੀ ਸਭ ਤੋਂ ਇਸ ਖਿੱਤੇ ਦਾ ਦਲੇਰ ਹੈ, ਔਰ ਪੰਜਾਬ ਹੀ ਇਸ ਖਿੱਤੇ। ਮੈਂ ਥੋੜ੍ਹਾ ਜਿਹਾ ਹੋਰ ਅਗਰ ਮਾਜ਼ੀ 'ਚ ਮੈਂ ਜਾਵਾਂ, ਪਹਿਲੇ ਤਾਂ ਮੈਂ ਹਾਲ ਦਾ ਹਵਾਲਾ ਦਿੱਤਾ ਹੈ ਕਿ ਅੱਜ ਕੌਣ ਸਭ ਤੋਂ ਬਹਾਦਰ ਹੈ, ਔਰ ਮੈਂ ਕੋਈ ਅਪੋਲੋਜੈਟਿਕ ਨਹੀਂ ਇਸ ਬਾਰੇ 'ਚ। ਪੰਜਾਬ ਹੀ ਇਸ ਮੁਲਕ ਦਾ ਹੁਕਮਰਾਨ ਹੈ, ਔਰ ਪੰਜਾਬ ਨੇ ਇਸ ਮੁਲਕ ਦਾ ਹੁਕਮਰਾਨ ਰਹਿਣਾ ਉਦੋਂ ਤੱਕ ਜਦੋਂ ਪੰਜਾਬ ਸਭ ਤੋਂ ਦਲੇਰ ਹੈ, ਜਦੋਂ ਪੰਜਾਬ ਸਭ ਤੋਂ ਅਮੀਰ ਹੈ, ਜਦੋਂ ਤੱਕ ਪੰਜਾਬ ਸਭ ਤੋਂ ਅਕਲਮੰਦ ਹੈ। ਮੈਂ ਗੁਜ਼ਾਰਿਸ਼ ਕਰਨਾ ਚਾਹਨਾ ਕਿ ਪੋਰਸ ਤੇ ਸਿਕੰਦਰ ਦੀ ਓਲਡੈਸਟ ਜੰਗ ਹੈ ਜਿਹੜੀ ਤਾਰੀਖ ਦੇ ਵਿੱਚ ਮਿਲਦੀ ਹੈ ਕਬਲ ਮਸੀਹ 'ਚ। ਯੂਨਾਨੀ ਰਾਈਟਰਸ ਤੇ ਇੰਡੀਆ ਦੇ ਤਾਂ ਉਸ ਵਕਤ ਕੋਈ ਰਾਈਟਰ ਹੀ ਨਹੀਂ ਸੀ। ਜਿਹੜੀ ਤਾਰੀਖ ਲਿਖਣੇ ਵਾਲੇ ਸਨ ਉਹ ਸਿਕੰਦਰ ਦੇ ਨਾਲ ਆਏ ਸਨ, ਸਿਕੰਦਰ ਦੀ ਫੌਜ 'ਚ। ਸਿਕੰਦਰ ਦੀ ਫੌਜ ਦੇ ਮਸਲਨ ਉਹ ਤਮਾਮ ਜਿਹੜੇ ਵਾਕਿਆਤ ਨੇ, ਅਗਰ ਤੁਸੀਂ ਉਹਨਾਂ ਨੂੰ ਪੜ੍ਹੋ, ਬਾਅਦ ਵਿੱਚ ਪੈਰਿਸ ਦੇ ਵਿੱਚ ਇੱਕ ਡਰਾਮਾ ਵੀ ਉਹਦੇ ਉੱਤੇ ਲਿਖਿਆ ਗਿਆ ਜਿਹਦੇ 'ਚ ਪੋਰਸ ਨੂੰ ਸ਼ਿਕਸਤ ਖੁਰਦਾ ਔਰ ਪੋਰਸ ਨੂੰ ਫਾਤਿਹ ਤੇ ਸਿਕੰਦਰ ਨੂੰ
ਜਿਹੜੇ ਹੈ ਉਹ ਸ਼ਿਕਸਤ ਖੁਰਦਾ ਕਰਾਰ ਦਿੱਤਾ ਗਿਆ। ਮੈਨੂੰ ਇਹ ਦੱਸਿਆ ਜਾਏ ਕਿ ਤਮਾਮ ਤਾਰੀਖ ਦੇ ਵਿੱਚ ਇਹ ਲਿਖਿਆ ਹੈ ਕਿ ਸਿਕੰਦਰ ਦਾ ਘੋੜਾ ਸੀ, ਉਹਦਾ ਨਾਂ ਸੀ ਬਿਊਸੀਫਾਲਸ। ਬਿਊਸੀਫਾਲਸ ਨਾਂ ਦਾ ਉਹਦਾ ਘੋੜਾ ਸੀ। ਇਸ ਯੂਨਾਨ ਦੀ ਤਾਰੀਖ ਦੇ ਵਿੱਚ ਸਾਰੇ ਦੁਨੀਆ ਨੂੰ ਪਤਾ ਹੈ ਬਿਊਸੀਫਾਲਸ ਉੱਥੇ ਦਰਿਆ ਦੇ ਕਿਨਾਰੇ ਤੇ ਮਰਿਆ ਔਰ ਫਾਲੀਏ 'ਚ ਦਫਨਾਇਆ ਗਿਆ ਹੈ। ਫਾਲਸ ਦਾ ਹੀ ਨਾਂ ਫਾਲੀਆ ਹੈ, ਫਾਲਸ। ਔਰ ਉਹ ਮਾਊਂਟ ਵੀ ਰਿਹਾ ਜਿਸ ਵਕਤ ਡਿਸਟ੍ਰਿਕਟ ਗਜ਼ਟੀਅਰ ਨੇ ਉਹਨਾਂ ਦੇ ਵਿੱਚੋਂ ਲਿਖਿਆ ਹੈ ਮਾਊਂਟ ਆਫ ਬਿਊਸੀਫਾਲਸ। ਉਹਦੇ ਘੋੜਾ ਉੱਥੇ ਦਫਨਾਇਆ ਗਿਆ ਸੀ। ਮੈਨੂੰ ਇਹ ਦੱਸੋ ਕਿ ਘੋੜਾ ਕਿਆ ਆਪਣੇ ਆਪ ਹੀ ਮਰ ਗਿਆ ਸੀ? ਮੈਂ ਪੁੱਛਣਾ ਚਾਹੁੰਦਾ ਕਿ ਸਿਕੰਦਰ ਅਗਰ ਜਿੱਤ ਗਿਆ ਸੀ ਤੇ ਉਹਨੇ ਦੁਬਾਰਾ ਪੋਰਸ ਨੂੰ ਕਿਉਂ ਹੁਕਮਰਾਨ ਬਣਾ ਦਿੱਤਾ ਸੀ? ਪੋਰਸ ਉਹਦੇ ਬਾਅਦ ਵੀ ਹੁਕਮਰਾਨੀ ਕਰਦਾ ਰਿਹਾ ਔਰ ਪੋਰਸ ਜਿਹੜਾ ਹੈ ਉਹਦੇ ਬਾਅਦ ਵੀ ਹੁਕਮਰਾਨ ਰਿਹਾ। ਸੋ ਤਾਰੀਖ ਨੂੰ ਸਾਡੇ ਹਾਂ ਬਿਲਕੁਲ ਮਸਕ ਕੀਤਾ ਗਿਆ। ਮਹਿਮੂਦ ਗਜ਼ਨਵੀ ਦੀਆਂ ਜੰਗਾਂ ਪੜ੍ਹ ਲਓ, ਜਿਹੜੀ ਆਖਰੀ 1026 'ਚ ਉਹਦੀ ਜੰਗ ਹੋਈ ਹੈ, ਜਦੋਂ ਕਿ ਉਹ ਸੋਮਨਾਥ ਨੂੰ ਲੁੱਟ ਕੇ ਆ ਰਿਹਾ ਸੀ ਔਰ ਉੱਥੇ ਦਾ ਸੋਨਾ ਸੀ ਉਹਦੇ ਕੋਲ। ਦਰਿਆਏ ਸਿੰਧ 'ਤੇ ਹਮਲਾ ਜੋ ਹੈ ਉਹ ਕੀਤਾ ਜਾਟਸ, ਔਰ ਉਹ ਉਸ ਫਤੂਲ ਬਲਦਾਨ 'ਚ ਵੀ ਲਿਖਿਆ ਹੈ, ਚੱਚਨਾਮੇ 'ਚ ਵੀ ਉਹਦਾ ਜ਼ਿਕਰ ਹੈ ਕਿ ਉੱਥੇ ਲੜਾਈ ਹੋਈ ਕਸ਼ਤੀਆਂ ਨਾਲ। ਫਿਰ ਮਹਿਮੂਦ ਗਜ਼ਨਵੀ ਨੇ ਆ ਕੇ ਮੁਲਤਾਨ 'ਚ ਕਿਆਮ ਕੀਤਾ, ਉੱਥੋਂ ਦੁਬਾਰਾ ਕਸ਼ਤੀਆਂ ਬਣਵਾਈਆਂ, ਫਿਰ ਹਮਲਾ ਹੋਇਆ ਜਿਸ ਦੀ ਫਿਰ ਜੱਟਾਂ ਨੂੰ ਸ਼ਿਕਸਤ ਹੋਈ ਔਰ ਬਕੌਲ ਚੱਚਨਾਮਾ ਦੇ 1 ਲੱਖ ਜੱਟ ਜਿਹੜਾ ਹੈ ਉਹ ਤਹਿ ਤੇਕ ਕੀਤਾ ਗਿਆ। ਤੋ ਬੁਨਿਆਦੀ ਗੱਲ ਇਹ ਵੇ ਕਿ ਕਦੀ ਵੀ ਪੰਜਾਬ, ਕਦੀ ਵੀ ਮੈਂ ਨਹੀਂ ਕਹਿੰਦਾ ਕਿ ਅਸੀਂ ਹਮਲਾਵਰ ਰਹੇ ਹਾਂ। ਅਸੀਂ, ਸਾਡਾ ਮਕਸਦ, ਅਸੀਂ ਇੱਕ ਕਾਰੋਬਾਰੀ ਰਾਹਦਾਰੀ ਵੀ ਰਹੇ ਹਾਂ। ਲੇਕਿਨ ਪੂਰੀ ਤਾਰੀਖ ਔਰ ਅੱਜ ਤੱਕ ਦੀ ਤਾਰੀਖ, ਅੱਜ ਤੱਕ ਤੇ ਫੌਜ ਦਾ ਮੇਜਰ ਹਿੱਸਾ ਅਗਰ ਪੰਜਾਬ 'ਚੋਂ ਹੈ ਤਾਂ ਪੰਜਾਬ ਬੁਜ਼ਦਲ ਕਿਸ ਤਰ੍ਹਾਂ? ਪੰਜਾਬ ਅਗਰ ਅੱਜ ਵੀ ਤਮਾਮ ਲੜਾਈਆਂ, 6 ਲੜਾਈਆਂ ਤੇ ਪਾਕਿਸਤਾਨ ਲੜ ਚੁੱਕਿਆ, ਵਾਰ ਇਕਾਨਮੀ ਦੇ ਉੱਤੇ ਮੁਲਕ ਚੱਲ ਰਿਹਾ, ਤੇ ਉਹ ਕੌਣ ਲੜਦਾ ਹੈ? ਪੰਜਾਬੀ ਲੜਦੇ ਨੇ ਨਾ। ਤੋ ਇਹ ਬਿਲਕੁਲ ਝੂਠੀ ਕਹਾਣੀ ਹੈ ਕਿ ਜੀ ਪੰਜਾਬੀ ਬੁਜ਼ਦਿਲ ਸਨ। ਹਾਂ, ਪੰਜਾਬੀਆਂ ਦਾ ਇੱਕ ਮਸਲਾ ਸੀ ਜਿਹੜਾ ਕਿ ਮੈਂ ਬਹੁਤ ਸਾਰੇ ਜਿਹੜੇ ਮੌਜੂਦਾ ਸਾਡੇ ਤਾਰੀਖ ਨਿਗਾਰ ਨੇ ਉਹਨਾਂ ਤੋਂ ਇਖਤਲਾਫ ਕਰਨਾ, ਜਿਨ੍ਹਾਂ ਦਾ ਇਹ ਖਿਆਲ ਹੈ ਕਿ ਜਿਹੜੇ ਮੁਗਲਾਂ ਦੇ ਖਿਲਾਫ ਸਨ ਔਰ ਅੰਗਰੇਜ਼ਾਂ ਨਾਲ ਮਿਲ ਗਏ ਉਹ ਕੋਈ ਗੱਦਾਰ ਸਨ। ਮੈਂ ਉਹਨਾਂ ਨੂੰ ਗੱਦਾਰ ਨਹੀਂ ਸਮਝਦਾ। ਅਸੀਂ, ਇਸ ਪੰਜਾਬ ਨੇ ਕਦੀ ਮੁਗਲ ਦਰਬਾਰ ਨੂੰ ਮੰਨਿਆ ਹੀ ਨਹੀਂ। ਪੰਜਾਬ ਹਮੇਸ਼ਾ ਬਾਗੀ ਰਿਹਾ, ਚਾਹੇ ਉਹ ਕਿਸੇ ਵੀ, ਕਦੀ ਅਹਿਮਦ, ਕਦੀ ਉਹ ਜੋ ਹੈ ਜਹਾਂਗੀਰ ਦਾ ਬਾਗੀ ਰਿਹਾ, ਕਦੀ ਅਕਬਰ ਦਾ ਬਾਗੀ ਰਿਹਾ, ਕभी ਪੂਰੀ ਤਾਰੀਖ ਤੁਸੀਂ ਦੇਖੋ। ਔਰ ਫਿਰ ਰਣਜੀਤ ਸਿੰਘ ਜਿਹੜਾ ਸੀ ਉਹ ਵੀ ਮੁਗਲ ਦਰਬਾਰ ਦਾ ਬਾਗੀ ਸੀ। ਇਸ ਲਈ ਅੰਗਰੇਜ਼ਾਂ ਨਾਲ ਮਿਲਣਾ ਕੋਈ ਸਾਜ਼ਿਸ਼ ਨਹੀਂ ਸੀ, ਕੋਈ ਗੱਦਾਰੀ ਨਹੀਂ ਸੀ। ਅਸੀਂ ਆਲਰੇਡੀ ਸਿੱਖਾਂ ਤੋਂ ਵੀ ਤੰਗ ਸਾਂ ਔਰ ਅਸੀਂ ਮੁਗਲਾਂ ਤੋਂ ਵੀ ਤੰਗ ਸਾਂ, ਤੇ ਸਾਡੇ ਕੋਲ ਉਸ ਵਕਤ ਰਿਲੀਫ ਸੀ ਕਿ ਸਾਨੂੰ ਅੰਗਰੇਜ਼ਾਂ ਨੇ ਆ ਕੇ ਰਿਲੀਫ ਦਿੱਤਾ ਹੈ। ਇਹ ਅਸੀਂ ਪੰਜਾਬੀ ਗਲਤ ਜਿਹੜੀ ਇਹ ਕਹਾਣੀ ਪੜ੍ਹਾ ਰਹੇ ਹਾਂ। ਸਾਡੀ ਸਿੱਖਾਂ ਦੀ ਵੀ ਸਾਡੇ ਨਾਲ ਲੜਾਈ ਸੀ ਔਰ ਸਾਡੀ ਮੁਗਲਾਂ ਨਾਲ ਵੀ ਲੜਾਈ ਸੀ। ਉਸ ਵਕਤ ਸਾਨੂੰ ਪਹਿਲਾ ਰਿਲੀਫ ਮਿਲਿਆ, ਮੈਂ ਸਮਝਣਾ। ਔਰ ਜਿਹੜੇ ਅਸੀਂ ਕਹਿੰਦੇ ਹਾਂ ਕਿ ਭਾਈ ਆ ਕੇ ਦਿੱਲੀ ਤੇ ਕਿਉਂ ਹਮਲਾ ਕੀਤਾ, ਦਿੱਲੀ ਆਖਰ ਕਿਹਨੇ ਫਤਹ ਕੀਤਾ? ਅੰਗਰੇਜ਼ਾਂ ਦੇ ਨਾਲ ਮਿਲ ਕੇ। ਇਹਦੇ ਬਾਰੇ 'ਚ ਸਾਰਿਆਂ ਨੂੰ ਅਸੀਂ ਕਹਿੰਦੇ ਹਾਂ ਸਿਕੰਦਰ ਹਯਾਤ, ਸਰਦਾਰ ਹਯਾਤ, ਹਯਾਤਾ, ਫਲਾਣਾ, ਟਿਵਾਣੇ। ਇਹ ਤਾਰੀਖ ਨੂੰ ਜ਼ਰਾ ਰੀਰਾਈਟ ਕਰਨੇ ਦੀ ਜ਼ਰੂਰਤ ਹੈ। ਪੰਜਾਬੀਆਂ ਦੀਆਂ ਕਿਹਦੇ ਨਾਲ ਲੜਾਈਆਂ ਹੋਈਆਂ ਨੇ ਉਹਦੀ ਵੀ ਜ਼ਰਾ ਬੈਕਗਰਾਊਂਡ ਦੇਖੋ। ਇਹਨੂੰ ਸਿਰਫ ਧਰਮ ਦੀ ਬੁਨਿਆਦ ਦੇ ਉੱਤੇ ਔਰ ਸਿਰਫ ਮੁਗਲ ਐਮਪਾਇਰ ਦੇ ਨਾਲ ਆਪਣੀ ਵਾਬਸਤਗੀ ਦੀ ਬੁਨਿਆਦ 'ਤੇ ਨਾ ਚੈੱਕ ਕਰੋ। ਪੰਜਾਬੀਆਂ ਦੀ ਸੋਚ ਅਲੱਗ ਸੀ, ਸਾਡੀ ਆਈਡੈਂਟੀਟੀ ਅਲੱਗ ਸੀ। ਅਸੀਂ ਕਦੀ ਵੀ ਹਿੰਦੁਸਤਾਨ ਦਾ ਹਿੱਸਾ ਨਹੀਂ ਰਹੇ। ਅਗਰ ਹਿੱਸਾ ਰਹੇ ਹਾਂ ਤੇ ਅਸੀਂ ਇਹਦੇ ਦੇ ਹਾਕਮ ਰਹੇ ਹਾਂ। ਅਗਰ ਇਸ ਪੰਜਾਬ, ਇਸ ਮੁਲਕ ਦੇ ਵਿੱਚ, ਹਿੰਦੁਸਤਾਨ ਦੇ ਵਿੱਚ 2 ਵੱਡੇ ਹਾਕਮ ਹੋਏ ਨੇ, ਅਸ਼ੋਕਾ ਔਰ ਮਹਾਰਾਜਾ ਰਣਜੀਤ ਸਿੰਘ, ਔਰ ਦੋਵੇਂ ਜਿਹੜੇ ਸਨ ਉਹ ਪੰਜਾਬ ਦੇ ਹਾਕਮ ਸਨ। ਔਰ ਤੀਸਰਾ ਅਕਬਰ ਹੋਇਆ, ਔਰ ਤੀਸਰਾ ਅਕਬਰ ਬਾਦਸ਼ਾਹ ਹੋਇਆ ਜਿਹਨੂੰ ਮੁਗਲ ਆਜ਼ਮ ਕਹਿੰਦੇ ਨੇ। ਔਰ ਦਿਲਚਸਪ ਗੱਲ ਹੈ 15 ਸਾਲ ਉਹ ਵੀ ਲਾਹੌਰ 'ਚ ਰਹਿ ਕੇ ਬਾਦਸ਼ਾਹ ਰਿਹਾ। ਅਗਰ ਉਹ ਦਿੱਲੀ ਚਲਾ ਜਾਂਦਾ ਤਾਂ ਬਾਦਸ਼ਾਹ ਨਾ ਰਹਿੰਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਰੀ ਜਿਹੜੀ ਸਟੇਬਿਲਿਟੀ ਹੈ, ਇਸਤਹਿਕਾਮ ਹੈ, ਉਹ ਹਮੇਸ਼ਾ ਪੰਜਾਬ ਨੇ ਦਿੱਤਾ ਹੈ। ਸਾਡੇ ਹਾਂ ਪੰਜਾਬ ਦੀ ਹਰ ਗੱਲ ਦੀ ਗਲਤੀ। ਮੈਂ ਇੱਕ ਵਾਰੀ ਤੁਹਾਨੂੰ ਛੋਟਾ ਜਿਹਾ ਵਾਕਿਆ ਸੁਣਾ ਕੇ ਫਿਰ ਮੈਂ ਜਨਾਬ ਚੰਦ ਸਾਹਿਬ ਦੀ ਤਰਫ ਵਧਾਂਗਾ ਕਿ ਮੈਂ ਨਵਾਬ ਅਕਬਰ ਬੁਗਤੀ ਸਾਹਿਬ ਨੂੰ ਮਿਲਣ ਗਿਆ। ਮੇਰੇ ਬੜੇ ਅੱਛੇ ਮਿਹਰਬਾਨ ਸਨ, ਮੈਂ ਮਿਲਦਾ ਰਹਿੰਦਾ ਸਾਂ, ਉਹਨਾਂ ਦੀਆਂ ਗੱਲਾਂ ਵੀ ਸੁਣਦਾ ਰਹਿੰਦਾ ਸਾਂ। ਉਹ ਮੈਂ ਜਦੋਂ ਜਾਂਦਾ ਸਾਂ ਮੈਨੂੰ ਕਹਿੰਦੇ ਸਨ ਉਹ ਪੰਜਾਬੀ ਆ ਗਿਆ। ਅਤੇ
ਫਿਰ ਗੱਪਸ਼ਪ ਵੀ ਹੁੰਦੀ ਸੀ, ਉਹ ਤਨਜ਼ ਵੀ ਕਰਦੇ ਸਨ, ਮੈਂ ਵੀ ਤਨਜ਼ ਦਾ ਜਵਾਬ ਦਿੰਦਾ ਸਾਂ। ਤੇ ਮੈਂ ਉਹਨਾਂ ਦੀ ਜਦੋਂ ਡੈਥ ਹੋਈ, ਲੜਾਈ ਹੋਈ, ਇਸ ਤੋਂ ਕੋਈ 2-3 ਮਹੀਨੇ ਪਹਿਲੇ ਗਿਆ। ਮੈਂ ਰਿਕਾਰਡਿੰਗ ਕਰਨੀ ਸੀ, ਮੇਰੇ ਨਾਲ 7-8 ਬੱਚੇ ਹੁੰਦੇ ਨੇ ਜਿਹੜੇ ਰਿਕਾਰਡਿੰਗ ਕਰਦੇ ਨੇ, ਕੋਈ ਕੈਮਰਾਮੈਨ ਵਗੈਰਾ, ਉਹ ਵੀ ਬੈਠੇ ਸਨ, ਖਾਣਾ ਖਾ ਰਹੇ ਸਨ। ਤੇ ਨਵਾਬ ਸਾਹਿਬ ਨੇ ਮੈਨੂੰ ਕਿਹਾ ਕਿ ਇਹ पंजाबी बड़े बेगैरत होते हैं। तो हंसते हंसते क्या तंजिया, मैं क्या ये जो गैरत नाम का जानवर है ना, ये कबायली इलाकों में होता है, ये जो महज़ब इलाके हैं वहाँ ये इस तरह के जानवर हमने काफ़ी अर्सा पहले दफन कर दिए हैं। मैं मजाकिया क्या और बाद उन्होंने क्या, नहीं चलो इसको छोड़ो, तुम जो है बुज़दिल भी हो पंजाबी। मैं क्या जनाब जान की अमान पाऊँ, हूँ पोजीशन ऐसी कि चवा पासे उन्होंने गार्ड खड़े सन। मैं क्या जी जान की अमान पाऊँ तो मैं अर्ज़ करूँ कि कौमें कभी बुज़दिल होती हैं, कभी बहादुर होती हैं। इंग्लैंड इतना कमज़ोर था कि कभी फ्रांस वहाँ हुक्मरान रहा, कभी सेक्सन्स यानी जर्मन हुक्मरान रहे, और फिर एक वक्त आया कि इंग्लैंड ने पूरी दुनिया पे हुक्मरानी की। इसी तरह कभी हमने पूरी दुनिया पे हुक्मरानी की रंजीत सिंह के ज़रिए, कभी अशोका के ज़रिए, कभी बाकियों के ज़रिए, कभी जो सेंट्रल एशिया के लोग थे वो हमारी तरफ भी आ गए। हमारे ब्लड ब्रदर्स थे, हमारी तो उनसे लड़ाई नहीं थी, हम भी सेंट्रल एशिया से आए थे, वो भी सेंट्रल एशिया से आए थे। हम मिल के जाके दिल्ली जाके कब्ज़ा करते थे, तो आधा आधा बांट लेते थे, कुछ छीन भी लेते होंगे वो। तो नवाब साहब कहने लगे, लेकिन मैं ये कहना चाहता हूँ आपसे कि पंजाबियों का तारीख़ में रोल बहुत गंदा रहा है। तीसरी उन्होंने फिर हमला किया। मैंने कहा जी हाँ, हम पंजाबी जो हैं जब अंग्रेज़ आए तो कसीदे पढ़ लेते थे। जी जी, और यार मैं एडी अच्छी नहीं बोलता। अच्छा, तो वो फिर मैं रुक रुक के बोलांगा तो मेहरबानी। अच्छा, तो अच्छा वो मैं उन्होंने अर्ज़ की थी कि जी गल ये वे कि असी ठीक है पंजाबियों ने कसीदे भी लिखे ने, तारीख दे विच मौजूद ने, सजादा नशीना ने सलामियां भी कीतियां ने, असी जागीरां भी लईयां ने, लेकिन साडा तारीफ दा अंदाज़ बड़ा बावकार सी। जो तुसी बलोचा ने कीता है वो असी अज तक नहीं कीता, कि तुसी ते सारे बलोच सरदार टांगे च लग के ते तुसी सर करनल सेंडेमन नूं खिच्चिया सी, तो मैं क्या बुगती सरदार भी शामिल सी। तो अकबर बुगती साहब ने इंज मेरे हाल वेख्या, मेरा हाथ चुक फड़िया, किस्ड माई हैंड एंड सैड यू विन। सो बुनियादी गल है कि तारीख जिहड़ी हुंदी है ना, ਉਹਨੂੰ ਬਾਅਦ ਵਿੱਚ ਬਿਆਨ ਕਰਨਾ, ਉਹਦੇ ਔਸਾਫ ਤੇ ਉਹਦੀਆਂ ਖਾਮੀਆਂ ਬਾਅਦ 'ਚ ਕਈ ਉਹਦੇ ਸ਼ੇਡ ਹੋ ਜਾਂਦੇ ਨੇ, ਕਈ ਉਹਦੇ ਰੰਗ ਹੋ ਜਾਂਦੇ ਨੇ। ਸਵਾਲ ਤੇ ਵੇ ਕਿ ਅੱਜ ਹਾਲ ਤੋਂ ਲੈ ਕੇ ਪੂਰੀ ਤਾਰੀਖ ਦੇ ਵਿੱਚ ਪੰਜਾਬ ਕਿਹਦਾ ਜ਼ੇਰੇ ਨਗੀਨ ਰਿਹਾ? ਪੰਜਾਬ ਨੇ ਹੀ ਹਮੇਸ਼ਾ ਹੁਕਮਰਾਨੀ ਕੀਤੀ ਹੈ, ਔਰ ਜਦ ਜਾਂ ਅਗਰ ਕਿਸੇ ਕੋਈ ਹੋਰ ਹੁਕਮਰਾਨ ਰਿਹਾ ਤੇ ਅਸੀਂ ਉਹਦੀ ਹੁਕਮਰਾਨੀ ਮੰਨੀ ਨਹੀਂ। ਪੂਰੀ ਤਾਰੀਖ ਦੇ ਵਿੱਚ ਇਹ ਪ੍ਰਿੰਸੀਪੈਲਿਟੀਜ਼ ਰਹੀਆਂ ਨੇ, ਇਹ ਆਜ਼ਾਦ ਰਿਹਾ, ਇਹ ਆਟੋਨੋਮਸ ਰਿਹਾ, ਜਾਂ ਇਹਦਾ ਹੁਕਮਰਾਨ ਜਿਹੜਾ ਉਹਨੇ ਅਫਗਾਨਿਸਤਾਨ ਵੀ ਹੁਕਮਰਾਨੀ ਕੀਤੀ ਹੈ, ਉਹਨੇ ਪੂਰੇ ਪੰਜਾਬ। ਤੁਸੀਂ ਭਾਵੇਂ ਇਹਨੂੰ ਬੁਰਾ ਸਮਝੋ, ਅੱਛਾ ਸਮਝੋ, ਅੱਜ ਵੀ ਪੰਜਾਬ ਹੀ ਇਸ ਖਿੱਤੇ ਦਾ ਹੁਕਮਰਾਨ ਹੈ। ਪੰਜਾਬ ਹੀ ਅੱਜ ਤੱਕ ਪੂਰੇ ਖਿੱਤੇ ਨੂੰ ਦੀ ਹੁਕਮਰਾਨੀ ਕਰ ਰਿਹਾ ਹੈ। ਅਸੀਂ ਇਸਤਿਸਾਲੀ ਸਮਝੋ, ਸਾਨੂੰ ਤਾਕਤਵਰ ਸਮਝੋ, ਸਾਨੂੰ ਬੁਰਾ ਸਮਝੋ, ਸਾਨੂੰ ਅੱਛਾ ਸਮਝੋ, ਅਸੀਂ ਹੀ ਫੋਰਸ ਹਾਂ ਜਿਹੜੀ ਇਸ ਮੁਲਕ ਨੂੰ, ਇਸ ਖਿੱਤੇ ਨੂੰ ਚਲਾ ਰਹੇ ਹਾਂ ਔਰ ਚਲਾਉਂਦੇ ਰਵਾਂਗੇ। ਥੈਂਕ ਯੂ ਵੈਰੀ ਮਚ। ਵੜੈਚ ਸਾਹਿਬ ਤੇ ਅੱਜ ਉਹ ਜਿਹੜਾ ਮੈਂ ਕਿਹਾ ਨਾ ਸੂਫੀ ਨੇ, ਲੇਕਿਨ ਅੱਜ ਸੂਫੀ ਵਾਲਾ ਜੁੱਬਾ ਉਹਨਾਂ ਲਾ ਦਿੱਤਾ ਤੇ ਤੁਸੀਂ ਇਹ ਵੇਖੋ ਕਿ ਅਸੀਂ ਜਿਹੜੀ ਇੱਕ ਪੰਜਾਬ ਦੇ ਵਿੱਚ ਜਾਗਰਤੀ ਆਈ ਏ, ਜਿਹੜੀ ਇੱਕ ਅਵੇਕਨਿੰਗ ਆਈ ਏ ਕਿ ਵੀ ਆਪਣੇ ਹੋਂਦ ਦਾ ਅਹਿਸਾਸ, ਆਪਣੇ ਹੋਣ ਦਾ ਅਹਿਸਾਸ। ਮੈਂ ਨਦੀਮ ਅਫਜ਼ਲ ਚੰਦ ਸਾਹਿਬ ਦੀ ਅਗਰ ਗੱਲ ਕਰਾਂ ਤੇ ਤੁਹਾਨੂੰ ਸੱਚੀ ਗੱਲ ਦੱਸਾਂ ਕਿ ਇੱਕ ਪਾਸੇ 10 ਪੰਜਾਬੀ ਦੀਆਂ ਕਿਤਾਬਾਂ ਤੇ ਇੱਕ ਪਾਸੇ ਉਹਨਾਂ ਦੀ ਇੱਕੋ ਟੈਲੀਫੋਨ ਕਾਲ। ਤੇ ਇਹਨਾਂ ਉਹ ਕਿਸੇ ਇੰਟਰਵਿਊ ਦੇ ਵਿੱਚ ਕਿਹਾ ਕਿ ਉਹ ਸਾਡੀ ਜ਼ੁਬਾਨ ਜੋ ਜੰਗ ਲਈ ਹੈ। ਮੈਂ ਕਹਿੰਦਾ, ਮੈਂ ਯਕੀਨ ਜਾਣੋ ਬੜੇ ਦੋਸਤਾਂ ਨਾਲ ਕਹਿ ਚੁੱਕਿਆ, ਮਲਕ ਮੇਰ ਅਲੀ ਸਾਡੇ ਇਸਲਾਮਾਬਾਦ ਦੋਸਤ ਨੇ, ਉਹ ਬਹੁਤ ਅੱਛੇ ਪੰਜਾਬੀ ਦੇ ਕਹਾਣੀਕਾਰ ਨੇ। ਮੈਂ ਕਹਿੰਦਾ ਕਿ ਅੱਜ ਅਗਰ ਕੋਈ ਪੰਜਾਬੀ ਦਾ ਆਗੂ ਬਣ ਕੇ ਖਲੋਤਾ ਹੈ ਤਾਂ ਉਹ ਜੰਗਲੀ ਤੇ ਜੰਗਲੀ ਲਹਿਜਾ ਸਾਡਾ,
ਤੇ ਨਦੀਮ ਅਫਜ਼ਲ ਚੰਦ ਸਾਹਿਬ ਨੂੰ ਮੈਂ ਕਹਾਂਗਾ ਕਿ ਪੰਜਾਬ ਦੇ ਸਿਆਸੀ ਬਿਆਨੀਆਂ ਦੇ ਹਵਾਲੇ ਨਾਲ ਉਹਨਾਂ ਦੇ ਦੇਣ ਵਿੱਚ ਕੀ ਹੋਣਾ। ਮੈਂ ਤਾਂ ਪਹਿਲਾਂ ਕਹਿ ਦਿੱਤਾ ਕਿ ਪੰਜਾਬ ਦਾ ਸਿਆਸੀ ਬਿਆਨੀਆ ਕੋਨੇ ਹੀ, ਅਸੀਂ ਕਹਿਣਾ ਨਹੀਂ ਨਹੀਂ ਇਹ ਵੀ ਠੀਕ ਹੈ, ਇਹ ਵੀ ਠੀਕ ਹੈ, ਜਾਂ ਮਤਲਬ ਚਲੋ ਯਾਰ ਇਸ ਤਰ੍ਹਾਂ ਮੁਲਕ ਬਚ ਜਾਏਗਾ ਜੇ ਉਹ ਫਲਾਂ, ਜਿਹੜੀ ਉਹ ਇੱਕ ਡਿਫੈਂਸਿਵ ਪੋਜੀਸ਼ਨ ਹੈ ਸਾਡੀ, ਸਾਨੂੰ ਮੇਰਾ ਖਿਆਲ ਹੈ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਦੂਸਰਿਆਂ ਦੀ ਇੱਜ਼ਤ ਨਾ ਕਰੀਏ, ਅਸੀਂ ਦੂਸਰਿਆਂ ਦੀ ਇੱਜ਼ਤ ਕਰਨੇ ਆ, ਦੂਜਿਆਂ ਦਾ ਇਹਤਰਾਮ ਕਰਨੇ ਆ, ਸਾਡੇ ਲਈ ਬਹੁਤ ਕਾਬਲ ਇਹਤਰਾਮ ਹੈ, ਲੇਕਿਨ ਅਸੀਂ ਇਹ ਕਹਿੰਦੇ ਆ ਕਿ ਯਾਰ ਸਾਨੂੰ ਗਾਲਾਂ ਤੇ ਨਾ ਕੱਢੋ, ਤੇ ਉਹ ਵੇਲਾ ਆਏ ਕਿ ਗਾਲਮ ਗਾਲੀ ਆਪੇ 'ਚ ਹੋ ਜਾਈਏ। ਮੇਰਾ ਖਿਆਲ ਹੈ ਕਿ ਇੱਕ ਬਾਹਮੀ ਤੌਰ ਤੇ ਇਹਤਰਾਮ ਕਰਕੇ ਅੱਗੇ ਵਧਣ ਦੀ ਲੋੜ ਹੈ। ਜੀ ਨਦੀਮ ਅਫਜ਼ਲ ਚੰਦ ਸਾਹਿਬ। ਬਿਸਮਿल्लाहिर्रहमानिर्रहीम। आ गई आवाज़ आ रही? जी जी। गल है जी, मैं वड़ाए साहब जितना ते पढ़िया लिखा नहीं ना, मैं कोई इतनी तारीख पढ़ी है और सच्ची गल है मतलब इन्हों के सामने तो असीं शागिर्द हाँ जी हमेशा की तरह, लेकिन गल ये कि पंजाब के बयानीए की गल हो रही है। देखो पंजाब मेन चीज़ है पंजाबी या साडा रस्मो रिवाज। स्पीकर साहब ने खुश आमदीद आखना, मेरा ख्याल है कि तेरा कहने च कोई हर्ज नहीं। नहीं कहो कहो बल्कि उन्होंने अगर बोलना भी पहले चाहन तो उन्होंने बोलने की भी इजाजत नहीं, उन्होंने पहला नहीं बोलन देना, पहला तुसी बोलोगे क्योंकि ये भी पंजाबी बयानी है ना, हुक्मराना के सामने नहीं बोलना नहीं। स्पीकर पंजाब असैम्बली जनाब मलक मुहम्मद अहमद खान साहब तशरीफ लाए ने, मैं भी उठ के मिलना। ਚੰਦ ਸਾਹਿਬ ਨੂੰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣੀ ਗੱਲਬਾਤ ਜਾਰੀ ਰੱਖਣ। देखो जी पंजाब का सियासी बयानी है या पंजाब, क्योंकि यकीनन वड़ाइच साहब ठीक आखे ਦੋਸਤਾਂ ਨੂੰ ਗੁਜ਼ਾਰਿਸ਼ ਹੈ ਕਿ ਜਿੱਥੇ ਵੀ ਬਹਿਣਾ ਨਾ ਚੁੱਪ ਕਰਕੇ ਬਹੋ। ਇਹ ਜਿਹੜੇ ਸਾਡੇ ਬਾਉਂਸਰ ਬਰਾਦਰਾਂ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਸਾਡੇ ਲੋਕਾਂ ਨੂੰ ਜ਼ਰਾ ਨਰਮੀ ਨਾਲ ਕੰਮ ਰੱਖਣ, ਸਾਡੇ ਲੋਕੀ ਗੁੱਸਾ ਬੜਾ ਕਰਦੇ ਨੇ। चलो तुसी कदी इंतजामिया चुप कर जाओ ना तो बंदियां तो आप भी बह जाना सी ते बाउंसर किहड़े कल्चर का हिस्सा है पंजाबी। वेखो ना तुसी साडे पंजाबियां दी 2 नंबरी वेखो, पर तुसी कोई खिलारना है तो अपनी कोई डांग दे के खिलारो अपना कोई मैली बन्नी होवे, कोई डांग वाला बंदा होवे, तुसी आज भी बाउंसर दे सहारा लै रहे हो। ते सरकारी बयानीए जिहड़े होंदे ने वो कदी भी असली बयानीए नहीं होंदे। ये मेरा एक बड़ा खुली जी राय है। मैं क्या वड़ाए साहब बार मैं तारीख को नहीं पढ़ी, मैं तो थोड़ी जी तारीख पढ़ी है पंजाब दी, तो यकीनन पंजाब हर लिहाज नाल पंजाब बड़ा वज़ादार जिहा साडा खिता है और बड़ा अच्छा है। मैं सब तो पहले तो मैं अक्सर है बलोची पठान साढ़े लोग मिलते रहते हैं, मैं उन्होंने आखदा कि वेखो इत्थे पठान आके काम करते हैं, असी लोगों कदी तफरीक नहीं पाई। इत्थे बलोची आके काम करते हैं, असी उन्होंने खुश आमदीद आखते हैं। इत्थे कोई बंगाली आ गया है, कोई सिंधी आ गया है, अज तक मैं नहीं वेख्या अपनी जिंदगी कि साडा कोई पंजाब विच, ये पंजाब दे वड्डे दिल की गल है। और साडा जिहड़ा असल कल्चर सी साडियां पिंडां च, माजरत नाल मैं शहरां की गल नहीं कर रहा, मैं पंजाब दे शहरां भी उतना ही पंजाबी का दुश्मन समझदा जितना हुक्मरानां समझदा। जिहड़ा साडा देहातां दा कल्चर सी, कोई बंदा भुखा नहीं सी सौंदा और कोई बंदे मकरूज भी नहीं सन होंदे, कोई बंदे सूद भी नहीं सन देंदे होंदे। ਇਹ ਜਿਹੜੇ ਪੁਰਾਣੀ ਗੱਲ ਹੈ ਨਾ ਕਿ ਜੀ ਖੱਤਰੀਆਂ ਦਾ ਦੌਰ ਸੀ, ਰਹਿਣ ਸੀ, ਇਹ ਉਹ ਕਦੀ ਕੋਈ ਵੜਾਏ ਸਾਹਿਬ ਦਾ ਤਾਂ ਮੇਰੇ ਇਲਾਕੇ ਸਭ ਤੋਂ ਜ਼ਿਆਦਾ ਹਿੰਦੂ ਤੇ ਖੱਤਰੀ ਹੁੰਦੇ ਸਨ, ਔਰ ਅੱਜ ਵੀ ਉਹਨਾਂ ਵਿਚਾਰਿਆਂ ਦੀਆਂ ਵੇਲੀਆਂ ਵੇਖੋ ਉੱਥੇ ਮਿਆਣੀ ਬੇਰੇ 'ਚ ਅੱਜ ਵੀ ਲੰਗਰ ਖਾਨੇ ਪੁਰਾਣੇ ਪੰਜਾਬੀਆਂ ਦੇ ਨੇ, ਉਹਨਾਂ ਲੋਕਾਂ ਦੇ ਜਿਹੜੇ ਚਲੇ ਗਏ ਸਨ, ਔਰ ਉਹਨਾਂ ਕੋਈ ਸੂਦ ਵਾਲੇ ਲੰਗਰ ਖਾਨੇ ਨਹੀਂ ਖੋਲ੍ਹਦੇ। ਹੁਣ ਗੱਲ ਇਹ ਕਿ ਪੰਜਾਬ ਦੀ ਬਿਆਨੀ ਦੀ ਤੁਸੀਂ ਗੱਲ ਪੇ ਕਰਦੇ ਹੋ, ਵੜਾਏ ਸਾਹਿਬ
ਤੇ ਮਾਸ਼ਾਅੱਲਾ ਆਪਣੇ ਇਲਮ ਦੇ ਹਵਾਲੇ ਨਾਲ ਗੱਲ ਕੀਤੀ ਹੈ। ਮਲਕ ਸਾਹਿਬ ਵੀ ਪੜ੍ਹੇ ਲਿਖੇ ਆਦਮੀ ਨੇ ਮੇਰੇ ਨਾਲ ਜ਼ਿਆਦਾ, ਲੇਕਿਨ ਗੱਲ ਹਕੀਕਤ ਹੈ ਅਸੀਂ ਗਾਸਬ ਤੇ ਹੈ ਆ। ਭਾਵੇਂ ਸਾਡਾ ਹੁਕਮਰਾਨ ਹੋਵੇ, ਭਾਵੇਂ ਸਾਡਾ ਬਿਊਰੋਕਰੇਟ ਹੋਵੇ, ਭਾਵੇਂ ਸਾਡਾ ਜੱਜ ਹੋਵੇ, ਭਾਵੇਂ ਸਾਡਾ ਜਰਨੈਲ ਹੋਵੇ, ਭਾਵੇਂ ਸਾਡਾ ਲਿਖਾਰੀ ਹੋਵੇ, ਭਾਵੇਂ ਸਾਡਾ ਕੋਈ ਵੀ ਹੁਕਮਰਾਨ ਹੋਵੇ। ਮੈਂ ਬਲੋਚਿਸਤਾਨ 'ਚ ਗਿਆ ਤਾਂ ਮੈਂ ਉਹਨਾਂ ਦੇ ਖੇੜੀਆਂ ਟੁੱਟੀਆਂ ਤੇ ਸ਼ਲਵਾਰਾਂ ਵਿਚਾਰਿਆਂ ਦੀਆਂ ਮਲੂਟੇ ਕੱਪੜੇ ਵੇਖੇ ਤੇ ਉਹਨਾਂ ਦੀ ਉੱਥੇ ਗੈਸ ਦੇ ਮੀਟਰ ਮੈਂ ਨਹੀਂ ਵੇਖੇ, ਗੈਸ ਨਹੀਂ ਵੇਖੀ। ਯਕੀਨਨ ਮੈਂ ਪੰਜਾਬ 'ਚੋਂ ਆਇਆ ਤੇ ਮੈਂ ਖੁਸ਼ਹਾਲੀ ਵੇਖੀ ਹੈ। ਮੈਂ ਇਸ ਗੱਲ ਨਾਲ ਇਖਤਲਾਫ ਕਰਦਾ ਕਿ ਅਸੀਂ ਕੋਈ ਉਹਨਾਂ ਤੋਂ ਐਡਵਾਂਸ ਆ ਜਾਂ ਦਲੇਰ ਹਾਂ, ਅਸੀਂ ਅਕਸਰੀਅਤ ਵਿੱਚ ਹਾਂ, ਅਸੀਂ ਸਿਆਣੇ ਚੰਗੇ ਹੋ ਸਾਂ, ਸਾਡੇ ਲੋਕ ਮਿਹਨਤੀ, ਲੇਕਿਨ ਅਸੀਂ ਕਦੀ ਸਾਡੀ ਜਿਹੜੀ ਆਵਾਮ ਹੈ ਉਹਦੀ ਸੋਚ ਹੋ ਰਹੀ, ਸਾਡੇ ਹੁਕਮਰਾਨਾਂ ਦੀ ਸੋਚ ਹੋ ਰਹੀ। ਸਾਡਾ ਬਿਆਨੀਆਂ ਦੇ ਤਾਂ ਅਸੀਂ ਆਪ ਹੀ ਦੁਸ਼ਮਣ ਆ, ਕਿਉਂਕਿ ਸਾਡੀ ਆਵਾਮ ਜਿਹੜੀ ਹੈ ਉਹਦਾ ਹੁਕਮਰਾਨਾਂ ਦਾ ਪੰਜਾਬੀ ਬਿਆਨੀਆਂ ਨਹੀਂ ਰਿਹਾ, ਆਵਾਮ ਦਾ ਰਿਹਾ ਹੈ। ਆਵਾਮ ਦੇ ਕਲਚਰ 'ਚੋਂ ਅੱਜ ਵੀ ਹੈ। ਕਦੀ ਤੁਸੀਂ ਸਰਮਾਇਆਦਾਰ ਨੂੰ ਪੰਜਾਬੀ ਬੋਲਦਿਆਂ ਵੇਖਿਆ? ਕਦੀ ਕਿਸੇ ਵੱਡੇ ਟਾਈਆਂ ਲਾਉਣ ਵਾਲੇ, ਕੋਟਾਂ ਵੱਡੀਆਂ ਗੱਡੀਆਂ ਵਾਲਿਆਂ ਨੂੰ ਪੰਜਾਬੀ ਬੋਲਦਿਆਂ ਵੇਖਿਆ? ਜਾਂ ਉਹਨਾਂ ਦੇ ਘਰਾਂ 'ਚ ਕੋਈ ਬੋਲੀ ਜਾਂਦੀ ਹੈ? ਮਾੜਾ ਬੰਦਾ, ਮਹਿਕੂਮ ਬੰਦਾ, ਮਜ਼ਲੂਮ ਬੰਦਾ, ਮਰੂਠਿਆਂ ਕੱਪੜਿਆਂ ਵਾਲਾ, ਉਹ ਹੁਣ ਵੀ ਡਰਦਾ ਡਰਦਾ ਬੋਲ ਲੈਂਦਾ ਪੰਜਾਬੀ। ਤੇ ਪਹਿਲੇ ਤਾਂ ਅਸੀਂ ਆਪਣਾ ਰਿਵਾਜ ਬਚਾਈਏ, ਆਪਣੀ ਰਸਮ ਬਚਾਈਏ, ਆਪਣੀ ਜ਼ਬਾਨ ਬਚਾਈਏ। ਅਸਾਂ ਉਹ ਵੀ ਨਹੀਂ ਬਚਾਈ। ਅਸੀਂ ਅੱਜ ਪੰਜਾਬੀ ਕੰਪਲੈਕਸ ਦਾ ਨਾਂ ਹੋ ਗਿਆ ਪੂਰੀ ਦੁਨੀਆ 'ਚ। ਵੜੈਚ ਸਾਹਿਬ ਵੀ ਕੈਨੇਡਾ ਜਾਂਦੇ ਰਹਿੰਦੇ ਨੇ, ਯਕੀਨ ਕਰੋ ਮੈਨੂੰ ਕੈਨੇਡਾ ਜਾ ਕੇ ਪੰਜਾਬੀ ਦਾ ਪਿਆਰ ਹੋ। ਮੈਂ ਇਸ ਗੱਲ ਤੇ ਬਿਲੀਵ ਨਹੀਂ ਸਾ ਕਰਦਾ ਹੁੰਦਾ, ਲੇਕਿਨ ਮੈਂ ਇਸਲਾਮਾਬਾਦ ਹੁਕਮਰਾਨਾਂ 'ਚ ਬਹਿ ਕੇ ਵੇਖਿਆ, ਜਦੋਂ ਦੋ ਪਸ਼ਤੂਨ ਮਿਲਦੇ ਨੇ ਉਹ ਫੌਰਨ ਪਸ਼ਤੋ 'ਚ ਗੱਲ ਸ਼ੁਰੂ ਕਰ ਦਿੰਦੇ। ਜਦੋਂ ਬਲੋਚੀ ਮਿਲਦੇ ਨੇ ਉਹ ਆਪਣੀ ਜ਼ਬਾਨ, ਜਦੋਂ ਸਿੰਧੀ ਮਿਲਦੇ ਨੇ ਉਹ ਆਪਣੀ ਜ਼ਬਾਨ। ਲੇਕਿਨ ਜਦੋਂ ਅਸੀਂ ਪੰਜਾਬੀ ਮਿਲਦੇ ਹਾਂ ਅਸੀਂ ਫਿਰ ਵੀ ਹਾਊ ਆਰ ਯੂ ਜਾਂ ਆਪਕਾ ਕਿਆ ਹਾਲ ਹੈ। ਇੱਕ ਮੈਂ ਬੜਾ ਹੈਰਾਨ ਹੋਨਾ ਕਿ ਉਹ ਅਸੀਂ ਡਰਦੇ ਹਾਂ ਇਸ ਤੋਂ। ਮੈਂ ਵੜੈਚ ਸਾਹਿਬ ਦੀ ਗੱਲ ਨਾਲ ਇਖਤਲਾਫ ਕਰਦਾ, ਅਸੀਂ ਬੜੇ ਬਹਾਦਰ, ਅਸੀਂ ਡਰਦੇ ਹਾਂ, ਆਪਣੀ ਜ਼ਬਾਨ ਨਹੀਂ ਬੋਲ ਸਕਦੇ ਤੇ ਮਾਰਨਾ ਅਸਾਂ ਕਿਸੇ ਨੇ ਕੀ ਹੈ। ਅਸੀਂ ਕੋਈ ਦਲੇਰ ਨਹੀਂ ਹਾਂ, ਅਸੀਂ ਦਲੇਰ ਬਿਲਕੁਲ ਨਹੀਂ ਹਾਂ। ਹਾਂ, ਦਲੇਰ ਸਾਡੀ ਨਵੀਂ ਨਸਲ ਹੁਣ ਦਲੇਰ ਹੈ। ਪਤਾ ਨਹੀਂ ਉਹਨੇ ਪੰਜਾਬੀ ਕਲਚਰ ਪੜ੍ਹ ਕੇ ਦਲੇਰ ਹੋਈ ਹੈ ਜਾਂ ਵੜੈਚ ਸਾਹਿਬ ਜਾਂ ਲਿਖਾਰੀਆਂ ਪੜ੍ਹ ਕੇ ਦਲੇਰ ਹੋ ਗਈ ਹੈ। ਲੇਕਿਨ ਨਵੀਂ ਨਸਲ ਜਿਹਨਾਂ ਨੂੰ ਅੰਗਰੇਜ਼ੀ ਤੇ ਜੈਨਜ਼ੀ ਆਖਦੇ ਨੇ, ਪਤਾ ਨਹੀਂ ਉਰਦੂ 'ਚ ਕੀ ਆਖਦੇ ਨੇ, ਪੰਜਾਬੀ 'ਚ ਮੈਨੂੰ ਨਹੀਂ ਪਤਾ, ਆ ਜਿਹੜੇ ਨਵੇਂ ਮੁੰਡੇ ਨੇ ਅੱਜ ਕੱਲ੍ਹ ਦੇ, ਇਹ ਹੁਣ ਸਾਡੇ ਨਾਲ ਦਲੇਰ ਨੇ। ਔਰ ਬਾਕੀ ਰਹਿ ਗਈ ਗੱਲ ਬਿਆਨੀਏ ਦੀ। ਬਿਆਨੀਆਂ ਪੰਜਾਬ ਦਾ ਉਦੋਂ ਚੱਲਣਾ ਹੈ ਜਦੋਂ ਅਸਾਂ ਆਦਲ ਹੁਕਮਰਾਨ ਪੈਦਾ ਕਰਨੇ। ਜਦੋਂ ਤੱਕ ਅਸੀਂ ਪੰਜਾਬ ਦੇ ਵਿੱਚ ਕੋਈ ਅਦਲ ਦੇ ਬੁਨਿਆਦ ਤੇ, ਔਰ ਮੈਂ ਮਾਜ਼ਰਤ ਨਾਲ, ਮੈਂ ਐਜ਼ ਏ ਪੰਜਾਬੀ ਜਾਂ ਐਜ਼ ਏ ਸਿਆਸਤਦਾਨ ਆਪਣੇ ਆਪ ਨੂੰ ਆਦਲ ਨਹੀਂ ਸਮਝਦਾ। ਮੈਂ ਸਮਝਦਾ ਕਿ ਅਸੀਂ ਪਿਆਦੇ ਹਾਂ ਸਿਆਸਤ ਦੇ, ਅਸੀਂ ਪਿਆਦੇ ਹਾਂ, ਅਸੀਂ ਕੋਈ A ਟੀਮ, B ਟੀਮ, C ਟੀਮ ਨਹੀਂ, D ਜਾਂ F ਟੀਮ 'ਚ ਆ, ਲੇਕਿਨ ਅਸੀਂ ਠੱਪੇ ਲਾਉਣ ਵਾਲੇ ਹਾਂ। ਔਰ ਮੈਂ ਕਹਾਂਗਾ ਮੈਂ ਬੜਾ ਦਲੇਰ ਹਾਂ ਜੀ, ਮੈਂ ਬੜੀ ਸੱਚੀ ਗੱਲ ਕਰ ਲੈਂਦਾ, ਹਾਲਾਂਕਿ ਮੈਂ 90% ਨਾਲੋਂ ਕਰ ਲੈਂਦਾ ਸੱਚੀ ਗੱਲ, ਲੇਕਿਨ ਮੈਂ ਹੁਣ ਵੀ ਸਮਝਦਾ ਕਿ ਮੈਂ ਦਰਬਾਰੀ ਹਾਂ। ਇੱਥੇ ਬਿਆਨੀਏ ਬਣਦੇ ਨੇ ਦਲੇਰਾਂ ਦੇ, ਔਰ ਬਣਨੇ ਨੇ ਨੌਜਵਾਨ ਨਸਲ ਵਿੱਚ ਬਿਆਨੀਏ ਹਨ। ਹਾਲਾਂਕਿ ਇਹਨਾਂ ਕੋ ਕਲਚਰ, ਇਹਨਾਂ ਪੜ੍ਹਿਆ ਕੋਈ ਨਹੀਂ, ਕਿਤਾਬਾਂ ਕੋਈ ਨਹੀਂ ਪੜ੍ਹੀਆਂ, ਨਾ ਕੋਈ ਇਹਨਾਂ ਸਿਆਸੀ ਨਿਜ਼ਾਮ ਪੜ੍ਹਿਆ, ਨਾ ਇਹਨਾਂ ਕੋਈ ਕਾਨੂੰਨ ਪੜ੍ਹੇ, ਆਇਨ ਪੜ੍ਹਿਆ, ਲੇਕਿਨ ਜਬਰ, ਜ਼ੁਲਮ, ਮਸਾਵਾਤ ਦਾ ਨਾ ਹੋਣਾ ਅੱਜ ਇੱਥੇ ਹੁਕਮਰਾਨੀ ਜਾਂ ਸਰਮਾਇਆਦਾਰਾਂ ਦਾ ਗਲਬਾ ਹੈ। ਭਾਵੇਂ ਉਹ ਖਿੱਤਾ ਹੋਵੇ ਪੰਜਾਬ ਦਾ ਤੇ ਭਾਵੇਂ ਕਿਸੇ ਹੋਰੀ ਸੂਬੇ ਦਾ, ਇੱਕ ਕਲਾਸ ਹੈ ਜਿਹੜੀ ਸਰਮਾਇਆਦਾਰਾਂ ਦੇ ਥੱਲੇ। ਹੁਣ ਅਸੀਂ ਥੱਲੇ ਫੈਸਲਾ ਕਰਨਾ ਹੈ ਕਿ ਅਸੀਂ ਕਿਆ ਆਪਣੀ ਜ਼ਬਾਨ ਦੇ ਬਲਬੋਤੇ ਤੇ ਸਰਮਾਇਆਦਾਰਾਂ ਨਾਲ ਲੜਨਾ ਹੈ ਜਾਂ ਨਹੀਂ। ਅਸੀਂ ਕਿਆ ਆਪਣਾ ਹੱਕ ਆਪਣੇ ਰਸਮ ਰਿਵਾਜ ਦੇ ਟਿੱਲ ਤੇ ਲੈਣਾ ਕਿ ਨਹੀਂ। ਕਿਆ ਅਸੀਂ ਆਪਣੇ ਇਲਾਕੇ ਦੀ ਅਕਸਰੀਅਤ ਦੇ ਟਿੱਲ ਤੇ ਅਸਾਂ ਲੈਣਾ ਕਿ ਨਹੀਂ। ਮੈਂ ਸਮਝਦਾ ਸਾਡੇ ਪੰਜਾਬੀਆਂ ਦਾ ਫਰਜ਼ ਸਭ ਤੋਂ ਜ਼ਿਆਦਾ ਹੈ, ਕਿਉਂਕਿ ਅਸੀਂ ਇਸ ਮੁਲਕ ਨੂੰ ਬਚਾਉਣਾ ਅਸਾਂ, ਮੁਲਕ ਦੀ ਅਕਸਰੀਅਤ ਅਸੀਂ ਹਾਂ। ਅਕਸਰੀਅਤ ਹੁਕਮਰਾਨੀ 'ਚ ਵੀ ਸਾਡਾ ਹਿੱਸਾ ਹੈ,
ਤੇ ਮੈਂ ਸਮਝਦਾ ਸਾਡਾ ਬਿਆਨੀਆਂ ਇਸ ਮੁਲਕ ਨੂੰ ਬਚਾਉਣਾ ਜਾਂ ਮਜ਼ਲੂਮਾਂ ਦੇ ਵਾਸਤੇ ਖਲੋਣਾ ਇਹ ਵੀ ਪੰਜਾਬ ਦਾ ਹੀ ਹੱਕ ਬਣਦਾ। ਔਰ ਯਕੀਨ ਜਾਣੋ ਇਸ ਨੂੰ ਤੁਸੀਂ ਸਿਆਸੀ ਬਿਆਨੀਆਂ ਦਾ ਨਾਂ ਦੇ ਲਓ, ਇਸ ਨੂੰ ਸਾਡਾ ਰਿਵਾਜ ਕਹਿ ਲਓ। ਔਰ ਮੈਂ ਜਿਹੜਾ ਪਿਛਲਾ ਇਲੈਕਸ਼ਨ ਗੁਜ਼ਰਿਆ ਹੈ, ਮੈਂ ਆਪ ਵੀ ਕੈਂਡੀਡੇਟ ਸਾਂ, ਮੈਂ ਤਾਂ ਸੱਚੀ ਗੱਲ ਇਸ ਇਲੈਕਸ਼ਨ 'ਚੋਂ ਪੰਜਾਬੀਆਂ ਨੇ ਵੇਖਿਆ ਪੰਜਾਬੀ ਵਾਕਈ ਬੜੇ ਨੌਜਵਾਨ ਨਸਲ ਦਲੇਰ ਹੈ। ਔਰ ਮੈਂ ਪੋਲਿੰਗ ਤੇ ਜਦੋਂ ਗਿਆ ਨਾ, ਮੈਂ ਵੜਾਇਚ ਸਾਹਿਬ ਦਾ ਮੇਰਾ ਇਲਾਕਾ ਹੈ ਇੱਕ, ਯਕੀਨ ਕਰੋ ਬੱਚੀਆਂ ਤੇ ਬੱਚੇ ਉਹ ਮੇਰੇ ਲੋ ਵੇਖ ਕੇ ਹੱਸਦੇ ਵੀ ਆਣ ਤੇ ਨਾਲ ਇੰਝ ਵੀ ਕਰਦੇ ਆਣ, ਅੱਖਾਂ ਨਾਲ ਇਸ਼ਾਰੇ ਕਰਦੇ ਆਣ। ਮੈਂ ਕਿਹਾ ਪਤਾ ਨਹੀਂ ਹੁਣ ਕੀ ਹੈ, ਸਮਝ ਤਾਂ ਮੈਂ ਨਾ ਹੀ ਆਈ ਜਿਹੜੀ ਮੈਂ ਬੋਲ ਨਹੀਂ ਸਕਦਾ, ਕਿਉਂਕਿ ਮੈਂ ਪੰਜਾਬੀ ਹਾਂ, ਮੈਨੂੰ ਪਤਾ ਹੈ ਫੰਕਸ਼ਨ ਕਿੱਥੇ ਪਿਆ ਹੁੰਦਾ ਤੇ ਮੈਂ ਬੋਲ ਨਹੀਂ ਸਕਦਾ। ਤੇ ਤੁਸੀਂ ਵੀ ਨਾ ਬੋਲਿਆ ਜੇ, ਅਮਲ ਕਰਿਆ ਜੇ, ਬੋਲਿਆ ਜੇ ਨਾ। ਬੋਲਣਾ ਕੰਮ ਇਰਾਂਦਾ ਹੈ, ਤੁਹਾਡਾ ਮੇਰਾ ਘੱਟ ਹੀ ਹੈ, ਮੇਰਾ ਤਾਂ ਥੋੜਾ ਜਿਹਾ ਹੈ, ਤੁਹਾਡਾ ਨਹੀਂ। ਗੱਲ ਇਹ ਕਿ ਅਸੀਂ ਯਕੀਨ ਕਰੋ ਐਜ਼ ਏ ਪੰਜਾਬੀ ਮੈਨੂੰ ਫਖਰ ਹੋਇਆ, ਮੈਂ ਇਮਰਾਨ ਖਾਨ ਦੀ ਕਾਬੀਨਾ 'ਚ ਵੀ ਰਿਹਾ ਨਾ ਜੀ, ਮੈਂ ਪਠਾਣਾ ਨੂੰ ਵੀ ਉੱਥੇ ਵੇਖਿਆ। ਮੈਂ ਤੁਹਾਨੂੰ ਇੱਕ ਗੱਲ ਸੁਣਾਵਾਂ, ਹੁਣ ਮੇਰੀ ਗੱਲ ਸੁਣ ਕੇ ਫਿਰ ਤੁਸੀਂ ਮੈਨੂੰ ਆਖਣਾ ਮੇਰੀ ਗੱਲ ਪੂਰੀ ਹੋ ਲੈਣੀ। ਮੇਰੀ ਗੱਲ ਤਾਂ ਸੁਣੋ ਹੁਣ। ਹੈਲੋ ਹੁਣ ਖਾਮੋਸ਼ੀ ਪਲੀਜ਼। ਗੱਲ ਸੁਣ ਕੇ ਤੁਸੀਂ ਨਾਰਾ ਨਹੀਂ ਮਾਰਨਾ। ਮੈਂ ਖੁਦਾ ਦੀ ਕਸਮ ਸੱਚੀ ਗੱਲ ਕਰਾਂਗਾ, ਤਾਰੀਖੀ ਗੱਲ ਕਰਾਂਗਾ। ਮੈਂ ਬੜਾ ਨਾ ਇੰਪ੍ਰੈਸ ਹਾਂ ਪਠਾਣਾ ਤੋਂ। ਮੈਂ ਸਪੀਕਰ ਲਾਈਵ ਗੱਲ ਕਰ ਰਿਹਾ, ਇਮਰਾਨ ਖਾਨ ਦੀ ਕਾਬੀਨਾ 'ਚ ਜਦੋਂ ਵੀ ਰਾਏ ਕੋਈ ਦੇਵੀ ਦੀ ਸੀ ਨਾ, ਅੱਛਾ ਮੇਰੇ ਜ਼ਿਹਨ 'ਚ ਇਹ ਸੀ ਕਿ ਪਠਾਨ ਜਿਹੜੇ ਨੇ ਅਕਸਰੀਅਤ ਹੁਕਮਰਾਨ ਪਖਤੂਨ ਦੀ, ਮੈਂ ਆਮ ਪਖਤੂਨ ਦੀ ਗੱਲ ਨਹੀਂ ਕਰ ਰਿਹਾ, ਮੈਂ ਜਿਹੜੇ ਸਿਆਸੀ ਸਨ, ਮੇਰੇ ਖਿਆਲ ਸੇ ਤੇ ਬੜੀ ਸੱਚੀ ਖੋਲ ਕੇ ਬੜੀ ਬਲੰਟ ਗੱਲ ਕਰਦੇ ਨੇ, ਬੜੇ ਤਕੜੇ ਨੇ, ਬੜੀ ਖੋਲ ਕੇ ਗੱਲ ਕਰਦੇ ਨੇ। ਯਕੀਨ ਕਰੋ ਜਦੋਂ ਕਾਬੀਨਾ 'ਚ ਬੈਠੇ ਸਨ ਨਾ, ਕਈ ਫੈਸਲੇ ਆਉਣੇ, ਮਲਕ ਸਾਹਿਬ ਨੂੰ ਪਤਾ, ਵੜਾਇਚ ਸਾਹਿਬ ਨੂੰ ਪਤਾ, ਉੱਥੇ ਬੋਲਣਾ ਬੜਾ ਔਖਾ ਹੁੰਦਾ ਹੈ ਹੁਕਮਰਾਨਾਂ ਕੋਲ, ਕੋਈ ਵੀ ਹੁਕਮਰਾਨ ਹੋਵੇ। ਤੇ ਮੈਂ ਜਿੱਥੇ ਮਾਲਤ ਵੇਖੀ ਤੇ ਮੈਂ ਉਹਨਾਂ ਪਠਾਣਾ ਨੇ ਗੱਲ ਸੁਣਾਈ, ਮੈਂ ਕਿਹਾ ਯਾਰ ਤੁਹਾਡੇ ਤੋਂ ਵੱਡਾ ਤਾਂ ਮੈਂ ਪਾਲਿਸ਼ੀਆ ਕੋਈ ਨਹੀਂ ਵੇਖਿਆ। ਮੈਂ ਆਖਿਆ ਮੈਂ ਪੰਜਾਬੀ ਹਾਂ, ਮੈਂ ਆਖਿਆ ਮੈਂ ਉਹਨਾਂ ਪਖਤੂਨਾ, ਮੈਂ ਤੇ ਪਖਤੂਨ ਤੇ ਬਲੋਚ ਬੜਾ ਦਲੇਰ ਸਮਝਿਆ ਸੀ, 2-3 ਬਲੋਚ ਵੀ ਸਨ। ਫਿਰ ਮੈਨੂੰ ਪਤਾ ਲੱਗਾ ਕਿ ਜਿਸ ਟਾਈਮ ਇੱਕ ਕਲਾਸ ਤੋਂ ਉੱਤੇ ਜਾਂਦੇ ਨੇ, ਉੱਥੇ ਇਹ ਥੱਲੇ ਆਵਾਮ ਨੂੰ ਨਾਰੇ ਕਿ ਮੈਂ ਪੰਜਾਬੀ ਦਲੇਰ ਹਾਂ, ਮੈਂ ਪਖਤੂਨ ਦਲੇਰ ਹਾਂ, ਮੈਂ ਸਾਰੇ ਉੱਤੇ ਜਾ ਕੇ ਨਾ ਸਾਰਿਆਂ ਦੀ ਗ੍ਰੇਡ 21 ਤੋਂ ਉੱਤੇ ਇਹਨਾਂ ਦਾ ਗ੍ਰੇਡ 1 ਹੋ ਜਾਂਦਾ ਹੈ। ਉੱਤੇ ਹੁਕਮਰਾਨਾਂ ਦੇ ਦਰਬਾਰ 'ਚੋਂ ਇਹ ਸਾਰਿਆਂ ਦਾ ਗ੍ਰੇਡ 1 ਹੁੰਦਾ ਹੈ। ਇਹ ਤੁਹਾਡੀ ਆਵਾਮ ਵਾਸਤੇ ਗੱਲਾਂ। ਮੈਂ ਜਿਤਨਾ ਦਰਬਾਰੀ ਸਿਆਸਤਦਾਨ ਉੱਥੇ ਬਲੋਚੀ ਵੇਖਿਆ ਨਾ ਇਕਤਦਾਰ ਦੇ ਈਵਾਨਾਂ 'ਚ, ਜਾਂ ਜਿਤਨਾ ਮੈਂ ਪਖਤੂਨ ਵੇਖਿਆ ਦਰਬਾਰੀ ਕਿ ਮਜ਼ਹਬ ਦੇ ਟੱਚ ਤੇ ਸ਼ੁਰੂ ਹੋ ਜਾਣਾ, ਰਿਆਸਤ ਮਦੀਨਾ ਨੇ ਸ਼ੁਰੂ ਹੋ ਜਾਣਾ, ਉਹ ਮੈਂ ਆਖਣਾ ਖੁਦਾ ਦਿਆਂ ਬੰਦਿਓ, ਗੱਲ ਹੋ ਰਹੀ ਹੈ ਪੰਜਾਬ ਦੀ ਹੁਕਮਰਾਨੀ ਦੇ ਤਰਜ਼ ਤੇ, ਗੱਲ ਹੋ ਰਹੀ ਹੈ ਪਾਣੀ ਤੇ, ਗੱਲ ਹੋ ਰਹੀ ਹੈ ਆਬਾਦੀ ਤੇ, ਤੁਸੀਂ ਉਹ ਰਿਆਸਤ ਮਦੀਨਾ ਨੂੰ ਖਿੱਚ ਕੇ ਲਿਆਉਂਦੇ ਹੋ। ਔਰ ਇਹ ਇਨਸਾਨ ਦੇ ਅੰਦਰ ਦਾ ਬਰੀਡ ਜਾਂ ਕਲਚਰ ਹੁੰਦਾ ਹੈ, ਜਾਂ ਇਲਾਕਾਈ ਹੁੰਦੀ, ਜਾਂ ਅੱਲਾ ਦੀ ਕੋਈ ਰਹਿਮਤ ਹੁੰਦੀ ਹੈ। ਇਸ ਤੋਂ ਇਹ ਸੋਚ ਛੱਡ ਦਿਓ ਕਿ ਇੱਕ ਕੋਈ ਮਿਸਾਲ ਹੈ, ਪੰਜਾਬ 'ਚ ਵੀ ਬੜੇ ਤਕੜੇ ਬੜਾ ਬਿਆਨੀਆਂ ਸਾਡਾ ਚੱਲਿਆ ਹੈ। ਔਰ ਮੈਂ ਅੱਜ ਵੀ ਇਸ ਗੱਲ ਤੇ ਕਾਇਮ ਹਾਂ ਕਿ ਇਹ ਹੁਣ ਵੀ ਪਾਕਿਸਤਾਨ ਨੂੰ ਬਚਾਉਣਾ ਪੰਜਾਬ ਨੇ, ਲੇਕਿਨ ਅਸੀਂ ਸਾਰਿਆਂ ਜਿੱਕਣ ਸਾਡਾ ਅੱਗੇ ਖੁੱਲਾ ਦਿਲ ਹੈ। ਅੱਜ ਵੀ ਯਕੀਨ ਕਰੋ ਪੰਜਾਬੀਆਂ ਨੂੰ ਮਾਰਿਆ ਜਾਂਦਾ ਨਾ ਵਿਚਾਰਿਆਂ ਨੂੰ, ਲੇਕਿਨ ਸਾਡੇ ਕੋਲ ਕੋਈ ਰਿਐਕਸ਼ਨ ਨਹੀਂ ਹੁੰਦਾ। ਇਹੀ ਸਾਡਾ ਵੱਡਾ ਪਨ ਹੈ ਔਰ ਅਸਾਂ ਫਿਰ ਵੀ ਇਸੇ ਵੱਡੇ ਪਨ ਦਾ ਮੁਜ਼ਾਹਰਾ ਕਰਨਾ, ਕਿਉਂਕਿ ਅਗਰ ਇਹ ਪਾਕਿਸਤਾਨ ਬਚਾਉਣਾ ਹੈ ਤੇ ਇਹਦਾ ਪਹਿਲਾ ਫਰਜ਼ ਵੀ ਪੰਜਾਬੀਆਂ ਦਾ ਹੈ। ਤੇ ਬਾਕੀ ਜਿਹੜਾ ਉਹ ਗੱਲ ਕਰਦੇ ਨਾ ਕਿ ਪੰਜਾਬੀ ਖਾ ਗਿਆ, ਇਹ ਹੋ ਗਿਆ, ਐਡੇ ਕੂੜੇ ਉਹ ਵੀ ਨਹੀਂ ਜਿਹੜੇ ਸਾਡੇ ਤਕੜੇ ਰਹਿਣ ਨਾ। ਗੱਲ ਇਹ ਕਿ ਮਲਕ ਅਹਿਮਦ ਖਾਨ ਤੇ ਮੈਂ ਸਾਡੇ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਦੇ ਟਿੱਲਾਂ ਤੇ ਅਸੀਂ ਤਕੜੇ ਨਹੀਂ ਹੋਏ। ਵੜਾਇਚ ਸਾਹਿਬ ਨੂੰ ਵੀ ਪਤਾ ਹੈ ਉਸ ਕਲਚਰ ਦਾ। ਜਿਹੜੇ ਅੱਜ ਹੁਕਮਰਾਨਾਂ ਦਾ ਤਰਜ਼ ਜਿਹੜਾ ਅੱਜ ਦੌਰ ਓਵਰਆਲ ਆ ਗਿਆ, ਇਹਦਾ ਦਾ ਕੋਈ ਜ਼ਬਾਨਾਂ ਨਾਲ, ਪੰਜਾਬੀਆਂ ਨਾਲ, ਇਹਨਾਂ ਚੀਜ਼ਾਂ ਨਾਲ ਤਲਕ ਨਹੀਂ। ਸਰਮਾਇਆਦਾਰਾਂ ਦਾ ਇੱਕ ਵੱਖਰਾ ਮਜ਼ਹਬ ਹੈ, ਭਾਵੇਂ ਉਹ ਪੰਜਾਬੀ ਹੈ, ਭਾਵੇਂ ਉਹ ਪਖਤੂਨ ਹੈ, ਭਾਵੇਂ ਉਹ ਕੋਈ ਹੈ, ਭਾਵੇਂ ਉਹ ਬਿਊਰੋਕਰੇਟ ਹੈ, ਭਾਵੇਂ ਉਹ ਜਰਨੈਲ ਹੈ। ਤੇ ਲਿਹਾਜ਼ਾ ਸਰਮਾਇਆਦਾਰਾਂ ਦੇ ਖਿਲਾਫ ਜਹਾਦ ਵੀ ਅੱਗੇ ਵੀ ਪੰਜਾਬ ਨੇ ਪਹਿਲੇ ਕੀਤਾ ਹੈ, ਮੈਂ ਇਹਨਾਂ ਨਾਲ ਬਿਲਕੁਲ ਇਤਫਾਕ ਕਰਦਾ, ਅੱਗੋਂ ਵੀ ਸਾਡੇ ਬਿਆਨੀਆਂ ਨੇ ਉਸ ਦੇ ਖਿਲਾਫ ਜਹਾਦ ਕਰਨਾ ਇਨਸ਼ਾਅੱਲਾ ਹੋਏਗਾ। ਬਹੁਤ ਸ਼ੁਕਰੀਆ।
ਚੰਦ ਸਾਹਿਬ ਨੇ ਬੜਾ ਅਵਾਮੀ ਅੰਦਾਜ਼ ਦੇ ਵਿੱਚ ਆਪਣਾ ਮੌਕਫ ਬਿਆਨ ਕੀਤਾ। ਸਪੀਕਰ ਸਾਹਿਬ ਦੇ ਆਉਣ ਤੋਂ ਪਹਿਲੇ ਨਾ ਉਹਨਾਂ ਦੇ ਸਟਾਫ ਦੇ ਵਿੱਚੋਂ ਨਾ ਉਹਨੇ ਇੱਕ ਪਰਚੀ ਮੇਰੇ ਸਾਹਮਣੇ ਰੱਖੀ ਕਿ ਮਲਕ ਮੁਹੰਮਦ ਅਹਿਮਦ ਖਾਨ ਉਹਨਾਂ ਦਾ ਨਾਂ ਪੂਰਾ ਲੈਣਾ ਹੈ। ਤੇ ਮੈਂ ਦਿਲ 'ਚ ਸੋਚ ਰਿਹਾ ਹਾਂ ਕਿ ਸ਼ੇਰ ਦਾ ਤੇ ਜਿਹੜਾ ਵੀ ਨਾਂ ਲਵੋ ਉਹ ਪੂਰਾ ਹੀ ਹੁੰਦਾ ਹੈ। ਤੇ ਮਲਕ ਸਾਹਿਬ ਪਿਛਲੇ ਸਾਲ ਵੀ ਮਿਹਰਬਾਨੀ ਫਰਮਾਈ, ਉਹ ਤਸ਼ਰੀਫ ਲਿਆਏ। ਮੈਂ ਤੇ ਖਾਜਾ ਸਾਦ ਰਫੀਕ ਸਾਹਿਬ ਗੱਲ ਕਰ ਰਹੇ ਸਨ ਕਿ ਯਾਰ, ਉਹ ਕਹਿਣ ਲੱਗੇ ਕਿ ਯਾਰ ਠੀਕ ਹੈ ਲੇਕਿਨ ਮੇਰੇ ਤੋਂ ਵੀ ਅੱਛਾ ਬੁਲਾਰ ਮਲਕ ਅਹਿਮਦ ਖਾਨ ਸਿਆਣਾ ਵੀ ਹੈ, ਗੱਲ ਵੀ ਬੜੀ ਸਹੀ ਕਰਦੇ ਨੇ। ਤੇ ਉਹਨਾਂ ਦੀ ਮਿਹਰਬਾਨੀ ਕਿ ਉਹ ਤਸ਼ਰੀਫ ਲਿਆਏ ਅੱਜ। ਮਲਕ ਸਾਹਿਬ ਦਾ ਇਹ ਕ੍ਰੈਡਿਟ ਹੈ ਕਿ ਪੰਜਾਬ ਦੀ ਤਾਰੀਖ ਦੇ ਵਿੱਚ ਪਾਕਿਸਤਾਨ ਬਣਨ ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਉਹਦੇ ਵਿੱਚ ਤੁਹਾਨੂੰ ਅਸੈਂਬਲੀ ਦੇ ਵਿੱਚ ਪੰਜਾਬੀ ਬੋਲਣ ਲਈ ਸਪੀਕਰ ਦੀ ਇਜਾਜ਼ਤ ਦੀ ਲੋੜ ਨਹੀਂ। ਮਲਕ ਸਾਹਿਬ, ਤੁਹਾਡੇ ਤੋਂ ਪਹਿਲਾਂ ਸੁਹੇਲ ਵੜਾਈ ਸਾਹਿਬ ਔਰ ਚੰਦ ਸਾਹਿਬ ਵੀ ਤੁਹਾਡੇ ਸਾਹਮਣੇ ਜਿਹੜੀ ਉਹ ਜ਼ਿਆਦਾ ਗੱਲ ਕੀਤੀ ਹੈ। ਅਸੀਂ ਕਿਹਾ ਕਿ ਹੁਣ ਅਸੀਂ ਇਸ ਗੱਲ ਤੋਂ ਸਾਨੂੰ ਨਿਕਲ ਆਉਣਾ ਚਾਹੀਦਾ ਹੈ ਕਿ ਜੀ ਪੰਜਾਬੀ ਜਿਹੜੇ ਨੇ ਉਹ ਆਪਣੀ ਜ਼ੁਬਾਨ ਕੰਪਲੈਕਸ ਦੀ ਵਜ੍ਹਾ ਤੋਂ ਨਹੀਂ ਬੋਲਦੇ, ਬੜੇ ਜਿਹੇ ਲੋਕ ਬੋਲਦੇ ਨੇ। ਅਸਲ ਗੱਲ ਇਹ ਵੇ ਕਿ ਅਗਰ ਸਕੂਲਾਂ ਦੇ ਵਿੱਚ ਅੱਜ ਪੰਜਾਬੀ ਲੱਗ ਜਾਏ ਨਾ, ਤੇ 10 ਸਾਲਾਂ ਬਾਅਦ ਤੁਸੀਂ ਵੇਖਣਾ ਕਿ ਇੱਥੇ ਵੱਡੇ ਤੋਂ ਵੱਡਾ ਜਿਹੜਾ ਦਾਨਸ਼ਵਰ ਹੈ ਨਾ ਉਹ ਵੀ ਪੰਜਾਬੀ ਬੋਲੇਗਾ। ਔਰ ਪੰਜਾਬੀ ਦੀ ਸਿਰਫ ਬੋਲੀ ਦੀ ਗੱਲ ਨਹੀਂ, ਜਿਹੜਾ ਸਾਡਾ ਕਲਚਰ ਹੈ ਔਰ ਜਿਹੜੀ ਸਾਡੀ ਰਵਾਇਤ ਨੇ, ਵੇਖੋ ਉਹ ਕੌਮ, ਉਹ ਨਸਲਾਂ, ਉਹ ਮੁਆਸ਼ਰੇ ਬਾਕੀ ਰਹਿੰਦੇ ਨੇ ਕਿ ਜਿਹੜੀਆਂ ਆਪਣੀਆਂ ਭੈੜੀਆਂ ਸ਼ੈਵਾਂ ਛੱਡਣ ਤੇ ਚੰਗੀਆਂ ਅਪਣਾਉਣ। ਅਗਰ ਕੋਈ ਸਾਡੇ ਵਿੱਚ ਖਾਮੀ ਹੈ ਤਾਂ ਸਾਨੂੰ ਉਹ ਛੱਡਣ ਦੇ ਵਿੱਚ ਵੀ, ਉਹਦੇ ਤੇ ਮਾਦਰਤ ਕਰਨ ਦੇ ਵੀ ਕੋਈ ਹਰਜ ਨਹੀਂ। ਲੇਕਿਨ ਜਿਹੜੀਆਂ ਸਾਡੀਆਂ ਵੈਲਿਊਜ਼ ਦਰੁਸਤ ਨੇ, ਜਿਹੜੀਆਂ ਠੀਕ ਨੇ, ਉਹਨਾਂ 'ਤੇ ਸਾਨੂੰ ਮਾਣ ਵੀ ਕਰਨਾ ਚਾਹੀਦਾ ਤੇ ਉਹਨੂੰ ਸਾਨੂੰ ਅੱਗੇ ਵੀ ਵਧਾਉਣਾ ਚਾਹੀਦਾ। ਔਰ ਜਿਹੜੀ ਇਸ ਤੋਂ ਵੀ ਅਗਲੀ ਗੱਲ ਹੈ, ਜਿਹੜੀ ਹੁਕਮਰਾਨੀ ਦੀ ਲੈਵਲ 'ਤੇ ਅਪਣਾਉਣ ਦੀ ਲੋੜ ਹੈ ਕਿ ਕਿਸੇ ਇਹ ਕਹਿਣਾ ਹੈ ਕਿ ਜੀ ਹਮ यहाँ ना पंजाबी हैं, ना बलोच हैं, ना पठान हैं, ना हम पंजाबी हैं। ਉਹ ਬਈ ਅਸੀਂ ਸਭ ਕੁਝ ਹੈ ਵਾਂ ਤੇ ਫਿਰ ਅਸੀਂ ਪਾਕਿਸਤਾਨ ਆ। ਇੱਕ ਦੂਜੇ ਦੀ ਇੱਜ਼ਤ ਕਰੋ, ਇਹਤਰਾਮ ਕਰੋ, ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੀ ਹੋਂਦ ਹੀ ਛੱਡ ਦਿਓ। ਮੈਂ ਮਲਕ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣਾ ਜ਼ਰਾ ਨੁਕਤਾ ਨਜ਼ਰ ਬਿਆਨ ਕਰਨ। जी बिस्मिल्लाहिर्रहमानिर्रहीम। मैं घुमन साहब पहले तो तुहाडे कोलों ते बाकी जिन्ने लोग इत्थे बैठे ने इन्हां सारियां तो देर ना लान ते मैं माफ़ी मंगना। मैं असल च अपने पिंड एक फौतगी दे सिलसिले च मसरूफ सां। थोड़ा लाउड थोड़ा करना साउंड प्लीज़। ਤੇ ਜਿਸਲੇ मैं कोशिश की तो इत्थे ਲਾਹੌਰ ਨੂੰ, ਕਸੂਰੋਂ ਲਾਹੌਰ ਨੂੰ ਆਉਂਦਿਆਂ ਇੱਕ ਟ੍ਰੈਫਿਕ ਦਾ ਇੱਕ ਅਜ਼ਾਬ ਹੈ। ਇੰਝ ਲੱਗਦਾ ਜਿਵੇਂ ਇਨਸਾਨਾਂ ਦਾ ਸਮੁੰਦਰ ਉੱਗਿਆ ਹੋਇਆ, ਜਿੰਨਾ ਵੀ ਚਾਰਾ ਕਰੀਏ 2 ਘੰਟੇ ਤੇ ਕਿਤੇ ਨਹੀਂ ਗਿਆ। ਮੈਨੂੰ ਜਿਸ ਵੇਲੇ ਤੁਹਾਡਾ ਦਾਵਤਨਾਮਾ ਮਿਲਿਆ, ਮੈਨੂੰ ਖਾਇਸਾਦ ਰਫੀਕ ਸਾਹਿਬ ਦੀ ਕਾਲ ਆਈ। ਤੁਹਾਡੇ ਵੱਲੋਂ ਵੀ ਆਂਦਾ ਤੇ ਮੈਨੂੰ ਓਨਾ ਹੀ ਮੋਤਬਰ ਸੀ। ਸ਼ਾਇਦ ਮੁਮਕਿਨ ਹੈ ਮੇਰੇ ਨਾਲ ਰਾਬਤਾ ਕਰਨ 'ਚ ਕੋਈ ਦਿੱਕਤ ਪੇਸ਼ ਆਈ ਹੋਵੇ। ਬਰਕੈਫ ਪਿਛਲੇ ਸਾਲ ਵੀ ਤੁਹਾਡੇ ਹੁਕਮਨਾਮੇ 'ਤੇ ਹਾਜ਼ਰ ਹੋਇਆ ਸਾਂ ਤੇ ਬੜਾ ਹੀ ਅੱਛਾ ਲੱਗਾ ਸੀ ਆ ਕੇ। ਅੱਜ ਦੇ ਵੀ ਇਸ ਤੁਹਾਡੇ ਦਾਵਤਨਾਮੇ ਦਾ ਜਿਹੜਾ ਤੁਹਾਡਾ ਪੰਜਾਬ ਦਾ ਸਿਆਸੀ ਬਿਆਨੀਆ, ਵੈਸੇ ਮੈਂ ਥੋੜ੍ਹਾ ਸੋਚੀ ਜ਼ਰੂਰ ਪਿਆ ਕਿ ਪੰਜਾਬ ਦਾ ਸਿਆਸੀ ਬਿਆਨੀਆ ਮੈਂ ਥੋੜ੍ਹੀ ਦੇਰ ਰੁਕਿਆ ਜ਼ਰੂਰ। ਤੇ ਫਿਰ ਜਿਵੇਂ ਕੋਈ ਚੀਜ਼ ਫਲੈਸ਼ ਕਰਦੀ ਹੈ, ਕੋਈ ਗੱਲ ਜ਼ਿਹਨ 'ਚ ਖੁੱਲ੍ਹਦੀ ਹੈ। ਮੈਨੂੰ ਕੁਛ ਗੱਲਾਂ ਖੁੱਲ੍ਹੀਆਂ ਜਿਹਦੇ ਤੋਂ ਮੈਨੂੰ ਜ਼ਰੂਰ ਇਹ ਅੰਦਾਜ਼ਾ ਹੋਇਆ ਕਿ ਇਹ ਸ਼ਾਇਦ ਤੁਸੀਂ ਬੜੀ ਇੱਕ ਜ਼ਰੂਰੀ ਗੱਲ ਹੈ ਜਿਹੜੀ ਕਰਨਾ ਚਾਹੁੰਦੇ ਜੀ। ਉਹ ਖੁੱਲ੍ਹੀ ਕਿਸ ਤਰ੍ਹਾਂ ਕਿ ਚੰਦ ਦਿਨ ਪਹਿਲੇ ਮੈਂ ਅੱਜ ਕੱਲ੍ਹ ਇੱਕ ਸਿਲਸਿਲਾ ਸ਼ੁਰੂ ਕੀਤਾ ਹੈ ਪੰਜਾਬ ਅਸੈਂਬਲੀ 'ਚ। ਮੇਰੀ ਸਿਰਫ ਇੰਨੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਬੱਚੇ ਡਿਗਰੀ ਕਾਲਜ 'ਚ ਜਾਂ ਯੂਨੀਵਰਸਿਟੀ 'ਚ ਪੜ੍ਹ ਰਹੇ ਨੇ, ਭਾਵੇਂ ਉਹ ਕੋਈ ਡੀ ਜੀ ਖਾਂ ਦੇ ਨੇ, ਭਾਵੇਂ ਅਟਕ ਦੇ ਨੇ, ਚਾਹੇ ਕਸੂਰ ਦੇ ਨੇ, ਲਾਹੌਰ ਦੇ ਨੇ, ਕਿਤੋਂ ਦੇ ਨੇ, ਲਮਜ਼ ਹੋਵੇ ਜਾਂ ਗਵਰਨਮੈਂਟ ਕਾਲਜ ਹੋਵੇ ਜਾਂ ਕਿਸੇ ਵੀ ਛੋਟੇ ਜ਼ਿਲ੍ਹੇ ਦਾ ਡਿਗਰੀ ਕਾਲਜ ਹੋਏ, ਇਹਨਾਂ ਸਾਰੇ ਬੱਚਿਆਂ ਨੂੰ ਅਵਾਮੀ ਨੁਮਾਇੰਦਗਾਨ ਦੇ ਆਵਾਮ ਦੇ ਨਾਲ, ਈਵਾਨ ਦੇ ਨਾਲ ਇਹਨਾਂ ਦੀ ਸ਼ਨਾਸਾਈ ਹੋਣੀ ਚਾਹੀਦੀ ਹੈ। ਔਰ ਇਹ ਲੋਕ ਅਸੈਂਬਲੀ ਆਉਣ ਔਰ ਅਸੈਂਬਲੀ ਦੀ ਕਾਰਵਾਈ ਦਾ ਹਿੱਸਾ ਬਣਨ, ਸਿਰਫ ਵੇਖਣ ਦੀ ਹੱਦ ਤੱਕ ਨਹੀਂ। ਅਤੇ ਮੈਂ ਉਹਨਾਂ ਨੂੰ ਕੋਈ ਐਸਾ ਫੋਰਮ ਦਿਆਂ
ਜਿੱਥੇ ਆ ਕੇ ਉਹ ਆਪਣੀ ਰਾਏ ਦਾ ਇਜ਼ਹਾਰ ਕਰ ਸਕਣ, ਖੁੱਲ੍ਹ ਕੇ ਗੱਲ ਕਰ ਸਕਣ ਜਿਹੜੀ ਵੀ ਕਰਨੀ ਹੋਏ। ਉਸ ਸਿਲਸਿਲੇ 'ਚ ਅਸੀਂ ਇੱਕ ਤਕਰੀਬ ਰੱਖੀ ਤੇ ਇੱਕ ਬੱਚੇ ਨੇ, ਕਿਸੇ ਕਾਲਜ ਦਾ ਨੌਜਵਾਨ ਬੱਚਾ ਸੀ, ਉਹਨੇ ਗੱਲ ਕੀਤੀ ਕਿ ਮੈਨੂੰ ਪੰਜਾਬੀ 'ਚ ਪੜ੍ਹਾਇਆ ਕਿਉਂ ਨਹੀਂ ਜਾਂਦਾ। ਮੈਂ ਸਭ ਤੋਂ ਜ਼ਿਆਦਾ ਗੱਲ ਆਪਦੀ ਮਾਦਰੀ ਜ਼ੁਬਾਨ 'ਚ ਬਿਹਤਰ ਸਮਝਣਾ, ਔਰ ਮੈਨੂੰ ਅਗਰ ਪੰਜਾਬੀ 'ਚ ਪੜ੍ਹਾਇਆ ਜਾਏ ਤਾਂ ਮੈਂ ਉਹਨੂੰ ਜ਼ਿਆਦਾ ਬਿਹਤਰ ਅੰਦਾਜ਼ ਵਿੱਚ ਸਿੱਖ ਵੀ ਸਕਾਂਗਾ ਅਤੇ ਅੱਗੇ ਲੈ ਕੇ ਚੱਲ ਵੀ ਸਕਾਂਗਾ, ਔਰ ਮੇਰੇ ਵਾਸਤੇ ਉਹ ਜ਼ਿਆਦਾ ਮੁਫੀਦ ਹੋਏਗੀ ਗੱਲ, ਬਿਹਤਰ ਹੋਏਗੀ ਗੱਲ। ਮੈਂ ਉਹਨਾਂ ਦੀ ਗੱਲ ਸੁਣੀ ਅਤੇ ਮੈਂ ਉਹਨਾਂ ਨੂੰ ਫਿਰ ਇਹ ਗੱਲ ਉਹਨਾਂ ਦੀ ਸੁਣਨ ਤੋਂ ਬਾਅਦ ਉਹਨੇ ਕਿਹਾ ਕਿ ਮੇਰਾ ਮਸਲਾ ਬੁਨਿਆਦੀ ਪੰਜਾਬੀ ਪੜ੍ਹਾਉਣ ਦਾ ਹੀ ਸਿਰਫ ਨਹੀਂ ਹੈ, ਮੈਂ ਪੰਜਾਬੀ ਨਾਲ ਪਿੱਛੇ ਦੇਖਣਾ ਹੋਇਆ ਕੀ। ਮੇਰਾ ਮਸਲਾ ਤਾਂ ਇਹ ਵੀ ਹੈ ਕਿ ਪੰਜਾਬੀ ਦਾ ਰਸਮੁਲ ਖਤ ਕਿਹੜੇ ਵੇਲੇ ਅਰਬੀ ਹੋਇਆ। ਮੈਨੂੰ ਦੇਖਣਾ ਪਏਗਾ ਕਿ ਜਿਹੜਾ ਉਰਦੂ ਦਾ ਰਸਮੁਲ ਖਤ ਮੈਂ ਅਰਬੀ ਰਸਮੁਲ ਖਤ ਵਿੱਚ ਪੰਜਾਬੀ ਲਿਖਣੀ ਸ਼ੁਰੂ ਕੀਤੀ, ਕਿਆ ਪੰਜਾਬ ਦੀ ਤਾਰੀਖ ਵਿੱਚ ਇਸ ਪੰਜਾਬ ਦੇ ਸਿਆਸੀ ਬਿਆਨੀਏ 'ਚ ਇਸ ਗੱਲ ਦਾ ਜਵਾਬ ਵੀ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ। ਅੱਛਾ ਚਲੋ, ਅਗਰ ਅੱਜ ਕੋਈ ਝਗੜਾ ਪਾਕਿਸਤਾਨ 'ਚ ਬੈਠੀਆਂ ਮੁਖਤਲਿਫ ਕੌਮਾਂ ਦਾ ਕਿਤੇ ਪੈ ਜਾਂਦਾ ਹੈ ਕਿ ਕਿਉਂ ਬਈ ਅਫਗਾਨਿਸਤਾਨ ਦੇ ਨਾਲ ਜਿਹੜੀ ਡਿਊਰੈਂਟ ਲਾਈਨ ਹੈ ਔਰ ਉਹ 22 ਬਣੀ ਹੋਈ ਹੈ ਝਗੜੇ ਦੀ, ਲਿਟਰਲੀ ਉਹ ਇੱਕ ਵਾਰਫੇਅਰ ਹੈ ਔਰ ਉਹ ਕਈ ਦਿਹਾਈਆਂ 'ਤੇ ਮੁਸ਼ਤਮਿਲ ਹੋ ਗਈ ਹੈ। ਪਾਕਿਸਤਾਨ ਦੇ ਵਜੂਦ ਦੇ ਨਾਲ ਔਰ ਉਸ ਤੋਂ ਵੀ ਕਬਲ ਪ੍ਰੀ ਪਾਰਟੀਸ਼ਨ ਇਹ ਡਿਊਰੈਂਟ ਲਾਈਨ ਦਾ ਝਗੜਾ ਮੌਜੂਦ ਪਿਆ ਰਿਹਾ ਹੈ। ਅਤੇ ਜ਼ਰਾ ਇਹ ਵੀ ਵੇਖੀਏ ਕਿ ਜਿਹੜੀ ਲਕੀਰ ਪੰਜਾਬ ਦੇ ਵਿੱਚ ਖਿਚੀਜੀ, ਉਹਦਾ ਵੀ ਕੋਈ ਮਸਲਾ ਹੈ ਕਿ ਪੰਜਾਬ ਦੇ ਸਿਆਸੀ ਬਿਆਨੀਏ 'ਤੇ ਉਸ ਲਕੀਰ ਦਾ ਵੀ ਕੋਈ ਅਸਰ ਹੈ। ਯਾਨੀ ਅੱਧਾ ਪੰਜਾਬ ਵੰਡਿਆ ਗਿਆ ਅਤੇ ਉਸ ਵੰਡ ਦਾ ਕਿਆ ਕੋਈ ਐਸਾ ਸਪਿਲ ਓਵਰ, ਕਿਆ ਪਾਕਿਸਤਾਨੀਅਤ 'ਤੇ ਵੀ ਉਹਦਾ ਕੋਈ ਸਪਿਲ ਓਵਰ ਹੈ। ਮੈਂ ਜਿਸ ਵੇਲੇ ਮੈਨੂੰ ਤੁਹਾਡਾ ਇਹ ਪੈਗਾਮ ਮਿਲਿਆ ਕਿ ਪੰਜਾਬ ਦਾ ਸਿਆਸੀ ਬਿਆਨੀਆ, ਅਤੇ ਮੇਰੇ ਜ਼ਿਹਨ 'ਚ ਮੁਖਤਲਿਫ ਸਵਾਲ ਸਨ ਜਿਹੜੇ ਉੱਠ ਰਹੇ ਸਨ, ਔਰ ਮੈਂ ਸੋਚ ਰਿਹਾ ਸਾਂ ਕਿ ਕੀ ਤੁਸੀਂ ਇਹ ਮੌਜੂ ਤੋਂ ਕੀ ਪੰਜਾਬ ਦਾ ਸਿਆਸੀ ਬਿਆਨੀਆ ਮੇ ਬੀ ਜਾਂ ਪਿਛੇ ਹੋਏ ਤਬਕਿਆਂ ਦੀ ਜਿਨ੍ਹਾਂ ਦੀ ਚੰਦ ਸਾਹਿਬ ਗੱਲ ਕਰ ਰਹੇ ਨੇ। ਚੰਦ ਸਾਹਿਬ ਇੱਕ ਬੜੀ ਤਵਾਨਾ ਆਵਾਜ਼ ਨੇ ਔਰ ਮੈਨੂੰ ਪਤਾ ਹੈ ਬੜੇ ਅਵਾਮੀ ਆਦਮੀ ਨੇ। ਨਾ ਸਿਰਫ ਇਹ ਇਹਨਾਂ ਦਾ ਪੂਰਾ ਜਿਹੜਾ ਪਿੱਛੇ ਸਿਲਸਿਲਾ ਹੈ, ਮੈਂ ਇਹਨਾਂ ਨੂੰ ਦੇਖਿਆ ਹੈ ਕਿ ਇਹਨਾਂ ਦੀ ਇੱਕ ਬੜੀ ਵੱਡੀ ਜੁੜੇ ਲੋਕ ਨੇ, ਅਤੇ ਬਿਲਕੁਲ ਇਸਤਹਿਸਾਲ ਦੇ ਖਿਲਾਫ ਜਿੱਥੇ ਕਿਸੇ 'ਤੇ ਮਾੜੇ ਬੰਦੇ ਨਾਲ ਜ਼ਿਆਦਤੀ, ਉਹ ਸਿਸਟਮ ਦੀ ਜ਼ਿਆਦਤੀ ਹੈ, ਭਾਵੇਂ ਉਹ ਮਾਲ ਪਟਵਾਰ ਦੀ ਹੈ, ਪੁਲਿਸ ਸਰਕਾਰ ਦੀ ਹੈ, ਕਿਸੇ ਦੀ ਵੀ ਗਿਣ ਲਓ, ਕਿਸੇ ਤਗੜੇ ਕਾਰੋਬਾਰੀ ਅਮੀਰ ਬੰਦੇ ਸਰਮਾਇਆਦਾਰ ਦੀ ਹੈ, ਮਜ਼ਦੂਰ ਦੇ ਨਾਲ ਉਹਦਾ ਧੱਕਾ ਹੈ। ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਚੰਦ ਸਾਹਿਬ ਆਵਾਜ਼ ਉਠਾਉਂਦੇ ਨੇ ਔਰ ਉਹ ਜਿਹੜੇ ਮਾੜੇ ਲੋਕ ਨੇ ਉਹਨਾਂ ਦੀ ਗੱਲ ਕਰਦੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਉਹ ਮਾੜੇ ਤਾਂ ਸਾਰੇ ਹੀ ਸਾਂਝੇ ਨੇ, ਇੱਕੋ ਜਿਹੇ ਮਾੜੇ ਨੇ। ਉਹ ਮਾੜੇ ਪੰਜਾਬ 'ਚ ਵੀ ਹੋ ਜਿਹੇ ਨੇ, ਉਹ ਮਾੜੇ ਸਿੰਧ 'ਚ ਵੀ ਹੋ ਜਿਹੇ ਨੇ, ਉਹ ਮਾੜੇ ਬਲੋਚਿਸਤਾਨ 'ਚ ਵੀ ਉਹ ਜਿਹੇ ਹੋਣਗੇ, ਕਸ਼ਮੀਰ 'ਚ ਵੀ ਉਹ ਜਿਹੇ ਹੋਣੇ ਨੇ। ਉਹ ਮਾੜੇ ਮੈਨੂੰ 100% ਯਕੀਨ ਹੈ ਕਿ ਮਾੜਾ ਮਾੜਾ ਹੀ ਹੈ ਅਤੇ ਤਗੜਾ ਤਗੜਾ ਹੀ ਹੈ, ਅਤੇ ਮਾੜੇ ਦੀ ਜਾਨ ਖਾਣ ਲਈ ਤਗੜਾ ਬੈਠਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਔਰ ਇਹ ਜ਼ਬਰ ਦਾ ਧੱਕਾ ਚੱਲਦਾ ਹੀ ਪਿਆ। ਬਰਕੈਫ ਪੰਜਾਬ ਕੁਛ ਬੁਨਿਆਦੀ ਚੀਜ਼ਾਂ ਮੰਗਦਾ ਹੈ, ਜਿਹੜੀਆਂ ਚੀਜ਼ਾਂ ਸਿਰਫ ਪੰਜਾਬੀ ਦੇ ਨਾਲ ਹੀ ਜੁੜੀਆਂ ਨੇ। ਪੰਜਾਬੀ ਸਿਰਫ ਪੰਜਾਬੀ ਜ਼ੁਬਾਨ ਦਾ ਨਾਂ ਨਹੀਂ ਹੈ, ਪੰਜਾਬੀ ਮੇਰਾ ਵੇ ਆਫ ਲਾਈਫ ਵੀ ਹੈ, ਪੰਜਾਬੀ ਮੇਰਾ ਰਹਿਤਲ ਵੀ ਹੈ। ਪੰਜਾਬ ਦੇ ਨਾਲ ਜਿਵੇਂ ਗੰਦਮ ਪੰਜਾਬ ਨਾਲ ਜੁੜੀ ਹੈ, ਗੰਦਮ ਦੀ ਪੰਜਾਬ ਨਾਲ ਜਿਹੜੀ ਜੁੜਤ ਹੈ ਇਹ ਸ਼ਾਇਦ ਕਿਤੇ ਗੰਦਮ ਪੈਦਾ ਕਰਨ ਵਾਲੇ ਹੋਰ ਮੁਲਕਾਂ 'ਚ ਹੋਵੇਗੀ, ਪਰ ਉਹ ਮੇਲਾ ਠੇਲਾ, ਉਹ ਫੈਸਟੀਵਿਟੀ ਜਿਹੜੀ ਮੇਰੀ ਰਹਿਤਲ ਨਾਲ ਹੈ ਉਹ ਸ਼ਾਇਦ ਕਿਤੇ ਹੋਰ ਨਹੀਂ ਹੈ। ਮੈਂ ਵੱਡੇ ਵੀਟ ਪ੍ਰੋਡਿਊਸਿੰਗ ਮੁਲਕਾਂ ਦਾ ਮੈਂ ਨਜ਼ਦੀਕ ਤੋਂ ਦੇਖਿਆ ਹੈ। ਯੂਨਾਈਟਿਡ ਸਟੇਟਸ ਹੈ, ਬਹੁਤ ਵੱਡਾ ਵੀਟ ਪ੍ਰੋਡਿਊਸਿੰਗ ਹੈ, ਬਟ ਇਟ ਇਜ਼ ਜਸਟ ਅ ਕ੍ਰੌਪ। ਉਹਦੇ ਨਾਲ ਕੋਈ ਉਹਦੀ ਫੈਸਟੀਵਿਟੀ ਉਹਦੇ ਨਾਲ ਨਹੀਂ ਜੁੜੀ। ਮੇਰੇ ਬਿਲਕੁਲ ਹਮਸਾਏ 'ਚ ਨੇਬਰਸ ਵਿੱਚ ਸਿੰਧ ਹੈ। ਸਿੰਧ ਬਹੁਤ ਵੱਡੀ ਵੀਟ ਪ੍ਰੋਡਿਊਸਿੰਗ ਪ੍ਰੋਵਿੰਸ ਹੈ, ਲੇਕਿਨ ਉਹਦੀ ਕੋਈ ਫੈਸਟੀਵਿਟੀ ਇਹਦੇ ਨਾਲ ਨਹੀਂ ਜੁੜੀ, ਕੋਈ ਵੇ ਆਫ ਲਾਈਫ ਦਾ ਰਿਸ਼ਤਾ ਉਹਦੇ ਨਾਲ ਨਹੀਂ ਹੈ। ਪੰਜਾਬ ਦੇ ਨਾਲ ਮੇਰੀ ਹੋਰ ਕਈ ਚੀਜ਼ਾਂ ਦੀ ਜੁੜਤ ਹੈ, ਜਿਹੜੀ ਮੇਰੀ ਪੰਜਾਬ ਦੇ ਮੇਰੇ ਮੌਸਮ ਪੰਜਾਬ ਦੇ ਦੁਨੀਆ 'ਚ ਕਿਤੇ ਨਹੀਂ, ਜਿਹੜੀ ਮੇਰੀ ਪੰਜਾਬ ਦੀ ਅੱਜ ਸਮੌਗ
ਸ਼ਾਇਦ ਅੱਜ ਪੰਜਾਬ ਦੇ ਹਿੱਸੇ 'ਚ ਆ ਗਈ, ਕਿਸੇ ਹੋਰ ਪਾਸੇ ਨਹੀਂ। ਤੇ ਪੰਜਾਬ ਤਕਾਜ਼ਾ ਕਰ ਰਿਹਾ ਹੈ ਕਿ ਜਿਹੜਾ ਐਡਾ ਹਰਾ ਭਰਾ ਸੀ ਪੰਜਾਬ, ਜਿਹੜਾ ਐਡਾ ਰਹਿਣ ਵਾਲੀ ਥਾਂ ਸੀ ਕਿ ਦੁਨੀਆ ਇਹਨੂੰ ਇੱਕ ਜਗ੍ਹਾ ਦੇ ਤੌਰ ਤੇ ਵੇਖ ਰਹੇ ਸੀ, ਅੱਜ ਇੱਥੇ ਮੇਰਾ ਸਾਹ ਲੈਣਾ ਔਖਾ ਹੋਇਆ। ਤੇ ਮੈਂ ਹੁਣ ਵੱਡੇ ਵੱਡੇ ਖੁਦਾਵਾਂ ਨੂੰ, ਵੱਡੇ ਵੱਡੇ ਰੱਬਾਂ ਨੂੰ ਕੀ ਕਰਾਂ? ਮੈਨੂੰ ਤਾਂ ਛੋਟੇ ਛੋਟੇ ਆਈ ਨੀਡ ਸਮਾਲ ਗੋਡਸ ਆਫ ਸਮਾਲ ਥਿੰਗਸ। ਮੈਨੂੰ ਜਿਹੜਾ ਮੇਰੀ ਆਬੋ ਹਵਾ ਸਾਫ਼ ਕਰ ਦੇ, ਜਿਹੜਾ ਇਸ ਸਮੌਗ ਤੋਂ ਮੇਰੀ ਜਾਨ ਛੁਡਾ ਦੇ, ਜਿਹੜਾ ਮੇਰੇ ਇਸ ਯੂਰੋ 2 ਡੀਜ਼ਲ ਨੂੰ ਬੰਦ ਕਰ ਦੇ ਪਾਕਿਸਤਾਨ 'ਚ, ਅਤੇ ਇਸ ਕਾਲੇ ਡੀਜ਼ਲ ਨੂੰ ਬੰਦ ਪੰਜਾਬ 'ਚ ਕਰ ਦੇ। ਔਰ ਇਹ ਪੰਜਾਬ ਚੀਕਾਂ ਮਾਰ ਮਾਰ ਕੇ ਕਹਿ ਰਿਹਾ ਕਿ ਇਹਨੂੰ ਕੋਈ ਯੂਰੋ 5 ਚਲਾਓ, ਕੁਛ ਮੈਨੂੰ ਜ਼ਿੰਦਾ ਰਹਿਣ ਦਾ ਹੱਕ ਰੱਖੋ। ਮੈਨੂੰ ਇੱਥੋਂ ਇਸ ਕਾਲੇ ਧੂੰਏਂ ਤੋਂ, ਇਸ ਕਾਲੀ ਚਿਮਨੀ ਤੋਂ, ਇਸ ਗੰਧ ਤੋਂ, ਇਹ ਮੇਰੇ ਪੰਜਾਬ ਦਾ ਅੱਜ ਤੁਸੀਂ ਕਿਤੇ ਪੂਰੀ ਦੁਨੀਆ ਦੇ ਦਿੱਲੀ ਤੋਂ ਲੈ ਕੇ ਪੰਜਾਬ ਇੱਥੋਂ ਤੱਕ ਪੰਜਾਬ ਹੀ ਹੈ। ਅਤੇ ਕਿਉਂ ਇਸ ਮੁਸ਼ਕਿਲ 'ਚ ਫਸ ਗਏ, ਸਿਆਪੇ 'ਚ ਫਸ ਗਏ ਕਿ ਉੱਥੇ ਸਾਹ ਲੈਣਾ ਵੀ ਪੰਜਾਬ 'ਚ ਔਖਾ ਹੋਇਆ। ਅਤੇ ਪੰਜਾਬ ਦਾ ਬਿਆਨੀਆ ਇਹ ਸਿਆਸੀ ਹੈ ਕਿ ਨਹੀਂ, ਕਿ ਮੈਨੂੰ ਇੱਥੇ ਜ਼ਿੰਦਾ ਰਹਿਣ ਲਈ ਇੱਕ ਫਜ਼ਾ ਚਾਹੀਦੀ ਹੈ, ਇਹ ਮੈਂ ਤੁਹਾਡੇ 'ਤੇ ਛੱਡਣਾ। ਬਹਰਹਾਲ ਇਹ ਮਸਲੇ ਨੇ, ਮੇਰੀ ਵੇ ਆਫ ਲਾਈਫ ਮੇਰੇ ਤੋਂ ਖੁਸ਼ ਹੈ, ਮੇਰੀ ਇੱਥੇ ਜ਼ਿੰਦਾ ਰਹਿਣ ਦੀ, ਸਾਹ ਲੈਣ ਦੀ ਜਿਹੜੀ ਮੇਰੀ ਇੱਥੇ ਜ਼ਿੰਦਗੀ ਸੀ ਉਹ ਮੇਰੇ ਤੋਂ ਖੁਸ਼ ਹੈ। ਅਤੇ ਫਿਰ ਮੇਰਾ ਬਿਆਨੀਆ ਕੀ ਹੋਣਾ ਚਾਹੀਦਾ ਹੈ, ਮੈਂ ਇਹਦੇ 'ਤੇ ਵੀ ਸੋਚਦਾ ਰਿਹਾ। ਹਾਂ, ਕਿਆ ਤਾਲੀਮੀ ਨਿਜ਼ਾਮ ਦੇ ਵਿੱਚ ਜਿਹੜਾ ਸਿਲਸਿਲਾ ਹੈ ਇਹ ਲਿਖਾਈ ਪੜ੍ਹਾਈ ਵਾਲਾ, ਇਹਦੇ 'ਚ ਕਿੰਨਾ ਕੁ ਕੰਮ ਪੰਜਾਬੀ 'ਚ ਅਸੀਂ ਕਰ ਲਿਆ? ਮੈਨੂੰ ਉਸ ਦਿਨ ਘੁੰਮਣ ਸਾਹਿਬ ਮਿਲੇ, ਉਹਨਾਂ ਨੇ ਕੁਛ ਮੈਨੂੰ ਕਿਤਾਬਾਂ ਦਿੱਤੀਆਂ ਕਿ ਪੰਜਾਬੀ 'ਚ ਅਸੀਂ ਬੜਾ ਤਰਜਮਾ ਕੀਤਾ, ਬੜੀ ਅੱਛੀ ਗੱਲ, ਬੜਾ ਅੱਛਾ ਕੰਮ ਹੋਇਆ। ਤੁਹਾਨੂੰ ਪਤਾ ਹੈ ਬੁੱਲੇ ਸ਼ਾਹ ਅਤੇ ਸਾਡੇ ਭਾਈ ਚੌਧਰੀ ਮਨਜ਼ੂਰ ਅਹਿਮਦ ਸਾਹਿਬ, ਬੜੀ ਉਹਨਾਂ ਦੀ ਤਹਿਰੀਕ ਹੈ ਇਸ ਸਿਲਸਿਲੇ 'ਚ। ਔਰ ਮੈਨੂੰ ਗੋ ਅਸੀਂ ਸਿਆਸੀ ਤੌਰ 'ਤੇ ਮੁਖਾਲਿਫ ਜਮਾਤਾਂ 'ਚ ਖੜ੍ਹੇ ਹਾਂ, ਲੇਕਿਨ ਮੈਨੂੰ ਉਹਨਾਂ ਦਾ ਬਹੁਤ ਇਹਤਰਾਮ ਹੈ ਔਰ ਮੇਰੇ ਜ਼ਿਲ੍ਹੇ ਤੋਂ ਨੇ। ਔਰ ਉਹਨਾਂ ਨੇ ਬੁੱਲੇ ਸ਼ਾਹ ਦੇ 'ਤੇ ਬਹੁਤ ਕੰਮ ਕੀਤਾ ਹੈ, ਪੰਜਾਬੀ ਲਈ ਬਹੁਤ ਕੰਮ ਕੀਤਾ ਹੈ। ਉਹਨਾਂ ਦੀ ਇੱਕ ਬੜੀ ਸ਼ਦੀਦ ਖਵਾਹਿਸ਼ ਹੈ ਕਿ ਉੱਥੇ ਇੱਕ ਬੁੱਲੇ ਸ਼ਾਹ ਯੂਨੀਵਰਸਿਟੀ ਵੀ ਹੋਵੇ। ਔਰ ਮੈਂ ਉਹਨਾਂ ਨੂੰ ਕਿਹਾ ਕਿ ਬੇਸ਼ੱਕ ਉਹਦਾ ਚਾਰਟਰ ਤੁਹਾਨੂੰ ਮੈਂ ਬਣਾ ਕੇ ਭੇਜ ਦਿਆਂ, ਫੰਡਸ ਉਹਦੇ ਤੁਹਾਨੂੰ ਮੈਂ ਭੇਜ ਦਿਆਂ, ਲੇਕਿਨ ਉਹਦੀ ਓਨਰਸ਼ਿਪ ਚੌਧਰੀ ਮਨਜ਼ੂਰ ਅਹਿਮਦ ਨਾਲ ਜੁੜੀ ਰਹੇਗੀ ਇਨਸ਼ਾਅੱਲਾ। ਉਹ ਫਰੈਂਕਲੀ ਸਪੀਕਿੰਗ ਮੈਂ ਪੰਜਾਬੀ ਦੇ ਪੰਜਾਬ ਵਾਸਤੇ ਮੈਂ ਜੋ ਚੋਈ ਸਾਹਿਬ ਨੇ ਤਾਰੀਖ ਬਿਆਨ ਕੀਤੀ ਹੋਏਗੀ, ਇਸੇ ਪੰਜਾਬ 'ਚ ਹੀ ਕੋਈ 600-700 ਸਾਲ ਦੀ ਉਸ ਹੁਕਮਰਾਨੀ ਤੋਂ ਬਾਅਦ ਅਗਰ ਕੋਈ ਪਹਿਲੀ ਪੰਜਾਬੀ ਹਕੂਮਤ ਕਿਸੇ ਦੀ ਬਣੀ ਤਾਂ ਉਹ ਫਿਰ ਰਣਜੀਤ ਸਿੰਘ ਦੀ ਬਣੀ। ਅਤੇ ਰਣਜੀਤ ਸਿੰਘ ਸਾਡੇ ਨਾਲ ਤਾਂ ਕੋਈ ਚੰਗਾ ਵਰਤ ਕੇ ਨਹੀਂ ਗਿਆ ਉਸ ਵੇਲੇ। ਮੈਂ ਆਪਣੇ ਅਗਰ ਖਿੱਤੇ ਦੀ ਗੱਲ ਕਰਾਂ, ਜਿਸ ਵੇਲੇ ਕਸੂਰ ਫਤਿਹ ਕੀਤਾ ਹੈ, ਅਤੇ ਕਸੂਰ ਫਤਿਹ ਕਰਨ ਲੱਗਿਆਂ ਤਾਰੀਖ ਦਾ ਬਦਤਰੀਨ ਕਤਲੇਆਮ ਤਾਰੀਖ ਦਾ ਉੱਥੇ ਹੋਇਆ। ਉੱਥੇ ਲਾਸ਼ਾਂ ਸਨ, ਬੇਹੁਰਮਤੀਆਂ ਸਨ, ਸਭ ਸੀ। ਇਹ ਉਹ ਪੰਜਾਬੀ ਹਕੂਮਤ ਸੀ। ਅਤੇ ਇਹਨੂੰ ਤੁਸੀਂ ਕਿਸ ਪਰਾਏ 'ਚ ਰੱਖੋਗੇ? ਇਹਨਾਂ ਸਵਾਲਾਂ ਦੇ ਜਵਾਬ ਵੀ ਕਿੰਝ ਮਿਲਣਗੇ? ਲੇਕਿਨ ਇੱਥੇ ਇਸ ਖਿੱਤੇ ਦੀ ਤਾਰੀਖ ਨਾਲ ਜੁੜੀਆਂ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦੇ ਬੜੇ ਵੱਡੇ ਵੱਡੇ ਤਾਰੀਖੀ ਜਬਰ ਨੇ। ਜਿਸ ਵੇਲੇ ਇੱਥੋਂ ਮੈਨੂੰ ਇੱਕ CM ਲਤੀਫ ਦੀ ਕਿਤਾਬ 'ਚੋਂ ਇੱਕ ਹਵਾਲਾ ਮੈਨੂੰ ਯਾਦ ਆ ਰਿਹਾ, ਅਗਰ ਮੈਂ ਸਹੀ ਤਰੀਕੇ ਨਾਲ ਦੇ ਸਕਾਂ, ਅਤੇ ਜਿਨ੍ਹਾਂ ਦੀ ਤਾਈਦ ਕਨਈਆ ਲਾਲ ਨੇ ਵੀ ਕੀਤੀ। ਲਾਹੌਰ ਦੀ ਤਾਰੀਖ, ਇਹਨਾਂ ਦੋਵਾਂ ਤੋਂ ਬਿਹਤਰ ਤੁਸੀਂ ਇੱਥੇ ਪੜ੍ਹਨ ਲਿਖਣ ਵਾਲੇ ਲੋਕ ਬੈਠੇ ਹੋ। ਔਰ ਮੈਂ ਦੇਖ ਸਕਣਾ ਕਿ ਮੈਨੂੰ ਚਿਹਰੇ ਨਜ਼ਰ ਆ ਰਹੇ ਨੇ ਜਿਨ੍ਹਾਂ ਸੈਯਦ ਅਬਦੁਲ ਲਤੀਫ, ਇਫ ਆਈ ਐਮ ਰਾਈਟ, ਥੈਂਕ ਯੂ ਚੋਈ ਸਾਹਿਬ ਫॉर ਕਰੈਕਟਿੰਗ। ਮੈਨੂੰ ਉਹ ਹਵਾਲਾ ਯਾਦ ਆਉਂਦਾ ਹੈ ਕਿ ਇੱਥੇ ਜਿਹੜੇ ਰਹਿਣ ਵਾਲੇ ਲੋਕ ਨੇ ਉਹ ਤਾਕਤਵਰਾਂ ਦੇ ਹੁਕਮਰਾਨਾਂ ਦੀ ਲੜਾਈ ਦੇ ਨਤੀਜੇ 'ਚ ਆਵਾਮ 'ਤੇ ਮਰੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਚਾਹੇ ਉਹ ਤਾਕਤ ਹਾਸਲ ਕਰਨ ਵਾਲਾ ਪੰਜਾਬੀ ਆਪ ਸੀ, ਚਾਹੇ ਕੋਈ ਉਹ ਤਾਕਤ ਹਾਸਲ ਕਰਨ ਵਾਲਾ ਬਾਹਰੋਂ ਆ ਕੇ ਜ਼ੋਰ ਪਾ ਕੇ ਗਿਆ, ਲੋਕੀ 'ਤੇ ਮਰੇ ਅਤੇ ਜ਼ੁਲਮ ਵੀ ਹੋਏ। ਹੁਣ ਅੱਜ ਦੀ ਜਿਹੜੀ ਮੌਜੂਦਾ ਸੂਰਤ ਹਾਲ ਹੈ ਕਿ ਅੱਜ ਇਸ ਬੰਦੋਬਸਤ ਦੇ ਵਿੱਚ ਪੰਜਾਬ ਦਾ ਸਿਆਸੀ ਬਿਆਨੀਆ ਬੜਾ ਔਖਾ ਹੋ ਗਿਆ। ਪੰਜਾਬ 'ਤੇ ਇਲਜ਼ਾਮ ਹੈ ਕਿ ਪੰਜਾਬ ਗਾਜ਼ਿਬ ਹੈ, ਜਿਵੇਂ ਚੰਦ ਸਾਹਿਬ ਨੇ ਕਿਹਾ। ਉਹ ਕਿਸ ਬੁਨਿਆਦ 'ਤੇ ਆ ਕਿ 60-65% ਆਬਾਦੀ ਇਸ ਮੁਲਕ ਦੀ ਪੰਜਾਬ ਹੈ, ਅਤੇ 60-65% ਆਬਾਦੀ 'ਚੋਂ ਉਸ ਤਨਾਸਬ ਨਾਲ ਜਦੋਂ ਤੁਸੀਂ ਕਿਤੇ ਆਪਣੀ ਨੌਕਰੀਆਂ ਮਿਲਦੀਆਂ ਨੇ, ਫੌਜ 'ਚ ਮਿਲਣ, ਸਿਵਲ ਬਿਊਰੋਕਰੇਸੀ 'ਚ ਮਿਲਣ, ਬੈਂਕਰਸ ਦੀਆਂ ਟੌਪ ਪੋਜੀਸ਼ਨ ਹੋਣ, ਇੰਜੀਨੀਅਰਸ ਦੀਆਂ ਟੌਪ ਪੋਜੀਸ਼ਨ ਹੋਣ, ਅਤੇ ਮੋਸਟਲੀ ਅਸੀਂ ਦੇਖਦੇ ਹਾਂ ਕਿ ਉਹ ਲੋਕ ਜਿਨ੍ਹਾਂ ਦਾ ਤਲਕ ਪੰਜਾਬ ਨਾਲ ਹੈ, ਅਕਸਰੀਅਤ ਉਹਨਾਂ ਦੀ ਆ ਜਾਂਦੀ। ਫਿਰ ਸਾਡੇ ਆਇਨ ਦੇ ਵਿੱਚ ਇੱਕ ਬਹੁਤ ਵੱਡੀ
ਇੱਕ ਡਾਇਕੋਟਮੀ ਹੈ, ਇੱਕ ਪੈਰਾਡੌਕਸ ਹੈ, ਔਰ ਉਹ ਪੈਰਾਡੌਕਸ ਮੈਂ ਅੱਜ ਤੱਕ ਉਸ ਪੈਰਾਡੌਕਸ 'ਤੇ ਮੈਂ ਸੋਚਣ 'ਤੇ ਮਜਬੂਰ ਹਾਂ ਕਿ 5 ਇਕਾਈਆਂ ਨੇ, 4 ਇਕਾਈਆਂ ਨੇ, 4 ਸੂਬੇ ਨੇ, ਸ਼ਮਾਲੀ ਇਲਾਕਾ ਜਾਤ ਨੇ। ਉਹਨਾਂ ਸ਼ਮਾਲੀ ਇਲਾਕਾ ਜਾਤ ਨੂੰ ਤਾਂ ਅਸੀਂ ਕਿਸੇ ਬੈਨ ਅਲ-ਅਕਵਾਮੀ ਝਗੜੇ ਦੀ ਵਜ੍ਹਾ ਨਾਲ ਅੱਜ ਤੱਕ ਉਹ ਸਟੇਟਸ ਨਹੀਂ ਦਿੱਤਾ ਕਿ ਉਹਨਾਂ ਨੂੰ ਅਸੀਂ ਆਪਣੀ ਕੌਮੀ ਅਸੈਂਬਲੀ 'ਚ ਭੇਜੀਏ। ਪਰ ਦੇਖੋ ਉੱਥੇ 62% ਤੁਹਾਡੀ ਜਿਹੜੇ ਮੈਂਬਰਸ ਨੇ ਉਹ ਕੌਮੀ ਅਸੈਂਬਲੀ ਦੇ, ਜਿਨ੍ਹਾਂ ਵਜ਼ੀਰ ਆਜ਼ਮ ਬਣਾਉਣਾ ਹੈ, ਹਕੂਮਤ ਬਣਾਉਣੀ ਹੈ, ਉਹਨਾਂ ਨੇ ਪੰਜਾਬ 'ਚੋਂ ਜਾਣਾ। ਅਤੇ ਕਿਉਂ ਫਿਰ ਉਹ ਜਿਹੜੇ ਬਾਕੀ 2 ਸੂਬਿਆਂ ਵਾਲੇ ਬੈਠੇ ਨੇ, 3 ਵਾਲੇ ਬੈਠੇ ਨੇ, ਜਿਨ੍ਹਾਂ ਦੀ ਅਦਦੀ ਅਕਸਰੀਅਤ ਹੀ ਇਸ ਗੱਲ 'ਤੇ ਉਹਨਾਂ ਨੂੰ ਪਿੱਛੇ ਧੱਕਾ ਦੇ ਦਿੰਦੀ। ਔਰ ਅੱਜ ਬਦਕਿਸਮਤੀ ਨਾਲ ਇਹ ਵਕਤ ਸਾਡਾ ਬੜਾ ਔਖਾ ਵਕਤ ਹੈ ਜਦੋਂ ਪੋਲੀਟੀਕਲ ਪਾਰਟੀਜ਼ ਦੀ ਆਊਟਰੀਚ ਬੜੀ ਰੀਜਨਲ ਹੋ ਗਈ, ਬਹੁਤ ਫਸ ਗਈਆਂ ਨੇ। ਹੁਣ ਅਗਰ ਮੈਂ ਬੇਨਜ਼ੀਰ ਚਾरों सूबों की जंजीर बड़ी दिल फरेब मैं गो पीपल्स पार्टी दे सियासी और माशी एक खाके ते मैं थोड़ा जिहा दूसरे पासे खड़ा होने वाला बंदा, लेकिन मैनू चारों सूबों की जंजीर बेनज़ीर वाली मैनू बड़ी अपील करती सी वो गल कि फैडरेशन नू अगे लैके जाने वाली कहानी तो पंजाब दे जुम्मे भी है। पंजाब दे जुम्मे इस फैडरेशन ਲਈ ਵੀ ਆਪਣਾ ਇੱਕ ਰੋਲ ਪਲੇ ਕਰਨਾ ਅਤੇ ਵੀ ਪੰਜਾਬ ਦੇ ਬਿਆਨੀਏ ਦਾ ਹੀ ਹਿੱਸਾ ਹੈ ਕਿ ਕਿਸ ਤਰ੍ਹਾਂ ਇਕੱਠ ਨਿਭਣਾ ਹੈ, ਕਿੱਥੇ ਚੀਜ਼ਾਂ ਦੇਣੀਆਂ ਨੇ। ਜੇ ਰੀਸੈਂਟ ਪਾਸਟ ਵਿੱਚ ਜਦੋਂ NFC ਸਾਡਾ ਹੋਇਆ ਉਹਦੇ 'ਚ ਬਲੋਚਿਸਤਾਨ ਦੀ ਪਾਵਰਟੀ ਬੇਸਿਸ 'ਤੇ ਉਦੋਂ ਪੰਜਾਬ ਨੇ ਲੈਡ ਬਾਈ ਸ਼ਹਿਬਾਜ਼ ਸਾਹਿਬ ਉਹਨਾਂ ਨੇ ਆਪਣਾ ਸ਼ੇਅਰ ਦਿੱਤਾ ਫॉर ਉਹ ਕੋਈ ਛੋਟਾ ਸ਼ੇਅਰ ਨਹੀਂ, ਇਟ ਇਜ਼ ਇਨਟੂ ਬਿਲੀਅਨਸ ਕਿ ਬਲੋਚਿਸਤਾਨ ਬਹੁਤ ਅੰਡਰ ਡਿਵੈਲਪਡ ਹੈ ਅਤੇ this % of the share will be given ਔਰ ਉਹ ਉਹਦੇ 'ਤੇ ਆਪਣਾ ਇੰਨੇ ਬਿਲੀਅਨਸ ਆਫ ਰੁਪੀਜ਼ ਜਿਹੜੇ ਨੇ ਹਰ ਸਾਲ ਪੰਜਾਬ ਬਲੋਚਿਸਤਾਨ ਲਈ ਭੇਜਦਾ। ਅਤੇ ਕਿਆ ਇਹ ਸਿਲਸਿਲਾ ਪੰਜਾਬ ਦੇ ਬਿਆਨੀਏ ਦਾ ਹਿੱਸਾ ਰਹੇਗਾ ਔਰ ਕਿਆ ਸਿਆਸੀ ਬਿਆਨੀਏ ਦੇ ਤੌਰ 'ਤੇ ਅੱਗੇ ਬੋਲਿਆ ਜਾਏਗਾ? ਇਹ ਵੀ ਇੱਕ ਸਵਾਲ ਹੈ। ਬਾਹਰਕੈਫ ਮੈਂ ਘੁੰਮਣ ਸਾਹਿਬ ਤੁਹਾਡੀ ਇਸ ਕੋਸ਼ਿਸ਼ ਨੂੰ ਜਿਹੜੀ ਤੁਸੀਂ ਕਰਦੇ ਹੋ ਹਰ ਸਾਲ ਔਰ ਇਹ ਜਿਹੜੀ ਤੁਸੀਂ ਕਾਨਫਰੰਸ ਕਰਦੇ ਹੋ ਔਰ ਇਹਦੇ 'ਚ ਤੁਸੀਂ ਪੂਰੀ ਦੁਨੀਆ ਤੋਂ ਸਾਡੇ ਉਹ ਲੋਕ ਜਿਹੜੇ ਇਸ ਜ਼ੁਬਾਨ ਨਾਲ, ਇਸ ਕਲਚਰ ਨਾਲ, ਇੱਥੋਂ ਦੇ ਰਹਿਣ ਵਾਲੇ ਲੋਕਾਂ ਨਾਲ ਜਿਨ੍ਹਾਂ ਦੀ ਕੋਈ ਨਿਸਬਤ ਹੈ ਉਹਨਾਂ ਨੂੰ ਇੱਥੇ ਮਦਊ ਕਰਦੇ ਹੋ, ਲਾਹੌਰ ਬੁਲਾਉਂਦੇ ਹੋ। ਮੈਂ ਤੁਹਾਡਾ ਇਸ ਬੁਨਿਆਦ 'ਤੇ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਮੇਰੀ ਮਾਂ ਬੋਲੀ ਵਾਸਤੇ, ਤੁਸੀਂ ਇਸ ਪੰਜਾਬ ਵਾਸਤੇ ਇੱਕ ਜਦੋਜਹਿਦ ਕਰ ਰਹੇ ਹੋ। ਜਿਹੜਾ ਜ਼ਿਕਰ ਤੁਸੀਂ ਕੀਤਾ ਪੰਜਾਬੀ ਜ਼ੁਬਾਨ ਦਾ, ਕੁਝ ਗੱਲਾਂ ਅਮਲੀ ਗੱਲਾਂ ਨੇ। ਮੈਂ ਜਦੋਂ ਪਹਿਲੀ ਵਾਰ ਸੂਬਾਈ ਅਸੈਂਬਲੀ 'ਚ ਗਿਆ ਅਤੇ ਉਦੋਂ ਇਸ ਔਰ ਮੈਂ ਜਿੱਥੇ ਬੈਠਣਾ ਮੈਂ ਵਾਕਿਆ ਸੁਣਾਉਣਾ। ਮੇਰੇ ਵੱਡੇ ਭਾਈ ਨੇ, ਦੋਸਤ ਨੇ, ਬੜੇ ਅੱਛੇ ਕਾਰਕੁਨ ਨੇ, ਜਿਵੇਂ ਚੰਨ ਸਾਹਿਬ ਬੜੇ ਅਵਾਮੀ ਆਦਮੀ ਨੇ, ਇਵੇਂ ਉਹ ਨੇ। ਰਸ਼ੀਦ ਭੱਟੀ ਸਾਹਿਬ ਉਹਨਾਂ ਦਾ ਨਾਂ ਹੈ, ਬੜੇ ਜ਼ਬਰਦਸਤ ਇਨਸਾਨ ਨੇ, ਮੈਂ ਉਹਨਾਂ ਦੀ ਬਹੁਤ ਕਦਰ ਕਰਨਾ। ਉਹ ਉੱਠ ਕੇ ਖੜੇ ਹੋਏ, ਉਹਨਾਂ ਨੇ ਸਿਰ 'ਤੇ ਪੱਗ ਬੰਨ੍ਹੀ ਸੀ, ਇੱਕ ਬੜਾ ਪੰਜਾਬੀ ਕੁੜਤਾ ਉਹਨਾਂ ਪਾਇਆ ਸੀ। ਇਹ ਕੁੜਤਾ ਘੋਰ ਨਹੀਂ ਪਾਉਂਦਾ ਜਿਵੇਂ ਦੇ ਪੰਜਾਬ ਵਿੱਚ ਪੈਂਦਾ, ਅਤੇ ਥੱਲੇ ਉਹਨਾਂ ਨੇ ਇੱਕ ਬੜੀ ਚਾਦਰ ਬੰਨ੍ਹੀ ਸੀ, ਤਹਿਮਦ ਬੰਨ੍ਹਿਆ ਸੀ, ਅਤੇ ਪੈਰਾਂ 'ਚ ਉਹਨਾਂ ਦੇ ਕੰਨੇ ਵਾਲੀ ਜੁੱਤੀ ਸੀ। ਖੜੇ ਹੋ ਗਏ ਉੱਠ ਕੇ। ਬੜਾ ਮੋਤਬਰ ਬੰਦਾ, ਮੈਨੂੰ ਇਸ ਲਿਬਾਸ ਦਾ ਬੰਦਾ ਵੈਸੇ ਹੀ ਬੜਾ ਮੋਤਬਰ ਲੱਗਦਾ ਹੈ। ਮੈਂ ਇਤਰਾਮਨ ਹੀ ਉਹਦੇ ਵਾਸਤੇ ਆਪਦੀ ਗੁੰਜਾਇਸ਼ ਪੈਦਾ ਕਰ ਲੈਂਦਾ। ਉਹ ਜਦੋਂ ਖੜੇ ਹੋਏ ਉੱਠ ਕੇ, ਮੈਂ ਉਦੋਂ ਉਹਨਾਂ ਨਾਲ ਸ਼ਨਾਸਾ ਨਹੀਂ ਸਾਂ, ਬਹੁਤ ਮੇਰੀ ਉਹਨਾਂ ਦੀ ਬਹੁਤ ਵਾਕਫੀਅਤ ਨਹੀਂ ਸੀ। ਮੈਂ ਜਾਣਦਾ ਸਾਂ ਕੌਣ ਨੇ, ਉਹ ਜਾਣਦੇ ਸਨ ਮੈਂ ਕੌਣ ਹਾਂ। ਅਤੇ ਉੱਠ ਕੇ ਖੜੇ ਹੋਏ ਅਤੇ ਉਹਨਾਂ ਨੇ ਗੱਲ ਕਰਨ ਲਈ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਸਪੀਕਰ ਸਾਹਿਬ ਨੇ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬੀ 'ਚ ਤੁਸੀਂ ਗੱਲ ਨਹੀਂ ਕਰ ਸਕਦੇ। ਅਤੇ ਉਹਨਾਂ ਨੇ ਕਿਹਾ, ਮੈਂ ਵੀ ਹੈਰਾਨ ਹੋਇਆ ਕਿ ਪੰਜਾਬ ਅਸੈਂਬਲੀ ਹੈ। ਉਹਨਾਂ ਕਿਹਾ ਰੂਲਸ ਲਿਖਿਆ ਕਿਤਾਬ ਵਿੱਚ, ਅਗਰ ਤੁਸੀਂ ਅੰਗਰੇਜ਼ੀ 'ਚ ਗੱਲ ਕਰਨੀ ਹੈ ਤੁਸੀਂ ਕਰ ਸਕਦੇ ਹੋ, ਤੁਸੀਂ ਉਰਦੂ 'ਚ ਤਾਂ ਕਰਦੇ ਹੀ ਹੋ। ਅਗਰ ਤੁਸੀਂ ਉਸ ਤੋਂ ਇਲਾਵਾ ਕਿਸੇ ਜ਼ੁਬਾਨ ਬਸ਼ਮੂਲ ਪੰਜਾਬੀ 'ਚ ਗੱਲ ਕਰਨੀ ਹੈ ਤਾਂ ਤੁਹਾਨੂੰ ਸਪੀਕਰ ਤੋਂ ਪਹਿਲੇ ਇਜਾਜ਼ਤ ਲੈਣੀ ਪਏਗੀ, ਔਰ ਅਗਰ ਸਪੀਕਰ ਇਜਾਜ਼ਤ ਨਾ ਦੇ ਤਾਂ ਤੁਸੀਂ ਗੱਲ ਨਹੀਂ ਕਰ ਸਕਦੇ। ਮੈਨੂੰ ਕੁਦਰਤ ਨੇ ਮੌਕਾ ਦਿੱਤਾ, ਮੈਂ ਜਿਸ ਵੇਲੇ ਬਤੌਰ ਸਪੀਕਰ ਪਹਿਲੇ ਦਿਨ ਅਸੈਂਬਲੀ ਦੀ ਕੁਰਸੀ 'ਤੇ ਬੈਠਾ ਅਤੇ ਮੈਂ ਕਿਹਾ ਕਿ ਇੱਥੇ ਕਿਸੇ ਹੋਰ ਜ਼ੁਬਾਨ 'ਚ ਗੱਲ ਕਰਨ ਲਈ ਤਾਂ ਮੇਰੇ ਤੋਂ ਇਜਾਜ਼ਤ ਲੈਣੀ ਪੈਣੀ, ਪਰ ਪੰਜਾਬੀ 'ਚ ਗੱਲ ਕਰਨ ਲਈ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਲੈਣੀ। ਔਰ ਉਹਨੂੰ ਅਸੀਂ ਰੂਲਸ ਦੇ ਵਿੱਚ ਸ਼ਾਮਲ ਕਰ ਦਿੱਤਾ। ਇਸੇ ਤਰ੍ਹਾਂ ਹੁਣ ਤੁਹਾਡੇ ਸਾਹਮਣੇ ਹੈ ਕਿ ਉਹਨੇ ਹਕੂਮਤ ਨੇ ਜਿਹੜੀਆਂ ਕੁਝ ਅੱਛੀਆਂ ਗੱਲਾਂ ਨੇ ਉਹ ਵੀ ਤੁਹਾਡੇ ਤੱਕ ਆਉਣੀਆਂ ਚਾਹੀਦੀਆਂ ਨੇ। ਬੜੀ ਜਦੋਜਹਿਦ ਅਤੇ ਕੋਸ਼ਿਸ਼ ਤੋਂ ਬਾਅਦ ਹੁਣ ਪੰਜਾਬ ਹਕੂਮਤ ਨੇ ਪੰਜਾਬੀ ਜ਼ੁਬਾਨ ਨੂੰ ਸਕੂਲਾਂ ਦੀ ਸਤ੍ਹਾ 'ਤੇ ਇਹ ਨਾਫਜ਼ ਕਰ ਦਿੱਤਾ ਹੈ ਕਿ ਉਹਨੂੰ ਇੱਕ ਇਖਤਿਆਰੀ ਨਹੀਂ, ਇੱਕ ਲਾਜ਼ਮੀ ਮਜ਼ਮੂਨ ਦੇ ਤੌਰ 'ਤੇ ਪੜ੍ਹਾਇਆ ਜਾਏਗਾ।
ਮੈਂ ਸਮਝਦਾ ਕੁਝ ਮੁਸ਼ਕਲਾਤ ਹੈ ਨੇ। ਪੰਜਾਬੀ 'ਚ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਬੋਲੀ ਵਾਸਤੇ ਕੰਮ ਕਰਾਂਗੇ ਤੇ ਅੱਗੇ ਵਧੇਗੀ। ਤੇ ਜਿਹੜੇ ਕੋਈ ਸਵਾਲ ਅੱਜ ਵੀ ਸਾਡੇ ਜ਼ਿਹਨਾਂ 'ਚ ਨੇ, ਮੈਂ ਜਿਨ੍ਹਾਂ ਦੇ ਜਵਾਬ ਅੱਜ ਤੱਕ ਤਲਾਸ਼ ਨਹੀਂ ਕਰ ਸਕਿਆ, ਜਿਵੇਂ ਮੈਂ ਮੋਟਾ ਸਵਾਲ ਛੱਡਾਂਗਾ ਤੁਹਾਡੇ ਕੋਲ ਕਿ ਜਿਹੜੀ ਪੰਜਾਬੀ ਜ਼ੁਬਾਨ ਦੀ ਲਿਖਤ ਅਰਬੀ ਰਸਮੁਲ ਖਤ 'ਚ ਗਈ, ਮੇਰਾ ਕੋਈ ਇਸਲਾਮ ਦੇ ਖਿਲਾਫ ਜਾਂ ਅਰਬੀ ਦੇ ਖਿਲਾਫ ਮੇਰਾ ਕੁਝ, ਮੈਂ ਬੜਾ ਇੱਕ ਰਾਸਿਖੁਲ ਅਕੀਦਾ ਮੁਸਲਮਾਨ ਹਾਂ, ਮੇਰਾ ਕੋਈ ਮਸਲਾ ਨਹੀਂ, ਲੇਕਿਨ ਪੰਜਾਬੀ ਦਾ ਉਰਦੂ ਦੇ ਰਸਮੁਲ ਖਤ ਨਾਲ ਮੈਨੂੰ ਕਨੈਕਸ਼ਨ ਇਹ 200 ਸਾਲ ਗੁਜ਼ਰਨ ਤੋਂ ਬਾਅਦ ਵੀ ਕੋਈ ਸਹੀ ਸਮਝ ਨਹੀਂ ਆਇਆ ਅਜੇ ਤੱਕ। ਬਰਕੈਫ ਇਹ ਸ਼ਾਇਦ ਜਿਹੜੀ ਰਸਮੁਲ ਖਤ ਹੁੰਦੀ ਹੈ, ਇਹ ਫਿਰ ਸ਼ਾਇਦ ਹੁਕਮਰਾਨਾਂ ਦੀ ਹੁੰਦੀ, ਇਹ ਫਿਰ ਸ਼ਾਇਦ ਸ਼ਰੀਅਤ ਜਿਹੜੀ ਹੈ ਉਹ ਫਿਰ ਨਾਫਿਜ਼ ਹੋ ਜਾਂਦੀ, ਇਹ ਫਿਰ ਤੁਹਾਨੂੰ ਉਹ ਸ਼ਰੀਅਤ ਵੀ ਹੁਕਮਰਾਨਾਂ ਦੀ ਹੁੰਦੀ ਜਿਹੜੀ ਨਾਫਿਜ਼ ਹੁੰਦੀ। ਜਿਵੇਂ ਚੰਦ ਸਾਹਿਬ ਨੇ ਅੱਗੇ ਕਿਹਾ, ਉਹ ਗੱਲ ਬੜੀ ਅੱਛੀ ਕੀਤੀ ਇਹਨਾਂ ਨੇ ਕਿ ਬਿਆਨੀਆਂ ਆਵਾਮ ਦਾ ਹੀ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ। ਪਹਿਲੇ ਸੁਣਦੇ ਰਹੇ ਕਿ ਵੀ ਸਿਆਸੀ ਜਮਾਤਾਂ ਦਾ ਮਨਸ਼ੂਰ ਹੋਏਗਾ। ਮਨਸ਼ੂਰ ਕੀ ਹੋਏਗਾ? ਲੋਕਾਂ ਦਾ ਭਲਾ, ਮਕਾਮੀ ਤੌਰ 'ਤੇ ਤਾਕਤਵਰ ਲੋਕ, ਸਕੂਲਸ, ਹੈਲਥ ਸੈਂਟਰਸ ਮਨਸ਼ੂਰ ਹੋਣਗੇ, ਲੋਕਲ ਗਵਰਨਮੈਂਟਸ, ਇਹ ਮਨਸ਼ੂਰ ਆਉਂਦੇ ਨੇ। ਪਰ ਪਿਛਲੇ ਕੋਈ 2 ਦਿਹਾਈਆਂ ਤੋਂ ਮਨਸ਼ੂਰ ਕਿਸੇ ਸਰਦਖਾਨੇ 'ਚ ਨੇ ਤੇ ਬਿਆਨੀਏ ਮੌਜੂਦ ਨੇ। ਤੇ ਘੁੰਮਣ ਸਾਹਿਬ, ਤੁਹਾਨੂੰ ਵੀ ਇਸ ਬਿਆਨੀਏ ਦੇ ਸਫ਼ਰ ਤੇ ਮੁਬਾਰਕ ਹੋ। ਅਸੀਂ ਨਾਲ ਹਾਂ ਜਨਾਬ। ਮਲਕ ਮੁਹੰਮਦ ਅਹਿਮਦ ਖਾਨ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਗੱਲਬਾਤ ਕੀਤੀ। ਮੈਂ ਇੱਕ ਦੋ ਜ਼ਰਾ ਗੱਲ ਕਰਨਾ ਚਾਹਾਂਗਾ ਕਿ ਜਿਵੇਂ ਉਹਨਾਂ ਰਣਜੀਤ ਸਿੰਘ ਦੀ ਮਿਸਾਲ ਦਿੱਤੀ ਕਿ ਕਸੂਰ ਦੇ ਵਿੱਚ ਬੜਾ ਕਤਲੇਆਮ ਹੋਇਆ। ਅਸਲ ਗੱਲ ਇਹ ਵੇ ਕਿ ਜੰਗਾਂ ਜਿਹੜੀਆਂ ਨੇ, ਜੰਗਾਂ ਉਹਨਾਂ ਦਾ ਕੋਈ ਅਸੂਲ ਤੇ ਕੋਈ ਕਾਇਦਾ ਨਹੀਂ ਹੁੰਦਾ, ਉਹਨਾਂ ਵਿੱਚ ਤਬਾਹੀਆਂ ਹੀ ਆਉਂਦੀਆਂ ਨੇ। ਉਹਦੇ ਵਿੱਚ ਕੋਈ ਫਾਤਿਹ ਹੁੰਦਾ ਤੇ ਕੋਈ ਮਫਤੂ ਹੁੰਦਾ। ਤੇ ਲੇਕਿਨ ਤੁਹਾਡੀ ਗੱਲ ਆਪਣੀ ਜਗ੍ਹਾ ਤੇ ਦਰੁਸਤ ਹੈ ਕਿ ਹਰ ਬੰਦੇ ਨੇ ਕਿਸੇ ਵੀ ਤਾਰੀਖ ਦੇ ਇਨਸੀਡੈਂਟ ਨੂੰ ਆਪਣੇ ਪਰਸਪੈਕਟਿਵ ਦੇ ਵਿੱਚ ਵੇਖਣਾ ਹੁੰਦਾ। ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਜਿਹੜੀ ਸਾਡੀ ਇਮਲਾ ਹੈ ਜਾਂ ਰਸਮੁਲ ਖਾਤੇ, ਤੇ ਬਾਬਾ ਫਰੀਦ ਨੇ ਜਿਹੜੀ ਸ਼ਾਇਰੀ ਕੀਤੀ ਉਹਨਾਂ ਐਸੇ ਹੀ ਇਮਲਾ ਦੇ ਵਿੱਚ ਕੀਤੀ। ਜਿਹੜੀ ਗੁਰਮੁਖੀ ਇਹ ਬਾਅਦ ਚ ਗੁਰੂਆਂ ਨੇ ਬਣਾਈ, ਉਹ ਵੀ ਸਾਡਾ ਰਸਮੁਲ ਖਾਤੇ, ਲੇਕਿਨ ਸਾਡਾ ਅਸਲ ਕਦੀਮੀ ਰਸਮੁਲ ਖਤ ਇਹੀ ਹੈ ਜਿਹਦੇ ਵਿੱਚ ਅੱਜ ਕੱਲ੍ਹ ਇੱਥੇ ਪੰਜਾਬੀ ਲਿਖੀ ਜਾਂਦੀ। ਹਾਂ, ਇਹ ਗੱਲ ਕਿਉਂਕਿ ਇਹਨਾਂ ਦਾ ਵੀਡੀਓ ਵੀ ਅਸੀਂ ਵੇਖਿਆ ਸੀ ਮਲਕ ਸਾਹਿਬ ਦਾ, ਕਿ ਉਹ ਸਾਰੀ ਅਸੈਂਬਲੀ ਦੇ ਵਿੱਚ ਹੀ ਜਿਹੜਾ ਬੱਚੇ ਨੂੰ ਜਵਾਬ ਦਿੱਤਾ ਸੀ। ਸੋ ਗੁਰਮੁਖੀ ਮੈਂ ਫਿਰ ਸਮਝਣਾ ਚਾਹਾਂਗਾ ਕਿ ਅਗਰ ਉਹ ਇਹ ਰਸਮੁਲ ਖਤ ਬਾਬਾ ਫਰੀਦ ਦੇ ਜ਼ਮਾਨੇ 'ਚ ਇੱਥੇ ਮੌਜੂਦ ਸੀ, ਅਰਬੀ ਨਸਖ, ਹਾਂਜੀ ਹੈ ਸੀ, ਤੇ ਮੈਂ ਸਮਝਣਾ ਈਵਨ ਬਾਬਾ ਨਾਨਕ ਨੇ ਵੀ ਫਾਰਸੀ ਪੜ੍ਹੀ ਹੈ, ਉਹਨਾਂ ਨੇ ਵੀ ਪੜ੍ਹੀ। ਨਹੀਂ, ਬਲਕਿ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਲੈਂਗੁਏਜ ਵਾਸ ਪਰਸ਼ੀਅਨ। ਨਹੀਂ, ਮੈਂ ਉਹ ਤੇ ਉਹਦੇ ਤੇ ਤਾਂ ਇਤਫਾਕ ਹੈ ਹਾਂਜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਕੋਰਟ ਲੈਂਗੁਏਜ ਪਰਸ਼ੀਅਨ ਸੀ। ਤੇ ਮੈਂ ਪੁੱਛਣਾ ਚਾਹਾਂ ਕਿਉਂਕਿ ਪੰਜਾਬ ਦਾ ਇਸ ਅਰਬੀ ਰਸਮੁਲ ਖਤ ਨਾਲ ਵਾਸਤਾ, ਮੈਂ ਇਹ ਨਹੀਂ ਕਹਿੰਦਾ ਕਿ ਬਾਬਾ ਫਰੀਦ ਨੇ ਨਹੀਂ ਲਿਖੀ ਹੋਣੀ। ਹਾਂਜੀ, ਮੈਂ ਪੁੱਛਣਾ ਕਿ ਇਹ ਇੱਥੋਂ ਦਾ ਇਹ ਅਰਬੀ ਰਸਮੁਲ ਖਤ ਵੀ ਤੇ ਇੱਕ ਫੋਰਨ ਇਨਫਲੂਐਂਸ ਹੈ। ਜ਼ਾਹਿਰ ਹੈ ਸੁਲਤਾਨਾ ਦੇ ਨਾਲ। ਮੇਰਾ ਸਿਰਫ ਇੰਨਾ ਮੁਕੱਦਮਾ ਹੈ ਜਨਾਬ। ਅੱਛਾ ਜੀ, ਅਫਜ਼ਲ ਸਾਹਿਬ, ਅਸਲ ਗੱਲ ਇਹ ਵੇ ਕਿ ਮੈਂ ਸਮਝਦਾ ਕਿ ਜਿਹੜੇ ਕਲਚਰ ਨੇ, ਜ਼ੁਬਾਨਾਂ ਨੇ, ਇਹ ਫਿਤਰੀ ਤੌਰ 'ਤੇ ਆਰਗੈਨਿਕਲੀ ਇਹਨਾਂ ਦਾ ਜਨਮ ਹੁੰਦਾ ਹੈ। ਇਹ ਜਿਸ ਤਰ੍ਹਾਂ ਆਵਾਮੀ ਰਵੱਈਏ ਹੁੰਦੇ ਨੇ, ਇਹ ਕਿਸੇ ਮਸ਼ੀਨ ਦੇ ਵਿੱਚੋਂ, ਕਿਸੇ ਫੋਟੋਕਾਪੀ ਮਸ਼ੀਨ 'ਚੋਂ ਨਹੀਂ ਨਿਕਲਦੇ, ਸਦੀਆਂ ਦਾ ਪ੍ਰੋਸੈਸ ਹੁੰਦਾ ਹੈ, ਹਜ਼ਾਰਾਂ ਸਾਲਾਂ ਦਾ। ਅੱਛਾ ਜੀ, ਗੱਲ ਇਹ ਵੇ ਕਿ ਹੁਣ ਜ਼ਰਾ ਪਿਛਲੇ ਸਾਲ ਇੱਕ ਤਸ਼ਨਗੀ ਰਹਿ ਗਈ ਸੀ ਕਿ ਸਵਾਲ ਨਹੀਂ ਸੁਣਾਏ ਹਾਲ ਦੀ ਤਰਫੋਂ, ਤੇ ਮੈਨੂੰ ਇਹ ਖਿਆਲ ਆ ਰਿਹਾ ਸੀ, ਮੈਨੂੰ ਦੱਸਿਆ ਗਿਆ ਜੀ ਕਿ ਅਹਿਮਦ ਰਜ਼ਾ ਵੱਟੂ ਸਾਹਿਬ ਜਿਹੜੇ ਕਿ ਇਸ ਪੰਜਾਬੀ ਕਾਨਫਰੰਸ ਦੇ ਪਿਛਲੇ 3 ਸਾਲਾਂ ਤੋਂ ਬਹੁਤ ਕਾਮਯਾਬੀ ਨਾਲ ਇਹ ਜਿਹੜਾ ਮੇਲਾ ਸਜਾ ਰਹੇ ਨੇ। ਮੈਂ 1993 ਤੋਂ ਛਪ ਰਿਹਾ, ਜਦੋਂ ਮੈਂ ਇਹ BA 'ਚ ਪੜ੍ਹਦਾ ਸਾਂ, ਤੇ 1998 'ਚ ਇੰਡੀਆ ਛਪ ਗਿਆ ਸਾਂ। ਇਹ ਪਿਛਲੇ ਸਾਲ ਵੀ ਕਿਤਾਬ ਇੱਥੇ ਵੀ ਛਪੀ ਤੇ ਇੰਡੀਆ 'ਚ ਵੀ ਛਪੀ। ਲੇਕਿਨ ਮੈਂ ਸਮਝਦਾ ਕਿ ਉਹ ਸਾਰਾ ਕੰਮ ਸਾਡਾ, ਮੇਰਾ ਜਾਂ ਅਫਜ਼ਲ ਦਾ, ਜਾਂ ਜਿਹੜੀ ਵੀ ਅਸਾਂ ਮੁਖਤਲਿਫ ਮਹਾਜ਼ਾਂ 'ਤੇ ਕੰਮ ਕਰਨਾ ਹੁੰਦਾ ਨਾ। ਬਾਬਾ ਨਜਮੀ ਸਾਹਿਬ ਦਾ ਅਗਰ ਉੱਥੇ ਮੁਜੱਸਮਾ ਬਣਿਆ, ਜਾਂ ਲਿਆਸ ਘੁੰਮਣ ਸਾਹਿਬ ਨੇ ਪਿਛਲੇ ਸਾਲ ਇਸ ਕਾਨਫਰੰਸ ਤੋਂ ਬਾਅਦ ਕਿਹਾ ਯਾਰ ਅਸੀਂ ਤੇ ਮੈਂ ਪੰਜਾਬੀ ਸਾਇੰਸ ਬੋਰਡ ਬਣਾਇਆ, ਪੰਜਾਬੀ ਦੀਆਂ ਕਿਤਾਬਾਂ ਬਿਲਕੁਲ ਕੀਤਾ। ਜਮੀਲ ਪਾਲ ਸਾਹਿਬ ਨੇ, ਇਕਬਾਲ ਕੈਸਰ ਸਾਹਿਬ ਨੇ, ਆਸਫ ਖਾਨ ਸਾਹਿਬ ਇਸ ਤੋਂ ਪਹਿਲੇ, ਔਰ ਰਾਜਾ ਰਸਾਲੂ, ਔਰ ਸਾਡੇ ਅਗਰ ਤੁਸੀਂ ਸ਼ਫਕਤ ਤਨਵੀਰ ਮਿਰਜ਼ਾ, ਮੁਸ਼ਤਾਕ ਸੂਫੀ ਨਾਂ ਲੈਂਦੇ ਜਾਓ ਤੇ ਨਾਂ ਖਤਮ ਨਹੀਂ ਹੁੰਦੇ, ਅਫਜ਼ਲ ਤੌਸੀਫ। ਲੇਕਿਨ ਮੈਂ ਸਮਝਦਾ ਕਿ ਜਿਹੜਾ ਇਸ ਪੰਜਾਬੀ ਦੇ ਫਰੋਗ ਵਾਸਤੇ ਜਿਹੜਾ ਕੰਮ ਵੱਟੂ ਸਾਹਿਬ ਕਰ ਰਹੇ ਨੇ,
ਮੈਂ ਸਮਝਦਾ ਜਿਹੜਾ ਮੈਂ ਆਪਣੀਆਂ ਕਿਤਾਬਾਂ ਦਾ ਜ਼ਿਕਰ ਕੀਤਾ ਇਹ ਉਸ ਤੋਂ ਭਾਰਾ ਕੰਮ ਹੈ। ਤੇ ਇਹ ਸ਼ਾਇਦ ਕਿਤਾਬ ਲਿਖਣਾ ਚਾਹਣ ਤੇ ਇਹਨਾਂ ਲਈ ਔਖਾ ਕੰਮ ਹੋਏ, ਤੇ ਸਾਡੇ ਲਈ ਇਹ ਬਹੁਤ ਔਖਾ ਕੰਮ ਹੈ। ਮੈਂ ਚਾਹਾਂਗਾ ਕਿ ਸਭ ਤੋਂ ਪਹਿਲਾਂ ਸਵਾਲ ਇਹ ਕਰਨ, ਤੇ ਉਸ ਤੋਂ ਬਾਅਦ ਅੱਛਾ ਤੀਸਰੀ ਮੈਂ ਗੱਲ ਕਰਾਂ ਕਿ ਜਿਹੜੇ ਵੀ ਸਾਡੇ ਇਸ ਵੇਲੇ ਸਟੇਜ ਤੇ ਬੈਠੇ ਨੇ, ਇਹ ਨਹੀਂ ਕਿ ਮੇਰੇ ਸਾਹਮਣੇ ਨੇ ਤੇ ਮੈਂ ਇਹਨਾਂ ਦੀ ਤਾਰੀਫ ਕਰਾਂ ਜਾਂ ਇਹ ਸਾਡੇ ਕਹਿਣ ਤੇ ਆਏ ਨੇ, ਤੁਸੀਂ ਯਕੀਨ ਜਾਣੋ ਕਿ ਇਹ ਸਾਰੇ ਆਪਣੀ ਆਪਣੀ ਜਗ੍ਹਾ ਤੇ ਇੱਕ ਯੂਨੀਵਰਸਿਟੀ ਨੇ। ਇਹਨਾਂ ਨਾਲ ਕੱਲਿਆਂ ਸੈਸ਼ਨ ਕਰਨ ਦੀ ਲੋੜ ਹੈ ਬਸ। ਤੇ ਸਵਾਲ ਦੀ ਮੇਰੀ ਸਿਰਫ ਇੰਨੀ ਕੁ ਗੁਜ਼ਾਰਿਸ਼ ਹੋਏਗੀ ਕਿ ਅਮੂਮੀ ਤੌਰ ਤੇ ਸਾਡਾ ਸਵਾਲ ਘੱਟ ਹੁੰਦਾ ਹੈ, ਤੇ ਅਸੀਂ ਆਪਣਾ ਆਪ ਸਾਡਾ ਜ਼ੋਰ ਹੈ ਹੁੰਦਾ ਕਿ ਮੇਰਾ ਪਤਾ ਚੱਲੇ ਕਿ ਮੈਂ ਕੌਣ ਹਾਂ। ਤੁਸੀਂ ਸਾਡੇ ਜਿੰਨੇ ਵੀ ਹਾਲ ਦੇ ਵਿੱਚ ਬੈਠੇ ਹੋ, ਸਟੇਜ ਤੋਂ ਲੱਗ ਕੇ ਉਹ ਆਖਰੀ ਕੁਰਸੀ ਤੱਕ, ਸਾਰੇ ਕਾਬਿਲ ਇਹਤਰਾਮ ਹੋ। ਫੋਕਸ ਇਹ ਰੱਖਣਾ ਕਿ ਛੋਟਾ ਸਵਾਲ ਹੋਏਗਾ, ਉਹਦਾ ਜਵਾਬ ਵੀ ਠੀਕ ਆਏਗਾ ਤੇ ਜ਼ਿਆਦਾ ਦੋਸਤਾਂ ਨੂੰ ਮੌਕਾ ਮਿਲੇਗਾ। ਜੀ ਵਟੂ ਸਾਹਿਬ। ਜੀ ਸ਼ੁਕਰੀਆ। ਤਿੰਨੋਂ ਸ਼ਖਸੀਅਤਾਂ ਉਹ ਬੈਠੀਆਂ ਜਿਨ੍ਹਾਂ ਦੀ ਜਦੋਂ ਜੋ ਵੀ ਵੀਡੀਓ ਦੇਖੀ ਤੁਹਾਨੂੰ ਸਕਿਪ ਕਰਨ ਤੇ ਦਿਲ ਨਹੀਂ ਕਰਦਾ, ਉਹ ਪੂਰੀ ਵੇਖ ਕੇ ਛੱਡੀ ਦੀ ਸੋ ਬੜਾ ਇਹਤਰਾਮ ਹੈ। ਅੱਜ ਤੇ ਸਾਡੇ ਕੋਲ ਬੈਠੇ ਨੇ, ਸਾਨੂੰ ਤੇ ਚਾਹ ਚੜ੍ਹ ਗਏ ਤੁਹਾਨੂੰ ਦੇਖ ਕੇ ਸਰ। ਲੇਕਿਨ ਇੱਕ ਜਿਹੜਾ ਰਸਮੁਲ ਖੱਤ ਵਾਲਾ ਤੁਸੀਂ ਕਿਹਾ, ਦੇਖੋ ਪੰਜਾਬੀ ਦੇ ਨਿਫਾਜ਼ ਦੇ ਅੰਦਰ ਨਾ ਰਸਮੁਲ ਖੱਤ ਤੇ ਮਸਲਾ ਹੈ ਹੀ ਨਹੀਂ। ਇਹ ਜਿਹੜਾ ਪ੍ਰਚਲਿਤ ਰਸਮੁਲ ਖੱਤ ਜਿਹੜਾ ਚੱਲ ਰਿਹਾ 1000 ਸਾਲ ਤੋਂ ਇੱਥੇ ਚੱਲ ਰਹੀ ਹੈ। ਇਸ ਤੋਂ ਪਹਿਲੇ ਇੱਥੇ ਲੰਡੇ ਸਕ੍ਰਿਪਟ ਸੀ, ਲੰਡੇ ਸਕ੍ਰਿਪਟ ਤੋਂ ਬਾਅਦ ਇੱਥੇ ਆਪਣਾ ਇਹੀ ਸ਼ਾਹਮੁਖੀ ਆ ਗਈ। ਤੇ ਮੇਰੇ ਖਿਆਲ ਦੇ ਅੰਦਰ ਇਹਦੇ ਅੰਦਰ ਤਾਂ ਕੋਈ ਐਸਾ ਇਸ਼ੂ ਨਹੀਂ ਹੈ ਕਿ ਪੰਜਾਬੀ ਨੂੰ ਲਾਗੂ ਕਰਨ ਦੇ ਵਿੱਚ ਇਹ ਸਕ੍ਰਿਪਟ ਕੋਈ ਇਸ਼ੂ ਬਣ ਸਕਦਾ ਹੈ। ਬਾਕੀ ਬਾਦਸ਼ਾਹਾਂ ਦੀਆਂ ਜ਼ਬਾਨਾਂ ਤੇ ਪੂਰੀ ਦੁਨੀਆ ਦੇ ਅੰਦਰ ਗਈਆਂ, ਲੇਕਿਨ ਅਸੀਂ ਕਿਹਾ ਹੁਣ ਕੋਈ ਹੱਦ ਖੜੀ ਕਰਨੀ ਹੈ ਕਿ ਅਸੀਂ ਕੋਈ ਨਵਾਂ ਸਕ੍ਰਿਪਟ ਪੰਜਾਬੀ ਦਾ ਤਿਆਰ ਕਰੀਏ, ਲੰਡੇ ਦੁਬਾਰਾ ਤੋਂ ਲੈ ਕੇ ਆਈਏ, ਤੇ ਇਹ ਤੇ ਔਖਾ ਕੰਮ ਹੈ। ਸੋ ਸਾਨੂੰ ਇਹਦੇ ਅੰਦਰ ਹੀ ਜਾਣਾ ਪਏਗਾ। ਹੁਣ ਵੇਖਣਾ ਹੈ ਕਿ ਪੰਜਾਬੀ ਦਾ ਅਸੀਂ ਨਿਫਾਜ਼ ਕਿਵੇਂ ਕਰਨਾ ਹੈ, ਲਾਗੂ ਕਿਵੇਂ ਕਰਨੀ ਹੈ। ਕਿਆ ਅਸੀਂ ਉਰਦੂ ਨੂੰ ਟਰਾਂਸਲੇਟ ਕਰਕੇ ਤੇ ਪੰਜਾਬੀ ਕਰ ਦੇਣਾ, ਤੇ ਫਿਰ ਤੇ ਸੌਰੀ ਟੂ ਸੇ ਪੰਜਾਬੀ ਦੇ ਨਿਫਾਜ਼ ਦਾ ਕੋਈ ਫਾਇਦਾ ਨਹੀਂ ਹੈ। ਅਗਰ ਅਸੀਂ ਬੁੱਲੇ ਸ਼ਾਹ ਨੂੰ ਪੜ੍ਹਨਾ ਔਰ ਬੁੱਲੇ ਸ਼ਾਹ ਦੀ ਫਿਕਰ ਨੂੰ ਜਾਣਨਾ ਹੈ, ਤੇ ਫਿਰ ਪੰਜਾਬੀ ਇਹੀ ਅਸੀਂ ਚਾਹੁੰਦੇ ਹਾਂ ਕਿ ਬਾਬਾ ਫਰੀਦ ਦੀ ਫਿਕਰ ਸਾਡੇ ਸਾਹਮਣੇ ਆਵੇ, ਇੱਥੇ ਲੋਕ ਪੂਰੇ ਹੋਣ, ਸਾਡੀ ਨਵੀਂ ਨਸਲ ਨੂੰ ਜਾਗ੍ਰਿਤੀ ਪੈਦਾ ਹੋਵੇ, ਔਰ ਪੰਜਾਬ ਗੌਰਮੈਂਟ ਉਸ ਨੂੰ ਕਰ ਰਹੀ ਹੈ। ਅਸੀਂ ਬਸ ਇਹ ਚਾਹਾਂਗੇ ਕਿ ਉਹਦੇ ਅੰਦਰ ਜਿਹੜੀਆਂ ਕੋਈ ਚੀਜ਼ਾਂ ਹਨ ਉਹ ਵਿਗਾੜ ਨਾ ਪੰਜਾਬ ਦੇ ਅੰਦਰ ਬਣੇ। ਪੰਜਾਬੀ ਦੇ ਸਾਰੇ ਲਹਿਜਿਆਂ ਨੂੰ ਲੈ ਕੇ ਇਕੱਠਾ ਕਰਕੇ ਇੱਕ ਨਿਸਾਬ ਤਰਤੀਬ ਦਿੱਤਾ ਜਾਵੇ। ਰਾਣਾ ਸਿਕੰਦਰ ਸਾਹਿਬ ਵੀ ਕੱਲ੍ਹ ਇੱਥੇ ਹੈ ਸਨ, ਤੇ ਉਹਨਾਂ ਨਾਲ ਵੀ ਇਹੀ ਗੱਲ ਹੋ ਰਹੀ ਸੀ, ਤੇ ਉਹਨਾਂ ਨੇ ਵੀ ਇਹ ਕਿਹਾ ਕਿ ਕਮੇਟੀ ਅਸੀਂ ਬਣਾਉਂਦੇ ਹਾਂ, ਕਮੇਟੀ ਇਹ ਸਾਰਾ ਕੁਝ ਦੇਖੇਗੀ। ਵਟੂ ਸਾਹਿਬ ਅਗਲੀ ਕੁਰਬਾਨੀ ਦਿਓ ਤੇ ਤਦ ਦੂਜਿਆਂ ਦੀ ਵਾਰੀ ਆਉਣੀ ਹੈ। ਜੀ ਅਗਲਾ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਦੇ ਮੌਸਮਾਂ ਦੇ ਨਾਲ, ਸਰ ਪੰਜਾਬ ਦੇ ਮੌਸਮਾਂ ਦੇ ਨਾਲ ਤੇ ਹਰ ਮੌਸਮ ਨਾਲ ਫੈਸਟੀਵਿਟੀ ਜੁੜੀ ਹੋਈ ਹੈ। ਇੱਥੋਂ ਜਿਹੜੇ ਕਣਕ ਦੀ ਤੁਸੀਂ ਗੱਲ ਕੀਤੀ, ਤੇ ਕਣਕ ਦੇ ਨਾਲ ਵਿਸਾਖੀ ਜੁੜੀ ਹੋਈ ਹੈ। ਅਸੀਂ ਵਿਸਾਖੀ ਮੇਲਾ ਹਰ ਸਾਲ ਕਰਦੇ ਹੁੰਦੇ ਪਿਛਲੇ ਕੋਈ 10 ਸਾਲਾਂ ਤੋਂ। ਅਸੀਂ ਇਹ ਚਾਹੁੰਦੇ ਕਿ ਪੰਜਾਬ ਸਰਕਾਰ ਵੀ ਵਿਸਾਖੀ ਮੇਲਾ ਬਣਾਵੇ, ਔਰ ਇਹ ਪਿਓਰ ਇੱਕ ਸੈਕੂਲਰ ਵਿਸਾਖੀ ਦਾ ਇੱਕ ਤਿਉਹਾਰ ਹੈ, ਇਹਦੇ ਅੰਦਰ ਮਜ਼ਹਬਾਂ ਦੀ ਖੇਡ ਕੋਈ ਨਹੀਂ ਹੈ। ਲੋਹੜੀ ਵੀ ਮਨਾਵੇ। ਅਸੀਂ ਲੋਹੜੀ ਮਨਾਉਂਦੇ ਹਾਂ ਪਿਛਲੇ 10 ਸਾਲਾਂ ਤੋਂ। ਵਜ੍ਹਾ ਹੈ ਕਿ ਜਦੋਂ ਅਵਾਮੀ ਸਤਹ ਤੇ ਚੀਜ਼ਾਂ ਖੜੀਆਂ ਹੁੰਦੀਆਂ, ਸਰਕਾਰ ਉਹ ਨਹੀਂ ਕਰਦੀ ਤਾਂ ਅੱਗੇ ਵੱਧ ਕੇ ਨਹੀਂ ਆਉਂਦੀ। 2019 ਦੇ ਵਿੱਚ ਸਰਕਾਰ ਨੇ ਸਾਡੀ ਗੱਲ ਮੰਨੀ, ਔਰ ਉਸ ਵੇਲੇ ਪੰਜਾਬੀ ਕਲਚਰ ਡੇ ਦਾ ਉਹ ਸਾਡੀ ਰਿਕੁਐਸਟ ਤੇ ਮੰਨ ਲਿਆ ਗਿਆ। ਅੱਜ ਪੂਰੀ ਯੂਨੀਵਰਸਿਟੀਆਂ ਔਰ ਕਾਲਜਾਂ ਦੇ ਅੰਦਰ ਉਹ ਪੰਜਾਬੀ ਕਲਚਰ ਡੇ ਮਨਾਇਆ ਜਾਂਦਾ ਹੈ। ਔਰ ਅਸੀਂ ਜਿੱਥੇ ਬੈਠੇ ਹਾਂ, ਸ਼ਾਇਦ ਇੱਥੇ 40-50 ਦੀ ਜਗ੍ਹਾ ਤੇ ਅੱਜ ਅਸੀਂ ਕੋਈ 500-700 ਲੋਕ ਜਾਂ 1000 ਲੋਕ ਇਕੱਠੇ ਹੋਏ ਹਾਂ, ਤਾਂ ਉਹ ਪੰਜਾਬੀ ਕਲਚਰ ਡੇ ਦਾ ਕਰਕੇ ਹੀ ਹੋਇਆ ਕਿ ਲੋਕਾਂ ਨੂੰ ਪਤਾ ਚੱਲਾ ਕਿ ਅਸੀਂ ਪੰਜਾਬੀ ਹਾਂ। ਸੋ ਸਰ ਆਖਰੀ ਗੱਲ ਮਹਾਰਾਜਾ ਰਣਜੀਤ ਸਿੰਘ ਦੀ ਰਹਿ ਗਈ, ਤੇ ਮਹਾਰਾਜਾ ਰਣਜੀਤ ਸਿੰਘ ਤੇ ਸਿੱਖ ਮਿਸਲਾਂ ਨਾਲ ਵੀ ਲੜਿਆ ਸੀ ਸਰ। ਸੋ ਇਹ ਮਜ਼ਹਬਾਂ ਦੀ ਤਾਂ ਲੜਾਈ ਨਹੀਂ ਹੁੰਦੀ, ਬਾਦਸ਼ਾਹ ਕਦੀ ਕਿਸੇ ਮਜ਼ਹਬ ਦੇ ਨਹੀਂ ਹੁੰਦੇ, ਬਾਦਸ਼ਾਹ ਹੀ ਹੁੰਦੇ ਨੇ। ਔਰ ਕਸੂਰ ਦੇ ਅੰਦਰ ਜਿਹੜਾ ਕਤਲੇਆਮ ਹੋਇਆ ਸੀ, ਅੱਗੇ ਪਠਾਨ ਹਾਕਮ ਸੀ, ਤਾਂ ਪਠਾਨ ਹਾਕਮ ਕਿਹੜਾ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਮੁੰਤਖਬ ਹੋ ਕੇ ਆ ਕੇ ਬੈਠੇ ਸਨ, ਉਹਨਾਂ ਨੇ ਵੀ ਤਾਂ ਕੋਈ ਤਲਵਾਰਾਂ ਹੀ ਕੱਢੀਆਂ ਸਨ। ਸੋ ਸਾਨੂੰ ਥੋੜੀ ਤਾਰੀਖ ਦੀ ਦਰੁਸਤਗੀ ਜਿਹੜੀ ਹੈ ਉਹ ਮਜ਼ਹਬਾਂ ਤੋਂ ਹਟ ਕੇ ਕਰਨੀ ਚਾਹੀਦੀ। ਪੰਜਾਬੀ ਤਾਰੀਖ, ਪੰਜਾਬੀ ਬਿਆਨੀਆਂ ਹੀ ਹੈ। ਮੈਂ ਤੁਹਾਡੀ ਗੱਲ ਨੂੰ ਹੁਣ, ਕਿਉਂਕਿ ਤੁਸੀਂ ਇਹ ਜਿਹੜੀਆਂ ਤਿੰਨੇ ਗੱਲਾਂ ਕੀਤੀਆਂ ਨੇ, ਮੈਂ ਕਤਈ ਤੌਰ ਤੇ ਨਹੀਂ ਕਿਹਾ ਕਿ ਕੋਈ ਮਹਾਰਾਜਾ ਰਣਜੀਤ ਸਿੰਘ ਨੇ ਕਿਸੇ ਮਜ਼ਹਬ ਦੀ ਬੁਨਿਆਦ ਤੇ। ਮੈਂ ਤਾਂ ਸਿਰਫ ਕਿਹਾ ਕਿ ਜਿਸ ਵੇਲੇ ਕੋਈ ਕਬਜ਼ਾ ਕਰਦਾ ਹੈ, ਫਤਹ ਕਰਦਾ ਹੈ ਜਾਂ ਜਿੱਤਦਾ ਹੈ, ਉਹ ਭਾਵੇਂ ਉੱਥੋਂ ਦਾ ਆਪ ਰਹਿਣ ਵਾਲਾ ਹੋਵੇ ਤੇ ਉੱਥੋਂ ਦੀ ਬੋਲੀ ਬੋਲਣ ਵਾਲਾ ਹੋਵੇ, ਜੰਗ ਦੇ ਨਤੀਜੇ 'ਚ ਕਤਲੋ-ਗਾਰਤ ਹੁੰਦੀ। ਮੈਂ ਤਾਂ ਇਹ ਕਿਹਾ। ਦੂਸਰਾ ਮੈਂ ਕਿਹਾ ਕਿ ਮੈਨੂੰ ਇਹ ਤਾਰੀਖ ਅਗਰ ਪੰਜਾਬੀ ਦੀ ਮੈਂ ਲੱਭਣੀ ਹੈ, ਤੇ ਮੇਰਾ ਸਵਾਲ ਹੈ ਔਰ ਤੁਹਾਡੇ ਜੈਸੇ ਸਾਰੇ ਦੋਸਤਾਂ ਦੇ ਆ ਕਿ ਅਗਰ ਇਹਦਾ ਰਸਮੁਲ ਖਤ ਅਰਬੀ ਹੋਇਆ ਹੈ ਤੇ ਵੀ ਫੋਰਨ ਇਨਫਲੂਐਂਸ ਹੈ, ਇਹ ਇੱਥੋਂ ਦਾ ਆਪਣਾ ਤਾਂ ਨਹੀਂ ਹੈ। ਜੇ ਬਣ ਗਿਆ ਤੇ ਕਈਆਂ ਸਦੀਆਂ ਤੋਂ ਬਣਿਆ ਤੇ ਚੰਗੀ ਗੱਲ ਹੈ, ਮੈਨੂੰ ਉਹਦੇ ਬਣਨ ਤੇ ਕੋਈ ਇਤਰਾਜ਼ ਨਹੀਂ, ਔਰ ਮੇਰਾ ਕੋਈ ਉਹਦੇ ਨਾਲ ਮਸਲਾ ਵੀ ਨਹੀਂ। ਮੈਂ ਤਾਂ ਸ਼ਾਇਦ ਉਹਦੇ ਤੋਂ ਇਲਾਵਾ ਕਿਸੇ ਹੋਰ ਜ਼ੁਬਾਨ 'ਚ ਪੜ੍ਹ ਵੀ ਨਾ ਸਕਾਂ, ਪਰ ਮੇਰਾ ਸਿਰਫ ਇਹ ਕਹਿਣਾ ਹੈ ਕਿ ਤਾਰੀਖੀ ਜਬਰ ਹੈ ਕਿ ਤੁਹਾਡੇ ਕੋਲ ਖੁਰਾ ਵੀ ਨਹੀਂ ਹੈਗਾ। ਤੇ ਤੀਸਰਾ ਮੈਂ ਕਹਿਣਾ ਕਿ ਜਿਹੜੀ ਵੰਡ ਤੇ ਰੋਲੇ ਪੈਂਦੇ ਨੇ ਕਿ ਪਾਕਿਸਤਾਨੀਅਤ ਦੇ ਝਗੜੇ 'ਚ, ਕੋਈ ਫੈਡਰੇਸ਼ਨ ਦੇ ਝਗੜੇ 'ਚ, ਅਗਰ ਕਿਸੇ ਦਾ ਸਪਿਲ ਓਵਰ ਕਿਸੇ ਡਿਊਰੈਂਟ ਲਾਈਨ ਤੇ ਹੈ,
ਤੇ ਜਿੰਨਾ ਵੱਡਾ ਸਪਿਲ ਓਵਰ ਤੁਹਾਡਾ ਹੈ ਪੰਜਾਬ ਦਾ, ਇਹ ਵੀ ਮੌਜੂਦ ਹੈ। ਮਾਜ਼ਰਤ ਨਾਲ ਮੈਂ ਕਿਸੇ ਜਗ੍ਹਾ ਤੇ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਕਿਸੇ ਮਜ਼ਹਬ ਦਾ ਕੋਈ ਅਮਲ ਵਿੱਚ ਆਉਂਦਾ ਹੋਵੇ ਕਿ ਕਿਹਨੇ ਕੀ ਕੀਤਾ ਹੈ। ਮੈਂ ਕਿ ਮੈਂ ਪੰਜਾਬੀ ਬੋਲਣਾ ਇੱਥੋਂ ਦਾ ਰਹਿਣ ਵਾਲਾ, ਤੇ ਜਿਹੜਾ ਇਸਤਿਹਸਾਲ ਜਿਹਦਾ ਮਸਲਾ, ਕਿਉਂਕਿ ਜਿਹੜਾ ਪਹਿਲੇ ਗੱਲ ਕਰੇ ਮੇਰੇ ਤੋਂ ਪਹਿਲੇ ਅਗਰ ਚੰਦ ਸਾਹਿਬ ਗੱਲ ਕਰ ਰਹੇ ਸਨ ਤੇ ਮੈਨੂੰ ਸ਼ਾਇਦ ਕੋਈ ਹਵਾਲਾ ਦੇਣ ਲੱਗਿਆ, ਉਹਨਾਂ ਦੀ ਗੱਲ ਕਰਨ ਲੱਗਿਆ, ਇੱਕ ਮੁਨਾਸਬ ਤਰੀਕਾ ਹੀ ਹੁੰਦਾ ਹੈ ਕਿ ਮੈਂ ਆਪਦੀ ਗੱਲ ਦੀ ਤਾਈਦ ਲੈਣ ਲਈ ਮੈਂ ਉਸ ਪਿਛਲੀ ਗੱਲ ਦਾ ਹਵਾਲਾ ਵੀ ਦੇ ਲਾਂ। ਬਟ ਮੇਰੀ ਤਿੰਨੇ ਗੱਲਾਂ ਦੇ ਵਿੱਚ ਤੁਹਾਡੇ ਆਪਣੇ ਜਵਾਬ, ਤੁਹਾਡੇ ਸਵਾਲ 'ਚ ਮੇਰੇ ਜਵਾਬ ਨੇ। ਮੈਂ ਤਾਂ ਕਿਸੇ ਜਗ੍ਹਾ ਤੇ ਇਹਨਾਂ ਨੂੰ ਇਖਤਲਾਫੀ ਤੌਰ ਤੇ ਕਿਹਾ ਹੀ ਨਹੀਂ। ਮੈਂ ਇੱਕ ਅੱਛਾ ਜੀ, ਇੱਕ ਮਿੰਟ ਜ਼ਰਾ ਮੈਂ ਗੱਲ ਇਹ ਕਰਾਂ ਕਿ ਜਿਹੜਾ ਜਾਗਰਤੀ ਦਾ ਜਿਹੜਾ ਸ਼ਊਰ ਦਾ ਅਹਿਸਾਸ ਹੈ ਨਾ, ਕਿ ਮੈਂ ਤੁਹਾਨੂੰ ਦੱਸਾਂ ਕਿ ਸਾਡੇ ਇੱਕ ਦੋਸਤ ਨੇ ਇਸਲਾਮਾਬਾਦ ਹੁੰਦੇ ਨੇ, ਗੁਲਬਾਜ਼ ਮੁਸ਼ਤਾਕ ਐਡਵੋਕੇਟ, ਪੰਜਾਬੀ 'ਚ ਉਧਰ ਕੋਈ ਟਵੀਟ ਵਗੈਰਾ ਕਰਦੇ ਸਨ ਉਰਦੂ ਵਿੱਚ, ਲੇਕਿਨ ਪੰਜਾਬੀ ਜ਼ੁਬਾਨ ਦੀ ਗੱਲ। ਖਾਜਾ ਸਾਦ ਰਫੀਕ ਨੇ ਖੁਦ ਰਾਬਤਾ ਕੀਤਾ, ਉੱਥੇ ਚੰਦ ਦੋਸਤਾਂ ਨੂੰ ਬੁਲਾਇਆ ਗੁਲਬਾਜ਼ ਸਾਹਿਬ ਨੇ, ਉਹ ਐਡਵੋਕੇਟ ਨੇ, ਤੇ ਉੱਥੇ ਖਾਜਾ ਸਾਹਿਬ ਕਿਹਾ ਕਿ ਯਾਰ ਮੈਂ ਤਾਂ ਅੱਜ ਤੱਕ ਅਸੀਂ ਆਪਣੇ ਆਪ ਨੂੰ ਕਸ਼ਮੀਰੀ ਤੇ ਜਾਂ ਪਾਕਿਸਤਾਨੀ ਸਮਝਦੇ ਰਹੇ ਹਾਂ, ਤੇ ਸਾਨੂੰ ਹੁਣ ਪੰਜਾਬੀ ਵੀ ਬਣਨਾ ਪੈਣਾ ਹੈ। ਕਹਿਣ ਦਾ ਮਤਲਬ ਇਹ ਵੀ ਕਿ ਜਿਹੜਾ ਤਾਰੀਖ ਦੇ ਵਿੱਚ ਜੋ ਕੁਛ ਹੋਇਆ, ਵੇਖੋ ਗੱਲ ਇਹ ਵੀ ਕਿ ਜਦੋਂ ਤੁਸੀਂ ਉਸ ਜ਼ੁਬਾਨ ਨੂੰ, ਕਲਚਰ ਨੂੰ ਓਨ ਕਰ ਲਓ, ਤੁਹਾਡੀ ਨਸਲੀ ਸ਼ਨਾਖਤ ਪਿੱਛੇ ਰਹਿ ਜਾਂਦੀ ਹੈ, ਤੇ ਜਿਹੜਾ ਇੱਕ ਇਜਤਮਾਈ ਸ਼ਊਰ ਜਾਂ ਇਜਤਮਾਈ ਸ਼ਨਾਖਤ ਹੈ ਉਹ ਸਾਹਮਣੇ ਆ ਜਾਂਦੀ ਹੈ। ਸਵਾਲ ਜ਼ਰਾ ਮੁਖਤਸਰ ਰੱਖਣਾ ਅਗਲਾ ਅਲੀ ਉਸਮਾਨ ਬਾਜਵਾ ਸਾਹਿਬ। ਮੈਂ ਸਿਰਫ ਅਲੀ ਨੂੰ ਨਹੀਂ ਕਹਿ ਰਿਹਾ, ਸਾਰੇ ਹੀ ਸਵਾਲ ਮੁਖਤਸਰ। ਮੈਂ ਕਰ ਲਵਾਂ ਨਾਲ ਹੀ ਇੱਕ ਸਵਾਲ ਇਸ ਗੱਲ ਦੇ ਨਾਲ ਜੁੜਿਆ ਹੋਇਆ ਹੈ। ਬਾਜਵਾ ਜੀ ਮਾਜ਼ਰਤ, ਮੈਂ ਮਲਕ ਸਾਹਿਬ ਦੀ ਗੱਲ ਬਿਲਕੁਲ ਬਹੁਤ ਸੁਣੀ ਯਾਰ ਸਾਰੇ ਸਵਾਲ ਮਲਕ ਸਾਹਿਬ ਨੂੰ ਨਾ ਕਰੋ, ਦੂਜੇ ਵੀ ਬੈਠੇ ਨੇ ਨਹੀਂ, ਓਵਰਆਲ ਗੱਲ ਹੈ ਨਾ, ਪੰਜਾਬੀ ਇੱਥੇ ਨਾ ਕੋਈ 5 ਰਸਮੁਲ ਖਤ 'ਚ ਪੜ੍ਹਾਈ ਗਈ ਹੈ ਔਰ ਉਹਦਾ ਕੰਟੈਂਟ ਵੀ ਮੌਜੂਦ ਹੈ। ਉਹਦੇ 'ਚ ਰੋਮਨ ਹੈ, ਦੇਵਨਾਗਰੀ ਹੈ, ਲੋਹਾਨਕਾ ਰਸਮੁਲ ਖਤ ਹੈ, ਗੁਰਮੁਖੀ ਹੈ ਔਰ ਸ਼ਾਹਮੁਖੀ ਹੈ। ਅੱਛਾ, ਇਹ ਗੱਲ ਵੀ ਠੀਕ ਹੈ ਕਿ ਇਹ ਸ਼ਾਹਮੁਖੀ ਫਾਰਸੀ ਜਾਂ ਅਰਬੀ ਓਰੀਜਨ ਦਾ ਰਸਮੁਲ ਖਤ ਹੈ, ਔਰ ਅਸੀਂ ਆਪਣੇ ਆਪ ਨੂੰ ਅਗਰ ਉਸ ਰਸਮੁਲ ਖਤ ਨਾਲ ਓਨ ਪੇ ਕਰਨੇ ਆ ਤੇ ਸਾਡੀ ਕਿੱਥੇ ਹੈ? ਤੇ ਇਹਦੇ ਲਈ ਜੀ ਸਾਡੀ ਹੜੱਪਾ 'ਚ ਪਈ ਹੋਈ ਹੈ, ਔਰ ਉਹਦੀਆਂ ਉਹ ਸਟੈਂਪ ਅੱਜ ਵੀ ਪਈਆਂ ਨੇ। ਤੁਸੀਂ ਸਾਡੇ ਸਰਕਾਰ ਹੋ, ਸਾਡੇ ਲੀਡਰ ਹੋ, ਕਿਉਂ ਨਾ ਆਪਾਂ ਉਹਦੇ ਉੱਤੇ ਕੋਈ ਰਿਸਰਚ ਪ੍ਰੋਜੈਕਟ ਜਾਂ ਬਣਾਈਏ ਕਿ ਅਸੀਂ ਉਹ ਅੱਲਾ ਤੁਹਾਡਾ ਸਟੈਂਪ ਭਲਾ ਪੜੀਆਂ ਕਰੇ। ਜਾਵਣ। ਤੁਸੀਂ ਹੁਣ ਮੁੱਦੇ ਦੀ ਗੱਲ ਤੇ ਆਏ ਹੋ, ਅਸਲ ਗੱਲ ਟੁਰਨ ਵਾਲੀ ਹੈ, ਦਰੇ ਟੋਰੋ ਇਹਨੂੰ, ਮੈਂ ਨਾਲ ਹਾਂ ਜੀ। ਦੂਸਰੀ ਗੱਲ ਹੈ 100% ਨਾਲ ਹਾਂ। ਚੌਧਰੀ ਸਾਹਿਬ, ਮਲਕ ਸਾਹਿਬ, ਇਹ ਕਿ ਉਰਦੂ ਰਸਮੁਲ ਖਤ ਜਿਹੜਾ ਅਸੀਂ ਅਡਾਪਟ ਕੀਤਾ ਹੈ ਸਟੇਟ ਨੇ ਔਰ 150 ਸਾਲ ਤੋਂ, ਔਰ ਪੰਜਾਬ ਦੇ ਲੋਕ ਸਵਾਏ 2-3 ਆਵਾਜ਼ਾਂ ਤੋਂ, ਕੇ ਔਰ ਤੇ ਔਰ ਅੜਨੂਨ ਤੋਂ, ਸੇਮ ਰਸਮੁਲ ਖਤ ਹੈ। ਸਾਰਿਆਂ ਬਾਬਿਆਂ ਨੇ ਵੀ ਉਹਦੇ 'ਚ ਲਿਖਿਆ, 750 ਸਾਲ ਪਹਿਲੇ ਬਾਬਾ ਫਰੀਦ ਨੇ ਵੀ ਉਸੇ ਸਕ੍ਰਿਪਟ 'ਚ ਲਿਖਿਆ, ਔਰ ਉਸ ਵੇਲੇ ਇਹਨਾਂ ਸੁਲਤਾਨਾਂ ਤੋਂ ਲੈ ਕੇ ਜ਼ਰੀਆ ਤਲੀਮ ਜਿਹੜਾ ਜ਼ਾਹਿਰਾ ਦਰਬਾਰ ਤੋਂ ਜਿੰਨਾ ਵੀ ਉਹਦਾ ਅਸਰ ਸੀ, ਉਹ ਬੋਲੀ ਉਹਨਾਂ ਦੀ ਸਰਕਾਰੀ ਬੋਲੀ ਫਾਰਸੀ 700 ਸਾਲ ਰਹੀ ਹੈ। ਉਹੀ ਰਸਮੁਲ ਖਤ ਅਸੀਂ ਇਸ ਵੇਲੇ ਵਰਤ ਰਹੇ ਹਾਂ। ਇਸੇ ਰਸਮੁਲ ਖਤ 'ਚ ਸਾਨੂੰ ਪੰਜਾਬੀ, ਉਰਦੂ ਤੇ ਅਸੀਂ ਪੜ੍ਹ ਲੈਂਦੇ ਤੇ ਪੰਜਾਬੀ ਪੜ੍ਹਾਉਂਦੇ ਕੀ ਰੌਲਾ? ਨਹੀਂ, ਉਹਦੇ ਕੋਈ ਮਸਲਾ ਨਹੀਂ ਹੋਣਾ ਚਾਹੀਦਾ। ਤੇ ਬਾਕੀ ਫਿਰ ਇਹਨੂੰ ਮੰਨ ਲਈਏ। ਮੇਰਾ ਖਿਆਲ ਇਹ ਫੈਸਲਾ ਜਿਹੜਾ ਹੁਣ ਹਕੂਮਤ ਨੇ ਕੀਤਾ ਹੈ, ਬੜਾ ਅੱਛਾ ਫੈਸਲਾ ਕੀਤਾ ਹੈ, ਔਰ ਇਹਦੇ ਨਾਲ ਕੋਈ ਸਾਨੂੰ ਇੱਕ ਵਾਰੀ ਇੱਕ ਕੁਫਰ ਤੇ ਟੁੱਟਾ, ਉਹਨੂੰ ਸ਼ੁਰੂ ਤੇ ਕਰਨ ਲੱਗੇ ਨੇ, ਬਹੁਤ ਅੱਛਾ। ਅੱਛਾ ਜੀ, ਇਸ ਤਰ੍ਹਾਂ ਕਿ ਮੈਂ ਇੱਕ ਛੋਟੀ ਜੀ ਗੱਲ ਕਰਕੇ ਫਿਰ ਬਾਜਵਾ ਸਾਹਿਬ ਵਿਚਾਰੇ ਖਲੋਤੇ ਨੇ। ਉਹ ਗੱਲ ਹੈ ਵੀ ਕਿ ਵੇਖੋ, ਹਰ ਤਹਿਜ਼ੀਬ ਦਾ ਨਾ ਇੱਕ ਟ੍ਰੈਡੀਸ਼ਨ, ਇਹ ਸਾਡੀ ਪੰਜਾਬ ਦੀ ਜਿਹੜੀ ਨਾ ਓਰਲ ਟ੍ਰੈਡੀਸ਼ਨ ਹੈ, ਯਾਨੀ ਜ਼ੁਬਾਨੀ ਗੱਲਬਾਤ, ਸਾਡੀ ਸ਼ਾਇਰੀ, ਸਾਡੀਆਂ ਵਾਰਾਂ, ਸਾਡਾ ਮੁਖਤਲਿਫ ਜਿਹੜਾ ਤਹਿਜ਼ੀਬੀ ਰੱਖ ਰਖਾਓ, ਉਹ ਯਾਨੀ ਓਰਲ। ਤੇ ਇਹ ਚੂੰਕਿ ਮੌਜੂ ਫਿਰ ਹੋਰ ਪਾਸੇ ਟੁਰ ਜਾਏਗਾ। ਜੀ ਬਾਜਵਾ ਸਾਹਿਬ ਜੀ, ਬਹੁਤ ਸ਼ੁਕਰੀਆ। ਮੇਰੀ ਆਵਾਜ਼ ਅਗਰ ਤੁਹਾਡੇ ਤੱਕ ਆ ਰਹੀ ਹੈ, ਇੰਨਾ ਹੀ ਫਰਕ ਹੈ ਇਵਾਨ 'ਚ ਬਹਿਣ ਦਾ ਔਰ ਆਵਾਮ 'ਚ ਬਹਿਣ ਦਾ, ਕਿ ਆਖਰ 'ਚ ਵਾਰੀ ਮਿਲ ਜਾਂਦੀ ਹੈ ਕਿਤੇ ਨਾ ਕਿਤੇ। ਚੰਦ ਸਾਹਿਬ ਤੋਂ ਇੱਕ ਛੋਟਾ ਜਿਹਾ ਸਵਾਲ ਹੈ। ਪਾਕਿਸਤਾਨ ਪੀਪਲਸ ਪਾਰਟੀ ਲਾਹੌਰ 'ਚ ਬਣੀ ਔਰ ਚਾरों सूबों की जंजीर ਦਾ ਨਾਰਾ ਵੱਜਾ, ਔਰ ਆਪਣੇ ਆਪ ਨੂੰ ਸੈਕੂਲਰ ਕਹਿੰਦੇ ਨੇ, ਪ੍ਰੋ ਹਿਊਮਨ ਕਹਿੰਦੇ ਨੇ, ਔਰ ਉਹਨਾਂ ਨੇ ਸਾਬਤ ਮਾਜ਼ੀ 'ਚ ਤੇ ਕੀਤਾ। ਲੇਕਿਨ ਜਦੋਂ ਅਸੀਂ ਸਿੰਧ ਦੀ ਗੱਲ ਕਰਨੇ ਆ ਤੇ ਉਦੋਂ ਮਰਸੂ ਸਿੰਧ ਨਾਲ ਡੇਸੂ ਆਉਂਦਾ, ਤੇ ਜਾਂ ਅਸੀਂ ਪੰਜਾਬ 'ਚ ਪੈਰ ਪਾਉਂਦੇ ਆ ਤੇ ਤੁਹਾਡੇ ਵਰਗੇ ਜਟਕੀ ਪੰਜਾਬੀ ਬੋਲਣ ਵਾਲੇ ਜੀ ਜਿਹੜੇ ਨੇ ਉਹ ਵੀ ਪੰਜਾਬ ਦੇ ਟੋਟੇ ਹਿਊਮੈਨਿਟੀ ਦਾ ਟੈਗ ਲਾ ਕੇ ਦਿੰਦੇ ਨੇ। ਕਿਆ ਹਿਊਮਨਸ ਸਿਰਫ ਪੰਜਾਬ 'ਚ ਵੱਸਦੇ ਨੇ, ਬਾਕੀ ਸੂਬਿਆਂ 'ਚ ਨਹੀਂ ਵੱਸਦੇ? ਠੀਕ ਹੈ, ਹੁਣ ਗੱਲ 12 ਸੂਬਿਆਂ ਦੀ, 28 ਸੂਬਿਆਂ ਦੀ, ਉਹ ਸਾਰਾ ਕੁਝ ਚੱਲਦਾ ਪਿਆ। ਪੁਆਇੰਟ ਸਕੋਰਿੰਗ ਦੀ ਗੱਲ ਨਹੀਂ, ਪੋਲਿਟਿਕਸ ਦੀ ਗੱਲ ਨਹੀਂ, ਬਟ ਵਾਈ ਪੀਪਲਸ ਪਾਰਟੀ ਹੈਵ ਡਿਫਰੈਂਟ ਓਪੀਨੀਅਨਸ ਇਨ ਪੰਜਾਬ ਐਂਡ ਡਿਫਰੈਂਟ ਓਪੀਨੀਅਨ ਇਨ ਸਿੰਧ? ਵਾਟਸ ਯੋਰ ਸਟੈਂਸ ਔਨ ਦਿਸ? ਦੇਖੋ,
ਪੀਪਲ ਪਾਰਟੀ ਪੰਜਾਬ 'ਚ ਹੀ ਬਣੀ ਸੀ ਔਰ ਪੰਜਾਬ 'ਚ ਹੀ ਪੀਪਲ ਪਾਰਟੀ ਦੀ ਬੁਨਿਆਦ ਰੱਖੀ ਗਈ ਸੀ, ਇੱਕ ਹਕੀਕਤ ਹੈ। ਲੇਕਿਨ ਜਿਹੜਾ ਤੁਹਾਡਾ ਸਵਾਲ ਹੈ ਨਾ ਜੀ, ਸਿੰਧੀ ਨੈਸ਼ਨਲਿਸਟ ਜਿਹੜਾ ਹੈ ਉਹਨੂੰ ਤੁਸੀਂ ਵੇਖ ਲਓ ਅੱਜ ਪਖਤੂਨ ਨੈਸ਼ਨਲਿਸਟ ਕਿਵੇਂ ਉਜਾਗਰ ਹੋਏ ਹੈ, ਬਲੋਚੀ ਕਿਵੇਂ ਉਜਾਗਰ ਹੋਇਆ ਹੈ। ਇਸ ਪਾਕਿਸਤਾਨ ਸਭ ਤੋਂ ਵੱਡਾ ਇਹਸਾਨ ਹੈ ਨਾ ਜਿਹੜਾ ਸਿੰਧ ਨੂੰ ਕੰਟਰੋਲ ਕਰਕੇ ਕੌਮੀ ਜਮਾਤ ਨੇ ਆਪਣੇ ਹੱਥ 'ਚੋਂ ਬਾਗਡੋਰ ਲਈ। ਔਰ ਦੂਜਾ ਸੂਬਿਆਂ ਦੀ ਗੱਲ ਇਸ ਤੋਂ ਕਰਦੇ ਹਾਂ, ਇਹ ਤੁਹਾਡੇ ਨਾਲ ਹੈ CBD ਹੈ ਕੀ ਬਣਿਆ ਜਿਹੜਾ ਵਾਲਟਨ ਏਅਰਪੋਰਟ ਤੇ ਬਣਿਆ, ਇਹ ਪੰਜਾਬੀਆਂ ਨੂੰ CBD ਦੀ ਲੋੜ ਹੈ ਜਾਂ ਪੀਣ ਦੇ ਪਾਣੀ ਦੀ ਜਾਂ ਆਪਣੇ ਕਣਕ ਦੇ ਬੀਜ ਦੀ ਲੋੜ ਹੈ? ਔਰ ਮੈਂ ਗੱਲ ਸੁਣੋ, ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਸੜਕਾਂ ਵੱਡੀਆਂ ਕਿਹਦੇ ਵਾਸਤੇ ਹੁੰਦੀਆਂ ਨੇ? 80% ਬੰਦਿਆਂ ਕੋਲ ਤਾਂ ਕਾਰਾਂ ਵੀ ਨਹੀਂ, 80% ਬੰਦਿਆਂ ਕੋਲ ਕੋਈ ਨਹੀਂ ਕਾਰਾਂ। ਤੇ ਰੋਜ਼ ਅਸੀਂ ਯਾਦ ਹਾਂ ਜੀ ਸੜਕ ਚੌੜੀ ਹੋ ਗਈ, ਓਵਰਹੈਡ ਬ੍ਰਿਜ ਬਣ ਗਿਆ। ਆਵਾਮ ਦਾ ਓਵਰਹੈਡ ਬ੍ਰਿਜ ਮਸਲਾ ਨਹੀਂ, ਆਵਾਮ ਦਾ ਮਸਲਾ ਹੈ ਤਾਲੀਮ, ਆਵਾਮ ਦਾ ਮਸਲਾ ਹੈ ਹੈਲਥ, ਆਵਾਮ ਦਾ ਮਸਲਾ ਹੈ ਮੁਆਸ਼ੀਆਤ, ਖੇਤੀਬਾੜੀ, ਉਹਦਾ ਰੋਜ਼ਗਾਰ, ਬੇਰੁਜ਼ਗਾਰੀ ਨਹੀਂ। ਮੈਂ ਆਪਣੀ ਰਾਏ ਦੇਣਾ, ਸੜਕਾਂ ਜ਼ਰੂਰੀ ਨੇ। ਜੇ ਟੁੱਕਰ ਖਾਣ ਨੂੰ ਨਾ ਹੋਵੇ ਤਾਂ ਸਾਈਕਲ ਬੰਨੀ ਤੇ ਵੀ ਟੁਰ ਪਾਉਂਦਾ ਹੈ। ਹਾਂ ਪਹਿਲੋ ਤੁਸੀਂ ਮੇਰੀ ਬੰਨੀ ਵਾਹ ਕੇ ਆਪਣਾ ਓਵਰਹੈਡ ਬ੍ਰਿਜ ਬਣਾਓ, ਕਿਹੜਾ ਫਰਕ ਹੈ? ਮੇਰੀ ਨਹੀਂ ਗੱਲ ਹੋਰ ਹੋ ਰਹੀ ਜੀ, ਗੱਲ ਮੈਂ ਤੁਹਾਡੇ ਹੀ ਜਵਾਬ ਪਿਆ ਦੇਣਾ। ਮੈਂ ਰਾਜਨਪੁਰ ਦੀ ਬੰਨੀ ਪਿਆ ਹਿਫਾਜ਼ਤ ਕਰਦਾ। ਉਹ ਮੇਰੀ ਗੱਲ ਤਾਂ ਸੁਣੋ ਸਰ, ਬਾਜਵਾ ਸਾਹਿਬ ਮੌਕਾ ਦਿਓ ਜਵਾਬ ਦੇਣ। ਸ਼ੋਰ ਨਾ ਕਰੋ ਦੋਸਤੋ, ਗੱਲ ਸੁਣ ਕੇ। ਜੀ ਬਾਜਵਾ ਸਾਹਿਬ ਤੁਸੀਂ ਦੱਸੋ, ਬਾਜਵਾ ਸਾਹਿਬ ਪੁੱਛੋ ਪਲੀਜ਼। ਮਾਈਕ ਲੈ ਲਓ। ਇਹ ਦੇਖੋ ਪੰਜਾਬ ਜਿਹੜਾ ਤੋੜਨ ਦੀ ਗੱਲ ਹੈ ਨਾ, ਇਹ ਇੱਕ ਅਲੱਗਾ ਡਿਬੇਟ ਹੈ। ਜਿਹੜਾ ਮਲਕ ਸਾਹਿਬ ਅੱਗੇ ਗੱਲ ਕੀਤੀ ਹੈ ਨਾ ਕਿ ਅਸੀਂ ਅਦਦੀ ਅਕਸਰੀਅਤ ਦੀ ਬੁਨਿਆਦ ਤੇ, ਮਕਸਦ ਹੈ ਅਸੀਂ ਪਾਕਿਸਤਾਨ ਨੂੰ ਕਾਇਮ ਰੱਖਣਾ ਹੈ, ਫੈਡਰੇਸ਼ਨ ਨੂੰ ਮਜ਼ਬੂਤ ਰੱਖਣਾ ਹੈ। ਜਿਸ ਟਾਈਮ ਤੁਸੀਂ ਇਸਲਾਮਾਬਾਦ ਜਾਂ ਉੱਥੇ ਜਾ ਕੇ ਗੱਲ ਕਰਦੇ ਹੋ, ਜਿਹੜੀ ਮਲਕ ਸਾਹਿਬ ਅੱਗੇ ਆਪਣੀ ਤਕਰੀਰ 'ਚ ਗੱਲ ਕੀਤੀ ਹੈ, ਦੂਜੀਆਂ ਕੌਮਾਂ ਵਾਲੇ ਇਹ ਹੀ ਕਹਿੰਦੇ ਨੇ ਕਿ ਤੁਸੀਂ ਆਪਣੀ ਅਦਦੀ ਅਕਸਰੀਅਤ ਨਾਲ। ਲੇਕਿਨ ਮੇਰਾ ਭਰਾ ਯਕੀਨ ਮੰਨ, ਮੇਰੇ ਇਲਾਕੇ 'ਚ ਤੇ ਪੀਣ ਦਾ ਸਾਫ਼ ਪਾਣੀ ਵੀ ਨਹੀਂ। ਔਰ ਯਾਰ MNA ਮੈਂ ਇੱਕ ਵਾਰੀ ਬਣਿਆ ਮੌਲਵੀ ਸਾਹਿਬ, ਤੇ ਮੈਂ ਹਰ ਘਰ 'ਚੋਂ ਗੈਸ ਪਹੁੰਚਾਈ, ਹਾਲਾਂਕਿ ਜਿੱਥੋਂ ਗੈਸ ਨਿਕਲਦੀ ਉੱਥੇ ਗੈਸ ਕੋਈ ਨਹੀਂ। ਫਿਰ ਮੇਰੀ ਗੱਲ ਸੁਣੋ ਨਾ, ਉਹ ਗੱਲ ਏ ਇੱਥੇ ਜਿਹੜੇ ਛੋਟੇ ਦੂਰ ਦਰਾਜ਼ ਇਲਾਕੇ ਦੇ ਜਿਹੜੇ ਦਿਹਾਤ ਨੇ, ਦਿਹਾਤਾਂ ਤੋਂ ਬੰਦੇ ਸ਼ਹਿਰਾਂ ਵੱਲ ਕਿਉਂ ਆਉਂਦੇ ਨੇ? ਸਾਡਾ ਕਲਚਰ, ਸਾਡੀ ਜ਼ਬਾਨ ਪੰਜਾਬੀ ਇਸ ਤੋਂ ਕਿ ਸਾਡਾ ਪਿੰਡ ਪੰਜਾਬ ਗਿਆ। ਸਾਡਾ ਜਿਹੜਾ ਮੁਆਸ਼ੀ ਮਨਸੂਬਾ ਸੀ, ਪੰਜਾਬ ਦਾ ਮੁਕੱਦਮਾ ਸਿਆਸੀ ਬਨੀਏ ਦੀ ਗੱਲ ਕਰਦੇ ਹਾਂ, ਕਣਕ ਮਲਕ ਸਾਹਿਬ ਜ਼ਿਕਰ ਕੀਤਾ, ਕਣਕ ਸਾਡੀ ਕੌਮੀ ਫਸਲ ਹੈ। ਕਿਉਂ ਕੌਮੀ ਫਸਲ ਸੀ? 8 ਹਿੱਸੇਦਾਰ ਹੁੰਦੇ ਸਨ ਜ਼ਿਮੀਂਦਾਰ ਦੇ ਕਣਕ ਵਿੱਚ। ਮੋਚੀ ਕੰਮ ਕਰਨ ਵਾਲੇ ਟੋਪੇ ਲੱਭਦੇ ਸਨ, ਨਾਈ ਲੱਭਦੇ ਸਨ, ਮੌਲਵੀ ਲੱਭਦੇ ਸਨ, ਕੁਬਾਰ ਨੂੰ ਲੱਭਦੇ ਸਨ, ਅੱਗ ਬਾਲਣ ਵਾਲੇ ਲੱਭਦੇ ਸਨ, ਕਣਕ ਵੱਢਣ ਵਾਲੇ ਲੱਭਦੇ ਸਨ, ਥ੍ਰੈਸ਼ਰ ਵਾਲੇ ਲੱਭਦੇ ਸਨ। 8 ਟੋਪੇ ਕੀ ਬਣਵਾ ਦਿੰਦੀ ਸੀ ਪੰਜਾਬੀ, ਮੈਨੂੰ ਵੀ ਉਹ ਗੱਲ ਭੁੱਲ ਗਈ। 8 ਟੋਪੇ ਨਹੀਂ, ਟੋਪੇ ਨਹੀਂ, ਉਹ 8 ਜੋ ਪੰਜਾਬੀ ਦੇ ਇੱਕ ਲਫ਼ਜ਼ ਹੈ ਜਿਹੜੇ ਅਸੀਂ 8 ਸਿਰਾਂ ਤੇ ਕਰਦੇ ਹਾਂ। ਗੱਲ ਇਹ ਭਾਈ ਜਾਨ, ਸੂਬਿਆਂ ਦੀ ਜਿਹੜੀ ਗੱਲ ਹੈ, ਗੱਲ ਤੁਹਾਡੀ ਠੀਕ ਹੈ, ਲੇਕਿਨ ਸਾਰੇ ਵਸਾਇਲ ਅਗਰ ਲਾਹੌਰ ਹੀ ਸਿਰਫ ਪੰਜਾਬ ਤੁਸੀਂ ਰੱਖਣਾ ਹੈ, DG ਖਾਨ ਨੂੰ ਜਾਂ ਰਾਜਨਪੁਰ ਨੂੰ ਜਾਂ ਸਰਗੋਦਨ ਜਾਂ ਲਈਆਨ ਜਾਂ ਬੱਖਰ ਨੂੰ ਤੁਸੀਂ ਪੰਜਾਬ ਨਹੀਂ ਸਮਝਣਾ, ਤੇ ਇਸ ਤੋਂ ਮਹਿਰੂਮੀਆਂ ਵੇਖਦੀਆਂ ਨੇ ਕਿ ਇਹ CBD ਦੀ ਲੋੜ ਨਹੀਂ, ਮੈਨੂੰ ਯੂਨੀਵਰਸਿਟੀ ਦੀ ਲੋੜ ਹੈ, ਮੈਨੂੰ ਕਾਲਜ ਦੀ ਲੋੜ ਹੈ। ਮੈਂ ਇਸ ਤੋਂ ਇਹ ਜਿਹੜੀ ਮਹਿਰੂਮੀਆਂ। ਦੂਜੀ ਗੱਲ ਹੈ ਜਿਹੜੇ ਹੁਕਮਰਾਨ ਨੂੰ, ਭਾਵੇਂ ਸਾਊਥ ਪੰਜਾਬ ਦੇ ਵੀ ਸਿਆਸਤਦਾਨ ਰਹਿੰਦੇ ਸਾਰੇ ਲਾਹੌਰ ਹੀ, ਗੱਲ ਤੁਹਾਡੀ ਵੀ ਠੀਕ ਹੈ, ਜਿਤਨੇ ਵੀ ਹੁਕਮਰਾਨ ਬਣਦੇ ਰਹਿੰਦੇ ਲਾਹੌਰ ਨੂੰ, ਲੇਕਿਨ ਆਵਾਮ ਵਾਸਤੇ ਵਸਾਇਲ ਦੀ ਤਕਸੀਮ ਚਾਹੀਦੀ ਹੈ। ਅਗਰ ਤੁਸੀਂ ਵਸਾਇਲ ਦੀ ਤਕਸੀਮ ਠੀਕ ਕਰੋ ਤੇ ਪਤਾ ਨਹੀਂ ਸੂਬਿਆਂ ਦੇ ਲੋਕ ਮੁਤਾਲਬਾ ਨਾ ਕਰਨ। ਅਗਰ ਤੁਸੀਂ ਬਾਬੂਆਂ ਦੀ ਤਕਸੀਮ ਠੀਕ ਕਰੋ, ਮਾੜੇ ਪਿੰਡ ਦਾ ਤੇ ਬਾਬੂ ਵੀ ਕੋਈ ਨਹੀਂ ਚੰਗੀ ਪੋਸਟਿੰਗ ਲੈ ਸਕਦਾ, ਮਾੜੇ ਪਿੰਡ ਦਾ ਮਾੜਾ ਬੰਦਾ ਤੇ ਇਲੈਕਸ਼ਨ ਵੀ ਨਹੀਂ ਲੜ ਸਕਦਾ, ਮਾੜੀ ਜੇ ਦੂਰ ਦਰਾਜ਼ ਇਲਾਕੇ ਦਾ ਤਾਂ ਸਾਫੀ ਵੀ TV ਤੋਂ ਨਾ ਬੋਲੋ ਨਹੀਂ ਕੋਈ ਨਹੀਂ ਦਿੰਦਾ। ਪ੍ਰੋਫੈਸਰ ਜਿਹੜੇ ਉੱਥੋਂ ਦੇ ਨੌਕਰੀਆਂ ਕਰਦੇ ਨੇ, ਅੱਜ ਆ ਕੇ ਵੇਖੋ ਲਾਹੌਰ ਦੇ ਪ੍ਰੋਫੈਸਰ ਦੇ ਤੇ ਉਸ ਆਪਣਾ ਰੁਝਾਨ ਦੇ ਪ੍ਰੋਫੈਸਰ 'ਚ ਕਿਤਨਾ ਫਰਕ ਹੈ।
ਬੜਾ ਫਰਕ ਹੈ, ਕਲਾਸਿਸ ਦਾ ਫਰਕ ਹੈ। ਇੱਥੇ ਆ ਕੇ ਕਲਾਸ ਬਦਲ ਜਾਂਦੀ ਹੈ, ਉਸ ਵਿਚਾਰੇ ਦੀ ਕਲਾਸ ਹੋ ਰਹੀ, ਕਲਾਸਿਸ ਦੀ ਲੜਾਈ ਹੈ, ਤਬਕਾਤੀ ਲੜਾਈ ਹੈ। ਜਾਂ ਤੇ ਉਹ ਲੜਾਈ ਖਤਮ ਕਰੋ ਤੇ ਬਿਸ਼ੱਕ ਨਾ ਸੂਬੇ ਬਣਾਓ। ਤੇ ਜੇ ਹੁਕਮਰਾਨ ਆਪਣੀ ਤਬਕਾਤੀ ਲੜਾਈ ਦੇ ਵਿੱਚ ਆੜ ਚੋ ਇਹ ਸੂਬੇ ਤੇ ਮੁਲਕ ਤੇ ਇਹ ਉਹ 80% ਆਵਾਮ ਨੂੰ ਤੇ ਪਤਾ ਨਹੀਂ ਫਾਇਦਾ ਹੈ ਵੀ ਸਾਡੇ ਵਸਾਇਲ ਦਾ ਕਿ ਨਹੀਂ ਫਾਇਦਾ। ਹੁਣ ਮੈਂ ਇੱਕ ਹੋਰ ਡਾਢੀ ਜੀ ਗੱਲ ਕਰੂੰਗਾ, ਉਹ ਬੰਦੇ ਪੁੱਛਦੇ ਨੇ ਪਾਕਿਸਤਾਨ ਦਾ ਸਨ 80% ਨੂੰ ਕੀ ਫਾਇਦਾ। ਉਹਦੀ ਵਜ੍ਹਾ ਹੈ ਕਿ ਜਿਹੜਾ ਬਿਮਾਰ ਹੋਵੇ, ਮੇਰੇ ਪਿੰਡੋਂ ਅੱਜ ਵੀ ਬੰਦਾ ਬਿਮਾਰ ਹੁੰਦਾ, ਯਕੀਨ ਕਰੋ ਮੈਂ ਜਨਰਲ ਹਸਪਤਾਲ ਜਾਂ ਇੱਥੇ ਦਾਖਲ ਕਰਾਉਣਾ ਹੋਵੇ, ਮੈਂ ਮਲਕ ਅਹਿਮਦ ਖਾਨ ਨੂੰ ਫੋਨ ਕਰਦਾ ਜਾਂ ਸੈਕਟਰੀ ਨੂੰ ਫੋਨ ਕਰਦਾ, ਉਹ ਬ੍ਰੇਨ ਹੈਮਰੇਜ ਹੋ ਗਈ, ਜਨਰਲ ਹਸਪਤਾਲ ਬੰਦਾ ਦਾਖਲ ਕਰਾ ਦੇਂ। ਕਿ ਹਰ ਬੰਦਾ ਨਦੀਮ ਅਫਜ਼ਲ ਦਾ ਕੱਪੜ ਸਕਦਾ, ਕਿ ਹਰ ਬੰਦਾ ਸੁਹੇਲ ਵੜਾਇਸ ਦਾ ਕੱਪੜ ਸਕਦਾ। ਤੇ ਦੂਰ ਦਰਾਜ਼ ਬੰਦਾ ਤਾਂ ਮਰਨ ਦਾ ਇੰਤਜ਼ਾਰ ਘਰ ਬਹਿ ਕੇ ਪਿਆ ਕਰਦਾ। ਯਕੀਨ ਕਰੋ ਇਸ ਤੋਂ ਬੰਦੇ ਸੂਬੇ ਮੰਗਦੇ ਨੇ। ਨਹੀਂ ਮਹਿਰੂਮੀਆਂ ਭਾਈਜਾਨ, ਮਹਿਰੂਮੀਆਂ ਉਹ ਭਾਵੇਂ ਸਿੰਧ ਹੋਵੇ ਭਾਵੇਂ ਪੰਜਾਬ ਹੋਵੇ, ਹੁਕਮਰਾਨਾਂ ਨੂੰ ਮਹਿਰੂਮੀਆਂ ਖਤਮ ਕਰਨੀਆਂ ਪੈਣਗੀਆਂ, ਵਰਨਾ ਆਵਾਮ ਮੁਤਾਲਬੇ ਕਰਦੀ ਹੈ ਔਰ ਮੁਤਾਲਬੇ ਸੁਣਨੇ ਚਾਹੀਦੇ ਨੇ ਔਰ ਇਹ ਮੁਤਾਲਬਿਆਂ ਤੋਂ ਨਾਰਾਜ਼ ਨਹੀਂ ਹੋਣਾ ਚਾਹੀਦਾ। ਨਹੀਂ, ਮੁਤਾਲਬਿਆਂ ਦੀ ਆਪਣੀ ਜਗ੍ਹਾ, ਲੇਕਿਨ ਪੀਪਲਸ ਪਾਰਟੀ ਅਗਰ ਇਸ ਸਟਾਂਸ ਤੇ ਆ ਜਾਵੇ, ਇੰਤਜ਼ਾਮੀ ਬੁਨਿਆਦਾਂ ਤੇ ਵਸੀਲੇ ਦਿਓ, ਅਸੀਂ ਮੰਨ ਲਿਆ, ਕਮਿਸ਼ਨ ਬਣਾਇਆ ਜਾਵੇ ਕਿ ਲਿਸਾਨੀ ਬੁਨਿਆਦਾਂ ਤੇ ਤਕਸੀਮ ਕਰਨਾ ਹੈ, ਇੰਤਜ਼ਾਮੀ ਬੁਨਿਆਦਾਂ ਤੇ ਤਕਸੀਮ ਕਰਨਾ ਹੈ। ਜੇ ਤੁਸੀਂ ਜਨੂਬੀ ਪੰਜਾਬ ਦੀ ਗੱਲ ਕਰ ਦਿਓ ਤਾਂ ਪੰਜਾਬ ਸਿੰਧ ਦੇ ਵੀ ਪੰਜ ਜ਼ਿਲ੍ਹੇ ਆਉਣਗੇ ਉਹਦੇ ਵਿੱਚ। ਅੱਛਾ, ਇਹਦੇ ਉੱਤੇ ਅਸੀਂ ਪੋਜੀਸ਼ਨ, ਤੁਸੀਂ ਇਹ ਜਿਹੜੀ ਗੱਲ ਕੀਤੀ ਹੈ ਕਲਾਸ ਵਾਲੀ, ਰਿਸੋਰਸਿਸ ਦੀ, ਕਿ ਇਨਫਰਾਸਟਰਕਚਰ ਹੋਵੇ, ਹਰ ਪਾਸੇ ਪਹੁੰਚ ਜਾਵੇ ਵਸੀਲੇ ਔਰ ਉੱਥੇ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣ, ਇਹ ਇੰਤਜ਼ਾਮੀ ਬੁਨਿਆਦਾਂ ਨੇ। ਔਰ ਇਹ ਬੇਸ਼ੱਕ ਜ਼ਿਲ੍ਹੀ ਗੌਰਮੈਂਟਾਂ ਬਣਾ ਲਓ, ਉਹਦੇ ਨਾਲ ਕੋਈ ਰੌਲਾ ਨਹੀਂ, ਪਰ ਜਿਸਲੇ ਪੋਲੀਟੀਕਲ ਪਾਰਟੀਜ਼ ਪੰਜਾਬ ਦੀ ਜਾਂ ਸੂਬਿਆਂ ਦੀ ਤਕਸੀਮ ਦੀ ਗੱਲ ਕਰਦੀ ਹੈ ਔਰ ਫਿਰ ਉਹ ਪਾਰਟੀ ਉਹਦੇ ਨਾਲ ਵੀ ਖੜੀ ਹੋ ਜਾਂਦੀ ਹੈ। ਇਹ ਸਵਾਲ ਤੁਹਾਨੂੰ ਕੀਤਾ ਗਿਆ ਸੀ ਕਿ ਪੀਪਲਸ ਪਾਰਟੀ ਹੁਣ ਪੰਜਾਬ ਦੇ ਅੰਦਰ ਸਾਊਥ ਹੈਗਾ, ਸਿੰਧ ਦਾ ਸਾਊਥ ਨਹੀਂ ਹੈਗਾ, KPK ਦਾ ਸਾਊਥ ਨਹੀਂ ਹੈਗਾ, ਇਹ ਸਾਊਥ ਪੰਜਾਬ ਬਣਾ ਲਓ। ਅੱਛਾ ਜੀ, ਗੱਲ ਇਹ ਵੇ ਚੰਦ ਸਾਹਿਬ ਵੱਲੋਂ ਜਵਾਬ ਹੀ ਹੈ ਜੀ। ਜੀ ਚੰਦ ਸਾਹਿਬ, ਅਫਜ਼ਲ ਸਾਹਰ ਇਹ ਬੜੇ ਮਸ਼ਹੂਰ ਸ਼ਾਇਰ ਨੇ। ਉਹ ਜਿਹੜਾ ਗਾਣਾ ਨਹੀਂ ਸ਼ੱਕਰ ਵੰਡਾ ਰੇ, ਇਹ ਇਹਨਾਂ ਦੀ ਵੀ ਸ਼ੱਕਰ ਵੰਡੀ ਜਾਂਦੀ ਹੈ। ਵੇਖੋ ਗੱਲ ਤੁਹਾਡੀ ਜਿਹੜੀ ਹੈ ਨਾ, ईमानदारी ਦੀ ਗੱਲ ਹੈ, ਮੇਰੀ ਸੋਚ ਸ਼ਾਇਦ ਗਲਤ ਹੋਏਗੀ, ਲੇਕਿਨ ਪੀਪਲਸ ਪਾਰਟੀ ਕੋ ਤੁਹਾਨੂੰ ਜਿਹੜਾ ਨਾ, ਅੱਛਾ ਮੈਨੇ ਦੱਸੋ ਆ ਦਿੰਦੀ ਇੱਕ ਨਵਾਂ ਬਿਆਨੀਆ ਹੈ ਕਿ ਜੀ ਪੀਪਲ ਪਾਰਟੀ ਪੰਜਾਬ ਦੀ ਤਕਸੀਮ ਕਿਉਂ ਚਾਹੁੰਦੀ ਹੈ। ਜਿਹੜੇ ਸਾਊਥ 'ਚ ਯੂਸਫ ਰਜ਼ਾ ਗਿਲਾਨੀ ਉਹ ਸਿੰਧੀ ਹੈ ਜਾਂ ਪੰਜਾਬੀ ਹੈ, ਸ਼ਾਹ ਮਹਿਮੂਦ ਕੁਰੈਸ਼ੀ ਸਿੰਧੀ ਹੈ ਜਾਂ ਪੰਜਾਬੀ ਹੈ। ਤੁਹਾਡੇ ਪੰਜਾਬੀ ਸਿਆਸਤਦਾਨ ਕਿਉਂ ਤਕਸੀਮ ਦਾ ਨਾਮ ਲੈਂਦੇ ਨੇ? ਤੁਹਾਡੀ ਪੰਜਾਬ ਅਸੈਂਬਲੀ ਕਰਾਰਦਾਦ ਕਿਉਂ ਪਾਸ ਕੀਤੀ ਹੈ? ਸਿੰਧ ਅਸੈਂਬਲੀ ਤੇ ਪੰਜਾਬ ਦੇ ਸੂਬੇ ਦੀ ਕਰਾਰਦਾਦ ਨਹੀਂ ਪਾਸ ਕੀਤੀ, ਬਲੋਚਿਸਤਾਨ ਅਸੈਂਬਲੀ ਤੇ ਨਹੀਂ ਕੀਤੀ। ਨਹੀਂ, ਗੱਲ ਪਾਰਟੀ ਦੀ ਹੈ, ਗੱਲ ਪੀਪਲਸ ਪਾਰਟੀ ਆਦੀ ਹੈ। ਗੰਗੂ ਤੇਲੀ ਦਾ ਵੀ ਧਿਆਨ ਰੱਖੋ, ਸਿਰਫ DMG ਦਾ ਜਾਂ ਸਰਮਾਇਆਦਾਰ ਖਾਜੇ ਸਾਹਿਬ ਦਾ ਨਾ ਧਿਆਨ ਰੱਖੋ, ਗੰਗੂ ਤੇਲੀ ਦਾ ਵੀ। ਇਕਬਾਲ ਕੈਸਰ ਸਾਹਿਬ, ਔਰ ਜਦੋਂ ਤੁਸੀਂ ਗੰਗੂ ਤੇਲੀ ਦਾ ਧਿਆਨ ਰੱਖੋਗੇ ਤੇ ਕੋਈ ਸੂਬੇ ਨਹੀਂ ਮੰਗੇਗਾ। ਚਲੋ ਜੀ, ਨਾ ਮੰਗਣ ਸੂਬੇ। ਇੱਕ ਛੋਟੀ ਮੇਰੀ ਆਵਾਜ਼ ਆ ਰਹੀ ਹੈ ਜੀ ਭਾਈ? ਮੈਂ ਆਖਿਆ ਅਗਰ ਸਿੰਧ ਦੇ ਵਸਾਇਲ ਗਲਤ ਨੂੰ। ਹੈਲੋ ਜੀ, ਮੇਰੀ ਆਵਾਜ਼ ਆ ਰਹੀ ਹੈ ਜਨਾਬ? ਲੋ ਜੀ, ਮੈਂ ਉੱਠ ਕੇ ਚੱਲਾਂ, ਤੁਸੀਂ ਫਿਰ ਆਪੇ ਚ ਨਿਬੜ ਲਓ। ਮੈਂ ਤੇ ਇਸ ਪੰਜਾਬ ਨਾਲ ਹੋਣਾ, ਲਾਹੌਰ ਵਾਲੇ ਨਾਲ। ਪ੍ਰੋਵਿੰਸ਼ੀਅਲ ਫਾਈਨਾਂਸ ਕਮਿਸ਼ਨ ਤੇ ਅਮਲ ਕਰਨ ਤੇ ਮੁਕੰਮਲ ਅੱਧਾ ਕੰਮ ਹੋ ਜਾਂਦਾ ਹੈ। ਚੰਦ ਸਾਹਿਬ, ਇਹਦੇ ਤੇ ਗੱਲ ਕਰਦੇ ਹੁਣ ਕਿਹੜੇ ਸੋਸ਼ਲਿਸਟ ਦੀ ਹਕੂਮਤ ਹੈ ਜਿਹੜੀ ਤੁਹਾਨੂੰ ਪਈ ਦਿਸਦੀ ਹੈ? ਕਮਾਲ ਗੱਲਾਂ ਕਰਦੇ ਹੋ। ਅੱਛਾ ਜੀ, ਇਕਬਾਲ ਕੈਸਰ ਸਾਹਿਬ ਪਲੀਜ਼ ਸਾਰੇ ਤਸ਼ਰੀਫ ਰੱਖੋ, ਵਿੱਚੋਂ ਉਠੋ ਨਾ ਕੋਈ। ਹਾਂ ਜੀ ਕਬੂਲ ਸਾਹਿਬ, ਆਵਾਜ਼ ਆ ਰਹੀ ਜੀ? ਹਾਂ, ਤੁਸੀਂ ਜਨਾਬ ਸਵਾਲ ਕਿਹਨਾਂ ਨਾਲ ਹੈ? ਤੁਸੀਂ ਜਨਾਬ ਯੂਨੀਅਨ ਕੌਂਸਲ ਦੀ ਸੱਤਾ ਜ਼ਿਕਰ ਸੂਬੇ ਬਣਾ ਦਿਓ, ਉਹ ਬਾਅਦ ਦੀ ਗੱਲ ਹੈ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ, ਬਹੁਤ ਲੰਬੀ ਚੌੜੀ ਗੱਲ ਨਹੀਂ। ਮੈਂ ਮਲਕ ਸਾਹਿਬ ਦੇ ਰਾਹ 'ਚ ਬੈਠਾ ਲਲਿਆਣੀ, ਤੇ ਮੈਂ ਉੱਥੇ ਅਰਜ਼ ਕਰ ਰਿਹਾ, ਆਵਾਜ਼ ਇੱਥੇ ਨੇੜੇ ਪਹੁੰਚ ਗਈ। ਅਰਜ਼ ਹੈਗੀ ਹਜ਼ੂਰ ਕਿ ਪੰਜਾਬੀ ਜ਼ਬਾਨ ਨੂੰ ਪਠੋਹਾਰੀ, ਸਰਾਇਕੀ, ਫਲਾਂ ਝੰਗਵੀ, ਝੋਕਵੀ, ਇਹਦੇ ਨਾਵਾਂ ਤੇ ਜਿਹੜਾ ਵੰਡਿਆ ਜਾ ਰਿਹਾ ਹੈ ਕਿ ਨੂਨ ਲੀਗ ਔਰ ਪੀਪਲਸ ਪਾਰਟੀ
ਦੋਨੋਂ ਇਹਦੇ ਉੱਤੇ ਮੁਤਫਿਕ ਨੇ ਔਰ ਇਹ ਕਰਨਾ ਚਾਹੁੰਦੇ ਨੇ। ਅਗਰ ਕਰਨਾ ਚਾਹੁੰਦੇ ਹੋ ਤੇ ਇਹਦੀ ਥੋੜ੍ਹਾ ਵਜ਼ਾਹਤ ਕਰ ਦਿਓ ਪਲੀਜ਼। ਇਕਬਾਲ ਸਾਹਿਬ, ਤੁਹਾਡੀ ਬੜੀ ਵੱਡੀ ਗੱਲ ਹੈ। ਮੈਂ ਇੱਕ ਤੇ ਕਿਉਂਕਿ ਤੁਹਾਡਾ ਔਰ ਜਿਹੜੇ ਕੋਈ ਦੋਸਤ ਇੱਥੇ ਖਾਮੋਸ਼ ਪਲੀਜ਼, ਗੱਲ ਸੁਣ ਕੇ। ਮੈਂ ਦੇਖੋ, ਮੈਂ ਜਿਹੜੇ ਕੋਈ ਇੱਥੇ ਇਲਮੀ ਤਹਿਕੀਕੀ ਲੋਕ ਨੇ ਜਿਨ੍ਹਾਂ ਨੇ ਇਹਦੇ ਤੇ ਕੰਮ ਕੀਤਾ ਹੈ, ਮੇਰਾ ਤਾਂ ਇੱਕ ਲੇਮੈਨ ਦੀ ਤੌਰ ਤੇ ਇੱਕ ਪਸੰਦ ਨਾਪਸੰਦ ਦੀ ਬੁਨਿਆਦ ਤੇ ਕੋਈ ਮੁਕਾਲਮਾ ਤੁਹਾਡੇ ਨਾਲ ਹੋ ਸਕਦਾ ਹੈ। ਤੁਸੀਂ ਸਾਹਿਬ ਇਲਮ ਲੋਕ ਹੋ, ਤੁਸੀਂ ਇਹਦੇ ਤੇ ਆਪਣੀ ਤਹਿਕੀਕ ਕੀਤੀ ਹੈ, ਰਿਸਰਚ ਕੀਤੀ ਹੈ। ਅਫਜ਼ਾਲ ਸਾਹਿਬ ਜਿੱਥੋਂ ਖਲੋ ਕੇ ਗੱਲ ਕਰ ਸਕਦੇ ਨੇ, ਮੈਂ ਨਹੀਂ ਕਰ ਸਕਦਾ। ਮੇਰਾ ਤੁਹਾਡਾ ਸ਼ੁਬਾ ਮੁਖਤਲਫ ਹੈ। ਮੈਂ ਤੇ ਇੱਕ ਅਵਾਮੀ ਨੁਮਾਇੰਦਾ ਹਾਂ। ਮੈਂ ਕਮ ਅਜ਼ ਕਮ ਅਵਾਮੀ ਅਹਿਸਾਸਾਤ ਔਰ ਜਜ਼ਬਾਤ ਦੀ ਤਰਜਮਾਨੀ ਬੜੇ ਭਰਪੂਰ ਅੰਦਾਜ਼ ਵਿੱਚ ਕਰ ਸਕਦਾ, ਔਰ ਉਹ ਕਰਦਿਆਂ ਮੈਂ ਸੰਗਾਂਗਾ ਨਹੀਂ। ਉਹ ਜਜ਼ਬਾਤ ਦੀ ਤਰਜਮਾਨੀ ਕਰਨ ਲੱਗਿਆ ਮੈਨੂੰ ਬਿਲਕੁਲ ਕਿਸੇ ਦੀ ਇਖਤਲਾਫ ਦਾ ਵੀ ਡਰ ਨਹੀਂ, ਔਰ ਮੈਂ ਕਿਸੇ ਤੋਂ ਦਬ ਕੇ ਵੀ ਉਹ ਗੱਲ ਨਹੀਂ ਕਰਦਾ। ਮੈਂ ਚਾਹੇ ਆਪਣੀ ਮੈਂ ਤੋਂ ਮੁਰਾਦ ਮੈਂ ਦੀ ਗੱਲ ਨਹੀਂ ਕਿ ਮੈਂ ਆਪਣੀ ਜ਼ਾਤ ਦੀ ਗੱਲ ਕਰ ਰਿਹਾ। ਮੈਂ ਓਨੈਸਟਲੀ ਸਪੀਕਿੰਗ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ। ਦੇਖੋ, ਮੈਨੂੰ ਸਿਰਫ ਇੱਕ ਲੋਕਲ ਇੰਪਾਵਰਮੈਂਟ ਦੀ ਜ਼ਰੂਰਤ ਹੈ। ਅਗਰ ਇਹ ਰਿਆਸਤ ਲੋਕਲ ਇੰਪਾਵਰਮੈਂਟ ਇਹ ਕੋਈ ਬਿਲਕੁਲ ਨੋਵਲ ਆਈਡੀਆ ਨਹੀਂ ਹੈ। ਹਿੰਦੁਸਤਾਨ 'ਚ ਜਿਸ ਵੇਲੇ ਇਹਨਾਂ ਨੇ ਇਹ ਤਕਸੀਮ ਕੀਤੀ, ਉੱਥੇ ਚੰਡੀਗੜ੍ਹ ਨੂੰ ਵੱਖਰਾ ਕੀਤਾ, ਉਹਦੇ 'ਚ ਉਹਨਾਂ ਹਰਿਆਣਾ ਵੱਖਰਾ ਕੀਤਾ, ਅਤੇ ਉਹਨਾਂ ਨੇ ਲਿੰਗੁਇਸਟਿਕ ਬੇਸਿਸ 'ਤੇ ਕੀਤਾ। ਉਹਦੀ ਜਿੰਨੀ ਵੀ ਵੰਡ ਨਜ਼ਰ ਆ ਰਹੀ ਹੈ ਇੰਤਜ਼ਾਮੀ, ਪਰ ਉਹਦੀ ਓਨਰਸ਼ਿਪ ਲਿੰਗੁਇਸਟਿਕ ਹੈ। ਉਹਨਾਂ ਨੇ ਉਹਨਾਂ ਡਿਵੀਜ਼ਨਸ ਨੂੰ ਕੀਤਾ। ਕਿਆ ਉਸ ਤਜਰਬੇ ਤੋਂ ਤੁਸੀਂ ਕੁਝ ਸਿੱਖਿਆ ਹੈ ਕਿ ਕਿਆ ਉਹਨਾਂ ਦੀ ਹਕੂਮਤ ਬਿਹਤਰ ਹੋਈ? ਕਿਆ ਉਹਨਾਂ ਦੇ ਲੋਕਾਂ ਦੇ ਜਿਹੜੇ ਇੰਪਾਵਰਮੈਂਟ ਆਫ ਪੀਪਲ ਦਾ ਕਨਸੈਪਟ ਹੈ, ਕਿਆ ਇਸ ਡੈਮੋਕ੍ਰੈਟਿਕ ਪ੍ਰੋਜੈਕਟ ਨੂੰ, ਜਿਹੜਾ ਜੋ ਵੀ ਜਮਹੂਰੀ ਪ੍ਰੋਜੈਕਟ ਦੁਨੀਆ 'ਚ ਕਿਤੇ ਹੈ, ਉਹਨੂੰ ਆਪਣੇ ਆਪਣੇ ਮੁਸ਼ਕਲਾਤ ਨੇ, ਆਪਣੇ ਆਪਣੇ ਉਹਦੇ ਬੋਟਲਨੈਕਸ ਨੇ, ਉਹਦੇ ਆਪਣੇ ਰੋਡ ਬੰਪਸ ਆਉਂਦੇ ਨੇ, ਉਹਨੇ ਉਹਨਾਂ ਨੂੰ ਕ੍ਰਾਸ ਕਰਨਾ ਉਹਨੂੰ ਪੈਂਦਾ ਹੈ, ਕਈ ਮੁਸ਼ਕਲਾਤ ਆਉਂਦੇ। ਅਸਲ ਮੁੱਦਾ ਮੇਰਾ ਤੁਹਾਡਾ ਸਾਰਿਆਂ ਦਾ, ਚਾਹੇ ਅਸੀਂ ਪੰਜਾਬੀ ਪਿਆਰੇ ਬਣ ਕੇ ਗੱਲ ਕਰੀਏ ਜਾਂ ਅਸੀਂ ਅਵਾਮੀ ਹਕੂਕ ਦੀ ਗੱਲ ਕਰਦੇ ਹਾਂ, ਗੱਲ ਕਰਕੇ ਅੱਗੇ ਚੱਲੀਏ, ਰਸਤੇ 'ਚ ਜਿਹੜੀਆਂ ਮੁਸ਼ਕਲਾਤ ਨੇ ਅਸੀਂ ਅਬੂਰ ਕਰਨੀਆਂ ਨੇ ਨਾ। ਅਤੇ ਸਵਾਲ ਇਹ ਹੈ ਕਿ ਮੇਰੀ ਓਨਰਸ਼ਿਪ ਕਿਸ ਚੀਜ਼ 'ਤੇ ਆਉਂਦੀ ਹੈ, ਅਤੇ ਕਿਆ ਇਹ ਮਸਲੇ ਇੰਤਜ਼ਾਮੀ ਔਰ ਐਡਮਿਨਿਸਟ੍ਰੇਟਿਵ ਇਹਨਾਂ ਤੋਂ ਕੋਈ ਜਿਹੜੇ ਐਕਸਪੀਰੀਅੰਸਿਸ ਨੇ ਅਸੀਂ ਕੁਝ ਸਿੱਖ ਸਕੇ ਹਾਂ ਕਿ ਨਹੀਂ ਸਿੱਖ ਸਕੇ। ਹਾਂ, ਮੈਂ ਤੁਹਾਡੀ ਇਸ ਗੱਲ ਨਾਲ ਬੜਾ ਅੱਛਾ, ਮੇਰੇ ਭਾਈ ਨੇ, ਛੋਟੇ ਭਾਈ ਨੇ ਚੰਦ ਸਾਹਿਬ ਨਾਲ ਸਵਾਲ ਕੀਤਾ, ਔਰ ਉਹ ਸਵਾਲ ਦੇ ਵਿੱਚ ਬੜੀ ਜਾਨ ਹੈ ਕਿ ਅਗਰ ਪੀਪਲਸ ਪਾਰਟੀ ਜਨੂਬੀ ਪੰਜਾਬ ਸੂਬੇ ਦਾ ਤਕਾਜ਼ਾ ਕਰਦੀ ਹੈ ਅਤੇ ਸਿੰਧ ਵਿੱਚ ਸੂਬਾ ਬਣਨ 'ਤੇ ਮੁਖਾਲਫਤ ਕਰਦੀ ਹੈ, ਅਤੇ ਇਹਦੇ ਜਵਾਬ ਤੇ ਚੰਦ ਸਾਹਿਬ ਨੂੰ ਦੇਣੇ ਪੈਣਗੇ, ਇਹਦੇ 'ਚ ਕੋਈ ਸ਼ੱਕ ਨਹੀਂ। ਹਾਂ, ਮੈਂ ਚਾਹੁੰਦਾ ਸੁਹੇਲ ਵੜੈਚ ਸਾਹਿਬ ਇਹਦੇ ਤੇ ਇੱਕ ਮੈਂ ਆਖਰੀ ਜੁਮਲਾ ਕਹਿ ਕੇ ਇਜਾਜ਼ਤ ਗੱਲ ਖਤਮ ਕਰਾਂਗਾ। ਲੇਕਿਨ ਇਹਦੇ ਨਾਲ ਪੀਪਲਸ ਪਾਰਟੀ ਦੀ ਇਹ ਪੋਜੀਸ਼ਨ ਕਿ ਜਿਹੜੇ ਉੱਥੋਂ ਦੇ ਮਕਾਮੀ ਲੋਕ ਨੇ, ਜਿਹੜੇ ਜਿਨ੍ਹਾਂ ਦਾ ਨਾਂ ਚੰਦ ਸਾਹਿਬ ਨੇ ਲਿਆ, ਮੇ ਬੀ ਯੂਸਫ ਰਜ਼ਾ ਗਿਲਾਨੀ ਸਾਹਿਬ ਜਾਂ ਕੋਈ, ਅਤੇ ਅਸੀਂ ਪਿਛਲੇ ਕੁਝ ਅਰਸੇ ਤੋਂ ਇੱਕ ਬੜੀ ਤਹਿਰੀਕ ਦੇਖੀ ਜਦੋਂ ਜਨੂਬੀ ਪੰਜਾਬ ਮਹਾਜ਼ ਬਣਿਆ ਅਤੇ ਸਾਰੀਆਂ ਜਮਾਤਾਂ ਦੇ ਲੋਕ ਉਸ ਮਹਾਜ਼ 'ਤੇ ਚਲੇ ਗਏ। ਇਸ ਚੰਦ ਸਾਹਿਬ ਦੀ ਗੱਲ 'ਚ ਡਾਢਾ ਵਜ਼ਨ ਹੈ ਕਿ ਜਦੋਂ ਮੈਂ ਉਹ ਪੇਪਰ ਪੜ੍ਹੇ ਨੇ, ਉਹ ਜਿਹੜੀ ਕਰਾਰਦਾਦ ਪਾਸ ਹੋਈ ਪੰਜਾਬ ਅਸੈਂਬਲੀ 'ਚੋਂ, ਉਹ ਜਨੂਬੀ ਸੂਬਾ ਬਣਾਉਣ ਦੀ ਕਰਾਰਦਾਦ ਪਾਸ ਹੋਈ ਹੈ, ਔਰ ਉੱਥੋਂ ਦੇ ਜਿੰਨੇ ਮੁੰਤਖਬ ਨੁਮਾਇੰਦੇ ਨੇ ਸਭ ਨੇ ਕੀਤੀ, ਇੱਕ ਵੀ ਡਿਸੈਂਟਿੰਗ ਵਾਇਸ ਨਹੀਂ ਉਹਦੇ 'ਤੇ। ਔਰ ਫਿਰ ਜਿਹੜੀ ਤੀਸਰੀ ਉਹਦੇ 'ਤੇ ਗੱਲ ਹੈ, ਤੁਸੀਂ ਜਿਹੜਾ ਹੁਣ ਸਵਾਲ ਪੁੱਛਿਆ ਹੈ ਕਿ ਇਹ ਪੋਠੋਹਾਰੀ ਜਾਂ ਸਰਾਈਕੀ, ਅਤੇ ਵੰਡ ਤੇ ਪੰਜਾਬੀ ਦੀ ਹੈ, ਸਾਰੇ ਪੰਜਾਬੀ ਬੋਲਦੇ ਨੇ ਅਤੇ ਵੰਡ ਪੰਜਾਬੀ ਦੀ। ਅਗਰ ਇਹਦੇ ਨਾਲ ਕੋਈ ਇੰਤਜ਼ਾਮੀ ਬਿਹਤਰੀ ਔਰ ਇੰਪਾਵਰਮੈਂਟ ਆਫ ਪੀਪਲ ਦਾ ਕੋਈ ਮਸਲਾ ਪੂਰਾ ਹੁੰਦਾ ਹੈ, ਅਤੇ ਫਿਰ ਤਾਂ ਇਹਦੇ ਹੱਕ 'ਚ ਗੱਲ ਕੀਤੀ ਜਾ ਸਕਦੀ ਹੈ। ਲੇਕਿਨ ਅਗਰ ਇਹ ਇਸ ਬੁਨਿਆਦ ਤੋਂ ਹਟ ਕੇ ਸਿਰਫ ਇਹਦਾ ਨੁਕਸਾਨ ਇਹ ਆਵੇ ਕਿ ਪੰਜਾਬ ਨੂੰ ਵੰਡਿਆ ਜਾ ਰਿਹਾ ਹੈ, ਔਰ ਉਹਦੀ ਤਕਸੀਮ ਜਿਹੜੀ ਉਹਦੇ ਨਾਲ ਅਵਾਮੀ ਸਤਹ 'ਤੇ ਕੋਈ ਫਾਇਦਾ ਨਹੀਂ ਹੋਣਾ, ਔਰ ਉਹ ਲੋਕ ਜਿਹੜੇ ਉੱਥੋਂ ਇਹ ਮਸਲਾ ਉਠਾਉਂਦੇ ਨੇ ਕਿ ਸਾਨੂੰ ਅਲੱਗਾ ਸੂਬੇ ਮਿਲਣੇ ਚਾਹੀਦੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਮੁਕਾਲਮਾ ਕਰਨ ਦੀ ਜ਼ਰੂਰਤ ਹੈ। ਇਹਨੂੰ ਵਸੀ ਕਰਨ ਦੀ ਮੁਕਾਲਮੇ ਨੂੰ ਜ਼ਰੂਰਤ ਹੈ, ਬੈਠਣ ਦੀ ਲੋੜ ਹੈ ਕਿ ਆਪਸ 'ਚ ਗੱਲਬਾਤ ਹੋਵੇ ਔਰ ਫਿਰ ਹਤਮੀ ਨਤੀਜੇ 'ਤੇ ਪਹੁੰਚੀਏ। ਹੁਣ ਅੱਜ ਕੱਲ੍ਹ ਮੈਂ ਦੇਖਿਆ ਇਸ ਗੱਲ 'ਚ ਬੜਾ
ਕੁਝ ਸਾਡੇ ਬੜੇ ਸੰਜੀਦਾ ਲੋਕ ਇਸ ਮਾਮਲੇ ਨੂੰ ਲੈ ਕੇ ਬਾਹਰ ਨਿਕਲੇ ਹੋਏ ਨੇ ਔਰ ਉਹਨਾਂ ਦਾ ਖਿਆਲ ਹੈ, ਮੈਂ ਐਡਵੋਕੇਟ ਹਾਂ ਲੋਕਲ ਗਵਰਨਮੈਂਟਸ ਦਾ, ਇੰਪਾਵਰਡ ਲੋਕਲ ਗਵਰਨਮੈਂਟਸ ਦਾ। ਮੇਰੀ ਵਕਾਲਤ ਇਸ ਗੱਲ 'ਤੇ, ਮੈਂ ਹਰ ਜਗ੍ਹਾ 'ਤੇ ਇਸ ਗੱਲ 'ਤੇ ਜ਼ੋਰ ਪਾ ਰਿਹਾ ਕਿ ਪ੍ਰੋਵਿੰਸ਼ੀਅਲ ਫਾਈਨਾਂਸ ਕਮਿਸ਼ਨ ਆਪਣੇ ਵਸਾਇਲ ਦੀ ਤਕਸੀਮ ਬਿਲਕੁਲ ਅਸੂਲ ਦੇ ਮੁਤਾਬਕ, ਜਿਵੇਂ NFC ਨੇ ਕੀਤੀ, ਐਵੇਂ PFCs ਵੀ ਆਪਣੇ ਜ਼ਿਲ੍ਹਿਆਂ 'ਚ ਥੱਲੇ ਭੇਜ ਦੇਣ ਅਤੇ ਸ਼ਾਇਦ ਉਹ ਇੰਪਾਵਰਮੈਂਟ ਦਾ ਖੁਆਬ ਵੈਸੇ ਹੀ ਪੂਰਾ ਹੋ ਜਾਏ। ਇਸ ਤਰ੍ਹਾਂ ਦੀ ਬਹਿਸ ਹੈ, ਇਹਦੇ 'ਤੇ ਜੇ ਕਾਫੀ ਗੱਲਬਾਤ ਦੀ ਲੋੜ ਹੈ, ਇਹਦੇ 'ਤੇ ਤੁਹਾਨੂੰ ਸਭ ਦੀ ਰਾਏ ਸੁਣਨੀ ਚਾਹੀਦੀ, ਦੇਖਣੀ ਚਾਹੀਦੀ। ਮਲਕ ਸਾਹਿਬ ਬਹੁਤ ਸ਼ੁਕਰੀਆ। ਮੈਂ ਸੁਹੇਲ ਬੜਾਇਜ ਸਾਹਿਬ, ਸਾਰੀ ਗੁਫ਼ਤਗੂ ਤੇ ਤੁਹਾਡਾ ਸਟਾਂਸ। ਇੱਕ ਮਿੰਟ ਅਫਜ਼ਲ ਸਾਹਿਬ, ਜ਼ਰਾ ਮੈਨੂੰ ਗੱਲ ਕਰਨ ਦਿਓ, ਮੈਂ ਜ਼ਰਾ ਗੱਲ ਮੁਕਾਂਗਾ। ਜੀ ਭਾਈ ਜੀ, ਤੁਹਾਨੂੰ ਦੇਣੇ ਆ ਮਾਈਕ੍ਰੋਫੋਨ, ਦੇਣੇ ਆ। ਇੱਕ ਮਿੰਟ ਜ਼ਰਾ ਗੱਲ ਕਰ ਲੈਣ ਦਿਓ। ਉਹ ਸਿਆਸਤ ਹੀ ਹੈ ਸਾਰੀ। ਤੇ ਜਦੋਂ ਉਹਦਾ ਨਾ ਹੀ ਪੰਜਾਬ ਦਾ ਸਿਆਸੀ ਬਿਆਨੀਆ ਤੇ ਹੋਰ ਕਰਨਾ ਕੀ ਜੇ? ਮੈਂ ਤਾਂ ਪਹਿਲੇ ਆਖਿਆ ਸੀ ਕਿ ਸਿਆਪੇ ਨੂੰ ਪੈਣ ਲੱਗੇ ਜੀ। ਔਰ ਨਹੀਂ ਚਲੋ ਚੰਗਾ ਹੋ ਗਿਆ ਸਰ। ਐਨੀ ਅੱਛਾ ਜੀ ਬਿਲਕੁਲ ਜੀ ਭਾਈ ਜੀ, ਥੈਂਕ ਯੂ। ਮੇਰਾ ਸਵਾਲ ਚੰਦ ਸਾਹਿਬ ਕੋਲ ਹੈ। ਮੈਂ ਗੁਜ਼ਸ਼ਤਾ 24 ਸਾਲ ਤੋਂ ਕਰਾਚੀ 'ਚ ਰਹਿਣਾ। ਜਿਹੜੀ ਬੁਨਿਆਦ ਤੇ ਇਹਨਾਂ ਨੇ ਪੰਜਾਬ ਦੇ ਉੱਤੇ ਕ੍ਰਿਟਿਸਿਜ਼ਮ ਕੀਤਾ ਕਿਸੇ ਇੱਕ ਪੈਰਾਮੀਟਰ ਨਾਲ, ਇਹ ਸਿੰਧ ਦੀ ਪ੍ਰਾਇੋਰਟੀ ਦਿਖਾ ਦੇਣ ਜਿੱਥੇ ਤੇ 15 ਸਾਲ ਦੇ PPA ਓਵਰ ਪੰਜਾਬ। ਦੇਖੋ, ਅਗਰ ਸਿੰਧ 'ਚ ਪੀਪਲ ਪਾਰਟੀ ਕੰਮ ਨਹੀਂ ਕਰ ਰਹੀ ਤਾਂ ਲੋਕ ਉਹਨੂੰ ਵੋਟ ਕਿਉਂ ਦਿੰਦੇ ਨੇ? ਇੱਕ ਮੈਂ ਤੁਹਾਡੇ ਸਵਾਲ ਦਾ ਜਵਾਬ। ਦੂਜੀ ਗੱਲ ਇਹ ਕਿ ਵੋਟ ਦੇ ਲੋਕ ਦਿੰਦੇ ਪਏ ਨੇ ਔਰ 3 ਵਾਰੀ। ਬਾਕੀ ਅਗਰ ਕੋਈ ਕੰਮ ਨਹੀਂ ਕਰੇਗਾ ਤਾਂ ਮੈਂ ਉਸ ਗੱਲ ਦੀ ਵਜ਼ਾਹਤ, ਬਾਕੀ ਅਗਰ ਨਹੀਂ ਮੇਰੀ ਗੱਲ, ਸੂਬੇ ਦੀ ਜਿਹੜੀ ਗੱਲ ਮਲਕ ਸਾਹਿਬ ਕੀਤੀ ਹੈ, ਗੱਲ ਤਾਂ ਹੋਈ ਹੈ ਸੂਬੇ ਦੀ ਤਕਸੀਮ ਦੀ। ਪੀਪਲਸ ਪਾਰਟੀ ਨਹੀਂ, ਇਹ ਪੰਜਾਬੀਆਂ ਦਾ ਆਪਣਾ ਮੁਤਾਲਬਾ ਹੈ ਸੂਬਿਆਂ ਦਾ। ਅਸਲ ਮਸਲਾ ਹੈ ਪੀਪਲਸ ਪਾਰਟੀ ਦਾ ਮੁਤਾਲਬਾ ਨਹੀਂ, ਇਹ ਪੰਜਾਬੀਆਂ ਦਾ ਆਪਣਾ ਮੁਤਾਲਬਾ ਹੈ, ਇਹ ਪੀਪਲ ਪਾਰਟੀ ਦਾ ਮੁਤਾਲਬਾ। ਚੰਦ ਸਾਹਿਬ, ਅਨਵਰ ਚਾਂਡੀਓ ਸਾਹਿਬ ਸਾਡੇ ਸਿੰਧੀ ਦੋਸਤ ਨੇ। ਇੱਕ ਮਿੰਟ ਜੀ, ਆਰਾਮ ਨਾਲ ਜ਼ਰਾ ਗੱਲ ਸੁਣੋ ਬਈ। ਚਾਂਡੀਓ ਸਾਹਿਬ ਸਾਡੇ ਮਹਿਮਾਨ ਨੇ ਸਿੰਧ ਤੋਂ, ਜ਼ਰਾ ਉਹਨਾਂ ਦਾ ਅਸੀਂ ਸਵਾਲ ਲੈਣਾ ਚਾਹੁੰਦੇ। ਆਖਰੀ ਸਵਾਲ ਹੈ, ਆਖਰੀ ਬਣਾ ਲਓ ਜੀ ਚਾਂਡੀਓ ਸਾਹਿਬ। ਬਸ ਮਾਈਕ੍ਰੋਫੋਨ ਦਿਓ ਜੀ ਚਾਂਡੀਓ ਸਾਹਿਬ ਨੂੰ। ਔਰ ਹਾਂ, ਇਹ ਆਖਰੀ ਸਵਾਲ ਦਿਓ ਬਈ। ਖਾਮੋਸ਼ੀ ਪਲੀਜ਼। ਅੱਛਾ, ਇਹ ਇੱਕ ਗੱਲ ਦੀ ਮੈਨੂੰ ਇਜਾਜ਼ਤ ਦਿੰਦੇ ਜੇ ਇਕਬਾਲ ਸਾਹਿਬ, ਤੁਹਾਡੇ ਸਵਾਲ ਤੋਂ ਪਹਿਲੇ ਇੱਕ ਗੱਲ ਦੀ ਇਜਾਜ਼ਤ ਦਿੰਦੇ ਜੇ। ਮੈਂ ਥੋੜਾ ਜਿਹਾ ਹੈਰਾਨ ਵੀ ਹੋ ਰਿਹਾ। ਉਹ ਭਾਈ, ਇਹਦੇ ਪਿੱਛੇ ਚੰਦ ਮਹੀਨੇ ਪਹਿਲੇ ਸੂਬਿਆਂ ਦੀ ਬੁਨਿਆਦ ਤੇ ਨਹਿਰਾਂ ਦੀ ਤਕਸੀਮ ਦਾ ਝਗੜਾ ਸੀ, ਉਹ ਤੇ ਹੋਇਆ ਨਹੀਂ। ਕਿੱਥੋਂ ਦੀ ਗੱਲ ਤੇ ਕਿੱਥੇ ਕਰਦੇ ਜੇ ਪਏ? ਬੜਾ ਲੰਮਾ ਪੈਂਡ ਹੈ ਤੇ ਵੱਡੀ ਗੱਲ ਹੈ। ਚਾਂਡੀਓ ਸਾਹਿਬ ਸਰ, ਜਿਹੜੇ ਮੀਆਂ ਅਮਰ ਸਾਹਿਬ ਟੁਰੇ ਨੇ, ਪੀਪਲ ਪਾਰਟੀ ਟੁਰੇ ਹੋਏ ਆਵਾਜ਼ ਆ ਰਹੀ ਐ ਤੇ ਗਵਾਹ ਨੇ। ਪਲੀਜ਼ ਵੰਡ ਕੇ ਖਾਮੋਸ਼ੀ। ਆਖਰੀ ਸਵਾਲ ਹੈ, ਉਸ ਤੋਂ ਬਾਅਦ मेरे ख्याल में मेरी आवाज आ रही है। अनवर जी, ਤੁਹਾਨੂੰ ਬਿਲਕੁਲ ਮਾਈਕ੍ਰੋਫੋਨ ਦੇਣੇ ਆ ਜੀ। ਬੀਬੀਆਂ ਨੂੰ ਮਾਈਕ ਦਿਓ ਜੀ। ਇਹ ਪਹਿਲੇ ਜੀ ਬੀਬੀਆਂ ਘਰੋਂ ਬੋਲ ਕੇ ਆਉਂਦੀਆਂ ਨੇ। ਜੀ ਪਲੀਜ਼ ਜੀ। अच्छा, अनवर चांडियो नाम है मेरा। प्लीज सुन लो, सुनते लो गल। मेरा नाम अनवर चांडियो है। मैं बेसिकली लाड़काने दा ते गुज़श्ता 15 साल च मैं लाहौर रहना वा। मेरी जी चंद साहब ने गल की थी कि पीपल्स पार्टी का मुतालबा नहीं है। मैं एक सिंध के आवाम का मुतालबा नहीं है। सिंध की पीपल्स पार्टी का मुतालबा है। पंजाब की वंड सिंध के आवाम का मुतालबा नहीं है। अगर पंजाब का, अगर सिंध का कोई इंटलैक्चुअल भी ये गल करता है तो पीपल्स पार्टी का इंटलैक्चुअल है, वो सिंध के आवाम का इंटलैक्चुअल नुमाइंदा नहीं है। पंजाब की वंड दे एक छोटी सी गल में करना वा। दो लैफ्ट और राइट पर पंजाब के बहुत बड़े नाम बैठे ने। पंजाब एक हिस्ट्री है, साड़ी 5000 साल की हिस्ट्री है। असी और 5000 साल जीना है, रहना है। ये साड़ी धरती है, साड़ी बोली है, साड़ी माँ है। मुगलों की हुकूमत नहीं है कि
और पंजाब पर कब्जा करो, फिरा पर कब्जा करो, अपनी सल्तनत में शामिल करते जाओ और तकसीम करते जाओ और लोगों को हिस्सा दो। और ये अंग्रेज़ों की हुकूमत नहीं है कि तुसी सिर्फ बॉम्बे का हिस्सा कर दो, पंजाब को फिला का हिस्सा कर दो, का हिस्सा कर दो। पाकिस्तान फेडरेशन है, आसान मतलब आवाम को पता है कि हम सारी जितनी भी इकाइयाँ हैं वो इस सल्तनत में, इस मुल्क में, इस फेडरेशन में से शामिल हुई हैं। हम अपनी मर्जी से और हम तकसीम होना नहीं चाहते। आप सबने ये बात की कि मसाइल जो हैं वो इक़्तिदार में हिस्से का है, मसाइल जो हैं वो सियासी ना मिलने का है। तुसी सियासी नुमाइंदगी ठीक करो, लोगों को अपना इक़्तिदार दो, तुसी सानू वंडदे क्यों? बहुत शुक्रिया जी चांडी ਬੀਬੀਆਂ ਸਾਡੀਆਂ ਬੈਠੀਆਂ ਨੇ, ਇਹਨਾਂ ਦੇ ਵੱਲੋਂ ਵੀ ਅਸੀਂ ਇੱਕ ਸਵਾਲ ਨਹੀਂ ਇਹਨਾਂ ਨੇ ਅੱਲਾ ਦੀ ਰਾਹ ਤੇ ਗੱਲ ਕੀਤੀ। ਨਹੀਂ ਜੀ ਇੱਕ ਮਿੰਟ ਦਿਓ ਇਹਨਾਂ ਨੂੰ ਮਾਈਕ੍ਰੋਫੋਨ। ਮੈਂ ਇਧਰ ਬੋਲੋ ਤੁਸੀਂ। ਜੀ ਸਰ। ਸਰ 78 ਸਾਲਾਂ ਤੋਂ ਨੇੜੇ ਕਰ ਲਓ 78 ਸਾਲਾਂ ਤੋਂ ਮੇਨ ਸਟ੍ਰੀਮ ਮੀਡੀਆ ਔਰ ਸਾਡੀ ਐਲੀਟ ਕਲਾਸ ਅਸੈਂਬਲੀਆਂ 'ਚ ਬੈਠੀ ਹੋਈ ਹੈ ਦੂਸਰੀ, ਹਮੇਸ਼ਾ ਪੰਜਾਬ ਦੇ ਜਿਹੜੇ ਹੀਰੋਜ਼ ਨੇ ਉਹਨਾਂ ਨੂੰ ਵਿਲਨ ਬਣਾ ਕੇ ਪੇਸ਼ ਕਰਦੇ ਨੇ ਆਵਾਮ ਦੇ ਸਾਹਮਣੇ। ਉਹਨਾਂ ਨੂੰ ਦੱਸਦੇ ਨੇ ਜੀ ਇਹ ਤੁਹਾਡੇ ਜਿਹੜੇ ਹੀਰੋਜ਼ ਨੇ ਇਹ ਤੇ ਵਿਲਨ ਹੈਗੇ ਨੇ। ਤੁਹਾਡੇ ਹੀਰੋ ਜਿਹੜੇ ਨੇ ਮਸਾ ਜਿਵੇਂ ਮਹਾਰਾਜਾ ਰਣਜੀਤ ਸਿੰਘ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਨਾਮ ਵੇ। ਪੰਜਾਬ 'ਚ ਉਹਨਾਂ ਨੇ ਹਕੂਮਤ ਕਿੱਥੋਂ ਤੱਕ ਜਾ ਕੇ ਕੀਤੀ ਹੈ, ਬਜਾਏ ਕਿ ਉਹਦੇ ਲਈ ਕੋਈ ਪੋਜ਼ਿਟਿਵ ਆਪਣਾ ਪੁਆਇੰਟ ਆਫ ਵਿਊ ਦੱਸਣ, ਹਮੇਸ਼ਾ ਨੈਗੇਟਿਵਿਟੀ ਫੈਲਾਉਂਦੇ ਨੇ। ਲੋਕਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਸਾਡਾ ਹੀਰੋ ਹੈ ਕਿ ਵਿਲਨ। ਉਹ ਜਿਹੜੇ ਵਿਲਨ ਨੇ ਜਿਨ੍ਹਾਂ ਨੇ ਹਮੇਸ਼ਾ ਸਾਡੇ ਪੰਜਾਬ ਤੇ ਹਮਲੇ ਕਰਕੇ ਸਾਡਾ ਕਤਲੇਆਮ ਕੀਤਾ, ਸਾਡੇ ਇੱਥੇ ਲੁੱਟਮਾਰ ਕੀਤੀ, ਸਾਡਾ ਇੱਥੇ ਔਰਤਾਂ ਨੂੰ ਚੁੱਕ ਕੇ ਲੈ ਗਏ, ਉਹਨਾਂ ਦੇ ਬਾਰੇ ਕਦੇ ਗੱਲ ਨਹੀਂ ਕੀਤੀ। ਬਹੁਤ ਸ਼ੁਕਰੀਆ ਜੀ। ਥੈਂਕ ਯੂ। ਅੱਛਾ ਜੀ, ਬਿਲਕੁਲ ਮੈਂ ਇਹਦਾ ਇਖਤਤਾਮ ਕਰਨ ਲੱਗਾ। ਮੈਂ ਜਿਹੜੇ ਸਟੇਜ ਤੇ ਦੋਸਤ ਬੈਠੇ ਨੇ ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗਾ ਤੇ ਸੁਹੇਲ ਵੜੈਚ ਸਾਹਿਬ ਕੋਲੋਂ ਮੈਂ ਚਾਹਾਂਗਾ ਕਿ ਉਹ ਆਖਰ ਤੇ ਥੋੜਾ ਜਿਹਾ ਆਪਣੇ ਜਿਹੜੇ ਉਹਨਾਂ ਦੇ ਤਾਸੁਰਾਤ ਨੇ, ਅੱਜ ਉਹ ਬੜੀ ਦੇਰ ਇੱਥੇ ਉਹਨਾਂ ਬੈਠੇ ਨੇ, ਪੰਜਾਬ ਉਹਨਾਂ ਦੀ ਬੜੀ ਗਹਿਰੀ ਨਜ਼ਰ ਹੈ ਮਾਮਲਾਤ ਤੇ ਪੰਜਾਬ ਦੇ ਜ਼ਰਾ ਖਾਮੋਸ਼ੀ। ਜੀ ਸਭ ਤੋਂ ਪਹਿਲੇ ਤਾਂ ਮੈਂ ਬਹੁਤ ਖੁਸ਼ ਹਾਂ ਕਿ ਪੰਜਾਬ 'ਚ ਇੱਕ ਨਵੀਂ ਬੇਦਾਰੀ ਔਰ ਅਵੇਕਨਿੰਗ ਔਰ ਸ਼ਊਰ ਪੈਦਾ ਹੋ ਰਿਹਾ ਹੈ। ਬਹੁਤ ਅੱਛਾ। ਔਰ ਦੂਸਰੀ ਗੱਲ ਇਹ ਵੇ ਕਿ ਅਗਰ ਅਸੀਂ ਕੋਈ ਮੰਨਫੀ ਜਜ਼ਬਾ ਰੱਖਣ ਦੀ ਬਜਾਏ ਆਪਣੇ ਅੰਦਰ ਮੁਸਬਤ ਜਜ਼ਬਾ ਰੱਖੀਏ, ਅਸੀਂ ਨਾ ਮੁਲਕ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਾਂ, ਨਾ ਸੂਬੇ ਨੂੰ ਨੁਕਸਾਨ ਪਹੁੰਚਾਉਣੇ ਆ, ਲੇਕਿਨ ਅਸੀਂ ਆਪਣੀ ਸ਼ਨਾਖਤ ਦੇ ਨਾਲ, ਅਸੀਂ ਆਪਣੀ ਕੰਟਰੀਬਿਊਸ਼ਨ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਰੈਕਗਨਾਈਜ਼ ਕੀਤਾ ਜਾਏ। ਸਾਡੀ ਸ਼ਨਾਖਤ ਜਿਹੜੀ ਹੈ ਉਹਨੂੰ ਮੰਨਫੀ ਨਾ ਪੇਸ਼ ਕੀਤਾ ਜਾਏ। ਪੰਜਾਬੀ ਬੁਜ਼ਦਿਲ ਨੇ, ਸਾਨੂੰ ਇਹ ਨਾ ਕਿਹਾ ਜਾਏ ਕਿ ਪੰਜਾਬ ਦਾ ਪਾਕਿਸਤਾਨ ਬਣਾਉਣੇ 'ਚ ਕੋਈ ਰੋਲ ਨਹੀਂ ਸੀ, ਪੰਜਾਬ ਨੇ ਇਹ ਰੋਲ ਬਣਾਇਆ, ਪੰਜਾਬ ਨੇ ਹੀ ਪਾਕਿਸਤਾਨ ਨੂੰ ਬਣਾਇਆ। ਪਾਕਿਸਤਾਨ ਦੇ ਬਾਰੇ 'ਚ, ਪੰਜਾਬ ਦੇ ਬਾਰੇ 'ਚ ਜਿਹੜਾ ਮੰਨਫੀ ਪ੍ਰੋਪੇਗੈਂਡਾ ਇਹਨੂੰ ਖਤਮ ਕੀਤਾ ਜਾਏ। ਅਗਰ ਦੁਨੀਆ ਦੇ ਵਿੱਚ ਜਿਹੜੇ ਵੀ ਲੋਕ ਅਕਲਮੰਦ, ਤਾਕਤਵਰ ਔਰ ਤੇਜ਼ ਹੁੰਦੇ ਨੇ ਉਹ ਹੀ ਮੁਆਸ਼ਰੇ 'ਚ ਹਕੂਮਤ ਕਰਦੇ ਨੇ। ਜਿਸ ਦਿਨ ਬਾਕੀ ਸੂਬੇ ਇਸ ਮੈਰਿਟ ਤੇ ਆ ਜਾਣਗੇ ਉਹ ਵੀ ਸਾਡੇ ਨਾਲ ਆ ਕੇ ਸਾਡੀਆਂ ਬਰਥਾਂ ਤੇ ਖਲੋ ਜਾਣ। ਜਿੰਨੀ ਦੇਰ ਪਲੀਜ਼ ਚੁੱਪ ਕਰੋ, ਜਿੰਨੀ ਦੇਰ ਤੱਕ ਪੰਜਾਬੀ ਸਭ ਤੋਂ ਜ਼ਹੀਨ ਨੇ, ਸਭ ਤੋਂ ਤਾਕਤਵਰ ਨੇ, ਸਭ ਤੋਂ ਅੱਗੇ ਨੇ, ਉਨੀ ਦੇਰ ਤੱਕ ਜ਼ਾਹਿਰ ਹੈ ਪੰਜਾਬ ਨੇ ਹੀ ਪਾਕਿਸਤਾਨ ਨੂੰ ਇਕੱਠੇ ਰੱਖਣਾ ਹੈ ਔਰ ਪੰਜਾਬ ਨੇ ਹੀ ਪਾਕਿਸਤਾਨ ਨੂੰ ਚਲਾਉਣਾ ਹੈ। ਥੈਂਕ ਯੂ ਵੈਰੀ ਮਚ। ਚੰਦ ਸਾਹਿਬ, ਮੈਂ ਚਾਹਾਂਗਾ ਕਿ ਆਖਰ ਤੇ ਜ਼ਰਾ ਸਪੀਕਰ ਸਾਹਿਬ ਔਰ ਚੰਦ ਸਾਹਿਬ ਤੁਸੀਂ ਵੀ ਜ਼ਰਾ ਕੁਝ ਥੋੜਾ 2-4 ਲਫ਼ਜ਼ਾਂ ਦੇ ਵਿੱਚ। ਬਸ ਜੀ ਮੇਰੀ ਦੋ ਲਫ਼ਜ਼ ਸੱਚੀ ਗੱਲ ਹੈ ਕਿ ਪਲੀਜ਼ ਜੀ ਹੋ ਗਿਆ ਹੁਣ। ਮੇਰਾ ਪਿਓ ਵੀ ਪੰਜਾਬੀ ਸੀ ਤੇ ਮੇਰਾ ਦਾਦਾ ਵੀ ਪੰਜਾਬੀ ਹੈ। ਮੇਰਾ ਪੜਦਾਦਾ ਵੀ ਪੰਜਾਬੀ ਹੈ। ਜੀ ਤੇ ਮੇਰਾ ਲੱਕੜ ਦਾਦਾ ਵੀ ਪੰਜਾਬੀ ਹੈ। ਜੀ ਔਰ ਪੰਜਾਬ, ਮੇਰੀ ਗੱਲ ਸੁਣੋ, ਮੈਂ ਮੁਖਤਾਰਿਆ ਮੈਂ ਫਿਰ ਗੱਲ ਆ ਗਈ ਮੈਂ ਬਣ ਜਾਣੀ ਦੀ, ਉਹ ਪੰਜਾਬ ਮੇਰਾ ਲਾਹੌਰ ਨਹੀਂ ਜੀ। ਮਲਕ ਮੁਹੰਮਦ ਅਹਿਮਦ ਖਾਨ ਸਾਹਿਬ। ਮਲਕ ਸਾਹਿਬ ਜੀ ਮੈਨੂੰ ਤਾਂ ਤੁਹਾਡੇ ਕੋਲ ਆ ਕੇ ਬਹੁਤ ਹੀ ਅੱਛਾ ਲੱਗਦਾ ਹੈ। ਮੈਂ ਤੇ ਮੀਆਂ ਇਸ ਵੇਲੇ ਸਾਰੇ ਪੰਜਾਬ ਦੇ ਸੂਬੇ ਦਾ ਸਪੀਕਰ ਹਾਂ ਤੇ ਮੇਰੀ ਤੇ ਖੁਆਇਸ਼ ਹੈ ਕਿ ਇੰਝ ਹੀ ਰਵੇ। ਮੈਂ ਤਾਂ ਕੋਈ ਲੰਮੇ ਰੋਲੇ 'ਚ ਨਹੀਂ। ਬਹੁਤ ਅੱਛਾ। ਮੈਂ ਦੂਸਰੀ ਗੱਲ ਇਹ ਵੀ ਕਹਿਣ ਲੱਗਾ ਕਿ ਮੇਰੀ ਸੋਚ ਕੋਈ ਹੋ ਸਕਦੀ ਹੈ, ਤੁਹਾਡੀ ਸੋਚ ਕੋਈ ਹੋ ਸਕਦੀ ਹੈ, ਤੇ ਵੱਡੇ ਮੁਆਸ਼ਰੇ ਤੇ ਵੱਡੇ ਲੋਕ ਉਹ ਨੇ ਜਿਹੜੇ ਇੱਕ ਦੂਜੇ ਦੀ ਸੋਚ ਨੂੰ ਸੁਣਦੇ ਨੇ, ਉਸ ਇਖਤਲਾਫੇ ਰਾਏ ਨੂੰ ਬਰਦਾਸ਼ਤ ਕਰਦੇ। ਬਹੁਤ ਅੱਛਾ।
ਲਓ ਜੀ ਗਰੁੱਪ ਫੋਟੋ ਇੱਕ ਮਿੰਟ ਅਫਜ਼ਲ ਸਾਹਿਬ ਬੈਠੋ ਜੀ ਸਾਰੇ, ਇੱਕ ਮਿੰਟ ਜੀ। ਅਫਜ਼ਲ ਸਾਹਿਬ ਇੱਕ ਮਿੰਟ ਜ਼ਰਾ ਤੁਸੀਂ ਆਪਣੀ ਵਾਰੀ ਤੇ ਬੋਲਿਓ। ਤੁਸੀਂ ਨਹੀਂ ਮੈਂ ਹੋਰ ਰੌਲੇ ਨੇ ਨਾ। ਅੱਛਾ ਜੀ, ਤੁਹਾਡੇ ਸਾਰੇ ਦੋਸਤਾਂ ਦਾ, ਮੀਡੀਆ ਦੇ ਦੋਸਤਾਂ ਦਾ ਪੱਗ ਫੱਬਦੀ ਵੇਖੀਏ ਮੈਂ, ਜਿੰਨਾ ਸਿਰਾਂ ਤੇ ਫੱਬਦੀ ਹੈ ਮੇਰਾ ਸਿਰ ਸ਼ਾਇਦ ਇਸ ਕਾਬਲ ਨਹੀਂ। ਮਲਕ ਸਾਹਿਬ ਤੁਹਾਡਾ, ਚੰਦ ਸਾਹਿਬ ਤੁਹਾਡਾ, ਵੜੈਚ ਸਾਹਿਬ ਤੁਹਾਡਾ, ਤੁਹਾਡੇ ਦੋਸਤਾਂ ਸਾਰਿਆਂ ਦਾ, ਮੀਡੀਆ ਦਾ, ਨਾਸਿਰ ਢਿੱਲੋਂ ਸਾਹਿਬ, ਆਪਣਾ ਅਹਿਮਦ ਰਜ਼ਾ ਵੱਟੂ ਸਾਹਿਬ, ਤੁਹਾਡੇ ਸਾਰਿਆਂ ਦਾ ਬਹੁਤ ਸ਼ੁਕਰੀਆ। ਜੁੰਦੇ ਰਹੋ। ਆਪਣੇ ਮਹਿਮਾਨਾਂ ਦਾ ਉੱਠ ਕੇ ਤਾੜੀਆਂ ਨਾਲ ਜ਼ਰਾ ਇਹਨਾਂ ਨੂੰ ਵਿਦਾ ਕਰੋ। ਨਹੀਂ, ਸਭ ਦੇ ਲਈ ਗਿਫਟ ਹੈ ਨਹੀਂ ਇੱਕ ਤਸਵੀਰ। ਅੱਛਾ ਸਟੇਜ ਤੇ ਨਹੀਂ ਦੋਸਤੋ ਆਣਾ ਪਲੀਜ਼, ਕੋਈ ਸਟੇਜ ਤੇ ਨਾ ਆਵੇ। ਹਾਂ ਕੋਈ ਸਾਹਿਬ ਸਟੇਜ ਤੇ ਨਾ ਆਵੇ। ਇਸ ਤੋਂ ਬਾਅਦ ਸਾਡਾ ਮੁਸ਼ਾਇਰਾ ਹੈ, ਬੜਾ ਮਜ਼ੇਦਾਰ ਕੰਮ ਹੈ ਨੌਜਵਾਨਾਂ ਦਾ। ਅੱਛਾ ਵੀ ਜ਼ਰਾ ਖਵਾਤੀਨ ਦਾ ਖਿਆਲ ਰੱਖਦੇ ਹਾਂ, ਬੱਚਿਆਂ ਦਾ ਵੀ, ਤੇ ਬੜੇ ਸਕੂਨ ਨਾਲ ਤੁਸੀਂ ਅਗਰ ਹਾਲ ਤੋਂ ਬਾਹਰ ਜਾਣਾ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਬਦਮਜ਼ਗੀ ਨਾ ਹੋਵੇ ਪਲੀਜ਼, ਔਰ ਖਾਮੋਸ਼ੀ ਵੀ ਚਾਹੀਦੀ ਹੈ। ਠੀਕ ਹੋ ਗਿਆ। ਅੱਛਾ ਸਭ ਦੋਸਤ ਇੱਥੇ ਹਾਲ 'ਚ ਹੀ ਰਹਿਣ, ਬੈਠੋ। ਅਗਲਾ ਸੈਸ਼ਨ ਜਿਹੜਾ ਹੈ ਮੁਸ਼ਾਇਰੇ ਦਾ ਉਹ ਹੋ ਰਿਹਾ ਹੈ, ਤੇ ਤੁਸੀਂ ਪਲੀਜ਼ ਸਾਰੇ ਆਪਣੀ ਨਸ਼ਿਸਤਾਂ ਤੇ ਬਹਿ ਜਾਓ ਸਕੂਨ ਨਾਲ। ਲੋਕ ਕਹੀਏ ਤੇ ਕੜਮਾਸਤੇ ਨਾ ਪਵੇ। ਉਹ ਮੈਂ ਇੱਥੇ ਆ ਨਾ ਫਸਿਆ, ਮੈਂ ਤੇ ਮਾਈਕ ਤੇ ਆ ਸਾਰਾ ਦਿਨ। ਅੱਛਾ ਦੱਸ ਦਈਏ ਕਿ ਹੁਣ ਇੱਥੇ ਅਜੋਕੇ ਪੰਜਾਬੀ ਸ਼ਾਇਰ, ਅੱਜ ਦੇ ਨਵੇਂ ਨਰੋਲ ਅਜੋਕੇ ਪੰਜਾਬੀ ਸ਼ਾਇਰਾਂ ਦਾ ਇਹ ਮੁਸ਼ਾਇਰਾ ਹੈ, ਤੇ ਇਸ ਨੂੰ ਕੰਡਕਟ ਸ਼ਹਿਜ਼ਾਦ ਜੋਈਆ ਹੋਰੀ ਕਰਨਗੇ, ਔਰ ਉਸ ਤੋਂ ਬਾਅਦ ਮਿਊਜ਼ਿਕ ਦਾ ਪ੍ਰੋਗਰਾਮ ਹੈ, ਔਰ ਫਿਰ ਉਹ ਆਖਰੀ ਸੈਸ਼ਨ ਹੋਏਗਾ ਸਾਡਾ ਗਾਣੇ ਦਾ, ਜਿਹੜਾ ਬਾਹਰ
ਪੰਡਾਲ 'ਚ ਹੋਏਗਾ ਔਰ ਉੱਥੇ ਅੱਛਾ ਅੱਛਾ ਉਹ ਮੁਸ਼ਾਇਰੇ ਤੋਂ ਬਾਅਦ ਅੱਛਾ ਠੀਕ ਹੋ ਗਿਆ ਠੀਕ ਹੈ ਓਕੇ ਹਾਂ ਇੱਥੇ ਲਿਖ ਦਿਓ ਇੱਥੇ ਲਿਖ ਦਿਓ ਹਾਂ ਮੈਂ ਦੇਣਾ ਐਪ ਠੀਕ ਹੋ ਗਿਆ ਆ ਇੰਟਰੈਕਟਿਵ ਲੋਕ ਬੋਲੇ हाँ ओके ਸਟਾਰ ਸਟਾਰ ਉਹ ਕਾੜੇ ਵਾਲਾ ਮੁੰਡਾ ਜਿਹੜਾ ਪੰਜਾਬੀ ਵਾਲਾ ਇੱਥੇ ਮੁਸ਼ਾਇਰੇ ਤੋਂ ਬਾਅਦ ਅੱਛਾ ਵੀ ਸਾਰੇ ਜ਼ਰਾ ਆਪਣੀਆਂ ਨਿਸ਼ਚਿਤਾਂ ਤੇ ਬਹਿ ਜਾਓ ਸਕੂਨ ਨਾਲ ਬਹੁਤ ਜਿਹੜਾ ਮੁਸ਼ਕਲ ਹੈ ਤੁਹਾਡੇ ਵਾਸਤੇ ਮੈਨੂੰ ਪਤਾ ਹੈ ਸਕੂਨ ਨਾਲ ਬਹਿਣਾ ਨਾ ਅਸੀਂ ਘਰ ਬਹਿੰਦੇ ਆ ਨਾ ਬਾਹਰ ਬਲਕਿ ਕਿਸੇ ਨੂੰ ਵੀ ਨਹੀਂ ਬਹਿਣ ਦਿੰਦੇ ਤੇ ਹੁਣ ਅੱਜ ਕੋਸ਼ਿਸ਼ ਕਰਕੇ ਬੈਠੋ ਮੈਂ ਕਰਦਾ ਬੁਲਾਣਾ ਤੈਨੂੰ ਇੱਕ ਤੇ ਪ੍ਰੋਫੈਸਰ ਅੱਛਾ ਜਿੰਨੇ ਸਾਡੇ ਬਾਕਸਰਸ ਨੇ ਉਹ ਇੱਕ ਤੇ ਸਟੇਜ ਦੇ ਅੱਗੋਂ ਪਹਿਲੀ ਜਗ੍ਹਾ ਖਾਲੀ ਕਰਾਓ ਪਲੀਜ਼ ਤੇ ਸਾਰੇ ਦੋਸਤ ਜਿਹੜੇ ਨੇ ਸਟੇਜ ਦੇ ਅੱਗੇ ਖੜੇ ਨੇ ਉਹ ਸਾਈਡ ਤੇ ਹੋ ਜਾਓ ਸਾਰੇ ਜਲਦੀ ਜਲਦੀ ਪਲੀਜ਼ ਤਾਂ ਜੋ ਅਸੀਂ ਅਗਲਾ ਸੈਸ਼ਨ ਸ਼ੁਰੂ ਕਰੀਏ ਤੇ ਕਿਉਂਕਿ ਅੱਗੇ ਸਾਡਾ ਅੱਗੇ ਮਿਊਜ਼ਿਕ ਦਾ ਵੀ ਪ੍ਰੋਗਰਾਮ ਹੈ ਤੇ ਉਹ ਟਾਈਮ ਬਹੁਤ ਉੱਤੇ ਹੋ ਗਿਆ ਤੇ ਪਲੀਜ਼ ਜ਼ਰਾ ਅੱਛਾ नासिर साहब आ जाओ शुरू करिए हाँ बैठो बैठो बह जाओ बह जाओ बह जाओ ਅੱਜ ਤੁਸੀਂ ਸਾਰਿਆਂ ਨੇ ਨਾ ਬਹਿ ਜਾ ਕਰਾਤੀ ਹੈ ਕਿਉਂਕਿ ਮੈਨੂੰ ਤੁਹਾਡੇ ਹੱਕ 'ਚ ਬਹਿ ਜਾ ਕਹਿਣਾ ਪੈ ਰਿਹਾ ਤੇ ਤੁਸੀਂ ਆਪਣੇ ਹੱਕ 'ਚ ਬਹਿ ਜਾਓ ਬੜੀ ਮਿਹਰਬਾਨੀ ਅੱਛਾ ਥੋੜੀ ਖਾਮੋਸ਼ੀ ਮੈਂ ਅਗਲੀ ਅਨਾਉਂਸਮੈਂਟ ਕਰ ਦਿਆਂ ਤਾਂ ਜੇ ਅੱਗੋਂ ਮੈਂ ਕਿਸੇ ਨੂੰ ਪਾਵਰ ਟ੍ਰਾਂਸਫਰ ਕਰ ਦਿਆਂ ਮਾਈਕ ਵਾਲੀ ਇਹ ਜਿਹੜਾ ਹੁਣ ਮੁਸ਼ਾਇਰਾ ਹੋ ਰਿਹਾ ਉਹ ਕੋਈ 50 ਮਿੰਟ ਤੱਕ ਹੋਏਗਾ ਤੋ 50 ਮਿੰਟ ਦੇ ਵਿੱਚ ਅਸੀਂ ਜਿਹੜੇ ਗਿਣਵੇਂ ਚੁਣਵੇਂ ਸ਼ਾਇਰ ਨੇ ਔਰ ਬੜੇ ਹੀ ਪੰਜਾਬੀ 'ਚ ਕਹਿੰਦੇ ਨੇ ਬੜੇ ਤ੍ਰਿਖੇ ਸ਼ਾਇਰ ਨੇ ਬੜੇ ਉੱਚੇ ਸੁੱਚੇ ਸ਼ਾਇਰ ਨੇ ਨਵੇਂ ਸ਼ਾਇਰ ਨੇ ਔਰ ਜਿਹੜੇ ਪਪੂਲਰ ਨੇ ਸੋਸ਼ਲ ਮੀਡੀਆ ਤੇ ਜਿਨ੍ਹਾਂ ਨੂੰ ਸਭ ਜਾਣਦੇ ਨੇ ਸੋ ਅਸੀਂ ਸਟੇਜ ਤੇ ਤਿੰਨ ਚੇਅਰਸ ਰੱਖਾਂਗੇ ਇੱਕ ਚੇਅਰ ਸਾਹਿਬ ਸਦਾਰਤ ਦੀ ਹੈ ਇੱਕ ਦੇ ਉੱਤੇ ਸ਼ਾਇਰ ਆ ਕੇ ਆਪਣਾ ਕਲਾਮ ਸੁਣਾਏਗਾ ਔਰ ਇੱਕ ਨਾਲ ਹੀ ਸਾਡੇ ਜਿਹੜੇ ਪ੍ਰੋਗਰਾਮ ਨੂੰ ਮੁਸ਼ਾਇਰੇ ਨੂੰ ਕੰਡਕਟ ਕਰਨ ਵਾਲੇ ਨੇ ਸਾਹਿਬ ਉਹ ਸਾਹਿਬ ਜਿਹੜੇ ਨੇ ਉਹ ਬੜੇ ਸੁਰੰਗਲੇ ਤੇ ਬੜੇ ਖੁਸ਼ ਰੰਗ ਤੇ ਬੜਾ ਰੂਹਦਾਰ ਤੇ ਬੜਾ ਜੀਦਾਰ ਤੇ ਬੜਾ ਮੁਹੱਬਤੀ ਤੇ ਬੜਾ ਸੋਹਣਾ ਮਿਜਮਾਨ ਵੀ ਹੈ ਤੇ ਪੰਜਾਬੀ ਦਾ ਬੜਾ
ਨਹੀਂ ਪੰਜਾਬੀ ਦੇ ਤੇ ਉਹ ਬਕਾਇਦਾ ਉਸਤਾਦ ਨੇ, ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ। ਮੈਂ ਬੜਾ ਉਸਤਾਦ ਕਹਿਣ ਲੱਗਿਆ ਸੀ, ਲੇਕਿਨ ਉਹ ਵੀ ਹੈ, ਉਧਰੋਂ ਵੀ ਕੋਈ ਕਮੀ ਨਹੀਂ ਹੈ। ਸੋ ਮੈਂ ਇਹਨਾਂ ਦਾ ਵਤਨ ਵੀ ਵੇਖਿਆ, ਆਕਾਂ ਵਾਲੀ ਮਿੰਚਨਾਬਾਦ, ਜ਼ਿਲ੍ਹਾ ਭਾਵਲ ਨਗਰ। ਤੇ ਇਹ ਸਮਝੋ ਕਿ ਪੂਰੇ ਪੰਜਾਬ ਦਾ ਇੱਕ ਸੁਰੰਗਲਾ ਪੁੱਤਰ ਹੈ, ਲਾਜਪਾਲ ਪੁੱਤਰ ਹੈ, ਜੀਦਾਰ ਪੁੱਤਰ ਹੈ, ਔਰ ਨਾਲ ਇਹ ਸ਼ਾਇਰ ਵੀ ਨੇ, ਨਾਲ ਇਹ ਲੇਖਕ ਵੀ ਨੇ, ਔਰ ਟਿਕਟੌਕ ਤੇ ਵੀਲੌਗ ਤੇ ਇਹਨਾਂ ਤੁਸੀਂ ਸਾਰੇ ਜਾਣਦੇ ਹੋ। ਜਿਸ ਵੇਲੇ ਤੁਹਾਡੇ ਸਾਹਮਣੇ ਆਣਗੇ ਤੇ ਤੁਸੀਂ ਸਾਰੇ ਇਹਨਾਂ ਨੂੰ ਪਛਾਣ ਲੈਣਾ। ਸੋ ਮੈਂ ਸਾਰੇ ਮਾਣ ਮੁਹੱਬਤ ਦੇ ਨਾਲ ਇਸ ਪ੍ਰੋਗਰਾਮ ਦੀ ਇਸ ਮੁਸ਼ਾਇਰੇ ਦੀ ਕੰਪੇਅਰਿੰਗ, ਜੋ ਅਜੋਕੇ ਪੰਜਾਬੀ ਸ਼ਾਇਰਾਂ ਦਾ ਮੁਸ਼ਾਇਰਾ ਹੈ, ਉਹ ਮੈਂ ਪ੍ਰੋਫੈਸਰ ਸ਼ਹਿਜ਼ਾਦ ਜੋਈਆ ਨੂੰ ਬੁਲਾ ਰਿਹਾ ਤੁਹਾਡੀਆਂ ਤਾੜੀਆਂ 'ਚ ਕਿ ਉਹ ਆਣ ਔਰ ਪ੍ਰੋਗਰਾਮ ਨੂੰ ਕੰਡਕਟ ਕਰਨ। ਇੱਥੇ ਉਨੀ ਦੇਰ ਇੱਥੇ ਗੱਲ ਕਰ ਲਓ ਤੇ ਬਾਅਦ ਦੇ ਵਿੱਚ ਮਾਈਕ ਉੱਥੇ ਉਹ ਲਾ ਦਿੰਦੇ ਨੇ। बिस्मिल्लाहिर्रहमानिर्रहीम। अव्वल हम सना इलाही जो मालक हर हर दा, उस दा नाम चितारन वाला किसे मैदान ना हरदा। सारे दोस्तां नू जी आयां नू। और वो अफजल साहिर साहब दा मशहूर जुमला भी बह जाओ अपने किसे दे हक विच बह जाओ, होर नहीं तो अपने गिट्टियां गोड्यां 'च बह जाओ। सारे अगे गुजारिश है कि एक बार बह जान ताकि आप जल्दी जल्दी प्रोग्राम भी ख़त्म करना है। उस तो बाद म्यूजिक का सिलसिला भी है। सो छोटी जी गल करांगा कि जदों असी ये कॉन्फ्रेंस शुरू की सी ते वट्टू साहब, ढिल्लों साहब, अफजल साहिर साहब, सारे दोस्तों का ये मनना सी कि इहदे विच असी ज़्यादा तो ज़्यादा जिहड़ी नौजवान पीढ़ी है ਉਹਨਾਂ ਨੂੰ ਅਸੀਂ ਰਲਾਈਏ, ਉਹਨਾਂ ਨੂੰ ਅੱਗੇ ਲੈ ਕੇ ਆਈਏ। ਸੋ ਇਹ ਜਿਹੜਾ ਯੂਥ ਮੁਸ਼ਾਇਰਾ ਹੈ, ਜਿਹੜਾ ਪਿਛਲੀਆਂ 3 ਕਾਨਫਰੰਸਿਸ ਤੋਂ ਹੋ ਰਿਹਾ ਹੈ, ਇਹ ਵੀ ਉਸੇ ਸਿਲਸਿਲੇ ਦੀ ਇੱਕ ਕੜੀ ਹੈ। ਔਰ ਇਸ ਮੁਸ਼ਾਇਰੇ ਰਾਹੀਂ ਪਿਛਲੇ 2 ਵਾਰੀ ਜਦੋਂ ਮੁਸ਼ਾਇਰਾ ਕਰਵਾਇਆ ਤੇ ਬਹੁਤ ਸਾਰੇ ਨਵੇਂ ਚਿਹਰੇ ਵੀ ਸਾਨੂੰ ਵੇਖਣ ਨੂੰ ਮਿਲੇ। ਸੋ ਮੈਂ ਬਗੈਰ ਕਿਸੇ ਤਮਹੀਦ ਤੋਂ ਸਾਡੇ सदर हकीम अहमद नईम अरशद साहब अगे गुजारिश करांगा कि स्टेज ते तशरीफ ले आवन। हकीम अहमद नईम अरशद साहब वो कहंदा है रात नहीं मुकनी, वो कहंदा है रात नहीं मुकनी, पो नहीं फुटनी, मैं ते एक तारे दे विच पलदा सूरज वेख रही हां। हकीम अहमद नईम अरशद साहब। ਅੱਛਾ ਜੀ, ਇਸ ਤੋਂ ਬਾਅਦ ਤੁਹਾਨੂੰ ਦੱਸੇ ਕਿ ਮੁਸਕਾਨ ਨੁਸ਼ਾਈ ਦਾ ਅਖਾੜਾ ਜੋ ਬੜਾ ਪਪੂਲਰ ਸਾਡੀ ਚਿਮਟੇ ਵਾਲੀ ਸਿੰਗਰ ਹੈ, ਤੇ ਉਸ ਤੋਂ ਬਾਅਦ ਸਟਾਰ ਸ਼ਾਹ, ਸਮੀ ਜੱਟ, ਹੋਰ ਸਿੰਗਰ ਸਾਡੇ ਨਾਲ, ਇਹਨਾਂ ਦਾ ਵੀ ਅਖਾੜਾ ਹੈ ਤੇ ਹਾਲ 'ਚ ਵੀ ਤੇ ਬਾਹਰ ਵੀ। ਇਸ ਲਈ ਤੁਸੀਂ ਟਿਕ ਕੇ ਬੈਠਣਾ। ਔਰ ਮੁਸ਼ਾਇਰਾ ਮੁਕਤਸਰ ਮੁਸ਼ਾਇਰਾ ਹੈ ਲੇਕਿਨ ਬੜਾ ਜਾਨਦਾਰ ਔਰ ਸ਼ਾਨਦਾਰ ਹੋਏਗਾ। ਇਹ ਮੈਂ ਮਾਈਕ ਇਸ ਕਰਕੇ ਕਿ ਉੱਧਰ ਉਹਨਾਂ ਨੂੰ ਮੈਂ ਹੁਣ ਟ੍ਰਾਂਸਫਰ ਕਰ ਰਿਹਾ। ਮਾਈਕ ਔਨ ਕਰ ਦਿਓ। ਇਹ ਕੰਪੇਅਰ ਨੇ, ਸਾਬਿਤ ਸਦਾਰਤ ਨੇ, ਤੇ ਨਾਲ हर शायर अपनी वारी ते आके शेर सुनाएगा तारे सारे। थैंक यू। हेलो जी, बहुत शुक्रिया सर। ते साहिब सदर की इजाज़त नाल जी मुशायरे का आगाज़ करिए। पहले साढ़े शायर जी मैं सुनाना जी सर। बाबा नजमी साहब भी तशरीफ ले आ चुके हैं जी, उन्होंने लिए तालियां प्लीज़। बच्चों की हौसला अफजाई आए ने। अपने चंद शेर के उमरों लम्मा। सलीम साहब, सैफ साहब, थोड़ी तवज्जो। उमरों लम्मा पंध ते मैं, उमरों लम्मा पंध ते मैं, रावां कड्डण दंद ते मैं। ओने बूहा ढोया ते दिल रख आया कंध ते मैं। ओने बूहा ढोया ते दिल रख आया कंध ते मैं। लोकां नू की मसला है, मैनू वो पसंद ते मैं। ते कां ते बड़ा सियाणा सी, कां ते बड़ा सियाणा सी, वेख रिया वां गंद ते मैं। ते यूसुफ विकना है शहजाद, वो है दौलतमंद ते मैं।
ਇੱਕ ਦੋ ਸ਼ੇਰ ਹੋਰ ਕਿ ਬਿਜਲੀ ਦੇ ਲਸ਼ਕਾਰੇ ਤੋਂ ਡਰ ਲੱਗਦਾ ਹੈ। ਏਡੀ ਸਾਹਿਬ, ਬਿਜਲੀ ਦੇ ਲਸ਼ਕਾਰੇ ਤੋਂ ਡਰ ਲੱਗਦਾ ਹੈ, ਉਹਦੇ ਮਸਤ ਇਸ਼ਾਰੇ ਤੋਂ ਡਰ ਲੱਗਦਾ ਹੈ। ਤੇ ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਣਾ, ਕਦੀ ਤੇ ਸੂਰਜ ਦਾ ਗਲਮਾ ਵੀ ਫੜ ਲੈਣਾ, ਬਾਜੇ ਵੇਲੇ ਤਾਰੇ ਤੋਂ ਡਰ ਲੱਗਦਾ ਹੈ। ਤੇ ਜਿਹੜਾ ਇਸ਼ਕ ਚਨਾਏ ਚ ਟੁੱਬੀ ਮਾਰ ਲਵੇ, ਉਹਨੂੰ ਫੇਰ ਕਿਨਾਰੇ ਤੋਂ ਡਰ ਲੱਗਦਾ ਹੈ। ਤੇ ਮੁੰਦਰੀ ਤੇ ਇੱਕ ਨਾਂ ਲਿਖਵਾਇਆ ਸੀ ਸ਼ਹਿਜ਼ਾਦ, ਹਾਲੇ ਤੱਕ ਸੁਨਿਆਰੇ ਤੋਂ ਡਰ ਲੱਗਦਾ ਹੈ। ਬਹੁਤ ਸ਼ੁਕਰੀਆ। ਸਾਡੀ ਟੀਮ ਦਾ ਵੀ ਹਿੱਸਾ ਨੇ ਪਹਿਲੇ ਸ਼ਾਇਰ ਜਿਨ੍ਹਾਂ ਨੂੰ ਮੈਂ ਬੁਲਾਉਣ ਲੱਗਾ, ਤੇ ਗਿੱਪੀ ਗਰੇਵਾਲ ਦੇ ਦੂਰੋਂ ਨੇੜੂ ਰਿਸ਼ਤੇਦਾਰ ਵੀ ਹਨ, ਤੇ ਸਾਡੇ ਲਾਂਗਰੀ ਵੀ ਹਨ, ਜਨਾਬ ਵਿਕਾਸ ਗਰੇਵਾਲ ਸਾਹਿਬ, ਪਲੀਜ਼ ਤਸ਼ਰੀਫ ਲਿਆਓ। ਜ਼ੋਰਦਾਰ ਤਾੜੀਆਂ। ਗੱਲ ਸੁਣੋ, ਇਹ ਜਿਹੜੇ ਅਸੀਂ ਸ਼ਾਇਰ ਮੇਰੇ ਹਕੀਮ ਸਾਹਿਬ ਤੋਂ ਇਲਾਵਾ ਅਸੀਂ ਕੱਚੇ ਪੱਕੇ ਸ਼ਾਇਰ ਹਾਂ। ਤੁਹਾਡੀ ਦਾਦ ਨੇ, ਤੁਹਾਡੀ ਹੌਸਲਾ ਅਫਜ਼ਾਈ ਨੇ ਸਾਨੂੰ ਪੱਕਾ ਕਰਨਾ ਹੈ, ਸੋ ਤੁਹਾਡੀ ਦਾਦ ਮਿਲਦੀ ਰਹਿਣੀ ਚਾਹੀਦੀ ਹੈ। ਸਰ ਇੱਥੇ ਤਸ਼ਰੀਫ ਲਿਆਓ, ਉੱਥੇ ਆਓ ਸਰ। ਢਿੱਲੋਂ ਸਾਹਿਬ ਮੁਹੱਬਤ, ਮਾਈਕ ਔਨ ਕਰਕੇ ਸਰ ਸ਼ੁਰੂ ਹੋ ਜਾਓ ਬਸ। ਪਾਜੀ ਬਹਿ ਜਾਓ, ਸਾਡੀ ਵੀ ਮੰਨ ਲਓ, ਸਾਡੀ ਵੀ ਸੁਣ ਲਓ। ਜੀ ਗਰੇਵਾਲ ਸਾਹਿਬ, ਮਾਸ਼ਾਅੱਲਾ ਗਰੇਵਾਲ ਸਾਹਿਬ ਨੇ ਇਸ ਕਾਨਫਰੰਸ ਦੇ ਵਿੱਚ ਵੀ ਭਰਪੂਰ ਹਿੱਸਾ ਅਦਾ ਕੀਤਾ। ਉਹਨਾਂ ਲਈ ਤਾਲੀਆਂ ਜ਼ਰਾ ਪਲੀਜ਼। ਜੀ ਅਸਲਾਮ ਅਲੈਕੁਮ ਜੀ ਸਾਰਿਆਂ ਨੂੰ, ਸਭ ਦਾ ਬਹੁਤ ਸ਼ੁਕਰੀਆ ਰਲਤ ਕਰਨ ਦਾ। ਸ਼ਹਜ਼ਾਦ ਜੋਈਆ ਸਾਹਿਬ ਤਾਰੂ ਦਾ ਬਹੁਤ ਸ਼ੁਕਰੀਆ। ਨੇੜੇ ਕਰਕੇ, ਮਾਈਕ ਨੇੜੇ ਕਰਕੇ ਜ਼ਰਾ ਜ਼ੋਰ ਲਾ ਕੇ। ਜੀ ਸਭ ਦਾ ਬਹੁਤ ਸ਼ੁਕਰੀਆ। ਜਨਾਬ ਸਦਰ ਤੋਂ ਇਜਾਜ਼ਤ ਚਾਹਾਂਗਾ। ਨਜ਼ਮ ਹੈ ਕਿ ਦਿਲ ਵਿੱਚ ਹਲ ਚੱਲ ਨਹੀਂ ਰਹੀ। ਹਾਏ ਹਾਏ, ਦਿਲ ਵਿੱਚ ਹਲ ਚੱਲ ਨਹੀਂ ਰਹੀ, ਪਹਿਲੇ ਵਾਲੀ ਗੱਲ ਨਹੀਂ ਰਹੀ। ਹਾਏ ਹਾਏ, ਪਹਿਲੇ ਵਾਲੀ ਗੱਲ ਨਹੀਂ ਰਹੀ। ਭਾਈ ਕੀ ਅੱਛਾ ਹੈ, ਵਾਹ ਵਾਹ। ਮੈਂ ਨਾਵਲ ਪ੍ਰੀਤਾਂ ਦਾ, ਮੈਂ ਨਾਵਲ ਪ੍ਰੀਤਾਂ ਦਾ, ਪਰ ਤੂੰ ਵਰਕੇ ਥਲ ਨਹੀਂ ਰਹੀ। ਹਾਏ ਭਾਈ, ਵਾਹ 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 ਵਾਹ, ਬਹੁਤ ਅੱਛੇ। ਤੇ ਜਿਹੜਾ ਪੈ ਗਿਆ ਇਸ਼ਕ ਦੇ ਪੈਂਡੇ, ਵਾਹ, ਉਹਦੇ ਪਿੰਡੇ ਖਲ ਨਹੀਂ ਰਹੀ। ਹਾਏ ਵਾਹ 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 ਵਾਹ। ਅੱਗ ਤੇ ਖਬਰੇ ਟੂਣਾ ਹੋਇਆ, ਵਾਹ, ਅੱਗ ਤੇ ਖਬਰੇ ਟੂਣਾ ਹੋਇਆ, ਧੁਖਦੀ ਪਈ ਏ ਬਲ ਨਹੀਂ ਰਹੀ। ਵਾਹ ਵਾਹ। ਧੀਆਂ ਉੱਤੇ ਹੁਕਮ ਚਲਾਇਆ, ਆਹਾ ਹਾ, ਪੁੱਤਰਾਂ ਅੱਗੇ ਚੱਲ ਨਹੀਂ ਰਹੀ। ਹੋਏ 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 ਹੋਏ। ਭਾਈ ਵਾਹ ਵਾਹ, ਦੁਬਾਰਾ ਜੀ ਮੁਕਰਰ। ਗਰੇਵਾਲ ਸਾਹਿਬ ਬੜਾ ਸੋਹਣਾ ਸ਼ੇਰ ਜੀ। ਧੀਆਂ ਉੱਤੇ ਹੁਕਮ ਚਲਾਇਆ, ਪੁੱਤਰਾਂ ਅੱਗੇ ਚੱਲ ਨਹੀਂ ਰਹੀ। ਤੇ ਲੈਣ ਆ ਜਾਵੇ ਪਰਤ ਜਾਉ ਵੀਰੇ, ਲੈਣ ਆ ਜਾਵੇ ਪਰਤ ਜਾਉ ਵੀਰੇ। ਇਹ ਸ਼ੇਰ ਬੇਸਿਕਲੀ ਇੱਕ ਉਸ ਭੈਣ ਦੀ ਆਵਾਜ਼ ਹੈ ਜਿਹੜੀ ਵਿਆਹ ਕੇ ਨਾਰਾਜ਼ੀ 'ਚ ਅਗਰ ਘਰ ਆ ਜਾਂਦੀ ਹੈ, ਭਰਾ ਦੇ ਬੂਹੇ ਤੇ ਆ ਜਾਂਦੀ ਹੈ। ਇਹ ਉਹਦਾ ਦਰਦ ਹੈ। ਲੈਣ ਆ ਜਾਵੇ ਪਰਤ ਜਾਉ ਵੀਰੇ, ਤੇਰਾ ਹਿੱਸਾ ਮੰਨ ਨਹੀਂ ਰਹੀ। ਵਾਹ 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 ਵਾਹ, ਬਹੁਤ ਅੱਛੇ। ਤੇ ਮਾਂ ਜਦੋਂ ਦੀ ਟੁਰ ਗਈ ਏ, ਮਾਂ ਜਦੋਂ ਦੀ ਟੁਰ ਗਈ ਏ, ਕੋਈ ਮੁਸੀਬਤ ਟਲ ਨਹੀਂ ਰਹੀ। ਹਾਏ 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 ਹਾਏ। ਭਾਈ ਵਾਹ ਵਾਹ ਵਾਹ, ਕੀ ਅੱਛਾ ਸ਼ੇਰ ਹੈ। ਤਾੜੀਆਂ ਭਾਈ। ਮਾਂ ਜਦੋਂ ਦੀ ਟੁਰ ਗਈ ਏ, ਕੋਈ ਮੁਸੀਬਤ ਟਲ ਨਹੀਂ ਰਹੀ। ਤੇ ਕਿਸੇ ਨਾਲ ਕਾਦੇ ਗਿਲੇ ਸ਼ਿਕਵੇ, ਹੁਣ ਤਬੀਅਤ ਵੱਲ ਨਹੀਂ ਰਹੀ। ਵਾਹ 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 ਵਾਹ। ਦਿਲ ਵਿੱਚ ਹਲ ਚੱਲ ਨਹੀਂ ਰਹੀ, ਪਹਿਲੇ ਵਾਲੀ ਗੱਲ ਨਹੀਂ ਰਹੀ। ਗੱਲ ਨਹੀਂ ਰਹੀ। ਬਹੁਤ ਅੱਛੇ ਜੀ, ਬਹੁਤ ਅੱਛੇ। ਤੇ ਸਰ ਇੱਕ ਮਾਂ ਦੇ ਉੱਤੇ ਕੁਝ ਲਿਖਿਆ ਹੈ, ਉਹ ਅਰਜ਼ ਕਰਨਾ ਚਾਹਾਂਗਾ। ਜੀ ਬਿਸਮਿਲ੍ਲਾ, ਇਰਸ਼ਾਦ ਅਤਾ ਫਰਮਾਓ। ਅਸਲ 'ਚ ਮੇਰੀ ਵਾਲਦਾ ਇਸੇ ਸਾਲ ਅੱਲਾ ਨੂੰ ਪਿਆਰੇ ਹੋਏ ਨੇ, ਤੇ ਥੋੜਾ ਅੱਲਾਹ ਤਾਲਾ ਸਭ ਦੀਆਂ ਮਾਵਾਂ ਸਲਾਮਤ ਰੱਖੇ। ਉੱਚਾ ਮਾਈਕ ਕਰਤੇ ਨਾ ਵਿਕਾਸ, ਉੱਚਾ ਕਰਕੇ ਮੂੰਹ ਨੇੜੇ ਕਰਕੇ ਜ਼ਰਾ ਦੋ। ਅੱਛਾ। ਸਭ ਦੀਆਂ ਮਾਵਾਂ ਰੱਬ ਸਲਾਮਤ ਰੱਖੇ, ਜਿਨ੍ਹਾਂ ਦੀਆਂ ਹੈ ਨੇ,
ਜਿਨ੍ਹਾਂ ਦੀਆਂ ਰੱਬ ਦੇ ਕੋਲ ਨੇ, ਅੱਲਾਹ ਤਾਲਾ ਆਪਣੀ ਰਹਿਮਤ 'ਚ ਰੱਖੇ। ਤੇ ਨਜ਼ਮ ਹੈ ਕਿ ਹਾਏ ਨੀ ਮਾਏ ਇਹ ਕੀ ਕੀਤਾ, ਆਪਣੇ ਨਾਲੋਂ ਵੱਖ ਕਿਉਂ ਕੀਤਾ। ਹਾਏ ਹਾਏ। ਮੈਂ ਅੱਖਾਂ ਨਾਲ ਸੀ ਜ਼ਮਜ਼ਮ ਭਰਦਾ, ਵੇਖ ਕੇ ਤੈਨੂੰ ਹੱਜ ਸੀ ਕਰਦਾ। ਆਹਾ ਵਾਹ ਵਾਹ। ਮੇਰੇ ਹਿੱਸੇ ਤਾਂ ਕਿਸੇ ਦੀ ਆਈ, ਜਿਹੜਾ ਅੱਖਾਂ ਤੋਂ ਓਲੇ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਕੀ ਦੱਸਾਂ ਮੈਂ ਕਿਵੇਂ ਐ ਪੀਤਾ, ਹਿਜਰ ਦਾ ਜਾਮ ਤੇਰੇ ਹੱਥ ਦਾ। ਆਹਾ। ਬੋਲ ਤੇਰੇ ਨਹੀਂ ਮੈਨੂੰ ਭੁੱਲਦੇ, ਗਮ ਸਾਰੇ ਹੁਣ ਲਹੂ ਵਿੱਚ ਘੁਲ ਗਏ। ਆਹਾ। ਪਤਾ ਨਹੀਂ ਕਿਵੇਂ ਐ ਪਾਟ ਮੈਂ ਸੀਤਾ। ਆਹਾ। ਹਾਏ ਨੀ ਮਾਏ ਇਹ ਕੀ ਕੀਤਾ। ਇਹ ਕੀ ਕੀਤਾ। ਚੰਗੀ ਮਾੜੀ ਜਰ ਲੈਨਾ ਵਾਂ, ਸਿਰ ਤੇ ਹੱਥ ਵੀ ਧਰ ਲੈਨਾ ਵਾਂ। ਠੰਡਾ ਹੌਂਕਾ ਭਰ ਕੇ ਮਾਏ, ਫੋਟੋ ਤੇਰੀ ਤੱਕ ਲੈਨਾ ਵਾਂ। ਹਰ ਦੁੱਖ ਮੈਂ ਦਿਲ ਦੇ ਅੰਦਰ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਜਿਉਂਦੇ ਜੀ ਹੀ ਟੁਰ ਗਈ ਏ ਤੂੰ, ਹੱਸਦੇ ਵਸਦੇ ਰੁੱਸ ਗਈ ਏ ਤੂੰ। ਮੈਂ ਨਿੱਕਾ ਸੀ ਮੈਨੂੰ ਨਾਲ ਹੀ ਰੱਖਦੀ, ਕਹਿੰਦੇ ਨੇ ਮਾਂ ਤੇ ਰਹਿ ਹੀ ਨਹੀਂ ਸਕਦੀ। ਵਾਹ ਵਾਹ ਵਾਹ। ਕਿਵੇਂ ਤੂੰ ਇੰਨਾ ਹੌਸਲਾ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਤੇ ਸਾਨੂੰ ਨਾ ਕੋਈ ਗਿਣਤੀ ਗਿਣਦਾ, ਨਾ ਕੋਈ ਪੁੱਛਦਾ ਬਾਤਾਂ। ਆਹਾ। ਬਾਝੋਂ ਤੇਰੇ ਜੀ ਨਹੀਂ ਲੱਗਦਾ, ਬੁੱਝ ਗਈਆਂ ਇੱਦਾਂ ਤੇ ਸ਼ਬਰਾਤਾਂ। ਨਾਪਾਂ ਜਿੰਦੜੀ ਫੜ ਕੇ ਫੀਤਾ, ਹਾਏ ਨੀ ਮਾਏ ਇਹ ਕੀ ਕੀਤਾ। ਤੇ ਆਖਰੀ ਬੰਨ ਹੈ ਕਿ ਤੂੰ ਕਿੱਥੇ ਰੱਬ ਦਾ ਰੂਪ ਨਹੀਂ ਮਾਏ, ਮੈਂ ਤੇਰੇ ਪੈਰਾਂ ਦੀ ਖਾਕ ਵਰਗਾ। ਲੱਭਦਿਆਂ ਰੱਬ ਵੀ ਲੱਭ ਜਾਂਦਾ, ਪਰ ਨਹੀਂ ਲੱਭਦਾ ਕੋਈ ਬਾਪ ਵਰਗਾ। ਵਾਹ ਵਾਹ। ਰੱਬ ਤੁਹਾਨੂੰ ਸੁਰਗਾਂ ਦੇ ਭਾਗ ਲਾਵੇ, ਮੈਂ ਤੁਹਾਡੇ ਸਿਰ ਸਦਕੇ ਵਰਗਾ। ਤੂੰ ਲੱਖ ਨੂੰ ਸਵਾ ਲੱਖ ਕਿਉਂ ਕੀਤਾ, ਆਪਣੇ ਨਾਲੋਂ ਵੱਖ ਕਿਉਂ ਕੀਤਾ। ਦੱਸ ਦੇ ਇੰਨਾ ਇਕੱਠ ਕਿਉਂ ਕੀਤਾ। ਹਾਏ ਨੀ ਮਾਏ ਇਹ ਕੀ ਕੀਤਾ। ਵਾਹ ਵਾਹ ਵਾਹ। ਬੜਾ ਤੁਸੀਂ ਦੁਖੀ ਕਰ ਦਿੱਤਾ ਜੀ। ਅੱਲਾਹ ਤਾਲਾ ਦੋਵੇਂ ਮਾਵਾਂ ਨੂੰ ਸਲਾਮਤ ਰੱਖੇ, ਵੱਡੀ ਨੂੰ ਵੀ ਤੇ ਨਿੱਕੀ ਨੂੰ ਵੀ। ਨਿੱਕੀ ਸਮਝਦੇ ਹੋ ਨਾ ਜੀ। ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਜੀ। ਯਾਰ ਇੱਕ ਸਾਡੇ ਮੁੰਡਾ ਹੈ ਐਸਨ, ਉਹਦਾ ਨਾ ਮੋਬਾਈਲ ਇੱਥੇ ਕਿਧਰੇ ਡਿੱਗ ਪਿਆ ਹੈ, ਸੈਮਸੰਗ ਦਾ। ਤੇ ਕੋਈ ਉਹ ਮੋਬਾਈਲ ਜਿਹੜਾ ਜਨਾਬ ਐਵੇਂ ਹਟਾਵੇਗਾ ਤੇ ਉਹਦੇ ਵਾਸਤੇ ਇੰਝ ਹੀ ਤਾੜੀਆਂ ਵੱਜਣਗੀਆਂ, ਔਰ ਬੜੀ ਨੇਕੀ ਵੀ ਹੈ। ਉਹ ਮੋਬਾਈਲ ਵਾਪਸ ਕਰ ਦਿਓ ਜੀ ਅਗਰ ਕਿਸੇ ਨੂੰ ਮਿਲ ਗਿਆ ਤਾਂ। ਅੱਗੇ ਜੀ ਮੁਸ਼ਾਇਰਾ ਵਧਾਨਿਆ ਜੀ। ਅਗਲੇ ਸ਼ਾਇਰ ਸਾਡੇ ਅਤਾਉੱਲਾ ਖਾਂ ਈਸਾ ਖੇਲਵੀ ਸਾਹਿਬ ਦੇ ਦੇਸ਼ ਤੋਂ ਆਏ ਨੇ, ਮੀਆਂ ਵਾਲੀ ਤੋਂ। ਫਿਆਜ਼ ਮਦਰ ਸਾਹਿਬ, ਫਿਆਜ਼ ਮਦਰ ਸਾਹਿਬ ਤਸ਼ਰੀਫ ਲੈ ਆਓ ਜਲਦੀ। ਹਿੰਮਤ ਮਾਰੀ ਆਓ, ਆਪਣੇ ਕੋਲ ਟਾਈਮ ਥੋੜਾ ਹੈ। ਸ਼ਾਬਾਸ਼। ਤੇ ਕੋਸ਼ਿਸ਼ ਕਰਨੀ ਹੈ ਵੀ ਬਸ ਨਾ ਇੱਕ ਦੋ ਚੀਜ਼ਾਂ ਸੁਣਾਣੀਆਂ ਨੇ ਬਸ। ਆਪਣਾ ਨੁਮਾਇੰਦਾ ਕਲਾਮ, ਇੱਕ ਗਜ਼ਲ, ਦੋ ਗਜ਼ਲ ਬਸ ਮੈਕਸਿਮਮ। ਮੀਆਂ ਵਾਲੀ ਤੋਂ ਜੀ, ਮੀਆਂ ਵਾਲੀ ਤੋਂ ਜੀ। ਇਹਦੇ ਤੋਂ ਬਾਅਦ ਚਲੋ ਜੀ। ਹੈਲੋ ਮਾजिद आलम साहब ਤਿਆਰ ਹੋ ਜਾਣ, ਤੂੰ ਉਹਨਾਂ ਦੀ ਵਾਰੀ ਬੈਠੇ ਰਹੋ ਜੀ। ਬਿਸਮਿਲ੍ਲਾ ਕਰੋ। गजल दे चंद अशार समात फरमैसो। आहा। पलकां उत्ते चीके अथरू तेरे पारू चीके। वाह। पलकां उत्ते चीके अथरू तेरे पारू चीके, जिस तरह थकिया चानन घुप हनेरे पारू। वाह। आहा हा। बहुत शुक्रिया, बहुत शुक्रिया। पलकां उत्ते चीके अथरू तेरे पारू चीके,
ਜਿਸ ਤਰ੍ਹਾਂ ਥੱਕਿਆ ਚਾਨਣ ਘੁੱਪ ਹਨੇਰੇ ਪਾਰੂ ਚੀਕੇ ਔਰ ਕੋਈ ਤਾਂ ਹੋਵੇ ਜਿਹੜਾ ਮੇਰੀ ਸੌਂਜ ਨੂੰ ਸੀਨੇ ਲਾਵੇ। ਹਾਏ ਕੋਈ ਤਾਂ ਹਾਏ ਹਾਏ ਹੋਵੇ, ਕੋਈ ਤੇ ਹੋਵੇ ਜਿਹੜਾ ਮੇਰੀ ਸੁੰਝ ਨੂੰ ਸੀਨੇ ਲਾਵੇ। ਬਈ ਸ਼ੇਰ ਹੈ। ਕੋਈ ਤਾਂ ਹਾਂ। ਹੋਵੇ ਜਿਹੜਾ ਮੇਰੀ ਸੌਂਜ ਨੂੰ ਸੀਨੇ ਲਾਵੇ। ਮੋਇਆ ਕੋਈ ਤਾਂ ਮੇਰਾ ਸੰਗੀ ਮੇਰੇ ਪਾਰੂ ਚੀਕੇ। ਹਾਏ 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 ਬਈ ਵਾਹ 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 ਵਾਹ। बहुत शुक्रिया, मौला सलामत रखे। बहुत अच्छे, बहुत अच्छे भी, बहुत अच्छे। फियाज मजहर क्या कहने? पलकां उत्ते, बहुत शुक्रिया, पलकां उत्ते चीके अथरू तेरे पारू चीके। जिस तरह थकिया चानण घुप हनेरे पारू चीके। और कोई तां होवे जेड़ा मेरी सौंज नू सीने लावे। मोया कोई तां मेरा संगी मेरे पारू चीके। उस दे धरती अम्मा वर्गी वेखी मान करे सी। उस दे धरती अम्मा वर्गी वेखी मान करे सी। जिस दे रजे पुजे लोग कसेरे पारू। वाह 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 वाह। भाई क्या कहने फियाज मजहर, क्या कहने, क्या कहने, क्या कहने। क्या बात है। बहुत शुक्रिया, बहुत शुक्रिया। जी में, जी में। ढट्ठा घर ते चीके सजनों बाल गरीब दे राती। ढट्ठा घर ते चीके सजनों बाल गरीब दे राती। धम्मी शोदे पखनू फ्याज बनेरे पारू चीके। हाय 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 वाह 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 वाह। ढट्ठा घर ते चीके सजनों बाल गरीब दे राती। धम्मी शोदे पखनू फ्याज बनेरे पारू चीके। और एक नज्म फरमैसो के नज्म दा उन्वान है अरूज आंदा है। अरूज आंदा है जे ढो खबासत दा ढो वंजीवे। जे अपनी धरती दा हो वंजीवे। मां दी बोली जे खून मंगे खून दे के बचा लवीवे। अरूज आंदा है। वाह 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 भाई वाह। क्या कहने। मौला सलामत रखे। अरूज आंदा है जे ढो खबासत दा ढो वंजीवे। जे अपनी धरती दा हो वंजीवे। मां दी बोली जे खून मंगे खून दे के बचा लवीवे। अरूज आंदा है, अरूज आंदा है शायरी जे अजीम नेमत नु रोजी रोटी जे ना बड़ीवे। जनाबे वारिस दे वांग लिखिए मिसाली हीरा ते धी दे सिर ते हया दी चादर जरा छुड़ीवे। अरूज आंदा है। वाह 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 वाह। बहुत शुक्रिया, बहुत अच्छे यार। अरूज आंदा है शायरी जई अजीम नेमत। क्या तेरे क्या कहने। शायरी जई अजीम नेमत नु रोजी रोटी जे ना बड़ीवे। जनाबे वारिस दे वांग लिखिए मिसाली हीरा ते धी दे सिर ते हया दी चादर जरा छुड़ीवे। अरूज आंदा है, अरूज आंदा है वसेब जागे। अरूज आंदा है वसेब जागे। मजीद हिम्मत नु तूल देवे ते राय आमद दा रूप धारे। भाई वाह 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 वाह। बहुत शुक्रिया। मुशायरा चुक दिता ही। वाह वाह फियाज वाह। बहुत तेरियां खेडां वाह वाह। अरूज आंदा बहुत है अच्छे। वसेब जागे। मजीद हिम्मत नु तूल देवे ते राय आमद दा रूप धारे। यकीन कामिल खुदा ते रखे किसे दे अगे न मूल झुके। अरूज आंदा है, अरूज आंदा है जे आंदी नस्लां नु नूए इंसान दी दर्द मंदी दा सच्चा जज्बा फराम होवे। अरूज आंदा है जे आंदी नस्लां नु नूए इंसान दी दर्द मंदी दा सच्चा जज्बा फराम होवे। सितमगरी ते फरेब लालच दा सारा किस्सा तमाम होवे। अरूज आंदा है, अरूज आंदा है वटावी पग दा फ्याज जेकर हयाती सारी लिहाज करिए। वफा दे मसनत ते फायज होके हमेशा उल्फत दे कलमे भरिए। अरूज आंदा है। हाय हाय हाय। एक दौड़ा और एक बोली बस। जी बिस्मिल्लाह बिस्मिल्लाह ता करो। रुल मरन दे हौल तू दिल दे विच। दौड़े दे शायकीन हजरात, रुल मरन दे हौल तू दिल दे विच।
ਸੈ ਰਾਜ਼ ਪੋਸ਼ੀਦਾ ਰਾਣਨ ਰੋਲ ਮਰਨ ਦੇ ਹੌਲ ਤੂੰ ਦਿਲ ਦੇ ਵਿੱਚ ਸੈ ਰਾਜ਼ ਪੋਸ਼ੀਦਾ ਰਾਣਨ ਤੇਰੀ ਦੀਦ ਦੀ ਥੋੜ ਤੂੰ ਇੰਜ ਲੱਗਦਾ ਏ ਜੋ ਸ਼ੋਧੇ ਨੈਣ ਤਪੀਦਾ ਰਾਣਨ ਹਾਏ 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 ਭਾਈ ਰੋਲ ਮਰਨ ਦੇ ਵਾਹ ਫਿਆਜ਼ ਵਾਹ ਕੀ कहने ਰੋਲ ਮਰਨ ਦੇ ਹੌਲ ਤੂੰ ਦਿਲ ਦੇ ਵਿੱਚ ਸੈ ਰਾਜ਼ ਪੋਸ਼ੀਦਾ ਰਾਣਨ ਤੇਰੀ ਦੀਦ ਦੀ ਥੋੜ ਤੂੰ ਇੰਜ ਲੱਗਦਾ ਏ ਜੋ ਸ਼ੋਧੇ ਨੈਣ ਤਪੀਦਾ ਰਾਣਨ ਸਿੱਖ ਸੋੜ ਦੀ ਰਮਜ਼ ਦੇ ਕੁੱਲ ਮਸਲੇ ਮੈਂ ਵਾਂਗ ਪੇਚੀਦਾ ਰਾਣਨ ਰਸ਼ ਫਿਆਜ਼ ਦੀ ਕਬਰ ਤੂੰ ਨਹੀਂ ਮੁਕੜ ਰੰਜੀਦਾ ਹਾਏ ਰਾਣਨ ਇੰਜ ਲੋਕ ਰੰਜੀਦਾ ਰਾਣਨ ਕੀ ਬਾਤ ਹੈ ਇੰਜ ਲੋਕ ਰੰਜੀਦਾ ਰਾਣਨ ਬੋਲੀ ਸਮਾਤ ਫਰਮੈਸੋ ਕਿ ਤੈਨੂੰ ਮੇਰੀਆਂ ਨਿਗਾਹਾਂ ਵੀ ਹਰਾਣਾ ਹੈ ਤੈਨੂੰ ਮੇਰੀਆਂ ਨਿਗਾਹਾਂ ਵੀ ਹਰਾਣਾ ਹੈ ਜੇ ਵੇਲੇ ਤੇਰੀ ਕੂਕ ਨਾ ਸੁਣੀ ਹਾਏ ਵਾਹ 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 ਤੈਨੂੰ ਮੇਰੀਆਂ ਨਿਗਾਹਾਂ ਵੀ ਹਰਾਣਾ ਹੈ ਜੇ ਵੇਲੇ ਤੇਰੀ ਕੂਕ ਨਾ ਸੁਣੀ ਜਿੰਨਾ ਪਿਆਰ ਦੀਆਂ ਸਤਰਾਂ ਦੁਹਰਾਈਆਂ ਇੱਕ ਵਾਰੀ ਪੜ੍ਹਨ ਹੁੰਦਾ ਜਿੰਨਾ ਪੜਿਆ ਹੈ ਮੁੜ ਜਿੰਨਾ ਚਸ ਚਾਹੀਏ ਉਹਨਾਂ ਦੁਹਰਾਈਆਂ ਜਿੰਨਾ ਪਿਆਰ ਦੀਆਂ 17 ਦੁਹਰਾਈਆਂ ਉਹਨਾਂ ਦਾ ਥਲ ਜਾਣੂ ਬਣਿਆ ਹੈ भाई क्या कहने फयाज मदद क्या कहने बहुत अच्छे बहुत अच्छे बहुत अच्छे जी बहुत अच्छे अच्छा इस तू फौरन बाद ना जी मुस्कान नुशाही साहब भी आ गई ने उन्हों की परफॉर्मेंस भी है तो लिहाजा आप बाकी शायर ਜਿਹੜੇ आ रहे हैं उन्होंने अगे गुजारिश है कि 2-2.5 मिनट तो उत्ते प्लीज़ टाइम ना लवन दिल तो बड़ा करता है तुहानू सुनते ही रहिए माजिद आलम इंचनाबाद तू माजिद आलम पंजाब यूनिवर्सिटी के पड़ियार ने मैं शहनाज जोया साहब दा स्टूडेंट हाँ और ना दस तेरे शेर मुड़े जे होने क्यों मरवाना है मैंने ते जो भी बोलना सीखा है सर दे जेड़ा है कदमां च रहते ही सीखा है नहीं नहीं साहब जी जी पुत्र चल साहब सदर ते सर दी जी जी जासता जास पहले एक बोली थोड़ा ते- जिहा मुंह नेड़े करते ना थोड़ा पहले एक बोली ते उस तो बाद एक गजल ते बस शाबाश बोली है मैं रंगा नाल खेड के बनाई तस्वीर हाय रंगा नाल खेड के बनाई तस्वीर मैं रंगा नाल खेड के बनाई तस्वीर। तस्वीर ते फिरा आउंदे साह भालदा हाय बहुत शुक्रिया। भाई बोली है वाह वाह माजिद वाह बहुत शुक्रिया आहा हा बहुत शुक्रिया बहुत अच्छे मैं रंगा नाल खेड के बनाई तस्वीर आहा। ते फिरा आउंदे साह भालदा साह बाल दे वाह वाह ते हुण एक गजल तजम्मल कलीम हुरां दी धरती ते लिखी है पिछली मरतबा वो आया मुशायरा पढ़ा लेकिन हुण वो नहीं रहे ताने मेणे जर नहीं जांदा वाह ताने मेणे मेणे जर जर- नहीं जांदा बस मैं पहले मर नहीं जांदा हाय ताने मेणे जर नहीं जांदा बस मैं मैं पहले मर नहीं जांदा सब दे रस्ते घर नू जांदे मेरा रस्ता घर नहीं जांदा। हाय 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 भाई वाह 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 दोबारा भाई क्या कहने जी बहुत शुक्रिया क्या कहने माजिद सब दे रस्ते घर नू जांदे मेरा रस्ता घर नहीं जांदा। जांदा मेरे सिर तू गम दा साया जांदा भी है पर नहीं जांदा। हाय क्या कहने जी बहुत शुक्रिया वाह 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 बहुत शुक्रिया मेरे सिर तू गम दा साया जांदा जांदा भी है पर नहीं नहीं जांदा जांदा। बन परवाना राख हो जावा बन परवाना राख हो जावा दिल दिलबर तू भर नहीं जांदा पर नहीं जांदा मौत ता मेरी राखी कर दी आहा मौत ता मेरी राखी राखी कर कर दी। दी मुड़ क्यों मेरा डर नहीं जांदा हाय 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 मौत ता बहुत शुक्रिया सर। बहुत अच्छे बहुत शुक्रिया बहुत शुक्रिया बहुत अच्छे मौत ता मेरी राखी कर दी
ਮੁੜ ਕਿਉਂ ਮੇਰਾ ਡਰ ਨਹੀਂ ਜਾਂਦਾ, ਸੱਚ ਦਾ ਗਾਜ਼ੀ ਲੜਦਾ ਲੜਦਾ, ਸੱਚ ਦਾ ਗਾਜ਼ੀ ਲੜਦਾ ਲੜਦਾ, ਡਿੱਗਦਾ ਰਹਿੰਦਾ ਏ ਹਾਰ ਨਹੀਂ ਜਾਂਦਾ। ਹਾਏ ਵਾਹ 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 ਵਾਹ, ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ। ਸੱਚ ਦਾ ਗਾਜ਼ੀ ਲੜਦਾ ਲੜਦਾ, ਡਿੱਗਦਾ ਰਹਿੰਦਾ ਏ ਹਾਰ ਨਹੀਂ ਜਾਂਦਾ, ਤੇ ਨਫ਼ਰਤ ਦੀ ਜੇ ਅੱਗ ਨਾ ਬਾਲੇ, ਨਫ਼ਰਤ ਦੀ ਜੇ ਅੱਗ ਨਾ ਬਾਲੇ, ਦੁਨੀਆ ਤੇਰਾ ਸਰ ਨਹੀਂ ਜਾਂਦਾ। ਵਾਹ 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 ਜੀ ਬਹੁਤ ਸ਼ੁਕਰੀਆ। शाबाश, जिंदाबाद, बहुत अच्छे माहिद आलम। ਹੁਣ ਅਗਲੇ ਸ਼ਾਇਰ ਵਾਸਤੇ ਭਰਪੂਰ ਤਾਲੀਆਂ। ਉਹ ਵੀ ਜੀ ਪਿਛਲੀਆਂ ਤਿੰਨੇ ਕਾਨਫਰੰਸਾਂ ਵਿੱਚ ਸਾਡੇ ਨਾਲ ਨੇ, ਸਾਰਾ ਕੰਮ ਸੰਭਾਲ ਰਹੇ ਨੇ ਤੇ ਇੱਕ ਸਿਹਤਮੰਦ ਸ਼ਾਇਰ ਨੇ, ਖੁਰਮ ਸ਼ਹਿਜ਼ਾਦ। ਖੁਰਮ ਸ਼ਹਿਜ਼ਾਦ, ਖੁਰਮ। ਔਰ ਇਹਨਾਂ ਦੀ ਸ਼ਾਇਰੀ ਵੀ ਇਹਨਾਂ ਤਰ੍ਹਾਂ ਇਨਸ਼ਾਅੱਲਾ ਸਿਹਤਮੰਦ ਹੀ ਹੋਏਗੀ। ਬਹੁਤ ਸ਼ੁਕਰੀਆ ਜੀ ਹਕੀਮ ਸਾਹਿਬ, ਤੁਹਾਡੀ ਇਜਾਜ਼ਤ ਨਾਲ। ਸਦਰਾਂ ਨੂੰ ਅਸੀਂ ਮਾਰ ਲਿਆ ਏ, ਸਦਰਾਂ ਨੂੰ ਅਸੀਂ ਮਾਰ ਲਿਆ ਏ, ਇੱਕ ਆਸ ਤੇ ਜੀਵਨ ਗੁਜ਼ਾਰ ਲਿਆ ਏ। ਵਾਹ। ਸਦਰਾਂ ਨੂੰ ਅਸੀਂ ਮਾਰ ਲਿਆ ਏ, ਇੱਕ ਆਸ ਤੇ ਜੀਵਨ ਗੁਜ਼ਾਰ ਲਿਆ ਏ। ਉਹਨੂੰ ਤੱਤੀ ਹਵਾ ਲੱਗਣ ਨਹੀਂ ਦਿੱਤੀ, ਉਹਨੂੰ ਤੱਤੀ ਹਵਾ ਲੱਗਣ ਨਹੀਂ ਦਿੱਤੀ, ਭਾਵੇਂ ਆਪਣਾ ਸਭ ਕੁਝ ਸਾੜ ਲਿਆ ਹੈ। ਵਾਹ ਵਾਹ, ਉਹਨੂੰ ਸਭ ਕੁਝ ਸਾੜ ਲਿਆ ਹੈ ਭਾਈ, ਬਹੁਤ ਅੱਛੇ। ਉਹਨੂੰ ਤੱਤੀ ਹਵਾ ਲੱਗਣ ਨਹੀਂ ਦਿੱਤੀ, ਭਾਵੇਂ ਆਪਣਾ ਸਭ ਕੁਝ ਸਾੜ ਲਿਆ ਹੈ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਮੇਰੀ ਆਪਣੀ ਮੈਨੇਜਮੈਂਟ ਬੈਠੀ ਰੋਲਾ ਪਾਈ ਜਾਂਦੀ, ਬਹੁਤ ਸ਼ੁਕਰੀਆ। ਉਹਨੂੰ ਤੱਤੀ ਹਵਾ ਲੱਗਣ ਨਹੀਂ ਦਿੱਤੀ, ਭਾਵੇਂ ਆਪਣਾ ਸਭ ਕੁਝ ਸਾੜ ਲਿਆ ਏ। ਕਿਸੇ ਦਾ ਘਰ ਬਚਾਉਂਦੇ ਬਚਾਉਂਦੇ, ਕਿਸੇ ਦਾ ਘਰ ਬਚਾਉਂਦੇ ਬਚਾਉਂਦੇ, ਅਸੀਂ ਆਪਣਾ ਵਿਹੜਾ ਜਾੜ ਲਿਆ ਏ। ਵਾਹ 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 ਵਾਹ। ਕਿਸੇ ਦਾ ਘਰ ਬਚਾਉਂਦੇ ਬਚਾਉਂਦੇ, ਅਸੀਂ ਆਪਣਾ ਵਿਹੜਾ ਜਾੜ ਲਿਆ ਏ। ਮੰਨਿਆ ਹੁਣ ਉਹਦੇ ਸਟੈਂਡਰਡ ਉੱਚੇ ਹੋ ਗਏ, ਮੰਨਿਆ ਹੁਣ ਉਹਦੇ ਸਟੈਂਡਰਡ ਉੱਚੇ ਹੋ ਗਏ। ਖੁਰਮ ਨੇ ਵੀ ਆਪਣਾ ਆਪ ਮਾਰ ਲਿਆ। ਹਾਏ ਮੰਨਿਆ ਹੁਣ ਢਿੱਲੋਂ ਸਾਹਿਬ ਸੁਣੋ ਨਾ, ਆਪਣਾ ਆਪ ਮਾਰ ਲਿਆ ਹੈ। ਹਾਏ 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 ਹਾਏ, ਅਜੇ ਮੈਂ ਆਪਣਾ ਮਾਰ ਲਿਆ ਹੈ, ਇਹ ਵੇਖ ਲੋ। ਕੀ ਬਾਤ। ਅੱਛਾ ਜੀ, ਮੈਂ ਵਕਤ ਕੋਈ ਨਹੀਂ ਹੈਗਾ ਤੇ ਮੈਨੇਜਮੈਂਟ ਵੀ ਮੇਰੀ ਆਪਣੀ ਹੈ ਤੇ ਮੈਂ ਇੱਕੋ ਨਜ਼ਮ ਪੜਾਂਗਾ। ਹਾਂ, ਦਸੰਬਰ ਦਾ ਮਹੀਨਾ ਹੈ ਤੇ ਦਸੰਬਰ ਦੇ ਮਹੀਨੇ ਦੇ ਨਜ਼ਮ ਨਾ ਹੋਵੇ ਤੇ ਹੋ ਨਹੀਂ ਸਕਦਾ। ਦਸੰਬਰ ਦਾ ਮਹੀਨਾ ਸੀ, ਦਸੰਬਰ ਦਾ ਮਹੀਨਾ ਸੀ, ਚੱਲਦੀ ਠੰਡੀ ਠੰਡੀ ਹਵਾ ਸੀ। ਦਸੰਬਰ ਦਾ ਮਹੀਨਾ ਸੀ, ਚੱਲਦੀ ਠੰਡੀ ਠੰਡੀ ਹਵਾ ਸੀ। ਉਹ ਨੰਗੇ ਪੈਰੀ ਟੁਰਦੀ ਸੀ, ਥੋੜੀ ਲਾਪਰਵਾਹ ਸੀ। ਦਸੰਬਰ ਦਾ ਮਹੀਨਾ ਸੀ, ਚੱਲਦੀ ਠੰਡੀ ਠੰਡੀ ਹਵਾ ਸੀ। ਉਹ ਨੰਗੇ ਪੈਰੀ ਟੁਰਦੀ ਸੀ, ਥੋੜੀ ਲਾਪਰਵਾਹ ਸੀ। ਵਾਹ। ਹਰੇ ਬੜੇ ਬਾਗਾਂ ਉੱਤੇ ਕੋੜਾ ਜਿਹਾ ਪਿਆ ਸੀ, ਹਰੇ ਬੜੇ ਬਾਗਾਂ ਉੱਤੇ ਕੋੜਾ ਜਿਹਾ ਪਿਆ ਸੀ। ਹਰ ਪਾਸੇ ਉਹਦੇ ਹੁਸਨ ਦਾ ਰੋਲਾ ਜਿਹਾ ਪਿਆ ਸੀ। ਚੰਨ ਵੀ ਸਮਾਨਾ ਉੱਤੇ ਲਾਟਾ ਪਿਆ ਮਾਰਦਾ, ਚੰਨ ਵੀ ਸਮਾਨਾ ਉੱਤੇ ਲਾਟਾ ਪਿਆ ਮਾਰਦਾ। ਮੇਰਾ ਦਿਲ ਵੀ ਕੈਦੀ ਹੋਇਆ ਸੋਹਣੀ ਮੁਟਿਆਰ ਦਾ। ਚੰਨ ਵੀ ਸਮਾਨਾ ਉੱਤੇ ਲਾਟਾ ਪਿਆ ਮਾਰਦਾ, ਚੰਨ ਵੀ ਸਮਾਨਾ ਉੱਤੇ ਲਾਟਾ ਪਿਆ ਮਾਰਦਾ। ਮੇਰਾ ਦਿਲ ਵੀ ਕੈਦੀ ਹੋਇਆ ਸੋਹਣੀ ਮੁਟਿਆਰ ਦਾ। ਪਤਲਾ ਜਿਹਾ ਲੱਕ ਸੀ, ਉਹ ਥੋੜੀ ਨਖਰੇਲੀ ਸੀ, ਪਤਲਾ ਜਿਹਾ ਲੱਕ ਸੀ, ਉਹ ਥੋੜੀ ਨਖਰੇਲੀ ਸੀ। ਦਗਾ ਸਭ ਨਾ ਕਰਦੀ ਸੀ, ਪਰ ਹੀਰ ਦੀ ਉਹ ਸਹੇਲੀ ਸੀ। ਪਤਲਾ ਜਿਹਾ ਲੱਕ ਸੀ, ਉਹ ਥੋੜੀ ਨਖਰੇਲੀ ਸੀ। ਦਗਾ ਸਭ ਨਾ ਕਰਦੀ ਸੀ, ਪਰ ਹੀਰ ਦੀ ਉਹ ਸਹੇਲੀ ਸੀ। ਹਰ ਕੋਈ ਵੇਖ ਫਿਦਾ ਹੁੰਦਾ, ਹਰ ਕੋਈ ਵੇਖ ਫਿਦਾ ਹੁੰਦਾ, ਐਸੀ ਉਹ ਹਸੀਨਾ ਸੀ। ਜਦ ਮੈਨੂੰ ਉਹਦੇ ਨਾਲ ਲੁੱਟਿਆ ਦਸੰਬਰ ਦਾ ਮਹੀਨਾ ਸੀ। ਅਖੀਰ ਤੇ ਮਾਵਾਂ ਦੇ ਨਾਲ ਸਿਰਫ ਇੱਕ ਬੋਲੀ ਤੇ ਫਿਰ ਇਜਾਜ਼ਤ। ਜਲਦੀ ਬੋਲ। ਤੇਰੇ ਪਰਛਾਵੇਂ ਥੱਲੇ ਨੇ ਸਭ ਨੂੰ ਛਾਵਾਂ, ਤੇਰੇ ਪਰਛਾਵੇਂ ਥੱਲੇ ਨੇ ਸਭ ਨੂੰ ਛਾਵਾਂ। ਇਨਸ਼ਾਅੱਲਾ ਤੇਰੀ ਜੜ ਨਾ ਸੁੱਕੇ, ਇਨਸ਼ਾਅੱਲਾ ਤੇਰੀ ਜੜ ਨਾ ਸੁੱਕੇ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ।
अगले शायर GCU ਦੇ ਤਾਲਿਬ ਇਲਮ ਨੇ ਔਰ BS ਉਰਦੂ ਕਰ ਰਹੇ ਨੇ, ਲੇਕਿਨ ਉਹਨਾਂ ਦਾ ਪੰਜਾਬੀ ਵੱਲ ਬੜਾ ਝੁਕਾਓ ਹੈ। ਉਸਾਮਾ ਇਰਸ਼ਾਦ, ਤਾਲੀਆਂ ਜੀ। ਜਲਦੀ ਆਓ ਤੇ ਬਸ ਇੱਕ ਇੱਕ ਚੀਜ਼ ਬੇਟਾ ਪੜ੍ਹਦੇ ਜਾਓ, ਜ਼ਿਆਦਾ ਟਾਈਮ ਨਹੀਂ ਹੈਗਾ। ਤੇ ਸਾਡੇ ਸੁਪਰਸਟਾਰ ਸਮੀ ਭਾਈ ਔਰ ਸਟਾਰ ਸ਼ਾਹ ਸਾਹਿਬ ਵੀ ਆ ਚੁੱਕੇ ਨੇ, ਉਹਨਾਂ ਲਈ ਵੀ ਤਾੜੀਆਂ, ਉਹ ਸਾਨੂੰ ਜੁਆਇਨ ਕਰ ਚੁੱਕੇ ਨੇ। ਉਸਾਮਾ, ਅੱਛਾ ਸ਼ਾਇਰ ਨੂੰ ਲੱਗਣ ਵਾਸਤੇ ਯਾਰ ਰਾਹ ਤੇ ਦਿਓ, ਸ਼ਾਇਰਾਂ ਦਾ ਰਾਹ ਨਹੀਂ ਰੋਕੀਂਦਾ। आ जाओ माशाल्लाह। इजाजत है सर? जी इजाजत। इधर ले करो। हंजू डुल्लण वाला सी। आहा हंजू डुल्लण वाला सी। एक मिनट रुकिए। हेलो भाईजान, एक मिनट शेर सुनते भी आ रहे कीता करो। पहले ही वो शेर तो पहले ही ना शुरू हो जाओ प्लीज़ यार, थोड़ा जा मेहरबानी। दाद देने का जड़ा ना ये तरीका ठीक नहीं है। शेर मुकम्मल होवे तो फिर तुसी आधे आधे तरीके नाल दाद दे सकते हो। चलो जी बिस्मिल्लाह। हंजू डुल्लण वाला सी, बदल बहुता काला सी, दुखा भी धुतकार दिता है, वाह राती अंदरू ताला सी। वाह वाह। माई पूरा करदी सी, माई पूरा करदी सी, कसमें एक निवाला सी। वाह। थल्ले लोकी वेंदे सन, उत्ते अल्लाह ताला सी। वाह। मन्नो या ना मन्नो, वाह। ए बुनियाद नहीं, जज्बा वेखा जांदा है तादाद नहीं। हाय हाय, वाह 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 वाह। जज्बा वेखा जांदा है तादाद नहीं। मन्नो या ना मन्नो ए बुनियाद नहीं, जज्बा वेखा जांदा है तादाद नहीं। नानक शाह हुसैन फरीद ते बुल्ले शाह। वाह। नानक शाह हुसैन फरीद ते बुल्ले शाह, केड़ा तेरे इश्क दे विच बर्बाद नहीं। वाह वाह वाह। प्यार मोहब्बत वंडो दुनिया भुक्की है, प्यार मोहब्बत वंडो दुनिया भुक्की है, यार उसामा और कोई फरियाद नहीं। बहुत अच्छे बहुत अच्छे। एक बोली ते इजाजत है जी बिस्मिल्लाह, अता करो। दियां वेच के लियांदी रोटी, दियां वेच के लियांदी रोटी, ते रब दा भी हिस्सा कढ़िया। हाय होए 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 होए। जुल्करनैन शहीदी बावल नगर तुझी तशरीफ ले आओ जल्दी। अच्छा जी, अब भाईजान जड़े इत्थे खड़े ने उन्हां दी मिन्नत करने भी पिछा थां हैगी है, प्लीज पिछे पिछे चले जाओ। ना लंघन टप्पण दी थां ते यार छड्डो ना, तुहाडी मेहरबानी। जनाब ਜਿਹੜੇ ਇੱਥੇ ਦੋਸਤ ਖੜੇ ਨੇ, ਗੁਜ਼ਾਰਿਸ਼ ਹੈ ਕਿ ਪਿੱਛੇ ਚਲੇ ਜਾਓ, ਆਰਾਮ ਨਾਲ ਬਹਿ ਕੇ ਮੁਸ਼ਾਇਰਾ ਸੁਣੋ। ਉੱਥੇ ਵੀ ਓਨੀ ਆਵਾਜ਼ ਆਵੇਗੀ। ਆ ਰਹੀ ਹੈ, ਸਪੀਕਰ ਲੱਗੇ ਹੋਏ ਨੇ ਸਾਰੇ ਪਾਸੇ, ਯਾਰ ਕੀ ਕਰਦੇ ਪਏ ਜੀ। ਆ ਰਹੀ ਹੈ ਆਵਾਜ਼? ਅੱਛਾ ਚਲੋ ਠੀਕ ਹੈ ਜੀ। ਜ਼ੁਲਕਰਨੈਨ ਜਲਦੀ ਇਜਾਜ਼ਤ ਸਰ। ਸ਼ੇਰ ਸੁਣਿਆ ਜੇ। ਚਾਰ ਖਜੂਰਾਂ बोतल जमजम, छापर विच मुसल्ला। आहा वाह। चार खजूरां बोतल जमजम, छापर विच मुसल्ला, मेरे नाल वटा के मैनू रोटी दे दे अल्लाह। हाय हाय हाय। चार खजूरां बोतल जमजम, बहुत अच्छे भाई। छापर विच मुसल्ला, वाह। मेरे नाल वटा के मैनू रोटी दे दे अल्लाह। रब्बा अपने दोवां दाए दुख भी हिक्को वर्गा। वाह। रब्बा अपने दोवां दाए दुख भी हिक्को वर्गा,
ਅਰਸ਼ਾਂ ਉੱਤੇ ਤੂੰ ਕੱਲਾ ਏ ਦੁਨੀਆ ਤੇ ਮੈਂ ਕੱਲਾ। ਹਾਏ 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 ਹਾਏ, ਵਾਹ, ਬਹੁਤ ਸ਼ੁਕਰੀਆ ਸਰ। ਬਹੁਤ ਬਹੁਤ ਅੱਛੇ, ਬਹੁਤ ਅੱਛੇ। ਇੱਕ ਗਜ਼ਲ। ਰੋਟੀ ਰੱਬ ਤੋਂ ਪਿਆਰੀ ਏ, ਰੋਟੀ ਰੱਬ ਤੋਂ ਪਿਆਰੀ ਏ, ਰੋਟੀ ਰੱਬ ਤੋਂ ਪਿਆਰੀ ਏ, ਕਹਿ ਜਈ ਖੱਜਲ ਖਾਰੀ ਏ। ਸਤਲੁਜ ਪਾਸੇ ਗੁਰਬਤ ਏ, ਸਤਲੁਜ ਪਾਸੇ ਗੁਰਬਤ ਏ, ਕਨਕਾਂ ਨਾ ਗੱਦਾਰੀ ਏ। ਤੂੰ ਪੰਜਾਬੀ ਬੋਲਿਆ ਕਰ, ਵਾਹ, ਤੂੰ ਪੰਜਾਬੀ ਬੋਲਿਆ ਕਰ, ਤੇਰਾ ਲਹਿਜਾ ਖਾਰੀ ਏ। ਯਾਰ ਪਰਿੰਦੇ ਡਰਦੇ ਨੇ, ਹਾਂ, ਤੇਰੇ ਹੱਥੇ ਚਾਰੀ ਏ। ਵਾਹ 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 ਵਾਹ। ਉੱਚਾ ਬੋਲ ਡਰਾਉਂਦਾ ਏ, ਉੱਚਾ ਬੋਲ ਡਰਾਉਂਦਾ ਏ, ਮੁੱਲਾਂ ਦੀ ਫਨਕਾਰੀ ਏ। ਹਰ ਦੂਜਾ ਦਿਸੇ ਗੁਸਤਾਖ, ਹਰ ਦੂਜਾ ਦਿਸੇ ਗੁਸਤਾਖ, ਚੰਗੀ ਠੇਕੇਦਾਰੀ ਏ। ਵਾਹ ਜੀ ਵਾਹ। ਬਹੁਤਾ ਮਿੱਠਾ ਬੋਲ ਰਿਹਾ ਏ, ਹਾਂ, ਬਹੁਤਾ ਮਿੱਠਾ ਬੋਲ ਰਿਹਾ ਏ, ਇਹ ਬੰਦਾ ਦਰਬਾਰੀ ਏ। ਵਾਹ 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 ਵਾਹ, ਸ਼ੇਰ ਹੈ ਜ਼ੁਲਕਰਨੈਨ, ਬਹੁਤ ਅੱਛੇ। ਬਹੁਤਾ ਮਿੱਠਾ ਬੋਲ ਰਿਹਾ ਏ, ਇਹ ਬੰਦਾ ਦਰਬਾਰੀ ਏ। ਮੇਜ਼ਾਂ ਦੇ ਵਿੱਚ ਮੋਰੇ ਨੇ, ਮੇਜ਼ਾਂ ਦੇ ਵਿੱਚ ਮੋਰੇ ਨੇ, ਦਫ਼ਤਰ ਜੋ ਸਰਕਾਰੀ ਏ। ਹਾਏ, ਮੇਜ਼ਾਂ ਦੇ ਵਿੱਚ ਮੋਰੇ ਨੇ, ਭਾਈ ਵਾਹ। ਬਹੁਤ ਸ਼ੁਕਰੀਆ ਜੀ। ਹਾਂ, ਮੇਜ਼ਾਂ ਵਿੱਚ ਹੁੰਦੇ ਨੇ, ਮੇਜ਼ਾਂ ਵਿੱਚ, ਵਾਹ। ਮੇਜ਼ਾਂ ਦੇ ਵਿੱਚ ਮੋਰੇ ਨੇ, ਵਾਹ ਵਾਹ ਵਾਹ। ਦਫ਼ਤਰ ਜੋ ਸਰਕਾਰੀ ਏ। ਫੋਲੀ ਠੀਕ ਹੈ ਜ਼ੁਲਕਰਨੈਨ, ਫੋਲੀ ਠੀਕ ਹੈ ਜ਼ੁਲਕਰਨੈਨ, ਫੋਲੀ ਠੀਕ ਹੈ ਜ਼ੁਲਕਰਨੈਨ, ਰੈਫਲ ਚੋਖੀ ਭਾਰੀ ਏ। ਓਏ ਹਾਏ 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 ਹਾਏ, ਭਾਈ ਵਾਹ, ਫੋਲੀ, ਵਾਹ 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 ਵਾਹ। ਫੋਲੀ ਠੀਕ ਹੈ ਜ਼ੁਲਕਰਨੈਨ, ਰੈਫਲ ਚੋਖੀ ਭਾਰੀ ਏ। ਚੋਖੀ ਭਾਰੀ ਏ। ਤੇ ਛੜਨਾ ਹੀ ਤਾਂ ਇੱਕੋ ਵਾਰੀ, ਛੜਨਾ ਹੀ ਤਾਂ ਇੱਕੋ ਵਾਰੀ, ਮੈਨੂੰ ਕਹਿ ਜਾ ਮਗਰੋਂ ਲੈ ਜਾ। ਹਾਏ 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 ਹਾਏ, ਬਹੁਤ ਸ਼ੁਕਰੀਆ ਜ਼ੁਲਕਰਨੈਨ, ਮਗਰੂ ਲੈ ਜਾ। ਮੇਰਾ ਸ਼ਾਗਿਰਦ ਹੈ ਜੀ, ਮੇਰਾ ਮਜ਼ਾਕ ਚੱਲਦਾ ਹੈ। ਵਾਹ ਵਾਹ। ਅੱਛਾ ਜੀ, ਅਗਲੇ ਸ਼ਾਇਰ ਕਾਸਮ ਅਲੀ ਸੰਧੂ ਸਾਹਿਬ, ਪਿੰਡੀ ਭਟੀਆਂ ਤੋਂ। ਕਾਸਮ ਅਲੀ ਸੰਧੂ ਸਾਹਿਬ ਕਿੱਥੇ ਨੇ? ਹੱਥੇ ਖੜਾ ਕਰੋ। और क्या बात है तेरी खैर होवे। कासम अली संधू, उड़दा उड़दा राह दियो भाई, राह दे दियो। संधू साहब बस ना टाइम नाल ना 1-2 मिनटां च पुत्र ना सुन के भाई, सुन के जी। बलदी तई मुलक सकेंदा वतिया, बलदी तई मुलक सकेंदा वतिया, बुझी कलियां बालनी पै गई। सजना दिया अरशद होंदिया सौंदिया, तंग दस्ती झालनी पै गई। कमजोर नू धाड़ मुसीबतां दी, कमजोर नू धाड़ मुसीबतां दी, इंज मुश्किल टालनी पै गई। जिवें पुत्र जवान दी बुढ़ड़े प्यो नू औखी मैयत संभालनी पै। हाय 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 हाय, वाह। मेरे भरम शर्म दी पगड़ी नू, मेरे भरम शर्म दी पगड़ी नू हत्ती अपने पाड़ के आया है। अरशद दुश्मन दियां अरशद मन मन के, दुश्मन दियां अरशद मन मन के, मैथे चढ़ियां चाड़ के आया है। नित बेतकियाई दे भांबड़ ते मेरे दिल नू साड़ के आया है। तेरी सज्जन उड़ीक च जिंदगी मुक गई, हुण खेड़ उजाड़ के आया है। वाह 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 वाह। संधू साहब आधे बंदे भी लैके आए ने। दुल्ले भट्टी दी बाहर दिया ना, दुल्ले भट्टी दी बाहर दिया। हसदा पे, बहुत अच्छा बहुत अच्छा। जिंदगी दिया खुशियां जिंदगी नू सारी जिंदगी राह सुनाइयां। वाह वाह। जिंदगी दिया खुशियां जिंदगी नू सारी जिंदगी राह सुनाइयां। दुख दर्द मुसीबतां हर वेले असा जिंदगी नाल हटाइयां। वाह वाह। गुरबत दे भार तू सारी जिंदगी, गुरबत दे भार तू सारी जिंदगी
ਨਾ ਅਰਸ਼ਦ ਮਿਲੀਆਂ ਸਾਈਆਂ ਜ਼ਿੰਦਗੀ ਦੇ ਮਾਣ ਤੇ ਖੇਡੀਆਂ ਆਣ ਖੇਡਾਂ ਜ਼ਿੰਦਗੀ ਆਣ ਹਰਾਈਆਂ ਹਾਏ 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 ਆਖਰੀ ਦੌੜ ਹੈ ਤੇ ਇਹ ਆਖਰੀ ਦੌੜ ਹੈ ਜੀ ਸੁਣ ਕੇ ਇਨਸ਼ਾਅੱਲਾ ਆਖਰੀ ਦੌੜ ਹੈ ਔਰ ਗੁਰਬਤ ਤੇ ਵੇ ਨਿਤ ਕੁਸਦੇ ਹੇਠ ਤਗਾਰੀ ਦੇ ਮਜ਼ਦੂਰ ਦੀ ਆਪਣੀ ਕਿਸਮਤ ਵਾਹ ਨਿਤ ਕੁਸਦੇ ਹੇਠ ਤਗਾਰੀ ਦੇ ਮਜ਼ਦੂਰ ਦੀ ਆਪਣੀ ਕਿਸਮਤ ਗਿਆ ਹੋ ਨੀਲਾਮ ਬਾਜ਼ਾਰ ਦੇ ਵਿੱਚ ਮਜਬੂਰ ਦੀ ਆਪਣੀ ਕਿਸਮਤ ਵਾਹ ਸਿੱਕੀ ਅਰਸ਼ਦ ਰੋਜ਼ ਪਰਾਣਾ ਨੂੰ ਸਿੱਕੀ ਅਰਸ਼ਦ ਰੋਜ਼ ਪਰਾਣਾ ਨੂੰ ਮਾਜ਼ੂਰ ਦੀ ਆਪਣੀ ਕਿਸਮਤ ਭਾਵੇਂ ਹੱਕ ਤੇ ਹਾਂ ਤਾਂ ਵੀ ਚੜ ਗਿਆ ਸੂਲੀ ਮਨਸੂਰ ਦੀ ਆਪਣੀ ਕਿਸਮਤ ਆ ਜੀ ਓਏ ਵਾਹ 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 ਬਹੁਤ ਅੱਛੇ ਬਹੁਤ ਅੱਛੇ ਮੁਹੰਮਦ ਆਕਿਫ ਹਵੇਲੀ ਲੱਖਾ ਤੋਂ ਮੁਹੰਮਦ ਆਕਿਫ ਮੁਹੰਮਦ ਆਕਿਫ ਸਾਹਿਬ ਜਲਦੀ ਨਹੀਂ ਕੋਈ ਬੱਟੂ ਸਾਹਿਬ ਕਹਿੰਦੇ ਨੇ ਬਸ ਮੁਖਤਸਰ ਉਹ ਪ੍ਰੋਗਰਾਮ ਹੈ ਜੀ ਸਰ ਸਾਹਿਬ ਸਜ਼ਾ ਦੀ ਇਜਾਜ਼ਤ ਨਾਲ ਬਾਕੀ ਜਿਹੜੇ ਸ਼ਾਇਰ ਨੇ ਨਾ ਜੀ ਉਹ ਵੀ ਪਲੀਜ਼ ਜ਼ਰਾ ਨੇੜੇ ਨੇੜੇ ਹੋ ਆਵਣ ਸੂਰਜ ਚਾਨਣ ਕਰ ਕਰਕੇ ਤੜਕੀਜ ਗਿਆ ਸ਼ਾਇਰ ਜੀ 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 ਵਾਹ ਵਾਹ ਸੂਰਜ ਚਾਨਣ ਕਰ ਕਰਕੇ ਤੜਕੀਜ ਗਿਆ ਫੇਰ ਵੀ ਸੁਪਨਾ ਨੇਰੇ ਵਿੱਚ ਖੜੀਜ ਗਿਆ ਹਾਏ ਲੱਗਦਾ ਮੈਨੂੰ ਸੱਦ ਰਹੀ ਹੈ ਆਵਾਜ਼ ਕੋਈ ਹਾਂ ਐਵੇਂ ਤੇ ਨਹੀਂ ਮੇਰਾ ਪੈਰ ਪਟੀਜ ਗਿਆ ਹਾਏ ਵਾਹ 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 ਲੱਗਦਾ ਮੈਨੂੰ ਸੱਦ ਰਹੀ ਹੈ ਆਵਾਜ਼ ਕੋਈ ਐਵੇਂ ਤੇ ਨਹੀਂ ਮੇਰਾ ਪੈਰ ਪਟੀਜ ਗਿਆ ਜਵਾਨੋ ਸ਼ੇਰ ਕਹਿਣ ਲੱਗਾ ਕਿ ਉਹ ਤੇ ਬੈਠੀ ਹੈ ਸੀ ਆਪਣੇ ਚਾਵਾਂ ਨਾਲ ਉਹ ਤੇ ਬੈਠੀ ਹੈ ਸੀ ਆਪਣੇ ਚਾਵਾਂ ਨਾਲ ਜਾਂਦੀ ਗੱਡੀ ਪਿੱਛੇ ਕੋਈ ਧਰਕੀਜ ਗਿਆ ਵਾਹ ਅੱਖੀਆਂ ਰਾਈ ਹੁੰਦਿਆਂ ਦਿਲ ਦੇ ਪਿੰਜਰੇ ਵਿੱਚ ਇਸ਼ਕ ਦਾ ਪੰਛੀ ਆਪੇ ਆਨ ਤੜੀਜ ਗਿਆ ਹਾਏ ਤੇ ਹਸ਼ਰ ਦਿਹਾੜੇ ਸੋਚ ਰਿਆ ਸਾਂ ਕੀ ਬਣਸੀ ਹਸ਼ਰ ਦਿਹਾੜੇ ਸੋਚ ਰਿਆ ਸਾਂ ਕੀ ਬਣਸੀ ਰੱਬ ਦੀ ਰਹਿਮਤ ਕੇ ਕਰਦਾਰ ਕਜੀਜ ਗਿਆ ਵਾਹ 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 ਔਰ ਪੰਜਾਬੀ ਕਾਨਫਰੰਸ ਦੇ ਹਵਾਲੇ ਨਾਲ ਚਾਰ ਸ਼ੇਰ ਕੇ ਆਰ ਪੰਜਾਬੀ ਪਾਰ ਪੰਜਾਬੀ ਆਰ ਪੰਜਾਬੀ ਪਾਰ ਪੰਜਾਬੀ ਆਰ ਪੰਜਾਬੀ ਪਾਰ ਪੰਜਾਬੀ ਕਰਦੇ ਪਏ ਪ੍ਰਚਾਰ ਪੰਜਾਬੀ ਵਾਹ ਫਿਰ ਜਿੱਤਾਂਗੇ ਦੁਨੀਆ ਸਾਰੀ ਫਿਰ ਜਿੱਤਾਂਗੇ ਦੁਨੀਆ ਸਾਰੀ ਇਕੱਠੇ ਹੋਈਏ ਯਾਰ ਪੰਜਾਬੀ ਵਾਹ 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 ਫਿਰ ਜਿੱਤਾਂਗੇ ਦੁਨੀਆ ਸਾਰੀ ਇਕੱਠੇ ਹੋਈਏ ਯਾਰ ਪੰਜਾਬੀ ਤੇ ਬੱਚੇ ਪੜਨ ਸਕੂਲਾਂ ਅੰਦਰ ਬੱਚੇ ਪੜਨ ਸਕੂਲਾਂ ਅੰਦਰ ਲਾਗੂ ਕਰ ਸਰਕਾਰ ਪੰਜਾਬੀ ਅਹਿਮਦ ਭਗਤ ਮਲੰਗੀ ਦੁੱਲਾ ਅਹਿਮਦ ਭਗਤ ਮਲੰਗੀ ਮਾਂ ਜੰਮੇ ਹਰ ਵਾਰ ਪੰਜਾਬੀ ਵਾਹ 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 ਮਾਂ ਸੱਕੀ ਨੂੰ ਮਾਰੇਗਾ ਫਿਰ ਸ਼ੇਰ ਵੇਖਿਆ ਕਿ ਮਾਂ ਸੱਕੀ ਨੂੰ ਮਾਰੇਗਾ ਫਿਰ ਜਿੰਨੇ ਦਿੱਤੀ ਮਾਰ ਪੰਜਾਬੀ ਸ਼ੇਰਾਂ ਵਰਗੇ ਗੱਭਰੂ ਆਕਿਫ ਸ਼ੇਰਾਂ ਵਰਗੇ ਗੱਭਰੂ ਆਕਿਫ ਸਭ ਤੋਂ ਸੋਹਣੇ ਯਾਰ ਪੰਜਾਬੀ ਹਾਂਜੀ ਇੱਕ ਬੋਲੀ ਕਿ ਪਿੰਡ ਛੱਡ ਕੇ ਮੈਂ ਸ਼ਹਿਰ ਵੱਲ ਟੁਰਿਆ ਹਾਂਜੀ ਪਿੰਡ ਛੱਡ ਕੇ ਮੈਂ ਸ਼ਹਿਰ ਵੱਲ ਟੁਰਿਆ ਤੇਰਾ ਮੇਰੇ ਪੈਰ ਫੜ ਲੈ ਹਾਏ ਵਾਹ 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 ਆਕਿਫ ਭਾਈ ਬਹੁਤ ਅੱਛੇ ਰੈ ਸੁਮੈਰ ਖਲ ਜਿਹੜਾ ਪੁੱਤਰ ਇੱਕ ਗਜ਼ਲ ਸੁਣਾਉਣੀ ਬਸ ਹਾਂ ਆ ਜਾਓ ਥੋੜਾ ਜਿਹਾ ਗਜ਼ਲ ਨਾ ਹੁਣ 15 ਮਿੰਟ ਰਹਿ ਗਏ ਨੇ ਸ਼ਾਇਰ ਅਲੀ 15 ਪਏ ਨੇ शाबाश अस्सलाम वालेकुम वालेकुम सलाम सब तो पहले तमाम बड़ी बड़ी शख्सियात इन्हों के सामने मेरी हैसियत इस तरह ही है कि जिमें किसी हसीन चेहरे उत्ते छोटे जे तिल दी होंदी है दोड़ा निजामत की दुनिया का बेताज बादशाह राय जफर नूरी साहब उन्हों की नज़र दोड़ा करना चाहूँगा बिस्मिल्लाह बिस्मिल्लाह ता करो जगराते जगराते रत जिगर दी पी छड़दे ते राती सौना औखा हुंदा है हाय जगराते रत जिगर दी पी छड़दे ते राती सौना औखा हुंदा है ते जड़े हो जावन इश्क विच बर्बाद जड़े हो जावन इश्क विच बर्बाद मुड़ उन्हां दा पिछा आउणा औखा हुंदा है ਤੇ ਦਿਮਾਗ ਤਾਂ ਸਮਝ ਜਾਂਦਾ ਹੈ ਸਮੀਰ ਦਿਮਾਗ ਤਾਂ ਸਮਝ ਜਾਂਦਾ ਹੈ ਸਮੀਰ
ਪਰ ਦਿਲ ਨੂੰ ਸਮਝਾਉਣਾ ਔਖਾ ਹੁੰਦਾ ਹੈ। ਦਿਮਾਗ ਤਾਂ ਸਮਝ ਜਾਂਦਾ ਹੈ ਸਮੀਰ, ਪਰ ਦਿਲ ਨੂੰ ਸਮਝਾਉਣਾ ਔਖਾ ਹੁੰਦਾ ਹੈ। ਜ਼ਰ ਮਾਲ ਜੇ ਜੇਬ ਵਿੱਚ ਨਾ ਹੋਵੇ ਤੇ ਸਜਨ ਮਨਾਉਣਾ ਔਖਾ ਹੁੰਦਾ ਹੈ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। हसन रजा साहब जंग तू, हसन रजा साहब। हसन रजा साहब, आसम सियाल। हसन रजा साहब जी, जी हसन रजा साहब है। आसम सियाल है तो नेड़े आ जाए भाई। आसम सियाल जी, बिस्मिल्लाह। आखिर गमां नूं यार दुआवां वलेटना है। आखिर गमां नूं यार दुआवां वलेटना है। ए बिस्तरा भी आण के मावां वलेटना है। आखिर गमां नूं यार दुआवां वलेटना है। ए बिस्तरा भी आण के मावां वलेटना है। और ਅੱਖਾਂ ਦੀ ਨੀਂਦਰ ਪੀ ਗਈ ਸ਼ਹਿਰਾਂ ਦੀ ਰੋਸ਼ਨੀ। ਹਾਏ ਅੱਖਾਂ ਦੀ ਨੀਂਦਰ ਪੀ ਗਈ ਸ਼ਹਿਰਾਂ ਦੀ ਰੋਸ਼ਨੀ। ਸਾਡਾ ਥਕੇੜਾ ਸਾਡੇ ਗਿਰਾਵਾਂ ਵਲੇਟਣਾ। ਹਾਏ ਭਾਈ, ਵਾਹ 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 ਵਾਹ, बहुत अच्छे, बहुत अच्छे। क्या कहने, बहुत अच्छे, बहुत शुक्रिया। और है गजल दे शेर के ਅੱਖਾਂ ਦੀ ਨੀਂਦਰ ਪੀ ਗਈ ਸ਼ਹਿਰਾਂ ਦੀ ਰੋਸ਼ਨੀ। ਵਾਹ। ਅੱਖਾਂ ਦੀ ਨੀਂਦਰ ਪੀ ਗਈ ਸ਼ਹਿਰਾਂ ਦੀ ਰੋਸ਼ਨੀ। ਸਾਡਾ ਥਕੇੜਾ ਸਾਡੇ ਗਿਰਾਵਾਂ ਵਲੇਟਣਾ ਹੈ। ਹਾਏ ਹਾਏ। ਔਰ ਹਾਸਿਆਂ ਦੀ ਸੁਰਖੀ ਸੰਗ ਦਿਲ ਦੇ ਲਬਾਂ ਤੇ ਆ ਗਈ। ਹਾਸਿਆਂ ਦੀ ਸੁਰਖੀ ਸੰਗ ਦਿਲ ਦੇ ਲਬਾਂ ਤੇ ਆ ਗਈ। ਵਕਤ ਦੀ ਕਾਲਕ ਸਾਡੇ ਚਿਹਰਿਆਂ ਤੇ ਆ ਗਈ। ਔਰ ਜੁਰਤਾਂ ਦੇ ਸ਼ੀਸ਼ਿਆਂ ਤੇ ਧੂੜ ਜੰਮ ਗਈ ਖੌਫ ਦੀ। ਵਾਹ। ਜੁਰਤਾਂ ਦੇ ਸ਼ੀਸ਼ਿਆਂ ਤੇ ਧੂੜ ਜੰਮ ਗਈ ਖੌਫ ਦੀ। ਧਮਕੀਆਂ ਤੂੰ ਗਲ ਟੁਰੀ ਤੇ ਤਰਲਿਆਂ ਤੇ ਆ ਗਈ। ਹਾਏ। ਜੁਰਤਾਂ ਦੇ ਸ਼ੀਸ਼ਿਆਂ ਤੇ ਧੂੜ ਜੰਮ ਗਈ ਖੌਫ ਦੀ। ਧਮਕੀਆਂ ਤੂੰ ਗਲ ਟੁਰੀ ਤੇ ਤਰਲਿਆਂ ਤੇ ਆ ਗਈ। ਵਾਹ ਵਾਹ। ਔਰ ਦੋ ਸ਼ੇਰ ਤਨਮ ਬਿਸਮਿल्लाह ਬਿਸਮਿल्लाह। ਹੋ ਟੰਗਿਆ ਮੇਰੇ ਅਫਕਾਰ ਦਸਾ ਰਾਹ ਤੇ ਖਲੋਤਾ ਏ। ਅੱਜ ਖੈਰ ਤਾਂ ਹੈ ਵਕਤ ਦਾ ਸ਼ਾਹ ਰਾਹ ਤੇ ਖਲੋਤਾ ਏ। ਟੰਗਿਆ ਮੇਰੇ ਅਫਕਾਰ ਦਸਾ ਰਾਹ ਤੇ ਖਲੋਤਾ ਏ। ਅੱਜ ਖੈਰ ਤਾਂ ਹੈ ਵਕਤ ਦਾ ਸ਼ਾਹ ਰਾਹ ਤੇ ਖਲੋਤਾ ਏ। ਟੰਗਿਆ ਮੇਰੇ ਅਫਕਾਰ। ਔਰ ਅੱਜ ਵਕਤ ਦੇ ਮੁਨਸਿਫ ਨੂੰ ਘਰੋਂ ਕੱਢ ਕੇ ਲਿਆਓ। ਅੱਜ ਵਕਤ ਦੇ ਮੁਨਸਿਫ ਨੂੰ ਘਰੋਂ ਕੱਢ ਕੇ ਲਿਆਓ। ਕਾਤਿਲ ਮੇਰਾ ਖੁਦ ਬਣ ਕੇ ਗਵਾਹ ਰਾਹ ਤੇ ਖਲੋਤਾ ਹੈ। ਬਹੁਤ ਸ਼ੁਕਰੀਆ। ਕਾਤਿਲ ਮੇਰਾ ਖੁਦ ਬਣ ਕੇ ਗਵਾਹ ਰਾਹ ਤੇ ਖਲੋਤਾ ਹੈ। ਔਰ ਹੋ ਸ਼ਾਮ ਗਈ ਹੁਣ ਵੀ ਕੋਈ ਕਮਲਾ ਦੀਵਾਨਾ। ਹੋ ਸ਼ਾਮ ਗਈ ਹੁਣ ਵੀ ਕੋਈ ਕਮਲਾ ਦੀਵਾਨਾ। ਵੇਦਾ ਕਿਸੇ ਮਹਿਮਾਨ ਦਾ ਰਾਹ ਤੇ ਖਲੋਤਾ ਏ। ਵੇਦਾ ਕਿਸੇ ਮਹਿਮਾਨ ਦਾ ਰਾਹ ਤੇ ਖਲੋਤਾ ਏ। और आखिरी शेर है जी जी। कि टुर गए ने कई हो के तेरी जात तू मायूस। टुर गए ने कई हो के तेरी जात तू मायूस। हिक पाक तेरी तांग दा फा राह ते खलोता है।
हिक पाक तेरी तांग दफा राहत खलोते अज खैर है वक्त दशा राहत खलोते टंगया मेरे अफकार। बहुत खूब जी, बहुत अच्छे, बहुत अच्छे। हुण नबील नाबर साहब अगे गुजारिश है कंगनपुर तों, नबील नाबर तशरीफ लै आओ। इन्हां दा शेर है कि अना दे सां पुजारी ते अनावां पालदे रह गए, अना दे सां पुजारी ते अनावां पालदे रह गए, असी बेफैज़ लोकां तों वफावां पालदे रह गए। नबील नाबर कित्थे जी? आ जाओ जी, आ जाओ बिस्मिल्लाह जी, बिस्मिल्लाह। एक गजल ही सुनावेगा तो लुट लवेगा, मजा आएगा तो नहीं। दो सुना मैं समझ गया। अच्छा, ਲੱਗਿਆ ਖੂਬ ਕਰੀਨੇ ਨਾਲ, ਆਹਾ ਲੱਗਿਆ ਖੂਬ ਕਰੀਨੇ ਨਾਲ, ਸੱਜਣ ਆ ਕੇ ਸੀਨੇ ਨਾਲ, ਆਹਾ। ਔਰ ਰਾਏ ਸਾਹਿਬ ਬਹੁਤਾ ਚਿਰ ਨਹੀਂ ਲੱਗੀ ਰਹਿੰਦੀ, ਬਹੁਤਾ ਚਿਰ ਨਹੀਂ ਲੱਗੀ ਰਹਿੰਦੀ, ਯਾਰੀ ਕਿਸੇ ਕਮੀਨੇ ਨਾਲ। ਵਾਏ ਹੱਕ ਹੈ, ਵਾਹ ਵਾਹ ਵਾਹ, ਹੱਕ ਹੈ ਭਾਈ, ਵਾਹ ਚਿਰ ਵਾਹ। ਨਹੀਂ ਲੱਗੀ ਰਹਿੰਦੀ, ਨਹੀਂ ਨਿਭਦੇ, ਬਹੁਤਾ ਚਿਰ ਨਹੀਂ ਲੱਗੀ ਰਹਿੰਦੀ, ਯਾਰੀ ਕਿਸੇ ਕਮੀਨੇ ਨਾਲ। ਔਰ ਪੱਲੂ ਨੂੰ ਸਰਕਾਇਆ ਜਾਵੇ, ਆਹਾ, ਪੱਲੂ ਨੂੰ ਸਰਕਾਇਆ ਸਰਕਾਇਆ ਜਾਵੇ, ਦਰਸ਼ਨ ਤੇ ਕਰਵਾਇਆ ਜਾਵੇ। ਹਾਂ, ਵਾਦਾ ਉਦੋਂ ਵਾਦਾ ਹੁੰਦਾ, ਵਾਦਾ ਉਦੋਂ ਵਾਦਾ ਹੁੰਦਾ, ਜਿਸਲੇ ਤੋੜ ਨਿਭਾਇਆ ਜਾਵੇ। ਭਾਈ ਵਾਹ, ਭਾਈ ਵਾਹ। ਔਰ ਐਸੇ ਦਸਤਰਖਾਨ ਤੇ ਲਾਨਤ, ਐਸੇ ਦਸਤਰਖਾਨ ਤੇ ਲਾਨਤ, ਭੁੱਖਾ ਸੌ ਹਮਸਾਇਆ ਜਾਵੇ। ਓਏ ਹਾਏ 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 ਹਾਏ, ऐसे यार नबील, ऐसे बहुत अच्छे। दस्तरखान ते लानत, भुखा सौ हमसाया जावे। और सब तो वखरा लगदा है तां ते चंगा लगदा है, सब तो वखरा लगदा है तां ते चंगा लगदा है। दो हत्थड़ पे पिटदे हो, दो हत्थड़ पे पिटदे हो, पहला सदमा लगदा है। वाह वाह वाह। दो हत्थड़ पे पिटदे हो, पहला सदमा लगदा है। और हंस के मां ना बोले ते, हंस के मां ना बोले ते, रब भी रुसिया लगदा है। शेर है हंस के मां ना बोले ते, रब भी रुसिया लगदा है। और अना दे सां पुजारी ते अनावा पाल दे रह गए, अना दे ਸਾਹ ਪੁਜਾਰੀ ਤੇ ਅਨਾਵਾਂ ਪਾਲਦੇ ਰਹਿ ਗਏ। ਅਸੀਂ ਬੇਫੈਜ਼ ਲੋਕਾਂ ਤੋਂ ਵਫਾਵਾਂ ਪਾਲਦੇ ਰਹਿ ਗਏ। ਹਾਏ ਹਾਏ, ਅਸਾਂ ਰੋਸ਼ਨ ਖਿਆਲਾਂ ਦੇ ਹਨੇਰੇ ਨਾਲ ਝਗੜੇ ਸੀ, ਅਸਾਂ ਰੋਸ਼ਨ ਖਿਆਲਾਂ ਦੇ ਹਨੇਰੇ ਨਾਲ ਝਗੜੇ ਸੀ, ਹਨੇਰੇ ਟਾਲਦੇ ਰਹਿ ਗਏ ਤੇ ਦੀਵੇ ਬਾਲਦੇ ਰਹਿ ਗਏ। ਵਾਹ ਵਾਹ ਵਾਹ। ਹਾਲਾਤਾਂ ਦੇ ਭੰਵਰ ਅੰਦਰ ਕੋਈ ਵੀ ਨਾਲ ਨਹੀਂ ਦਿਸਿਆ, ਹਾਲਾਤਾਂ ਦੇ ਭੰਵਰ ਅੰਦਰ ਕੋਈ ਵੀ ਨਾਲ ਨਹੀਂ ਦਿਸਿਆ। ਇਹ ਕਿੱਥੇ ਮੈਂ ਖਲੋਤਾ ਵਾਂ ਤੇ ਕਿੱਥੇ ਨਾਲ ਦੇ ਰਹਿ ਗਏ। ਹਾਏ, ਇਹ ਕਿੱਥੇ ਮੈਂ ਖਲੋਤਾ ਵਾਂ ਤੇ ਕਿੱਥੇ ਨਾਲ ਦੇ ਰਹਿ ਗਏ। ਔਰ ਕਰਾਮਤ ਨਾ ਰਿਆਜ਼ਤ ਤੇ ਹੁਲੀਏ ਨੇ ਫਕੀਰਾਂ ਜੈ। ਵਾਹ। ਕਰਾਮਤ ਨਾ ਰਿਆਜ਼ਤ ਤੇ ਹੁਲੀਏ ਨੇ ਫਕੀਰਾਂ ਜੈ। ਇਹ ਨਕਲੀ ਪੀਰ ਵੀ ਅੱਜ ਕੱਲ ਪੁਜਾਰੀ ਮਾਲ ਦੇ ਰਹਿ ਗਏ। ਵਾਹ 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 ਵਾਹ। ਇਹ ਨਕਲੀ ਪੀਰ ਵੀ ਅੱਜ ਕੱਲ ਪੁਜਾਰੀ ਮਾਲ ਦੇ ਰਹਿ ਗਏ। ਅਨਾ ਦੇ ਸਾਂ ਪੁਜਾਰੀ ਤੇ ਅਨਾਵਾ ਪਾਲ ਦੇ ਰਹਿ ਗਏ। ਬਹੁਤ ਅੱਛੇ ਜੀ ਨਬੀਲ ਭਾਈ, ਬਹੁਤ ਅੱਛੇ। ਲਓ ਜੀ, ਜੰਗ ਤੋਂ ਉਚੇਚੇ ਤੌਰ ਤੇ ਆਏ ਨੇ ਸਾਡੇ ਅਗਲੇ ਦੋਸਤ ਮੁਖਤਿਆਰ ਬਲੋਚ ਸਾਹਿਬ। ਉਹਨਾਂ ਦਾ ਸ਼ੇਰ ਚੈੱਕ ਕਰੋ ਕਿ ਇੰਜ ਮੁਕਾਈਏ ਅੱਜ ਮੈਂ ਦਹਿਸ਼ਤ ਰੱਸੇ ਦੀ, ਇੰਜ ਮੁਕਾਈਏ ਅੱਜ ਮੈਂ ਦਹਿਸ਼ਤ ਰੱਸੇ ਦੀ, ਗਲ ਚੋਂ ਕੱਢਿਆ ਫਾ ਤੇ ਪੀਂਗ ਝਾਡੀ ਏ। क्या कहने भाई, मुख्तियार बलोच साहब की ताड़ियां। पसीना
ਕਈ ਵੀ ਮਜਨੂ ਦੇ ਉਦਾ ਆਉਂਦਾ ਏ ਮੱਥੇ ਤੇ। ਹਾਏ ਜਿਵੇਂ ਬਲੋਚ, ਵਾਹ ਜਿਵੇਂ। ਪਸੀਨਾ ਕਈ ਵੀ ਮਜਨੂ ਦੇ ਉਦਾ ਆਉਂਦਾ ਏ ਮੱਥੇ ਤੇ, ਜਦਾਂ ਲੈਲਾ ਦੀ ਅੱਖੀਂ ਚ ਜਾਂ ਵੱਟ ਪਾਉਂਦਾ ਏ ਮੱਥੇ ਤੇ। ਬਹੁਤ ਸ਼ੁਕਰੀਆ। ਜਦਾਂ ਲੈਲਾ ਦੀ ਅੱਖੀਂ ਚ ਜਾਂ ਵੱਟ ਪਾਉਂਦਾ ਏ ਮੱਥੇ ਤੇ, ਮੈਂ ਉਸ ਨੂੰ ਆਖ ਬੈਠਾ ਹਮ ਜੂ ਤੇਰੇ ਖਾਬ ਵਿੱਚ ਆਸਾਂ, ਵਟਾ ਕੇ ਥਾਰ ਅੱਖੀਂ ਦੀ ਉਹ ਰੱਖ ਸੌਂਦਾ ਏ ਮੱਥੇ ਤੇ। ਵਾਹ। ਸਾਵੇ ਰੁੱਖ ਦਾ ਬਚਣਾ ਔਖਾ ਏ, ਵਾਹ। ਆਰੇ ਖੋਰੀ ਪੈ ਗਏ ਨੇ, ਮਤਲਬ ਜ਼ਿੰਦਗੀ ਮੁੱਕੂ ਹੈ ਜੂ ਕਾਰੇ ਖੋਰੀ ਪੈ ਗਏ ਨੇ। ਜੋ ਇਹ ਸਭ ਤੁਹਾਡੇ ਵਾਸਤੇ ਸ਼ੇਰ ਹੈ ਕਿ ਪਿੰਡਾ ਬਾਲ ਕੇ ਪੂਰਾ ਕੀਤਾ ਪੈਂਡਾ ਰਾਤ ਹਨੇਰੀ ਦਾ। ਪਿੰਡਾ ਬਾਲ ਕੇ ਪੂਰਾ ਕੀਤਾ ਪੈਂਡਾ ਰਾਤ ਹਨੇਰੀ ਦਾ, ਰਾਹ ਨਾ ਪੁੱਛਣ ਓਟੇ ਮੇਰੇ ਤਾਰੇ ਖੋਰੀ ਪੈ ਗਏ ਨੇ। ਹਾਏ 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 ਹਾਏ, बहुत अच्छे मुख्तार भाई, क्या कहने। कौन करे मुख्तार बलोचा राखी पंज दरियावां दी। कौन करे मुख्तार बलोचा राखी पंज दरियावां दी, दुल्ले आप मरा बैठा ते दारे खोरी पै गए ने। हाय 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 हाय। शुक्रिया। तीर बन्नी जांदे हो, शिकारी बद्दी वहंदे हो, वाह। आशकां नूं सुनिया है मारी बद्दी वहंदे हो, वाह। कुछ तां हटाओ पिछा मैनू मेरी जिंदगी, ओ कुछ तां हटाओ पिछा मैनू मेरी जिंदगी, अख दी गडोरी विच सारी बद्दी वहंदे हो। भाई वाह भाई वाह। मोढे उत्ते वालां दा तमाशा लाई खलिया है, मोढे उत्ते वालां दा तमाशा लाई खलिया है, मैं जदों आया हाँ पटारी बद्दी वहंदे हो। आखिरी शेर के मार के जो टंगया सी, कां ते खलोता है, सिर भावे रिया नहीं ना ते खलोता है, और टुर गईयां संगतां दी याद की विसारनी, टुर गईयां संगतां दी याद की विसारनी, पीड़ दा पहाड़ मेरे हां ते खलोता है, और ओदा मैनू टालना भी हुण ओदे वस नहीं, ओदा मैनू टालना भी हुण ओदे वस नहीं, ऊ कर लई सू ते आ ते खलोता है। बहुत शुक्रिया जी। किदों दी काई भी आम छुएर, जे जंग वसावे अखीर लगसी, ओ झटके लहजे दे विच पंजाबी जदां बुले सी तां हीर लगसी। बहुत अच्छे भाई भाई जी, बिल्कुल। राय जहीर साहब तशरीफ ले आओ जी। राय साहब बिस्मिल्लाह। स्पीड स्पीड कि भावें भावें जिन्ना प्यारा लगता है, भावें जिन्ना प्यारा लगता है, बंदा बेइतबारा लगता है। भावें जिन्ना प्यारा लगता है, बंदा बेइतबारा लगता है, ते जिन्नियां पक्कियां चालां चलना है, जिन्नियां पक्कियां चालां चलना है, तेरा इश्क दोबारा लगता है। वाह। जिन्नियां पक्कियां चालां चलना है, तेरा इश्क दोबारा लगता है, ते तू दिल दे के बचना चाहना है, तू दिल दे के बचना चाहना है, इश्क च बंदा सारा लगता है। तू दिल दे के बचना चाहना है, ते अखां नू जगराता कोई नू, ओ लगदा हिजर स्याता कोई नू, अखां नू जगराता कोई नू, लगदा हिजर स्याता कोई नू, ते तू भाई अपना पुजदा कर ले, तू भाई अपना पुजदा कर ले, उंज पर इश्क दा खाता कोई नू। वाह। तू भाई अपना पुजदा कर ले,
ਤੇ ਦਿਲ ਦਿੱਤਿਆਂ ਕੋਈ ਮਰ ਨਾ ਜਾਸੇ, ਉਹ ਸਜਣਾ ਨੇਕੀ ਕਰ ਨਾ ਜਾਸੇ। ਦਿਲ ਦਿੱਤਿਆਂ ਕੋਈ ਮਰ ਨਾ ਜਾਸੇ, ਸਜਣਾ ਨੇਕੀ ਕਰ ਨਾ ਜਾਸੇ। ਤੇ ਜਿਸ ਦੇ ਸਾਡੇ ਢਾਏ ਚੜਿਓ, ਜਿਸ ਦੇ ਸਾਡੇ ਢਾਏ ਚੜਿਓ, ਇਸ਼ਕਾ ਬਚ ਕੇ ਘਰ ਨਾ ਜਾਸੇ। ਜਿਸ ਦੇ ਸਾਡੇ ਢਾਏ ਚੜਿਓ, ਇਸ਼ਕਾ ਬਚ ਕੇ ਘਰ ਨਾ ਜਾਸੇ। ਤੇ ਆਪਣਾ ਚੰਗਾ ਚਾਹੁੰਦਾ ਕਿਉਂ ਨੂੰ, ਉਹ ਸਾਡੇ ਨੇੜੇ ਬੰਦਾ ਕਿਉਂ ਨੂੰ। ਆਪਣਾ ਚੰਗਾ ਚਾਹੁੰਦਾ ਕਿਉਂ ਨੂੰ, ਸਾਡੇ ਨੇੜੇ ਬੰਦਾ ਕਿਉਂ ਨੂੰ। ਤੇ ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਸਾਡੇ ਮਗਰੂ ਲਾਂਦਾ ਕਿਉਂ ਨੂੰ। भाई वाह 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 राय साहब, क्या कहने। ਹਿਜਰਾ ਦੁਨੀਆ ਮੁੱਕ ਤੇ ਨਹੀਂ ਗਈ, ਵੱਡੀ ਦਾਤ ਆਈ ਹੈ ਉਧਰੋਂ ਭਾਈ। ਲਾਂਦਾ ਕਿਉਂ ਨੂੰ। ਤੇ ਸਜਣਾ ਦੇ ਆ ਸਾੜੇ ਹੋਏ, ਉਹ ਤਾਂ ਨੇ ਵਰਕੇ ਪਾੜੇ ਹੋਏ। ਸਜਣਾ ਦੇ ਆ ਸਾੜੇ ਹੋਏ, ਤਾਂ ਨੇ ਵਰਕੇ ਪਾੜੇ ਹੋਏ। ਤੇ ਲੱਗਦਾ ਤੈਨੂੰ ਰੱਜਿਆਂ ਨੂੰ, ਲੱਗਦਾ ਤੈਨੂੰ ਰੱਜਿਆਂ ਨੂੰ, ਹਾਲੇ 4 ਦਿਹਾੜੇ ਹੋਏ। ਹਾਏ ਲੱਗਦਾ ਤੈਨੂੰ ਰੱਜਿਆਂ ਨੂੰ, ਹਾਲੇ 4 ਦਿਹਾੜੇ ਹੋਏ। ਤੇ ਮੈਂ ਤੇ ਤੇਰੇ ਪੈਰੀ ਪੌਸਾ, ਉਹ ਮੈਂ ਤੇ ਤੇਰੇ ਪੈਰੀ ਪੌਸਾ, ਐਡੇ ਦੇ ਨਹੀਂ ਮਾਰੇ। ਮੈਂ ਸਾਹਿਬ ਬਹੁਤ ਅੱਛੇ, ਮੈਂ ਤੇ ਤੇਰੇ ਪੈਰੀ ਪੌਸਾ, ਐਡੇ ਦੇ ਨਹੀਂ ਮਾਰੇ ਹੋਏ। ਤੇ ਤੂੰ ਕਿੰਨਾ ਕੁ ਚਿਰ ਜਾਣਾ ਏ, ਹਾਸਾ ਹੱਥੋਂ ਕਿਰ ਜਾਣਾ ਏ। ਤੇ ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਨਹੀਂ ਤੇ ਮੇਰਾ ਸਿਰ ਜਾਣਾ ਏ। ਵਾਹ ਵਾਹ ਵਾਹ। ਰੱਬ ਦਾ ਨਾਂ ਹੀ ਪੱਗ ਨਾ ਛੇੜੀ, ਨਹੀਂ ਤੇ ਮੇਰਾ ਸਿਰ ਜਾਣਾ ਏ। ਤੇ ਚੰਨ ਤੇ ਉਂਗਲੀ ਚੁੱਕਣਾ ਚਾਹਨਾ ਏ, ਉਹ ਚੰਨ ਤੇ ਉਂਗਲੀ ਚੁੱਕਣਾ ਚਾਹਨਾ, ਤੂੰ ਨਜ਼ਰਾਂ ਤੂੰ ਗਿਰ ਜਾਣਾ ਏ। ਚੰਨ ਤੇ ਉਂਗਲੀ ਚੁੱਕਣਾ ਚਾਹਨਾ ਏ, ਤੂੰ ਨਜ਼ਰਾਂ ਤੂੰ ਗਿਰ ਜਾਣਾ ਏ। ਤੇ ਮੈਥੋਂ ਇਸ਼ਟਾਮ ਕਰਾ ਲੈ, ਇਹ ਮੈਥੋਂ ਇਸ਼ਟਾਮ ਕਰਾ ਲੈ, ਉਹਨੇ ਗੱਲ ਤੂੰ ਫਿਰ ਜਾਣਾ। वाह जी वाह, बहुत अच्छे, क्या कहने, बहुत अच्छे बहुत अच्छे। भाई हुण चेंजिंग करनी पैसी, मुशायरा जिथे टंग गए हो ना, इत्थे हुण बंदा ओडा ही लियावना पैसी। जैन जट कसूर तो आ जा भाई। बुलिया जिस दिन लागू हो गई मां बोली, घुंगरू बन तेरे दरबार ते आवांगा। जैन प्यारे जी आया नू बहुत शुक्रिया भाई। की हिसाब करा हुण यारा, किथे किन्नियां वजियां ने। वाह। सा नाल ने जख्म परोए, रूह ते सट्टां वजियां ने। वाह जैन वाह। तेरे ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਤੇਰੇ ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਇਹ ਬਾਰਡਰ ਤੇ ਸਾਡੇ ਲਹੂ ਦੇ ਨਾਲ ਲਕੀਰਾਂ ਵੱਜੀਆਂ ਨੇ। ਹਾਏ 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 ਹਾਏ। ਤੇਰੇ ਲਈ ਤੇ ਛੋਟੀ ਗੱਲ ਸੀ ਨਿਖੜ ਜਾਣਾ ਵੀਰਾਂ ਦਾ। ਆਹਾ। ਇਹ ਬਾਰਡਰ ਤੇ ਸਾਡੇ ਲਹੂ ਦੇ ਨਾਲ ਲਕੀਰਾਂ ਵੱਜੀਆਂ ਨੇ। ਟਾਈਮ ਦੀ ਬਹੁਤ ਕਿੱਲਤ ਹੈ ਭਾਈ ਜੀ। ਬਿਸਮਿਲ੍ਲਾ ਬਿਸਮਿਲ੍ਲਾ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ। ਵਾਹ ਯਾਦ ਜੋਇਆ ਸਾਹਿਬ। ਆਹਾ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ, ਉਹਦੇ ਥੋੜੇ ਪਿਆਰ ਤੇ ਗੁੱਸਾ ਆਂਦਾ ਏ। ਵਾਹ। ਇਹ ਨਹੀਂ ਮੈਨੂੰ ਯਾਰ ਤੇ ਗੁੱਸਾ ਆਂਦਾ ਏ, ਉਹਦੇ ਥੋੜੇ ਪਿਆਰ ਤੇ ਗੁੱਸਾ ਆਂਦਾ ਏ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ। ਫਿਰ ਮੈਨੂੰ ਸਰਕਾਰ ਤੇ ਗੁੱਸਾ ਆਂਦਾ ਏ। ਹਾਏ ਹਾਏ ਹਾਏ। ਬਾਲ ਕੋਈ ਵੇਣਾ ਜਦ ਵੀ ਭੁੱਖਾ ਮਾੜੇ ਦਾ। ਫਿਰ ਮੈਨੂੰ ਸਰਕਾਰ ਤੇ ਗੁੱਸਾ ਆਂਦਾ ਏ। ਔਰ ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਸੱਜਣ ਜਾਵੇ ਹਾਰ ਤੇ ਗੁੱਸਾ ਆਂਦਾ ਏ। ਆਂਦਾ ਏ ਆਂਦਾ ਏ ਆਂਦਾ ਏ। ਵਾਹ ਵਾਹ। ਆਪਣੀ ਹਾਰ ਤੇ ਅਕਸਰ ਹੱਸ ਕੇ ਸਹਿ ਜਾਨਾ। ਸੱਜਣ ਜਾਵੇ ਹਾਰ ਤੇ ਗੁੱਸਾ ਆਂਦਾ ਏ। ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ।
ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ ਫੁੱਲਾਂ ਜਿਹੀ ਮਟਿਆਰ ਤੇ ਗੁੱਸਾ ਆਂਦਾ ਏ ਵਾਹ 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 ਵਾਦਾ ਕਰਕੇ ਨਹੀਂ ਆਈ ਤੇ ਕੀ ਹੋਇਆ ਫੁੱਲਾਂ ਜਿਹੀ ਮਟਿਆਰ ਤੇ ਗੁੱਸਾ ਆਂਦਾ ਏ ਕਦੀ ਕਦੀ ਤੇ ਇੰਨੇ ਚੱਕਰ ਦਿੰਦੀ ਏ ਕਦੀ ਕਦੀ ਤੇ ਇੰਨੇ ਚੱਕਰ ਦਿੰਦੀ ਏ ਵੇਲੇ ਦੀ ਪ੍ਰਕਾਰ ਤੇ ਗੁੱਸਾ ਆਂਦਾ ਏ ਸ਼ਾਲਾ ਹਰਦਮ ਹੋਵੇ ਖੈਰ ਮਸੀਹਾ ਦੀ ਸ਼ਾਲਾ ਹਰਦਮ ਹੋਵੇ ਖੈਰ ਮਸੀਹਾ ਦੀ ਜਿੰਨੂੰ ਇਸ ਬਿਮਾਰ ਤੇ ਗੁੱਸਾ ਆਂਦਾ ਏ ਭਾਈ ਵਾਹ ਬਹੁਤ ਸ਼ੁਕਰੀਆ ਔਰ ਨਬੀਲ ਕੇ ਮੈਂ ਕੋਈ ਚੋਰੀ ਕੀਤੀ ਏ ਹਾਂ ਸਭ ਦੇ ਸਾਹਮਣੇ ਪੀਤੀ ਏ ਆਹਾ ਬਾਹਰੋਂ ਪਾਕ ਪਵਿੱਤਰ ਨੇ ਹਾਂ ਟਿੱਡਾਂ ਵਿੱਚ ਪਲੀਤੀ ਏ ਭਾਈ ਵਾਹ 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 ਤਾਲੀਆਂ ਬਈ ਜ਼ੈਨ ਲਈ अब बोली सुनो तो शायर का नाम तुसी आप सियाणना है असी गूंगियां घरां दे जाए असी गूंगियां घरां दे जाए किसे ना साडा नां रखिया मुदस्सर नौल जी जी ठीक है सर मुदस्सर नौल साहब क्या बात है यार कहने भाई दो शेर ने पक्षी पट के रो लेना है आहा अखां डट के रो लेना है खबरे तेरा की होवेगा मैं ते हट के रो लेना है हाय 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 वट्टू साहब मोहम्मद वट्टू साहब सुन के जरा जेडा भी मैं नसा किथे जाना है वाह ਉਹਨੂੰ ਸਾਰੀਆਂ ਦੱਸਾਂ ਕਿੱਥੇ ਜਾਣਾ ਹੈ ਮੱਲ ਤਾਂ ਲਈਏ ਦੋਹਾਂ ਸੀਟ ਵਿਛੋੜੇ ਦੀ ਹਾਏ ਮੱਲ ਤਾਂ ਲਈਏ ਦੋਹਾਂ ਸੀਟ ਵਿਛੋੜੇ ਦੀ ਵੇਖੋ ਇਹਨਾਂ ਬੱਸਾਂ ਕਿੱਥੇ ਜਾਣਾ ਹੈ ਹਾਏ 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 ਯਾਰ ਤਾੜੀਆਂ ਯਾਰ ਇਸ ਸ਼ੇਰ ਤੇ ਯਾਰ ਵਾਹ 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 ਕੁਝ ਬੋਲੀਆਂ ਵਾਹ ਮੁਦੱਸਰ ਬੋਲੀਆਂ ਤੇਰੀਆਂ ਸੁਭਾਨ ਅੱਲਾ ਯਾਰ ਆਵਣ ਦੇ ਪਲੀਜ਼ ਘੜਾ ਭਰ ਕੇ ਤੂੰ ਢਾਕ ਉੱਤੇ ਰੱਖਿਆ ਆਹਾ घड़ा भर के तू ढाक उत्ते रखिया ते पानी नू तरे लग गई हाय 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 ते पानी नू तरे लग गई यार क्या कहने वाह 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 कदी कदी घर दा ख्याल नहीं आया नी रग्गां विच रहन वालीए हाय असी संगतां बना के पार मलाहां दे मुरीद हो गए वाह जी वाह ਤੇ ਅਸਾਂ ਸੱਪਾਂ ਨਾਲ ਉਣ ਲਈਆਂ ਮੰਜੀਆਂ ਨੀ ਬਾਹ ਤੇ ਸਵਾਉਣ ਵਾਲੀਏ ਹਾਏ ਹਾਏ ਬਹੁਤ ਅੱਛੇ ਭਾਈ ਬਹੁਤ ਅੱਛੇ ਮੁਦੱਸਰ ਭਾਈ ਹੁਣ ਨਾ ਜੀ ਮੁਸ਼ਾਇਰਾ ਜ਼ਰਾ ਜਵਾਨਾਂ ਤੋਂ ਥੋੜਾ ਜਿਹਾ ਪੱਕੀ ਉਮਰ ਦੇ ਬੰਦਿਆਂ ਵਾਲੇ ਟੁਰ ਪਿਆ ਹੈ ਰਫੀਕ ਰਜ਼ਾ ਸਾਹਿਬ ਬਾਵਨ ਨਗਰ ਤੋਂ ਸਰਕਾਰ ਆ ਜਾਓ ਜੀ ਜੀ ਮੰਨਿਆ ਜੀ रफीक रजा साहब जी जी प्लीज़ 2-4 शेर प्लीज़ टाइम थोड़ा है ज़्यादा टाइम नहीं बस जी ज़रा तवज्जो फरमाओ 2-4 शेर और इजाज़त जी साहिब सदर की इजाज़त नाल जी जिन्ना जिन्ना चिर मैं तेरी सजना वाह जिन्ना चिर मैं तेरी सजना उन्नी उम्र बथेरी सजना वाह वाह जिन्ना चिर मैं तेरी यार बह जाओ तू नजरबाज दी बोलियां शुरू करवान लगे प्लीज जी जी उन्नी उम्र बथेरी सजना वाह तेरी अख ने सोना कीता मैं मिट्टी दी ढेरी सजना वाह दिन ते आखिर चढ़ना ही है भावें रात हनेरी सजना पत्थर ते फिर आउंदे ही ने जेड़ी थां ते बेरी सजना वाह वाह जवाल विरक साहब जी आया नू इस मेले विच रोल ना जावी बाह तू फड़ लै मेरी सजना एक बोली ते इजाजत मुंडा मर गया विच परदेसां मुंडा मर गया विच परदेसां भुखे तेरा कख न रवे वाह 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 बहुत शुक्रिया जी काशिफ सोहेल साहब प्लीज स्टेज ते तशरीफ लियाओ उत्तुशान विरक साहब अगे गुजारिश है कि वो भी प्लीज नेड़े आ जावन
ਉਸ ਤੋਂ ਬਾਅਦ ਬੋਲੀਆਂ ਵਾਲਾ ਸੈਸ਼ਨ ਸ਼ੁਰੂ ਹੋ ਜਾਣਾ ਜੀ। ਪਲੀਜ਼ ਬੈਠੇ ਰਹੋ 5-10 ਮਿੰਟ ਸਾਡਾ ਸਾਥ ਦਿਓ ਜੀ। ਹਜ਼ੂਰ ਮੈਂ ਬੰਦਾ ਬੁੱਢਾ ਵਾਂ, ਤੁਹਾਡੇ ਲਈ ਮੁੰਡਿਆਂ ਵਾਲੀ ਸ਼ਾਇਰੀ ਸੁਣਾਣਾ। ਆ ਮਾਈਕ ਨੂੰ ਕੀ ਹੋ ਗਿਆ ਵੇਖਿਆ ਨਹੀਂ ਯਾਰ। ਮਾਈਕ ਠੀਕ ਕਰ। ਇਹ ਮਾਈਕ ਦਾ ਅਗਲਾ ਹਿੱਸਾ ਕੌਣ ਲਾਦ ਲੈ ਗਿਆ? ਅੱਛਾ ਆਵਾਜ਼ ਚੈੱਕ ਕਰ ਬੇਟਾ, ਆ ਰਹੀ ਹੈ? ਹੈਲੋ, ਹਾਂਜੀ। ਅੱਛਾ ਕੋ ਕਾਫਾ ਪਰੀਆਂ ਤੋਂ ਬਹੁਤੀ ਸੋਹਣੀ ਤੂੰ ਹੈ। ਆਏ ਕੋ ਕਾਫਾ ਪਰੀਆਂ ਤੋਂ ਬਹੁਤੀ ਸੋਹਣੀ ਤੂੰ ਹੈ। ਸਾਰਾ ਜੱਗ ਘੁੰਮਿਆ ਏ ਗੋਰੀ ਚਿੱਟੀ ਤੂੰ ਹੈ। ਹਾਏ ਮੁਦੱਸਰ ਸਾਹਿਬ ਸੁਣ ਕੇ ਬਾਵਲ ਨਗਰ ਦੀ ਸ਼ਾਨ ਹੈ। ਕੱਚ ਜਿਹਾ ਪਿੰਡਾਂ ਤੇ ਬਲੋਰੀ ਅੱਖਾਂ ਤੇਰੀਆਂ। ਹਾਏ ਕੱਚ ਜਿਹਾ ਪਿੰਡਾਂ ਤੇ ਬਲੋਰੀ ਅੱਖਾਂ ਤੇਰੀਆਂ। ਖੰਡ ਦਾ ਖਡੌਣਾ ਮੁੱਖ ਮਿੱਠੀ ਮਿੱਠੀ ਤੂੰ ਏ। ਤੇਰੇ ਪੈਰਾਂ ਦੀਆਂ ਲੱਛੀਆਂ। ਹਾਏ ਥੱਲੇ ਥੱਲੇ ਮੈਂ ਰਵਾਂ ਉੱਚੀ ਉੱਚੀ ਤੂੰ ਹੈ। ਹਾਏ ਵਾਹ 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 ਵਾਹ। ਥੱਲੇ ਥੱਲੇ ਮੈਂ ਰਵਾਂ ਉੱਚੀ ਉੱਚੀ ਤੂੰ ਹੈ। ਵਾਹ ਕੀ ਬਾਤ ਹੈ। ਹਾਸੇ ਤੇਰੇ ਦੰਦਾਂ ਦੇ ਨੇ ਖੰਡਾਂ ਦੀਆਂ ਪੁੜੀਆਂ। ਪਿਆਰ ਦੇ ਬਗੀਚਿਆਂ ਦੀ ਛੂਈ ਮੁਈ ਤੂੰ ਹੈ। ਸਰ ਜੀ ਟਾਈਮ ਥੋੜਾ ਹੈ ਪਲੀਜ਼। ਆਜਾ ਬਾਲ ਬਨ ਕੇ ਸਕੂਲ ਤੁਰ ਚੱਲੀਏ। ਪੜ ਪੜ ਥੱਕ ਜਾਵਾਂ ਅੱਧੀ ਛੁੱਟੀ ਤੂੰ ਹੈ। ਹਾਏ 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 ਹਾਏ। ਇਹ ਸਰ ਜਵਾਨਾਂ ਤੋਂ ਅੱਗੇ ਬਜ਼ੁਰਗਾਂ ਤੱਕ ਆ ਗਿਆ ਕੰਮ। ਮੈਂ ਤੇਰੀ ਅੱਖਾਂ ਤੋਂ ਕਰਾਂਗਾ PhD। ਬੱਲੇ ਸਾਹਿਬ ਮੈਂ ਤੇਰੀ ਅੱਖਾਂ ਤੋਂ ਕਰਾਂਗਾ PhD। ਪਿਆਰ ਲਈ ਆਸ਼ਕਾਂ ਦੀ ਯੂਨੀਵਰਸਿਟੀ ਤੂੰ ਹੈ। ਤੂੰ ਹੈ। ਬਹੁਤ ਸ਼ੁਕਰੀਆ ਸਰ, ਬਹੁਤ ਸ਼ੁਕਰੀਆ, ਬਹੁਤ ਨਵਾਜ਼ਿਸ਼। ਸ਼ਾਨ ਵਿਰਕ ਸਾਹਿਬ ਸਰ। ਦੋ ਚਾਰ ਸੁਣਾ ਲੈਂਦੇ, ਦੋ ਚਾਰ। ਜੀ ਜੀ ਸਰ ਇੱਕ ਸੁਣਾ ਲਓ ਪਲੀਜ਼ ਨਾ। ਟਾਈਮ ਉਤੋਂ ਪ੍ਰੋਗਰਾਮ ਹੋਰ ਵੀ ਹੈ। ਇਹ ਬੱਚਿਆਂ ਦਾ ਮੁਸ਼ਾਇਰਾ ਸੀ ਲੇਕਿਨ ਅਸੀਂ ਬਰਕਤ ਵਾਸਤੇ ਤੁਹਾਡੀ ਸ਼ਾਇਰੀ ਸੁਣੀ। ਚਲੋ ਤੁਹਾਨੂੰ ਦੂਸਰੀ ਗਜ਼ਲ ਤੇ 2-3 ਹੋਰ ਸ਼ੇਰ ਸੁਣਾ ਦੇਣੇ। ਬਹੁਤ ਸ਼ੁਕਰੀਆ। ਇੱਕ ਸੁਣ ਲਓ ਸ਼ੇਰ ਭਾਈ, ਨਵਾਂ ਸ਼ੇਰ, ਆਖਰੀ ਸ਼ੇਰ ਜੀ। ਉਸ ਤੋਂ ਬਾਅਦ ਆਖਰੀ। ਇੱਕ ਦੋ ਨਹੀਂ ਹੋ ਮੈਨੂੰ ਸਾਰੇ ਅੱਖਾਂ ਮਾਰ ਦੇ। ਹਾਏ ਇੱਕ ਦੋ ਨਹੀਂ ਹੋ ਮੈਨੂੰ ਸਾਰੇ ਅੱਖਾਂ ਮਾਰ ਦੇ। ਚੰਨ ਥੱਕ ਜਾਂਦਾ ਹੈ ਤੇ ਤਾਰੇ ਅੱਖਾਂ ਮਾਰ ਦੇ। ਹਾਏ ਭਾਈ ਬਹੁਤ ਅੱਛੇ। ਸਮੁੰਦਰਾਂ ਦੇ ਪਾਣੀ ਆ ਕੇ ਪੈਰ ਮੇਰੇ ਚੁੰਮਦੇ। ਦੂਰ ਜਾ ਖਲੋਵਾਂ ਤੇ ਕਿਨਾਰੇ ਅੱਖਾਂ ਮਾਰ ਦੇ। ਪੁੰਜੇ ਪੈਰ ਧਰਾਂ ਤੇ ਜ਼ਮੀਨ ਫਿਰੇ ਨੱਚਦੀ। ਅੰਬਰਾਂ ਨੂੰ ਸਾਹਿਬ ਵੇਖਾਂ। ਬੜਾ ਸ਼ੁਕਰੀਆ ਤੁਹਾਡਾ ਸਰ। ਪੁੰਜੇ ਪੈਰ ਧਰਾਂ ਤੇ ਜ਼ਮੀਨ ਫਿਰੇ ਨੱਚਦੀ। ਸ਼ੁਕਰੀਆ ਅੰਬਰਾਂ ਨੂੰ ਵੇਖਾਂ ਤੇ ਨਜ਼ਾਰੇ ਅੱਖਾਂ ਮਾਰ ਦੇ। ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਸਰ। ਥੈਂਕ ਯੂ ਵੈਰੀ ਮਚ। ਸ਼ਾਨ ਵਿਰਕ ਸਾਹਿਬ ਆ ਜਾਓ ਪਲੀਜ਼। ਦੋ ਸ਼ੇਰ ਤਾਲੀਆਂ ਜੀ। ਸ਼ਾਨ ਵਿਰਕ ਸਾਹਿਬ ਸਾਡੇ ਪੰਜਾਬ ਦੀ ਸ਼ਾਨ ਨੇ। ਕਿਆ ਟੋਰਾਂ ਨੇ ਮਾਸ਼ਾਅੱਲਾ। ਜਵਾਨ ਹੀ ਲੱਗ ਰਹੇ ਹੋ ਸਰ। ਬਸ ਦੋ ਜਵਾਨੀ ਵਾਲੇ ਸ਼ੇਰ ਸੁਣਾ ਕੇ ਤੇ ਜੀ। ਮਾਈਕ ਖੋਲਿਆ ਜੀ। ਜਿਉਂਦੇ ਜੀ ਹੁਣ ਮੈਂ ਕੀ ਕਰਾਂ। ਜਿਉਂਦੇ ਜੀ ਮੂੰਹ 'ਚ ਪਾਣੀ ਵੀ ਕਿਸੇ ਨਾ ਪਾਇਆ। ਜਿਉਂਦੇ ਜੀ ਮੂੰਹ 'ਚ ਪਾਣੀ ਵੀ ਕਿਸੇ ਨਾ ਪਾਇਆ। ਮਰੇ ਤੇ ਫਰੂਟ ਵੰਡਦੇ। ਮੰਗਣ ਜਦੋਂ ਮੈਂ ਰੱਬ ਦੇ ਘਰ ਵੜਿਆ। ਮੰਗਣ ਜਦੋਂ ਮੈਂ ਰੱਬ ਦੇ ਘਰ ਵੜਿਆ। ਮੁੱਲਾਂ ਨੇ ਅੱਗੇ ਝੋਲੀ ਅੱਡ ਲਈ। ਵਾਹ ਵਾਹ ਬਹੁਤ ਅੱਛੇ। ਜਿਹੜੀ ਜੂਝ
ਵਾਹ ਜਿਹੜੀ ਜੂਝ ਅਦਲ ਨਾ ਕੋਈ, ਵਾਹ ਜਿਹੜੀ ਜੂਝ ਅਦਲ ਨਾ ਕੋਈ, ਉੱਥੇ ਵੀ ਲੋਕੀ ਜੁਮਾ ਪੜਦੇ। ਹਾਏ ਬਹੁਤ ਅੱਛੇ, ਵਾਹ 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 ਵਾਹ। ਲਓ ਜੀ, ਪੂਰੀ ਦੁਨੀਆ ਦੇ ਵਿੱਚ ਬੋਲੀ ਦੀ ਸਿਨਫ ਨੂੰ ਜ਼ਿੰਦਾ ਕਰਨ ਵਾਲੇ ਨਜ਼ਰ ਅਬਾਸ ਸਾਹਿਬ 2 ਬੋਲੀਆਂ ਤੁਹਾਨੂੰ ਸੁਣਾਉਣਗੇ। ਬਿਸਮਿਲ੍ਲਾ। ਹੈਲੋ, ਤੁਹਾਡਾ ਐਂਡ ਤੇ ਤੁਹਾਡਾ ਸਭ ਦੋਸਤਾਂ ਦਾ ਮੂਡ ਹੈ ਬੋਲੀ ਸੁਣਨ ਦਾ? ਨਹੀਂ ਮੁਕਦਾ, ਨਹੀਂ ਮੈਂ ਨਹੀਂ ਜਾਣਦਾ। ਇਜਾਜ਼ਤ ਜੀ ਬਿਸਮਿਲ੍ਲਾ ਸਰ। ਹੈਲੋ, ਹਾਂ ਅੱਜ ਤੈਨੂੰ ਮੈਂ ਜਾਣ ਨਹੀਂ ਦੇਣਾ, ਓ ਅੱਜ ਤੈਨੂੰ ਮੈਂ ਜਾਣ ਨਹੀਂ ਦੇਣਾ, ਤੇ ਗੱਲ ਭਾਵੇਂ ਆਪ ਰਹਿ ਪਵੀਂ, ਓ ਤੈਨੂੰ ਸੱਦ ਸੱਦ ਗੂੰਗੀਆਂ ਹੋਈਆਂ, ਤੈਨੂੰ ਸੱਦ ਸੱਦ ਸਜਣਾ, ਤੈਨੂੰ ਸੱਦ ਸੱਦ ਗੂੰਗੀਆਂ ਹੋਈਆਂ, ਤੂੰ ਅੱਖੀਆਂ ਦੀ ਆਵਾਜ਼ ਨਾ ਸੁਣੀ, ਪਹਿਲੇ ਵਾਲਾ ਹੱਲ ਕਰਨ ਲੱਗੇ। ਓ ਹਾਂ ਬਾਪੂ ਮਰਿਆ ਤੇ ਸਾਹਮਣੇ ਆ ਜਾਣਾ। ਸਦਾ ਜੋਈਆ ਜੀ ਬੋਲੀ ਸੁਣਿਓ। ਓ ਬਾਪੂ ਮਰਿਆ ਤੇ ਸਾਹਮਣੇ ਆ ਜਾਣਾ, ਤੇ ਕੁਲਾਂ ਤੇ ਜਵਾਨ ਹੋ ਗਿਆ। लो जी आखिरी 2 बोलियां। ओ भांडे मिट्टी दे ही चंगे सन बेलिया, भांडे सजना हाँ भांडे मिट्टी दे चंगे सन बेलिया, लोए बंदे लोए किते ने। आखिरी बोली ऐ मैनू इस रब तो डरो दे, हाँ मैनू इस रब तो डरो दे। ओए मैनू
ਉਹ ਮੈਂ ਨਹੀਂ ਜਿਵੇਂ ਜੀ ਰੱਬ ਦਾ ਸਵਾਲ ਆਂਦੀ ਪਿੱਛਾਂ ਤੇ ਆਓ ਲਓ ਜੀ ਇਸ ਤੋਂ ਬਾਅਦ ਹਕੀਮ ਸਾਹਿਬ ਤੁਹਾਡੀ ਵਾਰੀ ਤੇ ਬ੍ਰਾਂਡ ਸ਼ਾਇਰ ਅਮਾਰ ਭੁੱਟਾ ਆਪਣਾ ਅਮਾਨ ਅਲੀ ਕਾਸ਼ਿਫ ਸਾਹਿਬ ਦਾ ਬੇਟਾ ਕਾਸ਼ਿਫ ਸਾਹਿਬ ਐਡਵੋਕੇਟ ਦਾ ਬੇਟਾ ਅਮਾਨ ਅਲੀ ਕਿੱਥੇ ਹੈ ਬੇਟਾ ਲੈ ਜਾਓ ਇਹਨਾਂ ਨੂੰ बिस्मिल्लाह बिस्मिल्लाह हमारे तो दो चीज़ां सुना दे खड़का दे बहुत एनर्जेटिक कर दे सिर्फ दो बारी मेरी कल आई अज ना टैंडर भुगता छड़िया ओ यार ते एक दौड़ा जी ठीक हो गया जी एक बारी नाल की बनदा कल भी भाईजान दौड़ा सुनना है पर तवज्जो करनी थोड़ी सारी यार की कर दे बस चुप कर जाओ यार सुनो सुनो यार तवज्जो प्लीज जेड़े नाल रलाए मैं आज तोड़ी अम्मार मुनाफिक निकले हाँ हाँ हर गलती ते चा माफ कीता हर बार मुनाफिक निकले कच वांग तरोट गए बेला खैर मेरे प्यार मुनाफिक निकले ओ कुछ दोखण यार मुहब्बत दे कुछ यार वाह वाह अमार जनाब पढ़दा एडी भाई दा हुक्म आई अम्मार बनौती सांगिया तू कदी संगत दे ठाठ नहीं बनदे हाय नवे रज्जे होए मेरा दावा है मजबूर दी हाठ नहीं बनदे और लत धर के कई मजलूम दे सिर ते मेरा चन कद काठ नहीं बनदे ओ जेड़े ज़हन दे घटिया लोग होंदे डेरे गत के राठ नहीं बनदे सलामत रहो जी आखिरी दौड़ा पढ़दा पिया बिस्मिल्लाह जा टुर जा सज्जन शरीकां दा साडे प्यार दी लगी होई जंग वेखी आहा अमार ओदे हथ विच लाल ते पीली साडे हथ दी गत्ती होई वंग वेखी आहा और जदां उस बेफैज दे आसे पासे संगतां दे घेरे तंग वेखी ओए ओदे सामने मेरा ना लवी चा ओदे मुंह दे उड़दे रंग वेखी हाँ जियो जियो बहुत शुक्रिया जी बहुत शुक्रिया प्रोग्राम उतो शुरू करवाना है भाई कल भी पढ़नगे कल सुन लेना सैयद शाह तकी शाह जी आ जाओ अपना हिस्सा पाओ तुसी भी सैयद शाह तकी साहब बड़ी सोहनी आवाज है तुसी आवाज थोड़ा है ते अमार तो बाद मेरा पढ़ना जड़ा बनदा ना लेकिन लिस्ट उतां ही हो गई है कोई गल कल्ला चाह दा कप ना होवे हाय कल्ला चाह दा कप ना होवे गपशप होवे खप ना होवे ते साह तू नेड़े बैठा होया बंदा होवे सप ना होवे ते जे रखे ताल्लक ता तेरी मर्जी वाह वाह शुक्रिया दोस्तों जे रखे ताल्लक ता तेरी मर्जी मुका भी छोड़े तो मसला कोई नहीं दिल दे कागज दे लफ्ज संगत मिटा भी छोड़े तो मसला कोई नहीं वफा करे से वफा करे जे मेरा बन से तो तेरा बनसा जे याद रखे तो मेहरबानी बुला भी छोड़े
ਦੁਨੀਆ ਨੂੰ ਦੱਸ ਰਿਹਾ, ਯਾਦ ਰੱਖਿਓ ਮੇਰੀ ਗੱਲ ਕਿ ਧੋਖਾ ਹਰ ਬਾਜ਼ੇ ਦਿਲਾਂ ਵਿੱਚ ਚੋਰ ਰੱਖਦੇ ਨੇ ਬੁੱਲੀਆਂ ਤੇ ਝੂਠੇ ਹਾਸੇ। ਗੱਲ ਸੱਚੀ ਹੈ ਕਿ ਨਹੀਂ ਸੱਚੀ? ਤੁਹਾਡਾ ਤਾਲੀਆਂ ਹੋ ਜਾਣ ਅਗਰ ਸੱਚ ਹੈ ਤੇ। ਥੈਂਕ ਯੂ ਵੈਰੀ ਮਚ। ਤੁਹਾਡਾ ਸ਼ੋਰ ਦੱਸੇਗਾ ਕਿ ਮੈਂ ਅਗਲਾ ਗਾਣਾ ਗਾਵਾਂ ਜਾਂ ਨਾ ਗਾਵਾਂ। I love you। ਔਰ ਮੈਂ ਨਾਸਰ ਢਿੱਲੋਂ ਸਾਹਿਬ ਦਾ, ਅਹਿਮਦ ਰਜ਼ਾ ਸਾਹਿਬ ਦਾ ਔਰ ਇਹਨਾਂ ਦੀ ਜਿੰਨੀ ਵੀ ਟੀਮ ਹੈ, ਮੈਂ ਸਰ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਕਿ ਪਾਕਿਸਤਾਨ 'ਚ ਕੋਈ ਤੇ ਐਸਾ ਇਵੈਂਟ ਹੈ ਜਿਹੜਾ ਮੇਰਾ ਹੈ, ਪੰਜਾਬੀਆਂ ਦਾ, ਤੇ ਅਸੀਂ ਚੱਲਦੇ ਅਗਲੇ ਗਾਣੇ ਤਰਫ ਹੌਲੇ ਹੌਲੇ, ਕਿਉਂਕਿ ਮੈਨੂੰ ਲੱਗਦਾ ਸਭ ਕੁਝ ਹੌਲੇ ਹੌਲੇ ਮਿਲਦਾ ਹੈ। ਮੈਂ ਨਾ ਪਹਿਲਾ ਗਾਣਾ ਲਿਖਿਆ ਤੇ ਮੈਨੂੰ ਲੱਗਦਾ ਸੀ ਮੈਂ ਰਾਤੋਂ ਰਾਤੀ ਮਸ਼ਹੂਰ ਹੋ ਜਾਵਾਂਗਾ, ਸਟਾਰ ਬਣ ਜਾਵਾਂਗਾ, ਲੇਕਿਨ ਮੈਨੂੰ ਜ਼ਿੰਦਗੀ ਨੇ ਸਿਖਾਇਆ ਕਿ ਪੈਸਾ ਮਿਲੇਗਾ ਤੇ ਹੌਲੇ ਹੌਲੇ, ਮੰਜ਼ਿਲ ਮਿਲੇਗੀ ਤੇ ਹੌਲੇ ਹੌਲੇ, ਕਾਮਯਾਬੀ ਮਿਲੇਗੀ ਤੇ ਗਾਣੇ ਦਾ ਨਾਮ ਵੀ ਹੌਲੇ ਹੌਲੇ ਹੈ। ਤੁਹਾਡੀ ਜ਼ੋਰਦਾਰ ਤਾਲੀਆਂ 'ਚ ਮੈਂ ਚਾਹਾਂਗਾ ਪਲੀਜ਼ ਅਗਲੀ ਬੀਟ ਪਲੇ ਕਰ ਦਿਓ। ਪਾਣੀ परफॉर्म करांगा अपना आखिरी गाना मां बोली, क्योंकि यह मां बोली का इवेंट है। एक मां मेरी घर है, एक मां जी हर टाइम मेरे नाल रहिंदी है जुबान, ते इस पंजाबी मां वास्ते, इस बोली वास्ते किने किने सुनिया मां बोली मेरा? ओके मैं गाना मैंने दस्यो किने किने लिरिक्स याद मैनू रैपर वैपर नहीं पंजाबी दा, मैनू कावड़ बुज़दिल ब्रेव या फिर काहिर आखो, मैनू बिजली वाली ठंडी तत्ती वायर आखो, पर किसी भी बोली नू मेरी बोली तो ना हायर आखो। आपा शुरू तो पंजाबियां
ਸਾਡੇ ਕੋਲ ਕਾਮਯਾਬੀਆਂ ਤੇਰੇ ਕੋਲ ਵੀਰੇ ਤਾਲੇ ਐ ਸਾਡੇ ਕੋਲ ਯਾਰ ਚਾਬੀਆਂ ਲੇਕਿਨ ਮੈਂ ਗਾਣਾ ਇੱਕ ਸੁਰ ਚ ਗਾਵਾਂਗਾ ਜੋ ਤੁਹਾਡੇ ਸਾਰਿਆਂ ਦੇ ਸੈੱਲਫੋਨ ਬਾਹਰ ਹੋਣਗੇ ਫਲੈਸ਼ ਲਾਈਟ ਔਨ ਹੋਏਗੀ ਤੇ ਮੈਂ ਗਾਵਾਂਗਾ ਆਪਣੇ ਬੈਂਡ ਦੇ ਨਾਲ ਸਰ ਤੁਹਾਡਾ ਬਹੁਤ ਸ਼ੁਕਰੀਆ ਇੱਥੇ ਤੁਸੀਂ ਮੇਰਾ ਸਾਥ ਦੇਣਾ ਹੈ ਸਰ ਤੇ ਤੁਸੀਂ ਫੋਲੋ ਕਰਨਾ ਸਾਨੂੰ ਪਲੀਜ਼ ਸਭ ਲੋਕ ਟਾਰਚ ਲਾਈਟਸ ਔਨ ਕਰੋ ਫੋਨ ਦੀਆਂ ਅੱਜ ਦੀ ਰਾਤ ਨੂੰ ਥੋੜਾ ਹੋਰ ਯਾਦਗਾਰ ਬਣਾਉਂਦੇ ਆ ਬਿਕੋਜ਼ ਇਟਸ ਮਾਈ ਲਾਸਟ ਸੌਂਗ ਅ ਵੈਰੀ ਗੁੱਡ ਥੈਂਕ ਯੂ ਸਾਡਾ ਬਹੁਤ ਸ਼ੁਕਰੀਆ ਹਾਲੇ ਵੀ ਕੁਝ ਲੋਕ ਕੰਜੂਸੀ ਕਰ ਰਹੇ ਆ ਬੇਲ ਆਂਦਾ ਇੰਜ ਕਰਨ ਲੱਗੇ ਚਲਾਓ ਯਾਰ ਲਾਈਟਾਂ ਸਾਰੇ ਪਤਾ ਲੱਗੇ ਵੀ ਪੰਜਾਬੀ ਆਏ ਤੇ ਪਤਾ ਲੱਗੇ ਕਿੰਨੇ ਨੇ ਹਾਏ ਹਾਏ ਚਲਾ ਦਿਓ ਇੱਕ ਵਾਰੀ ਵੋ ਅਮੇਜ਼ਿੰਗ ਭੰਗੜਾ ਪਾਉਣ ਲਈ ਤਿਆਰ ਹੋ ਸਾਰੇ ਜਣੇ ਵਾਓ ਥੈਂਕ ਯੂ ਕਸਮੇ ਖੁਦਾ ਦੀ ਇਹਦਾ ਬਿੱਲ ਨਹੀਂ ਆਏਗਾ ਮੈਂ ਆਦਾ ਉਹ ਪੰਜਾਬੀ ਆ ਗਏ ਓਏ ਉਹ ਪੰਜਾਬੀ ਚ ਆ ਗਏ ਓਏ ਲਾਹੌਰ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਮੈਨੂੰ ਰੈਪਰ ਨਹੀਂ ਪੰਜਾਬੀ ਦਾ ਸ਼ਾਇਰ ਆਖੋ ਮੈਨੂੰ ਕਾਬਲ ਬੁਜ਼ਦਿਲ ਬਰੇਵ ਜਾਂ ਫਿਰ ਕਾਇਰ ਆਖੋ ਮੈਨੂੰ ਬਿਜਲੀ ਵਾਲੀ ਠੰਡੀ ਤੱਤੀ ਵਾਇਰ ਨਾ ਆਖੋ ਪਰ ਕਿਸੇ ਵੀ ਬੋਲੀ ਨੂੰ ਮੇਰੀ ਬੋਲੀ ਤੋਂ ਨਾ ਹਾਇਰ ਆਖੋ ਸ਼ੁਰੂ ਤੋਂ ਪੰਜਾਬੀ ਰੈਪਰ ਨਹੀਂ ਪੰਜਾਬੀ ਦਾ ਸ਼ਾਇਰ ਆਖੋ ਮੈਨੂੰ ਕਾਬਲ ਬੁਜ਼ਦਿਲ ਬਰੇਵ ਜਾਂ ਫਿਰ ਕਾਇਰ ਆਖੋ ਮੈਨੂੰ ਬਿਜਲੀ ਵਾਲੀ ਠੰਡੀ ਤੱਤੀ ਵਾਇਰ ਆਖੋ ਪਰ ਕਿਸੇ ਵੀ ਬੋਲੀ ਨੂੰ ਮੇਰੀ ਬੋਲੀ ਤੋਂ ਨਾ ਹਾਇਰ ਆਖੋ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਤੇਰੇ ਕੋਲ ਮੇਰੇ ਤਾਲੇ ਐ ਸਾਡੇ ਕੋਲ ਯਾਰਾ ਚਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਤੇਰੇ ਕੋਲ ਵੀਰੇ ਤਾਲੇ ਸਾਡੇ ਕੋਲ ਯਾਰਾ ਚਾਬੀਆਂ ਪੰਜਾਬੀ ਮੇਰੀ ਮਾਂ ਬੋਲੀ ਮੈਨੂੰ ਮਾਂ ਨੇ ਸਿਖਾਈ ਐ ਪੰਜਾਬੀ ਕਰਕੇ ਤੇ ਸਾਰ ਸ਼ਾਦੀ ਅੱਜ ਐ ਚੜਾਈ ਐ ਹਾਂਜੀ ਗੱਲਾਂ ਬਾਤਾਂ ਨਹੀਂ ਜਦੋਂ ਜੈਦ ਕਰਕੇ ਵਖਾਈ ਐ ਮੈਂ ਸੀਨ ਵਿੱਚ ਤਾਈਓ ਅੱਗ ਲਾਈ ਐ ਮੈਂ ਸੁਣਦਾ ਪੰਜਾਬੀ ਨੂੰ ਗਾਉਣਾ ਪੰਜਾਬੀ ਚ ਲਿਖਦਾ ਪੰਜਾਬੀ ਚ ਗਾਣੇ ਮੈਂ ਕਦੀ ਨਹੀਂ ਕੀਤੇ ਮੈਂ ਰੀਮਿਕਸ ਗਾਣੇ ਨਵੇਂ ਪੁਰਾਣੇ ਮੈਂ ਸ਼ਾਇਰੀ ਨੇ ਫਰੈਸ਼ ਜਿਵੇਂ ਫਰੈਸ਼ ਜੋ ਹੈਵੀ ਵੇ ਫਲੋ ਜਿਵੇਂ ਰੂ ਮੈਂ ਚੂਜ਼
ਨਹੀਂ ਕੀਤਾ ਪੰਜਾਬੀ ਨੂੰ ਮੈਨੂੰ ਪੰਜਾਬੀ ਨੇ ਚੂਜ਼ ਕੀਤਾ ਮੈਂ ਲਾਈ ਨੇ ਸੱਚੀਆਂ ਯਾਰੀਆਂ ਕਦੀ ਵੀ ਕਿਸੇ ਮੇਰੀ ਸ਼ਾਨ ਦੇ ਖਿਲਾਫ ਹੈ ਹੋ ਵੀਰੇ ਦਿਲ ਸ਼ੀਸ਼ੇ ਵਾਂਗੂ ਸਾਫ ਹੈ ਆਵਾਜ਼ ਮੇਰੀ ਲਾਹੌਰ ਹੈ ਕਿਰੇ ਮੇਰਾ ਕਰਾਊਡ ਹੈ ਪੰਜਾਬੀ ਆਪਾਂ ਮੋੜ ਤੋਂ ਮੈਨੂੰ ਆਪਣੇ ਤੇ ਪ੍ਰਾਊਡ ਹੈ ਮੈਨੂੰ ਰੈਪਰ ਵੈਪਰ ਨਹੀਂ ਪੰਜਾਬੀ ਦਾ ਸ਼ਾਇਰ ਆਖੋ ਮੈਨੂੰ ਕਾਬਲ ਬੁਲਦਿਲ ਬਰੇਵ ਜਾਂ ਫਿਰ ਕਾਇਰ ਆਖੋ ਮੈਨੂੰ ਬਿਜਲੀ ਵਾਲੀ ਠੰਡੀ ਤੱਤੀ ਵਾਏ ਆਖੋ ਪਰ ਕਿਸੇ ਵੀ ਬੋਲੀ ਨੂੰ ਮੇਰੀ ਬੋਲੀ ਤੋਂ ਨਾ ਹੋਏ ਨਾ ਕੋ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਤੇਰੇ ਕੋਲ ਵੀਰੇ ਤਾਰੇ ਸਾਡੇ ਕੋਲ ਯਾਰਾ ਚਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਤੇਰੇ ਕੋਲ ਵੀਰੇ ਤਾਰੇ ਸਾਡੇ ਕੋਲ ਯਾਰਾ ਚਾਬੀਆਂ ਪੰਜਾਬੀ ਮੇਰੀ ਮਿੱਟੀ ਪੰਜਾਬੀ ਮੇਰੀ ਮਾਂ ਪੰਜਾਬੀ ਮੇਰੀ ਮਿੱਟੀ ਤੇ ਪੰਜਾਬੀ ਮੇਰੀ ਮਾਂ ਪੰਜਾਬ ਜਿਹੀ ਦੁਨੀਆ 'ਚ ਦੱਸ ਕਿਹੜੀ ਤਾਂ ਪੰਜਾਬ ਜਿਹੀ ਦੁਨੀਆ 'ਚ ਦੱਸ ਕਿਹੜੀ ਤਾਂ ਪੰਜਾਬ ਜੇ ਨਾ ਹੁੰਦਾ ਅੱਜ ਮੈਂ ਵੀ ਨਹੀਂ ਹੁੰਦਾ ਪੰਜਾਬੀ ਕਰਕੇ ਤੇ ਅੱਜ ਵਿਕਰਾਂ ਦਾ ਨਾਂ ਹੈ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਭੰਗੜਾ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਸਾਡੇ ਕੋਲ ਕਾਮਯਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਆਪਾਂ ਸ਼ੁਰੂ ਤੋਂ ਪੰਜਾਬੀਆਂ ਥੈਂਕ ਯੂ ਵੈਰੀ ਮਚ ਟਾਈਮ ਤੁਹਾਡਾ ਖਰਾਬ ਨਹੀਂ ਕਰਨਾ ਸਮੀ ਜੱਟ ਆ ਜਾਏ ਵੀ ਫੌਰਨ ਖਾਣਾ ਲਾ ਦੇ ਸਮੀ ਜੱਟ ਲਾਊਗਾ ਰੌਣਕਾਂ ਪੂਰੀਆਂ ਤੇ ਇਸ ਤੋਂ ਬਾਅਦ ਇੱਕ ਹੋਰ ਬਹੁਤ ਵਧੀਆ ਪਰਫਾਰਮੈਂਸ ਆ ਤੇ ਪਹਿਲਾਂ ਆਪਾਂ ਸਮੀ ਦੀਆਂ ਚੋਟਾਂ ਜ਼ਰਾ ਸੁਣ ਲਈਏ ਸਮੀ ਤੇ ਕਿੱਥੇ ਅੱਜ ਠੀਕ ਹੈ ਹੋ ਕਿਵੇਂ ਹੋ ਠੀਕ ਹੈ ਆਉਂਦੇ ਆ ਬਈ ਚੱਕਦਾ ਪੰਜਾਬੀ ਫੱਟੇ ਪੰਜਾਬ ਦੀ ਧਰਤੀ ਦਾ ਲਾੜਾ ਸਮੀ ਜੱਟ ਟਾਈਮ ਥੋੜਾ ਬਚ ਦੋ ਗਾਣੇ ਸਿਰਫ ਦੋ ਗਾਣੇ ਸੁਣਾਉਂਗਾ ਇੱਕ ਮਿਰਜ਼ਾ ਸੁਣਾਉਂਗਾ ਇਸ ਤੋਂ ਬਾਅਦ ਇੱਕ ਗਾਣਾ ਹੋਣਾ ਠੀਕ ਹੈ ਜੀ ਪਰ ਰੌਣਕ ਲੱਗਣੀ ਹੈ ਰਾਤ ਤੱਕ ਬਹੁਤ ਵਧੀਆ ਸਿੰਗਰ ਆਪਣੇ ਆਏ ਹੋਏ ਨੇ ਰੌਣਕ ਪੂਰੀ ਰਾਤ ਲੱਗਣੀ ਜਾਣਾ ਨਹੀਂ ਕਿਤੇ ਹੈ ਹੋ ਜਿੰਨੇ ਵੀ ਫੇਮਸ ਸੁਨਿਆਰੇ ਹਾਏ ਤੇਰੇ ਵੈਲ ਨੋਨ ਨੇ ਸਾਰੇ ਹਾਏ ਦੱਸ ਦੇ ਕਾਹ ਤੋਂ ਲਾਉਣਾ ਲਾਰੇ ਵੇ ਤੂੰ ਟਾਈਮ ਤੇ ਦੇ ਜੇ ਧੋਖਾ ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਧੋਖਾ ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਧੋਖਾ ਮੈਂ ਨੱਕ ਬਣਵਾਈ ਫਿਰਦੀਆਂ ਲੈ ਦੇ ਸਜਣਾ ਧੋਖਾ
ਸੁਨਿਆਰੇ ਹਾਏ ਤੇਰੇ ਬੈਂਡ ਨੋਨ ਨੇ ਸਾਰੇ ਹਾਏ ਦੱਸ ਦੇ ਕਾਤੋਂ ਲਾਉਣਾ ਲਾਰੇ ਮੈਂ ਤੂੰ ਟਾਈਮ ਤੇ ਦੇ ਜੇ ਤੋਹਫਾ ਮੈਂ ਤੂੰ ਟਾਈਮ ਤੇ ਦੇ ਜੇ ਤੋਹਫਾ ਵੇ ਮੈਂ ਨੱਕ ਬਣਵਾਈ ਲੈ ਕੇ ਸਜਣਾ ਤੋਹਫਾ ਮੈਂ ਨੱਕ ਬਣਵਾਈ ਫਿਰਦੀਆਂ ਲੈ ਕੇ ਸਜਣਾ ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ ਧੁੱਪ ਵਿੱਚ ਨਿਕਲਾਂ ਬੱਦਲ ਸ਼ਾਮਾਂ ਕਰਦੇ ਨੇ ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ ਧੁੱਪ ਵਿੱਚ ਨਿਕਲਾਂ ਬੱਦਲ ਸ਼ਾਮਾਂ ਕਰਦੇ ਨੇ ਉਹ ਮੇਰੇ ਬੋਲ ਬਦਾਮਾਂ ਵਰਗੇ ਦੇ ਮੇਰੇ ਰੂਪ ਦਾ ਨਾ ਕੋਈ ਸਾਨੀ ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ ਉਹ ਮੇਰੀ ਧੌਣ ਸਰਾਹੀ ਵਰਗੀ ਨੂੰ ਲੈ ਦੇ ਮਿੱਤਰਾ ਗਾਨੀ ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ ਲੱਗਦੀਆਂ ਮੈਂ ਸਜਣਾ ਬਾਗ ਫਰੂਟਾਂ ਦਾ ਹਾਏ ਜਿਹੜਾ ਵੀ ਰੰਗ ਪਾ ਕੇ ਆਵਾਂ ਸੂਟਾਂ ਦਾ ਲੱਗਦੀਆਂ ਮੈਂ ਸਜਣਾ ਬਾਗ ਫਰੂਟਾਂ ਦਾ ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ ਕਿਤੇ ਘੁੰਮਣ ਨਹੀਂ ਲੈ ਕੇ ਜਾਂਦਾ ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ ਤੈਨੂੰ ਗੁੱਤ ਵਿੱਚ ਗੁੰਦਲਾ ਹਾਣ ਦਿਆ ਬਣ ਜੇ ਕਿਤੇ ਪਰਾਂਦਾ ਸਜਣਾ ਤੇਰੀ ਬਣ ਕੇ ਰਹਿਣਾ ਵੇ ਤੂੰ ਵੀ ਸੋਹਣਿਆ ਮੇਰਾ ਕੀਮਤੀ ਗਹਿਣਾ ਵੇ ਮੈਂ ਤੇ ਸਜਣਾ ਤੇਰੀ ਬਣ ਕੇ ਰਹਿਣਾ ਵੇ ਤੂੰ ਵੀ ਸੋਹਣਿਆ ਮੇਰਾ ਕੀਮਤੀ ਗਹਿਣਾ ਵੇ ਹੋ ਬਸ ਆਹੀ ਤੈਨੂੰ ਕਹਿਣਾ ਵੇ ਤੂੰ ਰਤਾ ਝੂਠ ਨਾ ਜਾਣੀ ਤੂੰ ਰਤਾ ਝੂਠ ਨਾ ਜਾਣੀ ਤੂੰ ਰਤਾ ਝੂਠ ਨਾ ਜਾਣੀ ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਤੇਰੀ ਰਾਣੀ ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਤੇਰੀ ਰਾਣੀ ਵੇ ਤੂੰ ਦਿਲ ਦਾ ਰਾਜਾ ਹਾਣ ਦਿਆ ਮੈਂ ਤੇਰੀ ਰਾਣੀ ਇੱਕ ਵਾਰੀ ਤਾਲੀਆਂ ਹੋ ਜਾਣ ਪੰਜਾਬ ਦਾ ਸ਼ੇਰ ਆ ਤੁਹਾਡੇ ਦਾ ਲਾ ਮਿਰਜ਼ਾ ਆਉਣ ਲੱਗਾ ਵੀ ਤਗੜੇ ਹੋ ड्रम खोल दे थोड़ा यार रिक्वेस्ट आ एक शेर भाई एक शेर सिर्फ मेरे भरा दी फरमाइश ते वकार दी शैल फिर वकार पिंडर दी फरमाइश ते एक शेर हो पखियां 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 गन विच 5 गोलियां नी तेरे 5 वीरां लई रखियां हो तिखा ए गड्डा सा जट दा हो तिखा ए गड्डा सा जट दा हो जेड़ा लंघ जू चीर के वखियां नी तेरे पिंड वाले गबरू हो तेरे पिंड वाले गबरू हो निगाह रख दे तेरे ते माली जे जट बिगड़ गया हो जे जट बिगड़ गया
ਉਹ ਵੇਖੀ ਵੱਟਦਾ ਕਿਵੇਂ ਵਾਰੀ ਵਾਰੀ ਜੇ ਜੱਟ ਵਿਗੜ ਗਿਆ। ਪੰਜਵਾਂ ਕਾਲਾ ਹੁੰਦੇ ਹੋ ਕਦੇ ਨਾ ਆਇਓ ਕੰਮ ਏ ਹਾ ਏ ਹਾ ਏ ਹਾ ਜੇ ਤੂੰ ਚੱਲਿਆ ਭੁੱਖਾ ਰਿਜਕ ਦਾ ਵੇ ਮੇਰੀਆਂ ਕੋਠੀਆਂ ਲਾਇਆ ਬੰਨ। ਜੇ ਤੂੰ ਚੱਲਿਆ ਏ ਦੱਦ ਪੀਣ ਨੂੰ ਆ ਦੇਵਾਂ ਪੂਰੀਆਂ ਕਿੱਲੇ ਬੰਨ। ਜੇ ਤੂੰ ਚੱਲਿਆ ਏ ਵਿਆਹ ਕਰਵਾਉਣ ਨੂੰ ਵੇ ਮੇਰੇ ਪੇਕੇ ਲੈ ਜਾ ਜੰਨ। ਆ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ ਤੂੰ ਜੱਟੀ ਦਾ ਧਨ। ਆਵੇ ਸਹਿਬਾਂ ਕਿਹੜੀ ਹੂਰ ਵੇ ਆਏ ਵੇ ਸਹਿਬਾਂ ਕਿਹੜੀ ਹੂਰ ਵੇ ਤੇ ਵੀ ਲੰਨਾ ਵਰਗੀ ਰੰਨ। ਆ ਮੰਨਦਾ ਮੇਰੇ ਤੇ ਆ ਮੇਰੀਆਂ ਮੇਰੀਆਂ ਆ ਪੱਖੀ ਮੋੜ ਤਬੇਲੇ ਬੰਨ ਓਏ ਏ ਹਾ ਏ ਹਾ ਏ ਹਾ। ਹਕੀਮ ਦੇ ਓ ਇੱਕ ਜੱਟੀ ਅਰਜ਼ ਕਰੇ ਵੇ ਮੈਂ ਬੱਕਰਾ ਤੇਰੀਆਂ ਪੀਰ ਦਾ ਵੇ ਮੇਰੇ ਫਿਰਦਾ ਸਹੀ ਮਰੇ। ਹਾਏ ਵੇ 5-7 ਮਰਨ ਗਵੰਡਨਾ ਹੋ ਰਹਿੰਦੀਆਂ ਨੂੰ ਤਾਪ ਚੜੇ। ਹਾਏ ਵੇ ਕੁੱਤੀ ਮਰੇ ਫਕੀਰ ਦੀ ਓ ਤੇਰੀ ਟਾਉ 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 ਨੱਤ ਕਰੇ। ਗਲੀਆਂ ਹੋ ਜਾਣੇ ਦੁਨੀਆਂ ਆਏ ਦੁਨੀਆਂ ਦਾ ਵਿੱਚ ਮਿਰਜ਼ਾ ਯਾਰ ਫਿਰੇ ਏ ਹਾ ਏ ਹਾ ਏ ਹਾ। ਗੁਜਰੇ ਸ਼ਾਮ ਕੀਰ ਦੇ ਹੋ ਇੱਕ ਜੱਟੀ ਅਰਜ਼ ਕਰੇ ਹਾਏ ਵੇ ਬੱਕਰਾ ਤੇਰੀਆਂ ਪੀਰ ਦਾ ਵੇ ਮੇਰੇ ਸਿਰ ਦਾ ਸਹੀ ਮਰੇ। ਹਾਏ ਵੇ 5-7 ਮਰਨ ਗਵੰਡਨਾ ਹੋ ਰਹਿੰਦੀਆਂ ਨੂੰ ਤਾਪ ਚੜੇ। ਹਾਏ ਵੇ ਕੁੱਤੀ ਮਰੇ ਫਕੀਰ ਦੀ ਹੋ ਗਈ ਟਾਉ ਟਾਉ ਨੰਦ ਕਰੇ। ਗਲੀਆਂ ਹੋ ਜਾਣ ਸੁੰਨੀਆਂ ਦੁਨੀਆਂ
ਤੇ ਵਿੱਚ ਮਿਰਜ਼ਾ ਯਾਰ ਫਿਰੇ ਏ ਹਾ ਏ ਹਾ ਇੱਕ ਤੁਹਾਡੀ ਫਰਮਾਇਸ਼ ਤੇ ਹੋਰ ਸਾਰਿਆਂ ਦੀ ਭਰਪੂਰ ਫਰਮਾਇਸ਼। ਹੋ ਕੋਹ ਤੱਕ ਭੱਜਣੇ ਦੀ ਗੱਲ ਬੜੀ ਦੂਰ ਪੈਰ ਪੱਟੇ ਜੱਜਣਾ ਮੌਕੇ ਉੱਤੇ ਚੱਲੀ ਮੱਲਾ ਡਾਂਗ ਹੀ ਬਥੇਰੀ ਕੇਰਾ ਚੱਲੇ ਚੱਜ ਨਾ ਦੀ ਗੱਲ ਬੜੀ ਦੂਰ ਪੈਰ ਪੱਟੇ ਜੱਜਣਾ ਮੌਕੇ ਉੱਤੇ ਚੱਲੀ ਮੱਲਾ ਡਾਂਗ ਹੀ ਬਥੇਰੀ ਕੇਰਾ ਚੱਲੇ ਜੱਜਣਾ ਸੂਰ ਮੇਰੇ ਚੱਕ ਦੇ ਨਾਲ ਮਿੱਤਰੋ ਵੇ ਸਾਰੇ ਡੰਗ ਹਾਰ ਕੇ ਉਹ ਖੜਦੇ ਆ ਯਾਰਾਂ ਨਾਲ ਮੁੜਦੇ ਆ ਯਾਰੀਆਂ ਦੇ ਮੁੱਲ ਤਾਰ ਕੇ ਇੱਕ ਮਿੰਟ ਕੀ ਆ ਹੋ ਖੜਦੇ ਆ ਯਾਰਾਂ ਨਾਲ ਮੁੜਦੇ ਆ ਯਾਰੀਆਂ ਦੇ ਮੁੱਲ ਤਾਰ ਕੇ ਖੜਦੇ ਆ ਯਾਰਾਂ ਨਾਲ ਮੁੜਦੇ ਆ ਯਾਰੀਆਂ ਦੇ ਮੁੱਲ ਤਾਰ ਕੇ ਖੜਦੇ ਆ ਯਾਰਾਂ ਨਾਲ ਮੁੜਦੇ ਆ ਯਾਰੀਆਂ ਦੇ ਮੁੱਲ ਤਾਰ ਕੇ ਕੱਲੇ ਕੱਲੇ ਹੱਥ ਵਿੱਚ ਯਾਰੀ ਬੋਲਦੀ ਤੂੰ ਦੇਖੀ ਚੰਮ ਚੀਰ ਕੇ ਤੁਹਾਡਾ ਮਾਰ ਭਾਲਣਾ ਤੂੰ ਵੈਰ ਵੈਰੀਆ ਕੇ ਰੱਖ ਦੇਣ ਚੀਰ ਕੇ ਕੱਲੇ ਕੱਲੇ ਹੱਥ ਵਿੱਚ ਯਾਰੀ ਬੋਲਦੀ ਤੂੰ ਦੇਖੀ ਚੰਮ ਚੀਰ ਕੇ ਮੋਢਾ ਮਾਰ ਭਾਲਣਾ ਤੂੰ ਵੈਰ ਵੈਰੀਆ ਕੇ ਰੱਖ ਦੇਣ ਚੀਰ ਕੇ ਮੋਢਾ ਮਾਰ ਭਾਲਣਾ ਤੂੰ ਵੈਰ ਵੈਰੀਆ ਕੇ ਰੱਖ ਦੇਣ ਚੀਰ ਕੇ ਉਹ ਬਲਦੇ ਅੰਗਹਾਰਿਆਂ ਨੂੰ ਪਲਾਂ ਵਿੱਚ ਠਾਰਦੀ ਆ ਅੱਖ ਘੂਰਦੀ ਓ ਯਾਰ ਮੇਰੇ ਮੈਨੂੰ ਠੇਡਾ ਲੱਗਣ ਨਾ ਦੇਣ ਗੋਲੀ ਗੱਲ ਦੂਰ ਦੀ ਯਾਰ ਮੇਰੇ ਮੈਨੂੰ ਠੇਡਾ ਲੱਗਣ ਨਾ ਦੇਣ ਗੋਲੀ ਗੱਲ ਦੂਰ ਦੀ ਯਾਰ ਮੇਰੇ ਮੈਨੂੰ ਠੇਡਾ ਲੱਗਣ ਨਾ ਦੇਣ ਗੋਲੀ ਗੱਲ ਦੂਰ ਦੀ ਵੀਰ ਤੇਰੇ ਹੋਣਗੇ ਸ਼ਿਕਾਰੀ ਘਰ ਤੇ ਨਹੀਂ ਸੁਣ ਸਾਹਿਬਾਂ ਜੱਟੀਏ ਕੱਬ ਚ ਰਿਵਾਲਵਰ ਮੋਢੇ ਤੇ ਨਾਲ ਇੱਕ ਲਹਿਦਾ ਰੱਖੀਆ ਵੀਰ ਤੇਰੇ ਹੋਣਗੇ ਸ਼ਿਕਾਰੀ ਘਰ ਤੇ ਨਹੀਂ ਸੁਣ ਸਾਹਿਬਾਂ ਜੱਟੀਏ ਕੱਬ ਚ ਰਿਵਾਲਵਰ ਮੋਢੇ ਤੇ ਨਾਲ ਇੱਕ ਲਹਿਦਾ ਰੱਖੀਏ ਯਾਰ ਮੇਰੇ ਬਲਦੀ ਹੋਈ ਲਾਟ ਵਰਗੇ ਸਾਹਿਬਾਂ ਅੱਗ ਲੱਗੀ ਤੇ ਜਾਣਾ ਜਾਣੀ ਤਾਂ ਤੂੰ ਪਾਦੂਗਾ ਖਲਾਰੇ ਸਭਾ ਅੱਖ ਲੱਗੀ ਤੇ ਜਾਣਾ ਜਾਣੀ ਤਾਂ ਤੂੰ ਪਾਦੂਗਾ ਖਲਾਰੇ ਸਭਾ ਅੱਖ ਲੱਗੀ ਤੇ ਜਾਣਾ ਜਾਣੀ ਤਾਂ ਤੂੰ ਪਾਦੂਗਾ ਖਲਾਰੇ ਸਭਾ ਅੱਖ ਲੱਗੀ ਤੇ ਕੁੜੇ ਮੇਰੀ ਯਾਰੀ ਬੜੀ ਐ ਲਾਗੇ ਲਾਗੇ ਉਹਦੀ ਸਰਦਾਰੀ ਬੜੀ ਐ ਜਿਹਦੇ ਨਾਲ ਕੁੜੇ ਮੇਰੀ ਯਾਰੀ ਬੜੀ ਐ ਲਾਗੇ ਲਾਗੇ ਉਹਦੀ ਸਰਦਾਰੀ ਬੜੀ ਐ ਉਹਦੇ ਅੱਗੇ ਕੁੜੇ ਮੇਰੇ ਵੈਰੀ ਵੀ ਨਹੀਂ ਗੁੰਦੇ ਯੋ ਰਹੀ ਬੜਾਈ ਉਹਦੇ ਦਾਬੇ ਦਾ ਉਹ ਡੱਬ ਵਿੱਚ ਲੋਹੇ ਨਾਲੋਂ ਵੱਧ ਹੁੰਦਾ ਹੌਸਲਾ ਨਹੀਂ ਸੱਤ ਵਿੱਚ ਖੜੇ ਨਾਲ ਦਾਬੇ ਦਾ ਡੱਬ ਵਿੱਚ ਲੋਹੇ ਨਾਲੋਂ ਵੱਧ ਹੁੰਦਾ ਹੌਸਲਾ ਨਹੀਂ ਸੱਤ ਵਿੱਚ ਖੜੇ ਨਾਲ
ਦੇ ਪਿੰਦਿਆਂ ਨੂੰ ਵੇਖ ਕੇ ਨਾ ਫੜੀਏ ਆਉਣ ਤੇ ਗਵਾਂਢ 'ਚ ਕਦੇ ਨਾ ਲੜੀਏ ਅੱਖਾਂ ਦੇ ਬਿੰਦਿਆਂ ਨੂੰ ਵੇਖ ਕੇ ਨਾ ਫੜੀਏ ਆਉਣ ਤੇ ਗਵਾਂਢ 'ਚ ਕਦੇ ਨਾ ਲੜੀਏ ਵੈਰੀ ਕਰੇ ਜਾ ਕੇ ਵੀ ਕਦੇ ਨਹੀਂ ਖਾਈਦਾ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ ਕੰਨਿਆ ਕੁਮਾਰੀ ਨੂੰ ਨਹੀਂ ਗਾਲ ਕੱਢੀ ਦੀ ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ ਕੰਨਿਆ ਕੁਮਾਰੀ ਨੂੰ ਨਹੀਂ ਗਾਲ ਕੱਢੀ ਦੀ ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰੋਂ ਨਾਲ ਚੁਗਲੀ ਕਿਸੇ ਦੀ ਕਰੀਏ ਪਿੱਛੇ ਬਿਨਾ ਪੌੜੀ ਨਾ ਬਗਾਨੀ ਕਰੀਏ ਮਿੱਤਰੋਂ ਨਾਲ ਚੁਗਲੀ ਕਿਸੇ ਦੀ ਕਰੀਏ ਪੁੱਛੇ ਬਿਨਾ ਪੌੜੀ ਨਾ ਬਗਾਨੀ ਚਰੀਏ ਪੁੱਛੇ ਬਿਨਾ ਪੌੜੀ ਨਾ ਬਗਾਨੀ ਚਰੀਏ ਐਵੇਂ ਨਹੀਂ ਲਾੜੇ ਦੀ ਤਾਈ ਬਣ ਜਾਈਦਾ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਸਿਆਣੇ ਜੱਫਾ ਮਾੜਾ ਅੰਨੇ ਦਾ ਜੱਟ ਨਾਲ ਰੋਲਾ ਲੋਕੋ ਵੱਟ ਬੰਨੇ ਦਾ ਉਹ ਕਹਿੰਦੇ ਨੇ ਸਿਆਣੇ ਜੱਫਾ ਮਾੜਾ ਅੰਨੇ ਦਾ ਜੱਟ ਨਾਲ ਰੋਲਾ ਲੋਕੋ ਵੱਟ ਬੰਨੇ ਦਾ ਦੁਰਾਏ ਵਿਚੋੜਾ ਚਮਕੀਲੇ ਬਾਈ ਦਾ ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ ਬਾਜੀ ਬਹੁਤ ਸ਼ੁਕਰੀਆ ਸਾਰਿਆਂ ਦਾ ਮਾਹੌਲ ਮੁੱਕਿਆ ਨਹੀਂ ਆ ਮਾਹੌਲ ਗਰਮ ਹੀ ਰਹਿਣਾ ਚਾਹੀਦਾ ਠੀਕ ਆ ਸਾਡੇ ਬਹੁਤ ਸੋਹਣੇ ਫੋਕ ਗੁਲੂਕਾਰ ਮੁਸਕਾਨ ਜੀ ਸਟੇਜ ਤੇ ਹੁਣ ਤਸ਼ਰੀਫ ਲਿਆ ਰਹੇ ਨੇ ਤੁਹਾਡੇ ਸਾਰਿਆਂ ਨਾਲ ਆਪਣੀਆਂ ਬੋਲੀਆਂ ਆਪਣਾ ਵਿਰਸਾ ਢੋਲੇ ਮਾਈਏ ਟੱਪੇ ਸਾਂਝੇ ਕਰਨ ਆ ਰਹੇ ਨੇ ਸਟੇਜ ਤੇ ਮਾਹੌਲ ਠੰਡਾ ਨਹੀਂ ਹੋਣਾ ਚਾਹੀਦਾ ਠੀਕ ਹੈ ਆ ਜਾਓ ਜੀ ਆ ਜਾਓ ਮੁਸਕਾਨ ਜੀ ਠੀਕ ਆ ਵਧੀਆ ਸਵਾਲ ਹੈ ਪੂਰਾ ਬੜਾ ਮਜ਼ਾ ਆਇਆ ਭਾਜੀ ਕੀ ਬਾਤ ਹੈ ਤੁਹਾਡੀ ਚਲੋ ਆਪਾਂ ਥੱਲੇ ਹੋ ਜਾਈਏ ਆਹੋ ਮੈਂ ਇੱਕ ਵਾਰੀ ਉਹ ਸਾਈਕਲ ਦਾ ਸੌਰਾ ਦਾ ਭਾਈ
हेलो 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 ओए मेरे रब्बा ओए अल्लाह लोको बुजुर्गो ओ मेहनतियो। अच्छा भी एक रोहेल या रोहील रोहेल अहमद नाम का बंदा दा नवा असली शनाख्ती कार्ड है। ਉਹਦੇ ਪਿਓ ਦਾ ਨਾਮ ਸ਼ੇਖ ਮੁਹੰਮਦ ਰਹੀਮ ਤੇ ਸਾਡੇ ਕੋਲ ਹੈ ਵੇ। ਅਗਰ ਨਹੀਂ ਤੇ ਅਸੀਂ ਇਹਨੂੰ ਡਾਕ ਉਹਦੇ ਲੈਟਰ ਬਾਕਸ 'ਚ ਪਾ ਦਿਆਂਗੇ। ਅੱਛਾ ਵੀ ਅੱਛਾ ਅਹਿਮਦ ਰਜ਼ਾ ਵੱਟੂ ਸਾਹਿਬ ਕਹਿੰਦੇ ਨੇ ਕਿ ਇਹ ਜਿਹੜੇ ਲੋਕ ਨੇ ਇਹ 3 ਫੁੱਟ ਪਿੱਛੇ ਹੋ ਜਾਣ, 1 ਫੁੱਟ ਮੇਰੇ ਵੱਲੋਂ ਵੀ ਹੋ ਜਾਓ। ਅੱਛਾ ਵੀ ਭਾਈਜਾਨ ਜਿੰਨਾ ਤੁਹਾਡਾ ਕੱਦ ਹੈ ਨਾ ਇੰਨਾ ਪਿੱਛੇ ਹੋ ਜਾਓ। ਬਹੁਤ ਅੱਛਾ ਉਹ ਬੇਹੱਦ ਕੱਦ ਤੇਰਾ, ਪਿੱਛੇ ਹੋ ਜਾ ਯਾਰ। ਅੱਛਾ ਅੱਛਾ ਇੱਥੇ ਕੋਈ ਜੰਗਲਾਂ ਲਾ ਦਈਏ, ਤੁਸੀਂ ਉੱਥੇ ਜੰਗਲ ਸਮਝ ਕੇ ਵੜ ਜਾਣਾ। ਉਹ ਪਿੱਛੇ ਪੈਨ ਲੈਣਾ ਹੈ, ਚੱਲ ਠੀਕ ਹੈ ਲੈ ਲਾ। ਅੱਛਾ ਯਾਰ ਪਿੱਛੇ ਦਾ ਮਤਲਬ ਸਮਝਦੇ ਹੋ ਜਾਓ ਫਿਰ। ਚਲੋ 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 ਯਾਰ ਦੇਖੋ ਪਲੀਜ਼, ਇਹ ਸਿੰਗਰ ਜਿਹੜੇ ਨੇ ਸਾਡੀ ਸਿੰਗਰ ਜਿਹੜੀ ਹੈ ਉਹਦੇ ਨਾਲ ਟੀਮ ਹੈ ਪੂਰੀ, ਔਰ ਇੱਕ ਖਾਸ ਸਲੀਕੇ ਔਰ ਤਹਿਜ਼ੀਬ ਨਾਲ ਔਰ ਗਾਉਣ ਵਾਲੀ ਹੈ, ਔਰ ਪੂਰੀ ਰੀਤ ਦਾ ਔਰ ਪ੍ਰੀਤ ਦਾ ਗੀਤ ਉਹ ਗਾਣਗੀਆਂ। ਤੇ ਇਸ ਲਈ ਨਾ ਇਹਨੂੰ ਇਸ ਗਾਵਣ ਨੂੰ ਇਸ ਤਰ੍ਹਾਂ ਤੁਸੀਂ ਆਪਣੀ ਕਿਸੇ ਹੁੱਲੜਬਾਜ਼ੀ ਦੇ ਰੰਗ ਦੇ ਵਿੱਚ ਨਾ ਵੇਖਣਾ। ਗੋ ਉਹ ਸੁਰਾਂ ਨਚਾਵਣ ਵਾਲੀਆਂ ਵੀ ਨੇ, ਕੁਝ ਸਮਝਾਉਣ ਵਾਲੀਆਂ ਵੀ ਨੇ। ਉਹਨਾਂ ਸੁਰਾਂ ਦੇ ਵਿੱਚ ਸਾਡੀ ਸਦੀਆਂ ਦੀ ਸੂਝ ਦਾਨਿਸ਼ ਵੀ ਹੈ, ਸਾਡੇ ਫੋਕ ਰੰਗ ਨੇ, ਸਾਡੇ ਟੱਪੇ ਨੇ, ਮਾਹੀਏ ਨੇ, ਸਾਡਾ ਗਾਵਣ ਹੈ, ਸਾਡੇ ਕਿੱਸੇ ਨੇ, ਸਾਰੇ ਰੰਗ ਨੇ। ਇਸ ਲਈ ਕਿਉਂਕਿ ਹੁਣ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ, ਪੰਜਾਬੀ ਇਲਮ ਨਾਲ, ਵਿਰਸੇ ਨਾਲ, ਤਵਾਰੀਖ ਨਾਲ ਜੁੜੀ ਇਹ ਕਾਨਫਰੰਸ ਹੈ। ਔਰ ਕਾਨਫਰੰਸ ਜਿਹੜੀ ਹੈ ਉਹ ਬਿਲਕੁਲ ਮੇਲੇ ਵਰਗੀ ਹੈ। ਤੇ ਤੇਰਾ ਭਲਾ ਹੋਵੇ। ਓਏ ਹੋਏ ਹੋਏ ਲੈ ਚੱਲੇ ਅਸੀਂ ਅੱਲਾ ਦੀ ਕਿਸਮੇ। ਬਹੁਤ ਹੈ ਬਹੁਤ ਮਰੇ ਤੇਰਾ ਇੰਨਾ ਪਚੀਦਾ ਮੂੰਹ ਹੈ ਨਾ, ਕਿਸੇ ਦਾ ਵੀ ਨਹੀਂ ਹੋਣਾ। ਆਈ ਲਵ ਯੂ। ਅੱਛਾ ਹੁਣ ਆਪਣਾ ਭੁਲੇਖਾ ਨਾ ਪਾ ਲੈਣਾ, ਮੈਂ ਇੱਧਰ ਨੂੰ ਕਿਹਾ ਬਾਅਦ ਪਤਾ ਤੁਸੀਂ ਸਾਰੇ ਸੀਰੀਅਸ ਲੈ ਜਾਓ। ਹਾਲਾਤ ਜਿਹੋ ਜਿਹੇ ਨੇ, ਮੂੰਹ ਹੋ ਗਏ ਨੇ ਇੰਜ ਦੇ ਪਚੀਦਾ ਜੇ। ਅੱਛਾ ਜੀ ਚਲੋ ਇੰਨੀ ਰੌਣਕ, ਇੰਨੀ ਖੁਸ਼ ਰੰਗੀ ਖੁਸ਼ਗੱਪੀ ਬਹੁਤ ਹੈ। ਮੈਂ ਲੈਲਪੁਰੀਆਂ ਜਿੰਨੀ ਮਰਜ਼ੀ ਕਰਾ ਲਓ ਮੇਰੇ ਕੋਲੋਂ, ਅਸੀਂ ਘਰੋਂ ਕਰਾਉਣ ਹੀ ਨਿਕਲਦੇ ਆਂ ਬਿਸਤੀ, ਈਜ਼ੀ ਹੋ ਜਾ। ਲਓ ਜੀ ਅੱਜ ਦੇ ਦਿਨ ਦੀ ਅੱਜ ਦੀ ਆਖਰੀ ਪਰਫਾਰਮੈਂਸ ਸਾਡੀ ਖਾਸ ਗਾਇਕਾ, ਸਾਡੀ ਰੀਤ ਪ੍ਰੀਤ ਦੀ ਗਾਇਕਾ ਜਿਹੜੀ ਚਿਮਟੇ ਦੇ ਉੱਤੇ ਗਾਉਂਦੀ ਹੈ। ਹਾਏ ਸੋ ਚਿਮਟੇ ਦੇ ਉੱਤੇ ਪੰਜਾਬ ਦੇ ਲੋਕ ਸੁਰਾਂ ਦਾ ਰਸ ਜਸ ਮਾਣੋ। ਸਾਡੇ ਕੋਲ ਆਏ ਨੇ ਗੁਜਰਾਂ ਵਾਲੇ ਸ਼ਹਿਰ ਤੋਂ ਲੋਕ ਰੰਗ ਨੂੰ ਔਰ ਨਵੇਂ ਰੰਗਾਂ ਨੂੰ ਗਾਉਣ ਵਾਲੀ ਗਾਇਕਾ ਮੁਸਕਾਨ ਨੁਸ਼ਾਈ ਚਿਮਟੇ ਵਾਲੀ ਤਸ਼ਰੀਫ ਜੇ ਬੜੇ ਪੰਜਾਬ 'ਚ ਅਖਾੜੇ ਲਾਉਂਦੀ ਹੈ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਆਪਣੇ ਚਿਮਟੇ ਨਾਲ ਤਸ਼ਰੀਫ ਲਿਆਂਦੀਆਂ ਨੇ ਮੁਸਕਾਨ ਨੁਸ਼ਾਈ। ਆਓ ਭਈ ਆਈ, ਲਾਓ ਤਾੜੀਆਂ ਖੁੱਲ ਕੇ।
ਸਭ ਤੋਂ ਪਹਿਲਾਂ तमाम आए मेहमानों ਨੂੰ मेरी तरफों और मेरी सारी टीम की तरफों अस्सलाम वालेकुम और ਸਾਰਿਆਂ ਨੂੰ जी आया ਨੂੰ कहने ਆ खुश आमदीद। ਤੇ ਪਹਿਲਾਂ ਸਭ ਤੋਂ अपने प्रोग्राम ਦਾ आगाज़ एक कलाम तो कर रही हैं। पियानो ਦਾ आवाज़ बंद हो गया। बहुत शुक्रिया अदा करने जी अहमद रजा साहब और ढिल्लो साहब का जिन्हों ने कि सानू इत्थे इनवाइट किया, उन्होंने तावन का शुक्रिया अदा करने। ओ लाला वालिया साया वे शाना वालिया साया, ओ लाला वालिया साया वे शाना वालिया साया, ओ लाला वालिया साया वे शाना वालिया साया, कलमा पढ़िया पढ़िया मैं तेरे राधा साया, कलमा पढ़िया पढ़िया मैं तेरे राधा साया, ओ लाला वालिया साया वे शाना वालिया साया, कलमा पढ़िया पढ़िया मैं तेरे राधा साया, कलमा पढ़िया पढ़िया मैं तेरे राधा साया। ओ तेरे संग लाया लाया मैं ढूंढ पाया साया, तेरे संग लाया लाया मैं ढूंढ पाया साया, तू जिवें चाहिया चाहिया मैं करके वफाया साया, तू जिवें चाहिया चाहिया मैं करके वफाया साया। ओ सेरा कड़िया कड़िया ए तेरे नादा साया, ओ सेरा कड़िया कड़िया मैं तेरे नादा साया, सेरा कड़िया कड़िया मैं तेरे नादा साया, मैं दम भरिया भरिया ए तेरे नादा साया, मैं दम भरिया भरिया ए तेरे नादा साया। ओ बदड़ी सीती सीती मैं अपने तन दी साया, ओ बदड़ी सीती सीती मैं अपने तन दी साया, अंदरों नीति नीति मैं अपने मन दी साया, अंदरों नीति नीति मैं अपने मन दी साया। ओ लाला वखरी वखरी मैं तेरी दादा साया, ओ लाला वखरी वखरी मैं तेरी दादा साया, मैं तेरी हो गई मैं आका जा जा साया, मैं तेरी हो गई मैं आका जा जा साया, मैं तेरी हो गई मैं आका जा जा साया। ਅੱਛਾ ਵੀ ਸਾਊਂਡ ਵਾਲੇ ਵੱਲੋਂ ਸਾਡੀ ਸਿੰਗਰ ਕਹਿੰਦੇ ਕਿ ਵੋਕਲ ਘੱਟ ਕਰ ਦਿੱਤਾ ਗਿਆ, ਵੋਕਲ ਥੋੜਾ ਵਧਾ ਦਿਓ। ਅੱਛਾ ਵੀ ਇਹਨਾਂ ਨੇ ਮੈਨੂੰ ਇਹ ਕਿਹਾ ਕਿ ਇਹਨਾਂ ਲੋਕਾਂ ਨੂੰ ਪਿੱਛੇ ਕਰ ਦਿਓ ਜ਼ਰਾ। ਉਹ ਅੱਛਾ
ਚਲ ਮੰਨ ਲਓ ਮੇਰੀ ਮੰਨ ਲਓ ਮੈਂ ਤੁਹਾਡੇ ਵਾਸਤੇ ਬੜੀ ਦੂਰੋਂ ਆਈ ਹਾਂ ਹੋ ਜਾਓ ਪਿੱਛੇ ਮਿਹਰਬਾਨੀ ਲਓ ਜੀ ਜਿਵੇਂ ਹੁਣ ਇਹਨਾਂ ਨੇ ਮੁਸਕਾਨ ਹੋਰਾਂ ਨੇ ਕਿਹਾ ਮੈਂ ਇੰਜ ਨਹੀਂ ਕਿਹਾ ਤੁਹਾਨੂੰ ਅੱਲਾ ਦੀ ਕਸਮ ਹੈ ਤੇ ਤੁਸੀਂ ਕਦੇ ਘਰਦਿਆਂ ਦੀ ਨਹੀਂ ਮੰਨੀ ਸਾਡੀ ਕਿੱਥੇ ਮੰਨਣੀ ਹੈ ਵਾਹ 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 ਤੁਹਾਡੇ ਤੇ ਪੁੱਠਾ ਜਿਹਾ ਸਲਾਮ ਹੋਵੇ ਮੇਰਾ ਆਹ स्पेशल बोल अपने नेट ते गाइयां बोलियां थोड़ी नजर पेश कर रही हैं ओ बल्ले बल्ले नसीबा नाल प्यार मिल जाए
कैसा ठीक है? अच्छा तुसी पीछे केदे करके होना? अच्छा ओए एक दूजे दे पीछे हो गए, इत्थों पीछे होए ना एडे तुसी पिछेदार इंसान। पुठे आधा बंदा सलाम मारे। बहुत ही प्यारा नवा गीत ਤੁਹਾਡੇ ਸਾਰਿਆਂ ਵਾਸਤੇ ਪੇਸ਼ ਕਰ ਰਹੇ ਹਾਂ। ਅੱਜ ਯਾਦ ਸਜਣ ਨੂੰ ਕਰ ਕਰਕੇ ਓਏ ਸਾ ਪੀਤੀ ਦਾਰੂ ਪਰ ਪਰ ਕੇ ਜਿੰਨੀ ਯਾਦ ਭੁਲਾਈ ਤੇਰੀ ਜਿੰਨੀ ਯਾਦ ਭੁਲਾਈ ਤੇਰੀ ਓ ਨੀ ਮਨ ਵਿੱਚ ਵੜਦੀ। ਅਸੀਂ ਲੁੱਟੇ ਸਜਣਾ ਦੇ ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਓਏ ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅੱਜ ਯਾਦ ਸਜਣ ਨੂੰ ਕਰ ਕਰਕੇ ਅਸਾਂ ਪੀਤੀ ਦਾਰੂ ਭਰ ਭਰ ਕੇ ਯਾਦ ਸਜਣ ਨੂੰ ਕਰ ਕਰਕੇ ਅਸਾਂ ਪੀਤੀ ਦਾਰੂ ਭਰ ਭਰ ਕੇ ਜਿੰਨੀ ਯਾਦ ਭੁਲਾਈ ਤੇਰੀ ਓ ਨੀ ਮਨ ਵਿੱਚ ਵੜਦੀ। ਅਸੀਂ ਲੁੱਟੇ ਸਜਣਾ ਦੇ ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਉਹ ਭਰ ਭਰ ਪੀਵਾ ਸ਼ਾਮ ਸਵੇਰੇ ਕੋਈ ਅਸਰ ਨਾ ਹੋਵੇ। ਉਹ ਭਰ ਭਰ ਪੀਵਾ ਸ਼ਾਮ ਸਵੇਰੇ ਕੋਈ ਅਸਰ ਨਾ ਹੋਵੇ। ਜਦ ਜਦ ਉਹਦੀ ਯਾਦ ਸਤਾਵੇ ਦਿਲ ਕਮਲਾਏ ਰੋਵੇ। ਬਦਲਾਵਾਂ ਗਲੀ ਉਹਦੀ ਯਾਦ ਵਿੱਚ ਬਦਲਾਵਾਂ ਗਲੀ ਉਹਦੀ ਯਾਦ ਵਿੱਚ ਅੱਖ ਰਹਿੰਦੀ ਏ ਵਰਦੀ। ਅਸੀਂ ਲੁੱਟੇ ਸਜਣਾ ਦੇ ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਓਏ ਅਸੀਂ ਲੁੱਟੇ ਸਜਣਾ ਦੇ ਸਾਨੂੰ ਦਾਰੂ ਵੀ ਨਹੀਂ ਚੜਦੀ। ਉਹ ਭਰ ਭਰ ਪੀਵਾ ਸ਼ਾਮ ਸਵੇਰੇ ਕੋਈ ਅਸਰ ਨਾ ਹੋਵੇ। ਭਰ ਭਰ ਪੀਵਾ ਸ਼ਾਮ ਸਵੇਰੇ ਕੋਈ ਅਸਰ ਨਾ ਹੋਵੇ। ਜਦ ਜਦ ਉਹਦੀ ਯਾਦ ਸਤਾਵੇ ਦਿਲ ਕਮਲਾਏ ਰੋਵੇ। ਉਹਦੀ ਯਾਦ ਵਿੱਚ ਬਦਲਾਵਾਂ ਗਲੇ ਅੱਖ ਮੇਰੀ ਰਹਿੰਦੀ ਫੜਦੀ। ਅਸੀਂ ਲੁੱਟੇ ਸਜਣਾ ਦੇ ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਓ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਸਾਨੂੰ ਦਾਰੂ ਵੀ ਨਹੀਂ ਚੜਦੀ। ਅਸੀਂ ਲੁੱਟੇ ਸਜਣਾ ਦੇ ਸਾਨੂੰ ਦਾਰੂ ਵੀ ਨਹੀਂ ਚੜਦੀ। भाईजान हेलो ए देखो आ देखो ए खर मस्तियां बदमस्तियां छोटे छोटे बच्चे ने हो सकता ਤੁਹਾਡੇ ਬੱਚੇ ਤੁਹਾਡੇ ਪੈਰਾਂ ਹੇਠ ਆ ਜਾਣ ਔਰ ਤੁਹਾਡੇ ਹਾਂ ਬਿਲਕੁਲ ਆ ਜਿਹੜਾ ਧੱਕਾ ਆਇਆ ਨਾ ਇਹ ਤੁਹਾਡੇ ਨਾਲ ਇੱਕ ਨਾ ਇੱਕ ਦਿਨ ਹੋਣਾ ਹੈ। ਚਲੋ ਪਿੱਛੇ ਪਿੱਛੇ ਚਲੇ ਜਾਓ ਹੁਣ ਯਾਰ ਆ ਜਿਹੜੇ ਅਗਲੇ ਆ ਜਿਹੜੇ 50 ਬੰਦੇ ਨੇ ਨਾ ਇਹ ਪਿੱਛੇ ਨਾ ਜਾਓ ਇੱਥੋਂ ਹੀ ਜਾਓ ਤੁਸੀਂ ਹਟਦੇ ਨਹੀਂ ਯਾਰ। अच्छा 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 नहीं मैं देखो मजा करो
ਬਦਮਜ਼ਾ ਨਾ ਕਰੋ, ਲੇਕਿਨ ਮੂੰਹ ਤੁਹਾਡਾ ਬਦਮਜ਼ੇ ਵਰਗਾ ਹੀ ਹੈ। ਅੱਛਾ ਬਿਸਮਿਲ੍ਲਾ। ਆਪਣੇ ਨੈਟ ਦਾ ਗਾਇਆ ਗੀਤ ਸਪੈਸ਼ਲ ਪੇਸ਼ ਕਰ ਰਹੀ ਹਾਂ। ਤੁਸੀਂ ਸੁਣਨਾ ਚਾਹੋ ਤੇ MZHD ਚੈਨਲ ਤੋਂ ਸੁਣ ਸਕਦੇ ਹੋ ਜਾ। ਪਿੰਡ ਦੀਆਂ ਗਲੀਆਂ 'ਚ ਪਹਿਰੇ ਲੱਗ ਗਏ, ਤੇਰੇ ਮੇਰੇ ਪਿੱਛੇ ਲੋਕੀ ਪੈੜੇ ਲੱਗ ਗਏ, ਸਾਰੇ ਪਿੰਡ ਦੀ ਸਲਾਹ ਇੱਕ ਹੋ ਗਈ ਆਵੇ, ਅੰਦਰੋਂ ਮੈਂ ਚੰਨਾ ਡਰ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਪਿੰਡ ਦੀਆਂ ਗਲੀਆਂ 'ਚ ਪੈਰੇ ਲੱਗ ਗਏ, ਤੇਰੇ ਮੇਰੇ ਪਿੱਛੇ ਲੋਕੀ ਪੈੜੇ ਲੱਗ ਗਏ, ਸਾਰੇ ਪਿੰਡ ਦੀ ਸਲਾਹ ਇੱਕ ਹੋ ਗਈ ਆਵੇ, ਅੰਦਰੋਂ ਮੈਂ ਚੰਨਾ ਡਰ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ। ਪਹਿਲਾਂ ਵਾਂਗੂ ਹਰ ਵੇਲੇ ਗਿਣੇ ਨਾ ਤੁਲਾਵੀਂ ਵੇ, ਪਿੰਡ ਸਾਡੇ ਹੁਣ ਜ਼ਰਾ ਬਚ ਕੇ ਤੂੰ ਆਵੀਂ ਵੇ, ਪਹਿਲਾਂ ਵਾਂਗੂ ਹਰ ਵੇਲੇ ਗਿਣੇ ਨਾ ਤੁਲਾਵੀਂ ਵੇ, ਪਿੰਡ ਸਾਡੇ ਹੁਣ ਜ਼ਰਾ ਬਚ ਕੇ ਤੂੰ ਆਵੀਂ ਵੇ, ਰਾਵਾਂ ਤੇਰੀਆਂ ਚੱਠਲਾਂ ਰਹਿੰਦੇ ਮਾਰ ਕੇ, ਤੇਰੀਆਂ ਦੀ ਮੱਤ ਮਰ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ। ਸੱਜਣਾ ਜੇ ਹੋਇਆ ਕੁਝ ਤੈਨੂੰ ਮਰ ਜਾਵਾਂਗੀ, ਜ਼ਿੰਦਾ ਮੈਂ ਪਿਆਰ ਵਾਲਾ ਨਾਮ ਕਰ ਜਾਵਾਂਗੀ, ਅਮਰਾ ਜੇ ਹੋਇਆ ਕੁਝ ਤੈਨੂੰ ਮਰ ਜਾਵਾਂਗੀ, ਜ਼ਿੰਦਾ ਮੈਂ ਪਿਆਰ ਵਾਲਾ ਨਾਮ ਕਰ ਜਾਵਾਂਗੀ, ਮੇਰਾ ਦੁਨੀਆ ਤੇ ਕੱਖੇ ਨਹੀਂ ਹੋ ਰਹਿਣਾ, ਜੇ ਪਿਆਰ ਵਾਲੀ ਬਾਜ਼ੀ ਹਾਰ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ। ਉਹ ਵੱਟ ਦੇਣਾ ਤੈਨੂੰ ਸਾਰੇ ਚਾਚੇ ਤਾਏ ਕਹਿੰਦੇ ਨੇ, ਛੋਟੇ ਵੱਡੇ ਵੀਰ ਮੈਨੂੰ ਝਿੜਕਦੇ ਰਹਿੰਦੇ ਨੇ, ਵੱਟ ਦੇਣਾ ਤੈਨੂੰ ਸਾਰੇ ਚਾਚੇ ਤਾਏ ਕਹਿੰਦੇ ਨੇ, ਛੋਟੇ ਵੱਡੇ ਵੀਰ ਮੈਨੂੰ ਝਿੜਕਦੇ ਰਹਿੰਦੇ ਨੇ, ਕੱਲ ਭਾਬੋ ਵੀ ਕਹਿੰਦੀ ਸੀ ਮਰ ਜਾਣੀਏ, ਤੂੰ ਕਿਹੜੇ ਕੰਮਾਂ ਵਿੱਚ ਵੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ, ਤੇਰਾ ਪਿੰਡ ਵਿੱਚ ਔੜਾ ਔਖਾ ਹੋ ਗਿਆ, ਸ਼ਰੀਕਾ ਹੱਥ ਗੱਲ ਚੜ ਗਈ। ਓ ਸ਼ਰੀਕੋ ਹੁਣ ਤੇ ਪਿੱਛੇ ਹੋ ਜਾਓ। ਲਓ ਜੀ, ਇਹ ਜਿਹੜੇ ਅਗਲੇ ਨੇ ਨਾ, ਤੁਹਾਡਾ ਤੇ ਮੈਂ ਹੱਲ ਲੱਭ ਲਿਆ, ਤੁਹਾਡੇ ਮੂੰਹ ਨੂੰ ਆਖਰੀ ਗਾਣਾ ਹੀ ਹੈ, ਔਰ ਇਹ ਗਾਣਾ ਸਾਰੇ ਆਸ਼ਿਕਾਂ ਸਾਧਕਾਂ ਤੇ ਮਿੱਠਿਆਂ ਪਿਆਰਿਆਂ ਵਾਸਤੇ ਹੈ, ਇਹ ਸਾਡੀ ਇੱਕ ਕਥਾ ਹੈ, ਕਹਾਣੀ ਹੈ ਮੁਹੱਬਤ ਦੀ। ਅੱਲਾ ਜੀ, ਮੇਰੇ ਦੋਸਤ ਇੰਦਰਜੀਤ ਸਿੰਘ ਬੈਂਸ ਇਹ ਕੁਝ ਕਹਿਣ ਲੱਗੇ ਨੇ, ਲੱਗਦਾ ਹੈ ਆਪ ਜੱਟ ਮਿਰਜ਼ਾ ਬਣ ਕੇ ਆ ਗਏ ਨੇ। ਮਿਰਜ਼ਾ ਪਹਿਲਾਂ ਗਾਉਣਾ, ਉਸ ਤੋਂ ਬਾਅਦ ਆਖਰੀ, ਪਹਿਲਾਂ ਸੁਣਨਾ ਮਿਰਜ਼ਾ। ਹਾਂ ਤੇ ਮੈਂ ਜੱਟ ਮਿਰਜ਼ਾ ਬਣ ਕੇ ਸੁਣਨਾ। ਲਓ ਜੀ, ਜੱਟ ਮਿਰਜ਼ਾ ਸੈਕੰਡ ਲਾਸਟ ਗੀਤ ਹੈ ਇਹ, ਇਸ ਤੋਂ ਬਾਅਦ ਇੱਕ ਹੋਰ ਹੋਏਗਾ,
ਤੁਹਾਡੇ ਲਈ ਨਹੀਂ ਮਰੇ ਤੂੰ। ਅੱਛਾ ਲਓ ਵੇ ਇੱਕ ਵਾਰੀ ਖੁੱਲ ਕੇ ਤਾੜੀਆਂ ਮਾਰੋ, ਮਿਰਜ਼ਾ ਸੁਣਨੇ ਆ। ਅੱਛਾ ਵੀ ਮੈਂ ਵਾਕਈ ਮੈਂ ਸੀਰੀਅਸ ਕਹਿ ਰਿਹਾ, ਇਹ ਛੋਟੇ ਛੋਟੇ ਬੱਚੇ ਨੇ, ਜਾਂ ਤਾਂ ਇਹਨਾਂ ਨੂੰ ਕਿਤੇ ਲੈ ਜਾਓ, ਇਹ ਤੁਹਾਡੇ ਕਿਸੇ ਤਰ੍ਹਾਂ ਵੀ ਕੋਈ ਨੁਕਸਾਨ ਨਾ ਹੋਵੇ ਪਲੀਜ਼। ਹਾਂ ਸੰਭਾਲ ਕੇ, ਠੀਕ ਹੈ ਨਾ। ਜਿੰਨੀ ਜ਼ਿੰਮੇਵਾਰੀ ਨਾਲ ਬੱਚੇ ਜੰਮੇ ਨੇ ਓਨੀ ਜ਼ਿੰਮੇਵਾਰੀ ਨਾਲ ਇਹਨਾਂ ਨੂੰ ਸਾਂਭ ਵੀ ਲਓ, ਪਾਲਣਾ ਤੇ ਔਖਾ ਹੀ ਹੈ। हेलो हो मैं नील कराया नील का ओ मैं नील कराया नील का मेरा तन मन नीलो नील वे मैं सौदे की ते दिला दे ओ मैं सौदे की ते दिला दे विच धार के ने वकील रब वकीली ना करे ता बंदा कौन वकील आरा रातड़े दी चांदनी रातड़े दी चांदनी पूनी वर्गा का मैं सदके उड़िया दा ना बातो उड़िया दा ना बातो न पहली नाचना जटी देड़ बगुड़ा रंगला जटी देड़ बगुड़ा रंगला ठंडी मना दी छाप गिड़गिड़े लोगी अक्तियां ले जट दा ना वे मनु ले चलिए चौका टिके ओ मनु ले चलिए चौका टिके दो मर्द सदी ना एता मैनू सबे पीड़ा मंदियां एक
हाँ भाई किदा कैसा लगा? ताड़ियां मार के दसो। और मरे अद्धिया ने हथ बन्ने ने दूजिया ने। माशाल्लाह माशाल्लाह। अच्छा भी जरिए मैं लाडियां शरारतां कीतियां दिल ते नहीं लानी, ठीक है ना, क्योंकि तुहानू समझ ही नहीं आनी मैं जो कहना। लो जी सरदार मेरे यार, मेरा कोई 25-30 साल का यार पुराना, कहते ने कुड़ी ने जिन्ना सोहना गाया है अगले साल कनेडा जाके गाएगी साढ़े को। बहुत वधिया जी, बधाइयां। लो जी, और फिर बड़ा सोहना शहर है वैनकूवर। हाँ आ जाओ। आखिरी अच्छा भी आ जरा जोड़ी वाला काम कीबोर्ड नाल लिया जा रहा है, आज जिन्हें जोड़ी बजाई है वास्ते ताड़ियां बजाओ, बहुत सोहना भी है बंदा। आ ढोलक तबले वाले ढोल वाले बाबा जी। अच्छा उधर हो जाओ, उधर उधर हो जाओ। हाँ जी इधर फौतगी वाले इधर जा रहे हैं। चलो मरो तुसी मरो लवे मौला। ਹੈਲੋ ਹੈਲੋ ਜਨਾਬ, ਮਾਈਏ ਡਬਲ ਜਿਹੜੇ ਤੁਸੀਂ ਨੈਟ ਤੇ ਸੁਣ ਰਹੇ ਹੋ, ਇੱਕ ਮੁਸਕਾਨ ਦਾ ਤੇ ਇੱਕ ਮੁਕਾਬਲਾ ਮਾਈਆਂ ਦਾ। ਇਹਦੇ ਤੇ ਆਵਾਜ਼ हेलो साउंड वाले भाई अगे रिक्वेस्ट है कि आवाज खोल दो, मेहरबानी करो। ठीक 5 मिनट बाद जनाब, 5 मिनट तो बाद नारा मारा जाएगा, आवाज अल्लाह वास्ते खोल दे, तेरी मेहरबानी। सुए लाल दवाने नी, सुए लाल दवाने नी, ओ तेरी इना कुंडला ने साडे कतल कराने नी। चली दे आ चले आ, ओ साडे कतल कराने नी। चली दे आ चले आ, ओ साडे कतल कराने नी। काला जोड़ा मैं सीमा, काला जोड़ा मैं सीमा, ओ दुनिया ते तू जीवे, ओ तेरी आस ते मैं जीवा। ओ चली दिए चलिए, तेरी आस ते मैं जीवा। कोई बर्तन चीनी दे, कोई बर्तन चीनी दे, ओ लाके यारी छड़ जांदे बंदे नस्ल कमीनी दे। चली दे आ चले आ, ओ बंदे नस्ल कमीनी दे। चली दे आ चले आ, ओ बंदे नस्ल कमीनी दे। कुछ लोग पैसे वेख के यार बना लेंदे ने, कुछ लोग सोहना वेख के यार बना लेंदे ने, अकलमंद लोग कहंदा यार बनांदे ने। अपने नर दा माइया पेश कर रहा। गारे दी कंध होवे नी, गारे दी कंध होवे, ओ सोना भावे ना होवे, ओ माया गैरतमंद होवे। ओ चली दिए चलिए, माया गैरतमंद होवे। कोई बलबदी लैट होवे, कोई बलबदी लैट होवे, ओ रंग दा काला ही सही, माया नक्शां दा टैट होवे। चली दे आ चले आ, ढोला नक्शां दा टैट होवे।
ਮਿਹਰਬਾਨੀ ਕਾਬਲੇ ਗੌਰ ਮਾਈਆ ਬੋਲ ਪੇਸ਼ ਕਰ ਰਹੇ ਹਾਂ ਜੋ ਕੁਝ ਚੱਲ ਰਿਹਾ ਨਵਾਂ ਮਾਈਆ ਆਪਣੇ ਨੜਦਾ ਮੱਝਾਂ ਮੀਣੀਆਂ ਨੇ ਕਿਉਂਕਿ ਅੱਜ ਦਾ ਸ਼ੋਅ ਹੈ ਪੰਜਾਬੀ ਦੇਸੀ ਗੱਲਾਂ ਕੋਈ ਮੱਝਾਂ ਮੀਣੀਆਂ ਨੇ ਉਹ ਜਦੋਂ ਦਾ ਤੂੰ ਛੱਡਿਆ ਏ ਉਹ ਪਈਆਂ ਚਰਸਾਂ ਪੀਣੀ ਨੇ ਉਹ ਚੱਲੀਏ ਪਈਆਂ ਚਰਸਾਂ ਪੀਣੀਆਂ ਨੇ ਉਹ ਚੱਲੀਏ ਪਈਆਂ ਚਰਸਾਂ ਪੀਣੀਆਂ ਨੇ ਮਾਈਆ ਪੇਸ਼ ਕਰ ਰਹੀ ਹਾਂ ਅੱਜ ਕੱਲ ਦੇ ਦੌਰ ਦਾ ਮਾਈਏ ਤੇ ਜ਼ਰਾ ਗੌਰ ਕਰਨਾ ਹੈ ਕੋਈ ਬੱਤੀਆਂ ਜਗਦੀਆਂ ਨੇ ਕੋਈ ਬੱਤੀਆਂ ਜਗਦੀਆਂ ਨੇ ਉਹ ਗੱਲ ਜਦੋਂ ਸੱਚੀ ਕਰੀਏ ਫਿਰ ਮਰਚਾਈ ਲੱਗਦੀਆਂ ਨੇ ਥੱਲੇ ਆ ਉਹ ਫਿਰ ਮਰਚਾਈ ਲੱਗਦੀਆਂ ਨੇ ਪਿਆਰਦਾਰ ਹੋ ਗਈ ਏ ਡਾਕਟਰਾਂ ਕੋਲ ਜਾਂਦਾ ਹੈ ਆਰਾਮ ਨਹੀਂ ਆਉਂਦਾ ਹਕੀਮਾਂ ਕੋਲੋਂ ਜਾਂਦਾ ਹੈ ਆਰਾਮ ਨਹੀਂ ਆਉਂਦਾ ਰੋਗ ਪਿਆਰ ਦਾ ਤੇ ਫਿਰ ਕੀ ਆਖਦਾ ਜਨਾਬ ਪੇਸ਼ ਕਰ ਰਿਹਾ ਕੋਈ ਤੋਤੇ ਲੜ ਗਿਆ ਨੀ ਕੋਈ ਤੋਤੇ ਲੜ ਗਿਆ ਨੀ ਉਹ ਸਾਡੀਆਂ ਮਰਜ਼ਾਂ ਦੇ ਉਹ ਸਿਆਣੇ ਹੀ ਮਰ ਗਿਆ ਨੀ ਉਹ ਚੱਲੀਏ ਉਹ ਸਿਆਣੇ ਹੀ ਮਰ ਗਿਆ ਨੀ ਉਹ ਚੱਲੀਏ ਉਹ ਸਿਆਣੇ ਹੀ ਮਰ ਗਿਆ ਨੀ ਗੱਡੀਆਂ ਦੇ ਧੁਮਾਇਆ ਵੇ ਇੱਕ ਮੇਰਾ ਤੂੰ ਲੱਗਨੇ ਦੂਜਾ ਫੇਰ ਵੀ ਤੂੰ ਮਾਇਆ ਚੱਲਿਆ ਉਹ ਦੂਜਾ ਫੇਰ ਵੀ ਤੂੰ ਮਾਇਆ ਮਾਈਆ ਇੱਕ ਦਿਨ ਨਹੀਂ ਇੱਕ ਮਹੀਨਾ ਨਹੀਂ ਇੱਕ ਸਾਲ ਨਹੀਂ ਪੂਰੀ ਜ਼ਿੰਦਗੀ ਯਾਦ ਕਰੋਗੇ ਕਾਬਲੇ ਗੌਰ ਦੇਸੀ ਮਾਈਆ ਦਾ ਪੇਸ਼ ਕਰ ਰਿਹਾ ਕੋਈ ਕੋਲਾਂ ਵਿੱਚ ਦਹੀਂ ਮਾਇਆ ਉਹ ਜਿੱਦਣ ਦਾ ਮੂੰਹ ਚੁੰਮਿਆ ਓ ਅਸਾਂ ਧੋਤਾ ਹੀ ਨਹੀਂ ਮਾਇਆ ਓ ਚੱਲੀਏ ਅਸਾਂ ਧੋਤਾ ਹੀ ਨਹੀਂ ਮਾਇਆ ਓ ਚੱਲੀਏ ਅਸਾਂ ਧੋਤਾ ਹੀ ਨਹੀਂ ਮਾਇਆ सरदार जी इत्थे अगे आ जाओ स्पेशल माइया पेश कर रही हैं कोई मुंह विच पान होंदा ओ बंदा भावें बुढ़ा हो जाए पर दिल ते जवान होंदा चलिया ओ पर दिल ते जवान होंदा ਕਰਦਾ ਏ ਗੱਲਾਂ ਖਰੀਆਂ ਕੋਈ ਕਰਦਾ ਏ ਝੇਡਾਂ ਕੁੜੀਏ ਕਰਦਾ ਐਲਾਨ ਜੱਟ ਨੇ ਤੈਨੂੰ ਲੈ ਜਾਣਾ ਕੈਨੇਡਾ ਕੁੜੀਏ ਕਰਦਾ ਐਲਾਨ ਜੱਟ ਨੇ ਤੈਨੂੰ ਲੈ ਜਾਣਾ ਕੈਨੇਡਾ ਕੁੜੀਏ ਨਵਾਂ ਮਾਈਆ पेश कर रहे हैं वेख के बुजुर्गों लो जनाब इन्हां दी नज़र पेश कर रहे हैं जरा काबले गौर एक एक बोल यादां छड़ के जाना फिर मेल बरातां दे कोई ठेले ठिल पैनी सरदार जी कोई ठेले ठिल पैनी
ਉਹ ਪਹਿਲਾਂ ਯਾਰੀ ਮੁੰਡੇ ਲਾਂਦੇ ਉਹ ਹੁਣ ਬਾਬੇ ਵੀ ਹਿੱਲ ਪੈਣੀ ਉਹ ਚੱਲੀ ਦੀ ਏ ਚੱਲੀਏ ਹੁਣ ਬਾਬੇ ਵੀ ਹਿੱਲ ਪੈਣੀ ਉਹ ਚੱਲੀ ਦੀ ਏ ਚੱਲੀਏ ਹੁਣ ਬਾਬੇ ਵੀ ਹਿੱਲ ਪੈਣੀ ਮਾਇਆ ਪੇਸ਼ ਕਰ ਰਹੇ ਹਾਂ ਕੋਈ ਹਾਂਡੀ ਚੱਖ ਲਈਏ ਇਹ ਵੀ ਮਾਇਆ ਤੁਹਾਡੇ ਤੇ ਲਾਣਾ ਮੈਂ ਕੋਈ ਟਾਫੀ ਚੱਖ ਲਈਏ ਉਹ ਸੱਜਣਾ ਜਵਾਬ ਦਿੱਤਾ ਅਸਾਂ ਦਾੜੀ ਰੱਖ ਲਈਏ ਚੱਲੀ ਦੇ ਆ ਚੱਲਿਆ ਓਏ ਅਸਾਂ ਦਾੜੀ ਰੱਖ ਲਈਏ ਸਰਦਾਰ ਜੀ ਤੁਹਾਨੂੰ ਪਤਾ ਨਹੀਂ ਅੱਜ ਕੱਲ ਦੇ ਸੋਹਣੇ ਸੱਪ ਨਾਲੋਂ ਜ਼ਾਰੀ ਨੇ ਤੁਸੀਂ ਬੜੀ ਛੇਤੀ ਐਲਾਨ ਕਰ ਦਿੱਤਾ ਤੇ ਮੈਂ ਮਾਹੀਆ ਪੇਸ਼ ਕਰ ਰਿਹਾ ਕਾਲਬਲੀ ਗੌਰ ਜੱਗ ਜਿਉਂਦਿਆਂ ਦੇ ਮੇਲੇ ਫੇਰ ਦਮਾਂ ਦਾ ਵਸਾ ਕੋਈ ਨਹੀਂ ਕੋਈ ਕਾਲੇ ਸ਼ਾਪਰ ਨੇ ਕੋਈ ਕਾਲੇ ਸ਼ਾਪਰ ਨੇ ਸਰਦਾਰ ਜੀ ਬਹੁਤਾ ਵੀ ਨਾ ਪਿਆਰ ਕਰਿਓ ਉਹ ਸੋਹਣੇ ਸੁੱਟਦੇ ਨੀ ਮੂੰਹ ਪਰਦੇ ਉਹ ਚੱਲੀ ਦੀਏ ਚੱਲੀਏ ਸੋਹਣੇ ਸੁੱਟਦੇ ਨੀ ਮੂੰਹ ਪਰਦੇ ਪੈਰੀ ਚੱਪਲ ਹਵਾਈ ਪਾਵਾਂ ਪੈਰੀ ਚੱਪਲ ਹਵਾਈ ਪਾਵਾਂ ਉਹ ਦਿਲ ਨਹੀਂ ਮੰਨਦਾ ਮੇਰਾ ਤੇਰੇ ਨਾਲ ਜੁਦਾਈ ਪਾਵਾਂ ਓਏ ਚੱਲੀ ਦੇ ਆ ਚੱਲਿਆ ਉਹ ਤੇਰੇ ਨਾਲ ਜੁਦਾਈ ਪਾਵਾਂ ਕਾਬਲੇ ਗੌਰ ਫੇਰ ਮੇਲ ਬਰਾਤਾਂ ਦੇ ਬਾਰੀ ਵਿੱਚ ਪੰਜ ਸਰੀਏ ਉਹ ਸੱਜਣੋ ਮਾਏ ਤੇ ਨਹੀਂ ਮੁੱਕਣੇ ਉਹ ਜੇ ਆਖੋ ਤੇ ਬਸ ਕਰੀਏ ਉਹ ਚੱਲੀ ਦੀਏ ਚੱਲੀਏ ਜੇ ਆਖੇ ਤੇ ਬਸ ਕਰੀਏ ਬਹੁਤ ਬਹੁਤ ਸ਼ੁਕਰੀਆ ਬਹੁਤ ਵਧੀਆ ਹੈ ਜੀ ਅੱਛਾ ਇੱਕ ਹੋਰ ਅੱਛਾ ਵੀ ਭਾਈਜਾਨ ਤੁਹਾਡੀ ਮੁਹੱਬਤਾਂ ਦਾ ਸ਼ੁਕਰੀਆ ਕਾਮਯਾਬੀ ਦਾ ਨਤੀਜਾ ਸਿਰਫ ਹੈ ਹੀ ਹੈ ਇਹ ਤੁਹਾਡੀਆਂ ਮੁਹੱਬਤਾਂ ਨੇ ਤੁਹਾਡਾ ਪਿਆਰ ਹੈ ਬਹੁਤ ਮਿਹਰਬਾਨੀ ਦੂਜੇ ਪਾਸੇ ਐਂਟਰੀ ਹੈ ਜਨਾਬ ਸੁਣ ਸਕਦੇ ਹੋ ਉੱਥੇ ਬਾਗ ਇਸ ਜਾ ਕੇ ਨਹੀਂ ਨਹੀਂ ਬਸ ਓਏ ਹੁਣ ਨਹੀਂ ਅੱਛਾ ਜਿਹਨੇ ਨੇ ਇਹਨਾਂ ਨੂੰ ਹੋਰ ਸੁਣਨਾ ਤੇ ਬਾਗੇ ਜਨਾਬ ਪਹੁੰਚ ਜਾਓ ਤੇ ਵਿੱਚੋਂ ਨਹੀਂ ਜਾਣਾ ਡਾਂਡੇ ਮੀਂਡੇ ਕੀ ਬਾਤ ਹੈ ਆ ਹੁਣ ਤੁਸੀਂ ਮੈਨੂੰ ਲੱਗਦਾ ਐਸ ਬੰਦੇ ਨੇ ਤੇ ਇੱਥੋਂ ਜਾਣਾ ਹੀ ਨਹੀਂ ਠੀਕ ਹੈ ਨਾ ਇਹ ਅੱਛਾ ਜਾਓਗੇ ਤੇ ਇੰਜ ਜਾਓ ਜਿਵੇਂ ਉਲਾਮਾ ਜਾਂਦਾ ਨਾ ਫਟਾਫਟ ਆਈ ਲਵ ਯੂ ਸੋ ਅੱਜ ਦਾ ਦਿਨ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ ਅੱਜ ਦਾ ਦਿਨ ਅੱਜ ਦੇ ਰੰਗ ਇਹ ਸੰਗੀਤ ਦਾ ਜਿਹੜਾ ਸੰਗ ਇਹ ਵੀ ਮੁੱਕਿਆ ਕੱਲ ਫਿਰ ਆਰਫ ਲੋਹਾਰ ਹੋਰਾਂ ਨੂੰ ਸੁਣਾਂਗੇ ਤੇ ਇਸੇ ਤਰ੍ਹਾਂ ਮੁਸ਼ਾਇਰਾ ਵੀ ਬੜਾ ਵੱਡਾ ਪੂਰੇ ਪੰਜਾਬ ਦਾ ਤੇ ਗੱਲਾਂ ਵੀ ਹੋਣਗੀਆਂ ਹੋਰ ਰੌਣਕਾਂ ਢੋਲ ਢਮੱਕੇ ਤੋਂ ਲੈ ਕੇ ਤੇ ਗਾਇਕੀ ਤੱਕ ਕਈ ਕੁਝ ਹੈ ਕੱਲ ਥੀਏਟਰ ਵੀ ਸਾਰਾ ਕੁਝ ਹੋਏਗਾ ਸੋ ਤੁਸੀਂ ਕੱਲ ਵੀ ਸਵੇਰੇ 11 ਵਜੇ ਟਾਈਮ ਸਿਰ ਆ ਜਾਣਾ ਹੈ ਤੇ ਤੁਹਾਡੇ ਸਭ ਦੀ ਮਿਹਰਬਾਨੀ ਜਿਉਂਦੇ ਰਹੋ ਵਸਦੇ ਰਹੋ ਤੇ ਲੈ ਆਓ ਯਾਰ ਹਵਾਲੇ ਰੱਬ ਦੇ ਮੇਲੇ 4 ਦਿਨਾਂ ਦੇ ਤੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ ਸਵੇਰੇ ਮਿਲਦੇ ਆਂ ਜਦ ਤਾਈਂ ਅੱਲਾ ਬੇਲੀ